सारे दोस्त अपनियां सीटां ते आ जान ताकि हेलो, आवाज आ रही है? आवाज नहीं आ रही। हेलो, कौन आई? हेलो, सारे दोस्त अंदर हाल दे आ जाओ प्लीज और ये रास्ता क्लियर कर दो। वॉलंटियर्स, ए बच्चों रास्ता क्लियर कराओ और सारे दोस्तों को अंदर भेजो। और जो वॉलंटियर्स कॉरिडोर च खड़े ने ये ऊपर अपनी सीटां ते चले जान। शहर यार अपनी सीटां ते चले जाओ ऊपर। एक सारे दोस्त अपनी सीटां ते चले जाओ। यार एमर ए सीटां ए सारे दोस्तों को अगे ले आओ। जैन सब तू पीछे जाके दोस्तों को अगे ले आओ। रास्ता क्लियर करो। अहमद रास्ता क्लियर करो। शहर यार रास्ता क्लियर करके दोस्तों भी साइड वाली सीढ़ियां ते ले जाओ। बुरान पिछे है ने लोग। बस ठीक है, ये जेडे दोस्त खड़े ने ये भी सारे अगे हाल च आ जाओ। बाबा नजमी प्लीज हाल च आ जाओ। हाल तुहाडे आने तो बाद गल शुरू होनी। अमाद अपनी सीट के ऊपर बैठ जाओ। अगर कोई मेहमान आवे तो सीट छोड़नी है। एमर सारिਆਂ ਨੂੰ ਲਿਆਓ यार। रास्ता क्लियर करो ना। वॉलंटियर इतने ना खड़े हो, वो पीछे चले जाओ। दरवाजा हेलो, बिस्मिल्लाहिर्रहमानिर्रहीम। आओ पंजाब दी गल करिए। आओ पंजाबी दी गल करिए। अज दी तीजी इंटरनेशनल पंजाबी कॉन्फ्रेंस तानू सारिਆਂ ਨੂੰ खुले मत्थे और दिलो जान दे नाल जी आयां नू आखदी है। साड़ी ये कॉन्फ्रेंस पिछलियां 2 कॉन्फ्रेंसां दा निचोड़ और ਉਹਦਾ ਤੱਤ ਤੁਹਾਡੇ ਸਾਹਮਣੇ ਲੈ ਕੇ ਆ ਰਹੀ ਹੈ ਕਿ ਤੁਸੀਂ ਦੇਖਦੇ ਰਹੇ ਹੋ ਕਿ ਪਿਛਲੀਆਂ ਜਿਹੜੀਆਂ ਸਾਡੀਆਂ ਕੋਸ਼ਿਸ਼ਾਂ ਰਹੀਆਂ ਉਹਦੇ ਵਿੱਚ ਦੁਨੀਆ ਭਰ ਤੋਂ ਜਿਹੜੇ ਸੂਝਵਾਨ ਸਨ ਉਹਨਾਂ ਨੇ ਰਲਤ ਕੀਤੀ। ਇਹ ਲੜੀ ਅੱਜ ਇੱਕ ਪੂਰਾ ਹਾਰ ਬਣ ਕੇ ਤੁਹਾਡੇ ਸਾਹਮਣੇ ਨਜ਼ਰ ਆ ਰਹੀ ਹੈ। ਮੈਂ ਸਾਰਿਆਂ ਨੂੰ ਜੀ ਆਇਆਂ ਕਹਿਣ ਤੋਂ ਬਾਅਦ
ਸਾਡੇ ਇੱਥੇ ਮਾਨਯੋਗ ਐਜੂਕੇਸ਼ਨ ਮਿਨਿਸਟਰ ਰਾਣਾ ਸਿਕੰਦਰ ਮੌਜੂਦ ਨੇ। ਤੁਹਾਡਾ ਬਹੁਤ ਧੰਨਵਾਦ, ਤੁਸੀਂ ਸਾਡੇ ਕਹਿਣ 'ਤੇ ਇੱਥੇ ਆਏ। ਇਸ ਕਾਨਫਰੰਸ ਨੂੰ ਪੂਰਾ ਕਰਨ ਦੇ ਵਿੱਚ ਸਾਡਾ ਸਾਥ ਪਿਲਾਕ ਨੇ ਬਹੁਤ ਦਿੱਤਾ ਹੈ। ਅਸੀਂ ਡੀਜੀ ਪਿਲਾਕ ਹੋਰਾਂ ਦਾ ਵੀ ਬਹੁਤ ਸ਼ੁਕਰੀਆ ਅਦਾ ਕਰਨੇ ਆ। ਪੰਜਾਬੀ ਪ੍ਰਚਾਰ ਔਰ ਜਿਹੜੇ ਸਾਡੇ ਨਾਸਿਰ ਢਿੱਲੋਂ ਜੀ ਹੋਰੀ ਨੇ, ਉਹਨਾਂ ਦੀ ਟੀਮ ਪੇਸ਼ ਰਹੀ ਹੈ। ਹਰ ਸੂਈ ਤੋਂ ਲੈ ਕੇ ਤੁਸੀਂ ਕਹਿ ਲਓ ਕਿ ਜੇ ਅਸੀਂ ਕਹੀਏ ਕਿ ਉਹਨਾਂ ਨੂੰ ਚੰਨ ਤੋਂ ਵੀ ਟਾਕੀ ਲਾ ਕੇ ਲਿਆਉਣ ਤੇ ਉਹ ਲਿਆਂਦੇ ਰਹੇ ਨੇ। ਵਾਰਿਸ ਸ਼ਾਹ ਦੇ ਇਸ ਬੰਦ ਤੋਂ ਅਸੀਂ ਆਗਾਜ਼ ਕਰਨੇ ਆ ਕਿ ਅਵਲ ਹਮਦ ਖੁਦਾਈ ਦਾ ਵਿਰਦ ਕੀਜੀਏ, ਅਵਲ ਹਮਦ ਖੁਦਾਈ ਦਾ ਵਿਰਦ ਕੀਜੀਏ, इश्क कीता सू जग दा मूल मियाँ, पहले आप है रब ने इश्क कीता, माशूक है नबी रसूल मियाँ, इश्क पीर फ़कीर दा मर्तबा है, मर्द इश्क दा भला रंजूल मियाँ, खुले तिन्हां दे बाग कलूब अंदर, जिन्ना कीता है इश्क कबूल मियाँ। साडी सारी टीम ਦਾ ਇਸ਼ਕ ਜਿਹੜਾ ਹੈ ਉਹ ਪੰਜਾਬ ਹੈ, ਪੰਜਾਬੀ ਹੈ। ਇਸ ਇਸ਼ਕ ਨੂੰ ਤੋੜ ਚਾੜਨ ਦੇ ਲਈ ਅਸੀਂ ਸ਼ੁਕਰਗੁਜ਼ਾਰ ਵੀ ਹਾਂ ਅਤੇ ਅੱਗੋਂ ਖਵਾਹਿਸ਼ਮੰਦ ਵੀ ਹਾਂ। ਦੁਨੀਆ 'ਤੇ ਜਿੱਥੇ ਜਿੱਥੇ ਵੀ ਪੰਜਾਬੀ ਬੈਠਾ ਹੈ ਉਹਨਾਂ ਤੋਂ, ਸਾਡੀ CM ਸਾਹਿਬਾ ਤੋਂ, ਸਾਡੇ ਐਜੂਕੇਸ਼ਨ ਮਿਨਿਸਟਰ ਸਾਹਿਬ ਤੋਂ, ਔਰ ਅਸੀਂ ਚਾਹੁੰਦੇ ਹਾਂ ਕਿ ਜਿਹੜੀਆਂ ਸਾਡੀਆਂ ਅਜੇ ਤੱਕ ਪੀੜਾਂ ਨਹੀਂ ਮੁੱਕੀਆਂ ਉਹਨਾਂ ਨੂੰ ਇਹ ਚੁਗ ਲੈਣ। ਸਿਰਫ ਬੋਲਣ ਤੱਕ ਨਹੀਂ, ਇਹਦੇ 'ਤੇ ਅਮਲ ਵੀ ਕਰ ਦਿੱਤਾ ਜਾਵੇ। ਅਤੇ ਮੈਂ ਸਿਰਫ ਇੱਕ ਛੋਟੀ ਜਿਹੀ ਗੱਲ ਗੋਸ਼ਗੁਜ਼ਾਰ ਕਰਨਾ ਚਾਹਾਂਗੀ ਕਿ ਸਾਡੀ ਜਿਹੜੀ ਪੰਜਾਬੀ ਦੀ ਪ੍ਰਾਇਮਰੀ ਐਜੂਕੇਸ਼ਨ ਹੈ ਉਹਨੂੰ ਪੰਜਾਬੀ ਨੂੰ ਲਾਜ਼ਮ ਕਰ ਦਿਓ। ਸਾਡਾ ਜਿਹੜਾ ਸੁਨੇਹਾ ਹੈ CM ਸਾਹਿਬਾਂ ਤੱਕ ਪਹੁੰਚਾ ਦਿਓ ਅਤੇ ਅਸੀਂ ਤੁਹਾਡੇ ਧੰਨਵਾਦੀ ਹੋਵਾਂਗੇ। ਅਸੀਂ ਚਾਹੁੰਦੇ ਹਾਂ ਕਿ ਅਸੀਂ CM ਸਾਹਿਬਾਂ ਨੂੰ ਜਗ੍ਹਾ ਜਗ੍ਹਾ 'ਤੇ ਪੰਜਾਬੀ ਬੋਲਦੇ ਹਾਂ, ਸੁਣਨੇ ਹਾਂ, ਵੇਖਦੇ ਹਾਂ, ਦਿਲ ਬੜਾ ਖੁਸ਼ ਹੁੰਦਾ ਹੈ। ਚਾਹੁੰਦੇ ਹਾਂ ਕਿ ਜਿੱਥੇ ਉਹਨਾਂ ਨੇ ਇਹ ਹੁਕਮ ਦਿੱਤਾ ਹੈ, ਆਰਡਰ ਕੀਤਾ ਹੈ ਕਿ ਪੰਜਾਬੀ ਨੂੰ ਤੁਸੀਂ ਆਪਣਾ ਓੜਨਾ ਵਿਛੋਣਾ ਬਣਾ ਲਵੋ, ਅਤੇ ਇਹ ਤਦ ਹੀ ਬਣ ਸਕੇਗੀ ਜਦੋਂ ਪ੍ਰਾਇਮਰੀ ਸਤ੍ਹਾ ਦੇ ਉੱਤੇ ਅਸੀਂ ਇਹਨੂੰ ਲਾਜ਼ਮ ਕਰਾਰ ਦਿਆਂਗੇ। ਬੱਚਾ ਜੋ ਘਰ ਬੋਲ ਰਿਹਾ ਹੈ, ਜਦੋਂ ਸਕੂਲੇ ਉਸੇ ਬੋਲੀ 'ਚ ਪੜ੍ਹੇਗਾ ਅਤੇ ਸਿਆਣਾ ਅਤੇ ਜਿਹੜੀ ਤੁਸੀਂ ਕਹਿ ਲਓ ਕਿ ਦਾਨਿਸ਼ਵਰਾਨਾ ਸਲਾਹੀਅਤਾਂ ਨੇ ਉਹ ਜ਼ਿਆਦਾ ਪ੍ਰਵਾਨ ਚੜ੍ਹਨਗੀਆਂ। ਮੈਂ ਸ਼ੁਕਰੀਆ ਅਦਾ ਕਰਨੀ ਹਾਂ ਕਿ ਤੁਸੀਂ ਮੇਰਾ ਇੱਕ ਪੈਗਾਮ ਉਹਨਾਂ ਤੱਕ ਪਹੁੰਚਾਉਣ ਦਾ ਆਪੇ ਹੀ ਜ਼ਿੰਮਾ ਲੈ ਲਿਆ। ਮੈਂ ਦਾਅਵਤ ਦੇਣੀ ਆ DG ਪਿਲਾਕ ਹੋਰਾਂ ਨੂੰ ਕਿ ਉਹ ਸਟੇਜ 'ਤੇ ਤਸ਼ਰੀਫ ਲਿਆਵਣ ਅਤੇ ਆਉਣ ਵਾਲੇ ਮਹਿਮਾਨਾਂ ਨੂੰ ਜੀ ਆਇਆਂ ਨੂੰ ਆਖਣ। ਜੀ DG ਪਿਲਾਕ ਤਸ਼ਰੀਫ ਲਿਆ ਰਹੇ ਨੇ, ਅਸੀਂ ਉਹਨਾਂ ਨੂੰ ਵੈਲਕਮ ਕਹਿੰਦੇ ਹਾਂ। ਸਰ ਜੀ, ਮੈਂ ਹਕੂਮਤ ਪੰਜਾਬ ਵੱਲੋਂ ਖਸੂਸਨ ਚੀਫ ਮਿਨਿਸਟਰ ਪੰਜਾਬ ਮਰੀਮ ਨਵਾਜ਼ ਸ਼ਰੀਫ ਸਾਹਿਬਾ ਵੱਲੋਂ, ਵਜ਼ੀਰ ਇਤਲਾਤ ਔਰ ਸਕਾਫਤ ਅਜ਼ਮਾ ਜ਼ਹਿਦ ਬੁਖਾਰੀ ਸਾਹਿਬਾ ਵੱਲੋਂ, ਸੈਕਟਰੀ ਇਤਲਾਤ ਸੈयद ਤਾਹਿਰ ਰਜ਼ਾ ਹਮਦਾਨੀ ਸਾਹਿਬ ਵੱਲੋਂ ਮੈਂ ਤਮਾਮ ਮੁਅੱਜ਼ਜ਼ ਮਹਿਮਾਨਾਂ ਨੂੰ ਇਸ ਤੀਜੀ ਪੰਜਾਬੀ ਇੰਟਰਨੈਸ਼ਨਲ ਕਾਨਫਰੰਸ ਵਿੱਚ ਇਦਾਰਾ ਪਿਲਾ ਕੇ ਤਸ਼ਰੀਫ ਲਾਉਣ ਦੇ ਉਹਨਾਂ ਨੂੰ ਖੁਸ਼ ਆਮਦੀਦ ਕਰਨਾ ਔਰ ਉਹਨਾਂ ਦਾ ਮੈਂ ਸ਼ੁਕਰੀਆ ਵੀ ਅਦਾ ਕਰਨਾ। ਮੈਂ ਖਸੂਸੀ ਤੌਰ 'ਤੇ ਮਸ਼ਕੂਰ ਹਾਂ ਰਾਣਾ ਸਿਕੰਦਰ ਹਯਾਤ ਸਾਹਿਬ ਦਾ, ਸਾਡੇ ਵਜ਼ੀਰ ਤਾਲੀਮ ਪੰਜਾਬ ਦਾ। ਉਹਨਾਂ ਨੇ ਆਪਣਾ ਟਾਈਮ ਕੱਢ ਕੇ ਇਸ ਕਾਨਫਰੰਸ ਵਿੱਚ ਸ਼ਿਰਕਤ ਕੀਤੀ ਹੈ ਔਰ ਇਸ ਚੀਜ਼ ਦਾ ਇਹ ਮੂੰਹ ਬੋਲਦਾ ਸਬੂਤ ਹੈ ਕਿ ਹਕੂਮਤ ਪੰਜਾਬ ਪੰਜਾਬੀ ਜ਼ੁਬਾਨ, ਪੰਜਾਬੀ ਅਦਬ, ਪੰਜਾਬੀ ਫਨ ਅਤੇ ਪੰਜਾਬੀ ਸਕਾਫਤ ਦੀ ਸਰਪ੍ਰਸਤੀ ਕਰਨ ਲਈ ਹਰ ਵਕਤ ਤਿਆਰ ਹੈ। ਸਰ, ਮੈਂ ਜਨਾਬ ਦਾ ਬਹੁਤ ਮਸ਼ਕੂਰ ਹਾਂ। ਸਰ, ਮੈਂ ਖਸੂਸੀ ਸ਼ੁਕਰਗੁਜ਼ਾਰ ਹਾਂ ਆਪਣੇ ਸਿੱਖ ਭਾਈਆਂ ਅਤੇ ਭੈਣਾਂ ਦਾ ਜਿਹੜੇ ਅਮਰੀਕਾ ਤੋਂ, ਕੈਨੇਡਾ ਤੋਂ, ਯੂਰਪ ਤੋਂ, ਆਸਟ੍ਰੇਲੀਆ ਤੋਂ ਅਤੇ ਦੂਜੇ ਮੁਲਕਾਂ ਤੋਂ ਟਾਈਮ ਕੱਢ ਕੇ ਲਾਹੌਰ ਤਸ਼ਰੀਫ ਲੈ ਕੇ ਆਏ ਨੇ ਔਰ ਉਹਨਾਂ ਨੇ ਬਿਲਕੁਲ ਪੰਜਾਬੀ ਜ਼ੁਬਾਨ ਦੇ ਨਾਲ ਮੁਹੱਬਤ ਦਾ ਭਰਪੂਰ ਇਜ਼ਹਾਰ ਕੀਤਾ ਹੈ। ਹਕੂਮਤ ਪੰਜਾਬ ਨੇ ਪੰਜਾਬੀ ਜ਼ੁਬਾਨ,
ਫਨ ਤੇ ਸਕਾਫਤ ਦੀ ਤਰਵੀਜ ਲਈ ਇਹ ਇਦਾਰਾ 2004 ਵਿੱਚ ਬਣਾਇਆ ਸੀ ਔਰ ਪਿਲਾਕ 2004 ਤੋਂ ਪੰਜਾਬੀ ਜ਼ੁਬਾਨ ਦੇ ਨਾਲ ਆਪਣੀ ਮੁਹੱਬਤ ਦਾ ਇਜ਼ਹਾਰ ਕਰਦਾ ਹੈ ਔਰ ਇੰਟਰਨੈਸ਼ਨਲ ਕਾਨਫਰੰਸਿਸ ਕਰਵਾਉਂਦਾ ਹੈ, ਸਾਲ ਭਰ ਪ੍ਰੋਗਰਾਮਸ ਕਰਵਾਉਂਦਾ ਹੈ, ਜਿਹਦੇ ਵਿੱਚ ਅਸੀਂ ਇਸ ਜ਼ੁਬਾਨ ਨਾਲ ਆਪਣੇ ਪਿਆਰ ਦਾ, ਆਪਣੀ ਸਕਾਫਤ, ਆਪਣੇ ਪਿਆਰ ਦਾ ਖੁੱਲ੍ਹ ਕੇ ਇਜ਼ਹਾਰ ਕਰਨੇ ਹਾਂ। ਤੇ ਮੈਂ ਐਂਡ ਤੇ ਫਿਰ ਬਹੁਤ ਮਸ਼ਕੂਰ ਹਾਂ तमाम ਮੁਅੱਜ਼ਜ਼ ਮਹਿਮਾਨਾਂ ਦਾ। ਸਾਡੇ ਬਹੁਤ ਸਾਰੇ ਐਜੂਕੇਸ਼ਨਿਸਟ ਇੱਥੇ ਮੌਜੂਦ ਨੇ, ਪੰਜਾਬੀ ਦੇ ਪ੍ਰੋਫੈਸਰਸ ਮੌਜੂਦ ਨੇ, ਸਾਡੇ ਬੜੇ ਫਨਕਾਰ ਮੌਜੂਦ ਨੇ ਔਰ ਪੰਜਾਬੀ ਨਾਲ ਪਿਆਰ ਕਰਨ ਵਾਲੇ ਸਭ ਭੈਣ ਭਾਈਆਂ ਦਾ ਮੈਂ ਬਹੁਤ ਹੀ ਮਸ਼ਕੂਰ ਹਾਂ ਔਰ ਮੈਂ ਤੁਹਾਨੂੰ ਫਿਰ ਜੀ ਆਇਆਂ ਨੂੰ ਆਖਣਾ। ਬਹੁਤ ਸ਼ੁਕਰੀਆ। ਵਸਦੇ ਰਹੋ, ਸਲਾਮਤ ਰਹੋ। ਅਸੀਂ ਸ਼ੁਕਰਗੁਜ਼ਾਰ ਹਾਂ ਪਿਲਾਕ ਦੀ ਪੂਰੀ ਟੀਮ ਦਾ ਕਿ ਉਹਨਾਂ ਨੇ ਸਾਨੂੰ ਨਾ ਸਿਰਫ ਇਸ ਜਗ੍ਹਾ 'ਤੇ ਥਾਂ ਦਿੱਤੀ, ਆਪਣੇ ਦਿਲਾਂ 'ਚ ਵੀ ਵਸਾਉਂਦੇ ਨੇ ਉਹ ਸਾਨੂੰ, ਅਤੇ ਇਹ ਪ੍ਰੋਗਰਾਮ ਮੁਮਕਿਨ ਹੋ ਪਾਉਂਦਾ। ਮੈਂ ਹੁਣ ਸਟੇਜ 'ਤੇ ਦਾਵਤ ਦਿਆਂਗੀ ਪੰਜਾਬੀ ਪ੍ਰਚਾਰ ਨੂੰ ਚਲਾਉਣ ਵਾਲੇ ਉਹਦੇ ਆਰੀ ਅਤੇ ਇਸ ਕਾਨਫਰੰਸ ਦੇ ਚੀਫ ਆਰਗੇਨਾਈਜ਼ਰ ਅਹਿਮਦ ਰਜ਼ਾ ਵੱਟੂ ਜੀ ਨੂੰ ਕਿ ਉਹ ਆਉਣ ਅਤੇ ਦੋ ਬੋਲ ਸਾਡੇ ਨਾਲ ਸਾਂਝੇ ਕਰਨ। ਅਹਿਮਦ ਰਜ਼ਾ ਵੱਟੂ ਜੀ। ਕੂਕ ਫਰੀਦਾ ਕੂਕ ਜਿਉਂ ਰੱਖਾ ਜਵਾਰ, ਜਦ ਤੱਕ ਟਾਂਡਾ ਨਾ ਗਿਰੇ ਤਬ ਤੱਕ ਕੂਕ ਪੁਕਾਰ। ਪੰਜਾਬੀਆਂ ਦੀ ਕੂਕ ਹਮੇਸ਼ਾ ਤੋਂ ਰਹੀ ਹੈ, ਲੇਕਿਨ ਇਸ ਦੇ ਅੰਦਰ ਕਿੰਜ ਬੰਨ ਬੱਧੇ ਗਏ ਇਹ ਵੀ ਅਸੀਂ ਜਾਣਦੇ ਹਾਂ। ਅੱਜ ਤੀਜੀ ਇੰਟਰਨੈਸ਼ਨਲ ਪੰਜਾਬੀ ਕਾਨਫਰੰਸ ਦੇ ਮੌਕੇ 'ਤੇ ਦੋ ਗੱਲਾਂ ਮੈਂ ਕਰਾਂਗਾ। ਇੱਕ ਉਹ ਕਿ ਪੰਜਾਬੀ ਕੀ ਕਰਦੇ ਰਹੇ ਅਤੇ ਦੂਸਰੀ ਸਾਈਡ 'ਤੇ ਪੰਜਾਬੀਆਂ ਦੀ ਗੱਲ ਕਿਉਂ ਨਹੀਂ ਮੰਨੀ ਗਈ। ਪੰਜਾਬੀ ਹਮੇਸ਼ਾ 47 ਤੋਂ ਬਾਅਦ ਪਾਕਿਸਤਾਨ ਦੇ ਅੰਦਰ ਆਪਣੀਆਂ ਕੋਸ਼ਿਸ਼ਾਂ ਕਰਦੇ ਰਹੇ। 1954 'ਚ ਡਾਕਟਰ ਫਕੀਰ ਮੁਹੰਮਦ ਨੇ ਲੈਲਪੁਰ ਦੇ ਵਿੱਚ ਉਸ ਵੇਲੇ ਕਾਨਫਰੰਸ ਕਰਾਈ ਔਰ ਉਸ ਕਾਨਫਰੰਸ ਦੀ ਡਿਮਾਂਡ ਸਿਰਫ ਔਰ ਸਿਰਫ ਇਹ ਸੀ ਕਿ ਪੰਜਾਬੀ ਬੋਲੀ ਨੂੰ ਸਕੂਲਾਂ ਦੇ ਵਿੱਚ ਪੜ੍ਹਾਇਆ ਜਾਵੇ। ਉਸ ਤੋਂ ਬਾਅਦ ਇੱਕ ਲੰਬੀ ਰੋਹ ਚੱਲਦੀ ਹੈ, ਇੱਕ ਲੰਬੀ ਲਹਿਰ ਹੈ ਜਿਹੜੀ ਸ਼ਫਕਤ ਤਨਵੀਰ ਮਿਰਜ਼ਾ ਹੋਰਾਂ ਤੱਕ ਆਉਂਦੀ ਹੈ। ਆਸਿਫ ਖਾਂ ਹੋਰਾਂ ਦਾ ਨਾਮ ਉਹ ਅਸੀਂ ਕਦੀ ਨਹੀਂ ਭੁੱਲ ਸਕਦੇ। ਹੋਰ ਇਹਦੇ ਵਿੱਚ ਸਵਾਲ ਇਹ ਪੈਦਾ ਹੁੰਦਾ ਹੈ ਕਿ ਪੰਜਾਬੀ ਕਿਉਂ ਪੜ੍ਹਾਈ ਜਾਵੇ, ਪੰਜਾਬੀ ਦੇ ਨਾਲ ਕੀ ਕੋਈ ਰੋਜ਼ਗਾਰ ਆਏਗਾ। ਸਰ ਰੋਜ਼ਗਾਰ ਤੇ ਆਏਗਾ, ਅਗਰ ਪੰਜਾਬੀ ਸਹੀ ਮਾਨੀ ਤੁਸੀਂ ਬਣਾ ਦਿਓਗੇ ਤੇ ਰੋਜ਼ਗਾਰ ਵੀ ਆਏਗਾ। ਇਨਸਾਨ ਪੂਰਾ ਬਣ ਜਾਵੇ ਤੇ ਇਨਸਾਨ ਆਪਣੀ ਰੋਜ਼ੀ ਰੋਟੀ ਲਈ 100 ਰਾਹਾਂ ਪੈਦਾ ਕਰਦਾ ਹੈ। ਇੱਥੇ ਤੇ ਪੰਜਾਬੀ ਜਿਹੜੇ ਹਨ ਉਹਨਾਂ ਨੂੰ ਜੇ ਪੂਰਾ ਇਨਸਾਨ ਨਹੀਂ ਬਣਨ ਦਿੱਤਾ ਗਿਆ। ਅੱਜ ਇੱਥੇ ਬੈਠੇ ਹੋਇਆ, ਇੱਥੇ ਖੜੇ ਹੋਇਆ ਤੀਜੀ ਇੰਟਰਨੈਸ਼ਨਲ ਪੰਜਾਬੀ ਕਾਨਫਰੰਸ ਦੇ ਮੌਕੇ 'ਤੇ ਮੈਂ ਉਹਨਾਂ ਸਾਰੇ ਲੋਕਾਂ ਦਾ ਸ਼ੁਕਰੀਆ ਅਦਾ ਕਰਦਾ ਜਿਹੜੇ ਸਵਾਲ ਦੇ ਨਾਲ ਖੜੇ ਨੇ। ਪੰਜਾਬੀ ਸਵਾਲ ਬਹੁਤ ਮੁਸ਼ਕਲ ਸਵਾਲ ਰਿਹਾ ਹੈ, ਇਸ ਵੇਲੇ ਤੱਕ ਹੈ, ਲੇਕਿਨ ਅੱਜ ਇਸ ਦੀ ਇੱਕ ਸ਼ਕਲ ਬਣਦੀ ਹੋਈ ਨਜ਼ਰ ਸਾਨੂੰ ਆ ਰਹੀ ਹੈ। ਜਦੋਂ ਰਾਣਾ ਸਿਕੰਦਰ ਹਯਾਤ ਸਾਹਿਬ ਜਿਹੇ ਲੋਕ, ਜਦੋਂ CM ਪੰਜਾਬ ਜਿਹੇ ਲੋਕ ਇਹ ਪੰਜਾਬੀ ਦੀ ਗੱਲ ਕਰ ਰਹੇ ਨੇ, ਗੱਲ ਹੋਏਗੀ ਤੇ ਗੱਲ ਦਾ ਹੱਲ ਲੱਭੇਗਾ। ਅਸੀਂ ਸ਼ੁਕਰਗੁਜ਼ਾਰ ਹਾਂ ਪੰਜਾਬ ਸਰਕਾਰ ਦੇ, ਔਰ ਪੰਜਾਬ ਸਰਕਾਰ ਦੇ ਅਸੀਂ ਸ਼ੁਕਰਗੁਜ਼ਾਰ ਇਸ ਬੁਨਿਆਦ 'ਤੇ ਨਹੀਂ ਹਾਂ ਕਿ ਸਾਡੇ ਕੋਲ ਅੱਜ ਮਿਨਿਸਟਰ ਸਾਹਿਬ ਬੈਠੇ ਨੇ ਤਾਂ ਅਸੀਂ ਲਾਜ਼ਮੀ ਉਹਨਾਂ ਦਾ ਸ਼ੁਕਰੀਆ ਅਦਾ ਕਰਨਾ ਹੈ, ਬਲਕਿ ਉਹਨਾਂ ਦਾ ਨਜ਼ਰ ਆ ਰਹੀ ਹੈ CM ਪੰਜਾਬ ਦੀ ਕਿ ਇਸ ਤੋਂ ਪਹਿਲੇ ਕੋਈ CM ਪੰਜਾਬ ਐਸਾ ਨਹੀਂ ਹੈ ਜਿਨਨੇ ਪੰਜਾਬ ਦੀ ਗੱਲ ਇਸ ਹੱਦ ਤੱਕ ਕੀਤੀ ਹੋਵੇ, ਪੰਜਾਬੀ ਦੀ ਗੱਲ ਇਸ ਤੱਕ ਕੀਤੀ ਹੋਵੇ। ਲੇਕਿਨ ਹੁਣ ਅਸੀਂ ਇਹ ਵੀ ਚਾਹੁੰਦੇ ਹਾਂ ਕਿ ਗੱਲ ਇਸ ਤੋਂ ਅੱਗੇ ਵਧੇ, ਪੂਰੇ ਪੰਜਾਬ ਦੇ ਅੰਦਰ ਪੰਜਾਬੀ ਬੋਲੀ ਦਾ ਨਿਫਾਜ਼ ਹੋਵੇ, ਔਰ ਪੰਜਾਬੀ ਬੋਲੀ ਦਾ ਜਦੋਂ ਨਿਫਾਜ਼ ਹੁੰਦਾ ਹੈ ਤੇ ਪੰਜਾਬੀ ਆਪਣੀ ਸੁਰਤ ਦੀ ਰਾਹ ਵੱਲ ਪੈਣਗੇ, ਪੰਜਾਬੀ ਉਸ ਸੋਚ ਤੋਂ ਅੱਗੇ ਨਿਕਲਣਗੇ ਜਿਸ ਸੋਚ ਨੇ ਉਹਨਾਂ ਨੂੰ ਪੂਰਾ ਇਨਸਾਨ ਬਣਨ ਤੋਂ ਰੋਕਿਆ ਹੋਇਆ। ਮੈਂ ਅੱਜ ਇੱਥੇ ਸ਼ੁਕਰਗੁਜ਼ਾਰ ਹਾਂ ਉਹਨਾਂ ਦਾ,
ਸ਼ੁਕਰਾਨਾ ਅਦਾ ਕਰਦਾ ਜਿਹੜੇ ਪਹਿਲੀ ਕਾਨਫਰੰਸ ਦੇ ਵਿੱਚ ਸਾਡੇ ਨਾਲ ਖੜੇ ਸਨ, ਡਾਕਟਰ ਗੁਰਪ੍ਰੀਤ ਦੁੱਗਾ ਜੀ, ਅਸ਼ੋਕ ਬੋਰਾ ਜੀ, ਡਾਕਟਰ ਸੁਰਿੰਦਰ ਜੀ, ਔਰ ਦੂਸਰੀ ਕਾਨਫਰੰਸ ਦੇ ਵਿੱਚ ਵੀ ਸਾਡੇ ਨਾਲ ਖੜੇ ਸਨ। ਲੇਕਿਨ ਇੱਕ ਦੁਖਾਂਤ ਇਹ ਵੀ ਹੈ ਕਿ ਤੀਸਰੀ ਕਾਨਫਰੰਸ ਦੇ ਵਿੱਚ ਸਾਡੇ ਨਾਲ ਨਹੀਂ ਖੜੇ। ਸੋ ਅਸੀਂ ਸਮਝਦੇ ਹਾਂ, ਤੁਸੀਂ ਵੀ ਸਮਝਦੇ ਹੋ ਕਿ ਉਹਦੇ ਪਿੱਛੇ ਕਿਹੜੇ ਫੈਕਟਰ ਹਨ। ਉਹਦੇ ਪਿੱਛੇ ਉਹ ਡਰ ਔਰ ਖੌਫ ਹੈ ਜਿਹੜਾ 47 ਤੋਂ ਲੈ ਕੇ ਹੁਣ ਤੱਕ ਪੰਜਾਬੀਆਂ ਦੇ ਸਿਰਾਂ ਤੇ ਮੁਸੱਲਤ ਹੈ। ਪੰਜਾਬੀ ਵਾਘੇ ਦੇ ਉਸ ਪਾਰ ਦੇ ਹੋਣ ਜਾਂ ਇਸ ਪਾਰ ਦੇ ਹੋਣ, ਇਹ ਖੌਫ ਦੇ ਵਿੱਚ ਜ਼ਿੰਦਗੀ ਜੀ ਰਹਿਣ। ਸੋ ਜਿਹੜੀਆਂ ਮੈਂ ਬਗੈਰ ਨਾਮ ਲਵੇ ਉਸ ਸਾਈਡ ਦੀਆਂ ਤਾਕਤਾਂ, ਇਸ ਸਾਈਡ ਦੀਆਂ ਤਾਕਤਾਂ, ਮੈਂ ਇੱਕੋ ਹੀ ਉਹਨਾਂ ਨੂੰ ਰਿਕੁਐਸਟ ਕਰਾਂਗਾ ਕਿ ਪੰਜਾਬੀਆਂ ਦੇ ਲਾਂਘੇ ਸੌਖੇ ਕਰ ਦਿਓ। ਪੰਜਾਬੀ ਇਸ ਖਿੱਤੇ ਨੂੰ ਖੁਸ਼ਹਾਲ ਬਣਾ ਦੇਣਗੇ, ਇਸ ਖਿੱਤੇ ਨੂੰ ਪੁਰਅਮਨ ਬਣਾ ਦੇਣਗੇ। ਇਸ ਤੋਂ ਇਲਾਵਾ ਜੰਗਾਂ ਜੇ ਤੇ ਜੰਗਾਂ ਸਾਨੂੰ ਕੁਛ ਨਹੀਂ ਦੇਣਾ, ਜੰਗਾਂ ਸਿਰਫ ਬਰਬਾਦੀ ਦੇਣੀ ਜੇ। ਪੰਜਾਬੀਆਂ ਦਾ ਆਪਸੀ ਮੇਲ ਵਰਤਨ ਇਹ ਇੱਕ ਦਿਨ ਇਸ ਖਿੱਤੇ ਦੇ ਵਿੱਚ ਬਹੁਤ ਵੱਡਾ ਚੇਂਜ ਲਿਆਏਗਾ। ਇਸ ਤੋਂ ਇਲਾਵਾ ਹੋਰ ਕੋਈ ਚੇਂਜ ਨਹੀਂ ਆ ਸਕਦਾ। ਔਰ ਮੈਂ ਜਿਹੜੇ ਸਾਡੇ ਖਾਸ ਲੋਕ ਜਿਹੜੇ ਪਿਛਲੇ 3 ਮਹੀਨੇ ਤੋਂ ਸਾਡੇ ਨਾਲ ਜੁੜੇ ਰਹੇ ਲੋਕ, ਮੈਂ ਉਹਨਾਂ ਦਾ ਸ਼ੁਕਰਗੁਜ਼ਾਰ ਵੀ ਹਾਂ। ਔਰ ਅੱਜ ਜਿਹੜੇ ਇੱਥੇ ਲੋਕ ਆ ਕੇ ਬੈਠੇ ਨੇ, ਸ਼ਾਇਦ ਮੈਂ ਇੱਕ ਦਾ ਨਾਮ ਨਾ ਲੈ ਸਕਾਂ, ਲੇਕਿਨ ਮੈਂ ਇੱਕ ਮਾਂ ਜੀ ਦਾ ਨਾਮ ਲਾਜ਼ਮੀ ਲਵਾਂਗਾ, ਪਰਸ਼ੋਤਮ ਕੌਰ, ਜਿਨ੍ਹਾਂ ਦੀ ਉਮਰ 80 ਸਾਲ ਹੈ ਔਰ ਇੱਥੇ ਆ ਕੇ ਬੈਠੇ ਨੇ। ਕਿਸ ਲਈ ਬੈਠੇ ਨੇ? ਸਿਰਫ ਪੰਜਾਬੀ ਲਈ। ਤੇ ਲਹਿੰਦੇ ਪੰਜਾਬ ਦੀਆਂ ਸਵਾਣੀਆਂ ਨੂੰ ਵੀ ਇਹ ਸਮਝਣਾ ਚਾਹੀਦਾ ਹੈ ਕਿ ਪੰਜਾਬੀ ਕਿਤਨੀ ਅਹਿਮ ਹੈ ਕਿ ਇੱਕ 80 ਸਾਲ ਦੀ ਖਤੂਨ ਇਸ ਦੀ ਇੰਪਾਰਟੈਂਸ ਨੂੰ ਜਾਣਦੇ ਆਸਟ੍ਰੇਲੀਆ ਤੋਂ ਇੱਥੇ ਬੈਠੀ ਹੈ। ਇੱਥੇ ਜਸਵੰਤ ਸਿੰਘ ਸਾਹਿਬ ਗਿੱਲ ਸਾਹਿਬ ਬੈਠੇ ਨੇ, ਜਿਹੜੇ ਰਿਟਾਇਰਡ ਪ੍ਰਿੰਸੀਪਲ ਇਨ ਆਪਣਾ ਲੁਧਿਆਣਾ ਕਾਲਜ ਦੇ ਸਾਡੇ ਨਾਲ ਬੈਠੇ ਨੇ। ਇੱਕ ਲੰਬੀ ਮਤਲਬ ਇੱਕ ਸਾਡੇ ਕੋਲ, ਅਸੀਂ ਖੁਸ਼ਕਿਸਮਤ ਹਾਂ ਕਿ ਸਾਰੇ ਖੌਫ ਦੇ ਬਾਵਜੂਦ ਸਾਡੇ ਕੋਲ ਕੋਈ 23 ਲੋਕ ਇਸ ਵੇਲੇ ਸਾਡੇ ਨਾਲ ਬੈਠੇ ਨੇ। ਔਰ ਮੈਂ ਇੱਕ ਜੀ ਦਾ ਨਾਮ ਲਵਾਂਗਾ ਤਾਂ ਗੱਲ ਲੰਬੀ ਹੋ ਜਾਏਗੀ। ਮੈਂ ਤੁਹਾਡੇ ਸਭ ਦਾ ਦਿਲੀ ਸ਼ੁਕਰਗੁਜ਼ਾਰ ਹਾਂ ਕਿ ਤੁਸੀਂ ਇਹ ਸਾਡੇ ਨਾਲ ਬੈਠੇ ਹੋ। ਔਰ ਖਾਸ ਨਾਸਰ ਢਿੱਲੋਂ, ਮੈਂ ਤੁਹਾਡਾ ਸ਼ੁਕਰੀਆ ਅਦਾ ਕਰਨਾ ਕਿ ਮੇਰੀ ਇਹ ਖਾਹਿਸ਼ ਸੀ ਕਿ ਪੰਜਾਬੀ ਦੇ ਨਾਲ, ਇਸ ਲਹਿਰ ਦੇ ਨਾਲ ਕੁਝ ਐਸੇ ਜਵਾਨ ਮਿਲਣ ਜਿਹੜੇ ਇੰਨਾ ਛੇਤੀ ਛੱਟਾ ਦੇਵਣ ਪੂਰੇ ਪੰਜਾਬ ਦੇ ਵਿੱਚ ਕਿ ਮੈਸੇਜ ਅੱਪੜ ਜਾਵੇ। ਤੇ ਸਲਾਮ ਹੈ ਤੁਹਾਡੇ ਜੰਮਣ ਵਾਲੀ ਨੂੰ, ਜਿਨ੍ਹਾਂ ਨੇ ਤੁਹਾਨੂੰ ਜੰਮਿਆ ਔਰ ਤੁਸੀਂ ਨਾਲ ਖੜੇ ਹੋਏ। ਔਰ ਅੱਜ ਅਸੀਂ ਪੂਰੇ ਪੰਜਾਬ ਦੇ ਵਿੱਚ ਪੰਜਾਬੀ ਦੀ ਗੱਲ ਕਰ ਰਹੇ ਹਾਂ। ਰਾਣਾ ਸਿਕੰਦਰ ਸਾਹਿਬ ਦਾ ਇੱਕ ਵਾਰੀ ਹੋਰ ਸ਼ੁਕਰੀਆ। ਔਰ ਕਰਨ ਤੇ ਆਏ ਬੰਦਾ ਤੇ ਕਰ ਜਾਂਦਾ ਹੈ। ਜੋ ਖਾਹਿਸ਼ ਸੀ ਕਿ ਪੰਜਾਬੀ ਦੇ ਵੱਡੇ ਇਵੈਂਟ ਹੋਣ, ਅੱਜ ਉਹ ਪੰਜਾਬੀ ਦੇ ਇਵੈਂਟ ਹੋ ਰਹੇ ਨੇ। ਬਾਬਾ ਨਜਮੀ ਸਾਹਿਬ ਬੈਠੇ ਨੇ, ਤਾਰਕ ਜਟਾਲਾ ਸਾਹਿਬ ਬੈਠੇ ਨੇ, ਸਾਡੇ ਸਿਰ ਦਾ ਮਾਣ ਹੈ, ਦੀਪ ਸੈਦਾ ਜੀ ਬੈਠੇ ਨੇ। ਤੇ ਬਾਬਾ ਨਜਮੀ ਜੀ ਦੇ ਸ਼ੇਰ ਦੇ ਨਾਲ ਮੈਂ ਆਪਣੀ ਗੱਲ ਦਾ ਇਖਤਤਾਮ ਕਰਾਂਗਾ ਕਿ ਬੇਹਿੰਮਤੇ ਨੇ ਜਿਹੜੇ ਬਹਿ ਕੇ ਸ਼ਿਕਵਾ ਕਰਨ ਮੁਕੱਦਰਾਂ ਦਾ, ਤੇ ਉੱਗਣ ਵਾਲੇ ਉੱਗ ਪੈਂਦੇ ਨੇ ਪਾੜ ਕੇ ਸੀਨਾ ਪੱਥਰਾਂ ਦਾ। ਪਿਲਾਕ ਦੀ ਟੀਮ, ਤੁਹਾਡਾ ਸ਼ੁਕਰੀਆ ਕਿ ਤੁਸੀਂ ਹਰ ਸਟੈਪ ਤੇ, ਸਾਨੂੰ ਲੱਗਦਾ ਹੀ ਨਹੀਂ ਕਿ ਅਸੀਂ ਪੰਜਾਬੀ ਪ੍ਰਚਾਰ ਹਾਂ ਤੇ ਤੁਸੀਂ ਪਿਲਾਕ ਹੋ, ਤੁਸੀਂ ਪੰਜਾਬੀ ਲਹਿਰ ਹੋ ਜਾਂ ਅਸੀਂ ਪਿਲਾਕ ਹਾਂ, ਇੱਕ ਹੀ ਟੀਮ ਲੱਗਦੀ ਹੈ। ਔਰ ਤੁਹਾਡੀ ਪੂਰੀ ਟੀਮ ਦਾ ਬਹੁਤ ਦਿਲੀ ਧੰਨਵਾਦ, ਬਹੁਤ ਸ਼ੁਕਰੀਆ, ਬਹੁਤ ਸ਼ੁਕਰੀਆ ਸਰ। ਸ਼ੁਕਰੀਆ ਅਹਿਮਦ ਰਜ਼ਾ ਹੋਰਾਂ ਜੀ ਦਾ। ਫਰੀਦ ਕਹਿੰਦਾ ਹੈ, 5 ਰੁਕਨ ਇਸਲਾਮ ਦੇ ਤੇ 6ਵਾਂ ਫਰੀਦਾ ਟੁਕ। 5 ਰੁਕਨ ਇਸਲਾਮ ਦੇ ਤੇ 6ਵਾਂ ਫਰੀਦਾ ਟੁਕ, ਜੇਣਾ ਲੱਭੇ 6ਵਾਂ ਤੇ 5 ਜਾਂਦੇ ਮੁੱਕ। ਮੈਂ ਦੁਬਾਰਾ ਤੁਹਾਡੇ ਗੋਸ਼ ਗੁਜ਼ਾਰ ਕਰਨਾ ਚਾਹੁੰਦੀ ਹਾਂ ਕਿ 5 ਰੁਕਨ ਇਸਲਾਮ ਦੇ ਤੇ 6ਵਾਂ ਫਰੀਦਾ ਟੁਕ, ਜੇ ਨਾ ਲੱਭੇ 6ਵਾਂ ਤੇ 5 ਜਾਂਦੇ ਮੁੱਕ। ਪੰਜਾਬੀ ਨੂੰ ਮੁਆਸ਼ ਦੇ ਨਾਲ ਜੋੜ ਦਿਓ, ਜੋੜ ਦਿਓ, ਜੋੜ ਦਿਓ। ਸਾਡੇ ਟੁਕ ਦਾ ਵਸੀਲਾ ਬਣੇਗਾ ਇਹ ਨੌਜਵਾਨ ਜਿਹੜੇ ਨੇ, ਇਹਨਾਂ ਨੂੰ ਰੋਜ਼ਗਾਰ ਲੱਭੇਗਾ ਤੇ ਫਿਰ ਤੁਸੀਂ ਦੇਖੋ ਕਿ ਮੁਲਕ ਵੀ ਤਰੱਕੀ ਕਰੇਗਾ। ਹੁਣ ਮੈਂ ਸਾਡਾ ਮਾਨ ਪੰਜਾਬੀ ਲਹਿਰ ਦੇ CEO ਕਹਿ ਲਵੋ, ਜੋ ਵੀ ਕਹੋ, ਪ੍ਰਧਾਨ ਨੇ, ਅਸੀਂ ਉਹਨਾਂ ਨੂੰ ਦਾਵਤ ਦਿੰਦੇ ਹਾਂ ਕਿ ਉਹ ਇੱਥੇ ਆਉਣ ਤੇ ਸਾਡੇ ਨਾਲ ਆਪਣੀ ਗੱਲ ਸਾਂਝੀ ਕਰਨ। ਨਾਸਿਰ ਢਿੱਲੋਂ ਜੀ। अस्सलाम वालेकुम। पहले बहुत शुक्रिया सारे जिन्ने भी साढ़े को पूरे पंजाब तो अमेरिका कैनेडा तो सारे लोग पहुँचे ने, उन्हों का दिलों शुक्रिया सारिਆਂ ਦਾ। इस वारी जिवें पिछली कॉन्फ्रेंस सी, उस कॉन्फ्रेंस में इंडिया तो बहुत सारे लोग आए सन। इस वारी अनफॉर्चुनेटली वो चैप्टर क्लोज है,
ਤੇ ਹੋਪਫੁਲੀ ਆਉਣ ਵਾਲੇ ਟਾਈਮ ਅਗਲੇ ਟਾਈਮਾਂ ਦੇ ਵਿੱਚ ਅਗਲੇ ਸਾਲਾਂ ਦੇ ਵਿੱਚ ਜਦੋਂ ਅਸੀਂ ਇਸ ਤਰ੍ਹਾਂ ਦੀ ਕੋਈ ਆਰ ਕਰਾਂਗੇ ਉਹ ਵੀ ਲੋਕ ਸਾਡੇ ਨਾਲ ਦੁਬਾਰਾ ਤੋਂ ਰਲਤ ਕਰਨਗੇ। ਉਹ ਸਾਂਝਾ ਦੀ ਜਿਹੜੀ ਇੱਕ ਲੜੀ ਸੀ ਜਿਹੜੀ ਆਪਾਂ ਪਰੋਈ ਸੀ ਉਹ ਦੁਬਾਰਾ ਤੋਂ ਫਿਰ ਉਸੇ ਤਰ੍ਹਾਂ ਹੀ ਹੋਏਗੀ। ਸੋ ਅਸੀਂ ਸਾਰੇ ਨਹੀਂ ਚਾਹੁੰਦੇ ਵੀ ਹੋਵੇ ਕਲੈਸ਼ ਹੋਵੇ, ਜੰਗ ਹੋਵੇ, ਵਾਰ ਹੋਵੇ। ਪਿਆਰ ਮੁਹੱਬਤ ਦੇ ਨਾਲ ਜਿਵੇਂ ਪੂਰੀ ਦੁਨੀਆ 'ਤੇ ਲੋਕ ਰਹਿੰਦੇ ਨੇ ਇਸ ਤਰ੍ਹਾਂ ਆਪਾਂ ਰਹੀਏ। ਜਿਵੇਂ ਗਿੱਲ ਸਾਹਿਬ ਹੁਣੀ, ਮਨਜੋਤ ਹੁਣੀ UK ਤੋਂ ਸਾਡੇ ਨਾਲ, ਸ਼ਰਨਜੀਤ ਹੁਣੀ ਹੋਰ ਆਏ ਨੇ, ਆਸਟ੍ਰੇਲੀਆ ਤੋਂ ਦੋਸਤ ਆਏ ਨੇ, ਇਹਨਾਂ ਸਾਰਿਆਂ ਦਾ ਸ਼ੁਕਰੀਆ। ਅਤੇ ਮੈਂ ਸਾਰਿਆਂ ਨਾਲ ਪਹਿਲਾਂ ਗੱਲ ਹੀ ਇੱਥੋਂ ਸ਼ੁਰੂ ਕਰਦਾ ਵੀ ਰਾਣਾ ਸਾਹਿਬ ਸਾਡੇ ਕੋਲ ਆਏ ਨੇ, ਐਜੂਕੇਸ਼ਨ ਮਿਨਿਸਟਰ, ਇਹਨਾਂ ਦਾ ਸ਼ੁਕਰੀਆ। ਅਸੀਂ ਇਹਨਾਂ ਨਾਲ ਪਿਛਲੇ ਕੁਝ ਸਾਲਾਂ ਤੋਂ ਲੱਗੇ ਸਾਂ ਕਿ ਅਸੀਂ ਚਾਹੁੰਦੇ ਹਾਂ ਕਿ ਪੰਜਾਬ ਦੀ ਜਿਹੜੀ ਮਾਂ ਬੋਲੀ ਪੰਜਾਬੀ ਆ, ਜਿਹਨੂੰ ਅਸੀਂ ਆਮ ਲਫ਼ਜ਼ਾਂ 'ਚ ਕਹੀਏ ਵੀ ਘਰੋਂ ਕੱਢਿਆ, ਤੇ ਅਸੀਂ ਉਹਨੂੰ ਘਰ ਵਾਪਸ ਲੈ ਕੇ ਆਈਏ। ਸੋ ਇਹਨਾਂ ਦੀ ਐਫਰਟ ਸਾਰਿਆਂ ਨਾਲ ਬਹੁਤ ਹੀ ਹੈ। ਇਹਨਾਂ ਨੇ ਸਾਡਾ, ਮੈਂ ਨਹੀਂ ਇਸ ਨੂੰ ਆਂਦਾ ਕ੍ਰੈਡਿਟ ਲੈਂਦਾ ਵੀ ਇਹ ਸਿਰਫ ਮੇਰੀ ਗੱਲ ਆ। ਇਹ ਕਲਿਆਣ ਸਿੰਘ ਹੁਣੀ ਬੈਠੇ ਨੇ, ਅਹਿਮਦ ਰਜ਼ਾ ਹੁਣੀ ਨੇ, ਮੀਆਂ ਅਬਦੁਲ ਰਸ਼ੀਦ ਸਾਹਿਬ ਨੇ, ਹਸਨੈਨ ਭਾਈ ਨੇ, ਹੋਰ ਜਿੰਨੇ ਵੀ ਸਾਡੇ ਪੰਜਾਬੀ ਲਈ ਕੰਮ ਕਰਦੇ ਨੇ, ਇਹ ਉਹਨਾਂ ਸਾਰਿਆਂ ਦੀ ਆਵਾਜ਼ ਆ, ਉਹਨਾਂ ਸਾਰਿਆਂ ਦੀ ਕੋਸ਼ਿਸ਼ ਆ। ਜਿੰਨੇ ਇੱਕ ਅੱਧੀ ਕਿਤੇ ਤਹਿਰੀਰ ਵੀ ਲਿਖੀ ਆ ਫੇਸਬੁੱਕ 'ਤੇ, ਸੋਸ਼ਲ ਮੀਡੀਆ 'ਤੇ, ਕੁਛ ਕਿਤੇ ਕਿਸੇ ਵੀ ਪਲੇਟਫਾਰਮ 'ਤੇ ਗੱਲ ਵੀ ਕੀਤੀ ਆ। ਸਾਡੇ ਤੋਂ ਪਹਿਲਾਂ ਜਿਹੜੇ ਵੱਡੇ ਸਾਡੇ ਬਜ਼ੁਰਗ ਸਨ ਜਿਹੜੇ ਪੰਜਾਬੀ ਲਈ ਕੰਮ ਕਰਦੇ ਨੇ, ਜਦੋਂ ਉਸ ਦੌਰ ਦੇ ਵਿੱਚ ਜਦੋਂ ਸੋਸ਼ਲ ਮੀਡੀਆ ਨਹੀਂ ਸੀ। ਹੁਣ ਅਸੀਂ ਸੋਸ਼ਲ ਮੀਡੀਆ ਦੇ ਮੀਡੀਅਮ ਦੇ ਨਾਲ ਬਹੁਤ ਸਾਰੇ ਲੋਕਾਂ ਤੱਕ ਵਿਦਨ ਅ ਮਿੰਟ ਪਹੁੰਚ ਜਾਂਦੇ ਹਾਂ। ਉਦੋਂ ਬੜਾ ਔਖਾ ਸੀ, ਜਦੋਂ ਉਦੋਂ ਉਹਨਾਂ ਨੇ ਕੋਸ਼ਿਸ਼ ਕੀਤੀ, ਉਹਨਾਂ ਦਾ ਬਹੁਤ ਸ਼ੁਕਰੀਆ ਕਿ ਉਹਨਾਂ ਨੇ ਇੱਥੋਂ ਤੱਕ ਅਸੀਂ ਸਾਨੂੰ ਲੈ ਕੇ ਆਏ ਕਿ ਸਾਡੇ ਤੱਕ ਜਿਹੜੀ ਉਹ ਜਾਗ ਲਾਈ ਹੈ ਕਿ ਅਸੀਂ ਪੰਜਾਬੀ ਦੀ, ਪੰਜਾਬ ਦੀ ਜਿਹੜੀ ਉਹ ਗੱਲ ਕਰੀਏ। ਅਤੇ ਉਹਦੀ ਵਜ੍ਹਾ ਨਾਲ ਹੀ ਇਹ ਸਾਰਾ ਜਿਹੜਾ ਇਕੱਠ ਹੋਇਆ। ਸਿਕੰਦਰ ਸਾਹਿਬ ਤੋਂ ਬਾਅਦ ਮੈਂ ਖਾਸ ਤੌਰ 'ਤੇ ਸ਼ੁਕਰੀਆ ਅਦਾ ਕਰਾਂਗਾ CM ਪੰਜਾਬ ਮਰੀਮ ਨਵਾਜ਼ ਹੋਰਾਂ ਦਾ ਕਿ ਸਾਡੀ ਗੱਲ ਜਦੋਂ ਇਹਨਾਂ ਨੇ ਪਹੁੰਚਾਈ ਉੱਥੇ ਤੱਕ, ਤੇ ਉਹਨਾਂ ਨੇ ਫੌਰਨ ਇਹਨੂੰ ਫਿਲ ਫੌਰ ਮੰਨਿਆ ਅਤੇ ਇਹਦੇ 'ਤੇ ਹੁਕਮ ਵੀ ਸਾਦਰ ਕਰ ਦਿੱਤਾ। ਅਤੇ ਅੱਗੋਂ ਰਾਣਾ ਸਾਹਿਬ ਨਾਲ ਗੱਲ ਹੋਣੀ ਸੀ, ਇਹਨੇ ਕਿਹਾ ਵੀ ਜਿਹੜੇ ਐਕਸਪਰਟਸ ਨੇ ਉਹ ਇੱਥੇ ਬਹਿਣਗੇ ਅਤੇ ਫਿਰ ਇਹਦੇ 'ਤੇ ਫਰਦਰ ਫੈਸਲੇ ਵੀ ਕਿਵੇਂ ਕਿਊਰੀਕੁਲਮ ਕਿਸ ਤਰ੍ਹਾਂ ਡਿਜ਼ਾਈਨ ਕਰਨਾ, ਉਹਦੇ 'ਚ ਕੀ ਹੋਣਾ ਚਾਹੀਦਾ, ਕਿਹੜੀਆਂ ਚੀਜ਼ਾਂ ਨਹੀਂ ਹੋਣੀਆਂ ਚਾਹੀਦੀਆਂ, ਉਹਨਾਂ ਦਾ ਫੈਸਲਾ ਸਾਡੇ ਤੁਹਾਡੇ ਲੋਕਾਂ ਨੇ ਕਰਨਾ। ਇੱਕ ਵਾਰੀ ਗੱਲ ਸ਼ੁਰੂ ਹੋ ਲੇ, ਇੱਕ ਵਾਰੀ ਉਹ ਮਾਂ ਬੋਲੀ ਪੰਜਾਬੀ ਜਿਹੜੀ ਘਰੋਂ ਆਪਾਂ ਕੱਢ ਦਿੱਤੀ, ਉਹ ਘਰ ਵੜ ਲਵੇ, ਉਹ 'ਤੇ ਫੈਸਲਾ ਆਪਾਂ ਫਿਰ ਕਰਾਂਗੇ ਵੀ ਮਾਂ ਤੇਰੀ ਆ ਕਿ ਮੇਰੀ ਆ, ਉਹ ਸਾਰਿਆਂ ਦੀ ਸਾਂਝੀ ਆ। ਅਤੇ ਗੌਰਮੈਂਟ ਆਫ ਪੰਜਾਬ ਨੇ ਜਿਵੇਂ ਸਾਡੇ ਸਿੱਖ ਭਾਈਚਾਰਾ ਆਇਆ ਉੱਧਰੋਂ, ਜਦੋਂ ਤੁਹਾਨੂੰ ਪਤਾ ਹੋਣਾ ਵੀ ਫਲੱਡ ਆਇਆ ਸੀ, ਉਦੋਂ ਵਿਦਨ ਇੱਕੋ ਦਿਨ ਦੇ ਵਿੱਚ ਉਹਨਾਂ ਨੇ ਉਹ ਸਾਰਾ ਕਰਵਾ ਕੇ ਉਹਨੂੰ ਫਿਰ ਆਪਰੇਸ਼ਨਲ ਕੀਤਾ, ਸਫਾਈ ਕਰਵਾ ਕੇ। ਅਸੀਂ ਕਿਸੇ ਵੀ ਗੌਰਮੈਂਟ ਨੂੰ, ਕਿਸੇ ਵੀ ਕੋਈ ਵੀ ਸਰਕਾਰ ਆ, ਅਸੀਂ ਜਿਹੜਾ ਚੰਗਾ ਕੰਮ ਕਰਦੇ ਉਹਨੂੰ ਚੰਗਾ ਕਹਿਣਾ ਚਾਹੀਦਾ ਵਾ। ਇਹ ਨਾ ਆਖੀਏ ਵੀ ਆਖ ਦਈਏ ਵੀ ਮੈਂ ਜਦੋਂ ਕੋਈ ਪੋਸਟ ਕਰਾਂ ਵੀ ਇਹ ਫਲਾਣੀ ਜਮਾਤ ਦਾ ਅਤੇ ਉਹ ਫਲਾਣੀ ਜਮਾਤ ਦਾ। ਨਹੀਂ, ਜਿਹੜਾ ਚੰਗਾ ਕੰਮ ਕਰਦਾ ਉਹਨੂੰ ਚੰਗਾ ਕਹੋ, ਜਿਹੜਾ ਨਹੀਂ ਚੰਗਾ ਕਰਦਾ ਉਹਨੂੰ ਮਾੜਾ ਕਹੋ। ਇਹ ਤਾਂ ਸਾਡਾ ਸਾਰਿਆਂ ਦਾ ਅਖਲਾਕੀ ਜਿਹੜਾ ਫਰਜ਼ ਵੀ ਬਣਦਾ। ਅਤੇ ਉਸ ਤੋਂ ਬਾਅਦ ਜਿੰਨੇ ਵੀ ਦੋਸਤ ਆਏ ਨੇ ਇਹਨਾਂ ਦਾ ਦਿਲੋਂ ਫਿਰ ਸ਼ੁਕਰੀਆ। ਜਿਵੇਂ ਹੁਣੇ ਕਹਿ ਰਹੇ ਸੀ ਵੀ ਰੋਜ਼ਗਾਰ ਦੇ ਨਾਲ ਜੋੜਨਾ, ਰੋਜ਼ਗਾਰ ਦੇ ਨਾਲ ਜੋੜਨਾ ਇੰਨਾ ਜ਼ਰੂਰੀ ਆ। ਮਤਲਬ ਵੀ ਜਦੋਂ ਅਸੀਂ ਬੱਚਿਆਂ ਨੂੰ ਪ੍ਰਾਇਮਰੀ ਤੋਂ ਪਹਿਲਾਂ ਪੜ੍ਹਾ ਲਾਂਗੇ ਸਕੂਲਾਂ ਦੇ ਵਿੱਚ, ਆਟੋਮੈਟਿਕਲੀ ਰੋਜ਼ਗਾਰ ਨਾਲ ਲੋਕ ਜੁੜ ਜਾਣਗੇ, ਉਹ ਸੀਟਾਂ ਕ੍ਰੀਏਟ ਹੋਣਗੀਆਂ ਸਾਰਿਆਂ ਨਾਲ ਸੌਖਾ। ਇੱਕ ਮੈਂ ਤੁਹਾਨੂੰ ਦੱਸਦਾ, ਇਹਦੇ ਵਿੱਚ ਅਗਲੇ ਦਿਨ ਗੱਲ ਹੋਣ ਰਹੀ ਸੀ ਵੀ ਤੁਹਾਡੇ ਨਾਲ ਜਿਹੜੇ ਅਸੀਂ ਪਿੰਡਾਂ ਦੇ ਲੋਕ ਆ, ਵੀ ਜਿਹੜੇ ਪੰਜਾਬੀ ਬੋਲਣ ਵਾਲੇ ਆ, ਤੁਸੀਂ ਰੋਜ਼ਮर्रा ਦੀ ਜ਼ਿੰਦਗੀ ਦੇ ਵਿੱਚ ਰੋਜ਼ਾਨਾ ਜੋ ਬੋਲਦੇ ਆ, ਜੇ ਤੁਹਾਡਾ ਕਾਰਪੋਰੇਟ ਸੈਕਟਰ ਤੁਹਾਡੇ ਨਾਲ ਇੰਟਰੈਕਟ ਹੁੰਦਾ ਕਿਤੇ ਨਾ ਕਿਤੇ, ਸਪੋਜ਼ ਜੇ ਆਪਾਂ ਜ਼ਿਮੀਂਦਾਰ ਆ, ਸਾਡੇ ਨਾਲ ਪੈਸਟੀਸਾਈਡ ਵਾਲੇ ਹੁੰਦੇ ਆ, ਕੰਟੈਕਟ ਕਰਦੇ ਆ, ਫਿਰ ਸਪਰੇਆਂ ਵਾਲੇ, ਫਿਰ ਡੇਅਰੀ ਫਾਰਮ ਵਾਲੇ, ਜਦੋਂ ਤੁਹਾਡਾ ਉਹਨਾਂ ਦਾ ਰਿਪਰੈਜ਼ੈਂਟੇਟਿਵ ਤੁਹਾਡੇ ਨਾਲ ਗੱਲ ਕਰਦਾ ਅਤੇ ਤੁਸੀਂ ਉਹਨੂੰ ਕਹੋ ਵੀ ਸਾਡੇ ਨਾਲ ਕਰੋ ਪੰਜਾਬੀ 'ਚ ਗੱਲ, ਅਤੇ ਸਾਨੂੰ ਤਾਂ ਨਹੀਂ ਸਮਝ ਆਉਂਦੀ। ਅਤੇ ਵਾਕਿਆ ਹੀ ਗੱਲ ਹੈ ਵੀ ਸਾਡੀਆਂ ਮਾਵਾਂ, ਸਾਡੇ ਬਜ਼ੁਰਗ ਜਿਹੜੇ ਆ, ਜਦੋਂ ਕਿਸੇ ਡਾਕਟਰ ਕੋਲ ਵੀ ਜਾਂਦੇ ਉਹਨਾਂ ਨੂੰ ਆਪਣੀ ਬਿਮਾਰੀ ਦੱਸਣ ਲੱਗਿਆ ਪਰੇਸ਼ਾਨੀ ਹੁੰਦੀ ਹੈ ਵੀ ਡਾਕਟਰ ਨੂੰ ਸਮਝ ਨਹੀਂ ਆਉਂਦੀ ਵੀ ਇਹ ਦੱਸਣ ਕੀ ਡੇ ਆ। ਜਦੋਂ ਆਪਣੀ ਲੈਂਗੁਏਜ ਦੇ ਵਿੱਚ ਰਹਿ ਕੇ ਦੱਸਦੇ ਵੀ ਮੈਨੂੰ ਆਹ ਬਿਮਾਰੀ, ਉਹਦੀ ਫੇਰ ਹੀ ਸਮਝ ਲੱਗਦੀ ਹੈ। ਸੋ ਮੈਨੂੰ ਲੱਗਦਾ ਵੀ ਇਹ ਸਾਡਾ ਵੀ ਇਹਦੇ 'ਚ ਕਿਰਦਾਰ ਹੋਣਾ ਚਾਹੀਦਾ ਵੀ ਜਦੋਂ ਇਸ ਤਰ੍ਹਾਂ ਦੀ ਕੋਈ ਗੱਲ ਹੋਵੇ, ਮਤਲਬ ਵੀ ਜੇ ਬੈਂਕ ਆਫ ਪੰਜਾਬ ਸਾਡੇ ਨਾਲ ਕਰਦਾ, ਸਾਡੇ ਜ਼ਿਮੀਂਦਾਰਾਂ ਨਾਲ ਵੀ ਟਰੈਕਟਰ ਦੇਣੇ ਆ ਜਾਂ ਲੋਨ ਲੈਣਾ ਜਾਂ ਦੇਣਾ, ਉਹ ਵੀ ਸਾਡੇ ਬਜ਼ੁਰਗਾਂ ਨੂੰ ਤਾਂ ਨਹੀਂ ਆਉਂਦੀ, ਉਰਦੂ ਨਹੀਂ ਆਉਂਦੀ, ਨਾ ਇੰਗਲਿਸ਼ ਆਉਂਦੀ ਆ। ਤੁਸੀਂ ਇਸ ਤਰ੍ਹਾਂ ਦੇ ਪੰਜਾਬੀ ਬੋਲਣ ਵਾਲੇ ਆਪਣੇ ਜਿਹੜੇ ਮੈਨੇਜਰ ਨੇ ਜਾਂ ਜਿਹੜੇ ਰਿਪਰੈਜ਼ੈਂਟੇਟਿਵ ਨੇ ਉਹਨਾਂ ਨੂੰ ਹਾਇਰ ਕਰੋ, ਕਿਉਂ ਨਾ ਰੋਜ਼ਗਾਰ ਕ੍ਰੀਏਟ ਹੋਏਗਾ। ਜਦੋਂ ਸਕੂਲਾਂ 'ਚ ਪੰਜਾਬੀ ਆਏਗੀ, ਕਿਉਂ ਨਾ ਟੀਚਰ ਹੋਣਗੇ। ਹਰ ਸ਼ੋਬੇ ਦੇ ਵਿੱਚ, ਹਰ ਪਾਸੇ ਸਾਰਾ ਕੁਝ ਹੀ ਹੋ ਸਕਦਾ, ਬੰਦਾ ਕਰਨ ਵਾਲਾ ਹੋਣਾ ਚਾਹੀਦਾ। ਸੋ ਕਰਨ ਵਾਲੇ ਲੋਕ ਜਿਹੜੇ ਆ ਸਾਡੇ ਕੋਲ ਬੈਠੇ, ਰਾਣਾ ਸਾਹਿਬ ਹੋਣੀ, CM ਮਰੀਮ ਸਾਹਿਬਾ ਨੇ, ਅਤੇ ਉਹਨਾਂ ਦਾ ਫਿਰ ਮੈਂ ਸ਼ੁਕਰੀਆ ਅਦਾ ਕਰਾਂਗਾ। ਜਿੰਨੇ ਵੀ ਲੋਕ ਪੂਰੇ ਪੰਜਾਬ ਤੋਂ ਸਾਡੇ ਕੋਲ ਆਏ ਨੇ, ਸੋ ਇਸ ਵਾਰੀ ਆਪਾਂ ਮਿਹਨਤ ਪੂਰੀ ਕੀਤੀ ਸੀ ਵੀ ਅਸੀਂ ਪਿੰਡ ਪਿੰਡ, ਸ਼ਹਿਰ ਸ਼ਹਿਰ ਗਏ ਸਾਂ ਤਾਂ ਕਿ ਸਾਰੇ ਲੋਕਾਂ ਨੂੰ ਆਪਾਂ ਸੱਦ ਸਕੀਏ, ਇੱਕ ਪਲੇਟਫਾਰਮ 'ਤੇ ਇਕੱਠੇ ਕਰ ਸਕੀਏ ਅਤੇ ਇੱਕ ਪੰਜਾਬੀ ਹੋ ਕੇ ਆਪਣੀ ਆਵਾਜ਼ ਬਣ ਕੇ, ਅਤੇ ਜਿਹੜੇ ਸਾਡੇ ਪੋਲੀਟਿਕਸ 'ਚ ਨੇ ਉਹਨਾਂ ਤੱਕ ਆਵਾਜ਼ ਜਿਹੜੀ ਉਹ ਬਿਹਤਰ ਤਰੀਕੇ ਨਾਲ ਪਹੁੰਚਾ ਸਕੀਏ। ਸਾਰਿਆਂ ਦਾ ਦਿਲੋਂ ਸ਼ੁਕਰੀਆ, ਤੁਸੀਂ ਸਾਰੇ ਇੱਥੇ ਆਏ। ਰਾਣਾ ਸਾਹਿਬ ਤੁਹਾਡਾ ਦਿਲੋਂ ਮਸ਼ਕੂਰ ਆ। ਸਾਡੇ ਹੋਰ ਬਹੁਤ ਸਾਰੇ ਦੋਸਤ, ਖਰਲ ਫਾਊਂਡੇਸ਼ਨ ਵਾਲੇ, ਸੈਫ ਚੀਮਾ ਹੋਰੀ, ਇਜਾਜ਼ ਭਾਈ, ਫੇਅਰ ਡੀਲ ਵਾਲੇ,
ਇਸ ਵਾਰੀ ਸਾਡੇ ਨਾਲ 2-3 ਜਿਹੜੇ ਕਾਰਪੋਰੇਟ ਸੈਕਟਰ ਦੇ ਲੋਕ ਉਹ ਵੀ ਸਾਡੇ ਨਾਲ ਬਾਂਹ ਬੇਲੀ ਬਣੇ ਇਸ ਸਾਡੀ ਕਾਜ਼ ਦੇ ਵਿੱਚ। ਉਹਨਾਂ ਸਾਰਿਆਂ ਦਾ ਵੀ ਬਹੁਤ ਸ਼ੁਕਰੀਆ। ਨਾਸਿਰ ਢਿੱਲੋਂ ਜੀ ਹੋਰਾਂ ਦਾ ਵੀ ਬਹੁਤ ਸ਼ੁਕਰੀਆ। ਉਹਨਾਂ ਨੇ ਦੱਸਿਆ ਹੈ ਕਿ ਮੁਆਸ਼ ਕਿੱਡਾ ਜ਼ਰੂਰੀ ਹੈ, ਔਰ ਜਦੋਂ ਤੁਹਾਡੀ ਬੋਲੀ ਤੁਹਾਨੂੰ ਉਹਦੇ ਵਿੱਚ ਟੁੱਕਰ ਲੱਭ ਜਾਵੇ ਤੇ ਇਹ ਤੋਂ ਵਧੀਆ ਗੱਲ ਹੋਰ ਨਹੀਂ ਹੋ ਸਕਦੀ। ਮਿੱਤਰਾਂ ਦੀ ਮਜਮਾਣੀ ਖਾਤਰ, ਮਿੱਤਰਾਂ ਦੀ ਮਜਮਾਣੀ ਖਾਤਰ ਦਿਲ ਦਾ ਲਹੂ ਛਾਣੀ ਦਾ, ਕੱਢ ਕਲੇਜਾ ਕੀਤਮ ਬੇਰੇ ਸੋ ਵੀ ਲਾਇਕ ਨਹੀਂ ਤੇਰੇ, ਹੋਰ ਤੌਫੀਕ ਨਹੀਂ ਕੁਝ ਮੇਰੇ ਪੀਓ ਕਟੋਰਾ ਪਾਣੀ ਦਾ। ਮਿੱਤਰਾਂ ਦੀ ਮਜਮਾਣੀ ਖਾਤਰ ਦਿਲ ਦਾ ਲਹੂ ਛਾਣੀ ਦਾ। ਅਸੀਂ ਪੰਜਾਬੀ ਮੇਜ਼ਬਾਨੀ ਕਰਨ 'ਤੇ ਆਈਏ ਤੇ ਦਿਲ ਦਾ ਲਹੂ ਵੀ ਜਿਹੜਾ ਹੈ ਉਹ ਪਿਆਲੇ 'ਚ ਧਰ ਕੇ ਪੇਸ਼ ਕਰਨੇ ਆ। ਮੈਂ ਸਟੇਜ 'ਤੇ ਦਾਵਤ ਦਿਆਂਗੀ ਸਾਡੇ ਐਜੂਕੇਸ਼ਨ ਮਨਿਸਟਰ ਰਾਣਾ ਸਿਕੰਦਰ ਹਯਾਤ ਹੋਰਾਂ ਨੂੰ ਕਿ ਉਹ ਆਉਣ ਅਤੇ ਸਾਡੇ ਨਾਲ ਆਪਣੇ ਮਨ ਦੀ ਗੱਲ ਸਾਂਝੀ ਕਰਨ। ਰਾਣਾ ਸਿਕੰਦਰ ਜੀ। ਬਹੁਤ ਸ਼ੁਕਰੀਆ ਜੀ। ਬਿਸਮਿल्लाह रहमान रहीम। ਸਾਰੇ ਦੋਸਤਾਂ ਨੂੰ, ਭਰਾਵਾਂ ਨੂੰ, ਭੈਣਾਂ ਨੂੰ, ਬਜ਼ੁਰਗਾਂ ਨੂੰ, ਖਾਸ ਤੌਰ 'ਤੇ ਸਾਰੀ ਦੁਨੀਆ ਤੋਂ ਆਏ ਹੋਏ ਮਹਿਮਾਨਾਂ ਨੂੰ, ਜਿਹੜੀ ਇਸ ਖਿੱਤੇ ਦੀ ਪਹਿਚਾਣ ਵਾਸਤੇ ਮੈਂ ਸਮਝਣਾ ਕਿ ਪੰਜਾਬ ਚੜ੍ਹਦਾ ਹੋਵੇ, ਲਹਿੰਦਾ ਹੋਵੇ, ਉੱਥੇ ਵੀ ਪੰਜਾਬੀ ਹੈ, ਇੱਥੇ ਵੀ ਪੰਜਾਬੀ ਹੈ। ਔਰ ਨਾਲ ਹੀ ਨਾਲ ਜਿਹੜਾ ਸਫ਼ਰ ਔਰ ਮੁਸ਼ਕਿਲ ਸਫ਼ਰ ਹੈ, ਜਿਹੜਾ ਸਫ਼ਰ ਵੱਟੂ ਸਾਹਿਬ ਨੇ ਤੈਅ ਕੀਤਾ ਹੈ, ਜਿਹੜਾ ਸਫ਼ਰ ਨਾਸਿਰ ਢਿੱਲੋਂ ਸਾਹਿਬ ਨੇ ਤੈਅ ਕੀਤਾ ਹੈ, ਔਰ ਉਹ ਮੈਂਸ਼ਨ ਕਰ ਰਹੇ ਸੀ ਕਾਫੀ ਦੋਸਤਾਂ ਦਾ, ਡੀਜੀ ਸਾਹਿਬ, ਇਹ ਮੈਂ ਇਹ ਸਮਝਣਾ ਕਿ ਧਰਮ ਕੋਈ ਵੀ ਹੋਵੇ, ਜ਼ੁਬਾਨ, ਕਲਚਰ, ਹੈਰੀਟੇਜ, ਇਹ ਸਾਡੇ ਵਾਸਤੇ 'ਚ ਨਹੀਂ ਸੀ ਕਿ ਅਸੀਂ, ਜਾਂ ਹੁਣ ਵੀ ਨਹੀਂ ਹੈ ਕਿ ਅਸੀਂ ਬਾਰਡਰ ਖੋਲ੍ਹ ਦਈਏ। ਅਸੀਂ ਤੇ ਦੁਆ ਕਰ ਸਕਦੇ ਕਿ ਉਹ ਬਾਰਡਰ ਖੋਲ੍ਹਣ ਤੇ ਅਸੀਂ ਵੀ ਜਾਈਏ ਚੰਡੀਗੜ੍ਹ, ਅਸੀਂ ਵੀ ਜਾ ਕੇ ਵੇਖੀਏ ਕਿ ਸਾਡੇ ਦਾਦਾ ਜੀ ਕਿੱਥੇ ਰਹਿੰਦੇ ਸੀ। ਗੱਲ ਸਿਰਫ ਕਲਚਰ ਦੀ ਨਹੀਂ, ਉਸ ਹੈਰੀਟੇਜ ਨੂੰ ਪ੍ਰੀਜ਼ਰਵ ਕਰਨ ਦੀ। ਅਸੀਂ ਜਾ ਕੇ ਵੇਖੀਏ। ਮੇਰੇ ਪੜਨਾਨਾ ਜੀ ਪਾਕਿਸਤਾਨ ਆਏ ਹੀ ਨਹੀਂ, ਆਪਣੇ ਬੱਚਿਆਂ ਨੂੰ ਭੇਜ ਦਿੱਤਾ, ਉੱਥੇ ਹੀ ਰਹੇ, ਔਰ 60s 'ਚ ਉਹਨਾਂ ਦੀ ਡੈਥ ਹੋਈ। ਅਸੀਂ ਜਾ ਕੇ ਵੇਖੀਏ ਕਿ ਉਹ ਘਰ ਕੈਸੇ ਸੀ, ਉਹ ਲੋਕ ਕੌਣ ਨੇ, ਉਹਨਾਂ ਦਾ ਆਣਾ ਜਾਣਾ ਤੇ ਹੈ। ਤੇ ਸਭ ਤੋਂ ਪਹਿਲੀ ਤੇ ਮੇਰੀ ਇਹ ਦੁਆ ਹੈ, ਔਰ ਖਾਲੀ ਇਹ ਹੀ ਨਹੀਂ ਕਿ ਇੰਡੀਆ ਦਾ ਬਾਰਡਰ ਖੁੱਲ੍ਹੇ, ਦੁਨੀਆ ਦੇ ਸਾਰੇ ਬਾਰਡਰ ਖੁੱਲ੍ਹੇ। ਅੱਜ ਜਦੋਂ ਬੜੀ ਬੜੀ ਖੂਬਸੂਰਤ ਅੰਗਰੇਜ਼ੀ ਕਾਨਫਰੰਸਾਂ ਹੁੰਦੀਆਂ ਨੇ, ਤੁਸੀਂ ਯੂਨਾਈਟਿਡ ਨੇਸ਼ਨਸ ਦੀ ਕਰ ਲਓ, ਤੁਸੀਂ ਯੂਨੈਸਕੋ ਦੀ ਕਰ ਲਓ, G8 ਦੀ ਕਰ ਲਓ, G5, ਮਤਲਬ ਐਨੀਥਿੰਗ ਜਿਹੜੀ ਤੁਸੀਂ ਅੱਜ ਇੱਕ ਗਲੋਬਲ ਦੁਨੀਆ ਦੀ ਗੱਲ ਕਰਦੇ ਹੋ, ਗਲੋਬਲ ਸਿਟੀਜ਼ਨਸ਼ਿਪ ਦੀ ਗੱਲ ਕਰਦੇ ਹੋ, ਤੇ ਫਿਰ ਉਹਦੇ ਵਿੱਚ ਸਾਡਾ ਵੀ ਹਿੱਸਾ ਹੈ। ਔਰ ਸਾਰੇ ਮਮਾਲਿਕ ਨੂੰ ਇਹ ਸੋਚਣਾ ਚਾਹੀਦਾ ਕਿ ਕਾਬਲੀਅਤ ਦਾ ਵੀ ਕੋਈ ਦਰਵਾਜ਼ਾ ਨਹੀਂ ਹੁੰਦਾ। ਉਹ ਇੱਥੇ ਵੀ ਹੋ ਸਕਦੇ ਨੇ, ਉਹ ਕੈਨੇਡਾ 'ਚ ਵੀ, ਉਹ ਅਮਰੀਕਾ 'ਚ ਵੀ, ਉਹ ਹਰਿਆਣੇ 'ਚ ਵੀ, ਉੱਥੋਂ ਦੇ ਪੰਜਾਬ, ਇੱਥੋਂ ਦੇ ਪੰਜਾਬ। ਔਰ ਬੜੀ ਖੂਬਸੂਰਤ ਗੱਲ ਕੀਤੀ ਹੈ ਢਿੱਲੋਂ ਸਾਹਿਬ ਨੇ ਕਿ ਜੇ ਕਰਨਾ ਚਾਹੇ ਤੇ ਬੰਦਾ ਕਰ ਲੈਂਦਾ। ਉਹ ਕੀ ਕਹਿੰਦੇ ਨੇ, ਕੀ ਹੁੰਦਾ ਹੈ, ਕੁਝ ਨਹੀਂ ਹੁੰਦਾ। ਹੋ ਨਹੀਂ ਜਾਂਦਾ, ਕਰਨਾ ਪੈਂਦਾ ਹੈ। ਇਸ਼ਕ ਸਮੁੰਦਰ ਤਰਨਾ ਪੈਂਦਾ ਹੈ। ਤੇ ਇਨਸ਼ਾਅੱਲਾ ਇਹ ਸਮੁੰਦਰ, ਔਰ ਮੈਂ ਫਿਰ ਸ਼ੁਕਰੀਆ ਅਦਾ ਕਰਨਾ, ਮੈਂ ਸਾਰਿਆਂ ਦੀ ਵੀਡੀਓਜ਼ ਵੇਖਦਾ ਰਹਿਣਾ ਜਿਹੜੀ ਢਿੱਲੋਂ ਸਾਹਿਬ ਗੱਲ ਕਰ ਰਹੇ ਸੀ ਕਿ ਵੇਖੋ ਜਦੋਂ ਸੈਲਾਬ ਆਇਆ ਔਰ ਬੜੇ ਮੁਸ਼ਕਿਲ ਮਨਾਜ਼ਰ ਸਨ। ਮੈਂ ਖੁਦ 15 ਦਿਨ ਸਾਊਥ ਪੰਜਾਬ ਵਿੱਚ ਰਿਹਾ। ਤੁਸੀਂ ਯਕੀਨ ਕਰੋ ਕਿ ਤਿੰਨਾਂ ਦਰਿਆਵਾਂ 'ਚ ਹੀ ਸੈਲਾਬ। ਤੇ ਫਿਰ ਉਹ ਸੈਲਾਬ ਨੇ ਇਹ ਨਹੀਂ ਵੇਖਿਆ ਵੀ ਇੰਡੀਅਨ ਪੰਜਾਬ ਕਿਹੜਾ ਤੇ ਪਾਕਿਸਤਾਨੀ ਪੰਜਾਬ ਕਿਹੜਾ। ਇਸ ਵਾਸਤੇ ਉਹਦੇ 'ਚ ਵੀ ਢਿੱਲੋਂ ਸਾਹਿਬ ਦੀ ਜਿਹੜੀਆਂ ਐਫਰਟਸ ਸਨ ਔਰ ਜੋ ਕੁਛ ਇਨਸਾਨੀਅਤ ਵਾਸਤੇ ਉਹਨਾਂ ਨੇ ਕੀਤਾ ਹੈ, ਮੈਂ ਉਹਨਾਂ ਨੂੰ ਵੀ ਐਪਰੀਸ਼ੀਏਟ ਕਰਨਾ। ਔਰ ਨਾਲ ਹੀ ਨਾਲ ਜਿਵੇਂ ਕਰਤਾਰਪੁਰ ਦੀ ਗੱਲ ਹੋਈ, ਤੁਸੀਂ ਇਹ ਵੇਖੋ
ਕਿ ਅਸੀਂ ਜ਼ਰੂਰ ਆਪਣੀਆਂ ਮਸਜਿਦਾਂ ਦੀ ਵੀ ਸਫਾਈ ਕਰ ਰਹੇ ਸਾਂ, ਆਪਣੀ ਮਸਜਿਦਾਂ ਵੀ ਬਚਾ ਰਹੇ ਸਾਂ, ਬਟ ਜੋ ਸਾਡੇ ਆਇਨ 'ਚ ਹੁਕਮ ਹੈ ਸਾਡੀ ਵਜ਼ੀਰ ਆਲਾ ਨੇ ਉਹਦੀ ਪਾਸਦਾਰੀ ਕੀਤੀ ਹੈ ਔਰ ਇੱਕ ਦਿਨ 'ਚ ਕਰਤਾਰਪੁਰ ਦਾ ਪਾਣੀ ਕੱਢਿਆ ਸੀ, ਸਾਰੀ ਮਸ਼ੀਨਰੀਆਂ ਲਾ ਕੇ ਕਿ ਇਹ ਤੇ फिर क्योंकि मैं बुल्ले शाह की धरती तो भी हाँ और क्या गया क्या खूबसूरत अल्फाज कि ढा दे मस्जिद ढा दे मंदिर ढा दे जो कुछ ढहंदा एक किसे दा दिल ना टावी रब दिलों च रहिंदा। तो इस वास्ते एक ग्लोबल एफर्ट, मेरे वालिद साहब में बड़ी खूबसूरत डिस्कशन हुई, सारे मेहमान आए सी, मैं इन्हां दा बड़ा शुक्रगुजार हाँ कि साढ़े घर तशरीफ लियाए। तो उन्होंने भी यही गल की कि पंजाबी नूं इकोनॉमी ना जोड़ो, इहदे वो मौके पैदा करो, तुसी ते मैं एफर्ट कर सकने आ, अपॉर्चुनिटी दे सकने आ, पंजाबी दा प्रचार कर सकने आ। बट जिस तरह बच्चे बाहर मिले उन्होंने कितना शौक सी, इस गल च भी कोई दो राय नहीं। वी वर सर उत्थे गल कर रहे सी कि अज ग्लोबल दुनिया च ये क्या जाता है। असी ब्राज़ील गए तो उन्होंने जुबान पोर्चुगीज़ है कॉप ते, और बड़ा मान है कि उत्थे जसिंडा आर्डन साडे पवेलियन च आए तो उन्होंने कहा कि शुक्र है कि पाकिस्तानी सरकार च भी कोई ऐसी लीडर आई जिन्होंने इन्वायरमेंट की भी फिक्र, बट उत्थे वो पोर्चुगीज़ बोलते हैं तो सानू ट्रांसलेशन करनी पैंदी सी अपने फोन ते गूगल ते कि यार भाई इहदा मतलब तो दस। फिर उन्होंने अपने कल्चर नू प्रिजर्व किया। और जिवें माँ जी आए ने, बजुर्ग सामने बैठे ने 70 साल 80 साल, ये छोटियां गल्लां नहीं, पर असल गल यह कि जिहड़ी है लैफ्ट साइड ते साडियां भैणां फीमेल्स खड़ियां ने, इन्हां नूं भी ये समझाउण वाली गल है भी पंजाबी बोलण नाल कोई पेंडू नहीं बनदा। ये गल लिखी पढ़ी है। ये मैं और फिर सूरत हाल और फिर दूसरी गल है, वेखो जुबान कोई भी बोली है, उनका भी अकल ना कोई ताल्लुक नहीं। पिंड दा बने बंदा ना भी पढ़िया होवे ना तो सियाणा तो हो सकता है, अकल का भी तालीम ना कोई ताल्लुक नहीं। मैं पिछले इस तो पिछली जिहड़ियां गर्मियां सी, मेरा इंडियन बॉर्डर ते रकबा है कंगनपुर, परले पासे फिरोजपुर लगता है, मैं उत्थे गया तो जिहड़ा क्योंकि बेड़ी ते जाना पैंदा, उत्थे पुल नहीं, तो जिहड़ा मलाह है ना छीकी, वो मेरा बड़ा पुराना बेली है, वो आ गया मेरी गड्डी को, उन्हें कहा भी गल यह कि हुण ते तू वजीर बन गया, पर पहली गल है कि गोल्ड लीफ की सिगरट दे। वो मैं ड्राइवर को लैके दी, मैं क्या छीकी तूने काहदियां सिगरटां पियावां, इन्नी गर्मी पै गई है तो कणक का तो बड़ा नुकसान हो गया। ये मार्च की गल दस रहा, हारवैसटिंग जाके होंदी है अप्रैल 20 नूं। उन्हें कि राणा साहब इन्नी कणक होवेगी, इन्नी कणक होवेगी कि तुहाडे कोल संभाली नहीं जानी। मैं क्या गर्मी इन्नी पै गई मार्च छीकी, तू किहड़ी गल कर रहे हैं। उन्हें कहा सर असी भी इत्थे ही जवान होए हैं, जिस साल देसी बेरियां दे बेर टाइम तो पहले झड़ जान ना, उस साल इन्नी कणक होंदी है कि संभाली नहीं जाती, और वही होया। फिर दसो कि दुनिया के तजियाकार फेल होए कि नहीं होए। को कह रहे जी अर्ली गर्मी आ गई, ए फोरकास्ट। एक पिंड का बच्चा जिहड़ा कदे स्कूल नहीं गया, उन्हें मौसम का हिसाब ला के तुहानूं दस दिता। इस वास्ते पंजाबी सानू बोलनी चाहिए, और ये मैं सारियां भैणां नूं भी रिक्वेस्ट करांगा, और मेरी जिहड़ी जनरेशन है उस जनरेशन नूं कि कुछ फर्क नहीं पैंदा, अपनी जुबान नूं प्रोटैक्ट करना चाहिए। बोलो उर्दू, किसी ने नहीं रोकिया, बोलो सिंधी, बोलो सराइकी, बोलो पश्तो, जो जो जुबान हिंद को जेड़े जेड़े भी इत्थे लैंग्वेजेस ने, बट बाहर कैफ क्योंकि मैं बुल्ले शाह की धरती का रहने वाला, और मैं ये सारे हॉल के सामने कमिट करके जा रहे हैं कि इंशाअल्लाह अगले साल जदों ये कॉन्फ्रेंस होएगी तो स्कूलों च पंजाबी बोली जा रही है, और उहदे च भी
ਇਹ ਨਾਰੇ ਸਾਡੇ ਮੁੱਖ ਮੰਤਰੀ ਦੇ ਲਾਓ ਜਿਨ੍ਹਾਂ ਦੀ ਵਜ੍ਹਾ ਤੋਂ ਇਹ थोड़ा जा जोर लाख भी लाया, हाले होर भी कॉन्फ्रेंस रहिंदी है। शुक्र है जी, शुक्रिया। ते नाल दूसरी गल यह कि मैं ढिल्लों साहब ने रिक्वेस्ट की थी कि असीं ये भी नहीं करना चाहते कि असीं आप ही बह जाइए। देखो करिकुलम एक बड़ा सेंसिटिव टॉपिक है और उहदे विच सारे धर्मां दा ख्याल रखना। मुसलमान पार्टीशन हुई 47 दी, कितना जुल्म होया, दुनिया ने वेख्या, सब तो वड्डी मैस माइग्रेशन सी। पर तुसी ये वेखो कि धर्म च चंगे भैड़े लोग हर जगह होंदे ने। साडा जिहड़ा समान इंडिया च रह गया, उथों दे रहण वालियां ने, मैं उन्हां दा शुक्रिया अदा करना कि उथों दे सिखां ने वो समान वेचिया ते साल बाद सानू पाकिस्तान पैसे दे के गए सी। यह तुहाडी इमानत है, असीं नहीं रख सकदे। और फिर मेरे पड़नाना जी का दरबार है संगरूर च, शायद जी उन्होंने कहा जाता है, मैं सब दोस्तों को दस रहा सी। और मुसलमान सन पर मुहब्बत तो अपने मुल्क नाल, उदों उन्हों दा मुल्क इंडिया सी। और उन्होंने इस गल की भी रियलाइजेशन सी कि उत्थे मुसलमानों वास्ते मुश्किलात जरूर ने, तो उन्होंने अपने बच्चों को कहा कि तुसी जाओ पाकिस्तान, मैं अपने मुल्क ही रहांगा। तो ये बड़े वड्डे वड्डे जज्बे ने जिन्हां दा साडे बजुर्गों ने सामना किया, बड़े हौसले नाल उन्हां मसाइल दा। अज तुसीं वेखो ना, इत्थे असीं सूट पा के खड़े हाँ, ढिल्लों साहब बैठे ने, कोई आखे भी नासिर ढिल्लों चल फैसलाबाद ते गुरदासपुर चलना है, तो की पॉसिबल है? घर बार छड्डना, दोस्त यार छड्डना, रिश्तेदार, जमीना। मैनू एक बुजुर्ग मिले पत्तो कि नाल, उन्हां दा पिंड, कहंदे ने मेरे दादा जी ने 6 साल ला के मकान तैयार किया सी, ते रहन दी वारी आई तो पार्टीशन आ गई, तो बड़े परेशान होए। तो उन्हें आखा यार दौलत है ना, फिर कमा लांगे, चलो पाकिस्तान चलीए सारे जो जाते पे ने। पर उनका हौसला सी कि उस जमाने के अरबां करोड़ों रुपए छड्ड के आना। और असी इंशाअल्लाह इस कोशिश कि अमन की आशा दोबारा जागनी चाहिए, और इस कोशिश कि थ्रू पंजाबी लैंग्वेज असी अपनी आउटरीच भी इजाफा करिए। मैं फैसलाबाद के कई कॉलेज जानना जिते हुण भी कैनेडा और अमेरिका च बैठे सिख साहबान स्कॉलरशिपां दे रहे हैं। मैं जिस स्कूल च पढ़िया, उस स्कूल एक बिल्डिंग जी है, इस तो पहले जो 2 टर्म्स पहले इंडियन चीफ मिनिस्टर सन, उन्होंने फैमिली ने बनाई। सैफ अली खान साहब के दादा जी की बिल्डिंग्स पटोडी फैमिली की उत्थे मौजूद ने। और साडा अपना आना जाना सी, जो मैं स्कूल च असी इंडिया स्पोर्ट्स और को करिकुलर करन जाने सां, ते वो इत्थे आंदे सी, देहरादून स्कूल वाले एक होर स्कूल सी। ते इस अमल नूं पंजाबी प्रचार दे जरिए दोबारा शुरू किया जा सकता। और इंशाअल्लाह विद दिस कमिटमेंट कि अगले आने वाले पंजाबी कॉन्फ्रेंस के टाइम ते नासिर ढिल्लों साहब इत्थे खड़े होन, अहमद रजा वट्टू साहब खड़े होन, बाकी सारी शख्सियात खड़ियां होन कि राणा साहब तुहाडा ते, क्योंकि हुण पंजाबी च गल हो रही है, तुहाडा ते मुख मंत्री का शुक्रिया कि तुसीं जिहड़ा वादा कीता सी तुसीं वफा कर दिता। बट सिर्फ एक रिक्वेस्ट कि ग्लोबल एक्सपर्ट्स और इत्थे जिथे जिथे पंजाबी, क्योंकि साढ़े कोल सब्जेक्ट है पंजाबी, साढ़े को पंजाबी स्कूल्स च भी किसी जगह टीचर्स ने और यूनिवर्सिटीज़ च भी किसी ना किसी जगह पढ़ाई जा रही है, उन्हां नाल बहने और पंजाबी दे मनन वालियां नाल बहने। और इंशाअल्लाह आई वुड गिव इट ए टाइम लाइन ऑफ 2 मंथ्स, दिसंबर ते जनवरी दे एंड तक ये चीज़ां तैयार होनियां चाहिदियां ने। साडे बच्चे पंजाबी पढ़नगे भी, पंजाबी लिखणगे भी, और आर्टिफिशियल इंटैलीजेंस पढ़ानी है तो जैमिनाई पंजाबी च आर्टिफिशियल इंटैलीजेंस पढ़ा रहे हैं गूगल का, टेक्नोलॉजी भी नाल इंबैड हो सकती है, कोई मुश्किल गल नहीं। और ग्लोबल लैंग्वेजेस भी पढ़ावांगे, असी ये नहीं कहते कि असी वो नहीं पढ़ावांगे। काफ़ी लोगों का इस गल ते इतराज़ होंदा है। मेरे वालिद साहब इस गल के बड़े हामी ने कि सारी लैंग्वेजेस का तरीकाकार बनाओ और उन्होंने ग्रेड वाइज भी सैग्रीगेट करो। और आखिरी गल जिहड़ी सर ने कीती सी, और ये इस्टैबलिश फैक्ट है
ਵੇਖੋ ਨਾ, ਬੱਚਾ ਉਰਦੂ ਬੋਲ ਰਿਹਾ ਹੈ, ਪੰਜਾਬੀ ਬੋਲ ਰਿਹਾ ਪਿੰਡ 'ਚ, ਉਹਨੂੰ ਸਮਝ ਆ ਗਈ 3 4 5 ਸਾਲ 'ਚ, ਉਹਨੇ ਆਏ ਤੇ ਸਾਰੇ ਮਾਂ ਦੇ ਪੇਟ 'ਚੋਂ ਹੀ ਆ ਨਾ। ਜਦੋਂ ਉਹਨੇ ਸਿੱਖੀ ਪੰਜਾਬੀ ਤੇ ਉਹਨੂੰ ਸਕੂਲੇ ਲੈ ਗਏ ਤੇ ਟੀਚਰ ਨੇ ਕਿਹਾ ਕਿ ਚੱਲ ਵੀ ਹੁਣ ਕਾਇਦਾ ਫੜ ਅੰਗਰੇਜ਼ੀ ਦਾ ਜਾਂ ਉਰਦੂ ਦਾ ਜਾਂ ਪਸ਼ਤੋ ਦਾ, ਉਹਨੇ ਫਿਰ 5 ਸਾਲ ਬਾਅਦ ਫਿਰ ਦੁਬਾਰਾ ਸਿੱਖਣੀ ਹੈ। ਪਰ ਅਗਰ ਨਾਲ ਨਾਲ ਕੁਝ ਚੀਜ਼ਾਂ ਪੰਜਾਬੀ 'ਚ ਸਿਖਾ ਦਿਓਗੇ ਤੇ ਸਿੱਖਾ ਸਿਖਾਇਆ ਲੰਘ ਜਾਏਗਾ ਸੌਖਾ। ਇਸ ਵਾਸਤੇ ਉਹਦਾ ਬਰਡਨ ਘਟਾਉਣ ਵਾਸਤੇ ਵੀ ਇਹ ਜ਼ਰੂਰੀ ਹੈ। ਔਰ ਮੈਂ ਦੁਬਾਰਾ ਤੋਂ ਡੀਜੀ ਸਾਹਿਬ ਦਾ, ਬਿਕੋਜ਼ ਉਹਨਾਂ ਨੇ ਕਮਾਲ ਲਿਖੋਸ ਦਾ ਕਿਰਦਾਰ ਅਦਾ ਕੀਤਾ। ਔਰ ਸਰ ਤੁਹਾਡੇ ਸ਼ੇਰ ਵੀ ਮੈਂ ਸੁਣਦਾ ਰਹਿੰਦਾ, ਮੈਨੂੰ ਮੁਲਾਕਾਤ ਦਾ ਸ਼ਰਫ ਅੱਜ ਹਾਸਿਲ ਹੋਇਆ। ਨਾਸਿਰ ਢਿੱਲੋਂ ਸਾਹਿਬ ਦਾ, ਅਹਿਮਦ ਰਜ਼ਾ ਵੱਟੂ ਸਾਹਿਬ ਦਾ, ਤਮਾਮ ਮਹਿਮਾਨ ਜਿਹੜੇ ਸਾਡੇ ਪੰਜਾਬ ਦੇ ਮੁਖਤਲਿਫ ਜ਼ਿਲ੍ਹਿਆਂ 'ਚੋਂ ਆਏ ਨੇ, ਜਿਹੜੇ ਅਮਰੀਕਾ ਤੋਂ ਆਏ ਨੇ, ਇੰਗਲੈਂਡ ਤੋਂ ਆਏ ਨੇ, ਕੈਨੇਡਾ ਤੋਂ ਆਏ ਨੇ, ਗਲੋਬਲ ਦੁਨੀਆ 'ਚ ਜਿੱਥੋਂ ਵੀ ਆਏ ਨੇ, ਇਸ ਕਮਿਟਮੈਂਟ ਦੇ ਨਾਲ ਕਿ ਸਾਡਾ ਪੰਜਾਬ ਤੇ ਸਾਡੀ ਮੁੱਖ ਮੰਤਰੀ ਖਾਲੀ ਇਹ ਨਹੀਂ ਕਰ ਰਹੀ ਕਿ ਪੰਜਾਬੀ ਦੀ ਰਿਵਾਈਵਲ ਹੈ, ਪੰਜਾਬੀ ਨੂੰ ਘਰ ਲਿਆਉਣ ਵਾਲੀ ਪਹਿਲੀ ਖਾਤੂਨ ਮੁੱਖ ਮੰਤਰੀ। ਇਹ ਇੱਕ ਗੱਲ। ਦੂਸਰੀ ਗੱਲ ਇਹ ਆ ਕਿ ਬਸੰਤ ਵੀ ਸਾਡੇ ਕਲਚਰ ਦਾ ਹਿੱਸਾ ਸੀ, ਕੌਣ ਵਾਪਸ ਲਿਆ ਰਿਹਾ ਹੈ? ਉਹ ਇੰਡੀਅਨ ਪੰਜਾਬ ਦੇ ਰੰਗ ਇਹ ਵੇਖੋ ਕਿੰਨੇ ਖੂਬਸੂਰਤ ਨੇ, ਤੇ ਬਸੰਤ ਵੀ ਵਾਪਸ ਲਿਆ ਰਹੇ ਨੇ। ਹਾਰਸ ਐਂਡ ਕੈਟਲ ਸ਼ੋਅ 'ਚ ਇਸ ਵਾਰੀ ਤੁਸੀਂ ਵੇਖਿਆ, ਕੱਲ ਰਾਤ ਮੈਂ ਗਿਆ ਸਾਂ, ਬਲਕਿ ਢਿੱਲ ਸਾਹਿਬ ਲੈ ਕੇ ਜਾਣਾ। ਮੈਂ PHA ਵਾਲਿਆਂ ਨੂੰ ਕਹਿਣਾ ਕਿ ਗੁਲਦਾਉਦੀ ਦੀ ਉਹ ਇਕਸਾਮ ਜਿਹੜੀਆਂ ਦੁਨੀਆ 'ਚ ਮੁੱਕ ਗਈਆਂ, ਉਹਨਾਂ ਨੂੰ ਪਾਕਿਸਤਾਨ ਨੇ ਪ੍ਰੀਜ਼ਰਵ ਕੀਤਾ ਹੋਇਆ। ਔਰ ਬੜਾ ਖੂਬਸੂਰਤ ਐਗਜ਼ੀਬਿਸ਼ਨ ਹੈ, ਬਿਲਕੁਲ ਨਾਲ ਜੇਲ ਰੋਡ ਸਾਡੇ ਪਾਰਕ ਤੇ ਲੱਗਾ ਹੋਇਆ, ਉੱਥੇ ਜ਼ਰੂਰ ਜਾਓ। ਔਰ ਫਿਰ ਵੇਖੋ ਨਾ, ਮੈਨੂੰ ਯਾਦ ਆਉਂਦਾ ਹੈ ਨਾਸਿਰ ਢਿੱਲੋਂ, ਜਦੋਂ ਮੈਂ ਛੋਟਾ ਸੀ ਤੇ ਪਿੰਡਾਂ 'ਚ ਗੋਂਦੀਆਂ ਦੇ ਦਰਖਤ ਹੁੰਦੇ ਸੀ, ਯਾਦ ਹੈ ਕਿਸੇ ਨੂੰ? ਤੇ ਕਿੱਧਰ ਗਏ? ਤੇ ਫਿਰ ਸਭ ਨੂੰ ਪੁੱਛਣਾ ਚਾਹੀਦਾ ਇੱਕ ਦੂਸਰੇ ਨੂੰ। ਬਾਹਰ ਕੈਫ ਜੇ ਕਿਸੇ ਨੂੰ ਚਾਹੀਦੇ ਹੋਣ ਤੇ ਮੈਂ 5-6 ਗੋਂਦੀ ਦੇ ਦਰਖਤ ਪ੍ਰੀਜ਼ਰਵ ਕੀਤੇ ਨੇ, ਆ ਕੇ ਮੇਰੇ ਕੋਲੋਂ ਲੈ ਲੈਣਾ, ਕਿਉਂਕਿ ਮੈਨੂੰ ਸ਼ੌਕ ਸੀ ਕਿ ਅਸੀਂ ਆਪਣੀ ਕਲਚਰ ਤੇ ਹੈਰੀਟੇਜ। ਮੇਰੇ ਵਿਹੜੇ 'ਚ ਇੱਕ ਬੜਾ ਵੱਡਾ ਦਰਖਤ ਹੁੰਦਾ ਸੀ, ਰੋਜ਼ ਮੇਰੀ ਦਾਦੀ ਅੱਲਾ ਉਹਨਾਂ ਦੀ ਮਗਫਰਤ ਕਰੇ, ਮੈਂ ਉਹਨਾਂ ਕੋਲ ਬਹੁਤ ਕੁਝ ਸਿੱਖਿਆ। ਉੱਥੇ ਉਹਨਾਂ ਨੇ ਬਹਿਣਾ ਔਰ ਸਾਰੇ ਪਿੰਡ ਦੇ ਬੱਚਿਆਂ ਨੇ ਆਣਾ ਔਰ ਗੋਂਦੀ ਜਿਹੜੀ ਹੈ ਉਹ ਖਾਣੀ, ਔਰ ਬੜਾ ਮਜ਼ੇਦਾਰ ਹੈ। ਛੋਟਾ ਜਿਹਾ ਫਰੂਟ ਵੀ ਸੀ, ਬਟ ਕਿਵੇਂ ਮੁੱਕ ਗਿਆ? ਕਿੰਨੇ ਇਹਨਾਂ ਗੱਲਾਂ ਦਾ ਧਿਆਨ ਕਰਨਾ। ਮੈਂ ਇਸ ਵਾਸਤੇ ਹੀ ਕਹਿਣਾ ਕਿ ਜ਼ਰੂਰ ਸਿਆਸਤ 'ਚ ਵੋਟ ਆਪਣੀ ਮਰਜ਼ੀ ਨਾਲ ਕਰੋ, ਪਰ ਝੂਠ ਬੋਲਣ ਵਾਲੇ ਨੂੰ ਨਾ ਕਰੋ। ਉਹ ਮੈਂ ਹੋਵਾਂ ਤੇ ਮੈਨੂੰ ਵੀ ਨਾ ਕਰੋ। ਇਹ ਬੁਨਿਆਦ ਹੈ। ਅਗਰ ਮੈਂ ਅੱਜ ਕਹਾਂ, ਅਗਲੇ ਸਾਲ ਮੈਂ ਆ ਕੇ ਫਿਰ ਕਾਨਫਰੰਸ 'ਚ ਕਹਾਂ ਲਓ ਜੀ ਉਹ ਪਿਛਲੇ ਸਾਲ ਇਹ ਹੋ ਗਿਆ ਸੀ ਤੇ ਇਸ ਸਾਲ ਫਿਰ ਐਲਾਨ ਕਰ ਦਿੰਦੇ, ਤੀਸਰੇ ਸਾਲ ਤੁਸੀਂ ਮੇਰੇ ਨਾਲ ਲੜ ਪੈਣਾ, ਇਸ ਤਰ੍ਹਾਂ ਹੀ ਹੈ ਨਾ ਕਿ ਐਲਾਨ ਕੀਤੀ ਜਾਂਦਾ, ਕਰਦਾ ਕੁਝ ਨਹੀਂ। ਇਸ ਵਾਸਤੇ ਸੋਚਿਆ ਕਰੋ, ਇਹ ਬੜੀਆਂ ਵੱਡੀਆਂ ਗੱਲਾਂ ਨੇ। ਜਦੋਂ ਪਿਛਲੇ ਸਾਲ ਇਸ ਟਾਈਮ ਤੇ ਅਸੀਂ ਇੱਥੇ ਬੈਠੇ ਸਾਂ ਤੇ ਯਕੀਨ ਕਰੋ ਸਾਹ ਨਹੀਂ ਸੀ ਲਿਆ ਜਾਂਦਾ। ਯਾਦ ਹੈ ਨਾ ਸਮੌਗ ਦੀ ਕੀ ਸੂਰਤ ਹਾਲ ਸੀ? ਤੇ ਇਸ ਸਾਲ ਬਿਹਤਰ ਹੋਈ ਹੈ ਕਿ ਨਹੀਂ ਹੋਈ? ਤੇ ਅੱਲਾਹ ਤਾਲਾ ਦਾ ਸ਼ੁਕਰ ਅਦਾ ਕਰਨ ਤੋਂ ਬਾਅਦ ਇਹਦੇ ਪਿੱਛੇ ਐਫਰਟਸ ਨੇ। ਹੁਣ ਸਾਡੇ ਪੰਜਾਬ 'ਚ 1100 ਇਲੈਕਟ੍ਰਿਕ ਬੱਸਾਂ ਚੱਲ ਰਹੀਆਂ ਨੇ, ਔਰੇਂਜ ਲਾਈਨ ਟ੍ਰੇਨ ਚੱਲ ਰਹੀ ਹੈ। ਸਾਡੇ ਪੰਜਾਬ ਵਿੱਚ ਹੁਣ এনवायरमेंट ਪ੍ਰੋਟੈਕਸ਼ਨ ਅਥਾਰਟੀ ਹੈ, ਵੇਸਟ ਵਾਈਜ਼ ਸਕੂਲ ਬਣ ਰਹੇ ਨੇ ਅਲਹਮਦੁਲਿਲਾ। ਦੁਨੀਆ ਦਾ ਸਭ ਤੋਂ ਵੱਡਾ ਪਬਲਿਕ ਪ੍ਰਾਈਵੇਟ ਪਾਰਟਨਰਸ਼ਿਪ ਦਾ ਤਾਲੀਮੀ ਨਿਜ਼ਾਮ ਵੀ ਲਿਆਏ ਔਰ ਸੁਥਰਾ ਪੰਜਾਬ ਵੀ ਲੈ ਕੇ ਆਈ ਹੈ ਸਾਡੀ ਮੁੱਖ ਮੰਤਰੀ। ਲਿਆਈ ਹੈ ਕਿ ਨਹੀਂ? ਤੇ ਪਹਿਲੇ ਇਹ ਚੀਜ਼ਾਂ ਜਿਨ੍ਹਾਂ ਨੇ ਨਹੀਂ ਕੀਤੀਆਂ ਉਹ ਰੱਬ ਕੋ ਪਾਣਗੇ, ਬਟ ਅਸੀਂ ਆਪਣੀ ਪੂਰੀ ਐਫਰਟ ਕਰ ਰਹੇ ਹਾਂ ਔਰ ਦਿਨ ਰਾਤ ਕਰ ਰਹੇ ਹਾਂ। ਔਰ ਇਨਸ਼ਾਅੱਲਾ ਪੰਜਾਬੀ ਸਾਡੀ ਸ਼ਾਨ ਹੈ ਤੇ ਸਾਡਾ ਮਾਣ ਹੈ। ਇਹਨੂੰ ਸਕੂਲ 'ਚ ਵੀ ਇੰਬੈਡ ਕਰਾਂਗੇ। ਔਰ ਹੋਰ ਇੱਕ ਐਲਾਨ ਕਰ ਰਹੇ ਹਾਂ ਕਿ ਜਿਹੜੇ ਅਸੀਂ ਕੰਪੀਟੀਸ਼ਨਸ ਕਰਾਉਂਦੇ ਹਾਂ ਨਾ ਐਨੂਅਲ, ਉਹਦੇ ਵਿੱਚ ਵੀ ਆਈ ਵਿਲ ਇਨਸ਼ੋਰ ਕਿ ਜਿੰਨੇ ਵੀ ਸਕੂਲਾਂ, ਕਾਲਜਾਂ ਔਰ ਯੂਨੀਵਰਸਿਟੀਆਂ 'ਚ ਜਿਹੜੇ ਅਸੀਂ ਕੰਪੀਟੀਸ਼ਨਸ ਕਰਾਈਏ, ਕੋ ਕਰਿਕੂਲਰ ਦੇ ਕਰਾਈਏ, ਉਹਦੇ ਨਾਲ ਡਿਬੇਟਸ ਦੇ ਕਰਾਈਏ, ਤਕਰੀਰ ਦੇ ਕਰਾਈਏ, ਇਨਸ਼ਾਅੱਲਾ ਉਹਦੇ 'ਚ ਵੀ ਪੰਜਾਬੀ ਨੂੰ ਹਰ ਸੂਰਤ ਸ਼ਾਮਿਲ ਕਰਕੇ ਰੱਖਾਂਗੇ। तमाम हजरात का बहुत शुक्रिया। मैं एचएन कॉलेज के बोर्ड की मीटिंग है, क्योंकि मैं उतों पढ़िया तो अपने स्कूल वापस जाना हर किसी को अच्छा लगता है, और जो वो वजीर बन के जाए तो क्या बात।
ਠੀਕ ਹੈ ਨਾ, ਉੱਥੇ ਹੀ ਜਿੱਥੇ ਲੁਕਦੇ ਰਹੀਦਾ ਸੀ ਮਾਸਟਰਾਂ ਕੋਲੋਂ, ਤੇ ਉੱਥੇ ਅੱਜ ਜਾਈਏ ਤੇ ਇੰਜ ਵਾਕ ਕਰਕੇ ਕਿ ਕਿਆ ਬਾਤ ਹੈ। ਤੇ ਇਸ ਵਾਸਤੇ ਹਮੇਸ਼ਾ ਇਹ ਯਾਦ ਰੱਖਣਾ ਕਿ ਇਹਦੇ ਨਾਲ ਨਾਲ ਅੱਲਾ ਨੂੰ ਆਜਿਜ਼ੀ ਵੀ ਪਸੰਦ, ਪਿਆਰ ਨਾਲ ਗੱਲ ਕਰਨਾ, ਅੱਛੇ اخلاق ਨਾਲ ਗੱਲ ਕਰਨਾ, ਰਵਾਦਾਰੀ ਦਾ ਮੁਜ਼ਾਹਰਾ ਕਰਨਾ, ਔਰ ਗੰਦ ਨੂੰ ਸਪੋਰਟ। ਵੇਖੋ ਗੰਦ ਸਿੱਟ ਦਿਓ ਤੇ ਹੁੰਦਾ ਕੀ, ਅਕਲ ਦਾ ਲੈਵਲ ਵੇਖੋ ਸਾਡੇ ਲੋਕਾਂ ਦਾ ਤੇ ਸਾਰੀ ਦੁਨੀਆ 'ਚ ਹੋ ਰਿਹਾ ਕਿ ਗੰਦ ਸਿੱਟ ਦਿਓ, ਫਿਰ ਗੰਦ ਚੁੱਕਣ ਦੇ ਪੈਸੇ ਦਿੰਦੇ ਹੋ। ਕਿਆ ਹੈ ਫੈਸਲਾਬਾਦ ਵੇਸ ਜੀ ਸਾਡੇ ਮੁਹੱਲੇ 'ਚ ਗੰਦ, ਤੇ ਮੇਰਾ ਦਿਲ ਕਰਦਾ ਕਦੇ ਕਦੇ ਉਸ ਪੋਸਟ ਦੇ ਥੱਲੇ ਇਹ ਲਿਖਾਂ ਕਿ ਇਮਾਨ ਤੇ ਤੇਰਾ ਵੀ ਤੇ ਨਿਸਫ ਯਾਰ ਲੈ ਆਣਾ ਤੂੰ ਵੀ ਵਿੱਚ, ਤੇ 4 ਬੱਚੇ ਇਕੱਠੇ ਉਹ ਕਰ ਦਿਓ ਮੁਹੱਲਾ ਸਾਫ਼। ਇਹ ਕੀ ਗੱਲ ਹੋਈ ਕਿ ਹਰ ਸ਼ਾਇਦ ਸਰਕਾਰ, ਹੁਣ ਸਰਕਾਰ ਇੰਨੀ ਐਫਰਟ ਕਰ ਰਹੀ ਹੈ, ਤੇ ਇਸੇ ਵਾਸਤੇ ਤੁਹਾਡੇ ਕੋਲੋਂ ਇਹ ਵਾਅਦਾ ਲਿਆ ਕਿ ਜੇ ਅਸੀਂ ਗੰਦ ਨਹੀਂ ਸਿੱਟਾਂਗੇ, ਪੂਰੇ ਟੋਕੀਓ ਸ਼ਹਿਰ 'ਚ ਡਸਟਬਿਨ ਹੀ ਨਹੀਂ ਹੈਗੀ, ਤੇ ਅਸੀਂ ਘਰ ਦੇ ਵਿੱਚ ਹੀ 18 ਰੱਖ ਛੱਡਨੇ, ਔਰ ਡਰਾਇੰਗ ਰੂਮ 'ਚ ਡਸਟਬਿਨ ਲਿਆ ਫਟਾਫਟ। ਇਹ ਮੇਰਾ ਤੁਹਾਡੇ ਨਾਲ ਇਹ ਵਾਅਦਾ ਹੈ ਕਿ ਮੈਂ ਤੁਹਾਡਾ ਇਹ ਪੈਗਾਮ ਹੂਬਹੂ ਇਨਫੋਰਮੇਸ਼ਨ ਮਿਨਿਸਟਰ ਤੇ ਮੁੱਖ ਮੰਤਰੀ ਸਾਹਿਬਾਂ ਨੂੰ ਪਹੁੰਚਾ ਦਿਆਂਗਾ, ਕਿਉਂਕਿ ਇਹ ਐਲਾਨ ਉਹ ਕਰ ਸਕਦੇ ਨੇ, ਬਟ ਮੇਰਾ ਇਹ ਤੇ ਇਤਫਾਕ ਤੁਹਾਡੇ ਨਾਲ ਹੈ 100%। ਨਹੀਂ ਤੁਸੀਂ ਮੇਰੇ ਨਾਲ ਇਹ ਵਾਅਦਾ ਕਰੋ ਨੂੰ ਲਿਆਓਗੇ, ਮੈਂ ਵੀ ਪੰਜਾਬ ਵਾਲੇ ਨਹੀਂ ਡਰਦੇ ਤੇ ਫਿਰ ਡਰਨਾ ਤੁਹਾਨੂੰ ਵੀ ਨਹੀਂ ਚਾਹੀਦਾ ਮੋਦੀ ਤੋਂ। ਮਨਜ਼ੂਰ ਹੈ ਜੀ। ਲਓ ਜੀ, ਇਹਨਾਂ ਨੇ ਜਿਸ ਦਿਨ ਔਰ ਬੜੀ ਬੜੀ ਵੋਕਲ ਗੱਲ ਕੀਤੀ ਹੈ ਕਿ ਤੁਸੀਂ ਵੇਖੋ ਕਿ ਜਦੋਂ ਸਾਡਾ ਸਕੂਲ ਟਾਈਮ ਸੀ ਨਾ ਤੇ ਮੂਵੀਆਂ ਆਉਂਦੀਆਂ ਸੀ ਮੁਹੱਬतें, ਇਹਨੇ ਨਸੀਬੋਲਾ ਲਾ ਦਿੱਤੀ। ਅਸੀਂ ਚੰਗੀ ਭਲੀ ਮਹਿਫਿਲ 'ਚ ਬੈਠੇ ਸਾਂ, ਤੇ ਇਸ ਵਾਸਤੇ ਔਰ ਮੈਂ ਆਪਣੀ ਬੇਗਮ ਨੂੰ ਕਹਿੰਦਾ ਰਹਿਣਾ, ਮੇਰੀ ਉਹਦੇ ਨਾਲ ਇਹ ਜੰਗ ਜਾਰੀ ਰਹਿੰਦੀ ਹੈ। ਆਪਣੀਆਂ ਭੈਣਾਂ ਨੂੰ ਵੀ, ਮੇਰੀ ਵਾਲਦਾ ਤਾਂ ਖੈਰ ਪੰਜਾਬੀ ਬੋਲਦੇ ਨੇ, ਮੇਰੀਆਂ ਫੁੱਫੀਆਂ ਜਿਹੜੀਆਂ ਨੇ ਉਹਨਾਂ ਨੂੰ ਸਿਰਫ 2 ਹੀ ਜ਼ੁਬਾਨਾਂ ਆਉਂਦੀਆਂ ਨੇ, ਰਾਂਗੜੀ ਤੇ ਪੰਜਾਬੀ। ਹਰਿਆਣਵੀ ਵੀ ਫਲੂਐਂਟਲੀ ਬੋਲਣਾ, ਇੰਝ ਹੀ ਜਿਸ ਤਰ੍ਹਾਂ ਮੈਂ ਪੰਜਾਬੀ ਬੋਲ। ਆਰਗੇਨਾਈਜ਼ਰਸ ਨੂੰ ਆਰਗੇਨਾਈਜ਼ ਕਰਨਾ ਸੌਖਾ ਕੋਈ ਨਹੀਂ, ਸਟੇਜ ਤੇ ਆ ਕੇ ਤਕਰੀਰ ਕਰਨੀ ਸੌਖੀ ਹੈ, ਇੰਝ ਆ ਕੇ ਇਵੈਂਟ ਅਟੈਂਡ ਕਰਨਾ ਇਹ ਵੀ ਤੁਹਾਡਾ ਸ਼ੁਕਰੀਆ ਕਿ ਤੁਸੀਂ ਟਾਈਮ ਕੱਢਿਆ, ਪਰ ਮਹੀਨਿਆਂ ਦੀ ਮਿਹਨਤ ਇਹਦੇ ਪਿੱਛੇ ਕਿ ਇੰਟਰਨੈਸ਼ਨਲ ਵਿਜ਼ਿਟਰਸ ਨੂੰ ਬੁਲਾਉਣਾ, ਉਹਨਾਂ ਦੇ ਇੰਤਜ਼ਾਮਾਤ ਕਰਨ, ਤੁਹਾਨੂੰ ਸਭ ਨੂੰ ਔਨ ਬੋਰਡ ਲੈਣਾ। ਤੇ ਦੁਬਾਰਾ ਤੋਂ ਢਿੱਲੋਂ ਸਾਹਿਬ, ਅਹਿਮਦ ਰਜ਼ਾ ਬੱਟੂ ਸਾਹਿਬ, ਸਾਡੇ ਡੀਜੀ ਸਾਹਿਬ ਔਰ ਤਮਾਮ ਉਹ ਵॉलंटियर्स ਜਿਹੜੇ ਬਿਹਾਈਂਡ ਦੇ ਸੀਨ ਨੇ, ਜਿਵੇਂ ਮੇਰੀ ਤੇ ਢਿੱਲੋਂ ਸਾਹਿਬ ਦੀ ਫੇਸਬੁੱਕ ਬੜੀ ਚੱਲਦੀ ਹੈ, ਪਰ ਅਸਲ ਹੀਰੋ ਤਾਂ ਉਹ ਹੈ ਜਿਹੜਾ ਸਾਰਾ ਦਿਨ ਸਾਡੀ ਫੇਸਬੁੱਕ ਦੀ ਵੀਡੀਓਜ਼ ਬਣਾਉਂਦਾ, ਐਵੇਂ ਹੀ ਹੈ ਨਾ, ਪਰ ਉਹਨੂੰ ਕੋਈ ਨਹੀਂ ਜਾਣਦਾ। ਉਹਨਾਂ ਵਾਸਤੇ ਵੀ ਕਲੈਪਿੰਗ ਕਰੋ ਕਿ ਉਹ ਬਿਹਾਈਂਡ ਦੇ ਸੀਨਸ ਜਿਹੜੇ ਕੰਮ ਕਰਦੇ ਨੇ, ਉਹਨਾਂ ਨਾਲ ਹੀ ਇਹ ਰੌਣਕਾਂ। ਸਤਿ ਸ੍ਰੀ ਅਕਾਲ। ਇਹ ਜੀ ਸਾਡੀ ਟੀਮ ਵੱਲੋਂ ਛੋਟਾ ਜਿਹਾ ਤੋਹਫਾ ਨਜ਼ਰਾਨਾ। ਸਾਰੇ ਸਾਥੀ ਸਟੇਜ ਤੋਂ ਪਿੱਛੇ ਹੋ ਜਾਣ, ਆਪਣੀ ਆਪਣੀ ਜਗ੍ਹਾ ਤੇ ਆ ਜਾਓ, ਇੱਥੇ ਰਸ਼ ਨਾ ਪਾਓ। जी साथियों, रास्ता ज़रा साफ करो ताकि बहुत शुक्रिया ਦਿੱਤਾ ਪੁਲਿਸ ਨੇ ਕਿ ਪੂਰੇ ਰੋਡ ਤੇ ਗੱਡੀਆਂ ਹਨ, ਉਹ ਕਹਿ ਰਹੇ ਨੇ ਕਿ ਗੱਡੀਆਂ ਤੁਸੀਂ ਆਪਣੀਆਂ ਉਹ ਲੈ ਕੇ ਜਾਓ। ਸੋ ਜਿਨ੍ਹਾਂ ਦੇ ਵੀ ਗੱਡੀਆਂ ਹਨ, ਉਹ ਕਾਰਾਂ ਵਾਲੇ ਭਾਈ ਦੂਸਰੇ, ਉਹ ਪਲੀਜ਼ ਉੱਥੋਂ ਆਪਣੀਆਂ ਕਾਰਾਂ ਹਟ ਨਹੀਂ ਦਿੱਤਾ ਜਾ ਰਹੀ ਆ। ਸੋ ਮਿਹਰਬਾਨੀ ਹੈ ਕਿ ਉਹ ਰਸਤਾ ਖਾਲੀ ਕਰਾ ਦੇਣ, ਨਹੀਂ ਤਾਂ ਫਿਰ ਉਹਨਾਂ ਨੇ ਇੱਕ ਆਪਣਾ ਦੂਸਰਾ ਹੱਲ ਵੀ ਕੱਢਿਆ ਹੋਇਆ, ਕੋਈ ਗੱਡੀਆਂ ਉਹਨਾਂ ਨੇ ਚੁੱਕ ਲੈਣੀਆਂ ਸਾਡੇ ਵਾਸਤੇ ਵੀ ਤੇ ਆਪਣੇ ਵਾਸਤੇ ਵੀ, ਕਿ ਉੱਥੋਂ ਗੱਡੀਆਂ ਹਟਵਾ ਲਵੋ। जी साथियों, अपनी अपनी जगह ते तुसी तशरीफ रखो। असी एक कल्चरल
ਇਵੈਂਟ ਕਰਵਾਉਣ ਜਾ ਰਹੇ ਹਾਂ। ਪਲੀਜ਼ ਆਪਣੀ ਜਗ੍ਹਾ ਤੇ ਤੁਸੀਂ ਬੈਠ ਜਾਓ। ਇੱਕ ਪਰਫਾਰਮੈਂਸ ਹੋਣ ਜਾ ਰਹੀ ਹੈ। ਤੁਹਾਡਾ ਆਪਣੀਆਂ ਜਗ੍ਹਾ ਤੇ ਬਹਿਣਾ ਬੜਾ ਜ਼ਰੂਰੀ ਹੈ। ਸਾਥੀਓ, ਆਪਣੀਆਂ ਜਗ੍ਹਾ ਤੇ ਬੈਠ ਜਾਓ। ਵਾਰਿਸ ਸ਼ਾਹ ਨੇ ਨਾ ਇੱਕ ਜਗ੍ਹਾ ਆਖਿਆ, ਦੇਖੋ ਕਿ ਕਲਚਰਲ ਐਕਟੀਵਿਟੀਜ਼ ਬਹੁਤ ਜ਼ਰੂਰੀ ਹੁੰਦੀਆਂ ਨੇ ਕਿਸੇ ਵੀ ਜਿਉਂਦੇ ਜਾਗਦੇ ਮੁਆਸ਼ਰੇ ਦੇ ਲਈ। ਆ ਵੜੇ ਹਾਂ ਉਜੜੇ ਪਿੰਡ ਅੰਦਰ, ਆ ਵੜੇ ਹਾਂ ਉਜੜੇ ਪਿੰਡ ਅੰਦਰ, ਕਾਈ ਕੁੜੀ ਨਾ ਤਰਿੰਜਨੀ ਗਾਉਂਦੀ ਹੈ, ਨਹੀਂ ਕਿਕਲੀ ਪਾਉਂਦੀ ਨਹੀਂ ਸੰਮੀ, ਪੰਬੀ ਪਾਏ ਨਾ ਧਰਤ ਕੰਬਾਉਂਦੀ ਹੈ, ਨਹੀਂ ਚੂਹੜੀ ਦਾ ਗੀਤ ਗਾਉਂਦੀਆਂ ਤੇ ਗਿੱਧਾ ਰਾਹ ਵਿੱਚ ਕੋਈ ਨਾ ਪਾਉਂਦੀ ਹੈ। ਵਾਰਿਸ ਸ਼ਾਹ ਛੱਡ ਚਲੀਏ ਐ ਨਗਰੀ, ਐਸੀ ਤਬਾਹ ਫਕੀਰ ਨਾ ਆਉਂਦੀ ਹੈ। ਵਾਰਿਸ ਸ਼ਾਹ ਨੇ ਆਖਿਆ ਸੀ ਕਿ ਜਿੱਥੇ ਕਿਕਲੀਆਂ ਤੇ ਗਿੱਧੇ ਨਾ ਹੋਣ ਉਹ ਥਾਂ ਰਹਿਣ ਜੋਗੀ ਕੋਈ ਨਹੀਂ। ਸੋ ਸਾਥੀਓ, ਤੁਹਾਡੇ ਸਾਹਮਣੇ ਕਲਚਰਲ ਪਰਫਾਰਮੈਂਸ ਕਰਨ ਲਈ ਸਾਡੇ ਸਾਥੀ ਆ ਚੁੱਕੇ ਨੇ। ਤੁਸੀਂ ਸਵਾਦ ਮਾਣੋ।
ਜੀ ਤੁਸੀਂ ਗਿੱਧੇ ਦਾ ਸਵਾਦ ਮਾਨਣ ਤੋਂ ਬਾਅਦ ਹੁਣ ਸਾਡੇ ਨਾਲ ਸਾਡੇ ਸਾਥੀ ਆ ਰਹੇ ਨੇ ਰਮਜ਼ਾਨ ਜਾਨੀ। ਸੂਫੀ ਕਲਾਮ ਬਹੁਤ ਸੋਹਣਾ ਗਾਉਂਦੇ ਨੇ ਤੇ ਤੁਸੀਂ ਦੇਖਣਾ ਹੁਣ ਇੱਕ ਸਮਾਂ ਬਣ ਜਾਏਗਾ ਤੇ ਤੁਸੀਂ ਇਹਦੇ ਨਾਲ ਆਪਣੇ ਆਪ ਨੂੰ ਜੁੜਿਆ ਹੋਇਆ ਮਹਿਸੂਸ ਕਰੋਗੇ। ਜੀ ਰਮਜ਼ਾਨ ਜਾਨੀ ਜੀ ਜੀ। ਹੁਣ ਹੋਇਆ। ਸਾਰੇ ਦੋਸਤ ਆਪਣੀਆਂ ਜਗ੍ਹਾ ਤੇ ਬੈਠ ਜਾਣ, ਰਸਤਾ ਛੱਡ ਦਿਓ। ਸਾਥੀਓ ਆਪਣੀ ਸੀਟਾਂ ਤੇ ਬੈਠ ਜਾਓ। ਪਿੱਛੇ ਜਿਹੜੇ ਦੋਸਤ ਖਲੋਤੇ ਹੋਏ ਨੇ ਉਹਨਾਂ ਨੂੰ ਗੁਜ਼ਾਰਿਸ਼ ਹੈ ਕਿ ਆਪਣੀਆਂ ਸੀਟਾਂ ਤੇ ਬੈਠ ਜਾਓ। ਠੀਕ ਹੈ।
हेलो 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 माइक चेक हेलो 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 इसकी लो एंड थोड़ी सी कम करें, बेस कम हेलो हेलो माइक चेक हेलो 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 माइक चेक हेलो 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 सबसे पहले सारे सामियों को अस्सलाम वालेकुम आदाब सत श्री अकाल। मैं थोड़े सारे का बड़ा मशहूर हाँ तुसी अपना खुसूसी टाइम कढ़ के इस खूबसूरत बज़म दे विच तशरीफ लाए हो और जिन्ने भी मां बोली के सेवक ने मैं उन्होंने और तो कुछ नहीं कहांगा बस यही कहांगा कि तुसी बहुत बड़ी इबादत कर रहे हो और दुआ है कि रब सानू साडी मां बोली दी खिदमत करना नसीब फरमावे और साडे जिन्ने भी मेहमान बाहरों आए ने उन्होंने असीं वेलकम करने और शुक्रिया अदा करने सारियां दा और जिन्ने दो साडे एरिए चों साढ़े पाकिस्तान तो तशरीफ लाए ने उन्होंने भी वेलकम करने थोड़ा ज़्यादा टाइम नहीं लवांगे बस कुछ दो तीन चीज़ा पेश करेंगे और उम्मीद करेंगे कि तुहानू परफॉर्मेंस अच्छी लगे और ये असी ये हाज़री दिल नहीं हाजिर हुए हैं और दुआ है कि रब साड़ी हाज़री कबूल फरमावे। एक कलाम पेश करांगा अमृता प्रीतम जी की शायरी है मेरी अपनी कंपोजिशन है और थोड़ी सब की इजाजत के नाल अगर कोई मिस्टेक हो जाए तो पहले माजरत चाहते हैं बहुत शुक्रिया।
हेलो बुक्कल मार के बह जांदा रे मेरे दिल दा चोर नी माए फिर हुंदे सो जावे सो जावे फिर हुंदे आंसू जांदे सानी हुन ते दुख ने होर नी माए बिरंगाए ए मौसम होया नचदा क्यों नहीं ओ
अजे आखा वारसां नूं कित कबरा विच हो अज किता बेशुदा अगला वन का फेर अजे आखा वारसां नूं कित कबरा विच हो अज किता बेशुदा अगला वन का फेर कोई सी पंजाब दी तू लिख मारे वे अज लखा दिया रंदिया तलवार शाले थे ये दर्द मता दिया दर्दिया ले लाशा बिछिया लो दी गली चना किसी ने पंजाब पानिया बिच हो दिखीरा रला ओना पानी धरत में दिता पानी ला सहर के जमीन पे फुट जाए गिट गिट चढ़ने वालिया तो फुट फुट चढ़े आते अजे आखा बारिशां नूं कित जगना विच हो अज किता बेशुदा अगला वरता ओ हुल्ली शिवा फिर वन मन की जा हर एक बात की मंजूरी नाग बड़ा ओ हुल्ली शिवा फिर वन मन की जा हर एक बात की मंजूरी नाग बड़ा पहला डंग मदारिया मन कर दे नवाज दूसरे डंग की टक्करी जबी खलील लाए हकी के लोग बस फिर डंग डंग पदों कोई डंग जाग टूटे गीत फिर पलके टूटी कंध रेणु टूटिया सहेलिया चरखड़े को कर बन सने सोच दे बेलिया लुटन दित्रिया रो सने डालिया की ना बिकी को अगे आखा बादशाह अज किता बेशुदा अगला वरता को जित वक्त सुकूक प्यार दी अजे दी सब अज रो दी जात जित वक्त सुकूक प्यार दी बंजल गई गवार नाजे दी सब रो दी जात धरती के लो वसया कपना दुनिया छू दिया शहजादिया विश्ववाला रो आज सब के तो बल करे हुस्नी सगले छोड़ कि तू लिया ये लब के आज शायद हो अगला आज शाले जितना बेशुदा अगला वन का कोई सी पंजाब की तू मारे अज लखा दिया रंदी तलवार शाले करे दर्द मता दिया दर्दिया तक बना पंजाब अज लाशा बिछिया दो दी बनी चना हमारे शाले चैनल से आपके किस प्राइवेट
Sadani saga mare kare sadani sa sadani saga mare da ni da ba ga ma da ni sa re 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 ga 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 ma a बहुत शुक्रिया, बहुत शुक्रिया। एक कलाम पेश करेंगा, मेरी अपनी कंपोजिशन है, बाबा गुलाम से नदीम की शायरी है। पेचां दी विच ऐसी पिछी मैनू हेच समझ लिया हेचां दोने मेरे दोनैन तेरे ए मिलके ते दो चार हो गए अपनी अपनी किस्मत है कि जित गए की हार गए रे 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 ना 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 उत्साह हुसैन ना वेख लैस बदली बैठे बेस बेगम देखो बड़े साडे लम्बे हो गए खीस पाताने पान सोच दी सबुन ते रहंदे खीस हुण सिद्धी बाड़ी बुढ़ड़ा साडी सूली टंगी जान तनु वास्ता शाह अनैत न तोड़ी साडा मान असा पैरी पाल घुंगरू साडी पाव जिंद दमान साडी जान लबाद पुड़ी हुण छेती मुख विखाल साडे सिर ते सूरज हाड़दा साडे अंदर सीत सियाल बण छा हुण चित्र रुख दी साडे अंदर बाबड़ बाल असा मच मचाया इश्क दा साडा लूसी आई की कुलू असा खुद नू भुल्ले सावला सहर दम जपिया तू सानू चिंता च छड़ाव साडे तिड़कन लगे हाडे फड़ ले खबर से दुख दी साडे सीने दित्ती कदर खल मोती रोल दे सदर दल्लां ते बाज कोई लपे हीर सियालड़ी जड़ी रंग अपना ताज साडे हथ पियाला जहर दा सवीली दी सुकरार अस खंड बड़ा दे खार नू साडी रख वखरी बात उठ जा फरीदा सुत्तिया हुण कर कोई तदबीर जिंदगी जिद करे बस के अद हो गई लीरो लीर सानू चढ़िया तैया हिजर दा साडा कर ले कोई तोड़ सानू बिरहन जोका लगियां साडा लिप्ता लहू न छोड़
ਪਾਈ ਸੌ ਵੈਣ ਸਾਡੀਆਂ ਕਿਸਮਤ ਨੂੰ ਚਿੰਬੜੀ ਇੱਕ ਭੁੱਖਾ ਮਾਰੀ ਡੈਣ ਸਾਨੂੰ ਲੜਦੇ ਠੂਏ ਯਾਦ ਦੇ ਸਾਡਾ ਜੁੱਸਾ ਨੀਲੋ ਨੀਲ ਸਾਨੂੰ ਕੂੜੇ ਕੂੜਾ ਆਖਦੇ ਕਿ ਦਈਏ ਅਸਾਂ ਦਲੀਲ ਚੱਲ ਛੱਡ ਨਦੀਮ ਕਾਦ ਹੁਣ ਕਰਦੇ ਪੁਰ ਕਲਾ ਤੂੰ ਸੇਵਕ ਬੋਲ ਮਾਰਾ ਤੇਰਾ ਜਗ ਤੇ ਰਹਿਣਾ ਨਾਮ ਅਸਾਂ ਤੂੰ ਦੁਖੜੇ ਜਾਗਦੇ ਸਾਡੇ ਲੇਖੀ ਲਿਖਿਆ ਸੋ ਸਾਡੀ ਬਾਤ ਲੰਮੇਰੀ ਦੁੱਖ ਦੀ ਸਾਡੇ ਉਮਰੂ ਲੰਮੇ ਰੋ ਸਾਡੇ ਵੇੜੇ ਫੂੜੀ ਦੁੱਖ ਦੀ ਸਾਡਾ ਰੋਲੋ ਚੋਰਾ ਨੂਰ ਇਹ ਔਕੜ ਸਾਡੀ ਟਾਲ ਦੇ ਤੇਰਾ ਜੀਵੀ ਸ਼ਹਿਰ ਕਸੂਰ ਆਵੇ ਸੁਗੰਧ ਆਵਾਰਸ ਫਿਰ ਜੰਡਿਆ ਦੇ ਦੀ ਹੈ ਅੱਜ ਪੁੱਤਰ ਬੋਲ ਮਾਦ ਪੈਮਾਨਲ ਰੱਖਣ ਵੈਰ ਅੱਜ ਹੀਰ ਤੇਰੀ ਪਈ ਸੈਕਦੀ ਅੱਜ ਕਹਿ ਤੋ ਛੜਿਆ ਰੰਗ ਅੱਜ ਤਖਤ ਹਜ਼ਾਰੇ ਡੈਗ ਅੱਜ ਉਜੜਿਆ ਤੇਰਾ ਜੰਗ ਅੱਜ ਬੇਲੇ ਹੋ ਕੇ ਸੁਲਝੜੇ ਅੱਜ ਸੁੱਕ ਜਾ ਵੇਖ ਚਨਾ ਅੱਜ ਫਿਰਨ ਅਜ਼ੁਰ ਦਾ ਰਾਂਝੜੇ ਅੱਜ ਖੀੜੇ ਕਰਦੇ ਚਾ ਅੱਜ ਟੁੱਟੀ ਬਜਲੀ ਪ੍ਰੀਤ ਅੱਜ ਮੁੱਕੇ ਸੁਖ ਦੇਗੀ ਬਣ ਜੋਗੀ ਦਰ ਦਰ ਢੋਲਿਆ ਸਨ ਕੋਈ ਨਾ ਮਿਲਣਾ ਮੀਤ उत्साह हुसैना वेख ले सिवतली बैठे बेस साड़ी जिंदली मानी धूप सिरुल गए विच परदे शाह हुसैना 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 एक नज़म पेश कर रहे हैं जी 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 जी
ਸਾਡੀ ਪੰਜਾਬੀ ਕਾਨਫਰੰਸ ਦੀ ਹਵਾਲੇ ਦੇ ਨਾਲ ਇਹ ਥੀਮ Song ਹੈ ਤੁਹਾਡੀ ਖਿਦਮਤ 'ਚ ਪੇਸ਼ ਕਰ ਰਹੇ ਹਾਂ। ਇੱਕ ਪੋਜ਼ਿਟਿਵ ਮੈਸੇਜ ਹੈ ਕਿ ਜਿਹੜਾ ਸ਼ਾਇਰੀ ਦੇ ਥਰੂ ਕੰਪੋਜ਼ ਕੀਤਾ ਇਹਨੂੰ, ਉਮੀਦ ਹੈ ਕਿ ਤੁਹਾਨੂੰ ਪਸੰਦ ਆਏ। ਆਸਮ ਮੁਮਤਾਜ਼ ਸਾਹਿਬ ਦੀ ਸ਼ਾਇਰੀ ਹੈ। ਛੱਡ ਪਿਸਤਲ ਰਾਈਫਲ ਗੋਲੀ ਤੇ ਕਲਮ ਕਿਤਾਬਾਂ ਖੋਲ ਦੁਸ਼ਮਣਦਾਰੀ ਦੇ ਵਿੱਚ ਸਜਣਾ ਐਵੇਂ ਨਾ ਜਿੰਦ ਰੋਲ ਵਨ ਸੰਵੰਨੇ ਅਸਲੇ ਵੇਖੋ ਕਿੰਨੇ ਘਰ ਉਜਾੜੇ ਐਟਮ ਬੰਬ ਚਲਾਇਆ ਜਿਸਨੇ ਕਿੰਨੇ ਬੰਦੇ ਮਾਰੇ ਅਮਨ ਦੀ ਬੋਲੀ ਬੋਲਣ ਵਾਲੇ ਕਦੀ ਨਹੀਂ ਰਹਿੰਦੇ ਮਾੜੇ ਇਸ ਲਈ ਤੇ ਕਹਿਣਾ ਵਾ ਤੂੰ ਅਮਨ ਦਾ ਬੂਹਾ ਖੋਲ ਐਵੇਂ ਨਹੀਂ ਤੇ ਸਾਰੇ ਪੰਛੀ ਬੰਦਿਆਂ ਕੋਲੋਂ ਡਰਦੇ ਬੰਦੇ ਰੀਤਾਂ ਬੰਦਿਆਂ ਹੱਥੋਂ ਅਸਲੇ ਨਾਲ ਨੇ ਮਰਦੇ ਜੰਗਾਂ ਨਾਲ ਨੀ ਮਸਲੇ ਮੁੱਕਦੇ ਲੱਖਾਂ ਬੰਬ ਚਲਾਏ ਕੀ ਸਜਣੋ ਰਲ ਮਿਲ ਕੇ ਜੀ ਇਵੇਂ ਗੱਲ ਮੁਕਾਈਏ ਨਫ਼ਰਤ ਵਾਲੀਆਂ ਗੱਲਾਂ ਛੱਡ ਦੇ ਤੂੰ ਮਿੱਠੜੇ ਮਿੱਠੜੇ ਬੋਲ ਛੱਡ ਪਿਸਤਲ ਰਾਈਫਲ ਗੋਲੀ ਤੇ ਕਲਮ ਕਿਤਾਬਾਂ ਖੋਲ ਦੁਸ਼ਮਣਦਾਰੀ ਦੇ ਵਿੱਚ ਸਜਣਾ ਐਵੇਂ ਨਾ ਜਿੱਦ ਰੋਲ ਛੱਡ ਪਿਸਤਲ ਰਾਈਫਲ ਗੋਲੀ ਤੇ ਕਲਮ ਕਿਤਾਬਾਂ ਖੋਲ ਦੁਸ਼ਮਣਦਾਰੀ ਦੇ ਵਿੱਚ ਸਜਣਾ ਐਵੇਂ ਨਾ ਜਿੱਦ ਰੋਲ ਵਨ ਸਮੰਨੇ ਅਸਲੇ ਵੇਖੋ ਕਿੰਨੇ ਘਰ ਉਜਾੜੇ ਐਟਮ ਬੰਬ ਚਲਾਇਆ ਜਿਸਨੇ ਕਿੰਨੇ ਬੰਦੇ ਮਾਰੇ ਅਮਨ ਦੀ ਬੋਲੀ ਬੋਲਣ ਵਾਲੇ ਕਦੀ ਨਹੀਂ ਰਹਿੰਦੇ ਮਾੜੇ ਇਸੇ ਲਈ ਤੇ ਕਹਿਣਾ ਵਾ ਤੂੰ ਅਮਨ ਦਾ ਬੂਹਾ ਖੋਲ ਛੱਡ ਪਿਸਤਲ ਰਾਈਫਲ ਗੋਲੀ ਤੇ ਕਲਮ ਕਿਤਾਬਾਂ ਖੋਲ ਦੁਸ਼ਮਣਦਾਰੀ ਦੇ ਵਿੱਚ ਸਜਣਾ ਐਵੇਂ ਨਾ ਜਿੱਦ ਰੋਲ ਐਵੇਂ ਤੇ ਨਹੀਂ ਸਾਰੇ ਪੰਛੀ ਬੰਦਿਆਂ ਕੋਲੋਂ ਡਰਦੇ ਜਿਸ ਦਾ ਪੁੱਤਰ ਮਰ ਜਾਂਦਾ ਏ ਉਹਨੂੰ ਪੁੱਛ ਕੇ ਵੇਖੋ ਬੱਚਿਆਂ ਹੱਥ ਕਿਤਾਬਾਂ ਹੋਵਣ ਪੜ ਪੜ ਅੱਗੇ ਵਧਣ ਚੰਗੀ ਸੋਚ ਤੇ ਪਰ ਖੋਲਣ ਤੇ ਇਹਨਾਂ ਉੱਤੇ ਉੱਡਣ ਆਸਮ ਦੀ ਇਹ ਗੱਲ ਹੈ ਸੋਹਣੀ ਜਿਸ ਦਾ ਨਾ ਕੋਈ ਮੋਲ ਛੱਡ ਪਿਸਤਲ ਰਾਈਫਲ ਗੋਲੀ ਤੇ ਕਲਮ ਕਿਤਾਬਾਂ ਖੋਲ ਦੁਸ਼ਮਣਦਾਰੀ ਦੇ ਵਿੱਚ ਸਜਣਾ ਐਵੇਂ ਨਾ ਜਿੱਦ ਰੋਲ ਛੱਡ ਪਿਸਤਲ ਰਾਈਫਲ ਗੋਲੀ ਤੇ ਕਲਮ ਕਿਤਾਬਾਂ ਖੋਲ ਦੁਸ਼ਮਣਦਾਰੀ ਦੇ ਵਿੱਚ ਸਜਣਾ ਐਵੇਂ ਨਾ ਜਿੱਦ ਰੋਲ ਛੱਡ ਪਿਸਤਲ ਰਾਈਫਲ ਗੋਲੀ ਤੇ ਕਲਮ ਕਿਤਾਬਾਂ ਖੋਲ ਦੁਸ਼ਮਣਦਾਰੀ ਦੇ ਵਿੱਚ ਸਜਣਾ ਐਵੇਂ ਨਾ ਜਿੱਦ ਰੋਲ
रे मारे सा रे नी सा गा मा रे रा नी रे रा रे नी रा रा रे रा गा मा मा गा मा गा गा मा गा गा मा गा रा नी रा गा मा मा रा नी रे सा रे नी रा मारे मारे सा रे नी सा तीन ऑक्टिव दी तान पेश कर रहे हैं काबिल गौर चीज़ है मुश्किल बात है ते उम्मीद है कि तुहानू पसंद आएगी जे ना रे रे ma re da re re da re re da la re da ga ma da re re da re re da re da re re da ni da ma re da ma ga ma re da re re da re da re da sa ni da ni da ni da ba da ba ba da re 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 ga re ga da re re da re da da re da da re da da re da ga ma ba ma ma ga ma ba ma ma ga ma ba ma da ba ni da ba da ba ma ga ma ba ma ma ga ma ba ma da da ga ma ma da da ri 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 ri
ਅੱਜ ਸਵੇਰੇ ਅਸੀਂ ਸੁਣਦੇ ਰਹੇ ਹਾਂ ਜੀ ਦਿਲਜੀਤ ਹੋ ਰਹੀ ਸੀ, ਤੇ ਜੇ ਉਧਰ ਦਿਲਜੀਤ ਹੈ ਤੇ ਸਾਡੇ ਕੋਲ ਇੱਧਰ ਰਮਜ਼ਾਨ ਜਾਨੀ ਹੈ। ਤਾਲੀਆਂ। ਸਾਥੀਓ, ਤੁਹਾਨੂੰ ਇਹ ਪਤਾ ਹੋਵੇਗਾ ਕਿ ਕਾਨਫਰੰਸ ਦਾ ਪਹਿਲਾ ਦਿਨ ਅੱਜ ਅਸੀਂ ਰਾਏ ਅਹਿਮਦ ਖਾਨ ਖਰਲ ਹੋਰਾਂ ਦੇ ਨਾਵੇਂ ਲਾਇਆ ਹੈ। ਇਹ ਕਾਨਫਰੰਸ ਆਰਗੇਨਾਈਜ਼ਰਸ ਦੇ ਲਈ ਔਰ ਜਿਨੇ ਵੀ ਇਹਦੇ 'ਚ ਆਪਣਾ ਹਿੱਸਾ ਪਾਇਆ ਉਹਨਾਂ ਲਈ ਫਖਰ ਦੀ ਗੱਲ ਹੈ ਕਿ ਇਹ ਦਿਹਾੜ ਅਸੀਂ ਆਪਣੇ ਪੰਜਾਬੀ ਸਪੂਤ ਦੇ ਨਾਵੇਂ ਲਾ ਕੇ ਅੱਜ ਉਹਨਾਂ ਨੂੰ ਯਾਦ ਕਰਨ ਦਾ ਇੱਕ ਨਿੱਕਾ ਜਿਹਾ ਯਤਨ ਕੀਤਾ ਹੈ, ਜਿਨ੍ਹਾਂ ਨੇ ਆਪਣੀ ਜਾਨ ਵਾਰ ਕੇ ਇਸ ਧਰਤੀ ਦੀ ਲਾਜ ਰੱਖੀ ਸੀ, ਲੁਕਾਈ ਦੀ ਗੱਲ ਕੀਤੀ ਸੀ ਤੇ ਉਹਦੇ ਲਈ ਆਪਣਾ ਸਭ ਕੁਝ ਵਾਰ ਛੱਡਿਆ ਸੀ। ਢੋਲੇ ਦਾ ਇੱਕ ਕੜਾ ਹੈ, ਸਟੇਜ ਤੋਂ ਥੱਲੇ ਚਲੇ ਜਾਓ ਸਾਥੀਓ। ਇੱਥੇ ਸਾਡੇ ਬਾਉਂਸਰਸ ਬੈਠੇ ਹੋਣੇ ਨੇ, ਮੈਨੂੰ ਬਾਉਂਸਰਸ ਨਜ਼ਰ ਨਹੀਂ ਆ ਰਹੇ, ਉਹ ਕਿਆ ਸਿਰਫ ਬੈਠਣ ਹੀ ਆਏ ਨੇ? ਬੈਠ ਤੇ ਅਸੀਂ ਵੀ ਬਹੁਤ ਚੰਗੇ ਤਰੀਕੇ ਨਾਲ ਸਕਦੇ ਹਾਂ, ਤੇ ਸਰ ਕਿਉਂ ਨਹੀਂ ਸਟੇਜ ਕਿਉਂ ਨਹੀਂ ਤੁਹਾਡੇ ਤੋਂ ਕੰਟਰੋਲ ਹੋ ਰਹੀ ਆ? 3 ਲੋਕਾਂ ਨੂੰ ਬੁਲਾਓ ਇੱਥੇ, ਸਟੇਜ ਕੰਟਰੋਲ ਕਰੋ। ਕਿਤਨਾ ਰਸ਼ ਪਿਆ ਹੋਇਆ। ਪੰਜਾਬ ਦੀ ਰੀਤ ਰਹੀ ਹੈ ਕਿ ਸੂਰਮਿਆਂ ਦੇ ਜਸ ਗਾਏ ਗਏ ਨੇ ਇੱਥੇ ਹੀ ਢੋਲੇ ਜਿਹੜੇ ਨੇ ਰਾਏ ਅਹਿਮਦ ਖਾਨ ਖਰਲ ਹੋਰਾਂ ਦੇ ਸਦੀਆਂ ਤੱਕ ਗਾਏ ਜਾਂਦੇ ਰਹੇ ਨੇ ਔਰ ਗਾਏ ਜਾਂਦੇ ਰਵਣਗੇ। ਢੋਲੇ ਦਾ ਇੱਕ ਕੜਾ ਦੇਖੋ ਕਿ ਮੈਂ ਉਹਨੂੰ ਅਣਖੀ ਨਹੀਂ ਸਮਝਦਾ, ਜਿਹੜਾ ਰਾਹ ਮੁਹੰਮਦ ਖਾਨ ਦਾ ਦੁੱਖ ਵਸਾਰੇ। ਅਸੀਂ ਉਹਨਾਂ ਦਾ ਦੁੱਖ ਨਹੀਂ ਵਸਾਰਿਆ। ਅੱਜ ਦਾ ਦਿਹਾੜ ਉਸੇ ਦੀ ਇੱਕ ਯਾਦਦਾਸ਼ਤ ਦੇ ਤੌਰ ਤੇ ਅਸੀਂ ਇੱਥੇ ਪੇਸ਼ ਕਰ ਰਹੇ ਹਾਂ। ਰਾਏ ਅਹਿਮਦ ਖਾਨ ਖਰਲ ਹੋਰਾਂ ਬਾਰੇ ਸਾਨੂੰ ਇੱਥੇ ਆਪਣੇ ਕੀ ਨੋਟ ਦੇ ਵਿੱਚ ਕੁਝ ਦੱਸਣ ਆਉਣਗੇ, ਸਾਡੇ ਅੱਗੇ ਉਹਨਾਂ ਦੀ ਗੱਲ ਧਰਨਗੇ ਡਾਕਟਰ ਜ਼ਹੀਰ ਹਸਨ ਵੱਟੂ ਹੋਰੀ। ਮੈਂ ਉਹਨਾਂ ਨੂੰ ਦਾਵਤ ਦੇਣੀ ਆ ਕਿ ਉਹ ਇੱਥੇ ਤਸ਼ਰੀਫ ਲਿਆਉਣ। ਡਾਕਟਰ ਜ਼ਹੀਰ ਹਸਨ ਵੱਟੂ। अच्छा भी चुप करके ज़रा सुनना, क्योंकि जे राठ कदे भी मरदे नहीं, तो जे अज भी गल सुनन लई कोई नहीं बवेगा तो राठ मौजूद ने इत्थे। सो राय अहमद खान खरल पंजाब दी पग है। राय अहमद खान खरल जे पंजाब दी रत विच अनखी होवन दा कोई जर्रा सानू अज भी विखावना पवे तो साडे कोल राठां दी एक लंबी लाइन है, उन्हां धरती जाया हीरोज़ दी लंबी लाइन है, जिन्हां चों अज दा दिहाड़ा साडा राय अहमद खान खरल शहीद दे नां है। खलकत नूं तलियों लगी चोटियों निकली है मार भड़कारे, मैं उन्होंने अनखी नहीं समझदा जिहड़ा राह अहमद दा दुख वसारे। राठ हुंदा की है? अज जिहा तो नहीं कि जिन्हों मैं राठ आखां या जिन्हों तुसी च आखो राठ है। राठ हो हुंदा जिन्हों समाज राठ आखे, जिहड़ा लुकाई लई खलोता होवे ते जिन्हों खलकत जिउंदियां ही राठ आखे ते टुर जाण तो बाद नस्लां भी चेते रखन। राय अहमद खान खरल कोई एक
ਟੱਬਰ ਦਾ ਸਰਦਾਰ, ਇੱਕ ਰਾਵੀ ਦੀ ਨੈਂ ਦਾ ਸਰਦਾਰ ਨਹੀਂ ਸੀ। ਇਹ ਉਹ ਇੱਕ ਪੰਜਾਬੀ ਜੀ ਸੀ ਜਿਨਨੇ 52 ਮੁਲਕਾਂ ਦੇ ਮਾਲਕ ਨੂੰ ਮੱਥਾ ਲਾਇਆ। ਔਰ ਇਹ ਮੱਥਾ ਕੋਈ ਬਾਦਸ਼ਾਹ ਪਿੱਛੇ ਨਹੀਂ ਆ ਕਿ ਉਹਦੇ ਕੋਲੋਂ ਤਖਤ ਖੁੱਸਿਆ, ਔਰ ਇਹ ਮੱਥਾ ਕਿਸੇ ਲਾਲਚ ਪਿੱਛੋਂ ਵੀ ਨਹੀਂ ਆ ਕਿ ਉਹ ਪੂਰਾ ਨਾ ਹੋਇਆ। ਇਹ ਮੱਥਾ 1849 ਤੋਂ ਲੈ ਕੇ 1857 ਦੇ ਦਰਮਿਆਨ ਬੋਰਡ ਆਫ ਐਡਮਿਨਿਸਟ੍ਰੇਸ਼ਨ ਦੇ ਕੀਤੇ ਕੰਮਾਂ ਦੇ ਵਿਰੋਧ ਮੱਥਾ। ਅੰਗਰੇਜ਼ ਜਿੱਥੇ ਵੀ ਗਏ ਉਸ ਧਰਤੀ ਦੀਆਂ ਰੀਤਾਂ ਨੂੰ ਬਦਲ ਕੇ ਰੱਖਿਆ। ਉੱਥੋਂ ਦੀ ਲੁਕਾਈ ਉਹ ਅਫਰੀਕਾ ਹੋਵੇ, ਬਾਕੀ ਦੇ ਮੁਲਕ, ਪੰਜਾਬ ਹੋਵੇ, ਹਿੰਦੁਸਤਾਨ ਹੋਵੇ, ਉੱਥੇ ਵੱਖਰੇ ਵੱਖਰੇ ਤਜਰਬੇ ਕੀਤੇ। ਔਰ ਤਜਰਬੇ ਕਰਨ ਵਾਲੇ ਕੌਣ ਹਨ? ਫਰੰਚ ਔਰ ਐਂਗਲੋਵਾਜ਼ ਦੇ ਜਨੂਨੀ ਸਿਪਾਹੀ ਔਰ ਉਹ ਲੀਡਰ। ਟੈਕਸ ਬਦਲੇ ਗਏ, ਹਜ਼ਾਰਾਂ ਸਾਲਾਂ ਤੋਂ ਚੱਲਣ ਵਾਲੀ ਰੀਤ ਨੂੰ ਉਲਟਿਆ ਗਿਆ, ਨਵੇਂ ਕਾਨੂੰਨ ਬਣਾਏ ਗਏ। ਔਰ ਇੱਕ ਕਲੋਨਾਈਜ਼ਰ ਜਿਸ ਤਰ੍ਹਾਂ ਕਲੋਨਾਈਜ਼ਡ ਦਾ ਲਹੂ ਚੂਸਦਾ ਹੈ, ਉਸ ਤਰ੍ਹਾਂ ਦੇ ਸਾਰੇ ਰਚ ਵਰਤੇ ਗਏ। ਤੇ ਅੱਗੂ ਇੱਕ ਨਾਰਾ ਫਿਰ ਰਾਜਾ ਅਹਿਮਦ ਖਾਨ ਖਰਲ ਦੇ ਨਾਂ ਦਾ ਵੱਜਿਆ। ਪਰ ਬਾਅਦ 'ਚ ਲਿਖਣ ਵਾਲੀਆਂ ਕਈ ਲਿਖਤਾਂ ਦੇ ਵਿੱਚ ਜਦੋਂ ਇਸ ਨੂੰ ਬਗਾਵਤ ਆਖਿਆ ਤੇ ਸਭ ਤੋਂ ਪਹਿਲੇ ਅੰਗਰੇਜ਼ਾਂ ਆਪ ਹੀ ਆਖਿਆ, ਕਿਉਂਕਿ ਬ੍ਰਿਟਿਸ਼ ਗਵਰਨਮੈਂਟ ਆ ਗਈ ਆਈ ਔਰ 57 ਦੀਆਂ ਰਿਪੋਰਟਾਂ 58 ਦੇ ਵਿੱਚ ਆ ਕੇ ਡਾਕੂਮੈਂਟ ਛਪਣੇ ਸ਼ੁਰੂ ਹੋਏ ਤੇ ਪੰਜਾਬ ਦੇ ਮੱਥੇ ਕਾਲਕ ਲਾਈ ਗਈ ਕਿ ਪੰਜਾਬ ਅੰਗਰੇਜ਼ਾਂ ਦਾ ਵਫਾਦਾਰ ਆ। ਪਿੱਛੋਂ ਦਿੱਲੀ ਦੇ ਵਿੱਚ ਨੈਸ਼ਨਲਿਜ਼ਮ ਦਾ ਨਾਰਾ ਵੱਜਿਆ ਤੇ ਹਿੰਦੁਸਤਾਨ ਦੇ ਬਾਕੀ ਥਾਵਾਂ 'ਚ ਪਹਿਲੀ ਵਾਰੀ ਕੋਈ ਇੱਕ ਜਿਹੜਾ ਪੁਆਇੰਟ ਆਫ ਵਿਊ ਸੀ ਉਹ ਦੇਸੀ ਲੋਕਾਂ ਦਾ ਆਇਆ, ਪਰ ਉਹਦੇ ਸਾਹਮਣੇ ਜਿਹੜੇ ਅਸਲ ਸੋਰਸ ਸਨ ਉਹ ਅੰਗਰੇਜ਼ੀ ਰਿਪੋਰਟਾਂ ਹੀ ਆਈਆਂ, ਜਾਂ ਹਕੂਮਤ ਤੋਂ ਡਰਦਿਆਂ ਹੋਇਆਂ ਜਿਨ੍ਹਾਂ ਮੁਕਾਮੀਆਂ ਨੇ ਥੋੜ੍ਹਾ ਬਹੁਤ ਇਸ਼ਾਰਿਆਂ ਨਾਲ ਲਿਖਿਆ। ਉਹ ਪੰਜਾਬ ਦੀ ਵਾਰੀ ਬਹੁਤ ਬਾਅਦ 'ਚ ਆਈ ਆਪਣੀ ਗੱਲ ਕਰਨ ਦੀ, ਆਦੇ ਸੱਚ ਨੂੰ ਬਿਆਨਣ ਦੀ। ਤੇ ਸਾਡੇ ਕੋਲ ਤਾਰੀਖ ਨੂੰ ਨਾਪਣ ਦਾ ਇੱਕੋ ਹੀ ਰਾਹ ਬਚਿਆ ਕਿ ਜਿਨ੍ਹਾਂ ਦੇ ਸਿਰ ਬੀਤੀ ਹੈ ਉਹ ਕਿਵੇਂ ਸਮਝਦੇ ਨੇ। ਭਲਾ ਹੋਵੇ ਲੋਕ ਰੀਤ ਦਾ, ਲੋਕ ਅਦਬ ਦਾ, ਲੋਕ ਗਾਵਨ ਦਾ, ਲੋਕ ਕਹਾਣੀਆਂ ਦਾ, ਜਿੰਦੇ ਵਿੱਚੋਂ ਸਾਨੂੰ ਸਾਡੀ ਸੱਚ, ਸਾਡੀ ਤਾਰੀਖ ਲੱਭੀ ਤੇ ਅਸੀਂ ਫਰੋਲ ਤੇ ਉਹ ਲਿਆ ਤੇ ਇੱਕ ਸ਼ਕਲ ਬਣਾਈ ਕਿ ਰਾਜਾ ਅਹਿਮਦ ਖਾਨ ਖਰਲ ਕੌਣ ਸੀ। ਤੇ ਪਤਾ ਲੱਗਿਆ ਕਿ ਸਰਸਾ ਤੋਂ ਲੈ ਕੇ ਕਸ਼ਮੀਰ ਤਾਈਂ ਔਰ ਮੇਵਾਤ ਔਰ ਗੁੜਗਾਉਂ ਤੋਂ ਲੈ ਕੇ ਸਿੰਧ ਤਾਈਂ ਸਾਰਾ ਪੰਜਾਬ ਲੜਦਾ ਵਿਖਾਲੀ ਦਿੱਤਾ ਹੈ, ਜਿਹਨੂੰ ਜੰਗੇ ਆਜ਼ਾਦੀ ਦਾ ਨਾਂ ਦਿੱਤਾ ਗਿਆ। ਅਗਲੀ ਕਾਲ ਆਖਦੀ ਹੈ, ਇੱਕ ਡੋਲੇ ਦਾ ਕੜਾ ਵੇਖੋ ਕਿ ਕਾਲ ਆਖਦੀ ਹੈ ਮੈਂ ਉਹਨੂੰ ਰਾਠ ਨਹੀਂ ਆਖਦੀ ਜਿਹੜਾ ਕੀਤੀ ਹੋਈ, ਮੈਂ ਉਹਨੂੰ ਰਾਠ ਆਖਣੀ ਆ ਜਿਹੜੀ ਕੀਤੇ ਕੌਲ ਤੇ ਜਾਨ ਚ ਵਾਰੇ। ਇੱਕ ਲੋਕ ਕਹਾਣੀ 'ਚ ਹੈ ਕਿ ਰਾਠ ਉਹ ਹੁੰਦਾ ਜਿਹੜਾ 999 ਵਾਰੀ ਅਖਲਾਕ ਨਾਲ ਗੱਲ ਕਰੇ ਤੇ 1000ਵੀਂ ਵਾਰੀ ਤਲਵਾਰ ਚੁੱਕੇ। ਸੋ ਰਾਠੀ ਲਫ਼ਜ਼ ਨਾ ਤਾਂ ਫਿਊਡਲਿਜ਼ਮ ਨਾਲ ਜੁੜਿਆ ਹੋਇਆ ਹੈ, ਇਹ ਵੀ ਇੱਕ ਭੁਲੇਖਾ ਪਿਆ, ਨਹੀਂ ਤਾਂ ਸਾਡੇ ਨਿਜ਼ਾਮ ਲੋਹਾਰ, ਸਾਡਾ ਜਬਰੂ ਨਾਈ ਇਹ ਰਾਠ ਨਾ ਅਖਵਾਉਂਦੇ। ਰਾਠ ਪੱਗ ਨਾਲ ਜੁੜਿਆ ਹੋਇਆ ਤੇ ਪੱਗ ਉਹ ਜਿਹੜੀ ਸਮਾਜ ਸਿਰ ਤੇ ਰੱਖੇ, ਉਹ ਨਹੀਂ ਜਿਹੜੀ ਆਪੇ ਸਿਰ ਤੇ ਰੱਖੀ ਹੋਈ ਹੋਵੇ। ਉਹ ਕਲੋਨੀਗਿਰੀ 1757 ਚ ਸ਼ੁਰੂ ਹੁੰਦੀ ਹੈ। ਜੰਗੇ ਪਲਾਸੀ ਵੈਸੇ 43-44 ਚ ਜੰਗਾਂ ਸ਼ੁਰੂ ਹੋਈਆਂ ਔਰ 1849 ਆ ਕੇ ਪੰਜਾਬ ਤੱਕ ਅੱਪੜਦੀ ਹੈ। ਔਰ ਅੰਗਰੇਜ਼ਾਂ ਨੇ ਸਾਰੇ ਹਿੰਦੁਸਤਾਨ 'ਚ ਸਾਰੇ ਤਜਰਬੇ ਕਰ ਲਏ ਆਏ ਕਿ ਮੁਕਾਮੀ ਲੋਕਾਂ ਨੂੰ ਕਿਵੇਂ ਕਿਵੇਂ ਕਾਬੂ ਕੀਤਾ ਜਾਂਦਾ ਹੈ। ਔਰ ਉਹ ਸਾਰੇ ਤਜਰਬੇ ਅੰਗਰੇਜ਼ਾਂ ਦੇ ਤਾਂ ਥੋੜ੍ਹੇ ਜਿਹੇ ਸਿਪਾਹੀ ਸਨ,
बाकी ये सारा आ उतला गंगा जमुना वाला पासा सी जिन्हां आ ते पंजाब उत्ते कब्जा करवाया। फिर 57 च मूवमेंट और इस तो बाद अज का दिन मैं समझना कि इस कॉन्फ्रेंस का पहला दिन राय अहमद खान खरल के नाम लाया क्यों या इनका मकसद की है वो अहम है। मेरा ख्याल है मेरे तो पिछलियां पीढ़ियां ये सारा सच जान दियां और इस टैक्नोलॉजी के कई फायदे ते कई नुकसान होवन पारो, पंजाबी बोली की पढ़ाई ना होवन पारो, साडे अपने हीरो दे जस ना गावन पारो, नवी नस्ल नूं असी जिहड़ी गुट्टी फीडर दी देंदे पे हैं, इस फीडर राही वो रीत वो फलसफा वो सच वो तारीख वो सारा कुछ मुक्कन का डर है। इसलिए जे आवन वाली नस्ल नूं उस रीत नाल जोड़ना है, जे आवन वाली नस्ल नूं अपने बाबियां दे ना याद करावने ने, जे आवन वाली नस्ल नूं दसना है कि तुसी किहड़े खून दे जम्मे हो, तो फिर जरूरी है कि साडे कोल राय अहमद खान खरल जाए बंदियां दे ना जींदे रवन और अगली लड़ी नाल परोए जावन। मैं और मेरे वर्गे पिछे सारे जिहड़े जी लंघे ने वो एक पुल ने एक ब्रिज ने कि पिछली विजडम और पिछले सच में अगली नस्ल तक लियावन का। औकड़ा उन्होंने भी जलियां हुई, औकड़ा सानू भी हुसन, पर आने वाले डोलिया तुसी भी ना राह तुहाडे भी साडे तरह बनते ही जाने ना, क्योंकि तुहाडे पिछे राह अहमद वर्गे बंदियां दी सोच जींदी रवे, ये बूटा जींदा रवे, ये रूह और इस खून और इस दिमाग के अंदर वो वाइब्स रवन जड़ियां हीरोज दियां सन, जड़ियां राठ दियां सन, जड़ियां लुकाई नाल जुड़न दियां सन, जड़ियां का दिन ओ बड़े कड़े ने खैर उन्होंने दे, पर एक तेनू पक्का याद करे सन राह अहमद दियां मच्छू खाना नाले देख रावी दियां साइयां। बहुत शुक्रिया। अज दा दिन ओदे नाम, अज दा दिन ओदे नाम जेड़ा चेतर रंग हीर सलेटी संग नानक दा ओंकार फरीद दा मन मानक शाह हुसैनी चोला मां बोली वंगू सरल राह अहमद खान खरल। साडी खुशकिस्मती कह लो कि अज साडे विचकार राह अहमद खान खरल होरां दे, राह अहमद खान खरल शहीद होरां दे पड़पोतरे राय शहजाद खरल मौजूद ने। मैं उन्होंने दावत देनी हाँ कि उस स्टेज ते तशरीफ ले आउण। उन्हां दे नाल ही राह अहमद खान खरल होरां दा टब्बर खरल फाउंडेशन, राय सलाहुद्दीन अहमद खरल, राय गुलाम अहमद खरल, राय गुलजार शाकिर खरल, राय अब्दुल रज़ाक खरल, राय बारिश अली खरल, सारे जियां नू जी आयां नू तुसी साडा मान वधाओ, स्टेज ते आओ। जी राय साहब साढ़े नाल गलबात करनगे जी। बिस्मिल्लाहिर्रहमानिर्रहीम। मैं जनाब इस तीसरी पंजाबी कॉन्फ्रेंस के मुंतज़मीन जनाब नासिर ढिल्लो साहब, अहमद रज़ा भट्टू साहब और राय सलाहुद्दीन साहब का बड़ा मशकूर हाँ
ਕਿ ਉਹ ਮੇਰੇ ਕੋਲ ਫੈਸਲਾਬਾਦ ਤਸ਼ਰੀਫ ਲਾਇਆ ਹੈ ਔਰ ਉੱਥੇ ਰਾਏ ਸਾਹਿਬ ਦੇ ਰੋਜ਼ੇ ਤੇ ਹਾਜ਼ਰੀ ਵੀ ਦਿੱਤੀ ਤੇ ਨਾਲ ਮੈਨੂੰ ਦਾਵਤ ਦਿੱਤੀ ਜੀ। ਬੜੀ ਮਿਹਰਬਾਨੀ ਜਨਾਬ, ਔਰ ਬੜਾ ਦਿਲ ਖੁਸ਼ ਹੋਇਆ ਹੈ ਕਿ ਚਲੋ ਕੁਝ ਪੰਜਾਬੀ ਹੀਰੋਜ਼ ਨੂੰ ਯਾਦ ਤੇ ਕਰ ਰਹੇ ਨੇ। ਬੜੀ ਮਿਹਰਬਾਨੀ ਜੀ, ਬੜੀ ਮਿਹਰਬਾਨੀ, ਸ਼ੁਕਰੀਆ। ਇਹਨਾਂ ਨੇ ਪਹਿਲੇ ਦਿਨ ਨੂੰ ਰਾਏ ਅਹਿਮਦ ਖਾਨ ਖਰਲ ਸ਼ਹੀਦ ਦੇ ਨਾਮ ਕੀਤਾ। ਔਰ ਇਸੇ ਤਰ੍ਹਾਂ ਹੀ ਜਿੰਨੀ ਦੇਰ ਤੱਕ ਅਸੀਂ ਲੋਕ ਆਪਣੇ ਵੱਡਿਆਂ ਨੂੰ, ਉਹ ਵੱਡੇ ਜਿਨ੍ਹਾਂ ਸਾਡੀ ਤਾਰੀਖ ਬਣਾਈ ਏ, ਉਹ ਵੱਡੇ ਜਿਨ੍ਹਾਂ ਦੀ ਤਾਰੀਖ ਦੇ ਉੱਤੇ ਸਾਨੂੰ ਫਖਰ ਹੋਣਾ ਚਾਹੀਦਾ ਹੈ, ਜਦ ਤੱਕ ਅਸੀਂ ਉਹਨਾਂ ਨੂੰ ਯਾਦ ਰੱਖਾਂਗੇ ਸਾਡੀਆਂ ਨਸਲਾਂ ਉਹਨਾਂ ਰਾਹਾਂ 'ਤੇ ਚੱਲਣਗੀਆਂ। ਜਦੋਂ ਅਸੀਂ ਉਹਨਾਂ ਨੂੰ ਭੁੱਲਾਂਗੇ ਸਾਡੀਆਂ ਨਸਲਾਂ ਦੇ ਹੀਰੋ ਹੋਰ ਹੋ ਜਾਣਗੇ। ਪੰਜਾਬੀਆਂ ਦੇ ਉੱਤੇ ਜਦੋਂ ਗੱਲ ਹੁੰਦੀ ਸੀ ਕਿ ਸ਼ਾਇਦ ਜਿਹੜੇ ਪੰਜਾਬੀ ਨੇ ਉਹ ਹਰ ਜਿਹੜੀ ਹਕੂਮਤ ਆਏਗੀ ਜਾਂ ਹਰ ਜਿਹੜਾ ਉਹਨਾਂ ਦੇ ਉੱਤੇ ਕੋਈ ਨਵਾਂ ਆ ਜਾਏਗਾ ਇਨਕਲਾਬ ਵਾਲਾ ਬੰਦਾ, ਉਹ ਉਹਨੂੰ ਕਬੂਲ ਕਰਨਗੇ। ਇਸ ਤਾਰੀਖ ਨੂੰ ਰਾਏ ਅਹਿਮਦ ਖਾਨ ਖਰਲ ਸ਼ਹੀਦ ਨੇ ਆਪਣੀਆਂ ਸਾਰੀਆਂ ਬਾਕੀ ਕੌਮਾਂ ਦੇ ਨਾਲ ਰਲ ਕੇ, ਵਟੂਆਂ ਨਾਲ ਰਲ ਕੇ, ਢਿੱਲੂਆਂ ਨਾਲ ਰਲ ਕੇ, ਬਾਕੀ ਜਿੰਨੀਆਂ ਵੀ ਕੌਮਾਂ ਨੇ ਸਾਰਿਆਂ ਦੇ ਨਾਲ ਰਲ ਕੇ ਇਹ ਜੰਗ ਨੂੰ ਲੜਿਆ। ਇਹ ਵੱਖਰੀ ਗੱਲ ਹੈ ਕਿ ਇਹਨਾਂ ਦਾ ਇਹ ਵੀ ਵੱਡਾ ਪਨ ਹੈ ਕਿ ਇਹਨਾਂ ਨੇ ਇਹ ਸਾਰਾ ਜਿਹੜਾ ਐਜ਼ਾਜ਼ ਹੈ, ਸਾਰੀਆਂ ਜਿਹੜੀਆਂ ਚੀਜ਼ਾਂ ਨੇ ਉਹ ਰਾਏ ਸਾਹਿਬ ਦੇ ਨਾਮ ਕੀਤੀਆਂ ਨੇ। ਅਸੀਂ ਸਾਰੇ ਖਰੜ ਫਾਊਂਡੇਸ਼ਨ ਦੇ ਵੀ ਜਿਹੜੇ ਦੋਸਤ ਨੇ, ਰਾਏ ਸਾਹਿਬਾਨ ਨਾਲੋਂ ਵੀ ਅਸੀਂ ਸ਼ੁਕਰੀਆ ਅਦਾ ਕਰਨਾ ਹੈ ਇਹਨਾਂ ਦਾ। ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਸ਼ੁਕਰੀਆ। ਸਭ ਤੋਂ ਪਹਿਲੇ ਤੇ ਮੈਂ ਨਾਸਰ ਢਿੱਲੋਂ ਸਾਹਿਬ, ਅਹਿਮਦ ਰਜ਼ਾ ਭੱਟੂ ਸਾਹਿਬ ਦਾ ਮਸ਼ਕੂਰ ਹਾਂ ਕਿ ਉਹਨਾਂ ਨੇ ਇੱਕ ਆਪਣੇ ਪੰਜਾਬੀ ਹੀਰੋ, ਉਹ ਕਿਸੇ ਖਰਲ ਬਰਾਦਰੀ ਦਾ ਹੀਰੋ ਨਹੀਂ ਸੀ। ਮੈਂ ਥੋੜ੍ਹਾ ਜਿਹਾ ਉਹਨਾਂ ਨੂੰ ਦੱਸਣਾ ਚਾਹਾਂਗਾ ਸਿਰਫ ਚੰਦ ਕਿ ਰਾਏ ਅਹਿਮਦ ਖਾਨ ਦਾ ਨਾਂ ਜ਼ਿੰਦਾ ਕਿਉਂ ਹੈ। ਕਿਉਂਕਿ ਉਹਨੇ ਲਾਲਚ ਨਹੀਂ ਕੀਤਾ ਸੀ। ਜਦੋਂ ਤੁਸੀਂ ਆਪਣਾ ਲਾਲਚ ਕਰੋਗੇ ਤਾਂ ਨਾਮ ਮਿਟਾ ਜਾਓਗੇ। ਇਹ ਗੱਲ ਯਾਦ ਰੱਖਣਾ ਦੋਸਤੋ, ਜਿਹੜਾ ਕਿਸੇ ਵਾਸਤੇ ਕੰਮ ਕਰਦਾ ਹੈ, ਕਿਸੇ ਵਾਸਤੇ ਜਿੰਦਾ ਹੈ, ਉਹਦਾ ਨਾਂ ਕਿਸੇ ਨਾ ਕਿਸੇ ਮੋੜ ਤੇ ਜ਼ਿੰਦਾ ਰਹਿੰਦਾ ਹੀ ਹੈ। ਔਰ ਉਹ ਕੌਮਾਂ ਕਦੀ ਵੀ ਮਾਰ ਨਹੀਂ ਖਾਂਦੀਆਂ ਜਿਹੜੇ ਆਪਣੇ ਹੀਰੋ ਨੂੰ ਨਹੀਂ ਭੁੱਲਦੀਆਂ। ਰਾਏ ਅਹਿਮਦ ਖਾਨ ਨੇ, ਅੰਗਰੇਜ਼ ਨੇ ਉਹ ਲਾਲਚ ਦਿੱਤੇ ਜਿਹਨੂੰ ਰਾਏ ਅਹਿਮਦ ਖਾਨ ਨੇ ਆਪਣੀ ਜੁੱਤੀ ਦੀ ਨੋਕ ਤੇ ਰੱਖਿਆ ਔਰ ਆਪਣੇ ਸਾਥੀਆਂ ਨੂੰ ਲੈ ਕੇ ਚੱਲਿਆ। ਕਿਉਂਕਿ ਇਹ ਸਿਰਫ ਰੌਲਾ ਤੇ ਟੈਕਸ ਦਾ ਸੀ। ਜਿਨਨੇ ਕਿਹਾ ਸੀ ਕਿ ਤੂੰ ਆਪਣੀ ਖਰਲ ਬਰਾਦਰੀ ਵਾਸਤੇ ਟੈਕਸ ਮਾਫ ਕਰਾ ਲੈ। ਅਗਰ ਰਾਏ ਅਹਿਮਦ ਖਾਨ ਆਪਣੀ ਬਰਾਦਰੀ ਦਾ ਨਾਂ, ਆਪਣੀ ਬਰਾਦਰੀ ਨੂੰ ਬਚਾਉਂਦਿਆਂ ਹੋਇਆ, ਤੁਸੀਂ ਦੇਖਿਆ ਹੋਏਗਾ ਤਾਰੀਖ ਪੜ੍ਹ ਕੇ, ਬਹੁਤ ਸਾਰੇ ਅਰਸਾ ਪਹਿਲੇ ਖਰਲਾਂ ਨੂੰ ਤਾਂ ਕੋਈ ਨੌਕਰੀ ਨਹੀਂ ਦਿੰਦਾ ਸੀ ਇਸੇ ਵਜ੍ਹਾ ਤੋਂ, ਕਿਉਂਕਿ ਖਰਲ ਇੱਕ ਜ਼ਿੱਦੀ ਕੌਮ ਸੀ। ਉਹਨੇ ਕਿਹਾ ਮੈਂ ਆਪਣੀ ਵਾਸਤੇ ਨਹੀਂ, ਆਪਣੀ ਜ਼ਾਤ ਵਾਸਤੇ ਨਹੀਂ ਲੜਨਾ, ਮੈਂ ਲੜਾਂਗਾ ਤੇ ਪੂਰੀ ਬਰਾਦਰੀ ਵਾਸਤੇ ਲੜਾਂਗਾ, ਜਿੰਦੇ ਵਿੱਚ ਸਾਰੀਆਂ ਬਰਾਦਰੀਆਂ ਮੁਤਫਿਕ ਸਨ। ਔਰ ਅੱਜ ਅਲਹਮਦੁਲਿਲਾ ਸਾਨੂੰ ਫਖਰ ਹੈ ਕਿ ਅਸੀਂ ਉਸ ਕਬੀਲੇ ਚੋਂ ਹਾਂ ਕਿ ਜਿਨਨੇ ਆਪਣਾ ਲਾਲਚ ਨਹੀਂ ਕੀਤਾ, ਆਪਣੇ ਰਹਿਣ ਵਾਲੇ ਕਬੀਲਿਆਂ ਦਾ ਸਾਥ ਚੱਲਿਆ ਔਰ ਆਪਣਾ ਨਾਂ ਜ਼ਿੰਦਾ ਕੀਤਾ। ਔਰ ਤਾਰੀਖ ਤਾਂ ਜ਼ਿੰਦਗੀ ਕਦੀ ਕੋਈ ਮਿਟਾ ਨਹੀਂ ਸਕਦਾ। ਜਿਸ ਤਰ੍ਹਾਂ ਮਰਜ਼ੀ ਅੰਗਰੇਜ਼ ਨੇ ਲਿਖਿਆ, ਆਖਰ ਉਹ ਗੱਲ ਜ਼ਿੰਦਾ ਹੋ ਗਈ ਕਿ ਰਾਏ ਅਹਿਮਦ ਖਾਨ ਖਰਲ ਆਪਣੇ ਲਈ ਨਹੀਂ ਕਿਸੇ ਲਈ ਜੀਆ ਸੀ। ਤੇ ਮੈਂ तमाम ਭਾਈਆਂ ਦਾ ਮਸ਼ਕੂਰ ਹਾਂ ਕਿ ਉਹਨਾਂ ਨੇ ਅੱਜ ਸਾਨੂੰ ਇਸ ਰਾਏ ਅਹਿਮਦ ਖਾਨ ਦਾ ਨਾਂ ਕੀਤਾ। ਮੈਂ ਸਮਝਣਾ ਕਿ ਰਾਏ ਅਹਿਮਦ ਖਾਨ ਉਹ ਇੱਕ ਇਨਸਾਨ ਸੀ, ਸਾਰੀਆਂ ਬਰਾਦਰੀਆਂ ਦੇ ਨਾਲ ਸੀ। ਸਿਪਾ ਸਲਾਰ ਅਗਰ ਦਲੇਰ ਹੋਵੇ ਨਾ
ਤੇ ਫਿਰ ਥੱਲੇ ਵਾਲੀ ਬਿਰਾਦਰੀ, ਕੋਈ ਵੀ ਥੱਲੇ ਵਾਲਾ ਜਿਹੜਾ ਜਵਾਨ ਹੈ ਉਹ ਕਦੀ ਸ਼ਿਕਸਤ ਨਹੀਂ ਤਸਲੀਮ ਕਰਦਾ। ਸਿਪਾ ਸਲਾਰ ਦਲੇਰ ਸੀ, ਇਸ ਵਾਸਤੇ ਅੱਲਾਹ ਤਾਲਾ ਨੇ ਇੱਜ਼ਤ ਦਿੱਤੀ ਉਹਨੂੰ। ਤੇ ਮੈਂ ਫਿਰ ਮਸ਼ਕੂਰ ਹਾਂ ਜਨਾਬ ਅਹਿਮਦ ਰਜ਼ਾ ਸਾਹਿਬ, ਨਾਸਰ ਢਿੱਲੋਂ ਸਾਹਿਬ ਦਾ ਕਿ ਉਹਨਾਂ ਨੇ ਇਹ ਦਿਨ ਦਿੱਤਾ। ਔਰ ਮੈਂ ਤਾਰਫ ਕਰਾ ਦੇਵਾਂ ਰਾਏ ਸ਼ਹਜ਼ਾਦ ਸਾਹਿਬ ਨੇ, ਇਹ ਪੜਪੋਤੇ ਨੇ ਰਾਏ ਅਹਿਮਦ ਖਾਨ ਸਾਹਿਬ ਦੇ, ਰਾਏ ਸਲਾउद्दीन ਸਾਹਿਬ, ਰਾਏ ਗੁਲਾਮ ਅਹਿਮਦ ਸਾਹਿਬ ਮਰਕਜ਼ੀ ਸਦਰ ਨੇ ਖਲ फाउंडेशन ऑफ पाकिस्तान ਦੇ, राय फारूक साहब डिवीजनल सदर ने, बंदा नाचीज़ राय बारिश अली बानी व जनरल सेक्रेटरी खल फाउंडेशन ऑफ पाकिस्तान, राय पीर गुलजार शाकर साहब बानी ने खल फाउंडेशन ऑफ पाकिस्तान दे, राय आसफ साहब, राय रऊफ साहब, राय अकबर साहब, अबू बकर साहब, ये सारे दो साढ़े मैंबर ने। और इन्हों ने ही बेड़ा लैके चल रहे हैं, असी कल्ले कुछ भी नहीं करते जब तक टीम नाल ना हो। बहुत शुक्रिया जी। जी ਕੱਲਿਆਂ ਤੇ ਕੁਝ ਵੀ ਨਹੀਂ ਹੁੰਦਾ, ਸਾਰੇ ਸਾਥੀ ਰਲ ਕੇ ਚੱਲਣ ਤਾਂ ਹੀ ਗੱਲ ਬਣਦੀ ਹੈ। ਤੇ ਅਸੀਂ ਸ਼ੁਕਰਗੁਜ਼ਾਰ ਹਾਂ ਪੂਰੇ ਟੱਬਰ ਦਾ, ਰਾਏ ਅਹਿਮਦ ਖਾਨ ਖਰਲ ਸ਼ਹੀਦ ਹੋਰਾਂ ਦੇ, ਕਿ ਉਹ ਇੱਥੇ ਆਏ ਤੇ ਸਾਡਾ ਮਾਣ ਵਧਾਇਆ। ਤੁਹਾਡਾ ਸਾਰਿਆਂ ਦਾ ਬਹੁਤ ਧੰਨਵਾਦ, ਸ਼ੁਕਰੀਆ ਜੀ। ਪੰਜਾਬੀ ਦੇ ਬੜੇ ਮਾਨਯੋਗ ਲਿਖਾਰੀ, ਕਹਾਣੀਕਾਰ, ਐਕਟਰ, ਸੂਝਵਾਨ, ਕਿਹੜੇ ਕਿਹੜੇ ਨਾਵਾਂ ਤੋਂ ਇਹਨਾਂ ਨੂੰ ਯਾਦ ਕਰੀਏ। ਅਲੀ ਉਸਮਾਨ ਬਾਜਵਾ ਹੋਰਾਂ ਜੀ ਹੁਣ ਅੱਗੇ ਦਾ ਪ੍ਰੋਗਰਾਮ ਟੋਰਨਗੇ, ਮਾਈਕ ਉਹਨਾਂ ਦੇ ਹਵਾਲੇ। ਅਲੀ ਉਸਮਾਨ ਬਾਜਵਾ ਹੋਰੀ। बहुत शुक्रिया, बहुत धन्यवाद डॉक्टर शबनम इसहाक। सारे आने वाले जियां एक बार फिर जियां आखांगे। मेरा नाम अली उस्मान बाजवा है, मैं सिर्फ एक सेवक हाँ पंजाबी का और कहानी लिखता हाँ। तीसरा वरा है कि असी ये कॉन्फ्रेंस चला रहे हैं। ज्यों ज्यों कॉन्फ्रेंस अगे वधदी है त्यों त्यों सोहनी हुंदी जांदी है। अगले वरे इस तो भी सोहनी होवेगी, उस तो अगले वरे उस तो भी सोहनी होवेगी। सो एक सिदक लैके, एक जज्बा लैके टुरे और 3 वरे हो गए ने अज। अगों इस तो भी सोहनी कॉन्फ्रेंस तुसीं वेखोगे। जिहड़े सैशन नाल असीं वधना है, बड़ा अहम सैशन इसलिए है क्योंकि जदों तालीम की गल आउंदी है तो मन्निया जाता है कि साइंस पढ़ाई जाए और उस जुबान च पढ़ाई जाए जिहड़ा कि गोरा इत्थे छड्ड गया दोवां सूरतां दे विच। एक वो कि जिहड़ी उहदी अपनी बोली सी, एक वो कि जिहड़ी वो इत्थों ही बना के साडे सिर मंड गया। आदर करने हर बोली दा और दुआए करने, अरदास करने कि साडी बोली दा भी उन्ना ही आदर होवे कि जिन्ना असी दूजियां दियां बोलियां दा करने। सो जनाब अज दा जिहड़ा पहला पैनल डिस्कशन होना उहदा सैटअप तुहाडे सामने लगदा पिया। बड़ा अहम सैशन होण जा रहा। सूझवान होणगे, तालीम दे माहिर होणगे, दसणगे कि माँ बोली दे विच तालीम क्यों ज़रूरी है। ये लाइन तुसी हमेशा इंटरनेट ते सुनी है, सोशल मीडिया ते, लेकिन उन्होंने विस्तार नाल समझांगे कि क्यों ज़रूरी है माँ बोली दे विच पढ़ना और सीखना। चीन साडा यार है और साडे तो बाद 1 साल बाद आज़ाद हो के अज वो अख विखा रहा पूरी दुनिया नूं। मैंडरिन दे विच उन्हां नूं पढ़ाया जांदा, उस तो बाद वो सारियां बोलियां सीखदे ने। की वजह कि अज पाकिस्तान की इकोनॉमी इस हालत नूं है और एजुकेशन सिस्टम बिल्कुल तबाह होने दे कोल अपड़ गया। की वजह कि साडे बाल वड्डे साइंटिस्ट नहीं बनते। की वजह है कि वड्डा सूझवान साडे सामने नहीं आउंदा, वड्डा फिलोसफर नहीं आउंदा। आर्ट मरदा गया बोली दे मरण कारण। सो ये जिहड़ा सैशन अगला होण जा रहा दा टाइटल मैं तुहानूं दसना, पंजाबी बोली विच तालीम बारे लुकाई ते सरकार दा बयानिया। एक सरकार दा बयानिया, एक लुकाई दा बयानिया। इन्हां दोवां नूं समझण दी कोशिश करांगे। अंग्रेज़ी च आखीए ते नैशनल एंड पोलिटिकल अकमन ऑफ पंजाब। ये जनाब असी इस सैशन दे विच समझण दी कोशिश करांगे। कुछ देर पहले राणा सिकंदर हयात इत्थे मौजूद सन, उन्हां दी गलबात तुसां सुनी, काफ़ी वधिया पॉजिटिव सोहणियां खबरां उन्हां दित्तियां कि अगले वरे जिहड़ा है
ਸਕੂਲਾਂ ਦੇ ਵਿੱਚ ਪੰਜਾਬੀ ਬੋਲੀ ਵੀ ਜਾ ਰਹੀ ਹੋਵੇਗੀ, ਲਿਖੀ ਵੀ ਜਾ ਰਹੀ ਹੋਵੇਗੀ ਔਰ ਪੜ੍ਹੀ ਵੀ ਜਾ ਰਹੀ ਹੋਵੇਗੀ। ਸੋ ਜਨਾਬ, ਇਹ ਸਾਰਾ ਸੈਟਅਪ ਬਣ ਗਿਆ। ਹੁਣ ਅਸੀਂ ਪਹਿਲੇ ਸੈਸ਼ਨ ਦੀ ਅਨਾਊਂਸਮੈਂਟ ਕਰਨੇ ਆ। ਤੁਸੀਂ ਸਾਰੇ ਅਗਰ ਮੋਬਾਈਲ ਫੋਨ ਬੰਦ ਕਰਕੇ ਥੋੜ੍ਹੇ ਜਿਹੇ ਅਟੈਂਟਿਵ ਹੋ ਜਾਓਗੇ ਤਾਂ ਇਸ ਸੈਸ਼ਨ ਦਾ ਵੀ ਮਾਣ ਰਹਿ ਜਾਏਗਾ, ਇਸ ਕਾਨਫਰੰਸ ਦਾ ਵੀ ਮਾਣ ਰਹਿ ਜਾਏਗਾ। ਗੱਲਾਂ ਤਾਂ ਅਸੀਂ 12 ਮਹੀਨੇ ਕਰਨੀਆਂ ਨੇ, 3 ਦਿਨ ਲਈ ਇਕੱਠੇ ਹੋਏ ਆ। ਪੂਰਾ ਜਿਹਾ ਫੋਕਸ ਬਣਾ ਕੇ ਜੇ ਗੱਲ ਸੁਣੀਏ, ਸਮਝੀਏ, ਤੁਹਾਡੇ ਦਿਲਾਂ 'ਚ ਜਿਹੜੇ ਸਵਾਲ ਆਉਣਗੇ ਉਹ ਵੀ ਪੁੱਛਿਆ ਜੇ, ਤਾਂ ਕਿ ਇਹ ਸਾਬਤ ਕਰੀਏ ਕਿ ਅਸੀਂ ਇੱਕ ਸਿਵਲਾਈਜ਼ਡ ਪੰਜਾਬੀ ਕੌਮ ਆ। ਗੁਜ਼ਾਰਿਸ਼ ਕਰਨੇ ਆ ਡਾਕਟਰ ਸ਼ਬਨਮ ਇਸਹਾਕ ਨੂੰ ਕਿ ਉਹ ਆਪਣੇ ਇਸ ਨਸ਼ਿਸਤ ਉੱਤੇ ਆ ਜਾਣ ਔਰ ਆਪਣੇ ਪ੍ਰਾਹੁਣਿਆਂ ਨੂੰ ਇੱਕ ਇੱਕ ਕਰਕੇ ਬੁਲਾਉਣ ਔਰ ਨਾਲ ਉਹਨਾਂ ਦੀ ਤਾਰੁਫ ਦੇ। ਔਰ ਤੁਹਾਡੇ ਸਭ ਦੀਆਂ ਤਾਲੀਆਂ 'ਚ ਡਾਕਟਰ ਸ਼ਬਨਮ ਇਸਹਾਕ ਸਾਹਿਬਾ। ਸਾਰੇ ਸਾਥੀਆਂ ਦਾ ਧੰਨਵਾਦ, ਉਹ ਇੱਥੇ ਮੌਜੂਦ ਨੇ ਸਾਨੂੰ ਸੁਣਨ ਦੇ ਲਈ। ਸਾਡਾ ਅੱਜ ਦਾ ਡਿਸਕਸ਼ਨ ਪੈਨਲ ਜਿਹੜਾ ਹੈ ਉਹ ख़ास तौर ਤੇ ਜ਼ਿਆਦਾ ਇਸ ਲਈ ਜ਼ਰੂਰੀ ਔਰ ਅਹਿਮੀਅਤ ਦਾ ਹਾਮਿਲ ਹੈ ਕਿ ਅਸੀਂ ਇੱਥੇ ਬੋਲੀ ਲਈ ਇਕੱਠੇ ਹੋਏ ਹਾਂ ਕਿ ਮਾਂ ਬੋਲੀ ਜਿਹੜੀ ਹੈ ख़ास ਤੌਰ 'ਤੇ ਪੰਜਾਬ ਲਈ ਜਿਹੜੀ ਪੰਜਾਬੀ ਹੈ ਉਹ ਅਜੇ ਤਾਈਂ ਸਕੂਲਾਂ ਵਿੱਚ ਨਹੀਂ ਅਪੜੀ। ਉਹਦੇ ਪਿੱਛੇ ਕੀ ਵਜ੍ਹਾ ਨੇ, ਕੀ ਕਾਰਨ ਨੇ, ਕੀ ਚੱਲ ਰਿਹਾ ਹੈ ਲੋਕਾਈ ਅੰਦਰ ਅਤੇ ਕੀ ਚੱਲ ਰਿਹਾ ਹੈ ਸਰਕਾਰਾਂ ਦੇ ਦਿਲਾਂ ਦੇ ਅੰਦਰ। ਸਾਡੇ ਅੱਜ ਦੇ ਪੈਨਲਿਸਟ, ਮੈਂ ਉਹਨਾਂ ਦਾ ਥੋੜ੍ਹਾ ਜਿਹਾ ਤਾਰੁਫ ਕਰਾਉਂਦੀ ਜਾਵਾਂ। ਵੈਸੇ ਤਾਂ ਉਹੀ ਜੁਮਲਾ ਕਿ ਕਿਸੇ ਤਾਰੁਫ ਦੇ ਵੀ ਮੁਹਤਾਜ ਕੋਈ ਨਹੀਂ। ਸਾਡੇ ਇਸ ਪੈਨਲ ਦੇ ਵਿੱਚ ਸਭ ਤੋਂ ਪਹਿਲੇ ਮੈਂ ਜ਼ਿਕਰ ਕਰਾਂਗੀ ਜੀ ਡਾਕਟਰ ਜਮੀਲ ਅਹਿਮਦ ਪਾਲ ਹੋਰਾਂ ਦਾ। ਬਹੁਤ ਵੱਡਾ ਨਾਂ ਹੈ ਪੰਜਾਬੀ ਦਾ। ਬੜੇ ਸਾਲਾਂ ਤੋਂ ਪੰਜਾਬੀ ਐਕਟਿਵਿਜ਼ਮ ਦੇ ਮੋਹਰੀ ਰਹੇ ਨੇ। ਲਿੰਗੁਇਸਟਿਕ ਦੇ ਵਿੱਚ ਵੀ ਵੱਡਾ ਨਾਮ ਹੈ। ਅਦਬ ਦੇ ਲਈ ਨਾਵਲ ਦੀ ਗੱਲ ਕਰੋ, ਕਹਾਣੀ ਦੀ ਗੱਲ ਕਰੋ, ਸਹਾਫਤ ਦੀ, ਸਾਰੇ ਮੈਦਾਨਾਂ ਦੇ ਅੰਦਰ ਇਹ ਆਪਣਾ ਹਿੱਸਾ ਪਾਉਂਦੇ ਰਹੇ ਨੇ। ਅਤੇ ਅੱਜ ਪੰਜਾਬੀ ਦਾ ਜਿਹੜਾ ਸਾਨੂੰ ਮੂੰਹ ਆਂਦਰਾ ਨਜ਼ਰ ਆ ਰਿਹਾ ਹੈ, ਜਿਹੜੇ ਅਸੀਂ 4 ਜੀ ਰਲ ਕੇ ਬੈਠੇ ਹਾਂ, ਇਹ ਇਹਨਾਂ ਵੱਡਿਆਂ ਦੀ ਹੀ ਸਿਰ ਸਦਕੇ ਅਸੀਂ ਅੱਜ ਇੱਥੇ ਮੌਜੂਦ ਹਾਂ। ਮੈਂ ਦਾਵਤ ਦਿਆਂਗੀ ਕਿ ਡਾਕਟਰ ਜਮੀਲ ਅਹਿਮਦ ਪਾਲ ਹੋਰੀ ਸਟੇਜ 'ਤੇ ਤਸ਼ਰੀਫ ਲਿਆਉਣ। ਡਾਕਟਰ ਜਮੀਲ ਅਹਿਮਦ ਪਾਲ। ਸਾਡੇ ਦੂਜੇ ਸਾਥੀ ਪੰਜਾਬੀ ਐਕਟਿਵਿਜ਼ਮ ਨੂੰ ਸਾਡੇ ਕੰਨਾਂ ਦੇ ਤੱਕ ਪਹੁੰਚਾਉਣ ਦਾ ਜਿਹੜਾ ਤੁਸੀਂ ਕਹਿ ਲਓ ਨਾ ਜ਼ਿੰਮਾ ਚੁੱਕਿਆ ਹੋਇਆ ਹੈ, ਉਹ ਜ਼ਿਆਦਾਤਰ ਨਾ ਇਹੀ ਸਰਅੰਜਾਮ ਦਿੰਦੇ ਨੇ ਮੀਡੀਆ ਦੇ ਰਾਹੀਂ ਵੀ। ਰੇਡੀਓ ਉੱਤੇ ਪ੍ਰੋਗਰਾਮ ਬੜਾ ਸੋਹਣਾ ਚੱਲ ਰਿਹਾ ਜਿਹਦੇ 'ਚ ਸਾਨੂੰ ਨਵੇਂ ਨਵੇਂ ਮੁੱਦੇ ਜਿਹੜੇ ਨੇ ਸੁਣਨ ਨੂੰ ਮਿਲਦੇ ਨੇ। ਸੋ ਪ੍ਰਿੰਟ ਮੀਡੀਆ ਹੋਵੇ ਜਾਂ ਤੁਸੀਂ ਰੇਡੀਓ ਦੀ ਗੱਲ ਕਰੋ, ਉਹਦੇ ਵਿੱਚ ਇੱਕ ਵੱਡਾ ਨਾਮ ਹੈ। ਮੈਂ ਸ਼ੁਰੂ 'ਚ ਇੱਕ ਰਸਾਲਾ ਪੜ੍ਹਿਆ ਸੀ, ਨਵਾਂ ਜ਼ਮਾਨਾ। ਉਹਦੇ ਵਿੱਚ ਬੜਾ ਔਖਾ ਜਿਹਾ ਆਰਟੀਕਲ ਉਦੋਂ ਲੱਗਾ ਸੀ ਕਿਉਂਕਿ ਅਜੇ ਨਵੇਂ ਨਵੇਂ ਪੜਿਆਰ ਬਣੇ ਸਾਂ ਪੰਜਾਬੀ ਦੇ ਕਿ ਇਹ ਇੰਨੇ ਮੁਸ਼ਕਿਲ ਮੁੱਦਿਆਂ ਦੇ ਉੱਤੇ ਕੌਣ ਗੱਲ ਕਰ ਰਿਹਾ। ਅਤੇ ਉਹਨਾਂ ਨੇ ਕਿਹਾ ਜੀ ਇਹ ਨਾ ਪੜ੍ਹਦੇ ਹੋ ਨਾ ਆਮਰ ਰਿਆਜ਼ ਟੂਟੂ। ਜਦੋਂ ਉਹਨਾਂ ਨਾਲ ਮਿਲੇ ਤਾਂ ਪਤਾ ਚੱਲਿਆ ਕਿ ਇਹਨਾਂ ਨੇ ਜਿਹੜੇ ਵਾਲ ਸਨ ਉਹ ਧੁੱਪੇ ਚਿੱਟੇ ਨਹੀਂ ਸਨ ਕੀਤੇ, ਇਹ ਸਾਰੇ ਇਹਨਾਂ ਕੰਮਾਂ ਵਿੱਚ ਹੀ ਹੋਏ ਨੇ। ਸੋਜਵਾਨ ਨੇ ਔਰ ਪੰਜਾਬੀ ਦਾ ਨਾਂ ਲੈ ਕੇ ਅੱਗੇ ਟੁਰ ਰਹੇ ਨੇ। ਮੈਂ ਦਾਅਵਤ ਦਿੰਦੀ ਹਾਂ ਆਮਿਰ ਰਿਆਜ਼ ਟੂਟੂ ਹੋਰਾਂ ਨੂੰ ਕਿ ਸਾਡੇ ਕੋਲ ਸਟੇਜ 'ਤੇ ਆ ਜਾਣ। ਦੂਜੇ ਪੰਜਾਬੀ ਸਿਆਣੇ ਐਜੂਕੇਸ਼ਨਿਸਟ, ਬੜਾ ਵੱਡਾ ਨਾਂ ਹੈ ਪੰਜਾਬੀ ਦੇ ਹਵਾਲੇ ਦੇ ਨਾਲ। ਮੈਂ ਦਾਅਵਤ ਦਿਆਂਗੀ ਜਸਵੰਤ ਸਿੰਘ ਗਿੱਲ ਹੋਰਾਂ ਨੂੰ ਕਿ ਉਹ ਵੀ ਇੱਥੇ ਸਾਡੇ ਵਿਚਕਾਰ ਸਟੇਜ 'ਤੇ ਆ ਜਾਵਣ। ਜਸਵੰਤ ਸਿੰਘ ਗਿੱਲ ਜੀ।
ਸਾਡੇ ਵਿੱਚ ਚੌਥੇ ਪੈਨਲਿਸਟ ਸਨ ਸਾਡੇ ਵਜ਼ੀਰ ਤਾਲੀਮ, ਲੇਕਿਨ ਤੁਸੀਂ ਦੇਖਦੇ ਹੋ ਕਿ ਕੁਝ ਸਰਕਾਰੀ ਜਿਹੜੀਆਂ ਮਸਰੂਫੀਆਤ ਨੇ ਉਹ ਪਹਿਲੇ ਹੀ, ਪਰ ਜਿਹੜਾ ਸਵਾਲ ਮੈਂ ਉਹਨਾਂ ਨੂੰ ਇੱਥੇ ਬਹਿ ਕੇ ਕਰਨਾ ਸੀ ਫਿਰ ਮੈਂ ਛੇਤੀ ਨਾਲ ਉੱਥੇ ਹੀ ਕਰ ਲਿਆ ਕਿ ਲਾਗੂ ਕਰਾ ਦਿਓ ਜ਼ਬਾਨ ਸਾਡੀ। ਸਾਡੇ ਤਿੰਨੇ ਸਾਥੀ ਇੱਥੇ ਮੌਜੂਦ ਨੇ। ਮੌਜੂ ਸਾਡਾ ਹੈ ਪੰਜਾਬੀ ਬੋਲੀ ਵਿੱਚ ਤਾਲੀਮ ਬਾਰੇ ਲੁਕਾਈ ਤੇ ਸਰਕਾਰ ਦਾ ਬਿਆਨੀਆ। ਤੁਸੀਂ ਜਾਣਦੇ ਹੋ ਕਿ ਬ੍ਰਿਟਿਸ਼ ਦੇ ਇੱਥੇ ਆਉਣ ਤੋਂ ਪਹਿਲੇ ਜਿਹੜੀਆਂ 5 ਕਲਾਸਿਕ ਜ਼ੁਬਾਨਾਂ ਸਨ, ਜਿਹਨੂੰ ਅਸੀਂ ਸੰਸਕ੍ਰਿਤ, ਫਾਰਸੀ, ਅਰਬੀ, ਇਬਰਾਨੀ ਅਤੇ ਨਾਰਡਿਕ ਸੁਣਦੇ ਆਏ ਹਾਂ, ਉਹਨਾਂ ਦਾ ਰਾਜ ਸੀ। ਲਿਖਿਆ ਪੜ੍ਹਿਆ ਜਾਂਦਾ ਸੀ, ਆਲਮ ਇੱਥੇ ਮੌਜੂਦ ਸਨ। ਲੇਕਿਨ ਫਿਰ ਹੋਇਆ ਹੈ ਕਿ ਅੰਗਰੇਜ਼ ਦੇ ਆਉਣ ਤੋਂ ਬਾਅਦ, ਚੂँਕਿ ਜਿਹੜਾ ਹਾਕਿਮ ਹੁੰਦਾ ਹੈ ਉਹਦੀ ਹੀ ਜ਼ੁਬਾਨ ਫਿਰ ਰਾਜ ਵੀ ਕਰਦੀ ਹੈ, ਅਤੇ ਉਹਨਾਂ ਨੇ ਕੁਝ ਅਜਿਹੇ ਇਕਦਾਮ ਕੀਤੇ ਜਿਨ੍ਹਾਂ ਨਾਲ ਉਹ ਬੋਲੀਆਂ ਸਿਰਫ ਅਲਮਾਰੀਆਂ ਦੀਆਂ ਜ਼ੀਨਤਾਂ ਬਣ ਕੇ ਰਹਿ ਗਈਆਂ ਜਾਂ ਪਿੱਛੇ ਕਿਤੇ ਦੱਬ ਗਈਆਂ। ਫਿਰ ਗੱਲ ਜਦੋਂ ਲੋਕਾਈ ਦੀ ਬੋਲੀ ਦੀ ਹੁੰਦੀ ਹੈ ਤੇ ਉਹਨਾਂ ਨੂੰ ਤੇ ਉਸ ਤੋਂ ਵੀ ਪਰੇ ਰੱਖਿਆ ਗਿਆ। ਪਾਕਿਸਤਾਨ ਬਣ ਗਿਆ, ਅੰਗਰੇਜ਼ ਚਲੇ ਗਏ, ਸਾਡਾ ਆਇਨ ਮਨਜ਼ੂਰ ਹੋ ਗਿਆ 73 ਦਾ ਆਇਨ ਦੇ ਅੰਦਰ ਵੀ ਆਖਿਆ ਗਿਆ ਕਿ ਜਿਹੜੇ ਹੱਕ ਖੁੱਸੇ ਸਨ ਬੋਲੀਆਂ ਵਾਲੇ ਉਹ ਲੋਕਾਂ ਨੂੰ ਮੋੜ ਦਿੱਤੇ ਜਾਣਗੇ। ਅਸੀਂ ਅੱਜ ਦੇਖਦੇ ਹਾਂ ਕਿ ਸਿੰਧ ਦੇ ਅੰਦਰ ਸ਼ਾਮਿਲ ਹੈ ਜ਼ੁਬਾਨ ਨਿਸਾਬ ਵਿੱਚ। ਤੁਹਾਨੂੰ ਉਹਨਾਂ ਦੇ ਜਿਹੜੇ ਸਿਆਸਤਦਾਨ ਨੇ ਅਗਰ ਉਹ ਉਰਦੂ ਬੋਲਦੇ ਹੋਣ ਤਾਂ ਲੱਗਣਗੇ ਕਿ ਓਬੜ ਬੋਲੀ ਬੋਲ ਰਹੇ ਨੇ, ਪਰ ਜਦੋਂ ਉਹ ਸਿੰਧੀ 'ਚ ਗੱਲ ਕਰਦੇ ਨੇ ਤਾਂ ਬਿਲਕੁਲ ਵੀ ਨਹੀਂ ਲੱਗਦਾ ਕਿ ਕੋਈ ਓਬੜ ਬੋਲੀ ਬੋਲੀ ਜਾ ਰਹੀ ਹੈ। ਅੰਗਰੇਜ਼ੀ ਦੇ ਮਾਹਿਰ ਨੇ। ਇੱਥੇ ਕੀ ਹੋਈ ਹੈ, ਕੀ ਵਾਪਰੀ ਕਿ ਅਜੇ ਤੱਕ ਉਹ ਜ਼ੁਬਾਨ ਅਸੀਂ ਲਾਗੂ ਨਹੀਂ ਕਰਾ ਸਕੇ। ਇਹਦੇ ਉੱਤੇ ਮੈਂ ਸਭ ਤੋਂ ਪਹਿਲੇ ਦਾਵਤ ਦਿਆਂਗੀ ਕਿ ਜਮੀਲ ਅਹਿਮਦ ਪਾਲ ਹੋਰੀ ਕੋਈ ਰੋਸ਼ਨੀ ਪਾਉਣ ਕਿ ਇਹਦੇ ਪਿੱਛੇ ਕੀ ਵਜ੍ਹਾ ਨੇ। ਪੰਜਾਬ ਵਿੱਚ ਕਿਉਂ ਰਾਏ ਨਹੀਂ ਹੋ ਸਕੀ, ਇਹ ਕਾਫੀ ਲੰਮੀ ਕਹਾਣੀ ਹੈ। ਅੱਛਾ, ਜਦੋਂ ਅਸੀਂ ਪੰਜਾਬ ਦੀ ਗੱਲ ਕਰਨੇ ਹਾਂ ਤਾਂ ਇਹਦੇ ਤੋਂ ਮੁਰਾਦ ਲਹਿੰਦਾ ਪੰਜਾਬ ਹੁੰਦਾ ਹੈ। ਚੜ੍ਹਦੇ ਪੰਜਾਬ ਵਿੱਚ, ਇੰਡੀਅਨ ਪੰਜਾਬ ਵਿੱਚ ਸਵਾਲ ਬੇਮੈਨੀ ਹੁੰਦਾ, ਕਿਉਂਕਿ ਪੰਜਾਬੀ ਹਰ ਥਾਂ ਰਾਏ ਹੈ। ਤਾਲੀਮ ਦੀ ਵੀ ਹੈ, ਕਾਰ ਵਿਹਾਰ ਦੀ ਵੀ ਹੈ। ਬਿਜਲੀ ਦਾ ਬਿੱਲ ਵੀ ਆਉਂਦਾ ਤਾਂ ਪੰਜਾਬੀ 'ਚ ਉੱਥੇ ਆਉਂਦਾ, ਪਾਣੀ ਦਾ ਬਿੱਲ ਵੀ ਪੰਜਾਬੀ 'ਚ ਆਉਂਦਾ। ਸਰਕਾਰੀ ਨੋਟ, ਸਰਕਾਰੀ ਜ਼ਬਾਨ ਹੈ, ਚੂँਕਿ ਅਦਾਲਤਾਂ 'ਚ ਵੀ ਤੁਸੀਂ ਪੰਜਾਬੀ ਬੋਲਦੇ ਹੋ। ਲਹਿੰਦੇ ਪੰਜਾਬ ਵਿੱਚ ਮਸਲਾ ਜਿਹੜਾ ਹੈ, ਅੱਜ 80 ਸਾਲ ਹੋ ਗਏ ਮੁਲਕ ਨੂੰ ਬਣਿਆ, ਸਵਾਲ ਉੱਥੇ ਦਾ ਉੱਥੇ ਖਲੋਤੇ ਹੈ। ਨਾਰਮਲੀ ਅਸੀਂ ਸੁੱਖ ਰਹਿਣ ਪੁਣੇ ਦੀ ਵਜ੍ਹਾ ਨਾਲ ਕਹਿ ਦਿੰਦੇ ਜੀ ਅੰਗਰੇਜ਼ ਨੇ ਸਾਡੀ ਜ਼ਬਾਨ ਖੋਹ ਲਈ। ਸਵਾਲ ਹੈ ਕਿ ਅਸੀਂ ਪੰਜਾਬੀ, ਮੁਸਲਮਾਨ ਪੰਜਾਬੀਆਂ ਨੇ ਕੀ ਕੀਤਾ? ਐਵੇਂ ਖੋਹਣ ਦਿੱਤੀ, ਉਹਨੇ ਹੱਥ ਮਾਰਿਆ, ਚਪੱਟਾ ਮਾਰਿਆ, ਜ਼ਬਾਨ ਖੋਹ ਲਈ, ਅਸੀਂ ਰੋਣ ਲੱਗ ਪਏ, ਵੈਣ ਪਾਉਣ ਲੱਗ ਪਏ ਜੀ ਖੋਹ ਕੇ ਲੈ ਗਿਆ। ਐਸੀ ਗੱਲ ਨਹੀਂ, ਕੁਝ ਸਾਡਾ ਵੀ ਯਕੀਨਨ ਕਿਰਦਾਰ ਹੈ। ਅੰਗਰੇਜ਼ ਆਇਆ ਤਾਂ ਉਹਨੇ ਆਪਣੀਆਂ ਕੋਈ ਆਸਾਨੀਆਂ ਵੇਖੀਆਂ। ਲਾਰਡ ਮੈਕਾਲੇ ਨੇ, ਜੇ ਕੋਈ ਅਸੀਂ ਉਹਨੂੰ ਬੁਰਾ ਭਲਾ ਕਹਿੰਦੇ, ਉਹ ਆਪਣੀ ਕੌਮ ਨਾਲ ਮੁਖਲਸ ਸੀ। ਉਹਨੇ ਜਿਹੜਾ ਸਿਸਟਮ ਤਾਲੀਮ ਦਾ ਬਣਾਇਆ ਉਹ ਅੰਗਰੇਜ਼ਾਂ ਵਾਸਤੇ ਸੀ, ਸਾਡਾ ਮਾਮੇ ਦਾ ਪੁੱਤਰ ਨਹੀਂ ਸੀ ਕਿ ਸਾਡੇ ਫਾਇਦੇ ਲਈ ਕੋਈ ਬਣਾਉਂਦਾ। ਉਹਨੇ ਜਿਹੜੀ ਪਾਲਿਸੀ ਬਣਾਈ ਉਹ ਅੰਗਰੇਜ਼ਾਂ ਵਾਸਤੇ ਬਿਹਤਰੀਨ ਸੀ। ਗੋ ਕਿਸੇ ਹੱਦ ਤੱਕ ਉਹ ਮਾਦੀ ਜ਼ੁਬਾਨ ਦਾ ਹਮਾਇਤੀ ਵੀ ਸੀ, ਪਰ ਪੰਜਾਬ ਦੇ ਅੰਦਰ ਹਿੰਦੁਸਤਾਨੀ, ਜਿਹੜੀ ਕਿ ਅੱਜ ਕੱਲ੍ਹ ਅਸੀਂ ਉਰਦੂ ਕਹਿੰਦੇ, ਉਹ ਰਾਇਜ ਕੀਤੀ ਗਈ। ਉਹਦੇ 'ਚ ਇਹ ਵੇ ਕਿ ਜਦੋਂ ਜ਼ਬਾਨ ਉਹਨੇ 1870 ਦੇ ਦਹਾਕੇ ਦੇ ਵਿੱਚ ਕੋਈ ਇੱਥੇ ਲਿਆਂਦੀ, ਤਾਲੀਮੀ ਜ਼ਬਾਨ, ਸਕੂਲ ਸਿਸਟਮ ਕਾਇਮ ਕੀਤਾ, ਅਤੇ ਉਹਨੇ ਕਿਹਾ ਜ਼ਬਾਨ ਹਿੰਦੁਸਤਾਨੀ ਹੋਵੇਗੀ, ਉਰਦੂ। ਅਸੀਂ ਮਜ਼ਾਹਮਤ ਕੀਤੀ, ਮੁਸਲਮਾਨਾਂ ਨੇ ਵੀ ਕੀਤੀ, ਸਿੱਖਾਂ ਨੇ ਵੀ ਕੀਤੀ। ਕਈ ਸਕੂਲ ਟੀਚਰਾਂ ਨੇ, ਹੈੱਡ ਮਾਸਟਰਾਂ ਨੇ ਹਕੂਮਤ ਨੂੰ ਚਿੱਠੀਆਂ ਲਿਖੀਆਂ, ਖੱਤ ਲਿਖੇ ਕਿ ਇਹ ਜ਼ਬਾਨ ਜਿਹੜੀ ਹੈ ਸਾਡੀ ਸਮਝ ਨਹੀਂ ਆਉਂਦੀ, ਮੁਕਾਮੀ ਜ਼ਬਾਨ ਲਾਓ। ਇੱਕ ਦਿਲਚਸਪ ਖਤ ਕਿਸੇ ਪ੍ਰਿੰਸੀਪਲ ਸਾਹਿਬ ਦਾ ਹੈ, ਅੰਗਰੇਜ਼ੋਂ ਕੀ ਲਿਸਾਨੀ ਪॉलिसी ਕਿਤਾਬ ਹੈ, ਮੁਸਤਫਾ ਅਲੀ ਬਰੇਲਵੀ ਦੀ ਲਿਖੀ। ਉਹਦੇ 'ਚੋਂ ਕਹਿੰਦਾ ਹੈ ਕਿ ਸਾਡੇ ਕਾਲਜ ਦੇ ਜਾਂ ਸਕੂਲ ਦੇ ਉਸਤਾਦ, ਹੈੱਡ ਮਾਸਟਰ ਨੇ खत लिखा उर्दू बारे कि इस ज़ुबान का बड़ा हिस्सा इश्किया गज़लों पर मुश्तमिल है जो नौजवानों का अखलाक ख़राब करती हैं। यकीनन ऐसी गल है भी सी। असी गिजे सां सूफी कलाम दे, बुल्ले शाह दे, वारिस शाह दे, मियाँ मुहम्मद बख्श दे, सुल्तान बाहू दे। अंग्रेज़ का अपना मसला सी। उन्हें सिखा नूं इजाज़त दे दी कि जो पंजाबी पढ़नी है तो गुरमुखी के जरिए पढ़ लैन। गुरमुखी स्कूल सिस्टम उदों ही शुरू हो गया सी।
ਮੁਸਲਮਾਨਾਂ ਨੇ ਇਸਰਾਰ ਕੀਤਾ ਕਿ ਅਸੀਂ ਤਾਂ ਜੀ ਫਾਰਸੀ ਪੜ੍ਹਦੇ ਸਾਂ, ਅਸੀਂ ਅਲਫਬੇ ਵਾਲੀ ਜ਼ੁਬਾਨ ਪੜ੍ਹਨੀ। ਉਹਨੇ ਕਿਹਾ ਜੀ ਅਲਫਬੇ ਪੜ੍ਹਨੀ ਜੇ ਤਾਂ ਫਿਰ ਹਿੰਦੁਸਤਾਨੀ ਹੈ, ਜੇ ਉਰਦੂ ਹੈ, ਜੇ ਜਿਹੜੀ ਫਾਰਸੀ ਵਰਗੀ ਹੈ। ਅਸੀਂ ਉਹ ਪੜ੍ਹਨ ਲੱਗ ਪਏ। ਉਹਨਾਂ ਸਾਡੀ ਫਿਕਸੇਸ਼ਨ ਹੁੰਦੀ ਚਲੀ ਗਈ, ਨਫਸਿਆਤੀ ਤੌਰ ਉੱਤੇ ਅਸੀਂ ਥੱਲੇ ਆਉਂਦੇ ਗਏ। ਅਸੀਂ ਸਮਝਿਆ ਕਿ ਸ਼ਾਇਦ ਉਰਦੂ ਜਿਹੜੀ ਹੈ ਉਹਦੇ 'ਚ ਕੋਈ ਖਾਸ ਚੀਜ਼ ਹੈ ਜਿਹੜੀ ਪੰਜਾਬੀ 'ਚ ਨਹੀਂ ਹੈ, ਜਿਸ ਲਈ ਅਸੀਂ ਪੜ੍ਹ ਰਹੇ ਹਾਂ। ਅੱਜ ਸਾਡੀਆਂ 7-8 ਨਸਲਾਂ ਗੁਜ਼ਰ ਚੁੱਕੀਆਂ ਨੇ ਮਾਦਰੀ ਜ਼ੁਬਾਨ ਤੋਂ ਬਗੈਰ। ਲੋਕ ਜ਼ਹਿਨੀ ਤੌਰ 'ਤੇ ਉਰਦੂ ਨਾਲ ਜੁੜ ਗਏ ਨੇ। ਖਤ ਵੀ ਅਸੀਂ, ਹੁਣ ਤਾਂ ਖਤ ਦਾ ਜ਼ਮਾਨਾ ਨਹੀਂ ਰਿਹਾ, ਚੰਦ ਸਾਲ ਪਹਿਲਾਂ ਤੱਕ ਚੰਦ ਬੰਦੇ ਨੇ ਜਿਹੜੇ ਖਤ ਲਿਖਦੇ ਸਨ, ਕਿਸੇ ਨੂੰ ਤਾਂ ਪੰਜਾਬੀ 'ਚ ਲਿਖਦੇ ਸਨ, ਬਾਕੀ ਸਾਰੇ ਉਰਦੂ 'ਚ ਲਿਖਦੇ ਸਨ। ਕਰਨੈਲ ਸਿੰਘ ਥਿੰਦ ਸਾਹਿਬ ਨੇ ਇੱਕ ਮਜ਼ਮੂਨ ਲਿਖਿਆ, ਉਹਨੇ ਗੱਲ ਕੀਤੀ, ਉਹਨਾਂ ਕਿਹਾ ਜੀ ਜਿਹੜਾ ਲਹਿੰਦਾ ਪੰਜਾਬ ਹੈ ਉਹਦੇ 'ਚ ਲੋਕ ਖਤ ਵੀ ਉਰਦੂ 'ਚ ਲਿਖਦੇ ਨੇ। ਇੱਕ ਕਿਤਾਬ ਛਪੀ, ਉਹਦਾ ਦਿਬਾਚਾ ਉਰਦੂ ਦੇ 'ਚ, ਅਤੇ ਲੋਕ ਜਿਹੜੇ ਨੇ ਉਹਨਾਂ ਦੀ ਫਿਕਸੇਸ਼ਨ ਹੋ ਗਈ ਹੈ, ਜੁੜ ਗਏ ਨੇ। ਜਿੱਥੇ ਉਹਨਾਂ ਪੰਜਾਬੀ ਦੀ ਗੱਲ ਆਉਂਦੀ ਹੈ, ਸਾਡਾ ਬਿਊਰੋਕਰੇਟ ਜਾਂ ਪੜ੍ਹਿਆ ਲਿਖਿਆ ਤਬਕਾ ਮਜ਼ਾਹਮਤ ਕਰਦਾ ਹੈ। ਹੱਤਾਂ ਕਿ ਇੱਥੋਂ ਤੱਕ ਜਿਹੜੇ ਮੀਡੀਆ ਦੇ ਹੈ ਨੇ ਉਹ ਕੋਸ਼ਿਸ਼ ਕਰਦੇ ਨੇ ਕਿ ਮਾਦਰੀ ਜ਼ੁਬਾਨ ਉਰਦੂ ਕਰਾਰ ਦਿੱਤੀ ਜਾਏ। 21 ਫਰਵਰੀ ਆਉਂਦੀ ਹੈ ਨਾ, ਅਤੇ ਅਖਬਾਰਾਂ 'ਚ ਵੀ, ਮੀਡੀਆ 'ਤੇ ਵੀ ਜੀ ਮਾਦਰੀ ਜ਼ੁਬਾਨ ਉਰਦੂ। ਬਈ ਉਰਦੂ ਕਿਸ ਤਰ੍ਹਾਂ ਸਾਡੀ ਮਾਦਰੀ ਜ਼ੁਬਾਨ ਹੋ ਗਈ? ਸਾਡੀ ਮਾਦਰੀ ਜ਼ੁਬਾਨ ਪੰਜਾਬੀ ਹੈ। ਸੋ ਜ਼ਹਿਨੀ ਤੌਰ 'ਤੇ ਉਰਦੂ ਨਾਲ ਜੁੜਨ ਦਾ ਇਹ ਹੋਇਆ ਕਿ ਉਰਦੂ ਦੀ ਹਮਾਇਤ ਦੇ ਵਿੱਚ ਜਦੋਂ 73 ਦਾ ਆਈਨ ਬਣਿਆ, ਉਸ ਦੀ ਪਹਿਲਾਂ 72 ਦੇ ਸ਼ਾਇਦ ਗੱਲ ਹੋਈ, ਬਲੋਚਿਸਤਾਨ ਵਾਲੇ ਕਿਹਾ ਜੀ ਬਲੋਚਿਸਤਾਨ ਦੀ ਸਰਕਾਰੀ ਜ਼ੁਬਾਨ ਉਰਦੂ ਹੋਵੇਗੀ। ਉਹਨਾਂ ਦੀਆਂ ਕੁਝ ਮਜਬੂਰੀਆਂ ਸਨ। ਦੂਜੇ ਨੰਬਰ 'ਤੇ KPK ਉਦੋਂ ਸੂਬਾ ਸਰਾਜ ਸੀ, ਉਹਨਾਂ ਕਿਹਾ ਜੀ ਉਰਦੂ ਸਾਡੀ ਸਰਕਾਰੀ ਜ਼ੁਬਾਨ। ਪੰਜਾਬੀਆਂ ਦੇਰ ਨਹੀਂ ਲਾਈ, ਮਿੰਟ ਲਾਇਆ। ਇੱਥੋਂ ਤੱਕ ਸਾਡੀ ਅਸੈਂਬਲੀ ਦੇ ਮੈਂਬਰ ਜਿਹੜੇ ਬੈਠੇ ਨੇ, ਸਾਡੇ ਵਿੱਚੋਂ ਕਰੀਮ ਕਹਿ ਲਓ ਅਤੇ ਕਿਸੇ ਮਜ਼ਹਬੀ ਦਾ ਕਹਿਣਾ ਹੈ ਬੰਦੇ ਦਾ ਕਿ ਜ਼ਹਿਰੀਲੇ ਦੁੱਧ ਨੂੰ ਜਦੋਂ ਰਿੜਕਦੇ ਤਾਂ ਮੱਖਣ ਵੀ ਜ਼ਹਿਰੀਲਾ ਹੀ ਆਉਂਦਾ ਨਾ। ਸਾਡੇ ਜਿਹੜੇ 94 ਲੋਕ ਨੇ ਉਹ ਵੀ ਉਰਦੂ ਦੇ ਹਮਾਇਤੀ ਹੁੰਦੇ ਨੇ। ਪਿੱਛੇ ਜੇ ਪੰਜਾਬ ਅਸੈਂਬਲੀ ਨੇ ਇੱਕ ਬਿੱਲ ਪਾਸ ਕੀਤਾ ਕਿ ਉਰਦੂ ਨੂੰ ਰੋਮਨ ਰਸਮੁਲ ਖਤ ਵਿੱਚ ਲਿਖਣ ਦੀ ਮਨਾਹੀ ਹੈ। ਇਸ ਕਦਰ ਅਹਿਮਕਾਨਾ ਕਾਨੂੰਨ। ਬਈ ਉਰਦੂ ਸਿਰਫ ਪੰਜਾਬ ਦਾ ਮਸਲਾ ਹੈ, ABCD ਨਾਲ ਲਿਖਣਾ ਉਰਦੂ ਦੀ ਮਨਾਹੀ ਹੈ, ਅਤੇ ਜੇ ਸਿੰਧ ਵਿੱਚ ਕੋਈ ਲਿਖੇਗਾ ਤਾਂ ਉੱਥੇ ਤੁਹਾਡਾ ਕਾਨੂੰਨ ਕੀ ਕਰੇਗਾ? ਸਾਰੀ ਦੁਨੀਆ ਲਿਖ ਰਹੀ ਹੈ ਰੋਮਨ ਦੇ ਵਿੱਚ, ਮੈਂ ਰੋਮਨ ਵਿੱਚ ਪੰਜਾਬੀ ਲਿਖਣਾ, ਮੇਰੇ 'ਤੇ ਉਹ ਕਾਨੂੰਨ ਲਾਗੂ ਨਹੀਂ ਹੋਏ ਨਾ, ਸਿਰਫ ਉਰਦੂ ਵਾਸਤੇ ਵੇ। ਐਡੇ ਫਜ਼ੂਲ ਕਾਨੂੰਨ ਸਾਡੇ ਅਸੀਂ ਪਾਸ ਕਰਨੇ ਆ, ਨਹੀਂ ਕਰਦੇ ਤਾਂ ਪੰਜਾਬੀ ਜ਼ੁਬਾਨ ਵਾਸਤੇ ਨਹੀਂ ਕਰਦੇ। ਪਿੱਛੇ ਜੀ ਅਮਜਦ ਜਾਵੇਦ ਸਾਹਿਬ ਨੇ ਬਿੱਲ ਪੇਸ਼ ਕੀਤਾ, ਉਹਦੇ 'ਚ ਬਦੋ ਬਦੀ 2 ਜ਼ੁਬਾਨਾਂ ਹੋਰ ਤੋਂ ਦਿੱਤੀਆਂ ਗਈਆਂ, ਸਿਰਫ ਫਤੂਰ ਪਾਉਣ ਲਈ, ਹੋਰ ਕੋਈ ਮਸਲਾ ਨਹੀਂ ਹੈ, ਖਰਾਬ ਕਰਨ ਲਈ। ਇੱਕ ਸਾਡੀ ਖਤੂਨ ਨੇ, ਸਈਦਾ ਅਜਮਲ ਸਾਹਿਬਾ ਪ੍ਰੋਫੈਸਰ ਨੇ, ਉਹਨਾਂ ਕਈ ਸਾਲ ਦੀ ਜਿੱਦੋਜਹਿਦ ਦੇ ਬਾਅਦ ਮਨਜ਼ੂਰ ਕਰਾਇਆ ਮਹਿਕਮੇ ਕੋਲੋਂ ਕਿ ਸਕੂਲਾਂ ਦੇ ਜਿਹੜੀਆਂ ਟੀਚਰਾਂ ਦੀਆਂ ਅਸਾਮੀਆਂ ਖਾਲੀ ਨੇ, ਉੱਥੇ ਇੱਕ ਟੀਚਰ ਹਰ ਸਕੂਲ ਵਿੱਚ ਲਾਇਆ ਜਾਏ। ਜਦੋਂ ਆਰਡਰ ਹੋਏ ਤਾਂ ਪੰਜਾਬੀ ਦੇ ਨਾਲ ਦੂਸਰੀ ਜ਼ੁਬਾਨ ਬਦੋਬਦੀ ਤੁਨ ਦਿੱਤੀ ਗਈ। ਨਾ ਕਿਸੇ ਪੁੱਛਿਆ, ਨਾ ਕਿਸੇ ਦੱਸਿਆ, ਨਾ ਕਿਸੇ ਮੰਗ ਕੀਤੀ। ਉਹ ਬੈਠੇ ਨੇ ਜਿਹੜੇ ਲੋਕ ਨਾ, ਉਹ ਬੜੇ ਤੇਜ਼ ਨੇ। ਜਿੱਥੇ ਪੰਜਾਬੀ ਦੀ ਗੱਲ ਹੋਵੇ ਉਹ ਦੁੱਧ 'ਚ ਮੇਂਗਣਾ ਪਾ ਕੇ ਕਹਿੰਦੇ ਲਓ ਜੀ ਪੀ ਲਓ। ਸੋ ਜਿਹੜਾ ਸਰਕਾਰ ਦਾ ਬਿਆਨੀਆ ਅਤੇ ਲੋਕਾਂ ਦਾ ਬਿਆਨੀਆ, ਅਸਲ ਇੱਕ ਚੀਜ਼ ਹਕੀਕੀ ਬਿਆਨੀਆ ਵੀ ਹੁੰਦਾ ਹੈ। ਦੁਨੀਆ ਭਰ ਦੇ ਮਾਹਿਰੀਨ ਜਿਹੜੇ ਨੇ ਉਹ ਕਹਿੰਦੇ ਨੇ ਕਿ ਮਾਦਰੀ ਜ਼ੁਬਾਨ ਵਿੱਚ ਇਬਤਦਾਈ ਤਾਲੀਮ, ਜ਼ਰੂਰੀ ਨਹੀਂ PhD ਲੈਵਲ ਦੀ ਫਿਜ਼ਿਕਸ ਜਿਹੜੀ ਉਹ ਪੜ੍ਹਾਓ, ਉਹ ਪੜ੍ਹਾ ਲਓ, ਅੰਗਰੇਜ਼ੀ 'ਚ ਪੜ੍ਹਾ ਲਓ, ਸਾਡੇ ਇੱਥੇ ਤਾਂ ਸਾਇੰਸ ਹੈ ਹੀ ਨਹੀਂ ਨਾ। ਮਾਦਰੀ ਜ਼ੁਬਾਨ ਵਿੱਚ ਪ੍ਰਾਇਮਰੀ ਤੱਕ, ਹੱਦਾਂ ਅੱਗੇ 10ਵੀਂ ਤੱਕ ਲਾਜ਼ਮੀ ਪੜ੍ਹਾਉਣਾ ਚਾਹੀਦਾ। ਹੁਣ ਤੱਕ ਕੋਈ ਮੇਰਾ ਖਿਆਲ ਹੈ 8-10 ਟਾਸਕ ਫੋਰਸਾਂ ਅਤੇ ਕਮਿਸ਼ਨ ਬਣੇ ਨੇ ਜ਼ੁਬਾਨ ਦੇ ਹਵਾਲੇ ਨਾਲ। 69 ਵਿੱਚ ਇੱਕ ਸ਼ਰੀਫ ਕਮਿਸ਼ਨ ਬਣਿਆ ਸੀ ਅਯੂਬ ਖਾਨ ਦੇ ਦੌਰ ਵਿੱਚ, ਉਹਨੇ ਮਾਦਰੀ ਜ਼ੁਬਾਨ ਦੀ ਹਮਾਇਤ ਕੀਤੀ ਸੀ ਕਿ 3 ਤੱਕ ਤਾਲੀਮ ਮਾਦਰੀ ਜ਼ੁਬਾਨ ਦੇ ਹੱਕ ਵਿੱਚ ਹੋਵੇ। ਉਹਦੇ ਬਾਵਜੂਦ ਜਿਹੜਾ ਸਰਕਾਰ ਦਾ ਬਿਆਨੀਆ ਹੈ ਉਹ ਇਹ ਕਿ ਹਾਂ ਕਰ ਲਓ, ਮੰਨ ਲਓ, ਜੇ ਜ਼ਿਆਦਾ ਦਬਾਅ ਪਵੇ ਤਾਂ ਕਹੋ ਜੀ ਹਾਂਜੀ ਕਰ ਦਿਆਂਗੇ, ਅਗਲੇ ਸਾਲ ਕਰ ਦਿਆਂਗੇ, 2 ਸਾਲ ਬਾਅਦ ਕਰ ਦਿਆਂਗੇ। ਫਿਰ ਵਿੱਚ ਮੇਂਗਣਾ ਪਾਣੀਆਂ ਸ਼ੁਰੂ ਕਰ ਦਿਓ ਜੀ ਪੰਜਾਬੀ ਇਸ ਕਾਬਲ ਨਹੀਂ, ਕਾਇਦੇ ਕੋਈ ਨਹੀਂ। ਬਈ ਕਾਇਦੇ ਸਰਕਾਰ ਦਾ ਕੰਮ ਹੈ ਜਾਂ ਮੇਰਾ ਕੰਮ ਹੈ? ਕਾਇਦੇ ਹਕੂਮਤ ਨੇ ਰਾਜ ਕਰਨਾ ਅਤੇ ਕਾਇਦੇ ਟੈਕਸਟ ਬੁੱਕ ਬੋਰਡ ਨੇ ਬਣਾਉਣੇ ਨੇ। ਅਸੀਂ ਤੁਸੀਂ ਨਹੀਂ ਬਣਾਉਣੇ, ਅਸੀਂ ਤੁਸੀਂ ਪ੍ਰਾਈਵੇਟ ਬਣਾ ਸਕਦੇ ਹਾਂ, ਪਰ ਜਿਹੜੇ ਪੜ੍ਹਾਏ ਜਾਣੇ ਨੇ ਸਰਕਾਰੀ ਟੈਕਸਟ ਬੁੱਕ ਬੋਰਡ ਕਾਹਦੇ ਲਈ ਹੈ? ਮੇਂਗਣਾ ਪਾਉਣ ਲਈ, ਦੱਸਣ ਲਈ ਕਿ ਜੀ ਪੰਜਾਬੀ ਇਸ ਕਾਬਲ ਨਹੀਂ। ਸਿੰਧ ਟੈਕਸਟ ਬੁੱਕ ਬੋਰਡ ਕੱਚੀ ਪੱਕੀ ਤੋਂ ਲੈ ਕੇ FA BA ਲੈਵਲ ਤੱਕ ਦੀਆਂ ਛਾਪਦਾ ਹੈ। ਉਹੋ ਹੀ ਸਰਕਾਰ ਦਾ ਮਹਿਕਮਾ ਹੈ ਜਿਹੜਾ ਛਾਪਦਾ ਹੈ। ਸਾਡੇ ਇੱਥੇ ਕੋਈ ਚੱਕਰ ਹੀ ਨਹੀਂ ਹੈ, ਪੰਜਾਬੀ ਨੂੰ ਨੇੜੇ ਨਹੀਂ ਆਉਣ ਦਿੱਤਾ ਜਾਂਦਾ। ਸੋ ਨਾਅਰੇਬਾਜ਼ੀ ਦੀ ਹੱਦ ਤੱਕ ਤਾਂ ਚੱਲ ਰਹੀ ਹੈ। ਹੁਣੇ ਮੈਂ ਨਹੀਂ ਸਾਂ ਇੱਥੇ, ਵਜ਼ੀਰ ਤਾਲੀਮ ਸਾਹਿਬ ਆਏ, ਸੁਣਿਆ ਕੁਝ ਕਹਿ ਕੇ ਗਏ ਨੇ। ਇਹੋ ਜਿਹੀਆਂ ਗੱਲਾਂ ਸਾਡੇ ਵਜ਼ਰਾਏ ਤਾਲੀਮ ਕਮ ਅਜ਼ ਕਮ 70 ਤੋਂ ਬਾਅਦ ਤੋਂ ਕਹਿ ਰਹੇ ਨੇ। ਆਇੰਦੇ 'ਚ ਮਾਦਰੀ ਜ਼ੁਬਾਨਾਂ ਦੀ ਗੁੰਜਾਇਸ਼ ਹੈ। ਇੱਕ ਸਿਰਫ ਜਿਹੜਾ ਆਰਡਰ ਹੈ ਉਹਦੇ ਜ਼ਰੀਏ ਰਾਇਜ ਹੋ ਸਕਦੀ ਹੈ। ਅਸੀਂ ਕਦੀ ਅਸੈਂਬਲੀ ਵੱਲ ਜਾਂਦੇ ਹਾਂ, ਕਦੀ ਕਿਸੇ ਹੋਰ ਪਾਸੇ ਜਾਂਦੇ ਹਾਂ, ਕਦੀ ਤਰਲੇ ਕਰਨੇ ਹਾਂ, ਕਦੀ ਜਲੂਸ ਕੱਢਦੇ ਹਾਂ। ਸਰਕਾਰ ਜਿਹੜੀ ਹੱਸ ਛੱਡਦੀ ਹੈ, ਹੱਸ ਕੇ ਵਿਖਾਉਂਦੀ ਹੈ। ਕਦੀ ਉਹ ਕਹਿ ਦਿੰਦੀ ਹੈ ਕਿ ਠੀਕ ਹੈ ਜੀ ਕਰ ਲਾਂਗੇ, ਠੀਕ ਹੈ। ਜਦੋਂ ਮੀਟਿੰਗ ਹੁੰਦੀ ਹੈ, ਸੈਕਟਰੀ ਸਾਹਿਬ ਜਿਹੜੇ ਵੀ ਹੋਣ
ਉਹ ਬੜੇ ਪੋਲੇ ਮੂੰਹ ਨਾਲ ਕਹਿੰਦੇ ਜੀ ਅਜੇ ਤਾਂ ਵਿਚਾਰੀ ਉਰਦੂ ਨੂੰ ਵੀ ਹਕੂਕ ਨਹੀਂ ਮਿਲੇ। ਬਈ ਉਰਦੂ ਵਿਚਾਰੀ ਹੈ, ਪੰਜਾਬੀ ਜਿਹੜੀ ਜ਼ਾਲਮ ਹੈ। ਉਰਦੂ ਹੀ ਤਾਂ ਖਾ ਗਈ ਪੰਜਾਬ ਨੂੰ, ਉਰਦੂ ਨੇ ਤਾਂ ਤਬਾਹ ਕਰ ਦਿੱਤਾ ਪੰਜਾਬੀ ਨੂੰ। ਸਾਡੇ ਬੱਚੇ ਜਿਹੜੇ ਨੇ ਨਾ ਹੰਸ ਨੇ ਨਾ ਕਾਂ ਨੇ, ਨਾ ਉਹ ਪੰਜਾਬੀ ਰਹੇ ਨੇ ਨਾ ਉਹਨਾਂ ਨੂੰ ਉਰਦੂ ਆਉਂਦੀ ਹੈ। ਇਹਲੇ ਜ਼ੁਬਾਨ 'ਤੇ ਸਾਡੇ ਸ਼ੀਨ ਕਾਫ ਦਾ ਮਜ਼ਾਕ ਉਡਾਉਂਦੇ ਨੇ, ਕੈਂਚੀ ਨਹੀਂ ਹੁੰਦੀ ਕੈਂਚੀ ਹੁੰਦੀ ਹੈ। ਉਹ ਤਾਂ ਇਸ ਚੀਜ਼ ਦਾ ਮਜ਼ਾਕ ਉਡਾਉਂਦੇ ਨੇ, ਢੱਗੇ ਕਰਾਰ ਦਿੰਦੇ ਨੇ ਸਾਨੂੰ, ਇਸ ਲਈ ਕਿ ਅਸੀਂ ਆਪਣੀ ਜ਼ੁਬਾਨ ਨਹੀਂ ਬੋਲਦੇ। ਮਿਹਰਬਾਨੀ ਜੀ। ਬਹੁਤ ਤੁਸੀਂ ਦਰੁਸਤ ਇੱਥੇ ਆਖਿਆ ਹੈ ਕਿ ਇਹ ਜਲਸੇ ਜਲੂਸ ਅਤੇ ਬਾਕੀ ਚੀਜ਼ਾਂ ਤਾਂ ਅਸੀਂ ਸਾਲਾਂ ਸਾਲ ਵੇਖਦੇ ਵੀ ਆਏ ਹਾਂ। ਜ਼ੁਬਾਨੀ ਕਲਾਮੀ ਗੱਲਾਂ ਵੀ ਹੁੰਦੀਆਂ ਰਹੀਆਂ ਨੇ ਕਿ ਅਗਲੇ ਸਾਲ ਹੋ ਜਾਏਗੀ, ਉਸ ਤੋਂ ਅਗਲੇ ਸਾਲ ਹੋ ਜਾਏਗੀ। ਇਸੇ ਲਈ ਅਸੀਂ ਇਹ ਵੀ ਅੱਜ ਦਾ ਡਿਸਕਸ਼ਨ ਪੈਨਲ ਐਸੇ ਲਈ ਹੈ ਕਿ ਲੁਕਾਈ ਕੀ ਚਾਹ ਰਹੀ ਹੈ, ਔਰ ਸਰਕਾਰਾਂ ਦਾ ਤਾਂ ਅਸੀਂ ਹੁਣੇ ਹੀ ਸੁਣਿਆ ਸੀ ਕਿ ਉਹ ਚਾਹ ਰਹੀਆਂ ਨੇ ਕਿ ਇਹ ਕੰਮ ਸ਼ਾਇਦ ਛੇਤੀ ਤੋੜ ਚੜ੍ਹ ਜਾਵੇ। ਅਸੀਂ ਆਸ ਤੇ ਰੱਖੀ ਹੈ ਕਿ ਹੋ ਜਾਵੇਗਾ। ਮੈਂ ਰਾਏ ਲੈਣਾ ਚਾਹਾਂਗੀ ਆਪਣੇ ਜਸਵੰਤ ਸਿੰਘ ਗਿੱਲ ਹੋਰਾਂ ਦੀ ਕਿ ਪਾਲ ਸਾਹਿਬ ਕਹਿ ਰਹੇ ਸਨ ਕਿ ਇਹ ਮਸਲਾ ਸਿਰਫ ਇੱਧਰ ਹੀ ਹੈ, ਉੱਧਰ ਤੇ ਕਾਫੀ ਮਾਮਲਾਤ ਹੱਲ ਹੋ ਗਏ ਨੇ। ਕੀ ਤੁਸੀਂ ਸਾਨੂੰ ਦੱਸੋਗੇ ਕਿ ਲਾਗੂ ਕਰਨ ਦੇ ਲਈ ਉਹ ਕਿਹੜੇ ਨੁਸਖੇ ਨੇ ਜਿਹੜੇ ਅਸੀਂ ਵੀ ਵਰਤ ਸਕਦੇ ਹਾਂ, ਜਾਂ ਕੋਈ ਐਸੀ ਹਕਮਤ ਅਮਲੀ ਹੋਵੇ ਜਿੱਥੇ ਸਰਕਾਰਾਂ ਨੂੰ ਕਾਇਲ ਕੀਤਾ ਜਾ ਸਕੇ, ਜਾਂ ਲੁਕਾਈ ਜਿਹੜੀ ਹੈ ਉਹਨੂੰ ਕੀ ਕਰਨਾ ਚਾਹੀਦਾ ਜੀ? ਹਾਜ਼ਰੀਨ, ਮੈਨੂੰ ਬਹੁਤ ਹੀ ਖੁਸ਼ੀ ਹੈ ਕਿ ਇੱਥੇ ਇੰਨੇ ਪੰਜਾਬੀ ਪਿਆਰੇ ਬੈਠੇ ਨੇ ਜਿਨ੍ਹਾਂ ਨੂੰ ਅਸੀਂ ਬਹੁਤਾ ਸੋਸ਼ਲ ਮੀਡੀਆ 'ਤੇ ਵੇਖਦੇ ਰਹੇ ਹਾਂ, ਜਿਨ੍ਹਾਂ ਰਾਹੀਂ ਸਾਨੂੰ ਪੰਜਾਬੀਅਤ ਦੀ ਕਹਾਣੀ ਮਿਲਦੀ ਰਹੀ ਹੈ। ਆਪਣੀ ਗੱਲ ਸ਼ੁਰੂ ਕਰਨ ਤੋਂ ਪਹਿਲਾਂ ਮੈਂ ਇੱਕ ਮਾਫੀ ਮੰਗਾਂਗਾ ਉਹਨਾਂ ਜੀਆਂ ਕੋਲੋਂ ਜਿਨ੍ਹਾਂ ਨੇ ਜਦੋਂ ਅਸੀਂ ਇੱਥੇ ਆਉਂਦੇ ਹਾਂ ਨਾ ਅਤੇ ਸਾਡੇ ਵਿੱਚੋਂ ਉਹ ਆਪਣੇ ਵਿਛੋੜੇ ਨੂੰ ਯਾਦ ਕਰਨ ਲੱਗ ਪੈਂਦੇ ਨੇ ਕਿ ਕਦੀ ਇੱਥੇ ਵੀ ਇਹੋ ਜਿਹੇ ਲੋਕ ਹੁੰਦੇ ਸਨ, ਸਾਡੇ ਵਡੇਰੇ ਵੀ ਉੱਧਰੋਂ ਇੱਦਾਂ ਆਏ। ਉਹ ਜਿਹੜਾ ਦੁੱਖ ਹੈ ਨਾ ਜਦੋਂ ਮਿਲਦੇ ਆ ਨਾ, ਪਤਾ ਸਭ ਨੂੰ ਹੁੰਦਾ ਹੈ। ਉਸ ਵੇਲੇ ਜਿਵੇਂ ਕਿਸੇ ਦਾ ਕੋਈ ਪੁੱਤ ਮਰ ਜਾਏ, ਭਰਾ ਮਰ ਜਾਏ ਨਾ, ਅਤੇ ਤੁਹਾਨੂੰ ਆਪਣੇ ਪੁੱਤ ਭਰਾ ਚੇਤੇ ਆਉਣ ਲੱਗ ਪੈਂਦੇ ਨੇ। ਉਹ ਜਿਹੜੀ ਦੁੱਖ ਤਕਲੀਫ ਮੈਨੂੰ ਕਿੰਨੇ ਜੀਆਂ ਨੇ, ਮੈਂ ਉਹਨਾਂ ਨੂੰ ਦੁੱਖ ਦਿੱਤਾ, ਉਹਨਾਂ ਨੇ ਮੈਨੂੰ ਜ਼ਹਿਨੀ ਦੁੱਖ ਦਿੱਤਾ। ਮੇਰੀ ਘਰਵਾਲੀ ਜਿਹੜੀ ਕਿ ਰਿਫਿਊਜੀ ਨਹੀਂ ਸੀ, ਮੈਂ ਤਾਂ ਰਿਫਿਊਜੀ ਹਾਂ, ਔਰ ਰਿਫਿਊਜ ਜਾਂ ਪਨਾਹੀ ਸਾਡੇ ਹੱਡਾਂ 'ਚ ਇੰਨਾ ਵਸਿਆ ਹੋਇਆ ਹੈ ਕਿ ਮੈਂ 4 ਸਾਲ ਦਾ ਸੀ, ਮੈਂ ਜ਼ਬਾਨ ਵਾਲੇ ਪਾਸੇ ਫਿਰ ਆਉਣਾ। 4 ਸਾਲ ਦਾ ਸੀ ਜਦੋਂ ਮੁਲਕ ਤਕਸੀਮ ਹੋ ਗਈ, ਅਤੇ ਸਾਨੂੰ ਇਹ ਵੀ ਨਹੀਂ ਸੀ ਪਤਾ ਕਿ ਜਿਹੜੀ ਮੈਂ ਜ਼ਬਾਨ ਬੋਲ ਰਿਹਾ ਇਹਦਾ ਨਾਂ ਪੰਜਾਬੀ ਹੈ। ਜੇ ਮੇਰੇ ਪਿਓ ਨੂੰ ਪੁੱਛਿਆ ਜਾਂਦਾ ਵੀ ਬਾਪੂ ਤੂੰ ਕਿਹੜੀ ਬੋਲੀ ਬੋਲਦਾ, ਅਤੇ ਉਹਨੇ ਕਹਿਣਾ ਮੈਂ ਜਿਹੜੀ ਬੋਲਦਾ ਇਹੋ ਹੀ ਬੋਲਦਾ ਪਿਆ। ਯਾਨੀ ਮਾਦਰੀ ਜ਼ਬਾਨ ਜਿਹੜੀ ਹੁੰਦੀ ਹੈ ਉਹ ਬੋਲਣ ਲੱਗਿਆਂ ਸਿੱਖਣ ਲੱਗਿਆਂ ਪਤਾ ਵੀ ਨਹੀਂ ਹੁੰਦਾ, ਅਤੇ ਤੁਸੀਂ ਉਹਨੂੰ ਹਰ ਗੱਲਬਾਤ ਆਪਣੇ ਤਰੀਕੇ ਨਾਲ ਕਹਿ ਲੈਂਦੇ ਹੋ। ਮਾਦਰੀ ਜ਼ਬਾਨ ਅਤੇ ਮਾਦਰੀ ਈਡੀਅਮ ਮੁਹਾਵਰਾ, ਜਦੋਂ ਅਸੀਂ ਸ਼ਾਮ ਨੂੰ ਪਿੰਡੋਂ ਉੱਠੇ, ਮੈਨੂੰ ਨਹੀਂ ਪਤਾ ਕਿਉਂ ਉੱਠੇ ਹੋਣਗੇ, ਮੈਂ ਤਾਂ 4 ਸਾਲ ਦਾ ਉਸ ਵੇਲੇ, ਪੌਣੇ 4 ਸਾਲ ਦਾ, ਹਨੇਰੇ 'ਚ ਹੀ ਉੱਠਣਾ ਸੀ। ਪਿੰਡ ਵਾਲਿਆਂ ਨੂੰ ਪਤਾ ਵੀ ਨਹੀਂ ਲੱਗੇ ਵੀ ਚੱਲੇ ਨੇ ਅਤੇ ਕਿਉਂ ਚੱਲੇ ਨੇ। ਅਤੇ ਮੈਨੂੰ ਨਵਾਂ ਝੱਗਾ ਪੰਜਾਬੀ 'ਚ ਪਵਾਇਆ, ਮੈਂ ਖੁਸ਼ ਹੋ ਗਿਆ। ਖੁਸ਼ ਹੋ ਕੇ, ਅਤੇ ਮੈਨੂੰ ਇਹ ਵੀ ਨਹੀਂ ਸੀ ਪਤਾ ਜੋ ਮੈਂ ਵਰਡ ਕਹਿ ਰਿਹਾ ਇਹ ਸਿੱਖਾਂ ਦੇ ਨੇ ਕਿ ਹਿੰਦੂਆਂ ਦੇ ਨੇ ਕਿ ਮੁਸਲਮਾਨਾਂ ਦੇ। ਐਲੀ ਅਸੀਂ ਮੇਲੇ ਚੱਲੇ ਆ, ਮੈਨੂੰ ਇਹ ਵੀ ਨਹੀਂ ਸੀ ਪਤਾ ਕਿ ਇਹ ਮੁਸਲਿਮ ਸਲੋਗਨ ਹੈ ਜਾਂ ਅਲੀ ਦਾ। ਯਾਨੀ ਸਾਡੇ ਉਸ ਵੇਲੇ ਸੱਭਿਆਚਾਰ ਵਿੱਚ, ਕਲਚਰ ਦੇ ਵਿੱਚ ਇੰਨਾ ਸਾਰਾ ਕੁਝ ਰਿਚ ਮੈਂ ਇਹ ਹੈ ਸਾਡੀ ਮਾਂ ਬੋਲੀ, ਸਾਡੀ ਧਰਤੀ ਦੀ ਬੋਲੀ। ਉਹਦੇ ਵਿੱਚ ਸੰਸਕ੍ਰਿਤ ਕਿੱਥੇ ਆ ਗਈ, ਫਾਰਸੀ ਕਿੱਥੇ ਆ ਗਈ, ਕਦੋਂ ਆ ਗਈ, ਕਿਵੇਂ ਆ ਗਈ, ਉਹ ਨਹੀਂ ਹੁੰਦੀ। ਜਦੋਂ ਤੁਸੀਂ ਇੱਥੇ ਸਾਰੇ ਕਲਾਮ ਬੁੱਲੇ ਸ਼ਾਹ ਦੇ ਬੋਲੇ ਗਏ, ਬਾਬਾ ਫਰੀਦ ਜੀ ਦੇ ਬੋਲੇ ਗਏ, ਅਮਰਤ ਪ੍ਰੀਤਮ ਦੇ ਬੋਲੇ ਗਏ, ਉਹ ਕਿਸੇ ਨੇ ਤਾਂ ਲਿਖੇ ਨੇ ਨਾ, ਅਤੇ ਉਹਦਾ ਰਸਮੁਲ ਖਤ ਕਿਹੜਾ ਸੀ? ਰਸਮੁਲ ਖਤ ਉਹੀ ਸੀ ਜਿਹਦੀ ਤੁਸੀਂ ਡਿਮਾਂਡ ਕਰ ਰਹੇ ਹੋ, ਜਿਹਦੀ ਤੁਸੀਂ ਗੱਲ ਕਰ ਰਹੇ ਹੋ। ਅਤੇ ਜੋ ਸਾਰਾ ਕੁਝ ਉਹ 'ਚ ਲਿਖਿਆ ਜਾ ਸਕਦਾ ਹੈ, ਅਤੇ ਫਿਰ ਕੀ ਗੱਲ ਹੈ ਜਿਹੜੀ ਤੁਸੀਂ ਇਸ ਰਸਮੁਲ ਖਤ 'ਚ ਲਿਖ ਨਹੀਂ ਸਕਦੇ? ਕੋਈ ਗੱਲ ਅੱਖਰ ਹੈ ਇਹੋ ਜਿਹਾ, ਕੋਈ ਗੱਲ ਹੈ ਇਹੋ ਜਿਹੀ, ਕੋਈ ਜਜ਼ਬਾਤ ਇਹੋ ਜਿਹੇ ਹਨ ਕਿ ਜਿਹੜੇ ਬਾਬਾ ਫਰੀਦ ਨੇ ਪੰਜਾਬੀ 'ਚ ਲਿਖੇ ਹੋਣ, ਜਿਹੜੇ ਬੁੱਲੇ ਸ਼ਾਹ ਨੇ, ਸ਼ਾਹ ਹੁਸੈਨ ਨੇ ਲਿਖੇ ਹੋਣ, ਔਰ ਉਹਨੂੰ ਅਸੀਂ ਜੇ ਪੰਜਾਬੀ ਨਹੀਂ ਮੰਨਦੇ, ਉਹ ਪੰਜਾਬੀ ਲਿਖ ਰਹੇ ਨੇ,
ਦੈਟ ਮੀਨਸ ਕਿ ਜਿਹੜੀ ਪੰਜਾਬੀ ਹੈ ਉਹ ਤੇ ਸਾਡੇ ਇਸ ਰਸਮ ਖਤ ਦਾ ਪਾਰਟ ਹੈ, ਹਿੱਸਾ ਹੈ। ਤੇ ਜਿਹੜੇ ਸਾਨੂੰ ਕਹਿੰਦੇ ਨੇ ਕਿ ਅਜੇ ਸਾਨੂੰ ਦੱਸੋ ਕੋਰਸ ਕੀ ਹੋਏਗਾ, ਕੋਰਸ ਕੀ ਹੋਣਾ ਹੈ? ਕੋਰਸ ਤੇ ਉਹੀ ਹੋਣਾ ਹੈ ਜਿਹੜਾ ਅੰਗਰੇਜ਼ੀ ਵਾਲੇ ਪੜ੍ਹਾਉਂਦੇ ਨੇ, ਕੋਰਸ ਉਹੀ ਜਿਹੜਾ ਉਰਦੂ ਵਾਲੇ ਪੜ੍ਹਾਉਂਦੇ ਨੇ, ਸਿਰਫ ਉਹਨੂੰ ਤੁਸੀਂ ਬੋਲਣਾ ਪੰਜਾਬੀ ਵਿੱਚ ਹੈ। ਮੁਹੰਮਦ ਸਕੂਲ ਜਾ ਰਹਾ ਹੈ ਤੇ ਹੁਣ ਕੀ ਲਿਖਣਾ ਹੈ? ਮੁਹੰਮਦ ਸਕੂਲ ਜਾ ਰਿਹਾ। ਪਹਿਲੀ, ਦੂਜੀ, ਤੀਜੀ, ਚੌਥੀ, ਪੰਜਵੀਂ 'ਚ ਇਹੋ ਕੁਝ ਸਿਖਾਉਣਾ ਹੁੰਦਾ ਨਾ ਕਿ ਮੁਲਕ ਦੀ ਦਾਰੋ ਖਿਲਾਫਾ ਕੌਣ ਸੀ ਹੈ, ਜਾਂ ਮੁਲਕ ਦੀ ਰਾਜਧਾਨੀ ਕਿਹੜੀ ਹੈ, ਹੋਰ ਸਿਲੇਬਸ ਕੀ ਹੋਣਾ। ਸੋ ਜਦੋਂ ਮੈਂ ਇਹ ਸੋਸ਼ਲ ਮੀਡੀਆ 'ਤੇ ਕਹਿਣਾ ਕਿ ਇੱਥੇ ਕੋਰਸਿਸ ਬਣਨੇ ਚਾਹੀਦੇ ਨੇ, ਇਹ ਹੋਣਾ ਚਾਹੀਦਾ, ਯਾਰ ਕੋਰਸ ਤੇ ਉਹੀ ਹੋਣੇ ਨੇ, ਮੈਟਰ ਉਹੀ ਹੋਣਾ ਹੈ ਜਿਹੜਾ ਉਰਦੂ 'ਚ ਪੜ੍ਹਾਇਆ ਜਾ ਰਿਹਾ, ਉਰਦੂ ਤਰੀਕੇ ਨਾਲ ਪੜ੍ਹਾਇਆ ਜਾ ਰਿਹਾ। ਤੇ ਉਰਦੂ ਤੁਸੀਂ ਸਾਰੇ ਜਾਣਦੇ ਹੋ ਕਿ ਇਹ ਬੇਸਿਕਲੀ ਹਿੰਦੁਸਤਾਨੀ, ਰਿਟਨ ਇਨ ਪਰਸ਼ੀਅਨ, ਫਾਰਸੀ, ਅਰਬੀ ਸਕ੍ਰਿਪਟ ਹੈ। ਤੁਹਾਨੂੰ ਅਜੇ ਹਿੰਦੁਸਤਾਨ ਨਾਲੋਂ ਇੱਕ ਐਡਵਾਂਟੇਜ ਹੈ। ਉਹ ਐਡਵਾਂਟੇਜ ਇਹ ਹੈ ਕਿ ਤੁਹਾਡੇ ਸਾਰੇ ਮੁਲਕ 'ਚ ਜਿਹੜਾ ਰਸਮੁਲ ਖਤ ਤੁਸੀਂ ਪੰਜਾਬੀ ਲਿਖਣੀ ਚਾਹੁੰਦੇ ਹੋ, ਸਾਰੇ ਮੁਲਕ 'ਚ ਸਭ ਨੂੰ ਆਉਂਦਾ ਲਿਖਣਾ, ਸਭ ਨੂੰ ਆਉਂਦਾ। ਤੁਸੀਂ ਸਿੰਧੀ ਵੀ ਪੜ੍ਹ ਸਕਦੇ ਹੋ, ਤੁਸੀਂ ਬਲੋਚੀ ਵੀ ਪੜ੍ਹ ਸਕਦੇ ਹੋ, ਤੁਸੀਂ ਪਸ਼ਤੋ ਵੀ ਪੜ੍ਹ ਸਕਦੇ ਹੋ। ਯਾਨੀ ਇਹ ਰਸਮੁਲ ਖਤ ਜੋ ਤੁਹਾਡੇ ਕੋਲ ਹੈ, ਜੇ ਉਹਦੇ 'ਚ ਪਸ਼ਤੋ ਲਿਖੀ ਜਾ ਸਕਦੀ ਹੈ, ਜੇ ਉਹਦੇ ਵਿੱਚ ਸਿੰਧੀ ਲਿਖੀ ਜਾ ਸਕਦੀ ਹੈ, ਜਿਹਦੇ 'ਚ ਬਹੁਤ ਸਾਰੇ ਅੱਖਰ ਜਿਹੜੇ ਨੇ ਬੋਲ ਬਾਣੀ ਵਿੱਚ ਪੰਜਾਬੀ ਵਾਲੇ ਨੇ, ਤੇ ਫਿਰ ਜਿਹੜੀਆਂ ਅਸੀਂ ਗੱਲਾਂ ਜਿਹੜੀਆਂ ਮੈਂ ਗੱਲਾਂ ਕਹਿ ਰਿਹਾ, ਤੁਸੀਂ ਗੱਲਾਂ ਕਹਿ ਰਹੇ ਹੋ, ਉਹਦੇ 'ਚ ਕਿਉਂ ਨਹੀਂ ਲਿਖੀਆਂ ਜਾ ਸਕਦੀਆਂ? ਤੇ ਪਹਿਲੀ, ਦੂਜੀ, ਤੀਜੀ ਵਿੱਚ ਤੁਸੀਂ ਬੱਚਿਆਂ ਨੂੰ ਕਿਹੜੀ ਨੌਲੇਜ ਦੇਣੀ ਹੈ, ਕਿਹੜੀ ਇਨਫੋਰਮੇਸ਼ਨ ਸਿਖਾਉਣੀ ਹੈ? ਉਹਨੂੰ ਮੁਰਗੀ ਸਿਖਾਉਣੀ ਹੈ ਕਿ ਕੁਕੜੀ ਸਿਖਾਉਣੀ ਹੈ? ਪਹਿਲਾਂ ਉਹਨੇ ਘਰ 'ਚ ਕੁਕੜੀ ਸਿੱਖਣੀ ਹੈ, ਸਕੂਲੇ ਜਾ ਕੇ ਉਹਨੇ ਕਹਿਣਾ ਮੁਰਗੀ ਅੰਡਾ ਦਿੱਤੀ ਹੈ, ਘਰ 'ਚ ਉਹਨਾਂ ਨੇ ਕੁਕੜੀ ਨੇ ਆਂਡਾ ਦਿੱਤਾ, ਤੇ ਉਸੇ ਕੁਕੜੀ ਨੇ ਆਂਡਾ ਦਿੱਤਾ ਉਹਨੂੰ ਤੁਸੀਂ ਕਾਫ ਨਾਲ ਲਿਖਣਾ ਹੈ, ਹੋਰ ਤਾਂ ਕੁਝ ਨਹੀਂ ਲਿਖਣਾ। ਸੋ ਜਿਹੜੀ ਰਸਮੁਲ ਖਤ ਤੁਹਾਡੇ ਕੋਲ ਹੈ, ਜਿਹੜਾ ਮੇਰਾ ਇੱਕ ਆਪਣਾ ਇੱਕ ਨਜ਼ਰੀਆ ਹੈ ਕਿ ਪੰਜਾਬ ਨੂੰ, ਪੰਜਾਬੀਆਂ ਨੂੰ ਨੁਕਸਾਨ ਕੀਤਾ ਹੈ ਮਜ਼ਹਬੀ ਨਜ਼ਰੀਆਂ ਨੇ, ਕਿ ਚੂੰਕਿ ਮੁਸਲਮਾਨਾਂ ਦੀ ਜਿਹੜੀ ਮਜ਼ਹਬੀ ਕਿਤਾਬ ਹੈ ਉਹ ਅਰੇਬਿਕ 'ਚ ਹੈ। ਅਰੇਬਿਕ ਦਾ ਜਿਹੜਾ ਰਸਮੁਲ ਖਤ ਹੈ ਜੋ ਪਰਸ਼ੀਅਨ ਦਾ ਤਕਰੀਬਨ ਉਹ ਹੈ। ਸਿੱਖਾਂ ਦਾ ਜਿਹੜਾ ਗੁਰੂ ਗ੍ਰੰਥ ਸਾਹਿਬ ਹੈ ਉਹ ਗੁਰਮੁਖੀ 'ਚ ਲਿਖਿਆ ਹੈ। ਹਿੰਦੂਆਂ ਦਾ ਜਿਹੜਾ ਹੈ ਉਹ ਦੇਵਨਾਗਰੀ, ਜਿਹਨੂੰ ਤੁਸੀਂ ਸੰਸਕ੍ਰਿਤ ਜ਼ੁਬਾਨ ਹੈ, ਦੇਵਨਾਗਰੀ ਉਹਨਾਂ ਦਾ ਰਸਮੁਲ ਖਤ ਹੈ, ਉਹ 'ਚ ਲਿਖਿਆ ਹੈ। ਪੰਜਾਬੀਆਂ ਤਿੰਨਾਂ ਧਿਰਾਂ ਨੇ ਕਹਿ ਦਿੱਤਾ ਕਿ ਮੈਂ ਪੰਜਾਬੀ ਲਿਖਣੀ ਹੈ ਐਸ ਰਸਮੁਲ ਖਤ ਦੇ ਵਿੱਚ। ਸਿੱਖਾਂ ਨੇ ਕਹਿ ਦਿੱਤਾ ਮੈਂ ਲਿਖਣੀ ਹੈ ਆੜੇ ਪਿੱਛੇ ਅੱਖਰ ਲਿਖੇ ਤੁਸੀਂ। ਇਹ ਜਿਹੜੇ ਅੱਖਰ ਤੁਹਾਨੂੰ ਲਿਖੇ ਨੇ, ਇਹਦੇ ਰਾਹੀਂ ਵੀ ਤੁਸੀਂ ਬਹੁਤ ਕੁਝ ਲੋਕਾਂ ਨੂੰ ਸਿਖਾ ਸਕਦੇ ਹੋ। ਜੇ ਤੁਸੀਂ ਕਾਫ ਲਿਖਿਆ ਤੇ ਉਹਦੇ ਨਾਲ ਕੱਕਾ ਲਿਖ ਦਿਓ, ਜਿਹੜਾ ਸਾਡਾ ਕੱਕਾ ਲਿਖਿਆ ਤੁਸੀਂ ਹੈਗਾ ਵਿੱਚ, ਖੇ ਦੇ ਨਾਲ ਖੱਖਾ ਨਹੀਂ ਲਿਖਿਆ, ਤਾਂ ਕਿ ਬੱਚਿਆਂ ਨੂੰ, ਤੁਹਾਡਿਆਂ ਨੂੰ ਵੀ ਪਤਾ ਲੱਗੇ, ਤੁਹਾਨੂੰ ਵੀ ਪਤਾ ਲੱਗੇ ਕਿ ਜਿਹੜਾ ਆਹ ਆਵਾਜ਼ ਹੈ ਨਾ, ਇਹਦੀ ਸ਼ਕਲ ਗੁਰਮੁਖੀ ਵਾਲੇ ਆਹ ਲਿਖਦੇ ਨੇ, ਅਸੀਂ ਆਹ ਅੱਖਰ ਲਿਖਦੇ ਹਾਂ। ਉਹ ਜਿਹੜੇ ਅੱਖਰ ਨੇ ਜਿਨ੍ਹਾਂ ਨੇ ਸਿੱਖਣ ਦੀ ਨੀਅਤ ਹੈ, ਮੈਂ ਤਕਰੀਬਨ ਕਾਫੀ ਸਾਰਾ ਜਿਹੜਾ ਪਰਸ਼ੀਅਨ, ਜਿਹਨੂੰ ਤੁਸੀਂ ਅੱਜ ਕੱਲ੍ਹ ਸ਼ਾਹਮੁਖੀ ਕਹਿਣ ਲੱਗ ਪਏ ਹੋ, ਮੈਨੂੰ ਤਾਂ ਨਹੀਂ ਲੱਗਦਾ ਕਿ ਇਹ ਕੋਈ ਵਰਡ, ਮੈਨੂੰ ਤਾਂ ਕਦੇ ਵੀ ਲੱਗਾ ਨਹੀਂ ਕਿ ਸ਼ਾਹਮੁਖੀ ਸਕ੍ਰਿਪਟ ਕੋਈ ਨਾਂ ਦੀ ਕਦੇ ਲਿਖੀ ਵੀ ਬਣਾਈ ਵੀ ਗਈ ਹੈ। ਇਹ ਤਾਂ ਉਹੀ ਹੈ ਕਿ ਸ਼ਾਹ ਹੁਸੈਨ ਨੇ ਲਿਖਤਾ, ਬੁੱਲੇ ਸ਼ਾਹ ਨੇ ਲਿਖਤਾ, ਕਿਉਂਕਿ ਉਹ ਸ਼ਾਹ ਸਨ, ਇਸ ਕਰਕੇ ਅਸੀਂ ਉਹਨਾਂ ਨੂੰ ਸ਼ਾਹਮੁਖੀ ਕਹਿ ਦਿੱਤਾ। ਸੋ ਇਸ ਲਈ ਤੁਸੀਂ ਉਹਨੂੰ ਪੰਜਾਬੀ ਨੂੰ, ਔਰ ਤੁਸੀਂ ਸ਼ਾਇਦ ਹੈਰਾਨ ਹੋਵੋਗੇ ਕਿ ਹਿੰਦੁਸਤਾਨ ਦੇ ਵਿੱਚ 20 ਰਮਾਇਣਾਂ ਜਿਹੜੀਆਂ ਹਿੰਦੂ ਸ਼ਾਸਤਰ ਦੀਆਂ ਨੇ ਉਹ ਪੰਜਾਬੀ ਵਿੱਚ ਲਿਖੀਆਂ ਹੋਈਆਂ ਨੇ। ਰਮਾਇਣ ਪੰਜਾਬੀ ਲਿਖੀ ਜਾ ਸਕਦੀ ਹੈ। ਜਦੋਂ ਇੱਥੋਂ ਇੱਕ ਹਿਸਟੋਰੀਅਨ ਇੰਡੀਆ, ਸਾਡੇ ਕਾਲਜ ਉੱਥੇ ਮੈਂ ਪੜ੍ਹਾਉਂਦਾ ਸੀ, ਜਿਹੜੇ ਕਾਲਜ 'ਚ ਮੈਂ ਉੱਥੇ ਪੜ੍ਹਾਉਂਦਾ ਸੀ, ਉਹ ਕਾਲਜ ਗੁਜਰਾਂਵਾਲੇ ਵਿੱਚ, ਤੇ ਉਹਦੇ ਹੀ ਜਿਹੜਾ ਇੱਥੋਂ ਦੇ ਪ੍ਰਬੰਧਕ ਸੀ, ਉਹਨਾਂ ਜਾ ਕੇ ਲੁਧਿਆਣੇ ਕਾਲਜ ਖੋਲ੍ਹਿਆ, ਉਹਨੂੰ ਇਨਵਾਈਟ ਕੀਤਾ, ਤੇ ਉਹਨਾਂ ਨੇ ਸਾਰਾ ਗੁਰੂ ਗ੍ਰੰਥ ਸਾਹਿਬ ਜਿਹੜਾ ਸੀ ਪ੍ਰਿੰਟਡ ਰੂਪ ਦੇ ਵਿੱਚ ਪਰਸ਼ੀਅਨ ਰਸਮੁਲ ਖਤ ਦੇ ਉੱਤੇ ਉਸ ਹਿਸਟੋਰੀਅਨ ਨੂੰ ਦੇ ਕੇ ਤੋਰਿਆ। ਗੁਰੂ ਗ੍ਰੰਥ ਸਾਹਿਬ ਜਿਹੜਾ ਹੈ ਇਹ ਦੇਵਨਾਗਰੀ 'ਚ ਵੀ ਲਿਖਿਆ ਜਾ ਸਕਦਾ, ਇਹ ਪਰਸ਼ੀਅਨ 'ਚ ਵੀ ਲਿਖਿਆ ਜਾ ਸਕਦਾ। ਹਾਲਾਂਕਿ ਠੀਕ ਹੈ, ਗੁਰਦੁਆਰੇ ਵਿੱਚ ਜਿਹੜਾ ਪ੍ਰਕਾਸ਼ ਹੋਏਗਾ ਇਸ ਗੁਰੂ, ਉਹ ਗੁਰਮੁਖੀ ਵਿੱਚ ਹੀ ਹੋਏਗਾ, ਪਰ ਜੇ ਕਿਸੇ ਨੂੰ ਉਹਨੂੰ ਪੜ੍ਹਨਾ ਹੈ, ਇਸ ਲਈ ਕਿ ਇਹ 'ਚ ਲਿਖਿਆ ਕੀ ਹੈ। ਜੇ ਮੈਨੂੰ ਅਰਬੀ ਨਹੀਂ ਆਉਂਦੀ, ਤੇ ਜੇ
ਕੁਰਾਨ ਸ਼ਰੀਫ ਦਾ ਤਰਜਮਾ ਮੈਨੂੰ ਮਿਲ ਜਾਏਗਾ, ਮੈਨੂੰ ਪਤਾ ਲੱਗ ਜਾਏ ਵਿੱਚ ਗੱਲ ਹੈ ਕੀ ਹੈ, ਝੂਠ ਕੀ ਹੈ, ਸੱਚ ਕੀ ਹੈ, ਕੌਣ ਕੀ ਕਹਿ ਰਿਹਾ, ਲਿਖਿਆ ਕੀ ਹੈ ਤੇ ਦੱਸਿਆ ਕੀ ਜਾ ਰਿਹਾ। ਸੋ ਇਸ ਲਈ ਜਿਹੜੀ ਸਾਡੇ ਇਸ ਪੰਜਾਬ ਦੇ ਵਿੱਚ, ਸਾਂਝੇ ਪੰਜਾਬ ਦੇ ਵਿੱਚ 47 ਤੋਂ ਪਹਿਲਾਂ ਹੀ ਅਸੀਂ ਇਸ ਗੱਲ ਤੇ ਵੰਡੇ ਹੋਏ ਸੀ। ਹੁਣ ਅਸੀਂ ਬਹੁਤੀ ਵਾਰੀ ਨਾ ਵੰਡਣ ਵਿੱਚ ਅੰਗਰੇਜ਼ਾਂ ਨੂੰ ਕਸੂਰਵਾਰ ਠਹਿਰਾ ਦਿੰਦੇ ਹਾਂ ਕਿ ਉਹਨਾਂ ਨੇ ਸਾਨੂੰ ਡਿਵਾਈਡ ਐਂਡ ਰੂਲ ਕੀਤਾ। ਸਾਨੂੰ ਭਰਾਵਾਂ ਨੂੰ ਕੋਈ ਉਦੋਂ ਲੜਾਉਂਦਾ ਜਦੋਂ ਭਰਾ ਕਿਸੇ ਪਾਸਿਓਂ ਲੜਨ ਨੂੰ ਮਾੜੇ ਮੋਟੇ ਤਿਆਰ ਵੀ ਹੋਣ। ਮੈਂ ਉੱਥੇ ਇੱਕ ਬ੍ਰਿਟਿਸ਼ ਨੇ ਜਦੋਂ 49 ਤੋਂ ਬਾਅਦ ਪੰਜਾਬ ਟੇਕ ਓਵਰ ਕੀਤਾ ਤਾਂ ਉਸ ਵੇਲੇ ਉਹਨਾਂ ਨੇ ਇੱਥੋਂ ਦੇ ਸਾਰੇ ਸਿਸਟਮ ਨੂੰ ਸਟੱਡੀ ਕੀਤਾ। ਇੱਥੇ ਕਾਸਟਸ ਕਿਹੜੀਆਂ ਕਿਹੜੀਆਂ ਨੇ, ਇੱਥੇ ਬੋਲੀਆਂ ਕਿਹੜੀਆਂ ਕਿਹੜੀਆਂ ਨੇ, ਕਿਹੜੀ ਕਿਹੜੀਆਂ ਬਰਾਦਰੀਆਂ ਨੇ, ਉਹਨਾਂ ਨੇ ਛੋਟੇ ਛੋਟੇ ਕਿਤਾਬਚੇ ਇੰਗਲਿਸ਼ ਵਿੱਚ ਪ੍ਰਿੰਟ ਕੀਤੇ ਤਾਂ ਕਿ ਉਹਨਾਂ ਦੇ ਹਾਕਮਾਂ ਨੂੰ ਪਤਾ ਹੋਵੇ ਕਿ ਇਹਨਾਂ ਲੋਕਾਂ ਦੀਆਂ ਖੁਸ਼ੀਆਂ ਗਮੀਆਂ, ਗੁਰਦੁਆਰੇ ਮੰਦਰ ਮਸੀਤਾਂ ਕਿੰਨੀਆਂ ਕਿੰਨੀਆਂ ਨੇ, ਕਿਹੜੇ ਪਿੰਡ 'ਚ ਕਿੰਨੀਆਂ ਨੇ, ਤਾਂ ਕਿ ਜੇ ਕੋਈ ਮਸਲਾ ਖੜਾ ਹੋ ਜਾਏ ਤਾਂ ਉਸ ਨੂੰ ਉਹਨਾਂ ਸੋਲਵ ਵੀ ਕਰਨਾ। ਉਹਦੇ ਵਿੱਚ ਉਹਨਾਂ ਨੇ ਇੱਕ ਕਿਤਾਬਚਾ ਪੰਫਲੇਟ ਬਣਾਇਆ ਜਿਹਦੇ 'ਚ ਲਿਖਿਆ ਸੀ, ਜਿਹੜਾ ਗਵਰਨਮੈਂਟ ਆਫ ਪੰਜਾਬ, ਇੰਡੀਅਨ ਪੰਜਾਬ ਨੇ ਬਾਅਦ 'ਚ ਰੀਪ੍ਰਿੰਟ ਕੀਤਾ, ਇੰਗਲਿਸ਼ ਦੇ ਵਿੱਚ ਸੀ, ਇੰਗਲਿਸ਼ 'ਚ ਪ੍ਰਿੰਟ ਕੀਤਾ 1954 ਦੇ ਵਿੱਚ। ਪੋਜੀਸ਼ਨ ਆਫ ਐਜੂਕੇਸ਼ਨ ਬਿਫੋਰ, ਕਿਉਂਕਿ ਜਿਹਦੇ ਤੁਸੀਂ ਐਜੂਕੇਸ਼ਨ ਦੇਣੀ ਹੈ, ਤੁਸੀਂ ਸੁਣ ਲਓ। ਅੱਛਾ, ਜਿਹੜੀ ਪੋਜੀਸ਼ਨ 50 ਤੋਂ ਅੰਗਰੇਜ਼ ਦੇ ਆਉਣ ਤੋਂ ਪਹਿਲਾਂ ਹੈ, ਉਹ ਪਤਾ ਲੱਗੇ ਕਿ ਇੱਥੇ ਐਜੂਕੇਸ਼ਨ ਸਿਸਟਮ ਹੈ ਕੀ ਹੈ, ਯਾਨੀ ਪਹਿਲਾਂ ਕੀ ਚੱਲ ਰਿਹਾ। ਹੁਣ ਉਹ ਐਜੂਕੇਸ਼ਨ ਸਿਸਟਮ ਉਹ ਹੋਣਾ ਸੀ ਜਿਹੜਾ ਮਹਾਰਾਜਾ ਰਣਜੀਤ ਸਿੰਘ ਦੇ ਵੇਲੇ ਸੀ, ਜਾਂ ਉਹ ਹੋਣਾ ਸੀ ਜਿਹੜਾ ਰਣਜੀਤ ਸਿੰਘ ਤੋਂ ਪਹਿਲਾਂ ਉਹਨੂੰ ਮੁਗਲ ਦੌਰ ਕਹਿਣਾ ਹੈ ਕਿ ਖੁੱਲ੍ਹਾ ਦੌਰ ਕਹਿਣਾ ਹੈ। ਖੁੱਲ੍ਹਾ ਦੌਰ ਇਸ ਵਾਸਤੇ ਕਿ ਮੁਗਲਿਆ ਹਕੂਮਤ ਦਾ ਜਿਹੜਾ ਦਬਦਬਾ ਹੈ ਉਹ ਤਾਂ 18ਵੀਂ ਸਦੀ ਦੇ ਵਿੱਚ ਸ਼ੁਰੂ 'ਚ ਖਤਮ ਹੋ ਗਿਆ। ਉਦੋਂ ਬਾਅਦ ਤਾਂ ਥਾਂ ਥਾਂ 'ਤੇ ਕੋਈ ਸਿੱਖ ਮਿਸਲਾਂ ਨੇ, ਕਿਤੇ ਨਵਾਬ ਨੇ, ਕਿਤੇ ਉਹ ਨੇ, ਆਪੋ ਆਪਣੀ ਪਈ ਹੋਈ ਹੈ, ਅਤੇ ਉਹ ਸਾਰੇ ਪੰਜਾਬ ਦੇ ਵਿੱਚ ਕੋਈ ਇਹੋ ਜਿਹਾ ਐਜੂਕੇਸ਼ਨ ਨਿਜ਼ਾਮ ਐਗਜ਼ਿਸਟ ਨਹੀਂ ਸੀ ਕਰਦਾ। ਰਣਜੀਤ ਸਿੰਘ ਨੇ ਪੰਜਾਬ ਵਿੱਚ ਆ ਕੇ ਕੋਈ ਨਵਾਂ ਐਜੂਕੇਸ਼ਨ ਸਿਸਟਮ, ਜਿਹਨੂੰ ਅਸੀਂ ਰਸਮੀ ਕਹਿੰਦੇ ਆ, ਫਾਰਮਲ, ਉਹਦੀ ਨਿਸ਼ਾਨੀ ਬਦਕਿਸਮਤੀ ਦਾ ਮੈਨੂੰ ਕਿਤੋਂ ਨਹੀਂ ਮਿਲੀ। ਉਸ ਵੇਲੇ ਸਿਰਫ ਮਜ਼ਹਬੀ ਤਾਲੀਮ ਸੀ ਜਿਹੜੀ ਮਦਰਸਿਆਂ ਦੇ ਵਿੱਚ ਮੁਸਲਮਾਨ ਦਿੰਦੇ ਸੀ, ਧਰਮਸ਼ਾਲਾ ਜਿਹਨੂੰ ਹੁਣ ਅਸੀਂ ਗੁਰਦੁਆਰਾ ਕਹਿੰਦੇ ਆ ਉਹਦੇ ਵਿੱਚ ਸਿੱਖ ਦਿੰਦੇ ਸੀ, ਮੰਦਰਾਂ ਵਿੱਚ ਹਿੰਦੂ ਦਿੰਦੇ ਸੀ। ਉਹ ਸਿਰਫ ਮਜ਼ਹਬੀ ਤਾਲੀਮ ਸੀ ਕਿ ਉਹਨਾਂ ਨੇ ਆਪਣਾ ਪੂਜਾ ਪਾਠ ਨਮਾਜ਼ ਆ ਵਗੈਰਾ ਕਿਵੇਂ ਕਰਨਾ ਹੈ, ਉਹ ਓਨੀ ਕੀ ਸੀ। ਅਤੇ ਉਹਨਾਂ ਨੂੰ ਜ਼ਰੂਰ ਗੌਰਮੈਂਟ ਵੱਲੋਂ ਹੁਕਮ ਹੋਇਆ ਜੀ ਤੁਸੀਂ ਗੱਲ ਨੂੰ ਛੇਤੀ ਮੁਕਾਓ। ਤੋ ਮਸਲਾ ਮਾਂ ਬੋਲੀ ਦਾ ਹੈ, ਮਾਂ ਬੋਲੀ ਦੇ ਰਾਹੀਂ ਤਾਂ ਆਪਾਂ ਗੱਲ ਵੀ ਛੇਤੀ ਮੁਕਾਉਣੀ ਹੈ। ਅਤੇ ਇੱਕ ਤਰੀਕਾ ਤਾਂ ਇਹ ਹੈ ਕਿ ਮੈਂ ਹੁਣੇ ਹੀ ਖ਼ਤਮ ਕਰ ਦੇਣਾ, ਗੱਲ ਤਾਂ ਮੁੱਕ ਹੀ ਗਈ ਹੈ। ਗੱਲ ਤਾਂ ਮੁੱਕ ਹੀ ਗਈ ਹੈ। ਜਿਸ ਖਿੱਤੇ 'ਚੋਂ ਮੈਂ ਆਇਆ, 1947 'ਚ ਦੇਸ਼ ਦੋ ਹਿੱਸੇ ਹੁੰਦੇ ਨੇ, ਆਜ਼ਾਦ ਹੁੰਦੇ ਨੇ। ਜਿਸ ਹਿੱਸੇ ਵਿੱਚ ਸਾਨੂੰ ਜਾਣਾ ਪੈਂਦਾ, ਸਾਡੇ ਸਾਰੇ ਉਸਤਾਦ ਉਹ ਸਨ ਜਿਨ੍ਹਾਂ ਨੂੰ ਸਿਰਫ ਉਰਦੂ ਆਉਂਦਾ ਸੀ, ਸਿੱਖ ਸੀ, ਹਿੰਦੂ, ਸਿਰਫ ਉਰਦੂ ਆਉਂਦਾ ਸੀ। ਲੇਕਿਨ ਪਹਿਲੇ ਹੀ ਸਾਲ ਉਹਨਾਂ ਹੀ ਉਸਤਾਦਾਂ ਨੇ ਸਾਨੂੰ ਪੰਜਾਬੀ ਗੁਰਮੁਖੀ 'ਚ ਪੜ੍ਹਾਉਣੀ ਸ਼ੁਰੂ ਕਰਤੀ ਅਤੇ ਕੋਈ ਮਸਲਾ ਹੀ ਨਹੀਂ ਆਇਆ। ਉਹੀ ਟੀਚਰ ਨੇ ਸਾਨੂੰ ਗੁਰਮੁਖੀ। ਉਸ ਦੇ ਨਾਲ ਹੀ ਅਗਲੀਆਂ ਜਮਾਤਾਂ 'ਚ ਗਏ ਅਤੇ ਸਾਨੂੰ ਹਿੰਦੀ ਸਿਖਾਉਣੀ ਸ਼ੁਰੂ ਕਰਤੀ, ਕਿਉਂਕਿ ਜਿਹੜਾ ਰਸਮੁਲ ਖਤ ਗੁਰਮੁਖੀ ਦਾ ਅਤੇ ਹਿੰਦੀ ਦਾ, ਉਹਦੇ ਅੱਖਰਾਂ 'ਚ ਫਰਕ ਬਹੁਤ ਜ਼ਿਆਦਾ ਨਹੀਂ ਹੈ, ਜਿਵੇਂ ਅਰਬੀ ਅਤੇ ਫਾਰਸੀ ਵਿੱਚ ਹੈ ਨਾ, ਬਹੁਤਾ ਨਹੀਂ ਹੈ। ਨਾਲ ਹੀ ਸਾਨੂੰ ਹੌਲੀ ਹੌਲੀ ਅੰਗਰੇਜ਼ੀ ਲੱਗ ਗਈ। ਇੱਥੋਂ ਤੱਕ ਅਸੀਂ ਕੀ ਸਿੱਖ ਰਹੇ ਹਾਂ? ਆਮ ਜ਼ਿੰਦਗੀ, ਇਹ ਜ਼ਿਲ੍ਹੇ ਕਿੰਨੇ ਨੇ ਪੰਜਾਬ ਦੇ, ਅਤੇ ਗੱਡੀ ਕਿੱਧਰ ਨੂੰ ਜਾਂਦੀ ਹੈ, ਇਹੋ ਕੁਝ ਹੀ ਹੁੰਦਾ ਨਾ ਪ੍ਰਾਇਮਰੀ ਕਲਾਸਿਸ ਦੇ ਵਿੱਚ। ਉੱਥੋਂ ਤੁਰਦੇ ਤੁਰਦੇ ਫਿਰ ਸਾਡੀ ਐਜੂਕੇਸ਼ਨ ਜਿਹੜੀ ਸੀ ਅੱਗੋਂ ਉਹ ਇੰਗਲਿਸ਼ ਵਿੱਚ ਸ਼ੁਰੂ ਹੋ ਗਈ। ਉਹ ਜਿਹੜੀ ਤਾਲੀਮ ਹੈ ਸਾਡੀ, ਜੇ ਤਾਂ ਅਸੀਂ ਕਹੀਏ ਕਿ ਅਸੀਂ ਉਰਦੂ ਵਿੱਚ, ਪੰਜਾਬੀ ਵਿੱਚ, ਹਿੰਦੀ 'ਚ ਡਾਕਟਰ ਇੰਜੀਨੀਅਰ ਪੈਦਾ ਕਰਨੇ ਨੇ, ਉਹ ਤਾਂ ਨਹੀਂ ਜੇ ਹੋਣੇ। ਨਾ ਉਹ ਉਰਦੂ ਵਾਲਿਆਂ ਪੈਦਾ ਕੀਤੇ ਨੇ, ਨਾ ਉਹ ਪੰਜਾਬੀ ਵਾਲਿਆਂ ਕਰਨੇ ਨੇ, ਨਾ ਉਹ ਹਿੰਦੀ ਵਾਲਿਆਂ ਕੀਤੇ ਨੇ। ਉਹ ਤੇ ਸਵਾਲ ਕਰਕੇ ਤੁਹਾਨੂੰ ਚੱਕਰ 'ਚ ਪਾਉਣ ਵਾਲੀ ਗੱਲ ਹੈ ਵੀ ਜੇ ਤਾਂ ਉਰਦੂ ਵਿੱਚ ਡਾਕਟਰੀ ਪੜ੍ਹਾਈ ਜਾ ਰਹੀ ਹੈ ਤਾਂ ਫਿਰ ਪੰਜਾਬੀ ਵਾਲੇ ਵੀ ਪੜ੍ਹਾ ਲੈਣਗੇ। ਇਹ ਤਾਂ ਹੈ ਹੀ ਨਹੀਂ।
ਲੇਕਿਨ ਕੁਝ ਪੰਜਾਬੀ ਪੜ੍ਹਨ ਦਾ ਫਾਇਦਾ ਇਹ ਹੋਏਗਾ ਜਾਂ ਜੋ ਬੋਲਣ ਦਾ, ਪੰਜਾਬੀ ਜਿਹੜੀ ਮਰਜ਼ੀ ਤੁਸੀਂ ਸਕ੍ਰਿਪਟ ਲਿਖੋ। ਹੁਣ ਮੈਂ ਕਹਿੰਦਾ, ਮਾਝੇ ਵਾਲੇ ਕਹਿਣਗੇ ਵੀ ਮੈਂ ਅੱਖ 'ਤੇ ਟੱਲੀ ਬੰਨੀ ਹੋਈ ਹੈ। ਹੁਣ ਅਸੀਂ ਟੱਲੀ ਕਹਿੰਦੇ ਹਾਂ ਕੱਪੜੇ ਨੂੰ, ਲੀਰ ਨੂੰ, ਟਾਕੀ ਨੂੰ, ਠੀਕ ਹੈ। ਉਹੀ ਉਹ ਮਰੀਜ਼ ਡਾਕਟਰ ਕੋਲ ਜਾਂਦਾ ਹੈ, ਡਾਕਟਰ ਕਹਿੰਦਾ ਜੀ ਮੈਂ ਹੱਥ 'ਤੇ ਟੱਲੀ ਬੰਨੀ ਸੀ। ਡਾਕਟਰ ਉਰਦੂ ਪੜ੍ਹਿਆ, ਉਹ ਟੱਲੀ ਕਿਹੜੀ ਸਮਝੇਗਾ? ਇਸ ਲਈ ਹਰ ਡਾਕਟਰ ਨੂੰ, ਹਰ ਇੰਜੀਨੀਅਰ ਨੂੰ, ਹਰ ਬੰਦੇ ਨੂੰ ਉੱਥੋਂ ਦੀ ਮਾਂ ਬੋਲੀ ਆਉਣੀ ਚਾਹੀਦੀ ਹੈ, ਕਿਉਂਕਿ ਉਸ ਡਾਕਟਰ ਨੇ, ਉਸ ਇੰਜੀਨੀਅਰ ਨੇ, ਉਸ ਫਿਲਾਸਫਰ ਨੇ, ਟੀਚਰ ਨੇ, ਉਹਨਾਂ ਨਾਲ ਲੋਕਾਂ ਨਾਲ ਗੱਲ ਕਰਨੀ ਹੈ, ਉਹਨਾਂ ਲੋਕਾਂ ਨਾਲ ਗੱਲ ਕਰਨੀ ਹੈ। ਅਤੇ ਜੇ ਤੁਸੀਂ ਉਹਨੂੰ ਛੋਟੀਆਂ ਵਿੱਚ ਜ਼ਬਾਨੀ ਗੱਲ ਨਹੀਂ ਸਿਖਾਓਗੇ ਤਾਂ ਉਹ ਡਾਕਟਰ, ਇੰਜੀਨੀਅਰ ਲੋਕਾਂ ਦੀ ਗੱਲ ਨੂੰ, ਲੋਕਾਂ ਦੇ ਈਡੀਅਮ ਨੂੰ ਨਹੀਂ ਸਮਝ ਸਕੇਗਾ। ਉਹਨੇ ਕਿਸਾਨਾਂ ਵਿੱਚ ਜਾਣਾ ਹੈ, ਉਹਨੇ ਮਜ਼ਦੂਰਾਂ ਵਿੱਚ ਜਾਣਾ ਹੈ, ਉਹਨੇ ਫੈਕਟਰੀਆਂ ਵਿੱਚ ਜਾਣਾ ਹੈ, ਉਹ ਲੋਕ ਅੰਗਰੇਜ਼ੀ ਸਿੱਖਣਗੇ। ਸੋ ਇਸ ਲਈ ਮੈਂ ਇਹ ਸਮਝਦਾ ਕਿ ਚੂੰਕਿ ਇਹ ਮਸਲਾ ਉਸ ਪਾਸੇ ਹੋਰ ਤਰੀਕੇ ਦਾ, ਸਾਡੇ ਉੱਥੇ ਰਸਮੁਲ ਖਤ ਇੰਨੇ ਕੁ ਨੇ ਕਿ ਜੇ ਤੁਹਾਡੇ ਸਾਹਮਣੇ ਲਿਖ ਕੇ ਰੱਖਦੇ, ਤੁਸੀਂ ਇਹ ਹੀ ਨਹੀਂ ਦੱਸ ਸਕਣਾ ਕਿ ਤਾਮਿਲ ਹੈ, ਤੇਲਗੂ ਹੈ, ਮਲਿਆਲਮ ਹੈ, ਉੜੀਆ ਹੈ, ਕੰਨੜ ਹੈ, ਕੀ ਹੈ। ਬੋਲਦੇ ਨੂੰ ਤੁਸੀਂ ਪਛਾਣ ਨਹੀਂ ਸਕਦੇ ਕਿਹੜੀ ਬੋਲੀ ਬੋਲ ਰਿਹਾ। ਲੇਕਿਨ ਇੱਥੇ ਤੁਹਾਨੂੰ ਆਸਾਨੀ ਇਹ ਹੈ, ਤੁਹਾਡੇ ਕੋਲ ਇੱਕ ਰਸਮੁਲ ਖਤ ਹੈ, ਸਾਰੀਆਂ ਬੋਲੀਆਂ 'ਚ ਬਹੁਤ ਸਾਰੇ ਅੱਖਰ ਕਾਮਨ ਵੀ ਨੇ। ਇਸ ਲਈ ਤੁਹਾਨੂੰ ਪੰਜਾਬੀ ਜਿਹੜੀ ਹੈ, ਤੁਹਾਡੀ ਹਕੂਮਤ ਨੂੰ ਬਹਾਨੇ ਲਾਏ ਜਾ ਸਕਦੇ ਨੇ, ਮਜ਼ਹਬੀ ਤੌਰ 'ਤੇ ਹੋ ਸਕਦਾ ਉਹਨਾਂ ਦਬਾਅ ਹੋਣ, ਕਿਉਂਕਿ ਇਹ ਬਣ ਗਿਆ ਕਿ ਸਿੱਖਾਂ ਦੀ ਜ਼ੁਬਾਨ ਹੈ। ਜ਼ੁਬਾਨ ਦਾ ਸਿੱਖਾਂ ਦੀ ਨਾ ਹਿੰਦੂ ਹੈ, ਸਭ ਦੀ ਹੈ। ਤੇ ਨੀਰਮ ਚਾਤਰਕ ਦੀ ਵੀ ਹੈ ਔਰ ਉਹ ਬੁੱਲੇ ਸ਼ਾਹ ਸਰ ਦੀ ਹੈਗੀ ਹੈ। ਸੋ ਇਹਨਾਂ ਸ਼ਬਦਾਂ ਨਾਲ ਮੈਂ ਜਿੰਨਾ ਕੁ ਬਰੀਫ ਕਰ ਸਕਦਾ ਸੀ ਕਰਤਾ। ਬਹੁਤ ਬਹੁਤ ਸ਼ੁਕਰੀਆ ਜੀ। ਜਸਵੰਤ ਸਿੰਘ ਗਿੱਲ ਜੀ, ਤੁਹਾਡਾ ਬਹੁਤ ਸ਼ੁਕਰੀਆ। ਬਸ ਗੱਲ ਦਿਲ 'ਤੇ ਕਰਦਾ ਹੈ ਕਿ ਪੰਜਾਬੀ ਜ਼ੁਬਾਨ ਦੇ ਉੱਤੇ ਅਸੀਂ ਗੱਲ ਕਰਦੇ ਜਾਈਏ, ਪਰ ਕੁਝ ਮਜਬੂਰੀਆਂ ਵੀ ਹੁੰਦੀਆਂ ਨੇ। ਸੈਸ਼ਨਸ ਜਿਹੜੇ ਨੇ ਅਗਲੇ ਵੀ ਸਾਡੀ ਰਾਹ ਉਡੀਕ ਰਹੇ ਨੇ ਜੀ। ਰਸਮੁਲ ਖਤ ਜਿਹੜਾ ਹੈਗਾ ਏ, ਉਹ ਕਹਿੰਦੇ ਨੇ ਉਹ ਕਿਸੇ ਦੀ ਵੀ ਰਾਹ 'ਚ ਰੁਕਾਵਟ ਨਹੀਂ ਹੋ ਸਕਦਾ। ਜੇ ਹੁੰਦਾ ਤਾਂ ਉੱਥੇ ਤਾਂ ਕਈ ਰਸਮੁਲ ਖਤ ਮੌਜੂਦ ਨੇ, ਪਰ ਕੰਮ ਹੋ ਰਿਹਾ। ਸਾਡੇ ਕੋਲ ਇੱਥੇ ਇੱਕੋ ਹੀ ਹੈ, ਜਾਂ ਜੇ ਅਸੀਂ ਦੋਵੇਂ ਵੀ ਕਰ ਲਈਏ ਤਾਂ ਇਹਦੇ 'ਚ ਕੋਈ ਮਸਲਾ ਨਜ਼ਰ ਨਹੀਂ ਆਉਂਦਾ। ਗੱਲ ਸਿਰਫ ਫੈਸਲੇ ਨੂੰ ਸਰਕਾਰਾਂ ਵੱਲੋਂ ਆਉਣ ਦੀ ਦੇਰ ਹੈ, ਅਤੇ ਬਾਕੀ ਸ਼ੈਵਾਂ ਸਾਡੇ ਕੋਲ ਮੌਜੂਦ ਹੀ ਨੇ। ਅਤੇ ਜ਼ੁਬਾਨ ਉਂਝ ਵੀ ਬਾਲ ਦਾ ਕਨਸੈਪਟ ਕਲੀਅਰ ਕਰਨ ਲਈ ਜਿੰਨੀ ਮਾਂ ਬੋਲੀ ਮਦਦਗਾਰ ਹੁੰਦੀ ਹੈ, ਉਨੀ ਕੋਈ ਜ਼ੁਬਾਨ ਨਹੀਂ ਹੋ ਸਕਦੀ। ਉਹ ਬੱਚੇ ਦਾ ਦਿਮਾਗ ਕਲੀਅਰ ਹੋਵੇ, ਕਨਸੈਪਟ ਵਾਜ਼ਿਆ ਹੋਣ, ਉਹ ਭਾਵੇਂ ਡਾਕਟਰ ਬਣੇ, ਇੰਜੀਨੀਅਰ ਬਣੇ, ਉਸ ਦੀ ਅਗਲੀ ਪੌੜੀ ਹੈ ਜਿਹਨੂੰ ਚੜ੍ਹਾਉਣਾ ਮਾਂ ਬੋਲੀ ਨਹੀਂ ਹੈ। ਸਾਰੀ ਗੱਲ ਅਮਰ ਰਿਆਜ਼ ਟੂਟੂ ਹੋਰਾਂ ਦੇ ਸਾਹਮਣੇ ਹੀ ਹੋਈ। ਮੈਂ ਉਹਨਾਂ ਨੂੰ ਇਹੀ ਬੇਨਤੀ ਕਰਾਂਗੀ ਕਿ ਉਹ ਇਹ ਦੱਸਣ ਕਿ ਪਾਲ ਸਾਹਿਬ ਨੇ ਵੀ ਆਖਿਆ ਕਿ ਅਸੀਂ ਸਾਰਾ ਕੁਝ ਅੰਗਰੇਜ਼ਾਂ ਦੇ ਥੋਪਣੇ ਆ, ਅਤੇ ਅੱਗੋਂ ਅਸੀਂ ਕੀ ਕਰਦੇ ਪਏ ਹਾਂ ਇੱਥੇ। ਜੇ ਰਸਮੁਲ ਖਤ ਨੂੰ ਜੇ ਕੋਈ ਬਹਾਨਾ ਬਣਾਉਂਦਾ ਹੈ, ਅਤੇ ਜਸਵੰਤ ਸਿੰਘ ਹੋਰਾਂ ਨੇ ਕਿਹਾ ਕਿ ਇਹ ਵੀ ਬਹਾਨਾ ਕੋਈ ਨਹੀਂ ਚੱਲਣਾ। ਅਤੇ ਆਖਿਰ ਇਹ ਜਿਹੜਾ ਮੁੱਦਾ ਹੈ ਸਾਡਾ ਅੱਜ ਦਾ, ਉਹਨੂੰ ਅਸੀਂ ਕਿਸ ਤਰੀਕੇ ਦੇ ਨਾਲ ਕਿਸੇ ਹੱਲ ਵੱਲ ਲੈ ਕੇ ਜਾ ਸਕਦੇ ਹਾਂ, ਜਾਂ ਹੋ ਕੀ ਰਿਹਾ ਹੈ। ਜੀ ਆਮਿਰ ਜੀ ਜ਼ਰਾ ਇਹਦੇ 'ਤੇ ਚਾਨਣ ਪਾਓ। ਸ਼ੁਕਰੀਆ। ਜਿਹੜੀ ਗੱਲ ਬੁਨਿਆਦੀ ਹੈ ਇਹਦੇ 'ਚ, ਉਹ ਹੈਗਾ ਕਿ ਸਾਡਾ ਜ਼ਬਾਨ ਦੇ ਬਾਰੇ ਤਸੱਵਰ ਕੀ, ਉਹ ਬੇਸਿਕ ਗੱਲ ਹੈ। ਕਿਆ ਤੁਸੀਂ ਇਹ ਸਮਝਦੇ ਹੋ ਕੋਈ ਜ਼ਬਾਨ ਜਿਹੜੀ ਹੈਗੀ ਹੈ ਹੀਣੀ ਹੁੰਦੀ ਹੈ ਔਰ ਕੋਈ ਉੱਚੀ ਹੁੰਦੀ ਹੈ, ਕਿਸੇ 'ਚ ਕੋਈ ਤਹਿਜ਼ੀਬ ਹੁੰਦੀ ਹੈ ਔਰ ਕਿਸੇ ਜਿਹੜੀ ਉਜੜਾਂ ਦੀ ਜ਼ਬਾਨ ਹੁੰਦੀ। ਅਗਰ ਤੁਸੀਂ ਜ਼ਬਾਨ ਦੇ ਬਾਰੇ 'ਚ ਇਸ ਤਰ੍ਹਾਂ ਦਾ ਕਨਸੈਪਟ ਰੱਖਦੇ ਹੋ ਤਾਂ ਫਿਰ ਤੁਹਾਡਾ ਕੋਈ ਇਲਾਜ ਨਹੀਂ, ਤੁਸੀਂ ਲਾ ਇਲਾਜ। ਕਿਉਂਕਿ ਜ਼ਬਾਨਾਂ 'ਤੇ ਮਤਲਬ ਹੈ ਕਿ, ਔਰ ਫਿਰ ਜ਼ਬਾਨ ਕੋਈ ਇਸਲਾਮੀ ਹੁੰਦੀ ਹੈ, ਕੋਈ ਆਪਣਾ ਜਿਹੜਾ ਹੈਗਾ ਹਿੰਦੂ ਜ਼ਬਾਨ ਹੁੰਦੀ ਹੈ, ਕੋਈ ਸਿੱਖ ਜ਼ਬਾਨ ਹੁੰਦੀ ਹੈ। ਇਹ ਸਾਰੇ ਤਸੱਵੁਰਾਤ ਜਿਹੜੇ ਹੈਗੇ ਨੇ, ਇਹ ਸਾਨੂੰ ਕਲੋਨੀਅਲ ਦੌਰ ਦੇ ਵਿੱਚ ਮਿਲੇ, ਉਸ ਤੋਂ ਪਹਿਲੇ ਨਹੀਂ ਹੈਗੇ ਸਨ। ਕੋਈ ਨਹੀਂ ਕਹਿੰਦਾ ਸੀ ਕਿ ਇੱਥੇ ਕੋਈ ਮੁਸਲਿਮ ਦੌਰ ਹੈ, ਅਤੇ ਕੋਈ ਹਿੰਦੂ ਦੌਰ ਹੈ, ਅਤੇ ਕੋਈ ਸਿੱਖ ਦੌਰ ਹੈ, ਕੋਈ ਨਹੀਂ ਕਹਿੰਦਾ ਸੀ। ਇਹ ਜੇਮਸ ਮਿਲ ਦੀ ਔਲਾਦ ਹੈਗੀ ਹੈ ਜਿਹੜੀ ਸਾਡੇ ਪਾਕਿਸਤਾਨ, ਇੰਡੀਆ, ਇੱਧਰ ਉੱਧਰ ਫਿਰ ਰਹੀ ਹੈ ਸਾਰੀ, ਔਰ ਉਹ ਅੱਜ ਵੀ ਇਸ ਤਰ੍ਹਾਂ ਹੀ ਸਮਝਦੇ ਨੇ। ਔਰ ਬਾਅਦ ਦੇ ਵਿੱਚ ਜਿਹੜੇ ਇਸਲਾਮਿਸਟ ਹੈਗੇ ਨੇ, ਜਾਂ ਹਿੰਦੂਤਾ ਦੇ ਲੋਕ ਨੇ, ਜਾਂ ਸਿੱਖਾਂ ਦੇ ਅੰਦਰ ਜਿਹੜੇ ਉਹ ਇਹੋ ਜਿਹੇ ਹੈਗੇ ਨੇ ਖਾਲਿਸਤਾਨੀ, ਜਾਂ ਇਸ ਤਰ੍ਹਾਂ ਦੇ ਜੋ ਵੀ ਮਜ਼ਹਬੀ ਜਿਹੜੇ ਹੈਗੇ ਨੇ, ਉਹ ਸਾਰੇ ਉਹਨਾਂ ਨੇ ਉਸੇ ਅੰਗਰੇਜ਼ ਨੈਰੇਟਿਵ ਨੂੰ ਲਿੱਤਾ ਹੋਇਆ ਅੱਜ ਵੀ, ਕਿਉਂਕਿ ਉਹਨਾਂ ਨੂੰ ਸੂਟ ਕਰਦਾ ਹੈ। ਇੰਡੀਆ, ਪਾਕਿਸਤਾਨ, ਬੰਗਲਾਦੇਸ਼ ਦੀ ਸਟੈਬਲਿਸ਼ਮੈਂਟ ਨੂੰ ਸੂਟ ਕਰਦਾ ਹੈ ਉਹ ਨੈਰੇਟਿਵ ਜਿਹੜਾ ਹੈਗਾ। ਇਸ ਵਾਸਤੇ ਇਹ ਚੱਲ ਰਿਹਾ ਹੈ ਅੱਜ ਤੱਕ। ਅਤੇ ਜ਼ਬਾਨ ਦੇ ਮੁਤੱਲਿਕ ਅਗਰ ਤੁਸੀਂ ਆਪਣਾ ਤਸੱਵਰ ਚੇਂਜ ਕਰ ਦਿਓਗੇ, ਔਰ ਤੁਸੀਂ ਕਹੋਗੇ ਕਿ ਜ਼ਬਾਨ ਜਿਹੜੀ ਹੈਗੀ ਹੈ
ਉਹਦਾ ਕੋਈ ਮਤਲਬ ਹੈ ਕਿ ਤਾਲੁਕ ਇਹਦੇ ਨਾਲ ਨਹੀਂ ਹੈਗਾ। ਵੀ ਸਕ੍ਰਿਪਟ ਹੈਗੇ ਨੇ, ਸਕ੍ਰਿਪਟ ਉਰਦੂ ਔਰ ਹਿੰਦੀ ਦਾ, ਜਿਸ ਤਰ੍ਹਾਂ ਇਹਨਾਂ ਨੇ ਕਿਹਾ ਉਰਦੂ ਨੂੰ ਤਾਂ ਇੱਕ ਅਰਸੇ ਤੱਕ ਜਿਹੜਾ ਹੈਗਾ ਉਹ ਫਾਰਸੀ 'ਚ ਲਿਖੀ ਗਈ, ਹਿੰਦੀ ਕਹਿੰਦੇ ਸਨ, ਲਿਖਿਆ ਹੋਇਆ ਉਹਨਾਂ ਨੇ, ਕਿਉਂਕਿ ਸਕ੍ਰਿਪਟ ਚੇਂਜ ਹੈਗੇ ਸਨ। ਉਹਨਾਂ ਸਕ੍ਰਿਪਟ ਪਹਿਲੇ ਵੀ ਹੈਗੇ ਸਨ, ਇਹ ਲੰਡੇ ਗੁਰਮੁਖੀ ਤੇ ਹੁਣ ਬਣੀ ਹੈ ਨਾ, ਚੌਥੇ ਗੁਰੂ ਤੋਂ ਬਣੀ, ਲੇਕਿਨ ਪੁਰਾਣਾ ਸਾਡਾ ਜਿਹੜਾ ਸਕ੍ਰਿਪਟ ਹੈਗਾ ਸੀ ਲੰਡੇ ਹੈਗਾ ਸੀ। ਲੰਡੇ ਦੇ ਵਿੱਚ ਤੁਹਾਨੂੰ ਚੀਜ਼ਾਂ ਮਿਲਦੀਆਂ ਸਨ। ਹੁਣ ਗੱਲ ਹੈ ਕਿ ਉਹ ਸਕ੍ਰਿਪਟ ਜਿਹੜੇ ਹੈਗੇ ਨੇ ਉਹਨਾਂ ਨੂੰ ਕਿਸੇ ਨੇ ਨਹੀਂ ਕਿਹਾ ਸੀ ਕਿ ਹਿੰਦੂਆਂ ਦਾ ਸਕ੍ਰਿਪਟ ਹੈ ਤੇ ਮੁਸਲਮਾਨਾਂ ਦਾ ਸਕ੍ਰਿਪਟ ਹੈ। ਔਰ ਪਰਸ਼ੀਅਨ ਦੇ ਨਾਲ ਸਾਡਾ ਜਿਹੜਾ ਤਾਲੁਕ ਹੈਗਾ, ਦੇਖੋ ਪੁਰਾਣੀ ਜਿਹੜੀ ਕਿਤਾਬ ਲੈਂਗੁਏਜ ਹੈਗੀ ਨਾ ਸਾਡੇ ਕੋਲ, ਖਰੋਸ਼ਟੀ ਮਿਲੀ ਜਿਹੜਾ ਸਕ੍ਰਿਪਟ ਹੈਗਾ, ਔਰ ਦੂਸਰਾ ਬ੍ਰਾਹਮੀ, ਜਿਹਨੂੰ ਬ੍ਰਾਹਮੀ ਕਹਿੰਦੇ ਨੇ, ਗੰਧਾਰੀ ਵੀ ਕਹਿੰਦੇ ਨੇ ਉਹਨੂੰ। ਹੁਣ ਇਹ ਦੋ ਜਿਹੜੇ ਸਕ੍ਰਿਪਟ ਹੈਗੇ ਨੇ ਉਹਨਾਂ ਦੇ ਵਿੱਚੋਂ ਉਹ ਆਪਣਾ ਦੇਵਨਾਗਰੀ ਔਰ ਗੁਰਮੁਖੀ ਔਰ ਸਾਰੇ ਉਹ ਸਕ੍ਰਿਪਟ ਵੀ ਬਣ ਗਏ, ਔਰ ਖਰੋਸ਼ਟੀ ਦੇ ਵਿੱਚੋਂ ਪਰਸ਼ੀਅਨ ਸਕ੍ਰਿਪਟ ਵੀ ਬਣ ਗਿਆ, ਔਰ ਅਸੀਂ ਵੀ ਬੇਸ਼ੁਮਾਰ ਜਿਹੜੇ ਉਹਦੇ ਸਿੰਧੀ ਵੀ ਲਿਖਦੇ ਨੇ ਉਹਦੇ 'ਚ। ਹੁਣ ਗੱਲ ਇਹ ਹੈ ਕਿ ਇਹਨਾਂ ਨੂੰ ਕਿਸੇ ਨੇ ਅੰਗਰੇਜ਼ ਦੇ ਦੌਰ ਤੋਂ ਪਹਿਲੇ ਇਹ ਨਹੀਂ ਕਿਹਾ ਸੀ ਕਿ ਮੁਸਲਮਾਨਾਂ ਦੇ ਨੇ ਤੇ ਹਿੰਦੂਆਂ ਦੇ ਨੇ। 200 ਸਾਲ ਪੰਜਾਬ ਜਿਹੜਾ ਹੈਗਾ ਉਹ ਪਾਰਸੀਆਂ ਦੇ ਥੱਲੇ ਰਿਹਾ, ਬਲਖ ਦੇ ਵਿੱਚ ਉਹ ਰਿਆਸਤ ਹੈਗੀ ਸੀ, ਔਰ ਸਾਡੇ ਉੱਤੇ ਫਾਰਸੀ ਦਾ ਅਸਰ ਤਾਂ ਉਸ ਵੇਲੇ ਤੋਂ ਹੈਗਾ, ਉਸ ਵੇਲੇ ਇਸਲਾਮ ਹਲੇ ਆਇਆ ਹੀ ਨਹੀਂ ਸੀ। ਤੁਸੀਂ ਉਹਦੇ ਜਿਹੜੇ ਇਨਸਕ੍ਰਿਪਸ਼ਨਸ ਨੇ ਅਸ਼ੋਕਾ ਦੇ ਉਹ ਦੇਖ ਲਓ, ਅਸ਼ੋਕ ਦੇ, ਹੁਣ ਤੁਸੀਂ ਅਸ਼ੋਕਾ ਕਹਿੰਦੇ ਨਾ ਹਰ ਚੀਜ਼ ਨੂੰ, ਅਸੀਂ ਇਹ ਲਾਤਾ ਉਹ ਅੰਗਰੇਜ਼ ਨੇ ਕਹਿਤਾ, ਲੇਕਿਨ ਅਸ਼ੋਕ ਹੈ ਨਾ, ਅਸ਼ੋਕ ਨੇ ਤੁਸੀਂ ਦੇਖੋਗੇ ਉਹਦੇ ਇਨਸਕ੍ਰਿਪਸ਼ਨ ਖਰੋਸ਼ਟੀ 'ਚ ਵੀ ਹੈਗੇ ਨੇ, ਔਰ ਉਹਦੇ ਇਨਸਕ੍ਰਿਪਸ਼ਨ ਜਿਹੜੇ ਹੈਗੇ ਨੇ ਬ੍ਰਾਹਮੀ 'ਚ ਵੀ ਹੈਗੇ ਨੇ। ਹੁਣ ਕੀ ਕਰੋਗੇ? ਐਸੇ ਸਿੱਕੇ ਮਿਲੇ, ਇਹਨੇ ਲਿਖਿਆ ਕਨਿੰਗਮ ਨੇ ਆਪਣੀ ਕਿਤਾਬ ਵਿੱਚ, ਐਸੇ ਸਿੱਕੇ ਮਿਲੇ, ਜਿਹੜਾ ਉਹ ਦੂਜਾ ਕਨਿੰਗਮ ਸੀ ਆਪਣਾ ਆਰਕੀਓਲੋਜੀ ਵਾਲਾ, ਖਾਸ ਤੌਰ 'ਤੇ ਹਰਿਆਣਾ ਤੋਂ ਮਿਲੇ, ਜਿਹਦੇ ਇੱਕ ਪਾਸੇ ਖਰੋਸ਼ਟੀ ਲਿਖੀ ਹੋਈ ਸੀ, ਦੂਜੇ ਪਾਸੇ ਬ੍ਰਾਹਮੀ ਲਿਖੀ ਹੋਈ ਸੀ। ਮਤਲਬ ਇਹ ਹੈ ਕਿ ਸਕ੍ਰਿਪਟ ਕਦੀ ਵੀ ਮਜ਼ਹਬ ਦੀ ਬੁਨਿਆਦ ਨਹੀਂ ਹੈਗਾ ਸੀ। ਉਹਨੂੰ ਇਹ ਡਿਵੀਜ਼ਨ ਜਿਹੜੀ ਹੈਗੀ ਹੈ ਅੰਗਰੇਜ਼ਾਂ ਨੇ ਕੀਤੀ, ਔਰ ਉਹਨਾਂ ਨੇ ਸਿਰਫ ਇੱਥੇ ਨਹੀਂ ਕੀਤੀ, ਉਹਨਾਂ ਨੇ ਹਰ ਜਗ੍ਹਾ ਕੀਤੀ। ਉਹਨਾਂ ਨੇ ਤਾਲੀਮ ਦੇ ਵਿੱਚ ਕੀਤੀ, ਖਾਲਸਾ ਕਾਲਜ, ਇਸਲਾਮੀਆ ਕਾਲਜ, ਸਨਾਤਨ ਧਰਮ, ਇਹ ਸਾਰਾ ਕੁਛ ਉਹਨਾਂ ਨੇ ਹੀ ਕੀਤਾ। ਹੁਣ ਗੱਲ ਇਹ ਹੈ ਕਿ ਅਸੀਂ ਹੁਣ 78 ਸਾਲਾਂ 'ਚ ਕੀ ਕੀਤਾ ਹੈਗਾ? ਅਸੀਂ ਡੀਕਨਸਟਰਕਟ ਨਹੀਂ ਕੀਤਾ, ਕਿਉਂਕਿ ਸਾਡੀ ਐਲੀਟ ਨੂੰ ਔਰ ਸਾਡੇ ਮਜ਼ਹਬੀ ਖਾਸ ਤੌਰ 'ਤੇ ਔਰ ਬਹੁਤ ਸਾਰੇ ਈਵਨ ਐਂਟੀ ਇੰਪੀਰੀਅਲਿਸਟ ਲੋਕਾਂ ਨੂੰ ਸੂਟ ਕਰਦਾ ਸੀ ਇਹੀ ਸਭ ਕੁਝ ਚੱਲਣਾ। ਪੰਜਾਬੀ ਦੇ ਖਿਲਾਫ ਮੈਂ ਤੁਹਾਨੂੰ ਦੱਸ ਸਕਦਾ ਕਿ ਸਾਡੇ ਤਰੱਕੀ ਪਸੰਦ, ਮੈਂ ਪੁਰਾਣੀ ਤੌਰ 'ਤੇ ਲੈਫਟ ਦਾ ਤਾਲੁਕ ਹੈ, ਤਰੱਕੀ ਪਸੰਦ ਅੱਜ ਕਿੰਨੇ ਹੀ ਲੋਕ ਹੈਗੇ ਸਨ ਜਿਹੜੇ ਪੰਜਾਬੀ ਦੇ ਖਿਲਾਫ ਜਿਹੜਾ ਹੈਗਾ ਸੁਬਾਹ ਸ਼ਾਮ ਤਕਰੀਰਾਂ ਕਰਦੇ ਸਨ। ਅਤੇ ਇਸ ਵਾਸਤੇ ਸਾਨੂੰ ਇਸ ਪੂਰੀ ਗੱਲ ਨੂੰ ਸਮਝਣਾ ਪਏਗਾ ਕਿ ਜ਼ਬਾਨ ਦੇ ਮੁਤੱਲਿਕ ਅਗਰ ਸਾਡਾ ਤਸੱਵਰ ਚੇਂਜ ਹੋ ਜਾਏ ਤੇ ਅਸੀਂ ਉਸ ਕਲੋਨੀਅਲ ਕੰਸਟਰਕਟ ਦੇ ਵਿੱਚੋਂ ਬਾਹਰ ਨਿਕਲਾਂਗੇ। ਔਰ ਇਹ ਗੱਲ ਠੀਕ ਹੈ, ਉਹ ਕਹਿੰਦੇ ਨਾ ਆਟਾ ਗੁੰਦੀ ਹਿਲਦੀ ਕਿਉਂ ਨਹੀਂ? ਬਈ ਉਹ ਆਟਾ ਗੁੰਨੇ ਕਿਤੇ ਹਿੱਲੇ ਹੀ ਨਾ, ਜ਼ਾਹਿਰ ਹੈ। ਹੁਣ ਗੱਲ ਹੈ ਕਿ ਤੁਸੀਂ ਨਹੀਂ ਲਾਣੀ ਤਾਂ ਤੁਹਾਡੇ ਕੋਲ 10 ਬਹਾਨੇ ਨੇ, ਕਿਉਂਕਿ ਤੁਸੀਂ ਨਹੀਂ ਲਾਣੀ, ਕਿਉਂਕਿ ਤੁਹਾਡੇ ਜ਼ਿਹਨਾਂ ਦੇ ਅੰਦਰ ਇਹ ਗੱਲ ਬੈਠੀ ਹੋਈ ਹੈ। ਖਾਸ ਤੌਰ 'ਤੇ 71 ਤੋਂ ਬਾਅਦ ਦਾ ਪਾਕਿਸਤਾਨ, ਮੈਂ ਪਾਕਿਸਤਾਨ ਦੀ ਉੱਧਰ ਦੀ ਵੀ ਗੱਲ ਕਰਾਂਗਾ, ਉੱਥੇ ਵੀ 47 ਤੋਂ ਬਾਅਦ ਜੋ ਕੁਛ ਪੰਜਾਬੀ ਨਾਲ ਹੋਇਆ ਹੈ, ਔਰ ਜਿੰਨਾ ਸਿੱਖਾਂ ਦੇ ਨਾਲ ਵੀ ਹੋਇਆ, ਪੰਜਾਬ ਦੇ ਨਾਲ ਵੀ ਹੋਇਆ, ਕਦੀ ਉਹ ਹਰਿਆਣਾ ਪ੍ਰਾਂਟ ਬਣਾ ਦਿੰਦੇ ਸਨ, ਕਦੀ ਪੈਪਸੋ ਬਣਾ ਦਿੰਦੇ ਸਨ। ਉਸ ਤੋਂ ਬਾਅਦ ਉਹਨਾਂ ਨੇ ਫਿਰ ਜਿਹੜਾ ਹੈਗਾ 66 ਦੇ ਵਿੱਚ 3 ਟੋਟੇ ਹੀ ਕਰਤੇ ਪੰਜਾਬ ਦੇ, ਅਤੇ ਪੰਜਾਬੀਆਂ ਦੇ ਨਾਲ ਉੱਥੇ ਵੀ ਮਤਲਬ ਮੇਰੀ ਹੁਣ ਕਿਤਾਬ ਵੀ ਆ ਜਾਏਗੀ ਥੋੜ੍ਹੀ ਦਿਨਾਂ ਤੱਕ। ਮੈਂ ਬੁਨਿਆਦੀ ਤੌਰ 'ਤੇ ਸਮਝਦਾ ਕਿ ਪੰਜਾਬੀਆਂ ਦੇ ਨਾਲ ਉੱਥੇ ਵੀ ਬਹੁਤ ਭੈੜਾ ਹੋਇਆ, ਔਰ ਪੰਜਾਬੀਆਂ ਦੇ ਨਾਲ ਇੱਥੇ ਵੀ ਕੋਈ ਚੰਗਾ ਨਹੀਂ ਹੋਇਆ। ਖਾਸ ਤੌਰ 'ਤੇ 71 ਤੋਂ ਬਾਅਦ ਤੇ ਇਹਨਾਂ ਨੇ ਦੇਖੋ, ਇਹਨਾਂ ਨੂੰ ਪਤਾ ਸੀ ਕਿ 1951 ਦਾ 51 ਦਾ ਜਿਹੜਾ ਸੈਂਸਸ ਹੈ, ਪੰਜਾਬੀ ਹੈਗੇ ਨੇ 61.3%, 1961 ਦਾ ਹੈਗਾ 66.7%। 1972 ਦੇ ਸੈਂਸਸ ਦੇ ਵਿੱਚ ਜ਼ਬਾਨ ਦਾ ਸਵਾਲ ਹੀ ਨਹੀਂ ਪੁੱਛਿਆ, ਕਿਉਂਕਿ ਉਹਨਾਂ ਨੂੰ ਪਤਾ ਸੀ ਕਿ ਪੰਜਾਬੀ ਇੱਥੇ 75% ਹੈਗਾ, ਬਾਕੀ ਇਹ 25% ਹੀ ਨੇ ਸਾਰੇ। ਹੁਣ ਗੱਲ ਇਹ ਹੈ ਕਿ ਤੁਸੀਂ ਉਸ ਤੋਂ ਪਹਿਲੇ ਵੀ ਵੱਡੀ ਜ਼ਬਾਨ ਨੂੰ ਨਹੀਂ ਚੱਲਣ ਨਹੀਂ ਦਿੱਤਾ, ਉਸ ਤੋਂ ਬਾਅਦ ਵੀ ਵੱਡੀ ਜ਼ਬਾਨ ਨੂੰ ਨਹੀਂ ਚੱਲਣ ਦਿੱਤਾ। ਫਿਰ ਤੁਸੀਂ ਕੀ ਸੋਚਿਆ? ਤੁਸੀਂ ਸੋਚਿਆ ਹੁਣ ਟੋਟੇ ਕਰ ਦਿਓ। ਬੰਗਾਲੀ ਦੇ ਤਾਂ ਟੋਟੇ ਹੋ ਨਹੀਂ ਸਕਦੇ ਸਨ, ਤੁਸੀਂ ਪੰਜਾਬੀ ਦੇ ਟੋਟੇ ਕਰ ਦਿਓ। ਔਰ ਭੁੱਟੋ ਦੌਰ ਦੇ ਅੰਦਰ ਇਸ ਕੰਮ ਦੇ ਵਿੱਚ ਸਿੰਧੀ ਸਭ ਤੋਂ ਅੱਗੇ ਪੇਸ਼ ਹੈਗੇ ਸਨ, ਔਰ ਪੰਜਾਬੀ ਦੇ ਟੋਟੇ ਸ਼ੁਰੂ ਹੋਏ। ਪਹਿਲੀ ਕਾਨਫਰੰਸ 1975 'ਚ ਹੋਈ, ਰਸੂਲ ਬਖਸ਼ ਪਲੀਜੋ, ਜਿਨ੍ਹਾਂ ਨੂੰ ਅਸੀਂ ਬੜਾ ਚੁੱਕਦੇ ਰਹੇ ਹਾਂ। ਅਸੀਂ ਸਾਡੇ ਵੀ ਤਾਂ ਹਮਾਕਤਾਂ ਦੀ ਬੜੀ ਤਰੀਕ ਹੈਗੀ ਹੈ ਨਾ, ਕਿ ਜਿਨ੍ਹਾਂ ਨੂੰ ਚੁੱਕਦੇ ਰਹੇ ਉਹਨਾਂ ਸਾਰਿਆਂ ਨੇ ਹੀ ਪਹਿਲੇ ਦਿਨ ਤੋਂ ਸੋਚ ਲਿਆ, ਔਰ ਉਹਦੇ ਪਿੱਛੇ ਇੱਕ ਪੋਲੀਟੀਕਲ ਮਫਾਦ ਹੈ। ਉਹ ਇਹ ਹੈਗਾ ਕਿ ਪੰਜਾਬ ਤੋਂ ਬਹੁਤ ਜ਼ਿਆਦਾ ਕੌਮੀ ਅਸੈਂਬਲੀ ਦੇ ਮੈਂਬਰ ਆਉਂਦੇ ਨੇ, ਇਹ ਟੁੱਟੇਗਾ ਤਾਂ ਜਮਹੂਰੀਅਤ ਮਜ਼ਬੂਤ, ਯਾਨੀ ਇਸ ਬਈ ਅਮਰੀਕਾ ਦੀ 6 ਰਿਆਸਤਾਂ, ਅਮਰੀਕਾ ਦਾ ਪੂਰਾ ਇਲੈਕਸ਼ਨ ਜਿਹੜਾ ਸਪੋਂਸਰ ਕਰਦੀਆਂ ਨੇ। ਇਹ ਜਿਹੜੇ ਕਨਸੈਪਟ ਹੁੰਦੇ ਨੇ ਬੁਨਿਆਦੀ ਤੌਰ 'ਤੇ ਇਹ ਫਿਰ ਅੱਗੇ ਚੱਲਦੇ ਨੇ। ਹੁਣ ਉਹਨਾਂ ਨੇ ਇੰਨਾ ਇਹਦੇ 'ਚ ਫਸਾਡ ਬਣਾ ਦਿੱਤਾ ਹੈ, ਕੋਈ ਇੰਨੇ ਸਾਰੇ ਲਹਿਜੇ ਬਣਾਤੇ ਨੇ ਤਾਂ ਕਿ ਕਿਸੇ ਤਰ੍ਹਾਂ ਪੰਜਾਬੀ ਦੀ ਗੱਲ ਹੋਵੇ ਹੀ ਨਾ। ਲੇਕਿਨ ਅਸੀਂ ਫਿਰ ਵੀ ਕਹਿੰਦੇ ਲਾਓ ਤੁਸੀਂ ਪੰਜਾਬੀ ਜਿਹੜਾ ਤੁਸੀਂ ਲਹਿਜਾ ਰੱਖਣਾ ਰੱਖੋ, ਉਹ ਜਦੋਂ ਬੋਲੇਗਾ ਤਾਂ ਆਪੇ ਹੀ ਪਤਾ ਚੱਲ ਜਾਏਗਾ ਕਿ ਉਹ ਕੀ ਹੈਗਾ। ਗੱਲ ਹੈ ਕਿ ਇਹ ਉੱਥੇ ਵੀ ਨਹੀਂ ਆਉਂਦੇ ਹੈਗੇ, ਐਲਾਨ ਕੀਤੇ ਨੇ, ਕਰ ਲੈਣ, ਲਾ ਦੇਣ ਪੰਜਾਬੀ। ਮੈਂ ਕਹਿੰਦਾ ਅੱਜ ਲਾ ਦੇਣ, ਅਸੀਂ ਕਹਿੰਦੇ ਠੀਕ ਹੈ, ਬਾਕੀ ਸਾਡੀ ਲੜਾਈ ਜਾਰੀ ਰਹੇਗੀ
ਕਿਉਂਕਿ ਇਹ ਜਿੰਨੇ ਵੀ ਪੰਜਾਬੀ ਦੇ ਟੋਟੇ ਕੀਤੇ ਗਏ ਨੇ ਔਰ ਜਿਨ੍ਹਾਂ ਨੇ ਕੀਤੇ ਨੇ, ਔਰ ਇਹਦੇ 'ਚ ਸਾਡੇ ਸਿੰਧੀ, ਬਲੋਚ, ਪਖਤੂਨ ਤੇ ਸ਼ਾਮਲ ਨੇ, ਆਪਣੇ ਪੰਜਾਬੀ ਵੀ ਸ਼ਾਮਲ ਹੈਗੇ ਨੇ। ਮੈਂ ਤੁਹਾਨੂੰ ਇੱਕ ਮਤਲਬ ਦੇਖੋ, ਇਹ 47 ਦੇ ਵਿੱਚ ਵੀ ਪੰਜਾਬ ਦੇ ਨਾਲ ਇਹ ਹੋਇਆ, ਜਿਹਨੂੰ ਮੈਂ ਕਹਿੰਦਾ ਹੀ ਪੰਜਾਬ ਦੀ ਵੰਡ ਹੈ। ਬਿਲਕੁਲ ਉਹਨੂੰ ਇੰਡੀਆ ਦੀ ਵੰਡ ਕਹਿਣਾ ਇੱਕ ਫਰਾਡ ਹੈਗਾ ਬਹੁਤ ਵੱਡਾ। ਉਹ ਹੈ ਹੀ ਪੰਜਾਬ ਦੀ ਵੰਡ। 80% ਕੈਜੂਅਲਟੀਜ਼ ਪੰਜਾਬ ਵਿੱਚ ਹੋਈਆਂ ਸਨ। ਲੇਕਿਨ ਤੁਸੀਂ ਦੇਖੋਗੇ ਉਸ ਤੋਂ ਬਾਅਦ ਕੀ ਹੁੰਦਾ। ਅੱਜ ਪੰਜਾਬ ਦਾ ਨਾਂ ਲੈਣ ਵਾਲਾ ਉਹ ਜਿਹੜਾ ਡਾਕਟਰ ਇਸ਼ਤਿਆਕ ਅਹਿਮਦ ਹੈ, ਤੁਸੀਂ ਦੇਖੋ ਕਹਿੰਦਾ ਕਿ ਪੰਜਾਬ ਦੇ ਟੋਟੇ ਕਰ ਦਿਓ ਇਸ ਵਾਸਤੇ। ਔਰ ਦਲੀਲ ਕੀ ਦੇ ਰਿਹਾ ਹੈ? ਦਲੀਲ ਇਹ ਦੇ ਰਿਹਾ, ਉਹਨੇ ਪੰਜਾਬ ਦੇ ਉੱਤੇ ਇੱਕ ਕਿਤਾਬ ਵੀ ਲਿਖੀ ਹੈ ਕਾਂਗਰਸੀ ਥੀਸਿਸ ਦੇ ਪੂਰਾ, ਲੇਕਿਨ ਸਾਡੇ ਇੱਥੇ ਲੋਕ ਪੜ੍ਹਦੇ ਪੁੜਦੇ ਦੇ ਹੈਗੇ ਨਹੀਂ। ਉਸ ਕਿਤਾਬ ਦੇ ਅੰਦਰ ਆਪਣਾ ਦੇ ਸ਼ੁਰੂ 'ਚ ਹੀ ਉਹਨੇ ਕਿਹਾ ਕਿ ਪੰਜਾਬ ਇਸ ਵਾਸਤੇ ਟੁੱਟਿਆ ਸੀ ਕਿਉਂਕਿ ਕਾਂਗਰਸ ਜਿਹੜੀ ਹੈਗੀ ਹੈ ਉਹਨੂੰ ਇੰਡੀਆ ਜਦੋਂ ਤੁਸੀਂ ਤੋੜੋਗੇ ਤਾਂ ਅਸੀਂ ਪੰਜਾਬ ਤੋੜਾਂਗੇ। ਇਹ ਦਲੀਲ ਦੇ ਤੌਰ 'ਤੇ ਦਿੱਤਾ। ਤੁਹਾਡੀ ਮੈਂ ਬੰਦ ਕਰ ਦੇਣਾ। ਹੁਣ ਗੱਲ ਇਹ ਹੈਗੀ ਹੈ ਕਿ ਜਿਹੜਾ ਬੰਦਾ ਇਹ ਕਹਿੰਦਾ ਹੈ, ਔਰ ਫਿਰ ਉਹਨੇ ਕਿਹਾ ਪਰਸੋਂ ਤੋਂ ਉਹਦਾ ਕਲਿੱਪ ਚੱਲ ਰਿਹਾ ਕਿ ਜਨਾਬ ਉਹ ਕਹਿ ਰਹੇ ਕਿ ਪੰਜਾਬ ਦੇ ਟੋਟੇ ਕਰ ਦੇਣੇ ਚਾਹੀਦੇ ਨੇ ਕਿਉਂਕਿ ਪੰਜਾਬ ਤੋਂ ਕੌਮੀ ਅਸੈਂਬਲੀ ਦੇ ਮੈਂਬਰ ਬਹੁਤ ਆਉਂਦੇ ਨੇ। ਤੋ ਸਾਨੂੰ ਇਹਦਾ ਇੱਕ ਲਿੰਗੁਇਸਟਿਕ ਪਹਿਲੂ ਹੈਗਾ, ਇੱਕ ਪੋਲੀਟੀਕਲ ਪਹਿਲੂ ਹੈ, ਔਰ ਪੋਲੀਟੀਕਲ ਪਹਿਲੂ ਜ਼ਿਆਦਾ ਅਹਿਮ ਹੈ। ਔਰ ਪਾਕਿਸਤਾਨ ਦੇ ਵਿੱਚ ਸਵਾਏ ਮੇਜਰ ਇਸਹਾਕ ਦੇ ਕਿਸੇ ਪੰਜਾਬ ਦੇ ਤਰੱਕੀ ਪਸੰਦ ਨੇ ਪੰਜਾਬੀ ਦੀ ਗੱਲ ਨਹੀਂ ਕੀਤੀ। ਉਸ ਮੇਜਰ ਇਸਹਾਕ ਇਕੱਲਾ ਬੰਦਾ ਸੀ ਜਿਹਨੇ ਪਹਿਲੇ ਕਿਹਾ ਕਿ ਜਨਾਬ ਹੈ ਇੱਕ ਪੋਲੀਟੀਕਲ ਮਸਲਾ ਹੈ। ਇੰਡੀਆ ਦੇ ਅੰਦਰ ਵੀ ਮਸਲਾ ਹੈ, ਪੋਲੀਟੀਕਲ ਹੈ। ਉੱਥੇ ਵੀ ਪਹਿਲੇ ਉਹਨਾਂ ਨੂੰ ਕਿਹਾ ਕਿ ਹਿੰਦੀ ਬਣੋ, ਉਹ ਜਿਹੜੇ ਹਰਿਆਣੇ ਵਾਲੇ ਹੈਗੇ ਸਨ, ਔਰ ਬਾਅਦ ਦੇ ਵਿੱਚ ਉਹਨਾਂ ਨੂੰ ਕਿਹਾ ਤੁਹਾਡੀ ਜ਼ਬਾਨ ਹਰਿਆਣਵੀ ਹੈ ਪੰਜਾਬੀ। ਔਰ ਫਿਰ ਜੰਮੂ ਦੇ ਵਿੱਚ ਕੀ ਕੀਤਾ ਕਿ ਜੰਮੂ ਦੇ ਵਿੱਚ ਜਿਹਦੇ ਨਹਿਰੂ ਦਾ ਖਤ ਮੌਜੂਦ ਹੈ ਮਾਊਂਟ ਬੈਟਨ ਦੇ ਨਾਂ, ਜਿਹਨੇ ਕਿਹਾ ਜੰਮੂ 'ਚ 61% ਜਿਹੜਾ ਹੈਗਾ ਉਹ ਪੰਜਾਬੀ ਨੇ ਮੁਸਲਮਾਨ, ਔਰ ਉੱਥੇ 80% ਪੰਜਾਬੀ ਬੋਲੀ ਜਾਂਦੀ ਹੈ। ਉਹਨਾਂ ਦੀ ਜ਼ਬਾਨ ਨੂੰ ਡੋਗਰੀ ਕੀਤਾ ਔਰ ਅੱਜ ਉੱਥੇ ਮੁਸਲਮਾਨ 7% ਹੈਗੇ ਨੇ। ਤੇ ਇਹ ਸਾਰੀ ਪੋਲੀਟੀਕਲ ਗੇਮ ਦੇ ਨਾਲ ਜੁੜੀ ਗੱਲ ਹੈਗੀ ਹੈ, ਐਸੇ ਵਾਸਤੇ ਨਹੀਂ ਲੱਗੀ ਪੰਜਾਬੀ। ਬਿਲਕੁਲ ਗੱਲਾਂ ਇੰਨੀਆਂ ਸਾਦੀਆਂ ਨਹੀਂ ਹੁੰਦੀਆਂ, ਸਾਰੀਆਂ ਗੱਲਾਂ ਹੀ ਪੋਲੀਟੀਕਲ ਹੁੰਦੀਆਂ ਨੇ। ਤੇ ਜ਼ੁਬਾਨ ਦਾ ਮਸਲਾ ਤੇ ਫਿਰ ਬੜਾ ਸੈਂਸਿਟਿਵ ਹੈ। ਇਹਦੇ ਬਾਰੇ ਟੂਟੂ ਜੀ ਨੇ ਕਿਹਾ ਕਿ ਰਵੱਈਆ ਬਦਲਣ ਦੀ ਲੋੜ ਹੈ, ਲੁਕਾਈ ਨੂੰ ਵੀ ਜ਼ਰਾ ਗੌਰ ਕਰਨਾ ਚਾਹੀਦਾ ਹੈ ਤੇ ਚੀਜ਼ਾਂ ਨੂੰ ਡੀਕਨਸਟਰਕਟ ਕਰਨਾ ਸਿੱਖੋ। ਇਹ ਲੁਕਾਈ ਅੱਗੇ ਵੀ ਬੇਨਤੀ ਹੈ ਤੇ ਸਰਕਾਰਾਂ ਅੱਗੇ ਵੀ। ਮੈਂ ਚਾਹਾਂਗੀ ਕਿ ਆਡੀਅנס ਵਿੱਚੋਂ ਅਗਰ ਅਸੀਂ ਕੋਈ 1-2 ਸਵਾਲ ਲੈਣਾ ਚਾਹਾਂਗੇ, ਤੁਸੀਂ ਸਾਡੇ ਪੈਨਲਿਸਟ ਦੇ ਨਾਲ ਕੋਈ ਸਵਾਲ ਕਰਨਾ ਚਾਹੁੰਦੇ ਹੋ ਤੇ ਪਲੀਜ਼ ਸਵਾਲ ਕਰ ਸਕਦੇ ਹੋ। ਮਾਈਕ। ਅੱਛਾ, ਮੈਂ ਇੱਕ ਹੀ ਗੱਲ ਕਹਾਂਗਾ ਕਿ ਮੈਂ ਜੰਮਿਆ ਤਾਂ ਅੰਮ੍ਰਿਤਸਰ, ਪਰ ਵੱਡਾ ਹੋਇਆ ਮਲੇਸ਼ੀਆ 'ਚ। ਮਲੇਸ਼ੀਆ 'ਚ ਕੋਈ ਓਫੀਸ਼ੀਅਲ ਪੰਜਾਬੀ ਨਹੀਂ ਸੀ ਹੁੰਦੀ, ਸਬਜੈਕਟ ਨਹੀਂ। ਅਤੇ ਮੇਰੇ ਬੀਬੀ ਜੀ ਇੰਨੇ ਸਨ ਕਿ ਉਹਨਾਂ ਨੇ ਕਿਹਾ ਜੋਗਿੰਦਰ ਤੂੰ ਕੋਈ ਵੀ ਬੋਲੀ ਬੋਲਣੀ, ਕਿਉਂਕਿ ਬੋਲੀ ਹੈ ਕਮਿਊਨੀਕੇਸ਼ਨ। ਇੱਕ ਬੰਦੇ ਨੇ ਦੂਜੇ ਨੂੰ ਕੀ ਕਹਿਣਾ, ਕਹਿੰਦੇ ਕੋਈ ਵੀ ਬੋਲੀ ਬੋਲ, ਪਰ ਪਹਿਲਾਂ ਤੂੰ ਪੰਜਾਬੀ ਸਿੱਖਣੀ ਹੈ ਅਤੇ ਸਾਰੀ ਉਮਰ ਪੰਜਾਬੀ ਸਿੱਖਣੀ ਹੈ। ਅਤੇ ਉਹਨਾਂ ਨੇ ਮੈਨੂੰ ਲਿਖਣਾ ਸਿਖਾਇਆ ਅਤੇ ਹੁਣ ਮੈਂ 75 ਸਾਲਾਂ ਦਾ ਮੈਂ ਉਹੀ ਹਾਂ। ਕਿਸੇ ਗੌਰਮੈਂਟ ਦੀ ਸਹਾਇਤਾ ਦੀ ਲੋੜ ਨਹੀਂ। ਜੇ ਘਰੋਂ ਲਹਿਰ ਚੱਲੇ ਤਾਂ ਤੁਸੀਂ ਕਰ ਸਕਦੇ ਹੋ। ਗੌਰਮੈਂਟ ਕੁਝ ਵੀ ਕਹਿੰਦੀ ਰਹੇ, ਘਰੋਂ ਤੁਸੀਂ ਪੰਜਾਬੀ ਸਿੱਖੋ ਅਤੇ ਸਾਰੀ ਉਮਰ ਤੁਸੀਂ ਵਰਤ ਸਕਦੇ ਹੋ। ਜੀ ਮੇਰਾ ਨਾਮ ਜੀ ਜ਼ਕਰੀਆ ਸਈਦ ਲੁਧਿਆਣਵੀ ਹੈ। ਮੇਰਾ ਫੈਮਿਲੀ ਲੁਧਿਆਣਾ ਤੋਂ ਇੱਥੇ ਸ਼ਿਫਟ ਹੋਈ ਸੀ। ਮੇਰਾ ਸਵਾਲ ਇਹ ਹੈ ਕਿ ਜਿਹੜੀ ਗੱਲ ਦੇ ਬਾਰੇ 'ਚ ਅਸੀਂ ਵੀ ਕੋਈ ਲਿਖਦੇ ਪੜ੍ਹਦੇ ਸੁਣਦੇ ਰਹਿੰਦੇ ਹਾਂ, ਮੁਸਲਮਾਨਾਂ ਦੇ ਜਿੰਨੇ ਵੀ ਪ੍ਰੋਮੀਨੈਂਟ ਮਸਾਲਕ ਨੇ ਕਲੋਨੀਅਲ ਦੌਰ ਦੇ ਵਿੱਚ ਜਾਂ ਪਿਛਲੇ 200 ਸਾਲ 'ਚ ਅਗਰ ਗੌਰ ਕਰੀਏ ਤਾਂ ਸਾਰਿਆਂ ਦਾ ਜਿਹੜਾ ਹੈੱਡਕੁਆਟਰ ਹੈ ਉਹ ਰੀਜਨਲ ਤੋਂ ਉਰਦੂ ਵਾਲੇ ਪਾਸੇ ਸ਼ਿਫਟ ਹੋਇਆ ਜੀ। ਸਵਾਲ ਜ਼ਰਾ ਮੁਖਤਸਰ ਕਰ ਲਓ। ਜਿਹੜਾ ਮੁਸਲਮਾਨਾਂ ਦੇ ਸੈਕਟ ਜਿੰਨੇ ਵੀ ਪ੍ਰੋਮੀਨੈਂਟ ਸੈਕਟ ਨੇ 4-5, ਉਹਨਾਂ ਸਾਰਿਆਂ ਦਾ ਉਹਨਾਂ ਦੀ ਜਿਹੜੀ ਕਮਿਊਨੀਕੇਸ਼ਨ ਜਾਂ ਤਬਲੀਗ ਜਾਂ ਲੈਂਗੁਏਜ ਹੈ ਉਹ ਉਰਦੂ ਹੈ। ਔਰ ਇਹ ਗੁਜ਼ਸ਼ਤਾ 200 ਸਾਲ ਦੇ ਵਿੱਚ ਜਿੰਨੇ ਵੀ ਐਜੂਕੇਸ਼ਨ ਹੈ ਰਿਲੀਜੀਅਸ ਉਹ ਵੀ ਉਰਦੂ 'ਚ ਸ਼ਿਫਟ ਹੋਈ। ਇਹਦਾ ਬਹੁਤ ਜ਼ਿਆਦਾ ਅਸਰ ਪਿਆ। ਇਸ ਹਵਾਲੇ ਨਾਲ ਕੋਈ ਗੱਲ ਨਹੀਂ ਹੁੰਦੀ ਇਹਦੇ 'ਤੇ ਜ਼ਰਾ ਰੋਸ਼ਨੀ ਪਾਓ। ਤੁਹਾਡਾ ਸਵਾਲ ਕਿਹਨਾਂ ਨਾਲ ਹੈ? ਦੇਖੋ ਗੱਲ ਇਹ ਹੈਗੀ ਹੈ ਕਿ ਇਹ ਹਕੀਕਤ ਹੈ ਕਿ ਜਦੋਂ ਅੰਗਰੇਜ਼ਾਂ ਨੇ ਲਾਈ ਹੈ ਨਾ ਉਰਦੂ ਇੱਥੇ, ਤੇ ਸਾਰਿਆਂ ਨੇ ਉਹਦੇ 'ਤੇ ਅਮਲ ਕੀਤਾ। ਮੈਂ ਤਾਂ ਅਸੀਂ ਤਾਂ ਕਹਿ ਰਹੇ ਕਿ ਜਿਹੜੇ ਐਂਟੀ ਇੰਪੀਰੀਅਲਿਸਟ ਨੇ ਉਹਨਾਂ ਦਾ ਲਿਟਰੇਚਰ, ਗਦਰ ਪਾਰਟੀ ਦਾ ਲਿਟਰੇਚਰ ਦੇਖੋ ਉਰਦੂ 'ਚ ਆ ਰਿਹਾ। ਮਤਲਬ ਇਹ ਹੈਗਾ ਕਿ ਤੁਸੀਂ ਲਿਟਰੇਚਰ ਦੇਖੋ ਨਾ ਕਿ ਜਿਹੜੇ ਸਾਰੇ ਲਿਟਰੇਚਰ ਹੈਗੇ ਨੇ, ਇਸ ਵਾਸਤੇ ਇਹ ਗੱਲ ਮੰਨਣੀ ਚਾਹੀਦੀ ਹੈ ਕਿ ਸਿਰਫ ਅੰਗਰੇਜ਼ ਨਹੀਂ, ਅੰਗਰੇਜ਼ ਮੁਖਾਲਫ ਵੀ ਉਸੇ ਅੰਗਰੇਜ਼ੀ
ਕਲੋਨੀਅਲ ਪਾਲਿਸੀ, ਲੈਂਗੁਏਜ ਪਾਲਿਸੀ ਦੇ ਤੇ ਚੱਲ ਰਹੇ। ਜੀ ਜ਼ਰਾ ਸਵਾਲ ਟੂ ਦੀ ਪੁਆਇੰਟ ਜ਼ਰਾ ਮੁੱਕਸੇ, ਸਾਡਾ ਵੇਲਾ ਮੁੱਕ ਗਿਆ। ਸ਼ਾਨ ਵਿਰਕ ਮੇਰਾ ਨਾਂ ਹੈ ਜੀ। ਟੂਟੂ ਸਾਹਿਬ ਨਾਲ ਮੇਰਾ ਸਵਾਲ ਹੈ ਕਿ ਜਿਹੜਾ ਇਹ ਆਪਣਾ ਸਾਡਾ ਜਿਵੇਂ ਉਰਦੂ ਦੀ ਮੈਂ ਖੜਾ ਹੋ ਜਾਣਾ, ਹਾਂ ਮੈਂ ਖੜਾ। ਅੱਛਾ, ਮੇਰਾ ਸਵਾਲ ਇਹ ਸੀ ਕਿ ਜਿਵੇਂ ਸਾਡੇ ਪਾਕਿਸਤਾਨ 'ਚ ਇੱਕ ਰਾਬਤੇ ਦੀ ਜ਼ਬਾਨ ਉਰਦੂ ਹੈ ਕਿ ਸਾਰੇ ਜਿਹੜੇ ਨਾ ਅਸੀਂ ਸੂਬੇ ਜਿਹੜੇ ਨਾ ਉਹਦੇ 'ਚ ਅਸੀਂ ਇੱਕ ਦੂਜੇ ਨੂੰ ਸਮਝ ਲੈਂਦੇ ਹਾਂ। ਇੰਝ ਸਾਡੇ ਜਿਵੇਂ ਪੰਜਾਬੀ ਅਦਬ ਦੇ ਵਿੱਚ, ਪੰਜਾਬੀ ਅਦਬ 'ਤੇ ਜਿੰਨਾ ਕੰਮ ਹੋਇਆ ਹੈ ਉਹ ਕਿਹੜੇ ਲਹਿਜੇ 'ਚ ਕੰਮ ਹੋਇਆ ਹੈ? ਦੇਖੋ, ਵੈਸੇ ਤਾਂ ਮੈਂ ਇਹ ਅਵਾਮੀ ਨੈਸ਼ਨਲ ਪਾਰਟੀ ਜੁਆਇਨ ਕੀਤੀ, ਉਸ ਤੋਂ ਪਹਿਲੇ ਮੈਂ ਕਿਤਾਬਾਂ ਦਾ ਕੰਮ ਕਰ ਰਿਹਾ ਹਾਂ। ਮੈਂ ਪੂਰੇ ਪਾਕਿਸਤਾਨ ਦੇ ਵਿੱਚ ਬਹੁਤ ਸਾਰੇ ਸ਼ਹਿਰਾਂ 'ਚ ਗਿਆ, ਮੈਨੂੰ ਇੱਕ ਜਗ੍ਹਾ ਐਸੀ ਨਹੀਂ ਮਿਲੀ ਜਿੱਥੇ ਮੈਂ ਪੰਜਾਬੀ ਬੋਲਾਂ ਔਰ ਤਰਜਮਾ ਕਰਨਾ ਪਏ। ਬਲੋਚਿਸਤਾਨ ਦੇ ਵਿੱਚ ਵੀ ਮੈਂ ਤੁਹਾਨੂੰ ਦੱਸ ਰਿਹਾ, ਤੁਰਬਤ ਤੱਕ ਮੈਂ ਗਿਆ, ਔਰ ਮੈਂ ਤੁਹਾਨੂੰ ਬਿਲਕੁਲ ਸਹੀ ਦੱਸ ਰਿਹਾ ਕਿ ਅਗਰ ਕੋਈ ਲੈਂਗਵਾ ਫਰਾਂਕਾ ਇਸ ਮੁਲਕ ਵਿੱਚ ਵੈਸਟ ਪਾਕਿਸਤਾਨ ਦੇ ਵਿੱਚ ਹੈਗੀ ਸੀ, ਲੈਂਗਵਾ ਫਰਾਂਕਾ, ਉਹ ਪੰਜਾਬੀ ਹੈਗੀ। ਇਸ ਨੂੰ ਪਹਿਲੇ ਦਿਨ ਤੋਂ ਇਨਕਾਰ ਕੀਤਾ ਗਿਆ। ਬੰਗਾਲੀ ਤੋਂ ਵੱਖਰਾ ਇਨਕਾਰ ਕੀਤਾ ਗਿਆ, ਉਹ ਵੀ ਪੋਲੀਟੀਕਲ ਸੀ। ਕਦੀ ਮਾਨੇ ਯੂਨਿਟ ਬਣਾਓ, ਫਲਾਂ ਬਣਾਓ, ਕੀ ਸੀ ਉਹ ਯਾਰ, ਉਹਨੇ ਬੰਦੇ ਹੀ ਆ ਜਾਣੇ ਹਨ, ਕੀ ਹੋਣਾ ਸੀ। ਪਹਿਲੇ ਦਿਨ ਤੋਂ ਇਨਕਾਰ ਕੀਤਾ ਗਿਆ। ਇਸੇ ਤਰ੍ਹਾਂ ਇੱਥੇ ਵੀ ਤੇ ਲੈਂਗਵਾ ਫਰਾਂਕਾ ਅੱਜ ਵੀ ਪਾਕਿਸਤਾਨ ਦੇ ਵਿੱਚ ਜਿਹੜੀ ਹੈਗੀ ਨਾ ਉਹ ਪੰਜਾਬੀ ਹੈਗੀ ਹੈ, ਉਰਦੂ ਨਹੀਂ ਹੈਗੀ। ਉਰਦੂ ਤੋਂ ਜ਼ਿਆਦਾ ਪੰਜਾਬੀ ਅੱਜ ਵੀ ਸਮਝ ਆਉਂਦੀ ਹੈ ਲੋਕਾਂ ਨੂੰ। ਸਾਡੇ ਤੇ ਅੱਧੇ ਤੋਂ ਜ਼ਿਆਦਾ ਲਫ਼ਜ਼ ਸਿੰਧੀ ਦੇ ਵਿੱਚ ਹੈਗੇ ਨੇ, ਹੁਣ ਜੀ ਕਾਮਨ ਲਫ਼ਜ਼। ਮਤਲਬ ਇਸ ਵਾਸਤੇ ਇਹ ਗੱਲ ਜਿਹੜੀ ਇੱਕ ਮਿਸਕਨਸੈਪਸ਼ਨ ਫੈਲਾਈ ਗਈ ਉਰਦੂ ਰਾਬਤੇ ਕੀ ਜ਼ਬਾਨ, ਰਾਬਤੇ ਬੰਗਾਲੀਆਂ ਦੇ ਨਾਲ ਉਹ ਹੋਏਗਾ ਸੀ। ਲੇਕਿਨ ਮਸਲਾ ਇਹ ਹੈ ਕਿ ਅਸੀਂ ਸਾਡੇ ਕੋਲ ਵਕਤ ਬਹੁਤ ਘੱਟ ਹੈ, ਸਾਡਾ ਸੈਸ਼ਨ ਦਾ ਵਕਤ ਮੁੱਕ ਚੁੱਕਿਆ ਹੈ। ਸਭ ਸਵਾਲ ਇਹ ਸੀ ਕਿ ਜਿਵੇਂ ਸਾਡੇ ਕਾਫੀ ਲਹਿਜੇ ਨੇ, ਜਿਵੇਂ 34 38 ਸਾਡੇ ਲਹਿਜੇ ਨੇ, ਠੀਕ ਹੈ ਜੀ। ਤੇ ਮੈਂ ਕਿਹਾ ਜਾਨੀ ਜਿਹੜਾ ਪੰਜਾਬੀ ਅਦਬ ਤੇ ਜਿੰਨਾ ਕੰਮ ਹੋਇਆ ਹੈ ਉਹ ਕਿਹੜੇ ਲਹਿਜੇ 'ਚ ਕੰਮ ਹੋਇਆ? ਮੈਂ ਸਿਰਫ ਇਹਨਾਂ ਕੋ ਸਵਾਲ ਸੀ ਮੇਰਾ। ਜੀ ਜ਼ਰੂਰ। ਵੱਡੀਆਂ ਜ਼ਬਾਨਾਂ ਜਿਹੜੀਆਂ ਵੀ ਹੁੰਦੀਆਂ ਨਾ ਉਹਨਾਂ 'ਚ ਦਰਜਨਾਂ ਨਹੀਂ ਸੈਂਕੜੇ ਲਹਿਜੇ ਹੁੰਦੇ ਨੇ। ਅਸੀਂ ਅਰਬੀ ਦੀ ਮਿਸਾਲ ਲੈਂਦੇ ਹਾਂ ਨਾ, ਮਿਸਰ ਦੀ ਅਰਬੀ ਹੋ ਰਹੇ, ਸਾਊਦੀ ਅਰਬ ਦੀ ਅਰਬੀ ਹੋ ਰਹੇ, ਹੋਰ ਕਈ ਮੁਲਕਾਂ ਦੀ ਅਰਬੀ ਹੋ ਰਹੇ। ਅਤੇ ਉਹਦੇ 'ਚ ਮਸਲਾ ਇਹ ਵੇ ਕਿ ਮਿਸਰ ਦੀ ਜਿਹੜੀ ਅਰਬੀ ਹੈ, ਮਿਸਰ ਦੇ ਲੋਕ ਆਪਣੀ ਅਰਬੀ 'ਚ ਗੱਲ ਕਰਦੇ ਨੇ। ਪਿੱਛੇ ਜਿਹੀ ਖਬਰ ਆਈ ਸੀ ਕਿ ਮਿਸਰੀ ਜ਼ਾਹਿਰ TV ਸ਼ੀਵੀ 'ਚ ਅੱਗੇ ਨੇ ਫਿਲਮਾਂ 'ਚ। ਸਾਊਦੀ ਅਰਬ ਦੇ ਮੌਜੂ 'ਤੇ ਉਹਦੇ ਮਾਹੌਲ ਵਿੱਚ ਫਿਲਮ ਬਣੀ ਸੀ ਅਤੇ ਮਿਸਰੀ ਅਦਾਕਾਰਾਂ ਨੂੰ ਸਾਊਦੀ ਅਰਬੀ ਸਿੱਖਣੀ ਪਈ ਸੀ। ਦੋਵੇਂ ਮੁਲਕ ਅਰਬੀ ਹੋਣ ਦੇ ਦਾਅਵੇਦਾਰ ਨੇ। ਇਸੇ ਤਰ੍ਹਾਂ ਪੰਜਾਬੀ ਵਿੱਚ ਵੀ ਜਿਹਨੇ ਲਿਖਿਆ, ਜੇ ਉਹ ਪੰਜਾਬੀ ਓਨ ਕਰਦਾ ਤਾਂ ਉਹ ਪੰਜਾਬੀ ਹੈ, ਭਾਵੇਂ ਲਹਿੰਦੀ ਹੋਵੇ, ਭਾਵੇਂ ਮੁਲਤਾਨੀ ਹੋਵੇ, ਭਾਵੇਂ ਪਿੰਡੀ ਦੀ ਹੋਵੇ, ਉਹ ਸਾਰੀ ਪੰਜਾਬੀ ਹੈ। ਅਤੇ ਸਾਰੇ ਲਹਿਜੇ 'ਚ ਲਿਖਿਆ ਗਿਆ। ਚੂँਕਿ ਸਹਾਫਤ ਦੀ ਜ਼ਬਾਨ ਮਾਝੀ ਹੈ, ਲਾਹੌਰ ਅੰਮ੍ਰਿਤਸਰ ਦੇ ਸਹਾਫਤ ਪਹਿਲੇ ਆ ਗਈ ਸੀ ਪੰਜਾਬੀ ਦੀ, ਅਤੇ ਉਹ ਜ਼ਿਆਦਾਤਰ ਜਿਹੜਾ ਉਹ ਮਾਝੀ ਵਿੱਚ ਹੈ। ਬਾਕੀ ਵੀ ਅਸੀਂ ਸਾਰੇ ਓਨ ਕਰਨੇ ਆ, ਜੋ ਵੀ ਲਿਖਿਆ ਗਿਆ ਪੰਜਾਬੀ 'ਚ ਉਹ ਪੰਜਾਬੀ, ਭਾਵੇਂ ਕਿਸੇ ਵੀ ਲਹਿਜੇ ਵਿੱਚ। ਅੱਛਾ, ਇਹ ਜਿਹੜੀ ਗੱਲ ਹੈ ਨਾ ਇਹਨਾਂ ਨੇ ਕਹੀ ਕਿ ਜਿਹੜੇ ਪੰਜਾਬ ਦੇ ਫਿਰਕੇ ਨੇ ਬਹੁਤ ਸਾਰੇ, ਜਿਹੜੇ ਇਹਨਾਂ ਫਿਰਕਿਆਂ ਦੀ ਜ਼ਬਾਨ ਜਿਹੜੀ ਹੈ ਉਹ ਉਰਦੂ ਹੈ। ਉੱਥੋਂ ਆਏ ਸੀ ਜਿਨ੍ਹਾਂ ਦੇ ਘੜੇ ਨੇ, ਦਿਓਬੰਦ ਹੋ ਗਿਆ, ਵਗੈਰਾ ਵਗੈਰਾ, ਹੋਰ ਜਿੰਨੇ ਵੀ ਨੇ। ਸਵਾਲ ਇਹ ਹੈ ਕਿ ਪੰਜਾਬ ਦੀ ਜਿਹੜੀ ਆਪਣੀ ਹੈ ਨਾ ਪਛਾਣ, ਉਹ ਸਾਡੇ ਸੂਫੀ ਬਾਬੇ ਨੇ ਜਿਹੜੇ ਮੁਸਲਮਾਨ ਸਨ, ਬਾਬਾ ਫਰੀਦ ਤੋਂ ਲੈ ਕੇ ਮੀਆਂ ਮੁਹੰਮਦ ਬਖਸ਼ ਤੱਕ, ਔਰ ਇਹਨਾਂ ਨੇ ਕਿਉਂ ਨਹੀਂ, ਬਾਬਾ ਫਰੀਦ ਤੋਂ ਲੈ ਕੇ ਮੀਆਂ ਮੁਹੰਮਦ ਬਖਸ਼ ਤੱਕ ਮੈਂ ਕਹਿ ਰਿਹਾ, ਸਾਰੇ ਆਏ ਨੇ ਇਹਦੇ ਵਿੱਚ ਨਾ। ਇਹਨਾਂ ਨੇ ਕਿਉਂ ਨਹੀਂ ਇਹ ਗੱਲ, ਇਹ ਸਵਾਲ ਉਹਨਾਂ ਨੂੰ ਕਿਉਂ ਨਹੀਂ ਆਇਆ? ਇਹ ਸਵਾਲ ਹੁਣ ਹੀ ਪੈਦਾ ਹੋਇਆ ਸਾਰਾ ਕਿ ਜੀ ਇਹ ਫਿਰਕੇ ਜਿਹੜੇ ਦਿਓਬੰਦੀ ਹੈ, ਭਾਬੀ ਹੈ, ਇਹ ਹਦੀਸ ਹੈ, ਇਹ ਸ਼ੀਆ, ਜੋ ਵੀ ਹੈ ਨੇ, ਇਹਨਾਂ ਨੂੰ ਚੁੱਕੇ, ਇਹਨਾਂ ਨੂੰ ਬਕਾਇਦਾ ਇਸ ਪਾਸੇ ਲਾਇਆ ਗਿਆ ਸੀ। ਇਹ ਗੱਲ ਬਾਬਾ ਫਰੀਦ ਨੂੰ ਸਮਝ ਨਹੀਂ ਸੀ ਹੈਗੀ। ਇਹ ਗੱਲ ਕੱਲ੍ਹ ਮੀਆਂ ਮੁਹੰਮਦ ਬਖਸ਼ ਹੋਏ ਨੇ, ਉਹਨਾਂ ਨੇ ਕਿਤਾਬ ਲਿਖੀ ਹੈ ਦਾਤੁਲ ਮੁਸਲਮੀਨ, ਦਾ ਨਾਂ ਰੱਦੇ ਵਾਬੀਤ ਹੈ, ਤੋਹਫਾ ਰਸੂਲੀਆ, ਤੋਹਫਾ ਮੀਰਾਂ, ਉਹ ਸਾਰਾ ਉਹਨਾਂ ਦਾ ਜਿਹੜਾ ਤਸੱਵੁਫ ਹੈ, 18 ਕਿਤਾਬਾਂ ਨੇ ਮੀਆਂ ਸਾਹਿਬ ਦੀਆਂ, ਉਹ ਪੰਜਾਬੀ 'ਚ ਨੇ, ਔਰ ਉਹ ਇਸਲਾਮ ਦੇ ਹਵਾਲੇ ਦੇ ਨਾਲ ਨੇ ਸਾਰੀਆਂ। ਉਹਨਾਂ ਨੂੰ ਖਿਆਲ ਨਹੀਂ ਆਇਆ, ਇਹਨਾਂ ਨੂੰ ਖਿਆਲ ਆ ਗਿਆ ਪੜ੍ਹ ਕੇ, ਜਿਹਨਾਂ ਦੀ ਹੱਟੀਆਂ ਚੱਲ ਰਹੀਆਂ ਨੇ, ਜਿਹਨਾਂ ਦਾ ਮਾਲ ਵਿਕ ਰਿਹਾ, ਔਰ ਉਹ ਮਾਲ ਪੰਜਾਬ 'ਚ ਹੀ ਵਿਕਣਾ ਸੀ ਨਾ। ਜੀ ਬਹੁਤ ਸ਼ੁਕਰੀਆ ਤੁਹਾਡਾ। ਛੋਟੀ ਜੀ ਗੱਲ, ਮੈਂ ਕਿਉਂਕਿ ਅਸੀਂ ਟਾਈਮ ਆਪਾਂ ਨੂੰ ਗੱਲ ਵੱਡੀ ਹੈ ਤੇ ਟਾਈਮ ਥੋੜਾ ਹੈ। ਟਾਈਮ ਸਾਡਾ ਮੁੱਕ ਚੁੱਕਿਆ ਹੈ ਪਿਛਲੇ 10 ਮਿੰਟਾਂ ਤੋਂ। ਤੇ ਟਾਈਮ ਜੋ ਰੱਖਿਆ ਸੀ, ਮੈਂ ਉਦੋਂ ਸੋਚਿਆ ਸੀ ਵੀ ਐਡੀ ਗੱਲ ਰੱਖਣੀ ਕਿਉਂ ਸੀ ਜੇ ਅਸੀਂ ਬੋਲਣਾ ਹੀ ਅੱਧਾ ਘੰਟਾ ਜੀ। ਮੈਂ ਜਦੋਂ ਸ਼ਡਿਊਲ ਪੜਿਆ ਸੀ ਨਾ, ਮੈਂ ਉਦੋਂ ਹੀ ਵੇਖ ਕੇ ਬੜਾ ਹੈਰਾਨ ਸੀ। ਅਸੀਂ ਗੱਲ ਕਰਨੀ ਹੈ ਮਾਂ ਬੋਲੀ ਦੀ, ਕਰਨੀ ਹੈ 35 ਮਿੰਟਾਂ 'ਚ। ਗੱਲ ਹੈ ਵੇ ਕਿ ਇਹ ਤੇ 3 ਦਿਨ ਵੀ ਗੱਲ ਹੁੰਦੀ ਰਵੇ ਤੇ ਅਸੀਂ ਗੱਲ ਕਰਦੇ ਰਵਾਂਗੇ। ਤੇ ਸਿਰਫ ਜਿਹੜੀ ਇਹ ਗੱਲ ਕੀਤੀ ਹੈ ਨਾ ਉਰਦੂ ਦੀ, ਮੈਂ ਸਿਰਫ ਐਵੇਂ 1 ਮਿੰਟ 'ਚ ਕਰਾਂਗਾ। ਜਿਵੇਂ ਪੰਜਾਬੀ ਦੇ ਲਹਿਜੇ ਨੇ ਨਾ, ਇਹਦੋਂ ਜ਼ਿਆਦਾ ਲਹਿਜੇ ਹਿੰਦੀ ਦੇ ਨੇ। ਜਿਹੜੀ ਰਮਾਇਣ ਹੈ ਉਹ ਅਵਧੀ 'ਚ ਲਿਖੀ ਹੈ, ਜਿਹਨੂੰ ਤੁਸੀਂ ਹਿੰਦੀ ਕਹਿੰਦੇ ਹੋ।
ਔਰ ਜਿਹੜੀ ਹਰਿਆਣੇ ਦੀ ਹਿੰਦੀ ਆ ਉਹ ਹੋਰ ਹੈ, ਰਾਜਸਥਾਨ ਦੀ ਹੋਰ ਹੈ, ਬਿਹਾਰ ਦੀ ਹੋਰ ਹੈ, ਯੂਪੀ ਦੀ ਹੋਰ ਹੈ, ਲਹਿਜੇ ਹੋਰ ਨੇ। ਸੋ ਲਹਿਜਾ ਵੱਡੀ ਜ਼ਬਾਨ ਦੀ ਅਮੀਰੀ ਇਹ ਹੁੰਦੀ ਹੈ ਕਿ ਉਹਦੇ 'ਚ ਲਹਿਜੇ ਹੀ ਬਹੁਤੇ ਹੁੰਦੇ ਨੇ, ਉਹਦੇ ਲਹਿਜੇ ਬਹੁਤੇ ਹੋਣੇ। ਨਾ ਲਾਣੀ ਹੋਏ ਤੇ ਉਸੇ ਨੂੰ ਪਾੜ ਬਣਾ ਜਦੋਂ ਲਹਿਜੇ ਪਾਕਿਸਤਾਨ 'ਚ ਹੋਇਆ, ਜਦੋਂ ਲਹਿਜੇ ਨੂੰ ਤੁਸੀਂ ਤੁਰੋਗੇ ਨਾ, ਇਹ ਲਹਿਜੇ ਅਮੀਰੀ ਨੇ। ਸੋ ਮੈਨੂੰ ਨਹੀਂ ਲੱਗਦਾ ਕਿ ਲਹਿਜਾ ਕੋਈ ਰੁਕਾਵਟ ਹੈ। ਬਾਕੀ ਜਿਹੜੀਆਂ ਰੁਕਾਵਟਾਂ ਹਨ ਉਹ ਮੁਲਕ ਦੀ ਸਿਆਸਤ, ਸਿਆਸੀ ਹੈ, ਉਹ ਵੱਖਰਾ ਹੈ। ਥੈਂਕ ਜੀ ਯੂ। ਜੀ ਬਿਲਕੁਲ ਜੀ, ਲਹਿਜੇ ਹੁਸਨ ਹੁੰਦੇ ਨੇ ਤੇ ਜ਼ੁਬਾਨਾਂ ਉਹੀ ਅਮੀਰ ਹੁੰਦੀਆਂ ਨੇ ਜਿਹੜੇ ਕਈ ਲਹਿਜੇ ਹੋਣ। ਮੈਂ ਸਾਰੇ ਸਾਥੀਆਂ ਦਾ ਸ਼ੁਕਰ ਅਦਾ ਕਰਨੀ ਆ ਕਿ ਉਹਨਾਂ ਨੇ ਇਸ ਗੱਲਬਾਤ 'ਚ ਹਿੱਸਾ ਲਿਆ, ਤੇ ਸਾਰੇ ਸਾਮਈਨ ਦਾ ਵੀ ਕਿ ਜਿਨ੍ਹਾਂ ਨੇ ਗੱਲ ਸੁਣੀ, ਆਪਣਾ ਹਿੱਸਾ ਪਾਇਆ। ਬਹੁਤ ਮਿਹਰਬਾਨੀ, ਸ਼ੁਕਰੀਆ। ਸਾਰੇ ਜੀਆਂ ਦਾ ਬਹੁਤ ਸ਼ੁਕਰੀਆ। ਇਹ ਦੋਸਤਾਂ ਨੂੰ ਇੱਕ ਯਾਦਗਾਰੀ ਤੋਹਫਾ ਜਿਹੜਾ ਹੈ ਉਹ ਇੰਟਰਨੈਸ਼ਨਲ ਪੰਜਾਬੀ ਕਾਨਫਰੰਸ ਵੱਲੋਂ ਦਿੱਤਾ ਜਾਂਦਾ। ਤੁਸੀਂ ਦੋਸਤ ਇਹ ਰਿਸੀਵ ਕਰੋ ਔਰ ਇੱਕ ਯਾਦਗਾਰੀ ਤਸਵੀਰ ਬਣਵਾ ਲਓ ਤਾਂ ਕਿ ਅਸੀਂ ਅਗਲੇ ਸੈਸ਼ਨ ਨਾਲ ਵਧੀਏ। ਪੰਜਾਬੀ 'ਚ ਕਹਿੰਦੇ ਨੇ ਗੱਲ ਮੁੱਕੀ ਨਾਲ ਸਜਣ ਨਾਲ ਮੇਰੀ ਤੇ ਰੱਬਾ ਤੇਰੀ ਰਾਤ ਮੁੱਕ ਗਈ। ਇਸ ਤਰ੍ਹਾਂ ਕੋਈ ਵੀ ਗੱਲ ਕਦੇ ਵੀ ਮੁੱਕ ਨਹੀਂ ਸਕਦੀ, ਗੱਲ ਟੁਰਦੀ ਹੈ ਹਮੇਸ਼। ਅੱਧੇ ਘੰਟੇ 'ਚ ਅਗਰ ਅਸੀਂ ਜਿੰਨਾ ਕੁ ਗੱਲ ਨੂੰ ਕੁੰਝ ਸਕਨੇ ਆ ਉਹਨਾਂ ਕੁ ਕੁੰਝਨੇ ਆ। ਕਾਨਫਰੰਸਿਸ ਦੇ ਵਿੱਚ ਇਸੇ ਤਰੀਕੇ ਨਾਲ ਹੀ ਹੁੰਦਾ ਸਿਲਸਿਲਾਕਾਰ, ਦੋ ਹਰਫੀ ਗੱਲ ਕਰਨੀ ਹੁੰਦੀ ਹੈ। ਪੰਜਾਬੀ ਵਾਲੇ ਜਿਹਨੂੰ ਜਟਕੀ ਕਹਿ ਦਿੰਦੇ ਨੇ, ਜਟਕੀ ਜੀ ਗੱਲ ਕਰਦੇ ਔਰ ਉਹਦੇ 'ਚ ਸਾਰੀ ਗੱਲ ਜਿਹੜੀ ਉਹ ਖ਼ਤਮ ਹੋ ਜਾਂਦੀ ਹੈ। ਇਹ ਗਰੁੱਪ ਫੋਟੋ ਜਿਹੜੀ ਤੁਹਾਡੇ ਸਾਹਮਣੇ ਬਣਦੀ ਵੀ ਜਨਾਬ, ਸੈਸ਼ਨ ਹੋਇਆ ਸਾਡਾ ਪੰਜਾਬੀ ਬੋਲੀ ਵਿੱਚ ਤਾਲੀਮ ਬਾਰੇ ਲੁਕਾਈ ਤੇ ਸਰਕਾਰ ਦਾ ਬਿਆਨੀਆ। ਬਹੁਤ ਸ਼ੁਕਰੀਆ, ਬਹੁਤ ਧੰਨਵਾਦ ਸਾਰੇ ਪੈਨਲਿਸਟ ਦਾ ਔਰ ਡਾਕਟਰ ਸ਼ਬਨਮ ਇਸਹਾਕ ਸਾਹਿਬਾ ਦਾ ਵੀ। ਸਾਡਾ ਅਗਲਾ ਸੈਸ਼ਨ ਜਨਾਬ ਹੜ੍ਹ ਦੇ ਬਾਰੇ ਵੇ, ਸੈਲਾਬ ਦੇ ਬਾਰੇ ਵੇ। ਹੜ੍ਹ 'ਚੋਂ ਹਲੇ ਅਸੀਂ ਨਿਕਲੇ ਨਹੀਂ ਤੇ ਅੱਜ ਵੀ ਦੋਸਤ ਅਗਰ ਬਹਿ ਜਾਣ ਤੇ ਇਸ ਵਾਰੀ ਵੀ ਬਹੁਤ ਮਜ਼ਾ ਆਏਗਾ, ਪਿਛਲੀ ਵਾਰ ਦੀ ਤਰ੍ਹਾਂ ਹੀ। ਤੇ ਗੁਜ਼ਾਰਿਸ਼ ਹੈ ਦੋਸਤੋ ਬਹਿ ਜਾਓ। ਔਰ ਸਾਡੇ ਅਗਲੇ ਜਿਹੜੇ ਮੋਡਰੇਟਰ ਨੇ ਉਹਨਾਂ ਦਾ ਨਾਮ ਹੈ ਇਰਫਾਨ ਚੌਧਰੀ। ਉਹਨਾਂ ਨੂੰ ਗੁਜ਼ਾਰਿਸ਼ ਕਰਨੇ ਆ ਕਿ ਉਹ ਸਟੇਜ ਉੱਤੇ ਆਉਣ, ਆਪਣੀ ਨਸ਼ਿਸਤ ਸਾਂਭਣ ਔਰ ਆਪਣੇ ਪ੍ਰਾਹੁਣਿਆਂ ਦਾ ਇੰਟਰੋਡਕਸ਼ਨ ਕਰਾਉਣ ਔਰ ਉਹਨਾਂ ਨੂੰ ਬੁਲਾਉਣ। ਤੁਹਾਡੇ ਸਭ ਦੀਆਂ ਤਾਲੀਆਂ 'ਚ ਇਰਫਾਨ ਚੌਧਰੀ ਸਾਹਿਬ। ਉਹਨਾਂ 'ਚ ਨਹੀਂ ਹੈ ਨਾ, ਮੋਇਨ ਵੱਟੂ ਨਹੀਂ, ਮੋਡਰੇਟਰ ਨਹੀਂ ਹੈ, ਮੋਡਰੇਟਰ ਮੈਂ ਹੋ ਗਿਆ। ਅੱਛਾ, ਸਾਰੇ ਦੋਸਤਾਂ ਨੂੰ ਗੁਜ਼ਾਰਿਸ਼ ਹੈ ਅਗਰ ਜ਼ਰਾ ਆਪਣੀ ਸੀਟਾਂ 'ਤੇ ਬਹਿ ਜਾਣ ਤੇ ਜਿਨ੍ਹਾਂ ਨੇ ਬਾਹਰ ਜਾਣਾ ਉਹ ਬਾਹਰ ਚਲੇ ਜਾਣ ਤਾਂ ਕਿ ਅਸੀਂ ਗੱਲਬਾਤ ਸਟਾਰਟ ਕਰ ਸਕੀਏ। ਤੇ ਜਿਸ ਤਰ੍ਹਾਂ ਬਾਜਵਾ ਸਾਹਿਬ ਨੇ ਦੱਸਿਆ ਕਿ ਸਾਡਾ ਸੈਸ਼ਨ ਜਿਹੜਾ ਹੈ ਉਹ 2025 ਦੇ ਜਿਹੜੇ ਫਲੱਡਸ ਨੇ ਉਹਨਾਂ ਦੇ ਉੱਪਰ, ਔਰ ਹੁਣ ਤੇ ਜਿਹੜੇ ਸੈਲਾਬ ਆ ਉਹਦਾ ਲਫ਼ਜ਼ ਇਸ ਤਰ੍ਹਾਂ ਹੀ ਹੈ ਕਿ ਉਹ ਤਕਰੀਬਨ ਹਰ ਦੂਸਰੇ ਤੀਸਰੇ ਸਾਲ ਹੀ ਆ ਰਿਹਾ ਤੇ ਉਹ ਹੁਣ ਸਾਡੀ ਜਿਹੜੀ ਯਾਦਾਸ਼ਤ ਆ ਉਹਦਾ ਹਿੱਸਾ ਬਣਦਾ ਜਾ ਰਿਹਾ। ਤੇ ਉਹਨਾਂ ਦਰਿਆਵਾਂ 'ਚ ਵੀ ਹਿੱਸਾ ਬਣਦਾ ਜਾ ਰਿਹਾ ਜਿੱਥੇ ਕਈ ਸਾਲਾਂ ਤੋਂ ਕਦੀ ਸੈਲਾਬ ਨਹੀਂ ਆਏ ਸੀ। ਤੇ ਮੇਰੀ ਮਿਰਾਜ ਸਤਲੁਜ ਔਰ ਰਾਵੀ ਵਰਗੇ ਦਰਿਆ ਨੇ ਜਿੱਥੇ ਜਿਨ੍ਹਾਂ ਨੂੰ ਸਾਡੇ ਹੁਕਮਰਾਨ ਵੀ ਕਹਿੰਦੇ ਸੀ ਕਿ ਇਹ ਤਾਂ ਹੁਣ ਗੰਦੇ ਨਾਲੇ ਬਣ ਗਏ ਆ, ਲੇਕਿਨ ਉਹਨਾਂ ਨੇ ਦੱਸਿਆ ਕਿ ਨਹੀਂ ਅਸੀਂ ਹਜੇ ਦਰਿਆ ਹੀ ਹਾਂ, ਗੰਦੇ ਨਾਲੇ ਨਹੀਂ ਅਸੀਂ ਹੈਗੇ ਹਜੇ। ਤੇ ਅੱਜ ਸਾਡੇ ਨਾਲ ਮੈਂ ਵੀ ਪੈਨਲਿਸਟ ਹੀ ਸੀਗਾ, ਲੇਕਿਨ ਅੱਜ ਸਾਡੇ ਮੋਡਰੇਟਰ ਜਿਹੜੇ ਸੀ ਉਹ ਬੇਸਿਕਲੀ ਨਹੀਂ ਆ ਸਕੇ ਤੇ ਫਿਰ ਮੈਨੂੰ ਫੌਰੀ ਤੌਰ 'ਤੇ ਅਹਿਮਦ ਰਜ਼ਾ ਸਾਹਿਬ ਨੇ ਕਿਹਾ ਕਿ ਤੁਸੀਂ ਕਰ ਲਓ ਮੋਡਰੇਟ, ਤੇ ਮੈਂ ਅੱਜ ਫਿਰ ਮੋਡਰੇਟ ਦਾ ਫਰਾਈਜ਼ ਅੰਜਾਮ ਦੇਵਾਂਗਾ। ਤੇ ਸਾਡੇ ਨਾਲ ਅੱਜ ਪੈਨਲਿਸਟ ਨੇ ਪਾਣੀ ਦੇ ਸ਼ੋਬੇ ਦੇ ਨਾਲ ਜੁੜੇ ਹੋਏ ਸਰਕਾਰੀ ਅਫਸਰ ਵੀ ਤੇ ਪਾਣੀ ਦੇ ਸ਼ੋਬੇ ਦੇ ਨਾਲ ਜੁੜੇ ਹੋਏ ਮਾਹਿਰੀਨ ਦੀ ਸ਼ਕਲ ਦੇ ਵਿੱਚ। ਤੇ ਮੈਂ ਸਭ ਤੋਂ ਪਹਿਲੇ ਗੁਜ਼ਾਰਿਸ਼ ਕਰਾਂਗਾ ਕਿ ਜ਼ਫਰ ਇਕਬਾਲ ਭੱਟੂ ਸਾਹਿਬ ਉਹਨਾਂ ਨੂੰ ਕਿ ਉਹ ਸਟੇਜ 'ਤੇ ਆਉਣ। ਜ਼ਫਰ ਇਕਬਾਲ ਭੱਟੂ ਸਾਹਿਬ ਪਾਣੀ ਦੇ ਸ਼ੋਬੇ ਦੇ ਮਾਹਿਰ ਨੇ, ਵਾਟਰ ਰਿਸੋਰਸ ਐਕਸਪਰਟ ਨੇ ਔਰ ਦੁਨੀਆ ਦੇ ਅੰਦਰ ਮੁਖਤਲਿਫ ਮੁਲਕਾਂ 'ਚ ਕੰਮ ਕਰਨ ਦਾ ਤਜਰਬਾ ਵੀ ਹੈ। ਪਾਕਿਸਤਾਨ ਦੇ ਵੀ ਮੁਖਤਲਿਫ ਇਲਾਕਿਆਂ 'ਚ ਮੁਖਤਲਿਫ ਜਗ੍ਹਾ ਦੇ ਉੱਪਰ ਕੰਮ ਕਰਨ ਦਾ ਉਹਨਾਂ ਨੂੰ ਇੱਕ ਵਸੀਹ ਤਜਰਬਾ ਹੈ ਪਾਣੀ ਦੇ ਇਰਦ ਗਿਰਦ।
ਔਰ ਮੈਂ ਦੇਖਦਾ ਰਿਹਾ ਕਿ ਇਸ ਸੈਲਾਬ ਦੇ ਵਿੱਚ ਪਾਣੀ ਦੇ ਉੱਤੇ ਜਿਹੜੀ ਬਹਿਸ ਸੀਗੀ ਉਹਦੇ ਵਿੱਚ ਵੀ ਕਾਫੀ ਐਕਟਿਵ ਰਹੇ, ਸੋਸ਼ਲ ਮੀਡੀਆ ਦੇ ਰਾਹੀਂ ਵੀ ਔਰ ਮੁਖਤਲਿਫ ਟੈਲੀਵਿਜ਼ਨ ਚੈਨਲ ਦੇ ਉੱਪਰ ਇੰਟਰਵਿਊਜ਼ ਦੀ ਸ਼ਕਲ 'ਚ ਵੀ। ਅਤੇ ਉਸ ਤੋਂ ਬਾਅਦ ਸਾਡੇ ਨਾਲ ਬਹੁਤ ਅਹਿਮ ਸ਼ੋਭਾ ਪਾਣੀ ਦੇ ਹਵਾਲੇ ਨਾਲ ਪਾਕਿਸਤਾਨ ਦੇ ਅੰਦਰ ਜਿਹੜਾ ਇੱਕ ਕਹਿ ਲਓ ਕਿ ਬਹੁਤ ਪਹਿਲਾ ਅਦਾਰਾ ਵਾਫਡਾ, ਅਤੇ ਉਹਦੇ ਸੈਕਟਰੀ ਵਾਫਡਾ ਰਹੇ ਨੇ, ਡਿਪਟੀ ਸੈਕਟਰੀ ਵਾਫਡਾ ਰਹੇ ਨੇ। ਉਹਨਾਂ ਦੇ ਕੋਲ ਸੈਲਾਬ ਦੇ ਦੌਰਾਨ ਇਹ ਪੋਜੀਸ਼ਨ ਸੀਗੀ, ਬਹੁਤ ਅਹਿਮ ਪੋਜੀਸ਼ਨ ਸੀ। ਉਹਨਾਂ ਕੋਲ ਵੀ ਕਾਫੀ ਕੁਝ ਸਿੱਖਣ ਨੂੰ ਪਤਾ ਮਿਲੇਗਾ ਕਿ ਸੈਲਾਬ 'ਚ ਕੀ ਹੋਇਆ ਅਤੇ ਕਿਵੇਂ ਹੋਇਆ। ਅਤੇ ਮੈਂ ਗੁਜ਼ਾਰਿਸ਼ ਕਰਾਂਗਾ ਫਖਰ ਚੀਮਾ ਉਹਨਾਂ ਨੂੰ ਕਿ ਉਹ ਵੀ ਸਟੇਜ 'ਤੇ ਤਸ਼ਰੀਫ ਲਿਆਉਣ। ਬਹੁਤ ਸ਼ੁਕਰੀਆ। ਅਤੇ ਇਸ ਦੇ ਨਾਲ ਹੀ ਸੈਲਾਬ ਦੀ ਥੋੜ੍ਹੀ ਜਿਹੀ ਜਾਣਕਾਰੀ ਮੇਰੇ ਖਿਆਲ ਅਸੀਂ ਦਿੰਦੇ ਜਾਈਏ ਕਿ ਸੈਲਾਬ ਜਿਹੜਾ ਹੈ ਉਹ ਇਹ 5 ਪਾਣੀਆਂ ਦੀ ਧਰਤੀ ਹੈ, ਔਰ ਇਹਦੇ 'ਚ ਸੈਲਾਬ ਦਾ ਜਿਹੜਾ ਸਿਲਸਿਲਾ ਹੈ ਉਹ ਕੋਈ ਅੱਜ ਦਾ ਸਿਲਸਿਲਾ ਤਾਂ ਨਹੀਂ ਹੈ, ਰਿਆਸਤਾਂ ਬਣਨ ਦਾ ਤੋਂ ਬਾਅਦ ਦਾ ਮਸਲਾ ਨਹੀਂ ਹੈ। ਲੇਕਿਨ ਅਗਰ ਅਸੀਂ ਪਾਕਿਸਤਾਨ ਬਣਨ ਤੋਂ ਬਾਅਦ ਦੀ ਇੱਕ ਹਿਸਟਰੀ ਦੇਖੀਏ ਸੈਲਾਬ ਦੀ, ਅਤੇ ਪਹਿਲਾ ਸੈਲਾਬ 1950 'ਚ ਵੱਡਾ ਸੈਲਾਬ ਜਿਹੜਾ ਹੈ ਜਦੋਂ ਇਸ ਮੁਲਕ ਦੀ ਤਕਸੀਮ ਹੋਈ ਹੁੰਦੀ ਨਵੀਂ ਤਾਂ ਉਦੋਂ ਪੇਸ਼ ਆਉਂਦਾ। ਫਿਰ 1955, ਫਿਰ 1973 ਦਾ ਬਹੁਤ ਡੈਡਲੀ ਫਲੱਡ ਜਿਹੜਾ ਹੈ ਉਹ ਫੇਸ ਕੀਤਾ। ਫਿਰ 1993 ਔਰ 94 ਦਾ ਫਲੱਡ ਬਹੁਤ ਬੜਾ ਫਲੱਡ ਜਿਹੜਾ ਹੈ ਹਿਸਟੋਰਿਕ ਫਲੱਡ ਰਿਹਾ ਜੇਹਲਮ ਔਰ ਚਨਾਬ ਦੇ ਅੰਦਰ। ਵੈਸੇ ਤਾਂ ਸੈਲਾਬਾਂ ਦੇ ਅਗਰ ਅਸੀਂ ਉਹਦੀ ਕਰੋਨੋਲੋਜੀ ਦੇਖੀਏ ਤਾਂ ਤਕਰੀਬਨ ਹਰ ਦੂਸਰੇ ਤੀਸਰੇ ਚੌਥੇ ਸਾਲ ਜਿਹੜਾ ਹੈ ਕਿਸੇ ਨਾ ਕਿਸੇ ਦਰਿਆ ਦੇ ਅੰਦਰ ਸੈਲਾਬ ਆਉਂਦਾ ਵਾ। ਲੇਕਿਨ ਮੈਂ ਉਹਨਾਂ ਸੈਲਾਬਾਂ ਦੀ ਗੱਲ ਕਰ ਰਿਹਾ ਜਿਹੜੇ ਨੇ ਬਹੁਤ ਕਹਿ ਲਓ ਕਿ ਮੁਲਕੀ ਲੈਵਲ 'ਤੇ, ਮੁਲਕੀ ਪੈਮਾਨੇ 'ਤੇ ਲੋਕਾਂ ਨੂੰ ਮੁਤਾਸਰ ਕੀਤਾ। ਫਿਰ 2010 ਦਾ ਸੈਲਾਬ ਜਿਹੜਾ ਹੈ ਉਹ ਬਹੁਤ ਡੈਡਲੀ ਫਲੱਡ ਜਿਹਨੇ ਪੂਰੇ ਉੱਪਰੋਂ ਲੈ ਕੇ ਦਰਿਆ ਸਿੰਧ ਦੇ ਨਾਲ ਔਰ ਫਿਰ ਬਾਕੀ ਇਲਾਕਿਆਂ 'ਚ ਅਰੇਬੀਅਨ ਸੀ ਤੱਕ ਜਾਂਦਿਆਂ ਹੋਇਆਂ ਇੱਕ ਡੈਮੇਜ ਕੀਤਾ। ਫਿਰ 2014 ਦਾ ਸੈਲਾਬ ਜਿਹੜਾ ਹੈ ਉਹ ਚਨਾਬ ਦੀ ਹਿਸਟਰੀ ਦਾ ਇੱਕ ਸੈਲਾਬ ਸੀ, ਬੜਾ ਸੈਲਾਬ ਸੀ। ਅਤੇ 2014 ਦਾ ਸੈਲਾਬ ਔਰ ਉਸ ਤੋਂ ਬਾਅਦ ਫਿਰ 2022 'ਚ ਸਿੰਧ ਦੇ ਔਰ ਬਲੋਚਿਸਤਾਨ ਦੇ ਕੁਛ ਇਲਾਕਿਆਂ 'ਚ ਜਿਹੜਾ ਪਲੂਵੀਅਲ ਫਲੱਡ ਹੈ ਉਹਨੇ ਬਹੁਤ ਬੜਾ ਨੁਕਸਾਨਾਤ ਕੀਤੇ। ਅਤੇ ਫਿਰ ਹੁਣ 2023 ਦੇ ਅੰਦਰ ਸਤਲੁਜ ਦੇ ਅੰਦਰ ਇੱਕ ਸੈਲਾਬ ਆਇਆ, ਅਤੇ ਫਿਰ ਹੁਣ 2025 'ਚ ਸਤਲੁਜ, ਰਾਵੀ ਔਰ ਚਨਾਬ ਇਹਨਾਂ ਤਿੰਨਾਂ ਦਰਿਆਵਾਂ ਨੇ ਇੱਕ ਵੱਡਾ ਸੈਲਾਬ ਦੇਖਿਆ ਜਿਹਨੇ ਪੰਜਾਬ ਨੂੰ ਬੜੇ ਪੈਮਾਨੇ 'ਤੇ ਨੁਕਸਾਨ ਪਹੁੰਚਾਇਆ। ਅਤੇ ਇਸ ਤਰ੍ਹਾਂ ਪੰਜਾਬ ਜਿਹੜਾ ਹੈ ਉਹ ਸੈਲਾਬਾਂ ਦੇ ਨਾਲ ਬੇਸਿਕਲੀ ਜੂਝਦਾ ਰਿਹਾ ਹਮੇਸ਼ਾ ਤੋਂ। ਅਤੇ ਸਾਡੇ ਅੱਜ ਦਾ ਜਿਹੜਾ ਮੁੱਦਾ ਹੈ ਉਹ ਬੇਸਿਕਲੀ ਇਹ ਹੈ ਕਿ ਅਸੀਂ ਇਸ ਨੂੰ ਦੇਖੀਏ ਕਿ ਸੈਲਾਬ ਜਿਹੜੇ ਨੇ ਉਹ ਕਿਉਂ ਆਉਂਦੇ ਨੇ, ਕਿਸ ਤਰ੍ਹਾਂ ਉਹਨਾਂ ਦਾ ਉਪਾਅ ਹੋ ਸਕਦਾ, ਸਾਡੀ ਪੋਲਿਸੀ ਕੀ ਹੈ, ਅਤੇ ਇਸ ਦੇ ਉੱਪਰ ਹੈ। ਅਤੇ ਮੈਂ ਸਭ ਤੋਂ ਪਹਿਲੇ ਗੁਜ਼ਾਰਿਸ਼ ਕਰਾਂਗਾ ਕਿ ਜ਼ਫਰ ਇਕਬਾਲ ਸਾਹਿਬ ਉਹਨਾਂ ਨੂੰ ਕਿ ਉਹ ਸਾਡੀ ਆਡੀਅנס ਨੂੰ ਥੋੜ੍ਹਾ ਜਿਹਾ ਇਨਲਾਈਟਨ ਕਰਨ ਵਾਸਤੇ ਕਿ ਉਹ ਥੋੜ੍ਹਾ ਜਿਹਾ ਦੱਸਣ ਕਿ ਜਿਹੜੀ ਸੈਲਾਬਾਂ ਦੀ ਇਸ ਪਾਕਿਸਤਾਨ ਦੇ ਅੰਦਰ ਜਿਹੜੀ ਵਜੂਹਾਤ ਨੇ ਉਹ ਆਮ ਤੌਰ 'ਤੇ ਤਾਂ ਮੀਡੀਆ 'ਤੇ ਇਹ ਕਿਹਾ ਜਾਂਦਾ ਕਿ ਜੀ ਸੈਲਾਬ ਜਿਹੜੇ ਨੇ ਉਹ ਬੇਸਿਕਲੀ ਕਲਾਈਮੇਟ ਚੇਂਜ ਹੋ ਰਿਹਾ ਅਤੇ ਅੱਜ ਕੱਲ੍ਹ ਇਸ ਲਈ ਆ ਰਹੇ ਆ। ਅਤੇ ਕਿਆ ਇਹ ਵਾਕਈ ਕਲਾਈਮੇਟ ਚੇਂਜ ਦੀ ਵਜ੍ਹਾ ਤੋਂ ਆ ਰਹੇ ਜਾਂ ਇਹਦੇ 'ਚ ਕੋਈ ਸਾਡੀ ਮੈਨੇਜਮੈਂਟ ਦੇ ਵੀ ਕੋਈ ਮਸਾਇਲ ਹੈ ਕਿ ਅਸੀਂ ਸੈਲਾਬਾਂ ਨੂੰ ਔਰ ਦਰਿਆਵਾਂ ਨੂੰ ਮੈਨੇਜ ਕਰਨ 'ਚ ਸਾਡੇ ਪ੍ਰੋਬਲਮਸ ਨੇ। ਅਤੇ ਜ਼ਫਰ ਸਾਹਿਬ ਉਹਨਾਂ ਨੂੰ ਮੈਂ ਗੁਜ਼ਾਰਿਸ਼ ਕਰਾਂਗਾ ਕਿ ਉਹ ਥੋੜ੍ਹਾ ਜਿਹਾ ਇਸ 'ਤੇ ਥੋੜ੍ਹੀ ਜਿਹੀ ਰੋਸ਼ਨੀ ਪਾਉਣ। ਅਤੇ ਅਸੀਂ 1-2 ਰਾਊਂਡ 'ਚ ਗੱਲ ਕਰਾਂਗੇ ਅਤੇ ਮੁਖਤਸਰ ਅਸੀਂ ਸਵਾਲਾਂ ਦੇ ਨਾਲ ਅੰਗੇਜਿੰਗ ਸੈਸ਼ਨ ਔਰ ਫਿਰ ਆਡੀਅנס ਕੋਲ ਸਵਾਲ ਵੀ ਲਵਾਂਗੇ ਤੁਹਾਡੇ ਵਾਸਤੇ। ਅਤੇ ਇਸ ਲਈ ਥੋੜ੍ਹਾ ਅਸੀਂ ਮੁਖਤਸਰ ਗੱਲ ਕਰੀਏ ਤਾਂ ਕਿ 1-2 ਰਾਊਂਡ 'ਚ ਅੰਦਰ ਅਸੀਂ ਇਸ ਗੱਲ ਨੂੰ ਕਵਰ ਕਰ ਸਕੀਏ। ਸ਼ੁਕਰੀਆ ਜੀ, ਬਹੁਤ ਸ਼ੁਕਰੀਆ। ਅੱਛਾ, ਪੰਜਾਬ ਦੇ ਜਾਂ ਪਾਕਿਸਤਾਨ ਦੇ ਜਿਹੜੇ ਦਰਿਆ ਹਨ, ਇਹ ਦਰਿਆ 2 ਕਿਸਮ ਦੀ ਇਹਨਾਂ ਦੇ ਵਿੱਚ ਫਲੋ ਹੁੰਦਾ ਹੈ। ਇੱਕ ਤਾਂ ਹੁੰਦਾ ਹੈ ਸੈਲਾਬ ਦੇ ਦੌਰਾਨ ਔਰ ਦੂਸਰਾ ਹੈ ਖੁਸ਼ਕ ਟਾਈਮ ਦੇ ਦੌਰਾਨ, ਜਿਸੇ ਬਾਰਿਸ਼ਾਂ ਨਹੀਂ ਹੁੰਦੀਆਂ, ਮੌਨਸੂਨ ਦੀ ਬਾਰਿਸ਼ਾਂ ਨਹੀਂ ਹੁੰਦੀਆਂ, ਔਰ ਇਹ ਇਹਨਾਂ ਦਾ ਇੱਕ ਬਿਲਕੁਲ ਨੈਚੁਰਲ ਪੈਟਰਨ ਹੈ। ਹਾਂ, ਪਾਕਿਸਤਾਨ ਦੇ ਜਿਤਨੇ ਵੀ ਦਰਿਆ ਹਨ ਉਹਨਾਂ ਦੇ ਪੈਟਰਨ ਬੜਾ ਵਾਜ਼ੇ ਹੈ। ਇੱਕ ਹੈ ਸੈਲਾਬੀ ਅਤੇ ਇੱਕ ਹੈ ਗੈਰ ਸੈਲਾਬੀ। ਸੈਲਾਬੀ ਜਿਹੜਾ ਪੈਟਰਨ ਹੈ ਉਹ ਇਹ ਜ਼ਾਹਿਰ ਹੈ ਮੌਨਸੂਨ ਦੇ ਦੌਰਾਨ ਕਿਸੇ ਵਕਤ ਜ਼ਿਆਦਾ ਪਾਣੀ ਆ ਗਿਆ ਹੈ, ਕਿਸੇ ਵਕਤ ਘੱਟ ਪਾਣੀ ਆ ਗਿਆ ਹੈ। ਔਰ ਜਿਹੜਾ ਗੈਰ ਸੈਲਾਬੀ ਉਹ ਜ਼ਾਹਿਰ ਹੈ ਸਰਦੀਆਂ ਦੇ ਮਹੀਨੇ ਜਿਹਦੇ 'ਚ ਬਾਰਿਸ਼ਾਂ ਨਹੀਂ ਹੁੰਦੀਆਂ ਔਰ ਇਸ 'ਚ ਪਾਣੀ ਨਹੀਂ ਹੁੰਦਾ। ਅਤੇ ਇਸ ਵਾਸਤੇ ਜਿਹੜਾ
ਦਰਿਆ ਹਨ ਉਹ ਸਾਰੇ ਹੀ ਮਤਲਬ ਹੈ ਕਿ ਉਹਨਾਂ ਦੇ ਦੋ ਕਿਸਮ ਦੇ ਫਲੋ ਪੈਟਰਨ ਹਨ। ਔਰ ਜਿਹੜਾ ਸੈਲਾਬੀ ਪੈਟਰਨ ਹੈ ਉਹ ਸਦੀਆਂ ਤੋਂ ਹੀ ਚੱਲਦਾ ਪਿਆ। ਇਹ ਨਹੀਂ ਕਿ ਅੱਜ ਕੱਲ੍ਹ ਇਹ ਸੈਲਾਬ ਆ ਰਿਹਾ ਔਰ ਚੂँਕਿ ਹੁਣ ਆਬਾਦੀ ਵੀ ਵੱਧ ਗਈ ਹੈ ਔਰ ਸੋਸ਼ਲ ਮੀਡੀਆ ਔਰ ਇਹ ਚੀਜ਼ ਬਾਰ-ਬਾਰ ਸਾਹਮਣੇ ਆਉਂਦੀ ਪਈ ਹੈ, ਲੇਕਿਨ ਇਸ ਸਦੀਆਂ ਤੋਂ ਦਰਿਆਵਾਂ ਦਾ ਜਿਹੜਾ ਚੱਲਣ ਦਾ ਇੱਕ ਤਰੀਕਾਕਾਰ ਹੈ ਜਾਂ ਉਹਨਾਂ ਦੀ ਇੱਕ ਜਿਸ ਨੂੰ ਆਖੋ ਨਾ ਪੈਟਰਨ ਜਾਂ ਇੱਕ ਹਾਲਤ ਹੈ ਉਹ ਇਸੇ ਤਰ੍ਹਾਂ ਹੀ ਹੈ। ਲੇਕਿਨ ਇਸ 'ਚ ਜਿਹੜੀ ਤਬਦੀਲੀ ਆਈ ਹੈ, ਤਬਦੀਲੀ ਇਹ ਆਈ ਹੈ ਕਿ ਜਿਹੜੇ ਅਸਾਂ ਇਹਨਾਂ ਦਰਿਆਵਾਂ ਦੇ ਉੱਤੇ ਸਟਰਕਚਰਸ ਬਣਾਏ ਹਨ, ਖਸੂਸਨ ਸਿੰਧ ਤਾਸ ਮੁਆਹਦੇ ਤੋਂ ਬਾਅਦ, ਉਸ ਤੋਂ ਪਹਿਲੇ ਵੀ ਅੰਗਰੇਜ਼ਾਂ ਦੇ ਦੌਰ ਹੈ ਜਿਹੜਾ ਨਹਿਰੀ ਨਿਜ਼ਾਮ ਸ਼ੁਰੂ ਹੋਇਆ ਔਰ ਫਿਰ ਬੈਰਾਜਿਸ ਬਣੇ, ਉਸ ਤੋਂ ਬਾਅਦ ਡੈਮਸ ਬਣੇ, ਨਹਿਰਾਂ ਬੜੀਆਂ, ਦਰਿਆਈ ਰਾਬਤਾ ਨਹਿਰਾਂ। ਤਾਂ ਉਸ ਨਾਲ ਇਹਨਾਂ ਦਾ ਜਿਹੜਾ ਕੁਦਰਤੀ ਇੱਕ ਬਹਾਓ ਆਈ, ਇੱਕ ਬਹਾਓ ਦੀ ਇੱਕ ਸੂਰਤ ਹਾਲ ਆਈ, ਉਹ ਤਬਦੀਲ ਹੋਈ। ਔਰ ਦੂਸਰੀ ਜਿਹੜੀ ਸਾਰੀ ਆਬਾਦੀ ਆਈ, ਆਬਾਦੀ ਵੱਧ ਗਈ। ਤਾਂ ਉਸ ਵਾਸਤੇ ਇੱਕ ਆਬਾਦੀ ਦੇ ਦਬਾਅ ਦੀ ਵਜ੍ਹਾ ਤੋਂ ਚੂँਕਿ ਸੈਲਾਬ ਉਸ ਰਫਤਾਰ ਨਾਲ ਲੰਘ ਆਉਂਦੇ, ਪਹਿਲੇ ਹਰ ਸਾਲ ਆਉਂਦਾ ਹੈ ਔਰ ਲੋਕ ਆਪਣੇ ਆਪ ਨੂੰ ਆਪਣੀ ਜ਼ਿੰਦਗੀ ਨੂੰ ਉਸ ਦੇ ਨਾਲ ਐਡਜਸਟ ਕਰਕੇ ਦਾਏ। ਉਹਨਾਂ ਨੂੰ ਪਤਾ ਹੁੰਦਾ ਹੈ ਕਿ ਜਿਸ ਵਕਤ ਪਾਣੀ ਆਉਣਾ ਹੈ ਦਰਿਆ ਦੇ ਵਿੱਚ ਤਾਂ ਉਸ ਟਾਈਮ ਦੇ ਵਿੱਚ ਉਹ ਉਸ ਪਾਣੀ ਦੀ ਰਸਤੇ ਖਾਲੀ ਕਰਕੇ ਬਾਹਰ ਨਿਕਲ ਪੈਂਦੇ ਹਨ। ਔਰ ਪਾਣੀ ਦੇ ਰਸਤਿਆਂ ਦੇ ਵਿੱਚ ਵੀ ਉਹਨਾਂ ਨੇ ਜਿਹੜਾ ਬਣਾਏ ਹੁੰਦੇ ਹਨ ਆਪਣੇ ਘਰ ਜਾਂ ਇੱਕ ਰਸਤੇ ਜਾਂ ਉਹ ਚੀਜ਼ਾਂ ਉਹ ਇਸ ਤਰੀਕੇ ਦੀਆਂ ਆਉਂਦੀਆਂ ਹਨ ਕਿ ਉਹ ਪਾਣੀ ਦੇ ਰਸਤੇ 'ਚ ਕੋਈ ਰੁਕਾਵਟ ਪੈਦਾ ਨਾ ਕਰਦੀਆਂ। ਲੇਕਿਨ ਜ਼ਾਹਿਰ ਹੈ ਜਿਹੜੇ ਡੈਮਸ ਬਣ ਗਏ ਔਰ ਰਾਬਤਾ ਨਹਿਰਾਂ ਬਣ ਗਈਆਂ ਔਰ ਇਹ ਪਾਣੀ ਦੀ ਨੈਚੁਰਲ ਜਿਹੜਾ ਰੂਟੀਨ ਮਤਲਬ ਹੈ ਡਿਸਟਰਬ ਹੋ ਗਈ। ਔਰ ਪਲੱਸ ਆਬਾਦੀ ਵਧਣ ਦੀ ਵਜ੍ਹਾ ਤੋਂ ਆਬਾਦੀ ਦਾ ਪ੍ਰੈਸ਼ਰ, ਤਾਂ ਇਹ ਦਰਿਆਵਾਂ ਦੇ ਰਸਤਿਆਂ ਦੇ ਵਿੱਚ ਜਿਸ ਵਕਤ ਸ਼ੁਰੂ ਹੋ ਗਈਆਂ ਰੁਕਾਵਟਾਂ ਔਰ ਇਸ ਟਾਈਪ ਦੀਆਂ ਰੁਕਾਵਟਾਂ ਕਿ ਜਿਹੜੀ ਪਰਮਨੈਂਟ ਰੁਕਾਵਟਾਂ ਕਿ ਜਿਹੜੀ ਦਾ ਬਿਲਕੁਲ ਕੋਈ ਖਿਆਲ ਨਹੀਂ ਕੀਤਾ ਜਾਂਦਾ ਪਿਆ ਕਿ ਜੀ ਦਰਿਆ ਦਾ ਪਾਣੀ ਜਿਸ ਵਕਤ ਆਸੀ ਤਾਂ ਉਸਦਾ ਕੀ ਅਸਰਾਤ ਹੋ ਸੇ। ਤਾਂ ਉਸ ਵਜ੍ਹਾ ਤੋਂ ਜਿਹੜੀ ਦਰਿਆ ਦੀ ਕੁਦਰਤੀ ਬਹਾਓ ਦੇ ਮਿਸਮੈਨੇਜਮੈਂਟ ਯਾਨੀ ਜਿਸ ਨੂੰ ਆਗੋ ਫਲੱਡ ਮਿਸਮੈਨੇਜਮੈਂਟ ਆ ਗਏ ਨੂੰ ਜਾਂ ਵਾਟਰ ਮਿਸਮੈਨੇਜਮੈਂਟ ਦੀ ਵਜ੍ਹਾ ਤੋਂ ਵੀ ਜਿਹੜਾ ਪਾਣੀ ਪਹਿਲੇ ਨੁਕਸਾਨ ਕਰੇਂਦਾ ਉਹ ਹੁਣ ਉਸ ਤੋਂ ਜ਼ਿਆਦਾ ਕਰੇਂਦਾ ਪਿਆ। ਨਾਰਮਲੀ ਅਗਰ ਹਿਸਟਰੀ ਆਫ ਪਾਕਿਸਤਾਨ ਦੇ ਵਿੱਚ ਵੀ ਤੁਸੀਂ ਦੇਖੋ ਫੈਡਰਲ ਫਲੱਡ ਕਮਿਸ਼ਨ ਦੇ ਰਿਕਾਰਡ 'ਚ ਆ ਗਏ ਨੂੰ ਤਾਂ ਉਸ ਦੇ ਵਿੱਚ ਤੁਹਾਨੂੰ ਹਰ ਤੀਸਰੇ ਸਾਲ ਇੱਕ ਫਲੱਡ ਨਜ਼ਰ ਆਉਂਦਾ ਹੈ ਔਰ ਉਹ ਜ਼ਿਆਦਾਤਰ ਤਾਂ ਦਰਿਆ ਸਿੰਧ ਦੇ ਜਾਣੇ ਨੇ। ਪੰਜਾਬ ਦੇ ਜਿਹੜੇ ਦਰਿਆ ਇਹਨਾਂ ਦੇ ਵਿੱਚ ਘੱਟ ਆਉਂਦੇ ਨੇ। ਖਸੂਸਨ ਸਨ 2000 ਤੋਂ ਪਹਿਲੇ ਪੰਜਾਬ ਦੇ ਦਰਿਆਵਾਂ 'ਚ ਕੁਝ ਫਲੱਡ ਆ ਜਾਂਦੀਆਂ ਹਨ, ਲੇਕਿਨ ਉਸ ਤੋਂ ਬਾਅਦ ਚੂँਕਿ ਸਾਰੇ ਡੈਮਸ ਬਣ ਗਏ ਅਤੇ ਪਾਣੀ ਘੱਟ ਆਉਣਾ ਸ਼ੁਰੂ ਥੀ ਗਿਆ। ਤਾਂ ਇਸ ਵਾਸਤੇ ਪੰਜਾਬ ਦੇ ਦਰਿਆਵਾਂ ਦੇ ਬਾਰੇ 'ਚ ਇਹ ਸਮਝ ਕੀਤਾ ਗਿਆ ਕਿ ਇਸ ਦੇ ਵਿੱਚ ਬਿਲਕੁਲ ਹੁਣ ਪਾਣੀ ਨਹੀਂ ਆਉਣਾ ਔਰ ਇਸ ਦੇ ਵਿੱਚ ਹਾਊਸਿੰਗ ਸੁਸਾਇਟੀਆਂ ਬਣਨਾ ਸ਼ੁਰੂ ਹੋ ਗਈਆਂ, ਇਸ ਦੇ ਵਿੱਚ ਇੰਡਸਟਰੀ ਬਣਨਾ ਸ਼ੁਰੂ ਹੋ ਗਈ, ਆਬਾਦੀ ਫੈਲਣਾ ਸ਼ੁਰੂ ਹੋ ਗਈ। ਔਰ ਇਸ ਸਾਲ ਜਿਹੜਾ ਇੱਕ ਈਵੈਂਟ ਹੋਇਆ ਹੈ ਜਿਸ ਨੂੰ ਮਤਲਬ ਤੁਸੀਂ ਮੌਸਮਿਆਤੀ ਤਬਦੀਲੀ ਦੀ ਵੀ ਇੱਕ ਟੱਚ ਦਿੱਤੀ ਕਿਉਂਕਿ ਇੱਕ ਨਵੀਂ ਇਸਤਲਾਹ ਹੈ ਮੌਸਮਿਆਤੀ ਤਬਦੀਲੀ ਨੋ ਡਾਊਟ ਉਹ ਮੌਜੂਦ ਹੈ, ਲੇਕਿਨ ਜਿਹੜਾ ਸੈਲਾਬ ਹੈ ਜਾਂ ਫਲੱਡ ਹੈ ਨਾ ਇਹ ਇੱਕ ਸਦੀਆਂ ਤੋਂ ਆਉਂਦਾ ਪਿਆ, ਇੱਕ ਨਵੀਂ ਚੀਜ਼ ਨਹੀਂ। ਔਰ ਇਸ ਨਾਲ ਨਿਪਟਣ ਦੀ ਜਿਹੜੀ ਟੈਕਨੋਲੋਜੀ ਹੈ ਜਿਹੜੀ ਸਾਰੇ ਤੋਂ 2-3 ਨਸਲਾਂ ਪਹਿਲੇ ਲੋਕ ਹਨ ਉਹ ਬੜੇ ਬਿਹਤਰ ਤਰੀਕੇ ਨਾਲ ਉਹ ਜਾਣਦੇ ਹਨ ਕਿ ਇਹਨਾਂ ਸੈਲਾਬਾਂ ਨੂੰ ਅਸੀਂ ਕਿਵੇਂ ਮਤਲਬ ਇਸ ਨਾਲ ਡੀਲ ਕਰਨਾ ਹੈ ਜਾਂ ਇਸ ਨੂੰ ਕਿਵੇਂ ਨਿਪਟਣਾ ਹੈ। ਲੇਕਿਨ ਉਸ ਤੋਂ ਬਾਅਦ ਜਿਹੜੀ ਮੌਜੂਦਾ ਨਸਲ ਹੈ ਜਾਂ ਜਿਹੜੀ ਬਾਅਦ ਦਰਮਿਆਨ ਵਿੱਚ ਆਉਣ ਵਾਲੀਆਂ ਗੌਰਮੈਂਟਸ ਹਨ, ਲੋਕ ਹਨ, ਉਹਨਾਂ ਨੇ ਬਿਲਕੁਲ ਇਸ ਚੀਜ਼ 'ਤੇ ਕੋਈ ਜ਼ੋਰ ਨਹੀਂ ਦਿੱਤਾ ਕਿ ਇਹ ਜਿਹੜੇ ਦਰਿਆ ਹਨ ਇਹਨਾਂ ਦਾ ਆਪਣਾ ਇੱਕ ਰਾਈਟ ਹੈ, ਇਹਨਾਂ ਦੀ ਆਪਣੀ ਇੱਕ ਇਲਾਕਾ ਹੈ ਕਿ ਜਿਸ ਨੂੰ ਅਸਾਂ ਉਸ ਤਰੀਕੇ ਨਾਲ ਉਹਨਾਂ ਵਾਸਤੇ ਰੱਖਣਾ ਹੈ। ਜਾਂ ਅਗਰ ਇਸ ਦੇ ਅੰਦਰ ਕੋਈ ਡਿਵੈਲਪਮੈਂਟ ਵੀ ਕਰਨੀ ਹੈ ਮਤਲਬ ਇਹਦਾ ਮਤਲਬ ਨਹੀਂ ਕਿ ਉਹਨਾਂ ਉਸ ਏਰੀਆ ਨੂੰ ਉਸ ਇਲਾਕਾ ਨੂੰ ਤੁਸੀਂ ਬਿਲਕੁਲ ਅਨਟੱਚ ਛੋੜ ਦਿਓ। ਜ਼ਾਹਿਰ ਹੈ ਇੱਕ ਇਨਸਾਨੀ ਆਬਾਦੀ ਦੀ ਜ਼ਰੂਰੀਆਤ ਹਨ ਔਰ ਇੱਕ ਟੈਕਨੋਲੋਜੀ ਤਰੱਕੀ ਤੁਸੀਂ ਉਸ ਦੇ ਨਾਲ ਹੀ ਅੱਗੇ ਵਧਣਾ ਹੈ। ਲੇਕਿਨ ਇੱਕ ਲੌਂਗ ਟਰਮ ਜਿਹੜੀ ਪਾਲਿਸੀ ਹੁੰਦੀ ਹੈ ਕਿ ਅਸਾਂ ਇਹ ਜਿਹੜੀ ਫਲੱਡ ਪਲੇਨਸ ਜਿਸ ਨੂੰ ਅਸਾਂ ਦੇ ਹਾਂ ਜਾਂ ਵੈਟਲੈਂਡਸ ਹਨ ਇਹਨਾਂ ਨੂੰ ਕਿਸ ਤਰ੍ਹਾਂ ਮੈਨੇਜ ਕਰਨਾ ਹੈ। ਇਸ 'ਤੇ ਇੱਕ ਸਭ ਤੋਂ ਪਹਿਲੀ ਚੀਜ਼ ਦੀ ਸਟਾਰਟ ਹੁੰਦੀ ਪਾਲਿਸੀ ਤੋਂ ਕਿ ਗੌਰਮੈਂਟ ਦੀ ਪਾਲਿਸੀ ਕੀ ਹੈ। ਪਾਲਿਸੀ ਅਗਰ ਤੁਸੀਂ ਦੇਖੋ 2010 ਦੇ ਫਲੱਡ ਦਾ ਤੁਸੀਂ ਜ਼ਿਕਰ ਕरेंगे ਪਏ 2000 ਜਿਹੜਾ ਦਾ ਫਲੱਡ ਆਈ ਉਹ ਸੈਂਟਰਲ ਪੰਜਾਬ ਵਿੱਚ ਇਤਨਾ ਜ਼ਿਆਦਾ ਨਹੀਂ ਆਇਆ, ਸਿੰਧ ਦਰਿਆ ਸਿੰਧ 'ਤੇ ਬਹੁਤ ਜ਼ਿਆਦਾ ਆਈ ਔਰ ਸੂਬਾ ਸਿੰਧ ਦੇ ਵਿੱਚ ਬਹੁਤ ਜ਼ਿਆਦਾ ਆਈ। ਤਾਂ ਉਸ ਤੋਂ ਬਾਅਦ ਪੂਰੇ ਮੁਲਕ ਦੇ ਵਿੱਚ ਜਿਹੜਾ ਨਾ ਡਿਜ਼ਾਸਟਰ ਮੈਨੇਜਮੈਂਟ ਅਥਾਰਟੀਜ਼ ਬਣਾ ਦਿੱਤੀਆਂ ਗਈਆਂ, ਯਾਨੀ ਜਿਹੜੇ ਫਲੱਡਸ ਹਨ ਉਹਨਾਂ ਨੂੰ ਇਹ ਸਮਝ ਕੀਤਾ ਗਿਆ ਕਿ ਅਸਾਂ ਜਿਹੜਾ ਨਾ ਇਹਨਾਂ ਫਲੱਡਸ ਦੇ ਨਾਲ ਮੁਕਾਬਲਾ ਕਰਨਾ ਹੈ, ਫਲੱਡ ਫਾਈਟਿੰਗ ਕਰਨੀ ਹੈ। ਹਾਲਾਂਕਿ ਸੈਲਾਬ ਜਿਹੜੇ ਹਨ ਸੈਲਾਬ ਤਾਂ ਇੱਕ ਨਿਮਤ ਹੈ,
ਸਾਨੂੰ ਤਾਂ ਫਲੱਡ ਹਾਰਨੈਸਿੰਗ ਕਰਨੀ ਚਾਹੀਦੀ ਹੈ ਕਿ ਸੈਲਾਬ ਤੋਂ फ़ायदा किस तरह उठाया जा सकता है। और उस वास्ते कोई नवी साइंस नवी टैक्नोलॉजी की भी जरूरत नहीं, सेंचुरीज ओल्ड जी विजडम है सारी लोकल विजडम है उसदे चीज़ां मौजूद हैं। सिर्फ उन्होंने थोड़ा बहुत उन्होंने नक पलक सवार के उन्होंने एक टैक्नोलॉजी की टच दे के एक मॉडर्न टच दे के एक नवे तरीके नाल तुसां उसनूं ऑन ग्राउंड आना है। तो जिस वक्त असां ये समझेसूं कि जी ये फ्लड जिहड़ा है ये डिजास्टर है और असां इसनूं फाइट करना है तो तुहारी अप्रोच होर हो सी। जिस वक्त तुम समझेसो कि नहीं फ्लड नेमत है, अल्लाह की एक नेमत है और असां इसनूं हारनैस करना इसनूं फ़ायदा उठाना है तो अप्रोच होर हो सी। एक तो ये जिहड़ी पॉलिसी की बुनियादी शिफ्ट है बड़ी ज़रूरी है। 2010 तो बाद देख 15 साल हो गए हैं, सारी अथॉरिटीज़ भी मौजूद हैं। हुण तो PDMA का बड़ा अहम रोल है इस दफ़ा इस फ्लड दे विच, लेकिन वो रोल है ज़्यादातर इन केस के फ्लड जिहड़े आ वैंदा है तो तुसां की करना है, तुसां लोगों दसना है, तुसां एवैकुएशन कराउणी है, मतलब जिसनूं कहते हैं ना रिस्पांस फोकस्ड है। जबकि ये चीज़ स्टार्ट थींदी है प्लैनिंग तो, मतलब 10,000 फ्लड तो बाद भी 2010 के फ्लड तो बाद भी असां अगर प्लैनिंग ते काम करना शुरू कर दिता होया तो हुण 15 साल हो गए मजीद उस चीज़ नूं। प्लैनिंग तो बाद होंदी प्रिपरेशन सारी चीज़ां आवां उसदे विच अपना स्ट्रक्चर भी बनाना होंदा है, उसदे विच तुसां लोगों नूं भी ट्रेन करना होंदा है, उसदे विच आप काफ़ी चीज़ां चेंजिस आनियां होंदियां ने, एजुकेशन बच्चों लोगों ट्रेन करना होंदा है। और तीसरे नंबर के बाद तुहाड़ा आंदा रिस्पांस, रेस्क्यू एंड रिस्पांस। लेकिन ये मोस्टली जड़ा है वो चीज़ां चल रही रिस्पांस ड्रिवन। एक दो फ्लड आ गया और एमरजेंसी दे विच जो भी तरीकाकार होंदा है सोशल मीडिया ते मतलब फ्लड के दौरान साढ़े को डेली अपडेट्स हैं, लेकिन फ्लड तो बाद हुण उन्हां इलाकों का की बनया उत्थे रिहैबिलिटेशन एफर्ट्स शुरू थईयां नहीं थईयां, जिहड़े लोग मुतासरीन हैं उन्हां दी आइडेंटिफिकेशन थई है नहीं, हकदार नूं हक मिला है जिहड़ी दी ज़मीनां घर जानवर और लॉस ऑफ लाइफ। अच्छा इस तों छोड़ के गौरमेंट का जिहड़ा इंफ्रास्ट्रक्चर मतलब तबाही है, कोई स्कूल हैं हॉस्पिटल हैं रोड हैं, उन्हां दे बारे च की होया है अज दी तक कोई पता नहीं। हालांकि फ्लड के रिहाड़ां दे विच गौरमेंट की तरफों बार बार ऐलान होंदा पिया है कि इस दफ़ा गौरमेंट ऐसी पॉलिसी बनाई सी या ऐसे स्टैप्स गिन सी कि नैक्सट टाइम ईवन नैक्सट ईयर तो ये चीज़ दोबारा रिपीट ना हो सी। लेकिन उस फ्लड के पीरियड तो बाद इस तरह की कोई चीज़ सामने नहीं आई, खसूसन हुण तो नवा फ्लड के बारे च ही पेशगोइयां शुरू हो गई हैं। पिछली दफ़ा जो फ्लड आई वो शुरू होया तो उसदे बारे जनाब पहले तो तासर दिता गया कि जी बस वी आर कॉट इन सरप्राइज, अचानक जी वो इंडिया मतलब छोड़ दिते डैम दे इस टॉपिक ते असीं बात चाहते थोड़ा ट्रांसपोर्ट टॉपिक के उत्ते ते जिहड़ा इंडिया ब्लेमिंग दा है मामला उस ते। लेकिन मैं इस टॉपिक ते अगले राउंड च तुहाडे नाल आवांगा दोबारा। तो मैं देख रहा कि फ़खर साहब के कोल काफ़ी सारे नोट्स ने, तो इसलिए मैं सवाल कोई स्पैसिफिक नहीं करना चाह रहा। तो मैं चाहांगा कि तुसीं पहले 5 मिनट 7 मिनट च अपनी मुढ़ली गल कर लो तो फिर वो कोई सवाल जड़ा है मैनूं लग रहा है कि तुहाडे कोल डाटा शाटा है तुसीं, क्योंकि 2025 का सैलाब सारा देखिया दादो शुमार की तनाजर च। तो मैं चाहांगा कि तुसीं अपनी पहले जो तुसीं सोचते हो समझते हो कि 2025 का सैलाब क्यों आया, किवें आया, की गलतियां ने हुकूमती लैवल ते और किस तरह मिसमैनेज होया, तो इस ते अपनी गल कर लो फिर असीं अगले राउंड सवाल करते हैं। जी मेहरबानी चौधरी साहब। मैं चूँकि सैलाब जदों आया 2025 का उदों वापडा दे विच बतौर सैकटरी उत्थे मौजूद सां, तो इसलिए अपनी अखीं वेख्या भी और उन्होंने महसूस भी किया सारा जाके। इस बारी सैलाब जिहड़ा है उहदे विच जिहड़ी है सी ना जी एक कह लो कि नवेकड़ी गल है सी कि 3 दरिया जिहड़े ना वो इकट्ठे ही उन्हां 3 दरियावां ने जिहड़ा है इस बारी पंजाब दा खास तौर पर जिहड़ा मैदानी इलाका सी उत्थे एक टाइम दे उत्ते ही आके जिहड़ी वो चढ़ाई कर दित्ती, जिहदे विच रावी सतलुज ते चनाब जिहड़े ने खास तौर पर ये 3 दरियावां ने एक ही वेले दे उत्ते। अच्छा और ये नाल मैं तुहानूं जिहड़ा डेटा सी उस वक्त वापडा दे विच इकट्ठा कीता
ਉਹ ਮੈਂ ਕੁਛ ਨਾਲ ਲੈ ਕੇ ਆਇਆ ਤੁਹਾਡੇ ਨਾਲ ਮੈਂ ਸਾਂਝਾ ਕਰਨਾ ਕਿ ਚਨਾਬ ਦੇ ਵਿੱਚ ਜਿਹੜੀ ਪਹਿਲੀ ਵੱਡੀ ਲਹਿਰ ਸ਼ੁਰੂ ਹੋਈ ਸੀ ਉਹ 27 ਅਗਸਤ ਨੂੰ ਮਰਾਲੇ ਦੇ ਮੁਕਾਮ ਤੋਂ ਜਿਹੜਾ ਨਾ 9 ਲੱਖ ਕਿਊਸਕ ਪਾਣੀ ਇੱਕਦਮ ਜਿਹੜਾ ਹੈ ਉਹ ਪਾਕਿਸਤਾਨ ਦੇ ਵਿੱਚ ਆਇਆ। ਔਰ ਫਿਰ ਦੂਜੀ ਲਹਿਰ ਜਿਹੜੀ ਹੈ ਉਹ ਉਸ ਤੋਂ ਕੋਈ 4-5 ਦਿਨ ਬਾਅਦ ਫਿਰ ਆ ਗਈ। ਫਿਰ ਉਹ ਖਾਨਕੀ ਦੇ ਜਦੋਂ ਆਪਣੇ ਅੱਗੇ ਤੇ ਉਹ 10 ਲੱਖ ਕਿਊਸਕ ਉਹਦੇ ਨਾਲ ਬਾਕੀ ਨਾਲੇ ਵੀ ਜਿਹੜੇ ਸਨ ਪਲਖੂ ਤੋਂ ਐਗ ਤੇ ਉਹ ਸਾਰੇ ਜਿਹੜੇ ਨੇ ਉੱਥੇ ਆ ਕੇ ਰਲ ਗਏ। ਅੱਛਾ, ਜਦੋਂ ਕਾਦਰਾਬਾਦ ਗਿਆ ਤੇ ਉਹ 10 ਲੱਖ ਤੋਂ ਵੀ ਜਿਹੜਾ ਨਾ ਉਹ ਟੱਪ ਗਿਆ ਉਹਦਾ ਜਿਹੜਾ ਡਿਸਚਾਰਜ ਸੀ ਉੱਥੇ। ਇਸ ਤਰ੍ਹਾਂ ਫਿਰ ਉਹ ਤਰੀਮੂ ਤੇ ਪੰਜਨਤ ਤੇ ਅੱਗੇ ਜਾ ਕੇ ਤੇ ਪੰਜਾਬ ਤੋਂ ਨਿਕਲ ਕੇ ਤੇ ਜਿਹੜਾ ਹੈ ਉਹ ਫਿਰ ਸਿੰਧ ਵੱਲ ਜਿਹੜਾ ਹੈ ਉਹ ਟੁਰ ਪਿਆ। ਕਿਉਂਕਿ ਮੇਨ ਦਰਿਆ ਸਾਡਾ ਇਹ ਚਨਾਬ ਹੀ ਹੈ। ਇਹਦੇ ਬਾਰੇ ਵੀ ਇੱਕ ਗੱਲ ਹੁੰਦੀ ਰਹਿੰਦੀ ਹੈ ਕਿ ਅੱਗੇ ਜਾ ਕੇ ਉਹਨੂੰ ਭਾਵੇਂ ਇੰਡਸ ਰਿਵਰ ਕਹਿੰਦੇ ਆ, ਲੇਕਿਨ ਕਈ ਇਹ ਵੀ ਸਾਡੇ ਲੋਕ ਕਹਿੰਦੇ ਨੇ ਕਿ ਬੇਸਿਕਲੀ ਜਿਹੜਾ ਇੰਡਸ ਰਿਵਰ ਉਹ ਵੀ ਚਨਾਬ ਦੇ ਵਿੱਚ ਆ ਕੇ ਡਿੱਗਦਾ, ਚਨਾਬ ਉਹਦੇ 'ਚ ਜਾ ਕੇ ਨਹੀਂ ਡਿੱਗਦਾ, ਲੇਕਿਨ ਉਹ ਚਨਾਬ ਫਿਰ ਅੱਗੇ ਸਿੰਧ ਵੱਲ ਜਿਹੜਾ ਨਿਕਲ ਗਿਆ। ਅੱਛਾ, ਦੂਜਾ ਰਾਵੀ ਜਿਹੜਾ ਹੈ ਉਹ ਵੀ 27 ਅਗਸਤ ਨੂੰ ਜਿਹੜਾ ਹੈ ਉਹ ਪਾਕਿਸਤਾਨ ਦੇ ਵਿੱਚ ਜੱਸੜ ਦੇ ਮੁਕਾਮ ਤੋਂ ਜਿਹੜਾ ਪੰਜਾਬ ਦੇ ਵਿੱਚ ਵੜਿਆ। ਔਰ ਉਸ ਵਕਤ 27 ਅਗਸਤ ਨੂੰ ਉੱਥੇ ਜਿਹੜਾ ਤਕਰੀਬਨ 2.5 ਲੱਖ ਕਿਊਸਕ ਪਾਣੀ ਜਿਹੜਾ ਸੀ ਉਹਦੇ ਜ਼ਰੀਏ ਐਂਟਰੀ। ਔਰ ਫਿਰ ਉਹਦੀਆਂ ਵੀ 3 ਲਹਿਰਾਂ ਜਿਹੜੀਆਂ ਨੇ ਜੀ ਮੁਖਤਲਿਫ ਵਕਫੇ ਨਾਲ, ਪਹਿਲਾਂ 27 ਅਗਸਤ ਨੂੰ ਹੋਈ, ਫਿਰ 30 ਅਗਸਤ ਨੂੰ ਤੇ ਫਿਰ 3 ਸਤੰਬਰ ਨੂੰ ਆ ਕੇ 3 ਲਹਿਰ। ਅੱਛਾ, ਇਹਨਾਂ ਦੋਵਾਂ ਦਰਿਆਵਾਂ ਦੇ ਵਿੱਚ ਇੱਕ ਹੀ ਇਹ ਪੈਟਰਨ ਰਿਹਾ ਕਿ 3-3 ਵਾਰ ਜਿਹੜਾ ਹੈ ਨਾ ਜੀ ਉੱਥੇ ਪਾਣੀ ਦੀ ਜਿਹੜੀ ਉਹ ਚੜ੍ਹਾਈ ਹੋਈ ਹੈ ਔਰ ਤਿੰਨੋਂ ਵਾਰ ਜਿਹੜਾ ਹੈ ਨਾ ਜੀ ਇਹ ਵੱਡਾ ਉੱਚੇ ਦਰਜੇ ਦਾ ਸੈਲਾਬ ਜਿਹੜਾ ਉਹ ਆਉਂਦਾ ਰਿਹਾ। ਫਿਰ ਆ ਗਿਆ ਜੀ ਅੱਗੇ ਸਤਲੁਜ ਸਾਡਾ। ਸਤਲੁਜ ਜਿਹੜਾ ਹੈ ਇਹ 29 ਅਗਸਤ ਨੂੰ ਜਿਹੜਾ ਹੈ ਇਹਦੇ ਵਿੱਚ ਪਹਿਲੀ ਲਹਿਰ ਆਈ, ਤਕਰੀਬਨ 4 ਲੱਖ ਕਿਊਸਕ ਦੀ। ਗੰਡਾ ਸਿੰਘ ਵਾਲਾ ਜਿਹੜਾ ਬਾਰਡਰ ਹੈ ਉੱਥੋਂ ਇਹ ਪੰਜਾਬ ਦੇ ਵਿੱਚ ਆਇਆ। ਅੱਛਾ, ਇਹਦੇ ਵਿੱਚ ਵੀ ਵੇਖੋ ਇੱਕੋ ਹੀ ਪੈਟਰਨ ਹੈ ਕਿ ਇਹਦੇ 'ਚ ਵੀ 3 ਹੀ ਲਹਿਰਾਂ ਆਈਆਂ ਨੇ। ਤਿੰਨਾਂ ਦਰਿਆਵਾਂ ਦੇ ਵਿੱਚ 3-3 ਲਹਿਰਾਂ ਜਿਹੜੀਆਂ ਨੇ ਵਕਫੇ ਦੇ ਨਾਲ, ਮਤਲਬ 4-4 5-5 ਦਿਨ ਦੇ ਵਕਫੇ ਦੇ ਨਾਲ। ਜਿਵੇਂ ਸਤਲੁਜ ਦੇ ਵਿੱਚ 29 ਨੂੰ, ਫਿਰ 4 ਨੂੰ ਤੇ ਫਿਰ 8 ਨੂੰ ਜਿਹੜਾ ਹੈ ਨਾ ਜੀ 29 ਅਗਸਤ, 4 ਸਤੰਬਰ ਤੇ 8 ਸਤੰਬਰ ਇਹ ਲਹਿਰਾਂ ਜਿਹੜੀਆਂ ਨੇ ਇਹ ਆਈਆਂ। ਔਰ ਉਹਨਾਂ ਨੇ ਆ ਕੇ ਤੇ ਜਿਹੜਾ ਹੈ ਉਹ ਹਰ ਚੀਜ਼, ਮਤਲਬ ਹਾਲੀ ਉਹ ਪਹਿਲੀ ਲਹਿਰ ਤੋਂ ਲੋਕ ਸੰਭਲੇ ਨਹੀਂ ਸਨ ਹੁੰਦੇ, ਨਾ ਇੰਤਜ਼ਾਮੀਆ ਸੰਭਲੀ ਹੁੰਦੀ ਸੀ, ਤੇ ਉਹਦੇ ਪਿੱਛੇ ਹੀ ਦੂਜੀ ਲਹਿਰ ਜਿਹੜੀ ਹੈ ਉਹ ਵੀ ਆ ਜਾਂਦੀ ਸੀ। ਔਰ ਇਸ ਤਰ੍ਹਾਂ ਸਾਰਾ ਉਹਨਾਂ ਇਨਫਰਾਸਟਰਕਚਰ ਜਿਹੜਾ ਹੈ ਉਹਨੂੰ ਖਰਾਬ ਕੀਤਾ। ਅੱਛਾ, ਇਹਦੇ ਨਾਲ ਜਿਹੜੀ ਜਿਵੇਂ ਵੱਟੂ ਸਾਹਿਬ ਨੇ ਬਾਕੀ ਗੱਲ ਕੀਤੀ, ਇੱਕ ਸ਼ਾਇਦ ਇਹਨਾਂ ਦੇ ਜ਼ੇਨੀ 'ਚੋਂ 7 ਨਿਕਲ ਗਈ ਹੋਏਗੀ ਕਿ ਜਿਹੜਾ ਹੈ ਨਾ ਇਸ ਵਾਰੀ ਇੱਕ ਨਵਾਂ ਪੈਟਰਨ ਇਹ ਹੋਇਆ ਜਿਹਨੇ ਜ਼ਿਆਦਾ ਨੁਕਸਾਨ ਕੀਤਾ। ਉਹ ਹੈ ਕਿ ਜਦੋਂ ਇਹਦੇ ਨਾਲ ਬੇਤਹਾਸ਼ਾ ਬਾਰਿਸ਼ਾਂ ਹੋਈਆਂ ਤੇ ਇੱਕ ਨਵਾਂ ਫਿਨੋਮੀਨਾ ਆਇਆ ਸਾਡੇ ਪੰਜਾਬ ਦੇ ਸ਼ਹਿਰਾਂ ਦੇ ਵਿੱਚ, ਖਾਸ ਤੌਰ 'ਤੇ ਸਿਆਲਕੋਟ, ਗੁਜਰਾਤ, ਇੱਥੇ ਲਾਹੌਰ ਦੇ ਵਿੱਚ ਵੀ ਅਰਬਨ ਫਲੱਡਿੰਗ ਦਾ। ਉਹਦੇ ਨਾਲ ਸ਼ਹਿਰਾਂ ਦੇ ਵਿੱਚ ਅਰਬਨ ਫਲੱਡਿੰਗ ਹੋ ਗਈ, ਜਿਹੜੀ ਹੈ ਕਿ ਸ਼ਹਿਰ ਦੇ ਅੰਦਰ ਜਿਹੜੀਆਂ ਮਤਲਬ ਸੜਕਾਂ ਸਨ, ਆਬਾਦੀਆਂ ਸਨ, ਉਹਨਾਂ ਦੇ ਵਿੱਚ ਪਾਣੀ, ਜਿਵੇਂ ਗੁਜਰਾਤ ਸਿਆਲਕੋਟ 'ਤੇ ਬਿਲਕੁਲ ਇੰਝ ਹੋ ਗਿਆ ਸੀ ਨਾ ਕਿ ਜਿਵੇਂ ਜਿਹੜਾ ਹੈ ਉਹ ਕੋਈ ਮਤਲਬ ਪਾਣੀ ਦੇ ਵਿੱਚ ਕਿਤੇ ਡੁੱਬ ਗਏ ਨੇ ਸ਼ਹਿਰ ਜਿਹੜੇ ਨੇ, ਲੋਕ ਬਾਹਰ ਹੀ ਨਹੀਂ ਨਿਕਲ ਪਾ ਰਹੇ ਘਰਾਂ ਦੇ ਵਿੱਚੋਂ। ਤੇ ਇਹਨੇ ਜਿਹੜੀ ਹੈ ਨਾ ਸਿਚੁਏਸ਼ਨ ਨੂੰ ਹੋਰ ਜ਼ਿਆਦਾ ਸੂਰਤ ਹਾਲ ਜਿਹੜੀ ਉਹ ਖਰਾਬ ਕੀਤੀ ਹੈ, ਸਾਰੀਆਂ ਚੀਜ਼ਾਂ ਜਿਹੜੀਆਂ ਸਨ। ਔਰ ਇਹਦੇ ਨਾਲ ਇਹ ਹੋਇਆ ਕਿ 19 ਥਾਵਾਂ ਦੇ ਉੱਤੇ ਪੰਜਾਬ ਦੇ ਵਿੱਚ ਮੁਖਤਲਿਫ ਜਗ੍ਹਾ ਦੇ ਉੱਤੇ ਕਿਤੇ ਸੜਕ ਨੂੰ ਤੋੜਨਾ ਪਿਆ, ਕਿਤੇ ਬੰਨ ਨੂੰ ਭੰਨਣਾ ਪਿਆ, ਕਿਤੇ ਰੇਲਵੇ ਦਾ ਪੁਲ ਉਡਾਉਣਾ ਪਿਆ। ਮਤਲਬ ਇਹ 19 ਮੁਖਤਲਿਫ ਜਗ੍ਹਾ ਆਈਡੈਂਟੀਫਾਈ ਕੀਤੀਆਂ ਗਈਆਂ ਮੁਖਤਲਿਫ ਮਹਿਕਮਿਆਂ ਨੇ ਰਲ ਕੇ, ਜਿਹਦੇ ਤਹਿਤ ਇਹ ਜਿਹੜਾ ਹੈ ਇਹ ਸਾਰਾ ਹੋਇਆ। ਔਰ ਇਹਦੇ ਨਾਲ ਜਿਹੜਾ ਹੈ ਨਾ ਜੀ ਆਪਣਾ ਬਹੁਤ ਸਾਰਾ ਫਿਰ ਨੁਕਸਾਨ ਜਿਹੜਾ ਉਹ ਜ਼ਾਹਿਰ ਜਾਨੀ ਵੀ ਹੋਇਆ, ਮਾਲੀ ਵੀ ਹੋਇਆ। ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਉਹ ਇਹਦੇ ਨਾਲ ਹੋਈਆਂ ਨੇ। ਲੇਕਿਨ ਹਰ ਚੀਜ਼ ਦੇ ਚੰਗੇ ਪਹਿਲੂ ਵੀ ਹੁੰਦੇ ਨੇ। ਜਿਹੜਾ ਵਾਪਡਾ ਦੇ ਹਿਸਾਬ ਨਾਲ ਚੰਗਾ ਪਹਿਲੂ ਇਹ ਹੋਇਆ ਕਿ ਜਿਹੜੇ ਸਾਡੇ ਡੈਮ ਸਨ, ਜਿਵੇਂ ਮੰਗਲਾ ਸੀ, ਤਰਬੇਲਾ ਸੀ, ਔਰ ਚਸ਼ਮਾ ਦੇ ਉੱਤੇ ਜਿਹੜਾ ਰੈਜ਼ਰਵਾਇਰ ਹੈ ਜਾਂ ਬਾਕੀ ਸਾਰੇ ਰੈਜ਼ਰਵਾਇਰ ਨੇ, ਇਹ ਇਸ ਵਕਤ 97.20% ਜਿਹੜੇ ਨੇ ਉਹ ਭਰ ਗਏ ਨੇ। ਮਤਲਬ 100% ਤੇ ਨਹੀਂ, ਫਿਰ ਵੀ ਭਰੇ, ਕਿਉਂਕਿ ਜੇਹਲਮ ਜਿਹੜਾ ਉਹ ਥੋੜ੍ਹਾ ਜਿਹਾ ਤੁਹਾਨੂੰ ਪਤਾ ਉਹਦੇ 'ਚ ਇਸ ਵਾਰੀ ਪੈਟਰਨ ਜਿਹੜਾ ਉਹ ਥੱਲੇ ਰਿਹਾ, ਉਹ ਸਿਰਫ ਜੇਹਲਮ ਦੀ ਹੱਦ ਤੱਕ ਥੋੜ੍ਹਾ ਜਿਹਾ ਘੱਟ ਰਿਹਾ। ਮਤਲਬ ਮੰਗਲਾ ਜਿਹੜਾ ਡੈਮ ਸੀ ਸਾਡਾ ਉਹ 1237 ਫੁੱਟ ਭਰਿਆ ਗਿਆ, ਜਦ ਕਿ ਉਹਦੇ 'ਚ ਹਾਲੀ ਕੋਈ 5 ਫੁੱਟ ਹੋਰ ਗੁੰਜਾਇਸ਼ ਜਿਹੜੀ ਉਹ ਮੌਜੂਦ ਸੀ। ਬਾਕੀ ਤਰਬੇਲਾ, ਚਸ਼ਮਾ ਇਹ ਸਾਰੇ ਭਰ ਗਏ। ਅੱਛਾ, ਇਹਦੇ ਨਾਲ ਬਹੁਤ ਸਾਰੇ ਜਿਹੜਾ ਹੈ ਮਤਲਬ ਇੱਥੇ ਇੱਕ ਹੋਰ ਫਿਰ ਨਵੀਂ ਇਹ ਜਿਹੜੀ ਉਹ ਦੁਬਾਰਾ ਤੋਂ ਜਿਹੜੀ ਹੁੰਦੀ ਹੈ ਕਿ ਅਗਰ ਸਾਡੇ ਕੋਲ ਹੋਰ ਰੈਜ਼ਰਵਾਇਰ ਹੁੰਦੇ ਤੇ ਬਾਕੀ ਜਿਹੜਾ ਪਾਣੀ ਇੰਨਾ ਸਾਰਾ ਅੱਗੇ ਜ਼ਾਇਆ ਹੋ ਗਿਆ ਉਹ ਵੀ ਅਸੀਂ ਇਕੱਠਾ ਕਰ ਲੈਂਦੇ ਔਰ ਸਾਡੇ ਕੰਮ ਆਉਂਦਾ। ਔਰ ਇਸ ਲਈ ਹੁਣ ਰਬੀ ਦੀ ਫਸਲ ਵਾਸਤੇ ਔਰ ਜਾਂ ਅੱਗੋਂ ਖਰੀਫ ਵਾਸਤੇ ਮੇਰਾ ਨਹੀਂ ਖਿਆਲ ਕਿ ਪਾਣੀ ਦੀ ਜਿਹੜੀ ਆ ਕੋਈ ਐਸ ਸੱਚ ਕੋਈ ਕਮੀ ਹੋਏਗੀ। ਪਾਣੀ ਖਾਸਾ ਜਿਹੜਾ ਹੈ ਉਹ ਇਹਨਾਂ ਰੈਜ਼ਰਵਾਇਰ ਸਾਰਿਆਂ ਦੇ ਵਿੱਚ ਮੌਜੂਦ ਹੈ, ਕਿਉਂਕਿ 97% ਤੇ ਭਰੇ ਹੋਏ ਨੇ ਸਾਰੇ ਰੈਜ਼ਰਵਾਇਰ। ਔਰ ਬਾਕੀ ਬੇਤਹਾਸ਼ਾ ਪਾਣੀ ਚੂँਕਿ ਥੱਲੇ ਗਿਆ ਜਿਹੜਾ, ਉਹਦੇ ਨਾਲ ਵੈਸੇ ਜਿਹੜਾ ਵਾਟਰ ਟੇਬਲ ਥੱਲੇ ਜ਼ਮੀਨ ਦਾ ਉਹ ਵੀ ਬਿਹਤਰ ਹੋਇਆ।
ਤੇ ਇਸ ਲਿਹਾਜ਼ ਨਾਲ ਮੈਂ ਇਹ ਕਹਾਂਗਾ ਕਿ ਇਹ ਜਿਹੜਾ ਹੈ ਇਹ ਉਹਦਾ ਇੱਕ ਕਹਿ ਲਓ ਕਿ ਚੰਗਾ ਪਹਿਲੂ ਵੀ ਉਹ ਸੈਲਾਬ ਦਾ ਸੀ। ਔਰ ਇਹ ਇਹਦੇ ਸੈਲਾਬ ਜਿਹੜੇ ਨੇ ਇਹ ਜਿਵੇਂ ਦੱਸਿਆ ਚੌਧਰੀ ਸਾਹਿਬ ਨੇ ਸ਼ੁਰੂ ਵਿੱਚ ਆਪਣੀ ਗੱਲ ਸ਼ੁਰੂ ਕਰਦਿਆਂ ਕਿ ਇਹ ਕੋਈ ਪਹਿਲੀ ਵਾਰੀ ਨਹੀਂ ਆਏ, ਹਮੇਸ਼ਾ ਤੋਂ ਇਹ ਜਿਹੜਾ ਹੈ ਇਹ ਸਿਲਸਿਲਾ ਚੱਲਦਾ ਆ ਰਿਹਾ ਹੈ। ਸਿਰਫ ਇਹ ਹੈ ਕਿ ਅਸੀਂ ਉਹ ਸੈਲਾਬ ਆਉਂਦਾ ਅਤੇ ਉਹ ਕੁਛ ਚਿਰ ਤੋਂ ਉੱਤੇ ਗੱਲ ਕਰਨੇ ਆ, ਲੇਕਿਨ ਉਸ ਤੋਂ ਬਾਅਦ ਉਹਨੂੰ ਫਿਰ ਨਾ ਭੁੱਲ ਜਾਂਦੇ ਹਾਂ। ਫਿਰ ਅਸੀਂ ਉਡੀਕਣ ਲੱਗ ਪੈਂਦੇ ਹਾਂ ਕਿ ਅਗਲਾ ਸੈਲਾਬ ਕਦੋਂ ਆਏਗਾ। ਜਦੋਂ ਅਗਲਾ ਆਏਗਾ ਤਾਂ ਫਿਰ ਉਹਦੇ ਬਾਰੇ ਜਿਹੜੀ ਹੈ ਨਾ ਦੁਬਾਰਾ ਤੋਂ ਗੱਲ ਜਿਹੜੀ ਉਹ ਸ਼ੁਰੂ ਹੋ ਜਾਂਦੀ ਹੈ, ਫਿਰ ਉਹਦੇ ਉਪਾਅ ਹੋਣੇ ਸ਼ੁਰੂ ਹੋ ਜਾਂਦੇ ਨੇ। ਔਰ ਇਸ ਤਰ੍ਹਾਂ ਜਿਹੜਾ ਹੈ ਨਾ ਜੀ ਇਹ ਸੈਲਾਬ ਦਾ ਸਿਲਸਿਲਾ ਜਿਹੜਾ ਉਹ ਹਰ ਦੂਸਰੇ ਤੀਸਰੇ ਸਾਲ ਜਿਹੜਾ ਉਹ ਆ ਰਿਹਾ। ਲੇਕਿਨ ਇਸ ਦਫਾ ਸਾਡੀ ਪਸ਼ੀਨਗੋਈ ਇਹ ਵੇ ਕਿ ਇਹ ਹੁਣ ਇੱਕ ਕੰਟੀਨਿਊਸ ਪੈਟਰਨ ਰਹੇਗਾ, ਕਿਉਂਕਿ ਜਿਹੜੇ ਸਾਡੇ ਮਾਹਰ ਸਨ ਸਾਰੇ ਇਸ ਕੰਮ ਦੇ, ਉਹਨਾਂ ਨੇ ਦੱਸਿਆ ਜੀ ਕਿ ਇਹ ਅਗਲੇ ਸਾਲਾਂ 'ਚ ਹੋਏਗਾ, ਕਿਉਂਕਿ ਜਿਸ ਸਪੀਡ ਦੇ ਨਾਲ ਪਿੱਛੇ ਪਹਾੜਾਂ ਦੇ ਉੱਤੇ ਗਲੇਸ਼ੀਅਰ ਜਿਹੜੇ ਨੇ ਉਹ ਪਿਘਲ ਰਹੇ ਨੇ, ਉਹਦੇ ਨਾਲ ਬਾਰਿਸ਼ਾਂ ਵੀ ਵੱਧ ਹੋਣਗੀਆਂ ਅਤੇ ਉਹਦੇ ਨਾਲ ਸੈਲਾਬ ਜਿਹੜੇ ਨੇ ਉਹ ਵੀ ਜ਼ਿਆਦਾ ਜਿਹੜੇ ਨੇ ਅੱਗੋਂ ਆਉਣਗੇ। ਇਹ ਮਤਲਬ ਸਾਡੀ ਇੱਕ ਇਹਨੇ ਵੇ ਕਹਿ ਲਓ ਕਿ ਇੱਕ ਗੈਰ ਸਰਕਾਰੀ ਜੀ ਪਸ਼ੀਨਗੋਈ ਵੀ ਹੈ ਵੇ। ਜੀ ਬਹੁਤ ਸ਼ੁਕਰੀਆ। ਮੇਰਾ ਖਿਆਲ ਹੈ ਕਿ ਗੱਲ ਅਸੀਂ ਥੋੜ੍ਹੀ ਜਿਹੀ ਹੋਰ ਅੱਗੇ ਵਧਾਈਏ ਅਤੇ ਮੈਂ ਥੋੜ੍ਹਾ ਜਿਹਾ ਕੰਟੈਕਸਟ ਦੇਵਾਂਗਾ ਜ਼ਫਰ ਸਾਹਿਬ ਨੂੰ ਕਿ ਜਿਹੜੀ ਸੈਲਾਬਾਂ ਦੇ ਹਵਾਲੇ ਦੇ ਨਾਲ ਜਿਹੜੀ ਸਮਝਣ ਦੀ ਲੋੜ ਵੀ ਹੈ, ਮੇਰਾ ਖਿਆਲ ਪੋਲਿਸੀ ਲੈਵਲ 'ਤੇ ਵੀ ਔਰ ਉਸ ਨੂੰ ਅਵਾਮੀ ਪੱਧਰ ਦੇ ਉੱਪਰ ਵੀ ਗੱਲ ਕਰਨ ਦੀ ਲੋੜ ਆ ਕਿ ਸੈਲਾਬਾਂ ਦੀ ਜਿਹੜੀ ਤਾਰੀਖ ਹੈ ਜਾਂ ਸੈਲਾਬਾਂ ਦੇ ਨਾਲ ਜਿਹੜਾ ਸਾਡਾ ਰਹਿਣ ਦਾ ਔਰ ਉਹਨਾਂ ਦੇ ਨਾਲ ਗੁਜ਼ਾਰਾ ਕਰਨ ਦਾ ਜਿਹੜਾ ਤਜਰਬਾ ਸੀ, ਉਹ ਤਜਰਬਾ ਜਿਹੜਾ ਹੈ ਉਹ ਅਸੀਂ ਅੰਗਰੇਜ਼ ਔਰ ਕਲੋਨੀਅਲ ਪੀਰੀਅਡ ਦੇ ਅੰਦਰ ਉਹ ਭੁੱਲਿਆ। ਔਰ ਉਹ ਤਜਰਬਾ ਜਿਹੜਾ ਸੀ ਉਹ ਬੇਸਿਕਲੀ ਦਰਿਆਵਾਂ ਦੇ ਅਪਸ ਐਂਡ ਡਾਊਨ ਦੇ ਨਾਲ ਆਪਣੇ ਇਕਨੋਮਿਕ ਸਿਸਟਮ ਨੂੰ ਜੋੜਨ ਦਾ ਤਜਰਬਾ ਸੀ ਕਿ ਕਿਸ ਤਰ੍ਹਾਂ ਦਾ ਇੱਕ ਮਾਸ਼ੀ ਮਾਡਲ ਜਿਹੜਾ ਹੈ ਉਹ ਦਰਿਆਵਾਂ ਦੇ ਅਪਸ ਐਂਡ ਡਾਊਨ ਦੇ ਨਾਲ ਸਰਵਾਈਵ ਕਰ ਸਕਦਾ। ਔਰ ਸਾਡੇ ਵੱਡਿਆਂ ਨੇ ਬਜ਼ੁਰਗਾਂ ਨੇ ਉਹ ਸਦੀਆਂ 'ਚ ਸਿੱਖਿਆ ਸੀਗਾ ਕਿ ਕਿਸ ਤਰ੍ਹਾਂ ਦੀ ਮੈਸ਼ੀਅਤ, ਕਿਸ ਤਰ੍ਹਾਂ ਦਾ ਇਕਨੋਮਿਕ ਮਾਡਲ ਜਿਹੜਾ ਹੈ, ਕਿੰਨੀ ਕੁ ਜ਼ਰਾਅਤ ਕਰ ਸਕਦੇ ਹਾਂ, ਕਿੰਨੀ ਕੁ ਲਾਈਵ ਸਟਾਕ ਕਰ ਸਕਦੇ ਹਾਂ, ਕਿਸ ਤਰ੍ਹਾਂ ਦਾ ਇੱਕ ਮਾਸ਼ੀ ਮਾਡਲ ਅਸੀਂ ਬਣਾ ਸਕਦੇ ਹਾਂ ਦਰਿਆਵਾਂ ਦੇ ਇਸ ਹਾਈਡਰਾਲੋਜੀ ਨੂੰ ਸਮਝਦਿਆਂ ਹੋਇਆਂ। ਅਤੇ ਉਹ ਅੰਗਰੇਜ਼ ਨੇ ਜਦੋਂ ਆ ਕੇ ਨਹਿਰੀ ਨਿਜ਼ਾਮ ਜਿਹੜਾ ਹੈ ਉਹ ਬਣਾਇਆ, ਉਹ ਨਹਿਰੀ ਨਿਜ਼ਾਮ ਦੇ ਉੱਤੇ ਵੀ ਗੱਲ ਕਰਨੀ ਚਾਹੀਦੀ ਆ ਕਿ ਉਸ ਫਿਰ ਨਹਿਰੀ ਨਿਜ਼ਾਮ ਔਰ ਉਹਨਾਂ ਕਨਾਲ ਕਮਾਂਡ ਏਰੀਆਜ਼ ਨੂੰ ਪ੍ਰੋਟੈਕਟ ਕਰਨ ਵਾਸਤੇ ਐਮਬੈਂਕਮੈਂਟ ਬਣਾਈਆਂ। ਅੱਜ ਮੇਰਾ ਖਿਆਲ ਹੈ ਕਿ ਕੋਈ 6,000 ਦੇ ਕਰੀਬ 6,000 ਕਿਲੋਮੀਟਰ ਦੀਆਂ ਲੈਂਥ ਦੀਆਂ ਐਮਬੈਂਕਮੈਂਟਸ ਨੇ ਸਾਡੇ ਦਰਿਆਵਾਂ ਦੇ ਇਰਦ ਗਿਰਦ, ਜਿਹੜੀਆਂ ਬੇਸਿਕਲੀ ਦਰਿਆ ਨੂੰ ਰੋਕਦੀਆਂ ਨੇ ਉਹਦੀ ਨੈਚੁਰਲ ਮੈਂਡਰਿੰਗ ਤੋਂ, ਕਿ ਉਹ ਦਰਿਆ ਆਪਣੇ ਰੰਗ ਦੇ ਨਾਲ ਮੈਂਡਰ ਨਾ ਕਰ ਸਕੇ। ਉਹ ਇੱਕ ਮਖਸੂਸ ਚੈਨਲ 'ਚ ਗੁਜ਼ਰੇ, ਇੱਕ ਮਖਸੂਸ ਇਲਾਕੇ 'ਚੋਂ ਗੁਜ਼ਰੇ, ਇੱਕ ਮਖਸੂਸ ਪੁਆਇੰਟ ਤੋਂ ਗੁਜ਼ਰੇ ਜਿੱਥੇ ਬੈਰਾਜ ਆ, ਤਾਂ ਕਿ ਨਹਿਰਾਂ ਪਾਣੀ ਉਹਦੇ 'ਚੋਂ ਕੱਢ ਸਕਣ। ਅਤੇ ਉਸ ਨੇ ਉਹਦੀ ਵਜ੍ਹਾ ਦੇ ਨਾਲ ਹੋ ਕੀ ਰਿਹਾ ਕਿ ਜਿਹੜੀ ਰਿਵਰ ਦੀ ਮਾਰਫੋਲੋਜੀ ਹੈ, ਰਿਵਰ ਦੀ ਜਿਹੜੀ ਕਿਸੇ ਜਗ੍ਹਾ ਦੇ ਉੱਤੋਂ ਜਿਹੜਾ ਜ਼ਮੀਨ ਦਾ ਕਟਾਓ ਕਰਨਾ, ਕਿਸੇ ਜਗ੍ਹਾ 'ਤੇ ਜ਼ਮੀਨ ਨੂੰ ਉਸ ਨੂੰ ਮਿੱਟੀ ਨੂੰ ਜਾ ਕੇ ਡਿਪੋਜ਼ਿਟ ਕਰਨਾ, ਉਹ ਉਹਦੇ ਅੰਦਰ ਬਦਲਾਓ ਆ ਰਿਹਾ। ਔਰ ਦਰਿਆਵਾਂ ਦਾ ਜਦੋਂ ਬੈਰਾਜਸ ਦੇ ਨਾਲ ਉਹਨੂੰ ਬਿਲਕੁਲ ਅਸੀਂ ਉਹਨੂੰ ਕਹਿ ਲਓ ਕੀਲ ਦਿੰਦੇ ਪੂਰੇ ਦਰਿਆ ਨੂੰ ਜ਼ਮੀਨ ਦੇ ਉੱਪਰ ਕਿ ਤੂੰ ਇੱਧਰ ਇੱਧਰ ਨਹੀਂ ਹੋਣਾ ਅਤੇ ਸਿੱਧਾ ਲਾਈਨ 'ਤੇ ਚੱਲਣਾ। ਅਤੇ ਉਹ ਫਿਰ ਕੀ ਕਰਦਾ ਕਿ ਜਿਹੜੀ ਉਹ ਮਿਲੀਅਨ ਟਨਸ ਆਫ ਸੈਡੀਮੈਂਟ ਆਪਣੇ ਨਾਲ ਲੈ ਕੇ ਆਉਂਦਾ, ਉਹ ਬਜਾਏ ਇਸਦੇ ਕਿ ਉਹ ਮੁਖਤਲਿਫ ਫਲੱਡ ਪਲਾਨ ਦੇ ਅੰਦਰ ਉਹਨੂੰ ਫੈਲਾਏ, ਉਹ ਰਿਵਰ ਬੈਡ ਦੇ ਅੰਦਰ ਡਿਪੋਜ਼ਿਟ ਕਰਦਾ। ਅਤੇ ਅਸੀਂ ਦੇਖ ਰਹੇ ਹਾਂ ਕਿ ਜਿਹੜੀ ਕੰਟੀਨਿਊਸ ਫਲੱਡ ਫਾਈਟਿੰਗ ਦੀ ਜਿਹੜੀ ਸਾਡੀ ਅਪਰੋਚ 1978 ਤੋਂ ਫੈਡਰਲ ਫਲੱਡ ਕਮਿਸ਼ਨ ਬਣਨ ਤੋਂ ਬਾਅਦ ਰਹੀ ਆ, ਉਹ ਇਹੀ ਆ ਕਿ ਅਸੀਂ ਐਮਬੈਂਕਮੈਂਟ ਜਿਹੜੀ ਹੈ, ਜਿਹੜਾ ਪੁਸ਼ਤਾ ਹੈ ਉੱਚਾ ਕਰਦੇ ਹਾਂ, ਦਰਿਆ ਜਿਹੜਾ ਹੈ ਸੈਡੀਮੈਂਟ ਕਰਕੇ ਫਿਰ ਉੱਪਰ ਆ ਜਾਂਦਾ। ਉਹ ਦਰਿਆ ਫਿਰ ਅਗਲੇ ਸਾਲ ਸੈਡੀਮੈਂਟ ਕਰਦਾ ਉੱਪਰ ਆ ਜਾਂਦਾ, ਸਾਨੂੰ ਲੱਗਦਾ ਕਿ ਹੁਣ ਤਾਂ ਫਿਰ ਫਲੱਡ ਆਏਗਾ, ਅਸੀਂ ਫਿਰ ਪੁਸ਼ਤਾ ਹੋਰ ਉੱਚਾ ਕਰਦੇ ਹਾਂ, ਦਰਿਆ ਫਿਰ ਹੋਰ ਉੱਪਰ ਆ ਜਾਂਦਾ। ਅਤੇ ਇਹ ਫਲੱਡ ਫਾਈਟਿੰਗ ਹੈ ਜਿਹੜੀ ਹੈ ਅਸੀਂ ਕਿੰਨੇ ਕੁ ਸਦੀਆਂ ਚਲਾਉਣੀ ਆ, ਬਜਾਏ ਐਸੇ ਕਿ ਅਸੀਂ ਰਿਵਰ ਦੀ ਉਸ ਨੇਚਰ ਨੂੰ ਸਮਝਦੇ ਹਾਂ, ਉਹਨੂੰ ਪੈਸੇਜ ਦਈਏ, ਉਹਨੂੰ ਰਸਤਾ ਦਈਏ ਕਿ ਉਹ ਸੈਡੀਮੈਂਟੇਸ਼ਨ ਰਿਵਰ ਬੈਡ ਦੇ ਅੰਦਰ ਕਰਨ ਦੀ ਬਜਾਏ ਉਹ ਕਿਸੇ ਤਰੀਕੇ ਨਾਲ ਉਹ ਕਿਵੇਂ ਮੈਨੇਜ ਹੋ ਸਕਦਾ। ਅਤੇ ਇਸ ਫਲੱਡ ਫਾਈਟਿੰਗ ਦੀ ਪੋਲਿਸੀ ਜਿਹੜੀ ਅੰਗਰੇਜ਼ ਕੋਲ ਅਸੀਂ ਸਿੱਖੀ ਆ, ਅਤੇ ਅੰਗਰੇਜ਼ ਨੇ ਤਾਂ ਛੱਡ ਦਿੱਤੀ ਅਤੇ ਅਸੀਂ ਕਦੋਂ ਛੱਡਾਂਗੇ ਜ਼ਫਰ ਸਾਹਿਬ? ਇਹ ਹੈ ਕਿ इंजीनियर वास्ते तो ये पॉलिसी बहुत अच्छी है, बड़े मतलब मिट्टी पाओ और पुश्ते बनाओ और मतलब काफ़ी यूजफुल पॉलिसी है, तो वो तो नहीं छड्डणगे। ਇਹ ਕੋਈ ਮਤਲਬ ਹੈ ਕਿ ਸਿਆਸੀ ਗੌਰਮੈਂਟ ਜਿਹਨੂੰ ਕਹੋ ਜਿਹੜੇ ਪਬਲਿਕ ਨੁਮਾਇੰਦੇ ਨੇ ਉਹਨਾਂ ਨੂੰ ਕੁਝ ਇਸ 'ਤੇ ਕਰਨਾ ਪਏਗਾ ਕਿ ਉਹ ਬੈਠ ਕੇ ਇਸ ਦੇ ਬਾਰੇ 'ਚ ਕਿ ਅਸੀਂ ਇਹ ਜਿਹੜਾ ਸਿਸਟਮ ਹੈ ਕੈਨਾਲਸ ਦਾ, ਬਰਾਜਿਸ ਦਾ, ਡੈਮਸ ਦਾ, ਸਰ ਵੀ ਗੱਲ ਕਰ ਰਹੇ ਸੀ ਕਿ ਡੈਮ ਸਾਰੇ ਭਰ ਗਏ ਨੇ, ਲੇਕਿਨ ਇਸ ਦੇ ਬਾਵਜੂਦ ਵੀ ਮਤਲਬ ਹੈ ਕਿ
ਜਨਵਰੀ ਫਰਵਰੀ ਦੇ ਵਿੱਚ ਜਾ ਕੇ ਜਾਂ ਮਾਰਚ ਅਪ੍ਰੈਲ ਦੇ ਵਿੱਚ ਜਾ ਕੇ ਫਿਰ ਦੁਬਾਰਾ ਸ਼ਾਰਟੇਜਸ ਸ਼ੁਰੂ ਹੋ ਜਾਣਗੀਆਂ। ਅੱਛਾ, ਅੰਗਰੇਜ਼ ਨੇ ਵੀ ਜਿਹੜਾ ਬਣਾਇਆ ਨਹਿਰੀ ਨਿਜ਼ਾਮ, ਉਹ ਨਿਜ਼ਾਮ ਹੈ ਫਾਰ ਜਿਹਨੂੰ ਕਹੋਗੇ ਇੱਕ ਫਸਲ ਵਾਸਤੇ। ਅਸੀਂ ਫਸਲਾਂ ਕਰ ਲਈਆਂ 2 ਤੇ 3, ਠੀਕ ਹੈ। ਔਰ ਅੰਗਰੇਜ਼ ਨੇ ਇਹ ਬਣਾਇਆ ਸੀ ਨਹਿਰੀ ਨਿਜ਼ਾਮ ਆਪਣੀ ਸਮਝ ਲਏ ਆਪਣੀ ਮਈਸ਼ਤ ਨੂੰ ਉੱਥੋਂ ਟੈਕਸ ਇਕੱਠਾ ਕਰਨ ਵਾਸਤੇ ਔਰ ਉਹ ਸਾਰੀ ਚੀਜ਼ਾਂ ਵਾਸਤੇ, ਅਤੇ ਅਸੀਂ ਇਹਨੂੰ ਬਣਾ ਲਈ ਆਪਣੀ ਇੱਕ ਇੰਡਸਟਰੀ ਔਰ ਮਈਸ਼ਤ ਦਾ ਸਾਰਾ ਦਾਰੋਮਦਾਰ ਇਸ 'ਤੇ ਬਣਾ ਲਿਆ। ਤਾਂ ਇਸ ਵਾਸਤੇ ਇਸਦਾ ਇੱਕ ਤਾਂ ਹੱਲ ਹੈ ਕਿ ਤੁਸੀਂ ਮਤਲਬ ਹੈ ਕਿ ਇਸ ਨੂੰ ਟੈਕਨੋਲੋਜੀ ਔਰ ਦੂਸਰੀ ਚੀਜ਼ਾਂ ਲਿਆ ਕੇ ਜ਼ਰਾਤ ਅਤੇ ਦਾਰੋਮਦਾਰ ਘੱਟ ਕਰੋ ਮਈਸ਼ਤ ਦਾ, ਔਰ ਫਸਲਾਂ ਸਿਰਫ ਉਹੀ ਲਾਓ ਜਿਹੜੀ ਜ਼ਰੂਰਤ ਨੇ ਇੱਥੇ, ਆਪਣੀ ਜ਼ਰੂਰਤ ਦੀ। ਜਿਸ ਤਰ੍ਹਾਂ ਹੁਣ ਜੋ ਗੰਨਾ ਲੱਗ ਰਿਹਾ ਹੈ ਜਿਨ੍ਹਾਂ ਏਰੀਆ ਦੇ ਵਿੱਚ, ਉੱਥੇ ਕਿਸੇ ਜ਼ਮਾਨੇ 'ਚ ਕਪਾਸ ਸੀ ਜਾਂ ਕੁਛ ਵੀ ਨਹੀਂ ਸੀ, ਲੇਕਿਨ ਸ਼ੂਗਰ ਮਾਫੀਆ ਔਰ ਤੁਸੀਂ ਸ਼ੂਗਰ ਇੰਡਸਟਰੀਜ਼ ਨੂੰ ਕਰਨ ਵਾਸਤੇ ਸਾਰਾ ਕ੍ਰੋਪਿੰਗ ਪੈਟਰਨ ਹੀ ਚੇਂਜ ਕਰਤਾ ਕਿ ਜਿਹੜੀ ਕਪਾਸ ਦੇ ਏਰੀਆਜ਼ ਨੇ ਉੱਥੇ ਗੰਨਾ ਲੱਗ ਰਿਹਾ ਹੈ, ਹੋਰ ਇਸ ਤਰ੍ਹਾਂ, ਔਰ ਉਹ ਸ਼ੂਗਰ ਜਨਾਬ ਐਕਸਪੋਰਟ ਹੋ ਰਹੀ ਹੈ, ਔਰ ਪੂਰੇ ਤੁਸੀਂ ਡੈਮ ਭਰ ਕੇ ਗੰਨਾ ਬਣਾ ਕੇ ਔਰ ਉਹ ਚੀਜ਼ਾਂ ਐਕਸਪੋਰਟ ਕਰ ਰਹੇ ਹੋ। ਤਾਂ ਨਾਟ ਓਨਲੀ ਮਤਲਬ ਠੀਕ ਹੈ ਐਕਸਪੋਰਟ ਤੋਂ ਪੈਸੇ ਆ ਰਹੇ ਨੇ, ਉਸ ਪੈਸੇ ਦਾ ਮੁਲਕ ਨੂੰ ਫਾਇਦਾ ਹੋ ਰਿਹਾ ਜਾਂ ਮਾਫੀਆ ਨੂੰ ਫਾਇਦਾ ਹੋ ਰਿਹਾ। ਔਰ ਜੋ ਆਪਣੀ ਜ਼ਰੂਰਤ ਹੈ ਉਸ ਜ਼ਰੂਰਤ ਦੀ ਚੀਜ਼ ਤੁਸੀਂ ਸਸਤੀ ਅਗਰ ਬਾਹਰੋਂ ਲੈ ਸਕਦੇ ਹੋ ਤਾਂ ਦੈਨ ਵਾਈ ਯੂ ਨੀਡ ਕਿ ਤੁਸੀਂ ਇੰਨਾ ਜ਼ਿਆਦਾ ਐਗਰੀਕਲਚਰ ਔਰ ਪਾਣੀ ਆਪਣਾ ਜ਼ਾਇਆ ਕਰੋ। ਬਲ ਪਾਕਿਸਤਾਨ ਦੀ 4 ਮੇਨ ਫਸਲਾਂ ਨੇ, ਗੰਨਾ ਹੈ, ਗੰਦਮ ਹੈ, ਕਪਾਸ ਹੈ, ਮਕਈ ਹੈ, ਕੁਛ ਇਸ ਤਰ੍ਹਾਂ ਦੀਆਂ, ਅਤੇ ਇਹ ਸਾਰੀਆਂ ਵਾਟਰ ਇੰਟੈਂਸਿਵ ਕ੍ਰੌਪਸ ਨੇ। ਇੱਕ ਤਾਂ ਸਾਨੂੰ ਇਹ ਰਿਸਰਚ ਐਂਡ ਡਿਵੈਲਪਮੈਂਟ ਕਾਫੀ ਕਰਨੀ ਹੋਏਗੀ ਕ੍ਰੌਪਿੰਗ ਪੈਟਰਨ 'ਤੇ ਔਰ ਐਸੀ ਕ੍ਰੌਪ ਵਰਾਇਟੀਜ਼ ਲਿਆਉਣ 'ਤੇ ਕਿ ਜਿਹੜੀ ਇਹ ਬਦਲਦੇ ਹੋਏ ਹਾਲਾਤ ਦੇ ਅੰਦਰ ਘੱਟ ਪਾਣੀ ਤੋਂ ਪ੍ਰੋਡਕਸ਼ਨ ਜ਼ਿਆਦਾ ਦੇਣ। ਔਰ ਜਿਹੜਾ ਸਭ ਤੋਂ ਵੱਡਾ ਨਹਿਰੀ ਨਿਜ਼ਾਮ ਦੇ ਵਿੱਚ ਇਸ ਵਕਤ ਇਸ਼ੂ ਹੈ ਨਾ, ਉਹ ਇਸ਼ੂ ਹੈ ਕਿ ਸਾਡਾ ਅੱਧੇ ਤੋਂ ਜ਼ਿਆਦਾ ਪਾਣੀ ਜ਼ਾਇਆ ਹੋ ਜਾਂਦਾ। ਜਿਹੜਾ ਫਲੱਡ ਇਰੀਗੇਸ਼ਨ ਹੈ ਨਾ, ਕਿ ਅਸੀਂ ਇੰਨੇ ਅਰਬਾਂ ਖਰਬਾਂ ਰੁਪਏ ਦੇ ਡੈਮ ਔਰ ਨਹਿਰਾਂ ਔਰ ਬਰਾਜ ਬਣਾ ਕੇ ਖੇਤਾਂ ਤੱਕ ਪਾਣੀ ਪਹੁੰਚਾਉਂਦੇ ਹਾਂ, ਲੇਕਿਨ ਫਲੱਡ ਇਰੀਗੇਸ਼ਨ ਦੀ ਵਜ੍ਹਾ ਤੋਂ ਸਾਰਾ ਜ਼ਾਇਆ ਹੋ ਜਾਂਦਾ। ਹਾਈ ਐਫੀਸ਼ੀਐਂਸੀ ਇਰੀਗੇਸ਼ਨ ਸਿਸਟਮ ਜਾਂ ਇਸ ਤਰ੍ਹਾਂ ਦੀ ਚੀਜ਼ਾਂ, ਲੇਕਿਨ ਤੁਸੀਂ ਕਿਸਾਨ ਨੂੰ ਦੇਖੋ ਕਿ ਕਿਸਾਨ ਵਿਚਾਰੇ ਨਾਲ ਕੀ ਹੋ ਰਿਹਾ ਹੈ ਕਿ ਨਾ ਉਹਨੂੰ ਬੀਜ ਖਾਲਿਸ ਮਿਲ ਰਿਹਾ ਹੈ, ਨਾ ਉਹਨੂੰ ਕੀੜੇ ਮਾਰ ਦਵਾਈਆਂ ਜਾਂ ਜ਼ਹਿਰ ਵੀ ਖਾਲਿਸ ਨਹੀਂ ਮਿਲ ਰਿਹਾ ਉਹਨੂੰ, ਔਰ ਮਾਫੀਆਜ਼ ਨੇ ਔਰ ਉਹਦੀ ਫਸਲਾਂ ਜਨਾਬ ਪਹਿਲੇ ਹੀ ਯਾਨੀ ਐਲਾਨ ਤੋਂ ਪਹਿਲੇ ਹੀ ਉਹ ਕਰਜ਼ ਇਤਨਾ ਉਸ 'ਤੇ ਚੜ੍ਹ ਜਾਂਦਾ ਹੈ ਕਿ ਉਹ ਤਾਂ ਉਸ ਚੀਜ਼ ਤੋਂ ਹੀ ਨਹੀਂ ਨਿਕਲ ਰਿਹਾ, ਅਤੇ ਉਹ ਕਿਸ ਤਰ੍ਹਾਂ ਹਾਈ ਐਫੀਸ਼ੀਐਂਸੀ ਇਰੀਗੇਸ਼ਨ ਸਿਸਟਮ, ਵਾਟਰ ਮੈਨੇਜਮੈਂਟ, ਇਹਨਾਂ ਚੀਜ਼ਾਂ ਦੇ ਵਿੱਚ ਜਾਏਗਾ। ਇਸ ਦਾ ਹੱਲ ਹੈ ਕਿ ਗੌਰਮੈਂਟ ਲੈਵਲ 'ਤੇ ਮਤਲਬ ਔਰ ਯੂਨੀਵਰਸਿਟੀ, ਕਾਲਜ ਔਰ ਰਿਸਰਚ ਔਰ ਐਸੀ ਚੀਜ਼ਾਂ ਲਿਆਈਆਂ ਜਾਣ ਕਿ ਜਿਹੜੀ ਮਤਲਬ ਈਜ਼ੀਲੀ ਜਿਹਨੂੰ ਕਹੋ ਨਾ ਸਸਤੀਆਂ ਹੋਣ, ਆਸਾਨ ਹੋਣ, ਕਿਉਂਕਿ ਇਹ ਹਾਈ ਐਫੀਸ਼ੀਐਂਸੀ ਇਰੀਗੇਸ਼ਨ ਸਿਸਟਮ ਦੇ ਬਹੁਤ ਪ੍ਰੋਜੈਕਟ ਚਲੇ ਨੇ ਗੌਰਮੈਂਟ ਲੈਵਲ 'ਤੇ, ਬਹੁਤ ਫੇਲ ਹੋਏ ਨੇ। ਉਹਦੀ ਇਹੀ ਰੀਜ਼ਨ ਹੈ। ਹੁਣ ਸੋਲਰ ਹੈ, ਸੋਲਰ ਆਇਆ ਜਿਸ ਤਰ੍ਹਾਂ ਹਰ ਬੰਦਾ ਅਡੋਪਟ ਕਰ ਰਿਹਾ ਕਿਉਂਕਿ ਗਲੀ ਮਹੱਲੇ ਦੇ ਵਿੱਚ ਦੁਕਾਨ ਹੈ, ਉੱਥੋਂ ਮਿਲ ਜਾਂਦੀਆਂ ਨੇ ਚੀਜ਼ਾਂ, ਲੇਕਿਨ ਇਸ ਵਾਸਤੇ ਨਹੀਂ ਆ ਰਿਹਾ ਕਿ ਪੂਰੀ ਇੱਕ ਸਪਲਾਈ ਚੇਨ ਜਿਹੜੀ ਹੈ ਕੰਪਲੀਟ ਨਹੀਂ ਹੁੰਦੀ। ਤਾਂ ਬੇਸਿਕ ਜਿਹੜਾ ਹੈ ਤੁਸੀਂ ਬੁਨਿਆਦੀ ਚੀਜ਼ ਸ਼ੁਰੂ ਕਰਨੀ ਹੈ ਆਪਣੀ ਜ਼ਰਾਤ ਤੋਂ, ਜਿਸ ਤੱਕ ਜ਼ਰਾਤ, ਜ਼ਰੀ ਨਿਜ਼ਾਮ, ਜ਼ਰੀ ਮਈਸ਼ਤ ਇਹ ਠੀਕ ਹੋ ਜਾਏਗੀ ਤੇ ਸੈਲਾਬ ਔਰ ਇਹ ਸਾਰੀ ਚੀਜ਼ਾਂ ਸਮਝ ਲਓ ਇਹ ਠੀਕ ਹੋ ਜਾਣਗੀਆਂ। ਬਹੁਤ ਮੇਰਾ ਖਿਆਲ ਹੈ ਅਹਿਮ ਗੱਲ ਹੈ ਕਿ ਜਿਹੜਾ ਇਸ ਸੈਲਾਬ ਦੇ ਨਾਲ ਜਿਹੜਾ ਰਹਿਣ ਦਾ ਔਰ ਇਹਦੇ ਨਾਲ ਗੁਜ਼ਾਰਾ ਕਰਨ ਦਾ ਜਿਹੜਾ ਅਮਲ ਹੈ ਉਹ ਬੇਸਿਕਲੀ ਜੁੜਿਆ ਹੋਇਆ ਮਈਸ਼ੀਅਤ ਦੇ ਨਾਲ, ਕਿ ਜਦੋਂ ਤੱਕ ਅਸੀਂ ਆਪਣੀ ਮਈਸ਼ੀ ਮਾਡਲ ਨੂੰ ਔਰ ਆਪਣੇ ਇਕਨੋਮਿਕ ਸਿਸਟਮ ਨੂੰ ਨਹੀਂ ਬਦਲਦੇ, ਆਪਣੀ ਜ਼ਰਾਤ ਦੇ ਉੱਪਰ ਡਿਪੈਂਡੈਂਸ ਜਿਹੜੀ ਹੈ ਇਸ ਨੂੰ ਹੋਰ ਸ਼ਕਲਾਂ 'ਚ ਨਹੀਂ ਘਟਾਉਂਦੇ, ਅਤੇ ਉਹ ਉਨੀ ਦੇਰ ਤੱਕ ਅਸੀਂ ਇਸੇ ਤਰ੍ਹਾਂ ਵਨਰੇਬਲ ਰਵਾਂਗੇ, ਕਹਿ ਲਓ ਕਿ ਸੈਲਾਬ ਦੇ ਸਾਹਮਣੇ ਮਫਲੂਜ ਰਵਾਂਗੇ। ਲੇਕਿਨ ਇੱਕ ਹੋਰ ਗੱਲ ਜਿਹੜੀ ਮੇਰਾ ਖਿਆਲ ਹੈ ਮੈਂ ਫਖਰ ਸਾਹਿਬ ਦੇ ਨਾਲ ਕਰਨਾ ਚਾਹਾਂਗਾ ਕਿ ਅਸੀਂ ਦੇਖਿਆ 2014 ਦੇ ਸੈਲਾਬ ਦੇ ਅੰਦਰ ਕਿ ਜਿਹੜੀਆਂ ਸਾਡੇ ਹਾਈਵੇਜ਼ ਨੇ ਔਰ ਮੋਟਰਵੇਜ਼ ਨੇ ਉਹ ਫਲੱਡ ਪਲੇਨ ਦੇ ਅੰਦਰੋਂ ਜਦੋਂ ਗੁਜ਼ਰ ਰਹੇ ਹੁੰਦੇ ਨੇ ਤੇ ਉਹ ਕਿਸੇ ਇਸ ਚੀਜ਼ ਦਾ ਖਿਆਲ ਨਹੀਂ ਰੱਖਦੇ ਕਿ ਇੱਥੇ ਕੋਈ ਪੈਸੇਜ ਰੱਖਣਾ ਹੈ, ਕੋਈ ਵੇ ਰੱਖਣਾ ਹੈ। ਅਗਰ ਕਦੀ ਫਲੱਡ ਜਿਹੜਾ ਹੈ ਉਹ ਪਾਣੀ ਦਰਿਆ ਆਪਣੇ ਫਲੱਡ ਪਲੇਨ 'ਚੋਂ ਬਾਹਰ ਕੱਢੇਗਾ ਤਾਂ ਗੁਜ਼ਰ ਸਕੇ। ਅਤੇ ਅਸੀਂ 2014 ਦੇ ਫਲੱਡ 'ਚ ਦੇਖਿਆ ਕਿ ਜਿਹੜੀ ਸਾਡੀ ਇਹ ਮੋਟਰਵੇ ਹੈ ਲਾਹੌਰ ਤੋਂ ਇਸਲਾਮਾਬਾਦ ਵਾਲੀ, ਉਹਨੇ ਸਿਆਲ ਮੋੜ ਦੇ ਏਰੀਏ 'ਚ ਕਿਸ ਤਰ੍ਹਾਂ ਚੋਕ ਕੀਤਾ ਫਲੱਡ ਨੂੰ, ਪਾਣੀ ਨੂੰ, ਜਦੋਂ ਦਰਿਆ ਆਪਣੇ ਬਾਹਰ ਨਿਕਲਿਆ। ਅਤੇ ਇਹ ਅੰਗਰੇਜ਼ ਜਦੋਂ ਆਪਣਾ ਬਣਾਉਂਦਾ ਸੀ ਰੇਲਵੇ ਲਾਈਨਾਂ ਵਗੈਰਾ, ਉਹ ਤਾਂ ਕਾਫੀ ਸਾਰੇ ਰਸਤੇ ਰੱਖਦਾ ਸੀ। ਇੱਕ ਉਹਨੇ ਮਤਲਬ
ਲਾਹੌਰ ਤੋਂ ਜਾਓ ਸ਼ੇਖਪੁਰਾ ਤੇ 1 ਮੋਰੀਆ ਪੁਲ, 2 ਮੋਰੀਆ ਪੁਲ, 3 ਮੋਰੀਆ 100 ਮੋਰੀਆ ਪੁਲ ਤੱਕ ਪੁਲ ਰੱਖੇ। ਤੇ ਇਹ ਸਾਡੇ ਲੋਕਾਂ ਦੀ ਜਿਹੜੀ ਜਦੋਂ ਅਸੀਂ ਡਿਵੈਲਪਮੈਂਟ ਕਰਦੇ ਹਾਂ, ਹੁਣ ਇਸ ਸਾਲ ਵੀ ਅਸੀਂ ਦੇਖਿਆ ਕਿ ਜਲਾਲਪੁਰ ਪੀਰੋਵਾਲ ਜਿਹੜਾ ਹੈ ਉਹ ਮੋਟਰਵੇ ਨੇ ਡੋਬਿਆ। ਤੇ ਕਿਉਂਕਿ ਮੋਟਰਵੇ ਜਿਹੜਾ ਹੈ ਉਹਦਾ ਪੈਸੇਜ ਇੰਨਾ ਛੋਟਾ ਕਰ ਦਿੱਤਾ ਠੇਕੇਦਾਰ ਨੇ ਆਪਣਾ ਮੁਨਾਫਾ ਬਣਾਉਣ ਵਾਸਤੇ ਕਿ ਬਈ ਚਲੋ ਕੋਈ ਗੱਲ ਨਹੀਂ, ਐਡਾ ਵੱਡਾ ਰੱਖਣ ਦੀ ਕੀ ਲੋੜ, ਐਡਾ ਕਰ ਲਓ। ਤੇ ਇਹਦੇ 'ਤੇ ਕੋਈ ਡਿਜ਼ਾਈਨ ਦਾ ਕੋਈ ਚੈੱਕ ਨਹੀਂ ਹੈ ਜਾਂ ਕਿਸੇ ਦੇ ਕੋਲ ਕੋਈ ਉਹਦੀ ਹਾਈਡਰਾਲੋਜੀ ਦੇਖਣ ਦਾ ਇਖਤਿਆਰ ਨਹੀਂ ਹੈ ਕਿ ਜਦੋਂ ਇਹ ਸਾਰਾ ਕੁਛ ਕਰ ਰਹੇ ਹੁੰਦੇ ਤੇ ਉਹ ਜਿਹੜੀ ਉਸ ਸਟਰਕਚਰ ਦੀ ਹਾਈਡਰਾਲੋਜੀ ਕਰਦੇ ਨੇ ਤਾਂ ਉਹਦਾ ਰਿਵਿਊ ਕਿਤੇ ਹੁੰਦਾ ਹੋਵੇ ਵਾਪਡਾ ਕੋਲ ਜਾਂ ਕਿਸੇ ਅਦਾਰੇ ਦੇ ਕੋਲ ਕੋਈ ਮੈਂਡੇਟ ਹੈ ਕਿ ਉਹ ਉਹਨੂੰ ਦੇਖ ਸਕੇ, ਉਹਨੂੰ ਚੈੱਕ ਕਰ ਸਕੇ ਕਿ ਕਿਆ ਵਾਕਈ ਉਹ ਦਰਿਆਵਾਂ ਦੀ ਜ਼ਰੂਰਤਾਂ ਦੇ ਮੁਤਾਬਕ ਸਟਰਕਚਰ ਬਣ ਵੀ ਰਹੇ ਕਿ ਨਹੀਂ ਬਣ ਰਹੇ। ਜੀ ਚਰਚ ਸਾਹਿਬ, ਇਹਦੇ 'ਚ ਇੱਕ ਤਾਂ ਬੜਾ ਵੱਡਾ ਇਹ ਮਸਲਾ ਗਵਰਨੈਂਸ ਦਾ, ਅਤੇ ਗਵਰਨੈਂਸ ਦਾ ਬੜਾ ਵੱਡਾ ਮਸਲਾ ਹੈ ਕਿ ਸਾਡੇ ਜਿਹੜੇ ਮਹਿਕਮੇ ਨੇ ਇਹ ਜਦੋਂ ਵੀ ਕੋਈ ਕੰਮ ਕਰਦੇ ਨੇ ਨਾ, ਅਤੇ ਇੱਕ ਦੂਜੇ ਨਾਲ ਇਹਨਾਂ ਦਾ ਆਪਸ ਦੇ ਵਿੱਚ ਜਿਹੜਾ ਨਾ ਮੇਲ ਜੋਲ ਬੜਾ ਘੱਟ ਹੁੰਦਾ ਹੈ। ਹਾਈਵੇ ਬਣਾਉਣਾ ਸਾਰੇ ਨੈਸ਼ਨਲ ਹਾਈਵੇ ਅਥਾਰਟੀ, ਇਹ ਰੇਲਵੇ ਦਾ ਆਪਣਾ ਮਹਿਕਮਾ ਹੈ, ਅਤੇ ਇਹ ਵਾਟਰ ਐਂਡ ਪਾਵਰ ਜਿਹੜਾ ਹੈ ਇਹ ਇੱਕ ਵੱਖਰਾ ਮਹਿਕਮਾ ਹੈ। ਅਤੇ ਵੈਸੇ ਤਾਂ ਹਰ ਮਹਿਕਮਾ ਇਹ ਦਾਅਵਾ ਕਰਦਾ ਹੈ ਕਿ ਜੋ ਨੇ ਹਰ ਤਰ੍ਹਾਂ ਦੇ ਮਾਹਰ ਜਿਹੜੇ ਨੂੰ ਆਪਣੇ ਮਹਿਕਮੇ 'ਚ ਭਰਤੀ ਕੀਤੇ ਨੇ। ਮੈਨੂੰ ਖੁਸ਼ਕਿਸਮਤੀ ਨਾਲ ਵਾਪਡਾ 'ਚ ਲੱਗਣ ਤੋਂ ਪਹਿਲਾਂ ਮੈਂ ਕੋਈ ਜਿਹੜਾ ਨਾ 2 ਸਾਲ ਜੁਆਇੰਟ ਸੈਕਟਰੀ ਮਿਨਿਸਟਰੀ ਆਫ ਕਮਿਊਨੀਕੇਸ਼ਨ ਵੀ ਰਿਹਾ, ਔਰ ਉੱਥੇ ਇਹ ਹਾਈਵੇ ਦਾ ਮਹਿਕਮਾ ਸੀ। ਅਤੇ ਉਹਦੇ 'ਚ ਮਾਹਰ ਜਿਹੜੇ ਸਨ ਇਹਦੇ ਐਨਵਾਇਰਮੈਂਟ ਦੇ, ਕਲਾਈਮੇਟ ਦੇ, ਸਾਰੇ ਉਹਨਾਂ ਵੀ ਭਰਤੀ ਕੀਤੇ ਸਨ। ਲੇਕਿਨ ਇਹਦੇ 'ਚ ਇੱਕ ਤਾਂ ਪਲੈਨਿੰਗ ਦੇ ਵਿੱਚ ਜਿਹੜੀ ਸਟੇਜ ਉੱਤੇ ਆਉਂਦੀ ਹੈ ਨਾ ਜੀ, ਬੜੀ ਵੱਡੀ ਅੱਜ ਕੱਲ੍ਹ ਜਿਹੜਾ ਮਸਲਾ ਹੋ ਰਿਹਾ ਉਹ ਇਹ ਹੋ ਰਿਹਾ, ਉਹਨੂੰ ਕਹਿੰਦੇ ਨੇ ਪੋਲੀਟੀਕਲ ਐਕਸਪੀਡੈਂਸੀ, ਕਿ ਇੱਕ ਪਾਸੋਂ ਹੁਕਮ ਆਉਂਦਾ ਹੈ ਕਿ ਜੀ ਇੱਥੇ ਅਗਲੇ 3 ਮਹੀਨੇ ਦੇ ਵਿੱਚ ਤੁਸੀਂ ਜਿਹੜੇ ਨੇ ਸੜਕ ਜਾਂ ਪੁਲ ਜਿਹੜਾ ਨਾ ਉਹ ਬਣਾ ਦੇਣਾ। ਉਹਦੀ ਮੁਨਾਸਬ ਜਿਹੜੀ ਸਟੱਡੀ ਹੈ ਨਾ ਉਹ ਹੁੰਦੀ ਕੋਈ ਨਹੀਂ ਕਿ ਉਹਦੇ ਪੂਰਾ ਉਸ ਜਗ੍ਹਾ ਦੀ ਜਾ ਕੇ ਟੋਪੋਗ੍ਰਾਫੀ ਵੇਖੀ ਜਾਏ ਕਿ ਇੱਥੋਂ ਕੋਈ ਨਾਲਾ ਲੰਘਦਾ ਸੀ, ਦਰਿਆ ਲੰਘਦਾ ਹੈ, ਜਾਂ ਕੋਈ ਕਦੀ ਸਲਾਬ ਆਉਂਦਾ ਤਾਂ ਉੱਥੋਂ ਕੋਈ ਇਹਦਾ ਰਾਹ ਹੁੰਦਾ। ਉਹ ਇਸ ਕਰਕੇ ਵੀ ਇੱਕ ਤਾਂ ਇਹ ਜਿਹੜੀ ਕਾਹਲ ਪਈ ਹੁੰਦੀ ਹੈ ਉਹਦੇ ਚੱਕਰ ਦੇ ਵਿੱਚ ਵੀ ਇਹ ਚੀਜ਼ਾਂ ਹੋ ਜਾਂਦੀਆਂ ਨੇ, ਔਰ ਦੂਜਾ ਜ਼ਾਹਰ ਹੈ ਜਿਹੜੀ ਉਹਨਾਂ ਦੀ ਆਪਸ ਦੀ ਕੋਆਰਡੀਨੇਸ਼ਨ ਹੈ। ਤੁਹਾਨੂੰ ਮੈਂ ਇੱਕ ਇਹ ਤਾਂ ਬੜੀ ਵੱਡੀ ਤੁਸੀਂ ਗੱਲ ਕੀਤੀ ਹੈ, ਛੋਟਾ ਜਿਹਾ ਮੈਂ ਇੱਥੇ ਗੁਲਬਰਗ ਰਹਿਣਾ ਨਾਲ ਹੀ, ਇਹ ਤੁਸੀਂ ਮਿਨੀ ਮਾਰਕੀਟ ਵੱਲ ਜਾਓ ਨਾ, ਅਤੇ ਉੱਥੇ ਇੱਕ ਨਾ ਜਿੱਥੋਂ ਮੇਨ ਬੁਲੇਵਰਡ ਤੋਂ ਮਿਨੀ ਮਾਰਕੀਟ ਵੱਲ ਨੂੰ ਮੁੜੀਏ ਨਾ, ਅਤੇ ਉਹਦੇ ਨੁੱਕਰ ਉੱਤੇ ਇੱਕ ਪਲਾਜ਼ਾ ਬਣ ਰਿਹਾ, ਕੋਈ ਨਵਾਂ ਹੋਟਲ ਕਮ ਪਲਾਜ਼ਾ, ਬੜਾ ਕੁਛ ਉੱਤੇ ਲਿਖਿਆ ਹੋਇਆ। ਅੱਛਾ, ਉੱਥੇ ਨਾ ਬੜੀ ਦੇਰ ਜਿਹੜਾ ਹੈ ਨਾ ਸੜਕ ਟੁੱਟੀ ਰਹੀ ਹੈ, ਟੋਇਆ ਵੱਜਾ ਸੀ ਉਹਦੇ ਵਿੱਚ, ਉਹ ਸਾਰੇ ਰੱਖਦੇ ਰਹੇ ਚੀਜ਼ਾਂ, ਉਹ ਸੜਕ ਖਰਾਬ ਹੋ ਗਈ ਸੀ। ਅੱਛਾ, ਉਹ ਮਹੀਨਾ ਪਹਿਲੇ ਹੀ ਸੜਕ ਜਿਹੜੀ ਹੈ ਨਾ ਉੱਥੋਂ ਦੁਬਾਰਾ ਕਿਸੇ ਨੂੰ ਖਿਆਲ ਆਇਆ ਅਤੇ ਫਿਰ ਉਹ ਦੁਬਾਰਾ ਤੋਂ ਬਣਾ ਦਿੱਤੀ ਗਈ ਹੈ। ਅੱਛਾ, ਪਿਛਲੇ 3 ਦਿਨ ਤੋਂ ਮੈਂ ਘਰ ਜਾ ਰਿਹਾ, ਮੈਂ ਵੇਖਣਾ ਉੱਥੇ ਫਿਰ ਦੁਬਾਰਾ ਟੋਇਆ ਵੱਜਣਾ ਸ਼ੁਰੂ ਹੋਇਆ। ਉਹ ਹੁਣ ਕੋਈ ਮੈਂ ਪੁੱਛਿਆ ਵੀ ਇੱਥੇ ਕਿਉਂ, ਕਹਿੰਦੇ ਜੀ ਇੰਟਰਨੈਟ ਦੀ ਕੇਬਲ ਪੈ ਰਹੀ ਹੈ। ਅਤੇ ਮੈਂ ਕਿਹਾ ਪਹਿਲੇ ਹੀ ਪਾ ਲੈਣੀ ਸੀ ਇੱਥੇ, ਜਿੱਥੇ ਇੰਨੇ ਛੋਟੇ ਜਿਹੇ ਲੈਵਲ ਉੱਤੇ ਇੱਕ ਸਿਰਫ ਮਤਲਬ 10-20 ਫੁੱਟ ਦਾ ਜਿਹੜਾ ਟੋਟਾ ਹੈ ਸੜਕ ਦਾ, ਉਹਦੇ ਉੱਤੇ ਮਹੀਨਾ ਪਹਿਲੇ ਸੜਕ ਬਣਾ ਕੇ ਤਾਂ ਹੁਣ ਫਿਰ ਇੰਟਰਨੈਟ ਦੀ ਕੇਬਲ ਪੈ ਰਹੀ ਹੈ। ਉੱਥੇ ਐਡੇ ਵੱਡੇ ਲੈਵਲ ਦੇ ਉੱਤੇ ਮੋਟਰਵੇ ਜਾਂ ਰੇਲਵੇ ਦਾ ਬ੍ਰਿਜ ਜਾਂ ਦੂਜੇ ਵੱਡੇ ਬ੍ਰਿਜ ਜਿਹੜੇ ਗੁਜ਼ਾਰਨੇ ਨੇ, ਉੱਥੇ ਦੇ ਪਲੈਨਿੰਗ ਦਾ ਤੁਸੀਂ ਆਪੇ ਜਿਹੜਾ ਫਿਰ ਇੱਥੋਂ ਵੇਖ ਲਓ ਕਿ ਕਿਸ ਲੈਵਲ ਦੀ ਪਲੈਨਿੰਗ ਹੁੰਦੀ ਜਾਂ ਕਿਸ ਲੈਵਲ ਦੀ ਜਿਹੜੀ ਉਹ ਸਟੱਡੀ ਹੁੰਦੀ ਹੈ। ਕਿਉਂਕਿ ਹੁਣ ਸਾਡਾ ਜ਼ਿਆਦਾ ਮਸਲਾ ਹੋ ਗਿਆ ਆਪਟਿਕਸ ਦੇ ਉੱਤੇ ਕਿ ਅਸੀਂ ਸਿਰਫ ਵਿਖਾੜਾ ਜ਼ਿਆਦਾ ਚਾਹੁੰਦੇ ਹਾਂ ਕਿ ਵਿਖਾੜਾ ਹੋ ਜਾਏ, ਬਸ ਲੋਕਾਂ ਨੂੰ ਵਿਖਾ ਦੇਈਏ ਕਿ ਬਣਾ ਦਿੱਤਾ, ਛੇਤੀ ਜਿਹੜਾ ਬਣਾ ਦੇ ਕਰ ਦੇ। ਔਰ ਸਿਆਸਤਦਾਨਾਂ ਨੂੰ ਇਹ ਵੀ ਹੁੰਦਾ ਹੈ ਕਿ ਅਸੀਂ ਚੂँਕਿ ਜਿਹੜੇ ਨੇ 4-5 ਸਾਲ 3 ਸਾਲ ਇਹਦੇ ਵਿੱਚ ਹੀ ਜੋ ਕੁਛ ਕਰਕੇ ਦੇਣਾ ਹੈ, ਕਿਉਂਕਿ ਜਿਹੜੀ ਪਲੈਨਿੰਗ ਹੁੰਦੀ ਉਹ ਫਿਰ ਲੰਮੀ ਸਟੱਡੀ ਮੰਗਦੀ, ਉਹਦੇ ਪਿੱਛੇ ਲੰਬਾ ਟਾਈਮ ਜਿਹੜਾ ਨਾ ਉਹ ਚਾਹੀਦਾ ਹੁੰਦਾ। ਉਹਨਾਂ ਸ਼ਾਇਦ ਉਹ ਕੋਈ ਟਾਈਮ ਦੇਣਾ ਨਹੀਂ ਚਾਹੁੰਦਾ, ਹਰ ਬੰਦਾ ਜਿਹੜਾ ਉਹ ਛੇਤੀ ਤੋਂ ਛੇਤੀ ਜਿਹੜਾ ਪੋਲੀਟੀਕਲ ਫਾਇਦਾ ਉਹ ਚੁੱਕਣਾ ਚਾਹ ਰਿਹਾ ਹੁੰਦਾ, ਅਤੇ ਇਸ ਵਜ੍ਹਾ ਤੋਂ ਵੀ ਇਹ ਪਲੈਨਿੰਗ ਦੇ ਗਵਰਨੈਂਸ ਦੇ ਜਿਹੜੇ ਮਸਾਇਲ ਨੇ ਉਹ ਪੈਦਾ ਹੋ ਰਹੇ ਨੇ। ਜੀ ਬਹੁਤ ਸ਼ੁਕਰੀਆ। ਮੇਰਾ ਖਿਆਲ ਹੈ ਕਿ ਇਹ ਚਲੋ ਇਹ ਟਾਈਮ ਤਾਂ ਇੱਕ ਕੰਸਟ੍ਰੇਂਟ ਹੋਏਗੀ, ਲੇਕਿਨ ਮੇਰਾ ਮੰਨਣਾ ਕਿ ਉਹਦੇ 'ਚ ਕੋਈ ਜ਼ਿਆਦਾ ਗਹਿਰੇ ਮਸਲੇ ਹੈ ਕਿ ਅਸੀਂ ਜਿਹੜਾ ਕਿਸੇ ਸਟਰਕਚਰ ਦੀ ਜਿਹੜੀ ਹਾਈਡਰਾਲੋਜੀ ਹੈ ਉਸ 'ਤੇ ਕੋਈ ਸਾਡੀ ਫੋਕਸ ਵੀ ਨਹੀਂ ਹੁੰਦਾ ਕਿ ਉਹ ਬੇਸਿਕ ਜਿਸ ਤਰ੍ਹਾਂ EIA ਜਿਹੜੀ ਹੁੰਦੀ ਕਿਸੇ ਪ੍ਰੋਜੈਕਟ ਦੀ, ਅਸੀਂ ਉਹ ਇੱਕ ਚੈੱਕਮੇਟ ਹੈ ਕਿ ਵੀ ਆਹ ਚੈੱਕ ਕਰ ਲਿਆ ਕਿ ਹੋ ਗਈ। ਅਤੇ ਮੈਨੂੰ ਲੱਗਦਾ ਕਿ ਇਸੇ ਤਰ੍ਹਾਂ ਬਾਕੀ ਜਿਹੜੀਆਂ ਇਹ ਅਲਾਈਡ ਸਟੱਡੀਜ਼ ਆ ਉਹ ਵੀ ਬਸ ਸਿਰਫ ਖਾਨਾਪੂਰੀ ਵਾਸਤੇ ਕਰਦੇ ਹਾਂ। ਅਤੇ ਇਸ ਤੋਂ ਪਹਿਲੇ ਕਿ ਅਸੀਂ ਸਵਾਲਾਂ ਵੱਲ ਜਾਈਏ, ਅਤੇ ਇੱਕ ਛੋਟੀ ਜਿਹੀ ਮੇਰਾ ਖਿਆਲ ਜਿਹੜੀ ਸਲਾਬਾਂ ਦੇ ਨਾਲ ਜੁੜੀ ਹੋਈ ਗੱਲ ਆ ਉਹ ਵੀ ਮੈਂ ਵੀ ਕਰ ਦੇਵਾਂ, ਔਰ ਉਹਦੇ 'ਤੇ ਅਗਰ ਤੁਸੀਂ ਵੀ ਦੋਨੋਂ ਪੈਨਲਿਸਟ ਮੇਰੇ ਕੋਈ ਉਹਦੇ 'ਤੇ ਸਲਾਹ ਮਸ਼ਵਰਾ ਦੇਣ, ਕਿ ਉਹ ਹੈ ਬੇਸਿਕਲੀ ਜੁੜਿਆ ਹੋਇਆ ਸਾਡਾ ਸਿੰਧ-ਤਾਸ ਮੁਹਾਇਦੇ ਦੇ ਨਾਲ, ਕਿ ਜਿਹੜੀ ਸਿੰਧ-ਤਾਸ ਮੁਹਾਇਦੇ ਦੇ ਨਤੀਜੇ 'ਚ ਅਸੀਂ ਜਿਵੇਂ ਦਰਿਆਵਾਂ ਨੂੰ ਤਕਸੀਮ ਕੀਤਾ, ਔਰ ਦਰਿਆਵਾਂ ਨੂੰ ਦਰਿਆਵਾਂ ਦੀ ਜਿਹੜੀ ਫਲੱਡ ਮੈਨੇਜਮੈਂਟ ਦੇ ਉੱਪਰ ਜਿਹੜੀ ਕੋਆਪਰੇਸ਼ਨ ਚਾਹੀਦੀ ਹੈ, ਟਰਾਂਸਬਾਉਂਡਰੀ ਕੋਆਪਰੇਸ਼ਨ, ਖਾਸ ਤੌਰ 'ਤੇ ਅਗਰ ਅਸੀਂ ਗੱਲ ਕਰੀਏ ਦਰਿਆਏ ਚਨਾਬ ਦੀ,
ਤੇ ਦਰਿਆਏ ਚਨਾਬ ਤੇ ਜਿਸ ਤਰ੍ਹਾਂ ਬਿਲਕੁਲ ਬਾਰਡਰ ਤੋਂ 10-15 ਕਿਲੋਮੀਟਰ ਦੇ ਨਾਲ ਹੀ ਉਹ ਮਿਰਾਲਾ ਪਹਿਲਾ ਬਰਾਜ ਸਾਡਾ ਉੱਥੇ ਆ ਜਾਂਦਾ। ਤੇ ਅਗਰ ਸਾਡਾ ਟਰਾਂਸਬਾਉਂਡਰੀ ਕੋਆਪਰੇਸ਼ਨ ਦਾ ਕੋਈ ਮੈਕੈਨਿਜ਼ਮ ਨਹੀਂ ਹੈ ਇੰਡੀਆ ਦੇ ਨਾਲ ਔਰ ਖਾਸ ਤੌਰ 'ਤੇ ਉਧਰ ਪੰਜਾਬ ਦੇ ਨਾਲ, ਤੇ ਅਸੀਂ ਤੇ ਇਹਨਾਂ ਸਲਾਬਾਂ ਦੇ ਨਾਲ ਬਿਲਕੁਲ ਉਸ ਤਰ੍ਹਾਂ ਮੈਨੇਜ ਨਹੀਂ ਕਰ ਸਕਦੇ ਕਿ ਜਿਸ ਤਰ੍ਹਾਂ ਦੁਨੀਆ ਦੇ ਅੰਦਰ ਲੋਕ ਜਿਹੜੀ ਕੋਆਪਰੇਸ਼ਨ ਹੈ ਉਸ ਨੂੰ ਪ੍ਰਮੋਟ ਕਰਦੇ ਆ ਹਵਾਲੇ ਦੇ ਨਾਲ। ਤੇ ਟਰਾਂਸਬਾਉਂਡਰੀ ਕੋਆਪਰੇਸ਼ਨ ਦੇ ਉੱਪਰ ਵੀ ਤੁਸੀਂ ਅਗਰ ਕੁਝ ਕਹਿਣਾ ਚਾਹੋ, ਮੇਰਾ ਖਿਆਲ ਹੈ ਕਿ ਫੋਰਮ ਹੈ ਇੱਥੇ ਮਸ਼ਰਕੀ ਪੰਜਾਬ ਤੋਂ ਵੀ ਕੁਝ ਲੋਕ ਬੈਠੇ ਹੋਣਗੇ, ਤੇ ਸਾਨੂੰ ਮੇਰਾ ਖਿਆਲ ਪੰਜਾਬ ਦੇ ਹਵਾਲੇ ਨਾਲ ਇਹ ਗੱਲ ਵੀ ਕਰਨ ਦੀ ਲੋੜ ਹੈ ਕਿ ਦੋਨਾਂ ਪੰਜਾਬਾਂ ਨੂੰ ਇਹ ਜਿਹੜੀ ਪਾਣੀਆਂ ਦੀ ਤਕਸੀਮ ਹੈ ਔਰ ਪਾਣੀਆਂ ਦੀ ਵੰਡ ਹੈ, ਇਹ ਉਹਨਾਂ ਨੂੰ ਬਾਹਰ ਰੱਖ ਕੇ, ਮਤਲਬ ਜਦੋਂ ਸਿੰਧ-ਤਾਜ ਮਾਹਿਦਾ ਹੋ ਰਿਹਾ ਸੀ ਤੇ ਇੱਧਰਲੇ ਪੰਜਾਬ ਦੇ ਲੋਕ ਜਿਹੜੇ ਸੀ ਉਹ ਵੀ ਗੱਲਬਾਤ 'ਚੋਂ ਬਾਹਰ ਸੀਗੇ, ਤੇ ਉੱਧਰਲੇ ਪੰਜਾਬ ਦੇ ਜਿਹੜੇ ਐਕਸਪਰਟ ਸੀ ਉਹ ਵੀ ਗੱਲਬਾਤ 'ਚੋਂ ਬਾਹਰ ਸੀਗੇ। ਤੇ ਉਹ ਜਿਹੜੇ ਦਿੱਲੀੋਂ ਪਾਰ ਵਾਲੇ ਜਿਹੜੇ ਨੇ ਫੈਸਲਾ ਕਰਦੇ ਨੇ, ਇੱਧਰੋਂ ਉਸ ਟਾਈਮ ਕੋਈ ਹੋਰ ਲੋਕ ਸੀ ਉਹ ਫੈਸਲਾ ਕਰ ਰਹੇ ਸੀਗੇ। ਤੇ ਸਾਨੂੰ ਪੰਜਾਬ ਨੂੰ ਆਪਸ 'ਚ ਬੈਠ ਕੇ ਲੋਕਾਂ ਦੇ ਨਾਲ ਆਪਸ 'ਚ ਵੀ ਗੱਲ ਕਰਨ ਦੀ ਲੋੜ ਹੈ ਕਿ ਇਹ ਜਿਹੜਾ ਸਾਡੇ ਨਾਲ ਹੋ ਰਿਹਾ ਇੰਡੀਅਨ ਪੰਜਾਬ 'ਚ ਵੀ ਇਹੀ ਮਾਮਲਾ ਹੈ। ਮਸ਼ਰਕੀ ਦਰਿਆਵਾਂ ਦੇ ਉੱਤੇ ਉਹ ਫਲੱਡ ਉਹਨਾਂ ਦਾ ਸਾਹਮਣਾ ਕਰਨਾ ਪੈਂਦਾ, ਤੇ ਜਦੋਂ ਪਾਣੀ ਉਹਨਾਂ ਨੂੰ ਚਾਹੀਦਾ ਹੁੰਦਾ ਉਦੋਂ ਮਿਲਦਾ ਨਹੀਂ, ਤੇ ਉਦੋਂ ਪਾਣੀ ਸਾਰਾ ਰਾਜਸਥਾਨ ਔਰ ਇਸ ਤਰਫ ਚਲਾ ਜਾਂਦਾ। ਤੇ ਇਸ ਟਰਾਂਸਬਾਉਂਡਰੀ ਕੋਆਪਰੇਸ਼ਨ ਦੇ ਉੱਪਰ ਤੁਸੀਂ ਕੁਝ ਕਹਿਣਾ ਚਾਹੋ ਕਿ ਅਸੀਂ ਕਿਸ ਤਰ੍ਹਾਂ ਇਸ ਟਰਾਂਸਬਾਉਂਡਰੀ ਕੋਆਪਰੇਸ਼ਨ ਦੇ ਮੈਕੈਨਿਜ਼ਮ ਨੂੰ ਅਵਾਮੀ ਸਤ੍ਹਾ 'ਤੇ ਲੈ ਕੇ ਆ ਸਕਦੇ ਹਾਂ ਕਿ ਅਗਰ ਅਸੀਂ ਦੋਨਾਂ ਤਰਫ ਦੇ ਪੰਜਾਬੀਆਂ ਨੂੰ ਸਲਾਬਾਂ ਤੋਂ ਬਚਾਉਣਾ ਵਾ ਤੇ ਇਹ ਆਪਸੀ ਤਾਵਨ ਤੋਂ ਬਗੈਰ ਤਾਂ ਮੁਮਕਿਨ ਨਹੀਂ ਹੈ। ਇੱਕ ਤਾਂ ਹੈ ਕਿ ਜਿਹੜਾ ਮੁਆਹਦਾ ਹੋਇਆ ਸੀ ਉਹਦੇ ਉੱਤੇ ਟੈਕਨੀਕਲ ਲੋਕਾਂ ਨੇ ਕੋਈ 10 ਸਾਲ ਮੁਜ਼ਾਕਰਾਤ ਕੀਤੇ ਨੇ, ਤੇ ਫਿਰ ਵੀ ਕੋਈ ਇੱਕ ਮੁਤਫਿਕਾ ਹੱਲ ਨਹੀਂ ਸੀ ਨਿਕਲ ਰਿਹਾ। ਬਹੁਤ ਸਾਰੀ ਚੀਜ਼ਾਂ ਮਨਵਾ ਲਈਆਂ ਸੀ ਇੱਕ ਦੂਸਰੇ ਕੋਲ, ਤੇ ਫਿਰ ਡੰਡੇ ਦੇ ਜ਼ੋਰ 'ਤੇ ਹੋਇਆ ਮੁਆਹਦਾ, ਤੇ ਉਹ ਫਿਰ ਉਹਦੇ ਵਿੱਚ ਜ਼ਾਹਿਰ ਹੈ ਬਹੁਤ ਸਾਰੀ ਚੀਜ਼ਾਂ ਇਸ ਤਰ੍ਹਾਂ ਹੋ ਜਾਂਦੀਆਂ ਨੇ। ਲੇਕਿਨ ਅੱਜ ਕੱਲ੍ਹ ਟੈਕਨੋਲੋਜੀ ਦਾ ਦੌਰ ਹੈ। ਇੱਕ ਤਾਂ ਹੈ ਕਿ ਇਹ ਮੁਆਹਦਾ ਜਿਹਨੂੰ ਕਹੋ ਨਾ ਲੋਕਾਂ ਦੇ ਦਰਮਿਆਨ ਕੋਲੈਬੋਰੇਸ਼ਨ, ਕੋਆਪਰੇਸ਼ਨ, ਆਪਸ ਦੇ ਅੱਛੇ ਤਾਲੁਕਾਤ ਦੀ ਵੀ ਬੁਨਿਆਦ ਬਣ ਸਕਦਾ ਹੈ ਜੇ ਨੀਅਤ ਅੱਛੀ ਹੋਏ, ਲੇਕਿਨ ਬਦਕਿਸਮਤੀ ਨਾਲ ਉਹ ਤਾਂ ਨਹੀਂ ਹੋ ਸਕਿਆ। ਔਰ ਅਲਟੀਮੇਟਲੀ ਇਹ ਹੋਇਆ ਕਿ ਇਹ ਮੁਆਹਦਾ ਵੀ ਇੱਕ ਕਿਸਮ ਦਾ ਮੁਅੱਤਲ ਹੋ ਗਿਆ। ਦੂਸਰਾ ਇਹ ਮੁਆਹਦਾ ਆਪਣੀ ਜਿੰਨੀ ਵੀ ਜ਼ਰੂਰੀਆਤ ਸਨ ਇਹਦੀਆਂ ਪੂਰੀਆਂ ਹੋ ਗਈਆਂ ਨੇ। ਪਾਕਿਸਤਾਨ ਨੇ ਵੀ ਆਪਣਾ ਇਨਫਰਾਸਟਰਕਚਰ ਬਣਾ ਲਿਆ, ਇੰਡੀਆ ਨੇ ਵੀ ਬਣਾ ਲਿਆ। ਹੁਣ ਇਹ ਮੁਆਹਦਾ ਹੈ ਜਸਟ ਐਕਸਚੇਂਜ ਆਫ ਇਨਫੋਰਮੇਸ਼ਨ ਦੀ ਹੱਦ ਤੱਕ, ਜਿਹੜੀ ਕਿ ਬਹੁਤ ਇੰਪੋਰਟੈਂਟ ਹੈ ਸਪੈਸ਼ਲੀ ਪਾਕਿਸਤਾਨ ਵਾਸਤੇ। ਪਾਕਿਸਤਾਨ ਨੂੰ ਇਨਫੋਰਮੇਸ਼ਨ ਚਾਹੀਦੀ ਹੈ ਔਰ ਅਰਲੀ ਇਨਫੋਰਮੇਸ਼ਨ ਚਾਹੀਦੀ ਹੈ ਔਰ ਕਰੈਕਟ ਇਨਫੋਰਮੇਸ਼ਨ ਚਾਹੀਦੀ ਹੈ ਜੇ ਅਸੀਂ ਆਪਣੀ ਚੀਜ਼ਾਂ ਨੂੰ ਮੈਨੇਜ ਕਰਨਾ ਹੈ, ਐਗਰੀਕਲਚਰ ਨੂੰ ਮੈਨੇਜ ਕਰਨਾ ਹੈ ਜਾਂ ਫਲੱਡ ਨੂੰ ਮੈਨੇਜ ਕਰਨਾ ਹੈ। ਅੱਛਾ, ਉਹ ਵੀ ਨਹੀਂ ਹੋ ਰਹੀ ਬਦਕਿਸਮਤੀ ਨਾਲ ਇਸ ਵਕਤ, ਚੂँकि ਗੌਰਮੈਂਟਸ ਲੈਵਲ ਦੇ ਤਾਲੁਕਾਤ ਸਹੀ ਨਹੀਂ। ਲੇਕਿਨ ਜਿਹੜੀ ਚੀਜ਼ ਅਸੀਂ ਮਿਸ ਕਰ ਰਹੇ ਹਾਂ ਪਾਕਿਸਤਾਨ ਜਾਂ ਗੌਰਮੈਂਟ ਆਫ ਪਾਕਿਸਤਾਨ ਜਾਂ ਜਿਹੜੇ ਅਦਾਰੇ ਨੇ, ਉਹ ਹੈ ਟੈਕਨੋਲੋਜੀ। ਅੱਜ ਕੱਲ੍ਹ ਦੀ ਸੈਟੇਲਾਈਟ ਟੈਕਨੋਲੋਜੀ ਦਾ ਇੰਨਾ ਜ਼ਬਰਦਸਤ ਮਤਲਬ ਹੈ ਇੱਕ ਦੌਰ ਹੈ ਕਿ ਤੁਸੀਂ ਬਹੁਤ ਰਿਮੋਟ ਸੈਂਸਿੰਗ ਟੈਕਨੀਕਸ ਔਰ ਬੜੇ ਅੱਛੇ ਤਰੀਕੇ ਨਾਲ ਤੁਸੀਂ ਬੜਾ ਐਕੂਰੇਟਲੀ ਚੀਜ਼ਾਂ ਨੂੰ ਮੋਨੀਟਰ ਕਰ ਸਕਦੇ ਹੋ, ਆਪਣਾ ਡਾਟਾ ਮੈਨੇਜ ਕਰ ਸਕਦੇ ਹੋ। ਅਤੇ ਇੱਕ ਤਾਂ ਸਾਨੂੰ ਇਸ 'ਤੇ ਬਹੁਤ ਡੀਪਲੀ ਸਮਝ ਲਓ ਗੌਰਮੈਂਟ ਲੈਵਲ 'ਤੇ ਸ਼ਾਇਦ ਐਫਰਟਸ ਹੋ ਵੀ ਰਹੀਆਂ ਹੋਣਗੀਆਂ, ਲੇਕਿਨ ਉਹ ਇਤਨੀ ਵਿਜ਼ੀਬਲ, ਇਤਨੀ ਫਾਸਟ ਟਰੈਕ ਨਹੀਂ ਨੇ। ਅਤੇ ਉਹਦੇ ਵਿੱਚ ਦਰਿਆਵਾਂ ਨੂੰ ਵੀ ਮੋਨੀਟਰਿੰਗ ਹੈ, ਉਹਦੀ ਡੈਮਸ ਦੀ ਮੋਨੀਟਰਿੰਗ ਹੀ ਹੈ, ਈਵਨ ਜਿਹੜੀ ਕ੍ਰੌਪਿੰਗ ਏਰੀਆ ਹੈ ਉਹਦੀ ਮੋਨੀਟਰਿੰਗ ਵੀ ਹੈ। ਅਤੇ ਉੱਥੋਂ ਤੁਸੀਂ ਬੜੇ ਔਰ ਈਵਨ ਜਿਹੜੀ ਗਰਾਊਂਡ ਵਾਟਰ ਉਹਦੀ ਵੀ ਮੋਨੀਟਰਿੰਗ ਹੈ। ਉਸ 'ਤੇ ਕੋਈ ਬਹੁਤ ਜ਼ਿਆਦਾ ਕੰਮ ਨਹੀਂ ਹੋ ਰਿਹਾ। ਪਾਕਿਸਤਾਨ ਦੇ ਅੰਦਰ ਪ੍ਰੋਜੈਕਟਸ ਚੱਲ ਰਹੇ ਨੇ ਔਰ ਹੁਣ ਵੀ ਬੜਾ ਐਕਸਟੈਂਸਿਵ ਇੱਕ ਨੈਟਵਰਕ ਡਿਵੈਲਪ, ਟੈਲੀਮੀਟਰੀ ਔਰ ਦੂਸਰਾ ਤੀਸਰਾ ਨੈਟਵਰਕ ਡਿਵੈਲਪ ਕਰਨ ਵਾਸਤੇ ਬਹੁਤ ਵੱਡੇ ਵੱਡੇ ਪ੍ਰੋਜੈਕਟ ਚਲਾ ਰਹੇ ਨੇ। ਵਾਪਡਾ ਵੀ ਪ੍ਰੋਜੈਕਟ ਕਰ ਰਿਹਾ। ਲੇਕਿਨ ਜਿਹੜੀ ਸੈਟਲਾਈਟ ਬੇਸਡ ਟੈਕਨੋਲੋਜੀ ਹੈ ਉਹ ਬਹੁਤ ਜ਼ਰੂਰੀ ਹੈ ਔਰ ਵਕਤ ਦੀ ਜ਼ਰੂਰਤ ਹੈ। ਔਰ ਉਸ ਬੇਸ 'ਤੇ ਫਿਰ ਮਾਡਲਿੰਗ ਹੋ ਕੇ ਪ੍ਰੈਡਿਕਸ਼ਨਸ ਆ ਜਾਣ, ਕਿਉਂਕਿ ਤੁਸੀਂ ਦੇਖੋ ਜਿਹੜਾ ਫ੍ਰੀ ਸੋਰਸ ਡੇਟਾ ਅਵੇਲੇਬਲ ਹੈ ਨੈੱਟ 'ਤੇ, ਜਿਹਦੀ ਕੋਈ ਕਾਸਟ ਨਹੀਂ, ਉਹਦੇ ਉੱਤੇ ਪ੍ਰਾਈਵੇਟ ਲੋਕ ਮਾਡਲ ਚਲਾ ਕੇ ਔਰ ਆਪਣੀ ਚੀਜ਼ਾਂ ਮਤਲਬ ਹੋਣੇ ਤੋਂ ਵੀ ਇਹ ਪ੍ਰੈਡਿਕਸ਼ਨ ਸ਼ੁਰੂ ਹੋ ਗਈਆਂ ਨੇ ਕਿ ਜੀ ਨੈਕਸਟ ਈਅਰ ਦੁਬਾਰਾ ਚਾਂਸ ਹੈ ਕਿ ਇਸ ਤਰ੍ਹਾਂ ਦਾ ਫਲੱਡ ਹੈ। ਔਰ ਨੈਕਸਟ ਈਅਰ ਸ਼ਾਇਦ ਸੈਂਟਰਲ ਐਂਡ ਸਾਊਥ ਪੰਜਾਬ ਐਂਡ ਸਿੰਧ ਇੱਥੇ ਜ਼ਿਆਦਾ ਜ਼ੋਰ ਹੋਏਗਾ ਇਹਦਾ, KP ਸ਼ਾਇਦ ਇੰਨਾ ਜ਼ੋਰ ਨਾ ਹੋਏ। ਅਤੇ ਮਤਲਬ ਇੱਕ ਜਨਰਲ ਡਾਟਾ ਦੀ ਬੇਸ 'ਤੇ ਲੋਕ ਇਸ ਤਰ੍ਹਾਂ ਦੀ ਕਰ ਸਕਦੇ ਨੇ ਪ੍ਰੈਡਿਕਸ਼ਨਸ। ਅਤੇ ਜਿਹੜੀ ਗੌਰਮੈਂਟ ਲੈਵਲ 'ਤੇ ਦੇ ਇਦਾਰੇ ਨੇ ਔਰ ਉਹਨਾਂ ਦੇ ਇਤਨੇ ਫੰਡਸ ਨੇ ਔਰ ਇਤਨੇ ਅੱਛੇ ਜ਼ਹੀਨ ਲੋਕ ਬੈਠੇ ਨੇ ਔਰ ਰਿਸੋਰਸਿਸ ਨੇ ਉਹਨਾਂ ਕੋਲ ਔਰ ਇੰਟਰਨੈਸ਼ਨਲ ਫੰਡਿੰਗ ਵੀ ਹੈ।
ਤੇ ਉਹ ਉੱਥੇ ਬੜੀ ਸੀਰੀਅਸ ਲੈਵਲ 'ਤੇ ਅਗਰ ਐਫਰਟਸ ਹੋਣ ਤੇ ਅਸੀਂ ਇਹ ਜਿਹੜਾ ਇੱਕ ਮਿਸਿੰਗ ਲਿੰਕ ਹੈ ਉਹ ਹੈ ਸਾਡੇ ਕੋਲ ਇਨਫੋਰਮੇਸ਼ਨ ਦਾ, ਡਾਟਾ ਦਾ, ਔਰ ਟਾਈਮਲੀ ਡਾਟਾ ਦਾ, ਕਰੈਕਟ ਡਾਟਾ ਦਾ, ਉਹ ਅਗਰ ਡਿਵੈਲਪ ਕਰ ਦਿੱਤਾ ਜਾਏ ਤੇ ਅਸੀਂ ਬੜੇ ਬਿਹਤਰ ਤਰੀਕੇ ਨਾਲ ਆਪਣੇ ਦਰਿਆਵਾਂ ਨੂੰ ਮੈਨੇਜ ਕਰ ਸਕਦੇ ਹਾਂ, ਐਗਰੀਕਲਚਰ ਨੂੰ ਮੈਨੇਜ ਕਰ ਸਕਦੇ ਹਾਂ। ਜੀ ਮੈਂ ਇਹ ਜਿਹੜੀ ਵੱਟੂ ਸਾਹਿਬ ਵਾਲੀ ਗੱਲ ਹੈ ਇਹਨੂੰ ਥੋੜ੍ਹਾ ਜਿਹਾ ਅੱਗੇ ਵਧਾਉਣਾ ਕਿ ਜਿਹੜੀ ਇਹ ਇੰਡਸ ਵਾਟਰ ਟਰੀਟੀ ਹੈ ਤਜ਼ਾਰ ਸਿਆਸੀ ਹਾਲਾਤ ਕਰਕੇ ਸਸਪੈਂਡ ਹੋਈ ਸੀ ਜਦੋਂ ਇਹ ਫਲੱਡ ਆਏ ਨੇ ਉਸ ਵਕਤ, ਔਰ ਇੰਡੀਆ ਜਿਹੜਾ ਡੇਟਾ ਸ਼ੇਅਰ ਕਰਦਾ ਸੀ ਉਹ ਵੀ ਜਿਹੜਾ ਹੈ ਨਾ ਡਿਪਲੋਮੈਟਿਕ ਚੈਨਲਸ ਦੇ ਜ਼ਰੀਏ ਕਰਦਾ ਸੀ, ਉਹ ਇਸ ਫੋਰਮ ਦੇ ਜ਼ਰੀਏ ਨਹੀਂ ਸੀ ਕਰ ਰਿਹਾ ਕਿਉਂਕਿ ਉਹਨਾਂ ਨੇ ਇਹਨੂੰ ਆਪਣੇ ਵੱਲੋਂ ਇਹਨੂੰ ਸਸਪੈਂਡ ਕੀਤਾ ਹੋਇਆ ਸੀ ਇਸ ਟਰੀਟੀ ਨੂੰ। ਲੇਕਿਨ ਇਸ ਦੇ ਨਾਲ ਨਾਲ ਜਿਹੜਾ ਹੈ ਨਾ ਜੀ ਉਹ ਇਹ ਵੀ ਹੋ ਸਕਦਾ ਸੀ ਇਹਦੇ ਤੇ ਕਿ ਜਿਵੇਂ ਵੱਟੂ ਸਾਹਿਬ ਨੇ ਗੱਲ ਕੀਤੀ ਕਿ ਅੱਜ ਕੱਲ੍ਹ ਇਹ ਜਿਹੜਾ ਰਿਮੋਟ ਸੈਂਸਿੰਗ ਡਿਵਾਈਸਿਸ ਨੇ ਬੜੀਆਂ ਲੇਟੈਸਟ, ਉਹਨਾਂ ਦੇ ਜ਼ਰੀਏ ਔਰ ਖ਼ਾਸ ਤੌਰ 'ਤੇ ਜਿਸ ਤਰ੍ਹਾਂ ਸਾਡੀ ਚਾਈਨਾ ਦੇ ਨਾਲ ਬੜੀ ਟੈਕਨੀਕਲ ਕੋਆਪਰੇਸ਼ਨ ਹੈ ਸਾਰੇ ਸ਼ੋਬਿਆਂ ਦੇ ਵਿੱਚ, ਅਸੀਂ ਚਾਈਨਾ ਦੇ ਨਾਲ ਜਿਹੜਾ ਹੈ ਕੋਆਪਰੇਸ਼ਨ ਹੋਰ ਵਧਾ ਕੇ ਤੇ ਜਿਹੜਾ ਹੈ ਇਹ ਡੇਟਾ ਜਿਹੜਾ ਹੈ ਉਹਦਾ ਬੜਾ ਟਾਈਮਲੀ ਉਹਨੂੰ ਫੋਰਕਾਸਟ ਕਰ ਸਕਦੇ ਹਾਂ ਕਿ ਕਿੱਥੇ ਹੋਇਆ। ਔਰ ਇਹਦੇ ਨਾਲ ਨਾਲ ਟੈਲੀਮੈਟਰੀ ਸਿਸਟਮ ਜਿਹੜਾ ਉਹ 'ਤੇ ਇੰਸਟਾਲ ਕੀਤਾ ਜਾ ਰਿਹਾ। ਤਕਰੀਬਨ 17 ਸਾਈਟਾਂ ਗਵਰਨਮੈਂਟ ਨੇ ਸਿਲੈਕਟ ਕੀਤੀਆਂ ਨੇ, ਉਹਨਾਂ ਦੇ ਉੱਤੇ ਜਿਹੜਾ ਇਹ ਕੰਮ ਚੱਲ ਰਿਹਾ ਔਰ ਬੜੀਆਂ ਮਾਡਰਨ ਟੈਲੀਮੈਟਰੀ ਸਾਈਟਸ ਨੇ ਜਿਹੜੀਆਂ ਬਣ ਰਹੀਆਂ ਨੇ, ਔਰ ਉਹਦੇ ਨਾਲ ਵੀ ਅੱਗੋਂ ਤੋਂ ਜਿਹੜਾ ਹੈ ਨਾ ਜੀ ਇਹ ਮੈਨੇਜ ਕਰਨ ਵਾਸਤੇ ਜਿਹੜਾ ਹੈ ਚੀਜ਼ਾਂ ਨੂੰ ਜ਼ਰਾ ਆਸਾਨੀ ਰਹੇਗੀ। ਇਹਦੇ ਨਾਲ ਨਾਲ ਗਲੇਸ਼ੀਅਰ ਮੈਨੇਜਮੈਂਟ ਦੇ ਵਾਸਤੇ ਵੀ ਜਿਹੜਾ ਹੈ ਇੱਕ ਨਵਾਂ ਲੈਸਨ ਜਿਹੜਾ ਲਰਨ ਕੀਤਾ ਗਿਆ ਔਰ ਉਹਦੇ ਉੱਤੇ ਵੀ ਜਿਹੜੀ ਸਾਡੀ ਮਿਨਿਸਟਰੀ ਆਫ ਵਾਟਰ ਰਿਸੋਰਸਿਸ ਹੈ ਪਾਣੀ ਦੀ ਵਜ਼ਾਰਤ ਉਹ ਉਹਦੇ ਉੱਤੇ ਬੜਾ ਉਹ ਇੱਕ ਨਵਾਂ ਪ੍ਰੋਗਰਾਮ ਜਿਹੜਾ ਉਹ ਚਲਾਇਆ ਗਿਆ ਤਾਂ ਜੇ ਜਿਹੜਾ ਹੈ ਨਾ ਇਹ ਗਲੇਸ਼ੀਅਰ ਮੈਲਟਿੰਗ ਹੁੰਦੀ ਹੈ ਜਿਹਦੀ ਵਜ੍ਹਾ ਤੋਂ ਫਰਦਰ ਫਲੱਡ ਦੀ ਸਿਚੁਏਸ਼ਨ ਜਿਹੜੀ ਉਹ ਐਗਰੀਵੇਟ ਕਰਦੀ ਹੈ ਤੇ ਉਹਨੂੰ ਵੀ ਜਿਹੜਾ ਹੈ ਇਹ ਕੀਤਾ ਜਾ ਰਿਹਾ। ਔਰ ਇਸ ਲਈ ਇਹ ਨਹੀਂ ਹੈ ਕਿ ਅਗਰ ਇਹ ਇੰਡਸ ਵਾਟਰ ਵਾਲਾ ਜਿਹੜੀ ਟਰੀਟੀ ਹੈ ਸਸਪੈਂਡ ਹੋ ਗਈ ਹੈ ਤੇ ਸਾਰੇ ਰਾਹ ਜਿਹੜੇ ਨੇ ਉਹ ਬੰਦ ਹੋ ਗਏ ਨੇ। ਜਿਹੜੀ ਪਬਲਿਕ ਟੂ ਪਬਲਿਕ ਕੰਟੈਕਟ ਜ਼ਾਹਰ ਹੈ ਉਹ ਮਤਲਬ ਉਹ ਪਬਲਿਕ ਹੀ ਆਪਸ ਵਿੱਚ ਕਰ ਸਕਦੀ ਹੈ ਕਿ ਜਿਹੜੇ ਜਿਸ ਤਰ੍ਹਾਂ ਦਾ ਇਹ ਇੱਕ ਤਨਜ਼ੀਮ ਹੈ ਪੰਜਾਬੀ ਕਾਨਫਰੰਸ ਜਾਂ ਇਸ ਤਰ੍ਹਾਂ ਦੀ ਇਹਨਾਂ ਤਨਜ਼ੀਮਾਂ ਦੇ ਲੈਵਲ ਦੇ ਉੱਤੇ ਜਿਹੜਾ ਹੈ ਉਹ ਆਪਸ ਦੇ ਵਿੱਚ ਜਿਹੜਾ ਹੈ ਗੱਲਬਾਤ ਹੋਵੇ। ਔਰ ਫਿਰ ਵੀ ਜਿਹੜਾ ਹੈ ਜਦੋਂ ਸੈਲਾਬ ਦੀ ਸਿਚੁਏਸ਼ਨ ਜਿਹੜੀ ਹੈ ਉਹ ਚੜ੍ਹਦੇ ਪੰਜਾਬ ਵਿੱਚ ਪੈਦਾ ਹੁੰਦੀ ਹੈ ਤੇ ਕਿਸੇ ਨਾ ਕਿਸੇ ਤਰ੍ਹਾਂ ਪਤਾ ਲੱਗ ਹੀ ਜਾਂਦਾ ਹੈ ਜਿਹੜਾ ਹੈ ਲਹਿੰਦੇ ਪੰਜਾਬ ਵਿੱਚ ਵੀ ਕਿ ਜੀ ਫਲਾਣੇ ਤਾਂ ਸੈਲਾਬ ਆ ਗਿਆ, ਔਰ ਸੈਲਾਬ ਜ਼ਾਹਰ ਜਦੋਂ ਉੱਤੋਂ ਚੱਲੇਗਾ ਦਰਿਆ ਨੇ ਨੈਚੁਰਲੀ ਅੱਗੇ ਨੂੰ ਆਉਣਾ ਹੀ ਆਉਣਾ ਔਰ ਉਹਦੇ ਵਾਸਤੇ ਇੱਕ ਵਾਰਨਿੰਗ ਜਿਹੜੀ ਹੈ ਨਾ ਅਨਓਫੀਸ਼ੀਅਲ ਪਬਲਿਕ ਟੂ ਪਬਲਿਕ ਵਾਰਨਿੰਗ ਦਾ ਸਿਸਟਮ ਵੀ ਜਿਹੜਾ ਉਹ ਇਹ ਕੀਤਾ ਜਾ ਸਕਦਾ। ਇਸ ਕਰਕੇ ਰਸਤੇ ਤੇ ਬਹੁਤ ਨੇ ਇਹਨਾਂ ਨੂੰ ਜਿਹੜਾ ਹੈ ਵਾਰਨਿੰਗ ਕਰਨ ਵਾਸਤੇ ਜਾਂ ਇਹਦੇ ਬਾਰੇ ਪਹਿਲੇ ਹੀ ਉਪਾਅ ਕਰਨ ਵਾਸਤੇ। ਸਿਰਫ ਇੰਨਾ ਹੈ ਕਿ ਜ਼ਰਾ ਨੀਅਤ ਠੀਕ ਕਰਕੇ ਤੇ ਉਹਨਾਂ ਦੂਜੇ ਜਿਹੜੇ ਰਸਤੇ ਨੇ ਉਹਨਾਂ ਸਾਰਿਆਂ ਤੋਂ ਜਿਹੜਾ ਨਾ ਫਾਇਦਾ ਚੁੱਕਿਆ ਜਾਏ। ਜੀ ਬਹੁਤ ਸ਼ੁਕਰੀਆ। ਤੇ ਇਹਦੇ ਨਾਲ ਹੀ ਮੇਰੇ ਖਿਆਲ ਅਸੀਂ ਕੋਈ ਆਡੀਅנס ਤੋਂ 2 ਤੋਂ 3 ਸਵਾਲ ਲਵਾਂਗੇ, ਤਕਰੀਰ ਨਹੀਂ। ਪਹਿਲੇ ਤੁਸੀਂ ਇੱਧਰ ਕਰੀ ਦਿਓ, ਪਹਿਲੇ ਦੇ ਦਿਓ। ਨਹੀਂ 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 ਮੈਂ ਦੇਖਿਆ ਨਹੀਂ ਤੁਹਾਡੇ ਵੱਲ। बहुत मेहरबानी, शुक्रिया। मोहम्मद खां कल्लू, डिस्ट्रिक्ट कौंसल फैसलाबाद तो। एक तजवीज़ है बिल्कुल छोटी जी कि जिस तरह 2 भरा एक मरबे के मालक होंगे ने, अद्धा एक कोल अद्धा अद्धा पानी लाते हैं, इस तरह ही चढ़ता पंजाब जिहड़ा साडा भरा है, जिन्ने परसेंट उन्होंने को रकबा है उन्होंने दरियावां का उन्ने परसेंट उन्होंने कहा जाए पानी रोका जाए, बाकी हमेशा चले, ना वो डुबणगे ना असीं डुबांगे। स्टेट गल जिदा कि वापडा साहब वाले फरमाया ना जी कि इन्होंने वास्ते इस तरह ही अगे छोटे छोटे डैम बना के ना सिर्फ उन्होंने तो बिजली पैदा करके अपनी इंडस्ट्री में अपने लोगों को दी जाए, इस तरह ही अगर लगातार पानी चलेगा ना कभी सराब नहीं आएगा, ना ही साढ़े दरियावां दे विच जाके असीं लोग पावांगे मल मार के, ना असीं उत्थे वो सोसाइटियां वगैरह जिहड़े बनाउण वाले हैं ना उन्हां दा भी मूँह बंद हो जाएगा। लिहाजा इस वास्ते मेरी ये तजवीज़ नहीं, मेरी ये रिक्वेस्ट आ छोटे जिमीदार होने के नाते, इंटरनेशनल पंजाबी कॉन्फ्रेंस, क्या ये कॉन्फ्रेंस कोई छोटे जिमीदार वास्ते भी कर रही है? वो सैशन है जिमीदारां वास्ते थोड़ी जी जो सब थोड़ी पिछले साल दे उस तो पिछले साल दे मेरे अजे अपने जाती पैसे मेरे च पे ने 7.5 लाख रुपया मेरे वाले ने 1 टका नहीं दिता। क्या 2 नंबर थोड़ी जी 2 नंबर DAP
ਉਹ ਸੈਸ਼ਨ ਹੈ, ਮੇਰੀ ਗੱਲ ਸੁਣ, ਦੇਖੋ ਮੈਂ ਇੱਥੇ ਗੱਲ ਮੁਕਾਉਂਦਾ, ਮੁਕਾਤੀ ਜਿਵੇਂ ਮੇਰੀ ਗੱਲ ਤੁਸੀਂ ਐਡੀ ਚੰਗੀ ਗੱਲ ਕਰਕੇ ਹੁਣ ਪਾਣੀ ਵਾਸਤੇ ਮੇਰੀ ਇਹ ਰਿਕਵੈਸਟ ਆ, ਕਿਉਂਕਿ ਮੈਂ ਇਹਨੂੰ ਤੋੜਾਂ ਨਾ ਜੀ ਤੇ 10 ਮਿੰਟ ਲਾ ਸਕਦਾ ਵਾਂ ਸਿੰਧ ਨੂੰ ਲੈ ਕੇ ਤੇ ਨਹੀਂ ਉਹ ਮੈਨੂੰ ਸਮਝ ਲਿਆਦਾ। ਇਸ ਵਾਸਤੇ ਮੈਂ ਇੱਥੇ ਗੱਲ ਮੁਕਾਉਣਾ, ਮੇਰੀ ਇਹ ਤਜਵੀਜ਼ ਆ ਕਿ ਪਾਣੀ ਦਾ ਪਾ ਕੀਤਾ ਜਾਏ, ਛੋਟੇ ਜ਼ਿਮੀਦਾਰ ਦਾ ਵੀ ਖਿਆਲ ਕੀਤਾ। ਬਹੁਤ ਮਿਹਰਬਾਨੀ ਜੀ। ਅਗਲਾ ਸਵਾਲ ਦੋਸਤੋ, ਨਾਲ ਹੀ ਮੇਰੇ ਖਿਆਲ 2-3 ਸਵਾਲ ਲੈ ਲਈਏ ਫਿਰ ਬਾਅਦ ਚ। ਅਗਲਾ ਸਵਾਲ ਲੈ ਲਵੋ, ਕਿਉਂਕਿ ਇਹ ਪੂਰਾ ਸੈਸ਼ਨ ਕਿਸਾਨਾਂ ਦਾ ਹੋਣ ਜਾ ਰਿਹਾ ਇੱਥੇ। ਆਖਰੀ 5 ਮਿੰਟ ਨੇ ਜੀ। ਅੱਛਾ, ਮੇਰਾ ਸਵਾਲ ਚੱਲਦਾ ਹੈ। ਮੇਰਾ ਸਵਾਲ ਇਹ ਵੇ ਕਿ ਜਿਵੇਂ ਅਸੀਂ ਬੰਨ੍ਹ ਬਣਾਉਂਦੇ ਹਾਂ ਦਰਿਆਵਾਂ ਦੇ, ਫਿਰ ਅਸੀਂ ਤੋੜਨੇ ਆ। ਜਦਕੀ ਜੀ ਗੱਲ ਹੈ ਕਿ ਜਿਵੇਂ ਬਾਕੀ ਵੀ ਭਾਈਆਂ ਨੇ ਕਿਹਾ ਪਾਣੀ ਵੰਡਾਂ ਦਾ ਪਤਾ, ਅਸੀਂ ਜ਼ਿਮੀਂਦਾਰ ਹਾਂ, ਕਿ ਜਦੋਂ ਕਿ ਬੰਨ੍ਹ ਪਾਣੀ ਰੁੜਦਾ ਹੋਵੇ ਉੱਤੇ ਟੱਪਾ ਰੱਖੀਦਾ ਕਿ ਟੱਪਾ ਮਾਰ ਦਈਦਾ, ਕਿ ਜੇ ਉਹਨੂੰ ਟੱਪਾ ਮਾਰ ਨਹੀਂ ਪੈਂਦਾ ਫਿਰ ਉੱਥੇ ਬੰਨ੍ਹ ਕਿਉਂ ਬਣਾਇਆ ਗਿਆ। ਬਾਕੀ ਮੈਂ ਪਾਣੀ ਦੇ ਮੁਤਲਕ ਇੱਕ ਗੱਲ ਤੁਹਾਨੂੰ ਦੱਸਣਾ ਵਾਂ। ਪਾਣੀ ਆਉਂਦਾ ਇਨਸਾਨ ਨੂੰ, ਮੈਂ ਸਮੁੰਦਰ 'ਚੋਂ ਆਇਆ ਵਾਂ, ਮੈਂ ਸਮੁੰਦਰ 'ਚ ਜਾਣਾ ਹੈ। ਦਰਿਆ ਡੇਕਾਂ ਨਾਲੇ ਰਾਹ ਨੇ ਮੇਰੇ ਰਾਹ ਡੱਕ ਨਾ, ਮੈਂ ਹੜ ਬਣ ਜਾਣਾ ਹੈ। ਮੈਂ ਸਮੁੰਦਰ 'ਚੋਂ ਆਇਆ ਵਾਂ, ਸਮੁੰਦਰ 'ਚ ਜਾਣਾ ਹੈ। ਪਾਣੀ ਆਂਦਾ ਹੈ ਲੋੜਾਂ ਦਾ, ਰੱਖ ਲੈ ਮੈਨੂੰ, ਲੋੜਾਂ ਦਾ ਰੱਖ ਲੈ ਮੈਨੂੰ, ਮੈਨੂੰ ਐਵੇਂ ਬੰਨ ਨਾ ਮਾਰ, ਮੈਂ ਰੁੜ ਜਾਣਾ ਹੈ। ਮੈਂ ਸਮੁੰਦਰ 'ਚੋਂ ਆਇਆ, ਸਮੁੰਦਰ 'ਚ ਜਾਣਾ ਹੈ। ਪਿੱਛੇ ਦੇ ਦਿਓ ਜੀ। ਆਖਰੀ ਸਵਾਲ ਇਸ ਸੈਸ਼ਨ ਦਾ ਜੀ, ਇਹ ਕੁਇਕਲੀ ਲੈ ਲਓ ਤਾਂ ਕਿ ਅਗਲੇ ਸੈਸ਼ਨ ਨਾਲ ਵਧੀਏ ਜੀ। ਸਤਿ ਸ਼੍ਰੀ ਅਕਾਲ ਜੀ। ਮੈਂ ਗੁਰਰੀਤ ਬਰਾੜ ਕੈਲੀਫੋਰਨੀਆ ਸਟੇਟ ਯੂਨੀਵਰਸਿਟੀ 'ਚ ਐਗਰੀਕਲਚਰ ਸਾਇੰਸ ਦਾ ਕੰਮ ਕਰਦਾ, ਅਤੇ ਮੇਰੀ ਖਾਸ ਦਿਲਚਸਪੀ ਹੈ ਸਾਰੇ ਖਿੱਤੇ ਦੇ ਵਿੱਚ ਕਲਾਈਮੇਟ ਚੇਂਜ ਇੰਪੈਕਟਸ ਅਤੇ ਪਾਣੀ ਦੇ ਵਿੱਚ। ਵੱਟੂ ਸਾਹਿਬ ਨੇ ਬਹੁਤ ਸੋਹਣੀਆਂ ਗੱਲਾਂ ਕੀਤੀਆਂ ਅਤੇ ਪੋਲਿਸੀ ਦੀ ਗੱਲ ਕੀਤੀ ਤੁਸੀਂ। ਮੈਨੂੰ ਬੜੀ ਖੁਸ਼ੀ ਹੋਈ, ਘੱਟੋ ਘੱਟ ਇਸ ਪੰਜਾਬ ਦੇ ਵਿੱਚ ਪੋਲਿਸੀ, ਕਲਾਈਮੇਟ ਚੇਂਜ ਪੋਲਿਸੀ ਪਈ ਹੈ ਤੁਹਾਡੀ ਵੈਬਸਾਈਟ 'ਤੇ। 36 ਪੇਜ ਦਾ ਡਾਕੂਮੈਂਟ ਆ, ਮੈਂ ਪੜ੍ਹਿਆ। ਉਧਰਲੇ ਪੰਜਾਬ ਵਾਲਿਆਂ ਕੋਲ ਤਾਂ ਉਹ ਵੀ ਹੈ ਨਹੀਂ। ਪਰ ਕਈ ਵਾਰ ਇਹ ਹੁੰਦਾ ਕਿ ਪੋਲਿਸੀ ਪਈ ਰਹਿ ਜਾਂਦੀ ਹੈ, ਜਦੋਂ ਤੱਕ ਉਹ ਟੌਪ ਡਾਊਨ ਬਹੁਤੀ ਵਾਰ ਕੰਮ ਨਹੀਂ ਕਰਦੀ, ਉਹ ਬਾਟਮ ਅਪ ਅਪਰੋਚ ਵੀ ਕਰਨੀ ਪੈਂਦੀ ਹੈ। ਸੋ ਤੁਸੀਂ ਗੱਲ ਕੀਤੀ ਮੁਕਾਮੀ ਲੋਕਾਂ ਦੀ ਸ਼ਮੂਲੀਅਤ। ਯੂਨਾਈਟਿਡ ਨੇਸ਼ਨਸ ਵੀ ਮੰਨਦਾ ਕਿ ਮੁਕਾਮੀ ਲੋਕਾਂ ਦੀ ਸ਼ਮੂਲੀਅਤ ਤੋਂ ਬਗੈਰ ਆਲਮੀ ਤਪਸ਼ ਦਾ ਅਸੀਂ ਨਹੀਂ ਹੱਲ ਕੱਢ ਸਕਦੇ। ਸੋ ਮੇਰਾ ਸਵਾਲ ਇਹ ਹੈ ਕਿ ਮੁਕਾਮੀ ਲੋਕਾਂ ਦੀ ਸ਼ਮੂਲੀਅਤ ਨੂੰ ਲੈ ਕੇ ਕਲਾਈਮੇਟ ਚੇਂਜ ਇੰਪੈਕਟ ਸਾਰੇ ਖਿੱਤੇ ਦੇ ਵਿੱਚ ਕਿਸ ਤਰ੍ਹਾਂ ਦਾ ਕੰਮ ਹੋ ਰਿਹਾ ਅਤੇ ਅਪਰਚੂਨਿਟੀਜ਼ ਕੀ ਨੇ? ਜੀ ਇੱਧਰ ਦੇ ਦੇਣਾ ਜ਼ਰਾ। ਜੀ, ਮੇਰਾ ਨਾਮ ਨੌਰੀਨ ਹੈਦਰ ਹੈ। ਮੈਂ ਕਲਾਈਮੇਟ ਚੇਂਜ, ਇਨਵਾਇਰਮੈਂਟ, ਡਿਜ਼ਾਸਟਰ ਮੈਨੇਜਮੈਂਟ 'ਤੇ ਕੰਮ ਕਰ ਰਹੀ ਹਾਂ। ਕੋਈ 20 ਸਾਲ ਹੋ ਗਏ ਮੈਨੂੰ। ਅੱਜ ਕਾਨਫਰੰਸ 'ਤੇ ਇਰਫਾਨ ਸਾਹਿਬ ਨੇ ਬੁਲਾਇਆ ਅਤੇ ਮੈਂ ਬੜੀ ਹੈਰਾਨ ਹੋਈ ਹਾਂ ਕਿ ਇਤਨੇ ਵੱਡੇ ਐਕਸਪਰਟ ਬੈਠੇ ਹੋਏ ਨੇ। 2-3 ਗੱਲਾਂ ਦਾ ਮੈਨੂੰ ਅੱਜ ਪਤਾ ਲੱਗਿਆ ਉਹਨਾਂ ਦੀ ਜ਼ੁਬਾਨੀ, ਕਿ ਸੈਲਾਬ ਆਇਆ ਚਨਾਹ ਦੇ ਵਿੱਚ, ਸਤਲੁਜ ਦੇ ਵਿੱਚ ਅਤੇ ਰਾਵੀ ਦੇ ਵਿੱਚ, ਅਤੇ ਫਾਇਦਾ ਇਹ ਹੋਇਆ ਕਿ ਡੈਮ ਇੰਡਸ ਅਤੇ ਜੇਹਲਮ ਦਾ ਭਰ ਗਿਆ। ਇੱਕ ਤਾਂ ਗੱਲ ਹੈ ਵੇ ਕਿ ਤੁਸੀਂ ਕਿ ਇੱਕ ਗੱਲ ਜਿਹੜੀ ਕਰਨ ਲਈ ਆਏ ਸੋ, ਉਹ ਗੱਲ ਐਸੀ ਕਿ ਸੈਲਾਬ ਆ ਕੇ ਤਬਾਹੀ ਕਿਉਂ ਬਣਿਆ। ਇਸ ਗੱਲ 'ਤੇ ਤੁਸੀਂ ਕੋਈ ਦੋ ਮੁਅੱਜ਼ਜ਼ ਮਹਿਮਾਨਾਂ ਨੇ ਕੋਈ ਗੱਲ ਨਹੀਂ ਦੱਸੀ ਕਿ ਇਹ ਸੈਲਾਬ ਤਬਾਹੀ ਕਿਉਂ ਬਣ ਗਿਆ। ਮੈਂ ਛੋਟੀ ਜਿਹੀ ਗੱਲ ਕਰਕੇ ਵਕਤ ਚੂੰਕਿ ਸਾਡੇ ਕੋਲ ਥੋੜ੍ਹਾ ਹੀ ਰਹਿ ਗਿਆ, ਔਰ ਫਿਰ ਕਿਸੇ ਵਕਤ ਬੈਠਾਂਗੇ ਅਤੇ ਮੈਂ ਗੱਲ ਕਰਾਂਗੀ। ਦੇਖੋ ਜੀ, ਸੱਚੀ ਗੱਲ ਕਰਨੀ ਚਾਹੀਦੀ ਹੈ ਔਰ ਸੱਚੀ ਗੱਲ ਲੋਕਾਂ ਤੱਕ ਪਹੁੰਚਾਉਣੀ ਚਾਹੀਦੀ ਹੈ। ਤੁਸੀਂ ਕਿਹਾ ਜੀ 9 ਲੱਖ ਦਾ ਰੇਲਾ ਆਇਆ। 9 ਲੱਖ ਦਾ ਫਿਗਰ, 9 ਲੱਖ ਕਿਊਸੈਕ ਦਾ ਕਿਤੇ ਵੀ ਨਹੀਂ ਹੈਗਾ। ਇਹ ਅੱਜ ਅਸੀਂ ਪਹਿਲੀ ਵਾਰੀ ਗੱਲ ਸੁਣੀ ਕਿ 9 ਲੱਖ ਦਾ ਰੇਲਾ ਆਇਆ। ਨਾ FFC ਦੀ ਵੈਬਸਾਈਟ 'ਤੇ ਦੋ ਬਿਰਾਜ ਫੇਲ ਹੋਏ ਨੇ ਇਸ 2025 ਦੇ ਸੈਲਾਬ ਵਿੱਚ। 2 ਬਿਰਾਜ ਫੇਲ ਹੋਏ, ਮੈਂ ਦੱਸ ਦਿੰਦੀ ਹਾਂ। ਇੱਕ ਤ੍ਰਿਮੂ ਬਿਰਾਜ ਫੇਲ ਹੋਇਆ ਔਰ ਪਾਣੀ ਨਹੀਂ ਕੱਢ ਸਕਿਆ, 5 ਲੱਖ ਕਿਊਸੈਕ ਪਾਣੀ ਵੀ ਨਹੀਂ ਕੱਢ ਸਕਿਆ। ਔਰ ਇੱਕ ਪੰਜਨਦ ਬਿਰਾਜ ਫੇਲ ਹੋਇਆ ਜਿਹੜਾ ਕਿ 8 ਲੱਖ ਕਿਊਸੈਕ ਪਾਣੀ ਨਹੀਂ ਕੱਢ ਸਕਿਆ। ਸੈਲਾਬ ਸਿਰਫ ਚਨਾਹ ਦੇ ਵਿੱਚ ਸੀ, ਇੰਡਸ ਦੇ ਵਿੱਚ ਕੋਈ ਫਲੱਡ ਨਹੀਂ ਸੀ, ਜੇਹਲਮ ਦੇ ਵਿੱਚ ਕੋਈ ਫਲੱਡ ਨਹੀਂ ਸੀ। ਬਲਕਿ ਜੇਹਲਮ ਦੇ ਵਿੱਚ ਤੇ ਪਾਣੀ ਉੱਤੇ ਪਿੱਛੇ ਮੰਗਲਾ ਦੇ ਰੋਕ ਲਿਆ ਗਿਆ ਸੀ। ਚਨਾਹ ਦੇ ਵਿੱਚ ਜਿਹੜਾ ਪਾਣੀ ਸੀ ਉਹ ਤ੍ਰਿਮੂ ਨੇ ਵੀ ਕੱਢਣਾ ਸੀ। 6 ਲੱਖ ਦੀ 8 ਲੱਖ ਦੀ ਕਪੈਸਿਟੀ ਤ੍ਰਿਮੂ ਦੀ ਵੀ ਹੈ, ਔਰ ਪੰਜਨਦ ਨੇ ਵੀ ਕੱਢਣਾ ਸੀ, ਜਿਹਦੀ ਕਿ ਤੁਸੀਂ 200 ਅਰਬ ਰੁਪਇਆ ਲਾ ਕੇ ADB ਦਾ ਰੀਮੋਡਲਿੰਗ ਉਹਦੀ ਕੀਤੀ ਹੈ। ਔਰ ਉਸ ਰੀਮੋਡਲਿੰਗ ਦਾ ਇਫਤਤਾਹ ਹੋਇਆ ਮਾਰਚ 2025 ਦੇ ਵਿੱਚ। ਉਸ ਸੈਲਾਬ ਤੋਂ 6 ਮਹੀਨੇ ਪਹਿਲੇ ਉਹਦਾ ਇਫਤਤਾਹ ਹੋਇਆ ਔਰ ਪੰਜਨਦ ਪਾਣੀ ਨਹੀਂ ਕੱਢ ਸਕਿਆ।
ਉਹ ਪੰਜ ਨਦ ਜਿਹਦੀ ਆਲਰੇਡੀ ਕਪੈਸਿਟੀ ਅਸੀਂ 2010 ਵਿੱਚ ਦੇਖੀਏ ਕਿ ਉਹ 1 ਮਿਲੀਅਨ ਕਿਊਸਿਕ ਪਾਣੀ ਕੱਢ ਕੇ ਦਿਖਾਇਆ ਉਹਨੇ, ਔਰ ਅਸੀਂ ਆਪਣੀਆਂ ਅੱਖਾਂ ਨਾਲ ਵੇਖਿਆ। ਉਹ 7 ਲੱਖ ਕਿਊਸਿਕ ਪਾਣੀ ਨਹੀਂ ਕੱਢ ਸਕਿਆ, ਜਿਹਦਾ 200 ਅਰਬ ADB ਦਾ ਪ੍ਰੋਜੈਕਟ ਲਾ ਕੇ ਉਹਦੀ ਕਪੈਸਿਟੀ ਵਧਾਈ ਗਈ। ਨਤੀਜਤਨ ਕੀ ਹੋਇਆ? ਪਾਣੀ ਬਲੌਕ ਹੋਇਆ, ਡਾਊਨ ਸਟ੍ਰੀਮ ਮੁਲਤਾਨ ਪਾਣੀ ਬੈਕ ਹੋਇਆ। 1 ਮਹੀਨਾ ਪਾਣੀ ਅਲੀਪੁਰ ਔਰ ਜਲਾਲਪੁਰ ਪੀਰ ਵਾਲਾ ਖੜਾ ਰਿਹਾ, ਔਰ ਬਾਰ-ਬਾਰ ਪਾਣੀ ਆਇਆ ਔਰ ਬਾਰ-ਬਾਰ ਪਿੱਛੇ ਗਿਆ, ਔਰ ਬਾਰ-ਬਾਰ ਪਾਣੀ ਆਇਆ ਔਰ ਬਾਰ-ਬਾਰ ਪਿੱਛੇ ਗਿਆ। ਕੋਈ ਜਵਾਬ ਦੇਣ ਵਾਲਾ ਹੈ? ਕੋਈ ਅਕਾਊਂਟੇਬਿਲਿਟੀ ਹੈ ਉਸ ਪੈਸੇ ਦੀ? ਕਰਜ਼ੇ ਦਾ ਪੈਸਾ ਸੀ, ਕੋਈ ਜਵਾਬਦੇਹੀ ਹੈ? ਤੁਸੀਂ ਕਹਿੰਦੇ ਹੋ ਜੀ ਇੰਡੀਆ ਦੱਸ ਦੇਵੇ, ਇੰਡੀਆ ਦੱਸ ਦੇਗਾ ਤਾਂ ਫਿਰ ਤੁਸੀਂ ਕੀ ਕਰ ਲੋਗੇ? ਜੇ ਉਹ 4 ਦਿਨ ਪਹਿਲੇ ਦੱਸ ਦੇਗਾ, ਜਿਹੜੀ ਇਨਕਰੋਚਮੈਂਟ ਰਾਵੀ ਤੇ ਬਣੀ ਹੋਈ ਸੀ ਉਹ 4 ਦਿਨ ਦੇ ਵਿੱਚ ਜਾਂ 6 ਦਿਨ ਦੀ ਪਹਿਲੇ ਅਗਾਊ ਆ ਜਾਏਗੀ ਪੇਸ਼ੀਨ ਕੋਈ, ਤੇ ਉਹ ਸਾਰਾ ਕੁਝ ਲਪੇਟਿਆ ਜਾਏਗਾ। ਗੱਲ ਤੇ ਇਹ ਵੇ ਕਿ ਰਾਵੀ ਦੇ ਵਿੱਚ ਜਿਹੜਾ ਸੁਪਰ ਫਲੱਡ, ਸੁਪਰ ਨਾ ਸੀ ਨਾ ਉਹ ਐਕਸਟ੍ਰੀਮ ਹਾਈ ਸੀ ਨਾ ਉਹ ਹਾਈ ਸੀ, ਬਿਲਕੁਲ 2,40,000 ਦਾ ਫਲੱਡ ਸੀ, ਜਿਹੜਾ ਕਿ ਰਾਵੀ ਨੇ ਆਪਣੇ ਹਿਸਟੋਰੀਕਲ ਪਲੇਨਸ ਦੇ ਬਾਹਰ ਵੀ ਨਹੀਂ ਗਿਆ, 1 ਇੰਚੀ ਬਾਹਰ ਨਹੀਂ ਗਿਆ। ਸਾਰੀ ਮੁਸੀਬਤ ਇਨਕਰੋਚਮੈਂਟ ਦੀ ਪਈ। ਮੈਂ ਇੱਕ ਹੋਰ ਗੱਲ ਦੱਸ ਦਿੰਦੀ ਹਾਂ ਜੀ, ਵੈਬਸਾਈਟ ਤੇ ਪਈ ਹੋਈ ਹੈ 4 ਜੂਨ 2025 ਦੀ ਮਿੰਟਸ ਆਫ ਦੀ ਮੀਟਿੰਗ, ਜਾ ਕੇ ਦੇਖ ਲਵੋ। ਜਦੋਂ ਪੰਜਾਬ ਇਰੀਗੇਸ਼ਨ ਡਿਪਾਰਟਮੈਂਟ ਦੇ ਰਿਪਰੈਜ਼ੈਂਟੇਟਿਵ ਨੂੰ ਕਿਹਾ ਗਿਆ ਕਿ ਜੀ ਕੋਈ ਇਨਕਰੋਚਮੈਂਟ ਹੈ ਫਲੱਡ ਪਲੇਨਸ ਦੇ ਵਿੱਚ ਰਾਵੀ ਦੀ ਜਾਂ ਚਨਾਹ ਦੀ ਜਾਂ ਜੇਹਲਮ ਦੀ, ਉਹਨੇ ਕਿਹਾ ਕੈਟੇਗੋਰਿਕਲੀ ਕਿ ਜੀ ਕੋਈ ਇਨਕਰੋਚਮੈਂਟ ਕ੍ਰਿਟੀਕਲ ਨਹੀਂ ਹੈਗੀ, ਔਰ ਸਾਰੀ ਮੁਸੀਬਤ ਇਨਕਰੋਚਮੈਂਟ ਨਾਲ ਆਈ। ਚਨਾਹ ਦੀ ਗੱਲ ਤੁਸੀਂ ਕਹਿ ਰਹੇ ਹੋ, ਚਨਾਹ ਦਾ ਪਾਣੀ ਲੰਘਿਆ ਹੀ ਨਹੀਂ ਬਰਾਜਿਸ ਤੋਂ, ਔਰ ਤੁਸੀਂ ਕਹਿ ਰਹੇ ਹੋ ਕਿ ਜੀ ਕੋਈ ਐਸੀ ਗੱਲ ਨਹੀਂ ਹੈਗੀ, ਇਹ ਪਾਲਿਸੀ ਦਾ ਡਿਸੀਜਨ ਠੀਕ ਹੋ ਜਾਏਗਾ, ਗਵਰਨੈਂਸ ਠੀਕ ਹੋ ਜਾਏਗੀ ਤੇ ਬਸ ਇਹ ਅਗਲੇ ਸਾਲ ਬਰਾਬਰ ਹੋ ਜਾਏਗਾ। ਅਗਲੇ ਸਾਲ ਦੇ ਸਲਾਬ ਆਉਣ ਵਿੱਚ ਸਿਰਫ ਜਨਾਬ 6 ਮਹੀਨੇ ਰਹਿ ਗਏ, ਤੇ ਇਹ ਹੈ ਕਹਾਣੀ। मेरा ख्याल है कि ये बहुत अहम गल आ 2 मिनट ज़रा ये बहुत अहम गल की इन्होंने कि जिहड़ी असी बराजस की रीहैबिलिटेशन की, क्योंकि मेरा भी यही सवाल सीगा, मैं नहीं किया और बल्कि इससे थोड़ी मेरा वर्किंग भी है, असी इकट्ठे काम कर रहे हैं। तो वो बराज रीहैबिलिटेशन की गई 2014-15 के अंदर प्रोजेक्ट बनाया गया कि असी इन्हां बराजस दी नूं अपग्रेड करना ताकि जिहड़े क्लाइमेट चेंज के नतीजे सैलाब ज़्यादा अगर अमाउंट च आंदा तो पास ऑन कर सकन। तो बदकिस्मती नाल वो तो जिन्ना पहले करते सी उन्ना भी नहीं कर सके, और बिल्कुल दुरुस्त फिगर है कि तरीमू जिहड़ा है 5.5 लाख तो उपर नहीं जा सकिया। और मैनू जिहड़े इरीगेशन के अमले ने दसिया कुछ लोगों ने कि जिहड़ा 5 नौ असीं 6 लाख 6.5 लाख कीता, वो भी असीं धक्के नाल गेज कीती उपर, उन्ना भी नहीं कढ़िया उन्हें जिन्नी उसकी कैपेसिटी सी। ये कोई इनकुआयरी कोई गलबात कि ये जो 200 अरब रुपया लाया सी बराजस नूं अपग्रेड करने वास्ते, वो क्यों फेल होए? ये इरीगेशन डिपार्टमेंट वाले को दस सकता आके नहीं, वैसे ਤੁਹਾਡੀ ਇਨਫੋਰਮੇਸ਼ਨ ਹੈ वैसे नहीं मैं ਇਹਦੇ ਬਾਰੇ ਕੋਈ ਇਨਫੋਰਮੇਸ਼ਨ ਇਸ ਤੋਂ ਨਹੀਂ ਇਸ ਪਬਲਿਕ ਫੋਰਮ ਤੇ ਸਾਂਝੀ ਕਰਾਂਗਾ, ਕਿਉਂਕਿ ਮੈਂ ਆਪ ਇੱਕ ਸਰਕਾਰੀ ਅਫਸਰ ਹਾਂ। ਇਹ ਇਰੀਗੇਸ਼ਨ ਦਾ ਬੰਦਾ ਹੀ ਆ ਕੇ ਦੱਸ ਸਕਦਾ ਇਹਦੇ ਬਾਰੇ ਗੱਲ ਜਿਹੜੀ ਹੈ। ਇਹ ਉਸ ਮਹਿਕਮੇ ਦਾ ਵੀ ਬੰਦਾ ਫਿਰ ਨਾਲ ਚਾਹੀਦਾ ਸੀ ਹੁੰਦਾ ਇੱਥੇ। ਹਾਂ ਵਟੂ ਸਾਹਿਬ ਤੁਸੀਂ ਇਸ ਤੇ ਕੋਈ ਅੱਛਾ ਨਹੀਂ ਜੀ, ਮੇਰਾ ਖਿਆਲ ਹੈ ਕਿ ਅਗਲੀ ਦਫਾ ਇਰੀਗੇਸ਼ਨ ਵਾਲੇ ਵੀ ਨਾਲ ਸ਼ਾਮਿਲ ਹੋਣਗੇ। ਦੋਸਤ ਆਪਣੀ ਆਪਣੀ ਨਸ਼ਿਸਤ ਉੱਤੇ ਬਹਿ ਜਾਓ, ਇਹ ਸੈਸ਼ਨ ਖਤਮ ਹੋ ਗਿਆ ਔਰ ਜੀ ਕੰਕਲੂਡ ਕਰ ਦਿਓ ਜਲਦੀ। ਕਲਾਈਮੇਟ ਚੇਂਜ ਦੇ ਬਾਰੇ 'ਚ ਇੱਕ ਸਵਾਲ ਸੀ। ਅੱਛਾ, ਕਲਾਈਮੇਟ ਚੇਂਜ ਦਾ ਇਸ ਤਰ੍ਹਾਂ ਹੈ ਕਿ ਜੋ ਪਾਲਿਸੀ ਤੇ ਬਹੁਤ ਅੱਛੀ ਹੈ, ਜਿਸ ਤਰ੍ਹਾਂ ਤੁਸੀਂ ਕਹਿ ਰਹੇ ਹੋ ਕਿ ਬਹੁਤ ਜ਼ਬਰਦਸਤ ਚੀਜ਼ਾਂ ਬਣੀਆਂ, ਲੇਕਿਨ ਅੱਗੇ ਹੈ ਕਿ ਉਸ ਦੀ ਇੰਪਲੀਮੈਂਟੇਸ਼ਨ ਕਿਸ ਨੇ ਕਰਨੀ ਹੈ, ਕਿਉਂਕਿ ਜਿਹੜੀ ਪਾਲਿਸੀ ਬਣਾਈ ਗਈ ਹੈ ਜਾਂ ਜਿੱਥੇ ਬਣੀ ਹੈ ਉਹ ਤੇ ਓਰੀਜਨਲ ਸਟੇਕ ਹੋਲਡਰ ਕਿ ਜਿਹੜੇ ਫੈਕਟਰੀਜ਼ ਨੇ ਉਹਨਾਂ ਦਾ ਕੀ ਰੋਲ ਸੀ, ਉਹਨਾਂ ਨੇ ਕਿਸ ਹੱਦ ਤੱਕ ਇਨਪੁਟ ਦਿੱਤੀ ਇਸ ਪਾਲਿਸੀ ਦੇ ਅੰਦਰ, ਦਿਸ ਇਜ਼ ਨਾਟ ਨੋਨ। ਠੀਕ ਹੈ, ਤੇ ਪਾਲਿਸੀਜ਼ ਤੇ ਬਹੁਤ ਅੱਛੀਆਂ ਔਰ ਬਹੁਤ ਫੈਂਸੀ ਨੇ, ਲੇਕਿਨ ਉਸ ਦੀ ਇੰਪਲੀਮੈਂਟੇਸ਼ਨ ਤੇ ਜਾਈਏ ਤੇ ਅਜੇ ਤੱਕ ਤੇ ਇਦਾਰੇ ਵੀ ਤਿਆਰ ਨਹੀਂ ਆਪਣਾ ਰੋਲ ਪਲੇ ਕਰਨ ਦੇ। ਮਤਲਬ ਪਬਲਿਕ ਜਾਂ ਇੱਕ ਕਾਮਨ ਪਰਸਨ ਉਹ ਤੇ ਐਂਡ ਤੇ ਉਹਨੂੰ ਪਤਾ ਚੱਲੇਗਾ ਕਿ ਯਾਰ ਕੋਈ ਕਲਾਈਮੇਟ ਚੇਂਜ ਵੀ ਹੁੰਦੀ ਹੈ ਔਰ ਸੈਲਾਬ ਬਾਰ-ਬਾਰ ਆ ਰਹੇ ਨੇ ਤੇ ਸਾਨੂੰ ਕੀ ਕਰਨਾ ਚਾਹੀਦਾ ਹੈ, ਜਾਂ ਬਾਪ ਦਾਦਾ ਕੀ ਕਰਦੇ ਸੀ ਅਸੀਂ ਉਸ 'ਤੇ ਹੀ ਵਾਪਸ ਚਲੇ ਜਾਈਏ। ਉਹ ਤਾਂ ਇੱਕ ਬਿਲਕੁਲ ਐਂਡ ਲੈਵਲ ਹੈ। ਲੇਕਿਨ ਜੇ ਇਦਾਰੇ ਪਾਲਿਸੀ ਬਣਾਉਣ 'ਚ ਇਨਵੋਲਵ ਰਹੇ ਨੇ ਜਾਂ ਜਿਨ੍ਹਾਂ ਨੇ ਇੰਪਲੀਮੈਂਟ ਕਰਨਾ ਹੈ, ਅਜੇ ਤਾਂ ਉਹ ਵੀ ਰੈਡੀ ਨਹੀਂ ਕਿ ਉਹ ਆਪਣਾ ਰੋਲ ਕਿਸ ਤਰ੍ਹਾਂ, ਮਤਲਬ ਪੰਜਾਬ ਵਾਟਰ ਕੌਂਸਲ ਬਣਨੀ ਹੈ, ਇੰਟੀਗ੍ਰੇਟਿਡ ਵਾਟਰ ਰਿਸੋਰਸ ਮੈਨੇਜਮੈਂਟ ਦੇ ਤਹਿਤ ਸਿਸਟਮ ਬਣਨੇ ਨੇ। ਅੱਛਾ, ਹੁਣ
ਇੱਕ ਅਦਾਰਾ ਹੈ ਉਹ ਦੂਜੇ ਨਾਲ ਡਾਟਾ ਹੀ ਨਹੀਂ ਸ਼ੇਅਰ ਕਰ ਲਿਆ ਇੰਟਰਨਲੀ, ਅਸੀਂ ਤੇ ਟਰਾਂਸ ਬਾਉਂਡਰੀ ਦੀ ਗੱਲ ਕਰ ਰਹੇ ਹਾਂ। ਵਾਸਾ ਜਿਹੜਾ ਹੈ ਉਹ ਇਰੀਗੇਸ਼ਨ ਨੂੰ ਨਹੀਂ ਡਾਟਾ ਦੇਗਾ, ਔਰ ਇੰਡਸਟਰੀ ਡਿਪਾਰਟਮੈਂਟ ਹੈ ਉਹ ਇਰੀਗੇਸ਼ਨ ਨੂੰ ਨਹੀਂ ਦੇਗਾ, ਤੇ ਮਤਲਬ ਉਹ ਅਜੇ ਬਹੁਤ ਸਾਰੇ ਮਸਾਇਲ ਨੇ। ਪਾਲਿਸੀ ਇਜ਼ ਗੁੱਡ, ਬੜੀ ਫੈਂਸੀ ਪਾਲਿਸੀ ਹੈ, ਬਟ ਉਹਦੇ ਅਮਲ ਦਰਾਮਦ ਅਗਰ ਨਹੀਂ ਹੋਏਗਾ ਤੇ ਫਿਰ ਰਿਜ਼ਲਟ ਨਹੀਂ ਬਰਾਮਦ ਹੋਣਗੇ। ਬਹੁਤ ਸ਼ੁਕਰੀਆ ਜੀ। ਸਾਡੀ ਕਾਨਫਰੰਸ ਦੀ ਇੱਕ ਪਾਲਿਸੀ ਹੈ ਕਿ ਅਸੀਂ ਵੇਲੇ ਸਿਰ ਚੀਜ਼ਾਂ ਮੁਕਾਈਏ, ਇਸ ਲਈ ਉਹਨੂੰ ਇੰਪਲੀਮੈਂਟ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਇੱਥੇ ਸਾਰੇ ਦੋਸਤ ਆ ਜਾਣ, ਤਿੰਨੇ ਹੀ ਦੋਸਤ, ਤੁਹਾਡੀ ਇੱਕ ਤਸਵੀਰ ਬਣੇਗੀ ਔਰ ਇੱਕ ਤੋਹਫਾ ਤੁਹਾਨੂੰ ਦਿੱਤਾ ਜਾਏਗਾ। ਦੂਜੀ ਗੱਲ ਇਹ ਦੋਸਤ ਪੁੱਛਦੇ ਨੇ ਕਾਨਫਰੰਸ ਕਿਉਂ ਕਰਾਈ ਜਾਂਦੀ ਹੈ। ਇਸ ਤਰ੍ਹਾਂ ਦਾ ਪੰਡਾਲ ਸਜਾਉਣ ਲਈ ਜਿੱਥੇ ਆਵਾਮ ਜਿਹੜੀ ਹੈ ਖੁੱਲ੍ਹ ਕੇ ਸਵਾਲ ਵੀ ਪੁੱਛ ਸਕੇ, ਔਰ ਪੰਜਾਬ ਦੀ ਸਵਾਣੀ ਸਿਰਫ ਗੋਲ ਰੋਟੀ ਨਹੀਂ ਬਣਾਉਂਦੀ, ਇੰਜ ਦੀਆਂ ਗੱਲਾਂ ਵੀ ਦੱਸਦੀ ਹੈ ਕਿ ਕਿੰਨਾ ਪਾਣੀ ਕਿੱਧਰੋਂ ਟੁਰਿਆ ਤੇ ਕਿੰਨਾ ਪਾਣੀ ਕਿੱਥੇ ਅਪੜਿਆ। ਸੋ ਇਹ ਹੈ ਇੰਟਰਨੈਸ਼ਨਲ ਪੰਜਾਬੀ ਕਾਨਫਰੰਸ। ਲੋਕਾਂ ਦਾ ਧਿਆਨ ਸਿਰਫ ਢੋਲ ਵੱਲ ਜਾਂਦਾ, ਕਿਉਂਕਿ ਉਹ ਢੋਲ ਤੋਂ ਗਾਂਹ ਟੱਪ ਕੇ ਵੇਖਦੇ ਹੀ ਨਹੀਂ ਕਿ ਪਿੱਛੇ ਹੜ੍ਹ ਆਏ ਨੇ, ਅੱਗੇ ਕਿਸਾਨੀ ਮੁੱਦਾ ਪਿਆ ਹੋਇਆ, 2 ਕਰੋੜ ਤੋਂ ਵੱਧ ਬੱਚੇ ਸਕੂਲਾਂ ਤੋਂ ਬਾਹਰ ਬੈਠੇ ਨੇ, ਮਾਂ ਬੋਲੀ ਨੂੰ ਜੰਦਰਾ ਵੱਜਾ ਹੋਇਆ। ਸੋ ਢੋਲ ਜਿਹਨੂੰ ਪਸੰਦ ਹੈ ਉਹ ਢੋਲ ਜ਼ਰੂਰ ਸੁਣੇ। ਇਸ ਮੁੱਦੇ 'ਤੇ ਜਿਸ ਗੱਲ ਸੁਣਨੀ ਉਹ ਸਾਰੇ ਦੋਸਤ ਮੌਜੂਦ ਨੇ। ਸਾਡਾ ਅਗਲਾ ਸੈਗਮੈਂਟ ਹੈ ਜਨਾਬ, ਇੱਕ ਜ਼ਮਾਨਾ ਸੀ ਜਦੋਂ ਇੰਡੀਅਨ ਫਿਲਮ ਇੰਡਸਟਰੀ ਜ਼ਿਆਦਾ ਫਲਰਿਸ਼ ਨਹੀਂ ਸੀ ਕਰ ਰਹੀ, ਉਦੋਂ ਪਾਕਿਸਤਾਨ ਦੇ ਵਿੱਚ ਲਾਹੌਰ ਦੇ ਵਿੱਚ ਲਾਲੀਵੁੱਡ ਸੀ, ਔਰ ਮਿਊਜ਼ਿਕ ਇੰਡਸਟਰੀ ਵੀ ਇੱਥੇ ਬਹੁਤ ਵੱਡੀ ਸੀ, ਔਰ ਇੱਥੋਂ ਦੇ ਗਾਣੇ ਜਿਹੜੇ ਨੇ ਉੱਧਰ ਜ਼ਿਆਦਾ ਸੁਣੇ ਜਾ ਰਹੇ ਸਨ। ਵਕਤ ਨੇ ਪਲਟਾ ਖਾਦਾ ਤੇ ਹੁਣ ਲਹਿੰਦੇ ਵਾਲੇ ਜਿਹੜੇ ਨੇ ਚੜ੍ਹਦੇ ਵਾਲਿਆਂ ਦੇ ਗਾਣੇ ਸੁਣਦੇ ਨੇ ਪਏ, ਔਰ ਇੰਟਰਨੈਸ਼ਨਲੀ ਸਾਡੇ ਵੱਡੇ ਸਿੰਗਰਸ ਜਿਹੜੇ ਨੇ ਉਹ ਨਾਂ ਰੋਸ਼ਨ ਕਰਦੇ ਨੇ। ਪੰਜਾਬੀ ਆ ਗਏ ਹੋਏ ਵਰਗਾ ਨਾਰਾ ਜਿਹੜਾ ਹੁਣ ਅੰਗਰੇਜ਼ਾਂ ਦੇ ਬਾਲ ਵੀ ਲਾਉਂਦੇ ਨੇ, ਭਾਵੇਂ ਉਹਨਾਂ ਨੂੰ ਸਮਝ ਆਵੇ ਜਾਂ ਨਾ ਆਵੇ। ਸੋ ਸਾਡੀ ਅਗਲੀ ਅਨਾਊਂਸਮੈਂਟ ਇੱਕ ਐਸੀ ਅਨਾਊਂਸਮੈਂਟ ਹੈ ਜਿਹਦੇ ਵਿੱਚ ਅਸੀਂ ਇੱਕ ਫਿਲਮ ਦੇ ਬਾਰੇ ਜਾਣਾਂਗੇ। ਵਧੀਆ ਗੱਲ ਇਹ ਵੇ ਕਿ ਲਹਿੰਦੇ ਔਰ ਚੜ੍ਹਦੇ ਦੀ ਗਲਵੱਕੜੀ ਪਈ ਹੈ, ਜੱਫਾ ਪਿਆ ਹੈ, ਔਰ ਉਹ ਰਲ ਕੇ ਇੱਕ ਫਿਲਮ ਬਣਾ ਰਹੇ ਨੇ। ਨਾਂ ਹੈ ਜਿਹਦਾ ਜਨਾਬ ਨਾਨਕ ਨਗਰੀ, ਔਰ ਨਾਨਕ ਨਗਰੀ ਅਗਰ ਦੁਨੀਆ 'ਤੇ ਕਿਤੇ ਹੈ ਵੇ ਤਾਂ ਇਹ ਵੇ ਜਿੱਥੇ ਅਸੀਂ ਰਹਿੰਦੇ ਹਾਂ, ਲਹਿੰਦੇ ਵਾਲੇ ਖਾਸ ਕਰਕੇ। ਸੋ ਨਾਨਕ ਨਗਰੀ ਵਾਸਤੇ ਜਨਾਬ ਦਾਵਤ ਦਿੰਦੇ ਹਾਂ ਰਾਣਾ ਗੁਲਜ਼ਾਰ ਸਾਹਿਬ ਨੂੰ ਔਰ ਇੰਦਰਜੀਤ ਸਿੰਘ ਬੈਂਸ ਸਾਹਿਬ ਨੂੰ ਕਿ ਉਹ ਸਟੇਜ ਉੱਤੇ ਆਉਣ ਆਪਣੀ ਟੀਮ ਦੇ ਨਾਲ, ਔਰ ਬੜੇ ਅੱਛੇ ਸੋਹਣੇ ਮਿੱਤਰ ਨੇ, ਮਿਊਜ਼ਿਕ ਇੰਡਸਟਰੀ ਦੇ ਵਿੱਚ ਵੀ, ਫਿਲਮ ਇੰਡਸਟਰੀ 'ਚ ਕੰਮ ਕਰਦੇ ਨੇ, ਪ੍ਰੋਡਕਸ਼ਨ ਕਰਦੇ ਨੇ। ਇਹ ਅਨਾਊਂਸਮੈਂਟ ਹੋਏਗੀ ਕਿ ਜੀ ਇਹ ਨਾਨਕ ਨਗਰੀ ਕਿੱਥੇ ਸ਼ੂਟ ਹੋਏਗੀ, ਇਹਦੇ ਬੇਸਿਕ ਕੀ ਹੋਣਗੀਆਂ, ਇਹਦੇ ਵਿੱਚ ਕੌਣ ਲੋਕ ਕੰਮ ਕਰਨਗੇ, ਔਰ ਇਹ ਲਹਿੰਦੇ ਚੜ੍ਹਦੇ ਦੀ ਗਲਵੱਕੜੀ ਨਾਲ ਬਣੀ ਫਿਲਮ ਜਿਹੜੀ ਕਦੋਂ ਆਵੇਗੀ ਔਰ ਅਸੀਂ ਵੇਖ ਸਕਾਂਗੇ। ਤੁਹਾਡੇ ਸਭ ਦੀਆਂ ਤਾਲੀਆਂ ਵਿੱਚ ਰਾਣਾ ਗੁਲਜ਼ਾਰ ਔਰ ਇੰਦਰ ਸਿੰਘ ਜੀਤ ਬੈਂਸ ਸਾਹਿਬ ਸਟੇਜ ਉੱਤੇ ਆ ਜਾਓ, ਔਰ ਇੱਕ ਮਾਈਕ ਜਿਹੜਾ ਹੈ ਨਾ ਇਹ ਦੇ ਦੇਣਾ ਜਿਹੜਾ ਹੱਥ 'ਚ ਫੜਿਆ ਜੇ। ਰਾਣਾ ਸਾਹਿਬ ਉਹ ਉੱਥੇ माइक ओपन करना जी। पोस्टर अगर है तो हाँ जी, ਇਹ ਜ਼ਰਾ ਪੋਸਟਰ ਆਪਣੀ ਹੀ ਫਿਲਮ ਦੇ ਫਾੜ ਲੈਣਾ। ਲੋ ਜੀ ਇੰਦਰਜੀਤ ਸਾਹਿਬ ਕੋਲੋਂ ਸ਼ੁਰੂ ਕਰਨੇ ਆ। ਪ੍ਰਾਹੁਣਿਆਂ ਤੋਂ ਗੱਲ ਸ਼ੁਰੂ ਕਰਨੀ ਚਾਹੀਦੀ, ਉਹਨਾਂ ਵਾਸਤੇ ਅਸੀਂ ਵੱਡਾ ਮੰਜਾ ਡਾਉਂਦੇ ਹਾਂ ਔਰ ਫੁੱਲ ਕੜੇ ਸਰਾਣੇ ਕੱਢ ਕੇ ਵਿਛਾਉਂਦੇ। ਇਸ ਲਈ ਅਸੀਂ ਇੰਦਰਜੀਤ ਸਾਹਿਬ ਨੂੰ ਕਹਿੰਦੇ ਆ ਕਿ ਜਨਾਬ ਪਹਿਲੇ ਉਹ ਗੱਲਬਾਤ ਕਰਨ। ਇਸ ਨਾਨਕ ਇਹ ਪੋਸਟਰ ਵੇਖੋ ਜਨਾਬ, 3 ਸਵਾਣੀਆਂ ਦਿਸਦੀਆਂ ਨੇ ਪਈਆਂ। ਨਾਨਕ ਜੀ ਦਾ ਛਬੀ ਇੱਕ ਤਸਵੀਰ ਤੁਹਾਨੂੰ ਪਿੱਛੇ ਆਸਮਾਨ ਉੱਤੇ ਨਜ਼ਰ ਆ ਰਹੀ ਹੈ, ਗੁਰਦੁਆਰਾ ਨਜ਼ਰ ਆ ਰਿਹਾ, ਰਿਲੀਜ਼ਿੰਗ 2026 ਨਜ਼ਰ ਆ ਰਹੀ ਹੈ, ਔਰ ਇਹ ਸਾਰੀ ਉਹਨਾਂ ਦੀ ਟੀਮ ਇਹਨਾਂ ਸਭ ਵਾਸਤੇ ਢੇਰ ਸਾਰੀਆਂ ਤਾਲੀਆਂ। ਹਾਂਜੀ ਹਾਜ਼ਰੀਨ, ਬਹੁਤ ਖੁਸ਼ੀ ਮਹਿਸੂਸ ਹੋ ਰਹੀ ਹੈ ਕਿ ਅਸੀਂ ਰਾਣਾ ਸਾਹਿਬ, ਰਾਣਾ ਗੁਲਜ਼ਾਰ ਅਹਿਮਦ ਜੀ ਸਾਡੇ ਦੋਸਤ ਵੀ ਨੇ, ਇਸ ਫਿਲਮ ਦੇ ਪ੍ਰੋਡਿਊਸਰ ਨੇ। ਮੈਨੂੰ ਡਾਇਰੈਕਸ਼ਨ ਦਾ ਮੌਕਾ ਦਿੱਤਾ ਗਿਆ, ਸੇਵਾ ਦਿੱਤੀ ਗਈ ਹੈ, ਔਰ ਸਾਡੇ ਦੂਸਰੇ ਡਾਇਰੈਕਟਰ ਭਾਈ ਸਾਹਿਬ ਇੱਥੋਂ ਹੀ, ਸਾਗਰ ਸਾਹਿਬ ਇੱਥੋਂ ਨੇ, ਤੁਹਾਡੇ ਲਾਹੌਰ ਤੋਂ ਨੇ। ਗੱਲ ਇਸ ਤਰ੍ਹਾਂ ਸ਼ੁਰੂ ਹੋਈ ਸੀ ਕਿ ਸਾਨੂੰ 10-15 ਸਾਲ ਹੋ ਗਏ ਆ ਉੱਥੇ ਕੋਸ਼ਿਸ਼ ਕਰਦਿਆਂ ਨੂੰ ਕੈਨੇਡਾ ਦੀ ਧਰਤੀ 'ਤੇ ਇੱਕ ਆਪਣੀ ਫਿਲਮ ਇੰਡਸਟਰੀ ਬਣਾਉਣ ਦੀ। ਅਸੀਂ ਰਾਣਾ ਸਾਹਿਬ ਅਤੇ ਮੈਂ ਅਤੇ 1-2 ਸਾਡੇ ਹੋਰ ਮੈਂਬਰ, ਅਸੀਂ ਔਰ ਹਰਿੰਦਰ ਜੀ ਵੀ ਨਾਲ ਹੈ, ਅਸੀਂ ਸਾਰੇ ਕੋਸ਼ਿਸ਼ ਕਰ ਰਹੇ ਹਾਂ ਕਿ ਪੰਜਾਬੀ ਫਿਲਮ ਇੰਡਸਟਰੀ ਨੂੰ ਪੰਜਾਬ ਤੋਂ ਬਾਹਰ ਦੂਸਰੀ ਧਰਤੀ 'ਤੇ ਵੀ ਬਣਾਇਆ ਜਾਏ, ਔਰ ਉਸ ਕੋਸ਼ਿਸ਼ ਦੇ ਅਧੀਨ ਹੀ ਜਿਹੜਾ ਇਹ ਪ੍ਰੋਜੈਕਟ ਆ। ਸਾਡੀ ਕੋਸ਼ਿਸ਼ ਆ ਕਿ ਦੋਨੋਂ ਪੰਜਾਬ
ਕੈਨੇਡਾ, ਅਮਰੀਕਾ, ਇੰਗਲੈਂਡ, ਇਹਨਾਂ ਕੰਟਰੀਆਂ ਦੀ ਕੋਲੈਬੋਰੇਸ਼ਨ ਕਰਕੇ ਫਿਲਮਾਂ ਪ੍ਰੋਡਿਊਸ ਕੀਤੀਆਂ ਜਾਣ। ਸੋ ਉਹ ਕੋਸ਼ਿਸ਼ ਜਿਹੜੀ ਆ ਉਹ ਰੰਗ ਲੈ ਕੇ ਆ ਰਹੀ ਹੈ। ਹੁਣ ਅੱਜ ਤੁਹਾਡੇ ਸਾਰਿਆਂ ਦੀ ਹਾਜ਼ਰੀ ਦੇ ਵਿੱਚ ਅਸੀਂ ਇਹ ਫਿਲਮ ਜਿਹੜੀ ਆ ਅਨਾਉਂਸ ਕਰ ਰਹੇ ਹਾਂ, ਨਾਨਕ ਨਗਰੀ। ਨਾਨਕ ਨਗਰੀ ਤੋਂ ਭਾਵ ਇਹ ਕੋਈ ਧਾਰਮਿਕ ਫਿਲਮ ਨਹੀਂ, ਇਹ ਸੋਸ਼ਲ ਫਿਲਮ ਹੈ। ਨਾਨਕ ਨਗਰੀ ਤੋਂ ਭਾਵ ਪਿਆਰ ਦੀ ਨਗਰੀ, ਇਨਸਾਫ ਦੀ ਨਗਰੀ, ਮੁਹੱਬਤ ਦੀ ਨਗਰੀ। ਸੋ ਪੰਜਾਬੀਆਂ ਨੇ ਹਮੇਸ਼ਾ ਮੁਹੱਬਤ ਨੂੰ ਤਰਜੀਹ ਦਿੱਤੀ ਆ। ਸਾਡੇ ਕਿੱਸੇ ਵੀ ਦੱਸਦੇ ਆ, ਸਾਡੇ ਗੁਰੂ ਪੀਰ ਪੈਗੰਬਰ ਵੀ ਇਹੀ ਸੰਦੇਸ਼ ਦੇ ਕੇ ਗਏ ਆ ਕਿ ਮੁਹੱਬਤ ਤੋਂ ਵੱਡਾ ਕੋਈ ਹੋਰ ਮਜ਼ਹਬ ਨਹੀਂ। ਸੋ ਉਸੇ ਸਾਡੇ ਗੁਰੂਆਂ ਪੀਰਾਂ ਪੈਗੰਬਰਾਂ ਦੇ ਕਦਮ ਚਿੰਨ੍ਹਾਂ 'ਤੇ ਚੱਲਦੇ ਹੋਏ ਅਸੀਂ ਇੱਕ ਛੋਟੀ ਜਿਹੀ ਕੋਸ਼ਿਸ਼, ਛੋਟੀ ਜਿਹੀ ਇੱਕ ਹਿੰਮਤ ਅਸੀਂ ਕਰਨ ਜਾ ਰਹੇ ਹਾਂ। ਔਰ ਤੁਹਾਡੇ ਸਭ ਦੇ ਸਹਿਯੋਗ ਦੇ ਨਾਲ ਲੱਗਦਾ ਸਾਨੂੰ ਕਿ ਕਾਮਯਾਬੀ ਵੀ ਮਿਲੇਗੀ। ਅੱਜ ਥੈਂਕ ਯੂ। ਅੱਜ ਤੇ ਤੁਹਾਡੇ ਮਿਨਿਸਟਰ ਸਾਹਿਬ ਵੀ ਮੰਨ ਗਏ ਆ ਕਿ ਅਸੀਂ ਸਰਕਾਰੀ ਤੌਰ 'ਤੇ ਵੀ ਤੁਹਾਡਾ ਸਹਿਯੋਗ ਦੇਵਾਂਗੇ, ਫਾਈਨੈਂਸ਼ੀਅਲੀ ਵੀ ਸਹਿਯੋਗ ਦੇਵਾਂਗੇ। ਅਤੇ ਅਗਰ ਇਹੋ ਜਿਹੀਆਂ ਕੋਸ਼ਿਸ਼ਾਂ ਹੁੰਦੀਆਂ ਰਹਿਣ, ਅਗਲੇ ਸਾਲ ਜਦੋਂ ਅਸੀਂ ਇੱਥੇ ਆਈਏ, ਅਸੀਂ ਮੁਹੱਬਤ ਦੀ, ਆਪਸੀ ਸਾਂਝ ਦੀ ਇੱਕ ਐਸੀ ਫਿਲਮ ਲੈ ਕੇ ਆਈਏ ਅਤੇ ਅਸੀਂ ਆ ਕੇ ਇੱਥੇ ਇਹ ਸੁਣੀਏ ਕਿ ਸਰਕਾਰ ਨੇ ਜਿਹੜਾ ਅਨਾਊਂਸ ਕਰ ਦਿੱਤਾ ਸਕੂਲਾਂ ਵਿੱਚ ਪੰਜਾਬੀ, ਕਾਲਜਾਂ ਵਿੱਚ ਪੰਜਾਬੀ ਪੜ੍ਹਾਈ ਜਾ ਰਹੀ ਹੈ। ਅਤੇ ਇਸ ਤੋਂ ਵੱਡੀ ਖੁਸ਼ੀ ਸਾਡੇ ਲਈ ਹੋਰ ਕੋਈ ਨਹੀਂ, ਇਸ ਤੋਂ ਵੱਡੀ ਕਮਾਈ ਵੀ ਸਾਡੇ ਲਈ ਹੋਰ ਕੋਈ ਨਹੀਂ। ਇੱਕ ਗੱਲ ਮੈਂ ਹੋਰ ਤੁਹਾਨੂੰ ਸਭ ਨੂੰ ਕਹੂੰਗਾ, ਮੈਂ ਇੱਥੇ ਪੰਜਾਬੀ ਵਰਲਡ ਪੰਜਾਬੀ ਕਾਨਫਰੰਸ ਦੇ ਵਿੱਚ ਵੀ ਲੋਕਾਂ ਨੂੰ ਉਰਦੂ ਬੋਲਦੇ ਸੁਣਿਆ, ਸਾਡੇ ਨਾਲ ਉਰਦੂ 'ਚ ਗੱਲ ਕਰਦੇ ਆ। ਉਹਨਾਂ ਨੂੰ ਸੰਗ ਆਉਂਦੀ ਜਾਂ ਨਹੀਂ ਆਉਂਦੀ, ਸਾਨੂੰ ਬਹੁਤ ਆਉਂਦੀ ਆ। ਕਿਉਂ? ਅਸੀਂ ਪੰਜਾਬ ਦੇ ਜੰਮੇ ਹਾਂ, ਪੰਜਾਬ ਦੇ ਪਲੇ ਹਾਂ, ਪੰਜਾਬੀ ਮਾਂ ਦਾ ਦੁੱਧ ਪੀਤਾ। ਔਰ ਸਾਡੇ ਦੇਖੋ ਗੁਰੂ ਪੀਰ ਪੈਗੰਬਰ, ਉਹਨਾਂ ਨੇ ਕਿੰਨੇ ਵੱਡੇ ਲੈਵਲ 'ਤੇ ਇਸ ਜ਼ੁਬਾਨ ਨੂੰ 1000 ਸਾਲ ਤੋਂ ਪ੍ਰਮੋਟ ਕਰਦੇ ਆ ਰਹੇ। ਅਤੇ ਸਾਡੇ 'ਤੇ ਕੋਈ 200-300 ਸਾਲ ਪਹਿਲਾਂ ਆ ਕੇ ਆਪਣੀ ਜ਼ੁਬਾਨ ਠੋਸ ਜਾਏ, ਇਹ ਗਲਤ ਆ। ਅਸੀਂ ਕਦੀ ਕਿਸੇ 'ਤੇ ਆਪਣੀ ਜ਼ੁਬਾਨ ਨਹੀਂ ਠੋਸੀ। ਅਸੀਂ ਕਿਸੇ ਨੂੰ ਧੱਕੇ ਨਾਲ ਨਹੀਂ ਕਿਹਾ। ਅਸੀਂ ਕਿਸੇ ਦੂਜੀ ਸਟੇਟ ਵਾਲੇ ਨੂੰ ਕਿਹਾ ਕਿ ਤੂੰ ਕਹਿ ਮੈਂ ਪੰਜਾਬੀ ਹਾਂ, ਨਹੀਂ। ਅਸੀਂ ਆਪਣੇ ਆਪ 'ਤੇ ਮਾਣ ਕਰਦੇ ਹਾਂ, ਆਪਣੀ ਜ਼ੁਬਾਨ 'ਤੇ, ਆਪਣੀ ਧਰਤੀ 'ਤੇ, ਆਪਣੀ ਸਟੇਟ 'ਤੇ ਮਾਣ ਕਰਦੇ ਹਾਂ। ਅਤੇ ਸਾਨੂੰ ਆਪਣੀ ਜ਼ੁਬਾਨ 'ਤੇ ਵੀ ਉਨਾ ਪਿਆਰ, ਉਨਾ ਮਾਣ ਕਰਨਾ ਚਾਹੀਦਾ ਜਿੰਨਾ ਸਾਡਾ ਹੱਕ ਬਣਦਾ। ਸੋ ਮੈਂ ਇੱਕ ਵਾਅਦਾ ਤੁਹਾਡੇ ਸਭ ਤੋਂ ਲਊਂਗਾ ਕਿ ਉਰਦੂ ਬੋਲੋ, ਇੰਗਲਿਸ਼ ਬੋਲੋ, ਫਾਰਸੀ ਬੋਲੋ, ਜੋ ਮਰਜ਼ੀ ਬੋਲੋ, ਪਰ ਆਪਣੇ ਘਰ ਵਿੱਚ, ਆਪਣੀ ਸਟੇਟ ਦੇ ਵਿੱਚ, ਆਪਣੇ ਇਲਾਕੇ 'ਚ, ਆਪਣੇ ਸ਼ਹਿਰ 'ਚ ਆਪਣੀ ਜ਼ੁਬਾਨ ਬੋਲੋ। ਇਹੀ ਇਸ ਫਿਲਮ ਦੇ ਵਿੱਚ ਅਸੀਂ ਸੁਨੇਹਾ ਦੇਣਾ, ਮੁਹੱਬਤ ਦਾ, ਜ਼ੁਬਾਨ ਦਾ। ਅਤੇ ਮੈਂ ਹੁਣ ਸਾਡੇ ਪ੍ਰੋਡਿਊਸਰ ਸਾਹਿਬ ਰਾਣਾ ਗੁਲਜ਼ਾਰ ਅਹਿਮਦ, ਉਹਨਾਂ ਨੂੰ ਰਿਕੁਐਸਟ ਕਰਦਾ ਕਿ ਉਹ ਤੁਹਾਡੇ ਨਾਲ ਦੋ ਸ਼ਬਦ ਸਾਂਝੇ ਕਰਨ। ਚਲੋ ਜੀ, ਬਹੁਤ ਸ਼ੁਕਰੀਆ, ਬਹੁਤ ਮਿਹਰਬਾਨੀ। ਮੁਕਤਸਰ ਇੰਟਰੋਡਕਸ਼ਨ ਹੈ ਵੇ ਕਿ ਮੁਲਤਾਨ ਏਰੀਏ ਤੋਂ ਮੇਰਾ ਤਾਲੁਕ ਹੈ। ਪਿਛਲੇ 20 ਸਾਲ ਤੋਂ ਕੈਨੇਡਾ, ਵੈਨਕੂਵਰ, ਜਿਹਨੂੰ ਅਸੀਂ ਵਰਲਡ ਦਾ ਤੀਜਾ ਪੰਜਾਬ ਕਹਿੰਦੇ ਆ, ਵੈਨਕੂਵਰ। ਉਹਦੀ ਵਜ੍ਹਾ ਹੈ ਕਿ ਕੋਈ ਪੰਜਾਬੀ ਫਿਲਮ ਵੈਨਕੂਵਰ ਦੇ ਬਗੈਰ ਨਹੀਂ ਬਣਦੀ। ਜਿੰਨੀ ਕੁ ਤੁਸੀਂ ਵੇਖਦੇ ਹੋ ਕੈਨੇਡਾ ਵਿਖਾਉਂਦੇ ਆ, ਉਹ ਸਾਡਾ ਸ਼ਹਿਰ ਵੈਨਕੂਵਰ। ਇਨ ਸ਼ਾਰਟ, ਇਹ ਪੰਜਾਬੀ ਫਿਲਮ ਨਹੀਂ ਬਲਕਿ ਇੱਕ ਨਵੀਂ ਪੰਜਾਬੀ ਫਿਲਮ ਇੰਡਸਟਰੀ ਦੀ ਸ਼ੁਰੂਆਤ ਹੋ ਰਹੀਆਂ ਨੇ। ਚੰਡੀਗੜ੍ਹ ਇੰਡੀਆ, ਲਾਹੌਰ ਪਾਕਿਸਤਾਨ, ਵੈਨਕੂਵਰ ਕੈਨੇਡਾ। ਸਾਡੀ ਖੁਸ਼ਕਿਸਮਤੀ ਹੈ ਕਈ ਮਹੀਨਿਆਂ ਦੀ ਮਿਹਨਤ ਦੇ ਬਾਅਦ ਇਸ ਟਾਈਮ ਸਾਡੇ ਵਿੱਚ ਚੰਡੀਗੜ੍ਹ ਤੋਂ ਮੋਹਿੰਦਰ ਸਿੰਘ ਸੈਣੀ ਵੀ ਤੁਹਾਡੇ ਵਿੱਚ ਬੈਠੇ ਨੇ। ਕੈਨੇਡਾ ਤੋਂ ਆਈ ਹਰਿੰਦਰ ਕੌਰ, ਇਹ ਵੀ ਸਾਡੇ ਨਾਲ ਨੇ। ਇੰਦਰਜੀਤ ਸਿੰਘ ਬੈਂਸ ਨੂੰ ਤੁਸੀਂ ਸੁਣ ਹੀ ਲਿਆ, 40-45 ਸਾਲ ਦਾ ਤਜਰਬਾ ਹੈ। ਅਤੇ ਇੱਧਰ ਜਿਹੜਾ ਹੈ ਸਾਡੇ ਲਾਹੌਰ ਦੇ ਮਿਸਟਰ ਇਰਫਾਨ ਸਾਗਰ ਸਾਹਿਬ, ਪਿਛਲੇ ਕੋਈ 30 ਸਾਲ ਤੋਂ ਐਕਟਿੰਗ ਡਾਇਰੈਕਸ਼ਨ ਦਾ ਐਕਸਪੀਰੀਅੰਸ ਹੈ। ਟੀਮ ਸਾਡੀ ਬਹੁਤ ਵੱਡੀ ਹੈ, ਕੋਈ 30-35 ਬੰਦਿਆਂ ਦੀ ਟੀਮ ਹੈ, ਤਿੰਨੋਂ ਪੰਜਾਬਾਂ ਦੇ ਵਿੱਚ। ਉਹ ਬੜੀ ਮਿਹਨਤ ਨਾਲ ਅਸੀਂ ਬਣਾਈ ਹੈ ਅਤੇ ਅਸੀਂ ਬੜੀ ਮਿਹਨਤ ਦੇ ਬਾਅਦ ਬੜੇ ਚਾਅ ਨਾਲ ਇਹ ਸ਼ੁਰੂਆਤ ਕਰਨ ਜਾ ਰਹੇ ਹਾਂ।
ਨਾਨਕ ਨਗਰੀ ਦਾ ਇੰਟਰੋਡਕਸ਼ਨ ਮੁਖਤਸਰ ਮੈਂ ਦੱਸ ਦੇਵਾਂ ਵੀ ਅਸੀਂ ਕੋਈ ਧਾਰਮਿਕ ਫਿਲਮ ਨਹੀਂ ਬਣਾਉਣ ਜਾ ਰਹੇ। ਇਹ 3 ਕੁੜੀਆਂ ਦੀ ਸਟੋਰੀ ਹੈ। ਕੁੜੀਆਂ ਦਾ ਮੈਂ ਬਰੀਫਲੀ ਇੰਟਰੋਡਕਸ਼ਨ ਦੱਸ ਦੇਵਾਂ, ਜ਼ਰਾ ਗੌਰ ਨਾਲ ਸੁਣਨਾ। 3 ਕਰੈਕਟਰ ਨੇ ਜੀ। ਇੱਕ ਹੈ ਅਮਨ ਕੁੜੀ, ਸਿੱਖ ਕੁੜੀ, ਉਹਦਾ ਤਾਲੁਕ ਕਰਤਾਰਪੁਰ ਤੋਂ ਹੈ। ਦੂਸਰੀ ਕੁੜੀ ਜਿਹੜੀ ਹੈ ਸ਼ਾਂਤੀ, ਹਿੰਦੂ ਕੁੜੀ, ਉਹਦਾ ਤਾਲੁਕ ਕਟਾਸ ਰਾਜ ਤੋਂ ਹੈ। ਬਹੁਤ ਸਾਰੇ ਲੋਕ ਸਿਆਣੇ ਜਿਹੜੇ ਨੇ ਉਹ ਕਟਾਸ ਰਾਜ ਜਾਣਦੇ ਹੋਣੇ ਕੀ ਹੈਗਾ। ਥਰਡ ਅਮਨ ਕੁੜੀ ਕ੍ਰਿਸਚਨ, ਉਹ ਲਾਹੌਰ ਤੋਂ ਹੈ। ਪੀਸ ਕੁੜੀ ਜਿਹੜੀ ਹੈ ਥਰਡ, ਸ਼ੀ ਇਜ਼ ਫਰਮ ਲਾਹੌਰ। ਇਹ 3 ਕੁੜੀਆਂ ਦੀ ਜਿਹੜੀ ਪੰਜਾਬ ਯੂਨੀਵਰਸਿਟੀ ਦੀ ਸਟੂਡੈਂਟਸ ਨੇ ਉਹਨਾਂ ਦੀ ਲਵ ਸਟੋਰੀ ਹੈ, ਜਿਹੜੀ ਲਾਹੌਰ ਤੋਂ ਸ਼ੁਰੂ ਹੋ ਕੇ ਸਟੋਰੀ ਲਾਹੌਰ ਤੋਂ ਸ਼ੁਰੂ ਹੋ ਕੇ ਕਰਤਾਰਪੁਰ, ਬਰਾਸਤਾ, ਨਨਕਾਣਾ ਸਾਹਿਬ, ਬਾਬਾ ਫਰੀਦ, ਹੀਰ ਰਾਂਝਾ ਦੀ ਮਜ਼ਾਰ ਤੇ ਜਾ ਕੇ ਮੁੱਕਦੀ ਹੈ। ਤਾਜ ਮਹਿਲ ਇੰਡੀਆ ਵਿੱਚ ਬਹੁਤ ਵਿਖਾਇਆ ਗਿਆ, 100 ਤੋਂ ਜ਼ਿਆਦਾ ਫਿਲਮਾਂ 'ਚ ਵਿਖਾਇਆ ਗਿਆ, ਲੇਕਿਨ ਸਾਡਾ ਪਾਕਿਸਤਾਨ ਦਾ ਜਿਹੜਾ ਤਾਜ ਮਹਿਲ ਹੈ, ਹੀਰ ਰਾਂਝਾ ਦੀ ਮਜ਼ਾਰ, ਉਹ ਦੁਨੀਆ ਨੂੰ ਵਿਖਾਉਣ ਦੀ ਲੋੜ ਹੈ। ਦੂਸਰਾ ਵੱਡਾ ਮਕਸਦ ਇਸ ਪੰਜਾਬੀ ਫਿਲਮ ਇੰਡਸਟਰੀ ਦੀ ਸ਼ੁਰੂਆਤ ਦਾ ਕਿ ਜਿਹੜੀ ਨਾਨਕ ਨਗਰੀ ਹੈ, ਜਿਹਨੂੰ ਅਸੀਂ ਲਹਿੰਦਾ ਪੰਜਾਬ ਕਹਿੰਦੇ ਹਾਂ, ਜਿੱਥੇ ਅਸੀਂ ਖੜੇ ਹਾਂ ਇਹ ਲਹਿੰਦਾ ਪੰਜਾਬ ਹੈ, ਇਹਦਾ ਜਿਹੜਾ ਪੋਜ਼ਿਟਿਵ ਕਹਿ ਲਓ ਫੇਸ ਹੈ ਨਾ, ਉਹ ਪੂਰੀ ਦੁਨੀਆ ਨੂੰ ਵਿਖਾਉਣ ਦੀ ਲੋੜ ਹੈ। ਸਾਡੀ ਬਦਕਿਸਮਤੀ ਹੈ ਕਿ ਸਾਡੀ ਪੰਜਾਬੀ ਫਿਲਮ ਇੰਡਸਟਰੀ ਪਾਕਿਸਤਾਨ ਦੀ, ਲਹਿੰਦੇ ਪੰਜਾਬ ਦੀ, ਉਹ ਆਲਮੋਸਟ ख़त्म हो चुकी है। फिल्मां नहीं बन रही, कोई एक अद बन भी रही है, वो चल नहीं रही, लेकिन असी ये महसूस कर रहे हैं कि असी कुछ नवा करके इस इश्तराक दे नाल चंडीगढ़, वैनकूवर, लाहौर ते असी पाकिस्तान की जिहड़ी पंजाबी फिल्म इंडस्ट्री है उन्होंने भी दोबारा जिंदा कर सकने, उहदे रिवाइवल ते काम कर सकने। ये साडा बहुत वड्डा मिशन है। ते आखिरी जिहड़ी चीज़ इहदी है वो है कि ਅਸੀਂ ਯੂਥ ਨੂੰ ਪ੍ਰਮੋਟ ਕਰਨਾ ਚਾਹ ਰਹੇ ਹਾਂ। ਮੈਂ ਦਿਲਜੀਤ ਨੂੰ ਵੀ ਬੜਾ ਸਟਰਗਲ ਕਰਦੇ ਵੇਖਿਆ ਜਦੋਂ ਸ਼ੁਰੂ 'ਚ ਫਿਲਮਾਂ ਬਣ ਰਹੀਆਂ ਸੀ। ਅੱਧੇ ਤੋਂ ਜ਼ਿਆਦਾ ਆਰਟਿਸਟ ਤੇ ਇੰਦਰਜੀਤ ਸਿੰਘ ਬੈਂਸ ਨੇ ਵੈਸੇ ਹੀ ਇੰਟਰੋਡਿਊਸ ਕਰਵਾਏ ਨੇ। ਬਟ ਸਾਡਾ ਇਸ ਪ੍ਰੋਜੈਕਟ ਦਾ ਪਰਪਸ ਹੈ ਕਿ ਅਸੀਂ ਜਿਹੜੀ ਯੂਥ ਹੈ, ਯੰਗਸਟਰ ਹੈ, ਨਵੇਂ ਆਰਟਿਸਟ, ਨਵੇਂ ਟੈਲੈਂਟ ਜਿਨ੍ਹਾਂ ਨੂੰ ਮੌਕਾ ਨਹੀਂ ਮਿਲਦਾ, ਉਹਨਾਂ ਨੂੰ ਮੈਕਸੀਮਮ ਮੌਕਾ ਦਿੱਤਾ ਜਾਏ। ਖਾਸ ਤੌਰ 'ਤੇ ਜਿਹੜੇ ਸਿੱਖ ਪਰਿਵਾਰ ਨੇ, ਸਿੱਖ ਯੂਥ ਹੈ ਪਾਕਿਸਤਾਨੀ ਪੰਜਾਬ ਵਿੱਚ, ਕਿਉਂਕਿ ਉਹਨੂੰ ਤਾਂ ਬਿਲਕੁਲ ਮੌਕਾ ਮਿਲਦਾ ਹੀ ਨਹੀਂ, ਉਹਦੇ ਵਿੱਚੋਂ ਵੀ ਨਵੇਂ ਸਟਾਰਸ ਪੈਦਾ ਕਰਨ ਦੀ ਲੋੜ ਹੈ। ਹੁਣ ਮੈਂ ਮੁਖਤਸਰ ਗੱਲਬਾਤ ਵਾਸਤੇ ਦੇਣਾ ਜੀ ਹਰਿੰਦਰ ਨੂੰ, ਇਹ ਮੁਖਤਸਰ ਗੱਲ ਕਰਨਗੇ। ਸਤਿ ਸ਼੍ਰੀ ਅਕਾਲ ਜੀ, ਮੈਂ ਹਰਿੰਦਰ ਸੈਣੀ 45-46 ਸਾਲਾਂ ਤੋਂ ਕੈਨੇਡਾ ਦੇ ਵਿੱਚ ਰਹਿ ਰਹੀ ਹਾਂ। ਪੇਸ਼ੇ ਤੋਂ ਅਕਾਊਂਟੈਂਟ ਪਰ ਦਿਲੋਂ ਇੱਕ ਕਲਾਕਾਰ, ਤੇ ਪੂਰੀ ਕੋਸ਼ਿਸ਼ ਹੈ ਕਿ ਇਸ ਪ੍ਰੋਜੈਕਟ ਦੇ ਨਾਲ ਸਿਰਫ ਅਸੀਂ ਪਾਕਿਸਤਾਨੀ ਫਿਲਮ ਇੰਡਸਟਰੀ, ਪੰਜਾਬੀ ਫਿਲਮ ਇੰਡਸਟਰੀ ਨੂੰ ਰਿਵਾਈਵ ਨਹੀਂ ਕਰਨਾ। ਜਿੱਦਾਂ ਰਾਣਾ ਸਾਹਿਬ ਨੇ ਕਿਹਾ, ਅਸੀਂ ਉਹ ਆਰਟਿਸਟ ਜਿਹੜੇ ਅੱਜ ਤੱਕ ਨਿਗਲੈਕਟ ਹੋਏ ਆ, ਜਿਨ੍ਹਾਂ ਨੂੰ ਕਦੇ ਕਿਸੇ ਨੇ ਪੁੱਛਿਆ ਨਹੀਂ, ਕਦੇ ਮੌਕਾ ਨਹੀਂ ਦਿੱਤਾ, ਉਹਨਾਂ ਨੂੰ ਇੰਟਰੋਡਿਊਸ ਕਰਾਉਣਾ। ਤੇ ਉਹਦੇ ਨਾਲ ਨਾਲ ਇਹੋ ਜਿਹੀ ਕਹਾਣੀ ਇੱਕ ਬਣਾਉਣ ਦੀ ਕੋਸ਼ਿਸ਼ ਕਰਨੀ ਆ ਜਿਹਨੂੰ ਵਰਲਡ ਵਾਈਡ ਪੰਜਾਬੀ ਇੰਜੋਏ ਕਰ ਸਕਣ। ਮੈਂ ਸਮਝਦੀ ਹਾਂ ਕਿ ਜੋ ਪਾਕਿਸਤਾਨ ਦੀ ਸਾਡੀ ਪੰਜਾਬੀ ਫਿਲਮ ਇੰਡਸਟਰੀ ਹੈ ਉਹ ਕਾਫੀ ਦੇਰ ਤੋਂ ਥੱਲੇ ਚਲੀ ਗਈ। ਉੱਧਰਲੇ ਪੰਜਾਬ ਵਿੱਚ ਬਹੁਤ ਫਿਲਮਾਂ ਬਣਦੀਆਂ, ਇਨਫੈਕਟ ਮੈਨੂੰ ਲੱਗਦਾ ਰੋਜ਼ ਦੀਆਂ ਹੀ 10 ਬਣਦੀਆਂ ਹੋਣੀਆਂ, ਪਰ ਉਹਨਾਂ ਨਾਲ ਕੀ ਹੋ ਰਿਹਾ ਮੇਰੇ ਖਿਆਲ ਉਹ ਵੀ ਸਾਨੂੰ ਸਾਰਿਆਂ ਨੂੰ ਹੀ ਪਤਾ ਹੈ। ਜਦੋਂ ਬਹੁਤੀਆਂ ਫਿਲਮਾਂ ਨਾ ਚੱਲਣ ਤੇ ਜਿਹੜੀਆਂ ਥੋੜੀਆਂ ਚੰਗੀਆਂ ਹੁੰਦੀਆਂ ਉਹਨਾਂ ਨੂੰ ਵੀ ਦੇਖਣ ਕੋਈ ਨਹੀਂ ਜਾਂਦਾ, ਕਿਉਂਕਿ ਸਾਰਿਆਂ ਨੂੰ ਉਹੀ ਵਹਿਮ ਜਿਹਾ ਹੀ ਹੋ ਜਾਂਦਾ ਵੀ ਹੈ ਨਹੀਂ ਕੁਛ ਵੀ, ਕੋਈ ਗੱਲ ਨਹੀਂ। ਸਾਡੀ ਕੋਸ਼ਿਸ਼ ਇਸ ਫਿਲਮ ਦੇ ਬਣਾਉਣ ਦੇ ਨਾਲ ਨਾਲ ਇਹ ਵੀ ਹੈਗੀ ਆ ਕਿ ਅਸੀਂ ਇੱਕ ਤਾਂ ਇੱਥੇ ਦੇ ਜਿਹੜੇ ਆਰਟਿਸਟ ਆ ਉਹਨਾਂ ਦੇ ਲਈ ਰੋਜ਼ਗਾਰ ਹੋਏਗਾ, ਤੇ ਕੈਨੇਡਾ ਦੇ ਵਿੱਚ ਅਸੀਂ ਇਹਦੇ ਨਾਲ ਹੀ ਇੱਕ ਆਪਣੀ ਜਿਹੜੀ ਫਿਲਮ ਐਸੋਸੀਏਸ਼ਨ, ਪੰਜਾਬੀ ਫਿਲਮ ਐਸੋਸੀਏਸ਼ਨ ਦੀ ਸ਼ੁਰੂਆਤ ਵੀ ਕਰਾਂਗੇ। ਇਹ ਇੱਕ ਕੈਨੇਡੀਅਨ ਪ੍ਰੋਡਕਸ਼ਨ ਹੋਏਗੀ ਤਾਂ ਕਿ ਸਾਡੇ ਉੱਤੇ ਜਿਹੜੀਆਂ ਬਾਰਡਰਸ ਦੀਆਂ ਬੰਦਸ਼ਾਂ ਹੈਗੀਆਂ ਉਹ ਨਾ ਲੱਗਣ। ਇਹਨੂੰ ਅਸੀਂ ਕੈਨੇਡੀਅਨ ਲੈਵਲ ਦੇ ਉੱਤੇ ਬਣਾਵਾਂਗੇ, ਤੁਹਾਡੇ ਮੁਲਕ ਦੇ ਵਿੱਚ ਰਹਿ ਕੇ ਬਣਾਵਾਂਗੇ, ਤੇ ਉਮੀਦ ਇਹ ਕਰਦੇ ਹਾਂ ਕਿ ਤੁਸੀਂ ਇਹਨੂੰ ਪਸੰਦ ਕਰੋਗੇ ਤੇ ਤੁਹਾਡੇ ਪੂਰੇ ਸਹਿਯੋਗ ਦੀ, ਸਾਥ ਦੀ ਉਮੀਦ ਦੇ ਨਾਲ ਇਹਨੂੰ ਸ਼ੁਰੂ ਕਰਾਂਗੇ। ਥੈਂਕ ਯੂ ਸੋ ਮਚ।
ਹੁਣ 3 ਮਿੰਟ ਲਿਆ ਜੇ ਬਸ। ਆਖਰੀ ਇੱਕ ਗੱਲ ਕਰ, ਸਵੇਰ ਦੀ ਗੱਲ ਹੋ ਰਹੀ ਹੈ ਚੜ੍ਹਦਾ ਪੰਜਾਬ ਲਹਿੰਦਾ ਪੰਜਾਬ। ਅਸੀਂ ਕਹਿੰਦੇ ਹਾਂ ਚੜ੍ਹਦਾ ਪੰਜਾਬ ਵੀ ਸਾਡਾ ਹੈ ਤੇ ਲਹਿੰਦਾ ਪੰਜਾਬ ਵੀ ਸਾਡਾ ਹੈ। ਤੇ ਦੂਸਰੀ ਲਾਹੌਰ ਦੇ ਸਭ ਤੋਂ ਵੱਡੀ ਫਖਰ ਦੀ ਗੱਲ ਹੈ ਕਿ ਜਦੋਂ ਵੀ ਇਹਨੂੰ ਸੱਦਿਆ ਗਿਆ ਦਾਤਾ ਦੀ ਨਗਰੀ ਜਾਂ ਸੱਦਿਆ ਗਿਆ ਨਾਨਕ ਨਗਰੀ। ਤੇ ਅਸੀਂ ਜਿਹੜੀ ਫਿਲਮ ਲੈ ਕੇ ਆ ਰਹੇ ਨੇ ਉਹਦਾ ਨਾਂ ਹੈ ਨਾਨਕ ਨਗਰੀ। ਇਹ ਨਾਨਕ ਨਗਰੀ ਅਸੀਂ ਬਿਲਕੁਲ ਰੋਟੀ ਵਾਸਤੇ ਕੋਈ ਨਹੀਂ ਬਣਾ ਰਹੇ, ਅਸੀਂ ਬਣਾ ਰਹੇ ਪਾਕਿਸਤਾਨੀ ਫਿਲਮ ਇੰਡਸਟਰੀ ਵਾਸਤੇ, ਉਹਨਾਂ ਸਟੂਡੈਂਟਸ ਐਕਟਰਾਂ ਵਾਸਤੇ ਕਿ ਜਿਨ੍ਹਾਂ ਨੂੰ ਅਜੇ ਤੱਕ ਮੌਕਾ ਨਹੀਂ ਮਿਲਿਆ ਉਹਨਾਂ ਨੂੰ ਮੌਕਾ ਦੇਵਾਂਗੇ। ਕਿਉਂਕਿ ਅਸਮਾਨਾਂ ਤੇ ਉੱਡਣ ਵਾਲੇ ਪੰਛੀ ਵੇਖ ਤਾਂ ਸਹੀ ਕੀ ਕਰਦੇ ਨੇ, ਨਾ ਇਹ ਕਰਦੇ ਰਿਜ਼ਕ ਜ਼ਖੀਰਾ, ਨਾ ਇਹ ਭੁੱਖੇ ਮਰਦੇ ਨੇ। ਕਦੀ ਕਿਸੇ ਨੇ ਪੰਖ ਪਖੇਰੂ ਭੁੱਖੇ ਮਰਦੇ ਵੇਖੇ ਨੇ? ਬੰਦੇ ਹੀ ਕਰਦੇ ਰਿਜ਼ਕ ਜ਼ਖੀਰਾ ਤੇ ਬੰਦੇ ਹੀ ਭੁੱਖੇ ਮਰਦੇ ਨੇ। ਬਹੁਤ ਸ਼ੁਕਰੀਆ। ਬਹੁਤ ਸ਼ੁਕਰੀਆ ਨਾਨਕ ਨਗਰੀ ਦੀ ਟੀਮ, ਬਹੁਤ ਸ਼ੁਕਰੀਆ ਤੁਸੀਂ ਆਏ ਔਰ ਤੁਸੀਂ ਅਨਾਉਂਸਮੈਂਟ ਕੀਤੀ ਆਪਣੇ ਰਿਸਰਚ ਪੇਪਰ ਵੱਲ ਅਸੀਂ ਵਧਣਾ। ਕਹਿ ਰਹੇ ਨੇ ਕਿ ਬਈ ਨੌਜਵਾਨਾਂ ਨੂੰ ਥਾਂ ਦੇਵਾਂਗੇ ਫਿਲਮ ਇੰਡਸਟਰੀ 'ਚ, ਮੇਰੇ ਵੱਲ ਪਤਾ ਨਹੀਂ ਕਿਉਂ ਨਹੀਂ ਧਿਆਨ ਜਾਂਦਾ ਕਿਸੇ ਦਾ। ਤੇ ਖੈਰ ਅਸੀਂ ਵੀ ਇੱਥੇ ਹੀ ਫਿਰਨੇ ਆ ਵੀ ਕਦੇ ਤੇ ਜੀ ਇੱਥੇ ਜ਼ਰਾ ਆਓ, ਗਿਫਟ ਜਿਹੜਾ ਆਪਣਾ ਰਿਸੀਵ ਕਰ ਲਓ ਕਾਈਂਡਲੀ ਸਾਡੀ ਇੰਟਰਨੈਸ਼ਨਲ ਪੰਜਾਬੀ ਕਾਨਫਰੰਸ ਵੱਲੋਂ। ਤਸਵੀਰ ਬਣਾ ਲਓ ਜੀ ਜਲਦੀ ਨਾਲ, ਮੈਂ ਅਗਲੀ ਅਨਾਉਂਸਮੈਂਟ ਕਰਦੇ ਹਾਂ। ਉਨੀ ਦੇਰ ਤੱਕ ਦੋ ਸਾਡੇ ਸਟੇਜ ਉੱਤੇ ਆ ਜਾਣ। ਰਿਸਰਚ ਪੇਪਰ ਪੇਸ਼ ਕੀਤਾ ਜਾਏਗਾ ਜਨਾਬ, ਇਹਦਾ ਸਰਨਾਮਾ ਹੈ ਸਾਇੰਸ ਦੀ ਬਿਹਤਰ ਸਮਝ ਵਾਸਤੇ ਮਾਂ ਬੋਲੀ ਵਿੱਚ ਤਾਲੀਮ ਕਿਉਂ ਜ਼ਰੂਰੀ ਹੈ। ਅੰਗਰੇਜ਼ੀ 'ਚ ਕਹੀਏ ਵਾਈ ਟੀਚਿੰਗ ਸਾਇੰਸ ਐਂਡ ਟੈਕਨੋਲੋਜੀ ਇਨ ਮਦਰ ਲੈਂਗੁਏਜ ਇਜ਼ ਐਸੈਂਸ਼ੀਅਲ ਫॉर ਬੈਟਰ ਲਰਨਿੰਗ। ਸੋ ਜਨਾਬ ਅਮਰੀਕਾ ਤੋਂ ਸਾਡੇ ਮਿੱਤਰ ਸਾਡੇ ਨਾਲ ਜੁੜੇ ਨੇ ਔਰ ਇਹ ਰਿਸਰਚ ਪੇਪਰ ਤੁਹਾਡੇ ਨਾਲ ਸਾਂਝਾ ਕਰਨਗੇ, ਗੱਲਬਾਤ ਹੋਵੇਗੀ ਤੁਹਾਡੇ ਸਾਹਮਣੇ। ਡਾਕਟਰ ਗੁਰਰੀਤ ਬਰਾੜ ਸਾਹਿਬ ਨੂੰ ਗੁਜ਼ਾਰਿਸ਼ ਕਰਨੇ ਆ ਕਿ ਉਹ ਮੌਜੂਦ ਨੇ ਇੱਥੇ, ਉਹ ਕਾਈਂਡਲੀ ਸਟੇਜ ਉੱਤੇ ਆ ਜਾਣ ਔਰ ਬਾਕੀ ਦੋਸਤ ਆਪਣੇ ਨਸ਼ਿਸਤਾਂ ਦੇ ਉੱਤੇ ਬਹਿ ਜਾਣ ਤਾਂ ਕਿ ਅਸੀਂ ਇਹ ਰਿਸਰਚ ਪੇਪਰ ਜਿਹੜਾ ਹੈ ਉਹ ਸੁਣ ਸਕੀਏ। ਡਾਕਟਰ ਗੁਰਰੀਤ ਬਰਾੜ ਸਾਹਿਬ ਕਾਈਂਡਲੀ ਸਟੇਜ ਉੱਤੇ ਆ ਜਾਓ ਔਰ ਆਪਣਾ ਇਹ ਰਿਸਰਚ ਪੇਪਰ ਜਿਹੜਾ ਹੈ ਉਹ ਸਾਡੇ ਨਾਲ ਸਾਂਝਾ ਕਰੋ। ਹਾਜ਼ਰੀਨ ਅਸਲਾਮ ਵਾਲੇਕਮ, ਸਤਿ ਸ਼੍ਰੀ ਅਕਾਲ। ਮੇਰਾ ਖਿਆਲ ਹੈ ਫਿਲਮ ਸੈਲੀਬ੍ਰਿਟੀਜ਼ ਤੋਂ ਬਾਅਦ ਮੇਰਾ ਕੰਮ ਥੋੜ੍ਹਾ ਜਿਹਾ ਔਖਾ ਕਰਤਾ ਇਹਨਾਂ ਨੇ। ਦੁਨੀਆ ਭਰ ਦੇ ਵਿੱਚ ਜਾਂਦੇ ਹਾਂ, ਕਾਨਫਰੰਸਿਸ 'ਤੇ ਲੈਕਚਰ ਵੀ ਦਿੰਦੇ ਹਾਂ, ਪਰ ਅੱਜ ਇੱਥੇ ਆਪਣੇ ਘਰ ਦੇ ਵਿੱਚ ਆ ਕੇ ਗੱਲ ਕੁਛ ਵੱਖਰੀ ਹੈ। ਜਜ਼ਬਾਤ ਇਸ ਤਰ੍ਹਾਂ ਦੇ ਨੇ ਕਿ ਜ਼ਿੰਮੇਵਾਰੀ ਵੀ ਹੈ, ਕੁਛ ਚਾਅ ਵੀ ਹੈ। ਸੋ ਮੈਂ ਤੁਹਾਨੂੰ ਪੁੱਛਣਾ ਸੀ ਕਿ ਇਹ ਕਿਉਂਕਿ ਐਕੈਡੈਮਿਕ ਗੱਲਾਂ ਨੇ, ਐਕੈਡੈਮਿਕ ਰਿਸਰਚ ਪੇਪਰ ਹੈ ਅਤੇ ਕੌਫੀ ਸ਼ੌਫੀ ਪੀ ਕੇ ਆਏ ਹੋ, ਅਤੇ ਮੈਂ ਆਪਣੀ ਗੱਲ 10 ਮਿੰਟ ਦੇ ਵਿੱਚ ਮੁਕੰਮਲ ਕਰਨੀ ਚਾਹਾਂਗਾ ਜੀ। ਮੈਂ ਸ਼ੁਰੂ ਕਰਦਾ। ਮੇਰੇ ਮਜ਼ਮੂਨ ਦਾ ਸਿਰਲੇਖ ਹੈ ਜੀ, ਆਗਾਹਾਂ ਕੂ ਤਰਾਗ, ਸਾਇੰਸ ਦੀ ਬਿਹਤਰ ਸਮਝ ਵਾਸਤੇ ਮਾਂ ਬੋਲੀ ਦੀ ਤਾਲੀਮ, ਮਾਂ ਬੋਲੀ ਵਿੱਚ ਤਾਲੀਮ ਕਿਉਂ ਜ਼ਰੂਰੀ। ਸਭ ਤੋਂ ਪਹਿਲਾਂ ਮੈਂ ਆਪਣੀ ਜਾਣ ਪਛਾਣ ਲਈ ਇਹ ਵੀ ਦੱਸ ਦਿਆਂ ਕਿ ਭਾਵੇਂ ਮੈਂ ਅੱਜ ਰੁੱਖਾਂ ਬੂਟਿਆਂ ਦੀ ਸਾਇੰਸ ਅੰਗਰੇਜ਼ੀ ਵਿੱਚ ਪੜ੍ਹਾਉਂਦਾ ਹਾਂ, ਪਰ ਮੈਂ ਆਪ 10ਵੀਂ ਤੱਕ ਸਾਇੰਸ ਮੈਥ ਸਮੇਤ ਸਾਰੇ ਮਜ਼ਮੂਨ ਪੰਜਾਬੀ ਮੀਡੀਅਮ ਵਿੱਚ ਪੜ੍ਹੇ ਨੇ। ਸਾਡੇ ਸਰਕਾਰੀ ਸਕੂਲ ਵਿੱਚ ਤਾਲੀਮ ਦਾ ਜ਼ਰੀਆ ਪੰਜਾਬੀ ਸੀ। ਸ਼ਾਇਦ ਇਹੀ ਕਾਰਨ ਹੈ ਕਿ ਐਗਰੀਕਲਚਰਲ ਐਕਸਟੈਂਸ਼ਨ ਮੇਰਾ ਪਹਿਲਾ ਇਸ਼ਕ ਬਣਿਆ। ਐਗਰੀਕਲਚਰ ਐਕਸਟੈਂਸ਼ਨ ਦਾ ਮਤਲਬ ਹੈ ਖੇਤੀਬਾੜੀ ਸਾਇੰਸ ਦੀ ਜਦੀਦ ਜਾਣਕਾਰੀ ਸੌਖੀ ਕਰਕੇ ਆਮ ਕਿਸਾਨਾਂ ਤੱਕ ਪਹੁੰਚਦੀ ਕਰਨੀ। ਸੋ ਮੈਂ ਜਿਹੜੀਆਂ ਗੱਲਾਂ ਦਾ ਇੱਥੇ ਜ਼ਿਕਰ ਕਰਾਂਗਾ ਉਹਨਾਂ ਨੂੰ ਮੇਰੇ ਜ਼ਾਤੀ ਤਜਰਬੇ ਅਤੇ ਸ਼ਿੱਦਤ ਦਾ ਤੜਕਾ ਲੱਗਿਆ ਹੋਇਆ। ਦੁਨੀਆ ਦੇ ਵੱਖ-ਵੱਖ ਮੁਲਕਾਂ ਵਿੱਚ ਹੋਈ ਖੋਜ ਤੋਂ ਸਿੱਟਾ ਨਿਕਲਿਆ ਕਿ ਬੱਚੇ ਦੇ ਘਰ ਬੋਲੀ ਜਾਂਦੀ ਉਸ ਦੀ ਮਾਂ ਬੋਲੀ ਬੱਚੇ ਦੀ ਪੜ੍ਹਾਈ ਵਿੱਚ ਰੁਕਾਵਟ ਨਹੀਂ, ਸਗੋਂ ਉਹ ਤਾਂ ਨਤੀਜਿਆਂ ਨੂੰ ਹੋਰ ਨਿਖਾਰਦੀ ਹੈ। ਕੈਨੇਡੀਅਨ ਖੋਜੀ ਜਿਮ ਕਮਿੰਸ ਦੱਸਦਾ ਹੈ ਕਿ ਜਿਹੜੇ ਬੱਚਿਆਂ ਨੂੰ ਮੁੱਢਲੀ ਤਾਲੀਮ ਉਹਨਾਂ ਦੀ ਮਾਂ ਬੋਲੀ ਵਿੱਚ ਦਿੱਤੀ ਜਾਵੇ, ਉਹ ਅੰਗਰੇਜ਼ੀ ਸਮੇਤ ਹੋਰਨਾਂ ਮਜ਼ਮੂਨਾਂ ਨੂੰ ਵਧੇਰੇ ਮਜ਼ਬੂਤੀ ਨਾਲ ਸਿੱਖਦੇ ਹੈ। ਇਹਦਾ ਕਾਰਨ ਉਹਨੇ ਇਹ ਦੱਸਿਆ ਕਿ ਕਿਸੇ ਵੀ ਮਜ਼ਮੂਨ ਨੂੰ ਸਿੱਖਣ ਵਾਸਤੇ ਬੱਚੇ ਵਿੱਚ, ਨਿੱਕੇ ਬੱਚੇ ਦੇ ਵਿੱਚ 3 ਤਰ੍ਹਾਂ ਦੀ ਸਲਾਹੀਅਤ, 3 ਤਰ੍ਹਾਂ ਦੀ ਕੈਪੇਬਿਲਿਟੀ ਉਹ ਚਾਹੀਦੀ ਹੈ। ਪਹਿਲੀ ਹੈ ਕੋਗਨੀਟਿਵ ਕੈਪੇਬਿਲਿਟੀ, ਜਿਹਦਾ ਮਤਲਬ ਹੈ ਇਲਮ ਹਾਸਲ ਕਰਨ ਦੀ ਸਲਾਹੀਅਤ, ਸ਼ਊਰ ਦੀ ਸਲਾਹੀਅਤ ਨਿੱਕੇ ਬੱਚੇ ਦੇ ਵਿੱਚ ਉਹ ਹੋਣੀ ਚਾਹੀਦੀ ਹੈ। ਦੂਸਰੀ ਹੈ ਕੋਗਨੀਟਿਵ ਕੈਪੇਬਿਲਿਟੀ, ਕਿਸੇ ਕੰਮ ਨੂੰ ਕਰਨ ਦਾ ਵੱਲ ਸਿੱਖਣਾ ਜਾਂ ਚੱਜ ਸਿੱਖਣਾ ਉਹ ਬੱਚੇ ਨੂੰ ਆਉਣਾ ਚਾਹੀਦਾ ਹੈ।
ਤੇ ਤੀਜੀ ਹੈ ਅਫੈਕਟਿਵ ਕੈਪੇਬਿਲਿਟੀ, ਮਤਲਬ ਜਜ਼ਬਾਤੀ ਸਲਾਹੀਅਤ, ਆਪਣੇ ਜਜ਼ਬਾਤਾਂ ਨੂੰ ਬਿਆਨ ਕਰਨ ਦੀ ਸਲਾਹੀਅਤ ਬੱਚਾ ਜਿਹੜੀ ਸਿੱਖਦਾ ਹੈ। ਤੇ ਇਹ ਤਿੰਨੋਂ ਜਿਹੜੀਆਂ ਸਲਾਹੀਅਤ ਨੇ ਉਹ ਬੱਚੇ ਦੇ ਜਨਮ ਵੇਲੇ ਤੋਂ ਲੈ ਕੇ ਬੱਚੇ ਦੇ ਨਾਲ ਨਾਲ ਚੱਲਦੀਆਂ, ਤੇ ਉਹ ਮਾਂ ਬੋਲੀ ਦੇ ਜ਼ਰੀਏ ਹੀ ਬੱਚਾ ਹਾਸਲ ਕਰਦਾ ਹੈ। ਤੇ ਇਹੀ ਉਹਦੀ ਮੁੱਢਲੀ ਤਾਲੀਮ ਦੇ ਵਾਸਤੇ 3 ਮਜ਼ਬੂਤ ਥੰਮ ਬਣਦੇ ਆ। ਸਾਲ 2010 ਵਿੱਚ ਬ੍ਰਿਟਿਸ਼ ਕੌਂਸਲ ਨੇ ਪਾਕਿਸਤਾਨ ਵਿੱਚ ਕੀਤੀ ਖੋਜ ਦੀ ਰਿਪੋਰਟ ਨਸ਼ਰ ਕੀਤੀ, ਜਿਹਦੇ ਵਿੱਚ ਦੱਸਿਆ ਕਿ ਸ਼ੁਰੂਆਤੀ ਪੜ੍ਹਾਈ ਦਾ ਨਿਸਾਬ ਜੇ ਮਾਂ ਬੋਲੀ ਵਿੱਚ ਹੋਵੇ ਤਾਂ ਬੱਚੇ ਲਈ ਇਹ ਜ਼ਿਆਦਾ ਲਾਹੇਵੰਦ ਹੈ। ਇਹ ਖੋਜ ਉਹਨਾਂ ਪਾਕਿਸਤਾਨ ਅੰਦਰ 7 ਜ਼ੁਬਾਨਾਂ ਬੋਲਦੇ ਬੱਚਿਆਂ ਉੱਤੇ ਕੀਤੀ। ਤਾਰੀਖੀ ਰਿਪੋਰਟਾਂ ਦੱਸਦੀਆਂ ਨੇ ਕਿ ਅੰਗਰੇਜ਼ੀ ਹਮੇਸ਼ਾ ਸਾਇੰਸ ਦੀ ਜ਼ੁਬਾਨ ਨਹੀਂ ਰਹੀ, ਸਗੋਂ ਇਹ ਤਾਂ ਦੂਸਰੀ ਸੰਸਾਰ ਜੰਗ ਮਗਰੋਂ ਅਮਰੀਕਾ ਦੀ ਚੌਧਰ ਵਧਣ ਦੇ ਨਾਲ ਹੀ ਵਧੀ ਹੈ। 2014 ਦੇ ਇੱਕ ਖੋਜ ਪਰਚੇ ਵਿੱਚ MT ਖਾਨ ਨੇ ਲਿਖਿਆ ਕਿ ਜਿਨ੍ਹਾਂ ਮੁਲਕਾਂ ਨੇ ਆਲਾ ਸਾਇੰਸਦਾਨ ਪੈਦਾ ਕੀਤੇ ਹੈ, ਉਹਨਾਂ ਸਾਰਿਆਂ ਵਿੱਚ ਇੱਕ ਗੱਲ ਸਾਂਝੀ ਹੈ ਕਿ ਉੱਥੇ ਸਾਇੰਸ ਉਹਨਾਂ ਦੀ ਆਪਣੀ ਜ਼ੁਬਾਨ ਵਿੱਚ ਪੜ੍ਹਾਈ ਜਾਂਦੀ ਹੈ। ਮਿਸਾਲ ਵਜੋਂ ਜਾਪਾਨ, ਜਰਮਨੀ, ਚੀਨ, ਫਰਾਂਸ, ਦੱਖਣੀ ਕੋਰੀਆ, ਅਮਰੀਕਾ। ਦੱਖਣੀ ਅਫਰੀਕਾ ਦੀ ਇੱਕ ਰਿਸਰਚਰ ਮੈਰੀਸਾ ਰੋਲਨਿਕ ਨੇ ਵੀ ਨਿੱਕੇ ਨਿਆਣਿਆਂ ਦੇ ਨਾਲ ਉਹਨਾਂ ਦੀ ਮਾਂ ਬੋਲੀ ਵਿੱਚ ਸਾਇੰਸ ਪੜ੍ਹਾਉਣ 'ਤੇ ਖੋਜ ਕੀਤੀ, ਤੇ ਉਹਨੇ ਸਿੱਟਾ ਕੱਢਿਆ ਕਿ ਸਾਇੰਸ ਦੀਆਂ ਬਰੀਕੀਆਂ ਅਤੇ ਉਲਝਣਾਂ ਨੂੰ ਸਮਝਣ ਵੇਲੇ ਅਕਸਰ ਬੱਚਿਆਂ ਨੂੰ ਇਹ ਦੱਸਣ ਜਾਂ ਪੁੱਛਣ ਦੀ ਲੋੜ ਪੈਂਦੀ ਹੈ ਕਿ ਉਹਨਾਂ ਨੂੰ ਕੀ ਸਮਝ ਨਹੀਂ ਆਇਆ ਤੇ ਕਿਉਂ ਸਮਝ ਨਹੀਂ ਆਇਆ। ਇਸ ਗੱਲ ਦੇ ਵਾਸਤੇ ਉਹਨਾਂ ਦੀ ਮਾਂ ਬੋਲੀ ਹੀ ਕੰਮ ਆਉਂਦੀ ਹੈ। 2020 ਦੀ ਇੱਕ ਰਿਪੋਰਟ ਮੁਤਾਬਕ ਪਾਕਿਸਤਾਨ ਦੇ ਸੂਬੇ KPK ਵਿੱਚ ਪਸ਼ਤੋ ਬੋਲਣ ਵਾਲੀਆਂ ਬੱਚੀਆਂ ਨੂੰ ਸਾਇੰਸ ਦੀ ਤਾਲੀਮ ਉਰਦੂ ਦੇ ਮੁਕਾਬਲੇ ਪਸ਼ਤੋ ਜ਼ੁਬਾਨ ਵਿੱਚ ਬਿਹਤਰ ਸਮਝ ਆਈ। ਹੋਰ ਐਸੀਆਂ ਬਥੇਰੀਆਂ ਖੋਜਾਂ ਨੇ ਜੋ ਮੈਂ ਪਿਛਲੇ ਕੁਝ ਸਮੇਂ ਤੋਂ ਪੜ੍ਹੀਆਂ, ਤੇ ਉਹਨਾਂ ਦੀ ਫਹਿਰਿਸਤ ਮੇਰੇ ਕੋਲ ਹੈ, ਪਰ ਆਪਾਂ ਇਹ ਸਮਝਣ ਦੀ ਕੋਸ਼ਿਸ਼ ਕਰਨੀ ਹੈ ਕਿ ਐਸਾ ਹੁੰਦਾ ਕਿਉਂ ਹੈ। ਆਖਿਰ ਬੱਚੇ ਦੀ ਮਾਂ ਬੋਲੀ ਵਰਤ ਕੇ ਪੜ੍ਹਾਉਣ ਵਿੱਚ ਐਸਾ ਕਿਹੜਾ ਜਾਦੂ ਹੈ ਕਿ ਬੱਚੇ ਨੂੰ ਸਾਇੰਸ ਤੇ ਰਿਆਜ਼ੀ ਜਾਂ ਮੈਥ ਵਰਗੇ ਵਿਸ਼ੇ ਛੇਤੀ ਸਮਝ ਆ ਜਾਂਦੇ ਆ। ਪਹਿਲਾ ਕਾਰਨ ਇਹ ਕਿ ਸਾਇੰਸ ਤੇ ਮੈਥ ਪੇਚੀਦਾ ਵਿਸ਼ੇ ਨੇ, ਤੇ ਇਹਨਾਂ ਨੂੰ ਸਮਝਣ ਵਿੱਚ ਜਜ਼ਬਾਤੀ ਸਲਾਹੀਅਤ ਦਾ ਡੂੰਘਾ ਕੰਮ ਦਰਕਾਰ ਹੈ। ਮਤਲਬ ਬਾਰੀਕ ਨੁਕਤਿਆਂ ਨੂੰ ਸਮਝਣ ਵਾਸਤੇ ਬੱਚਿਆਂ ਨੂੰ ਇਹ ਜ਼ਰੂਰੀ ਹੈ ਕਿ ਉਹ ਆਪਣੇ ਜਜ਼ਬਾਤ ਆਸਾਨੀ ਨਾਲ ਸਾਂਝੇ ਕਰ ਸਕਣ, ਜੋ ਸਿਰਫ ਉਹਨਾਂ ਦੀ ਮਾਂ ਬੋਲੀ 'ਚ ਹੀ ਹੋ ਸਕਦਾ ਹੈ। ਦੂਜਾ ਕਾਰਨ ਇਹ ਵੇਖਿਆ ਗਿਆ ਕਿ ਜੇ ਕਲਾਸ ਵਿੱਚ ਉਹਨਾਂ ਦੀ ਮਾਂ ਬੋਲੀ ਵਿੱਚ ਗੱਲ ਸਮਝਾਈ ਜਾਂਦੀ ਹੈ ਤਾਂ ਬੱਚੇ ਵਧੇਰੇ ਦਿਲਚਸਪੀ ਨਾਲ ਸੁਣਦੇ ਆ, ਤੇ ਉਹਨਾਂ ਨੂੰ ਉਹ ਗੱਲ ਸੌਖੀ ਲੱਗਦੀ ਹੈ। ਜਿਵੇਂ ਉਹ ਪਸ਼ਤੋ ਵਿੱਚ ਸਾਇੰਸ ਪੜ੍ਹਨ ਵਾਲੀਆਂ ਬੱਚੀਆਂ ਉਹ ਆਪਣੀਆਂ ਟੀਚਰਸ ਦੇ ਜ਼ਿਆਦਾ ਨੇੜੇ ਸਨ, ਤੇ ਉਹ ਕਲਾਸ ਵਿੱਚ ਹਮੇਸ਼ਾ ਹਾਜ਼ਰ ਰਹਿੰਦੀਆਂ ਸਨ, ਸਗੋਂ ਆਮ ਨਾਲੋਂ ਜ਼ਿਆਦਾ ਸਮਾਂ ਪੜ੍ਹਦੀਆਂ ਸਨ। ਤੀਜਾ ਕਾਰਨ ਇਹ ਹੈ ਕਿ ਮਾਂ ਬੋਲੀ ਜ਼ਰੀਏ ਤਾਲੀਮ ਵਿੱਚ ਗੈਰ ਰਸਮੀ ਤੌਰ ਤਰੀਕੇ ਲਿਆਉਣੇ ਸੌਖੇ ਨੇ। ਮਿਸਾਲ ਵਜੋਂ ਬੱਚਿਆਂ ਨੂੰ ਸਮਝਾਉਣ ਵਾਸਤੇ ਨਜ਼ਮਾਂ, ਡਰਾਮੇ, ਗੀਤ, ਬੋਲੀਆਂ, ਪਹਾੜੇ, ਇਹ ਸੌਖੇ ਢੰਗ ਤਰੀਕੇ ਵਰਤ ਕੇ ਪੇਚੀਦਾ ਗੱਲਾਂ ਆਸਾਨੀ ਨਾਲ ਸਮਝਾਈਆਂ ਜਾ ਸਕਦੀਆਂ ਨੇ। ਚੌਥਾ ਕਾਰਨ ਕਿ ਜੇ ਸਾਇੰਸ ਮੈਥ ਕਿਸੇ ਦੂਸਰੀ ਜ਼ੁਬਾਨ ਵਿੱਚ ਪੜ੍ਹਾਵਾਂਗੇ, ਮਸਲਨ ਅੰਗਰੇਜ਼ੀ ਵਿੱਚ, ਤਾਂ ਪਹਿਲਾਂ ਬੱਚੇ ਨੂੰ ਉਹ ਜ਼ੁਬਾਨ ਚੰਗੀ ਤਰ੍ਹਾਂ ਸਿਖਾਉਣੀ ਪੈਂਦੀ ਹੈ। ਨਿੱਕੇ ਬੱਚਿਆਂ ਵਾਸਤੇ ਇਹ ਦੂਹਰਾ ਬੋਝ ਹੈ। ਸਾਇੰਸ ਵਿੱਚ 2 ਤਰ੍ਹਾਂ ਦੀ ਵੋਕੈਬਲਰੀ ਜਾਂ ਲਫ਼ਜ਼ਾਲੀ ਹੁੰਦੀ ਹੈ, ਇੱਕ ਟੈਕਨੀਕਲ ਤੇ ਦੂਜੇ ਨਾਨ ਟੈਕਨੀਕਲ ਲਫ਼ਜ਼। ਇਹਨਾਂ ਲਫ਼ਜ਼ਾਂ ਦੇ ਦੂਹਰੇ ਜਾਂ ਤੀਹਰੇ ਮਤਲਬ ਨਿਕਲਦੇ ਆ। ਜਦੋਂ ਬੱਚੇ ਦੀ ਹਾਲੇ ਭਾਸ਼ਾ ਦੇ ਉੱਤੇ ਪਕੜ ਬਣ ਹੀ ਰਹੀ ਹੈ, ਉਦੋਂ ਉਹਦੇ ਉੱਤੇ ਦੂਹਰਾ ਜਾਂ ਤੀਹਰਾ ਬੋਝ ਪਾਉਣਾ ਇਹ ਗਲਤ ਗੱਲ ਹੈ। ਮੈਂ ਇੱਕ ਤੁਹਾਨੂੰ ਮਿਸਾਲ ਦਿੰਦਾ। ਮੇਰੇ ਕੋਲ ਇੱਕ ਮਜ਼ਮੂਨ ਆਇਆ, ਛੋਟਾ ਪਰਚਾ, ਇਰੀਗੇਸ਼ਨ ਦੇ ਉੱਤੇ, ਬਦਾਮਾਂ ਦੇ ਵਿੱਚ, ਬਾਗਾਂ ਦੇ ਵਿੱਚ ਪਾਣੀ ਲਾਉਣ ਵਾਸਤੇ ਕਿਸ ਤਰ੍ਹਾਂ ਕੈਲਕੂਲੇਸ਼ਨ ਕਰਨੀ ਹੈ। ਕਿਸੇ ਨੇ ਤਰਜਮਾ ਕੀਤਾ, ਉਹ ਕਹਿੰਦੇ ਤੁਸੀਂ ਨਿਗਾਹ ਮਾਰ ਦਿਓ, ਤੇ ਮੈਨੂੰ ਇੱਕ ਸੈਂਟੈਂਸ, ਇੱਕ ਵਾਕ ਲੱਭਿਆ। ਉੱਥੇ ਲਿਖਿਆ ਸੀ ਕਿ ਅੰਗਰੇਜ਼ੀ ਦੇ ਵਿੱਚ ਕਿ ਇਰੀਗੇਸ਼ਨ ਕੈਲਕੂਲੇਸ਼ਨ ਡਿਪੈਂਡਸ ਔਨ ਦੀ ਕਲਚਰਲ ਪ੍ਰੈਕਟਿਸਿਸ ਆਫ ਆਲਮੰਡ ਆਰਚਰਡਸ। ਤੇ ਬੰਦੇ ਨੇ ਤਰਜਮਾ ਕੀਤਾ ਸੀ ਕਿ ਪਾਣੀ ਲਾਉਣ ਦਾ ਹਿਸਾਬ ਕਿਤਾਬ ਆ ਜਿਹੜਾ ਬਾਗ ਦੀ ਤੇ ਬੂਟਿਆਂ ਦੀ ਸਕਾਫਤੀ ਤੌਰ ਤਰੀਕਿਆਂ ਦੇ ਉੱਤੇ ਮੁਨਾਸਰ ਕਰਦਾ ਹੈ। ਹੁਣ ਬੂਟਿਆਂ ਦੀ ਕਿਹੜੀ ਸਕਾਫਤ ਹੈ, ਫਿਰ ਮੈਂ ਕੱਟ ਕੇ ਕਾਸ਼ਤਕਾਰੀ ਤੌਰ ਤਰੀਕੇ ਕੀਤੇ। ਹੁਣ ਕਲਚਰਲ ਸ਼ਬਦ ਦਾ ਮਤਲਬ ਐਗਰੀਕਲਚਰ ਸਾਇੰਸ 'ਚ ਵੱਖਰਾ ਹੈ। ਸੋ ਇਸ ਕਰਕੇ ਉਹ ਬੱਚਿਆਂ ਨੂੰ ਗਾਂਹ ਦੀ ਗਾਂਹ ਸਮਝਣਾ ਉਹ ਬਹੁਤ ਸੌਖਾ ਹੈ। ਸੋ ਜੇ ਅਸੀਂ ਪੰਜਾਬੀ ਵਿੱਚ ਸਾਇੰਸ ਦੀਆਂ ਗੱਲਾਂ ਸਮਝਾ ਸਕਾਂਗੇ ਤਾਂ ਬੱਚਿਆਂ ਨੂੰ ਇਹਨਾਂ ਨਾਨ ਟੈਕਨੀਕਲ ਲਫ਼ਜ਼ਾਂ ਦੇ ਦੂਹਰੇ ਤੀਹਰੇ ਅਰਥਾਂ ਬਾਰੇ ਦਿਮਾਗ ਨਹੀਂ ਲਾਉਣਾ ਪਏਗਾ। ਯੰਗ ਐਂਡ ਲਿਓ ਦਾ 2012 ਦਾ ਖੋਜ ਪਰਚਾ ਬੜੀ ਤਫਸੀਲ ਦੇ ਵਿੱਚ ਦੱਸਦਾ ਹੈ। ਪੰਜਵਾਂ ਤੇ ਆਖਰੀ ਕਾਰਨ ਮਨੁੱਖੀ ਦਿਮਾਗ ਉੱਪਰ ਹੋਈ ਖੋਜ ਦੱਸਦੀ ਹੈ ਕਿ ਸੰਗੀਤ ਮਤਲਬ ਮੌਸੀਕੀ, ਜ਼ੁਬਾਨ ਤੇ ਮੈਥਮੈਟਿਕਸ, ਇਹਨਾਂ ਤਿੰਨਾਂ ਦੀਆਂ ਜ਼ਿਹਨੀ ਤੌਰ 'ਤੇ ਜੜ੍ਹਾਂ ਸਾਂਝੀਆਂ ਨੇ। ਮਤਲਬ ਦਿਮਾਗ ਵਿਚਲੇ ਨਿਊਰਲ ਸੈੱਲ ਬੁਨਿਆਦੀ ਤੌਰ 'ਤੇ ਇਹਨਾਂ ਤਿੰਨਾਂ ਦੇ ਸਾਂਝੇ ਹੈ। ਪੈਟਰਨ ਰੈਕਗਨੀਸ਼ਨ ਮਤਲਬ ਤਰਤੀਬ ਪਛਾਣਨੀ, ਰਿਦਮ, ਤਾਲ, ਗਿਣਤੀ, ਸਿੰਟੈਕਸ ਮਤਲਬ ਪੜਾਅ ਦਰ ਪੜਾਅ ਫਿਕਰਿਆਂ ਦੀ ਬਣਤਰ ਜਾਂ ਰਾਗਾਂ ਦੀ ਬਣਤਰ। ਇਹਨਾਂ ਸਾਰੀਆਂ ਚੀਜ਼ਾਂ ਦੀ ਸਮਝ ਬੂਝ ਸਾਡੇ ਦਿਮਾਗ ਦੇ ਫਰੰਟੋ ਲੈਟਰਲ ਕਾਰਟੈਕਸ ਮਤਲਬ ਮੱਥੇ ਦੇ ਜਿਹੜੇ ਪਿਛਲੇ ਹਿੱਸੇ ਦੇ ਵਿੱਚ ਸਾਂਝੇ ਸੈੱਲ ਨੇ, ਇਹ ਸਾਂਝੇ ਤੌਰ 'ਤੇ ਕੰਮ ਕਰਦੇ ਆ। ਇਸ ਵਾਸਤੇ ਜਨਮ ਤੋਂ ਲੈ ਕੇ ਮਾਂ ਬੋਲੀ ਰਾਹੀਂ ਜਿਹੜੀ ਬੁਨਿਆਦ ਬਣੀ ਹੈ,
ਬੱਚੇ ਨੂੰ ਉਹਦੇ ਨਾਲੋਂ ਤੋੜ ਕੇ ਕਿਸੇ ਤਾਲੀਮ ਦੀ ਇਮਾਰਤ ਤਾਮੀਰ ਨਹੀਂ ਕਰ ਸਕਦੇ। ਸਾਡੇ ਕੋਲ ਪੰਜਾਬੀ ਜ਼ੁਬਾਨ ਵਿੱਚ ਲੋਕਧਾਰਾ ਵਿੱਚ ਐਸਾ ਸਾਇੰਟੀਫਿਕ ਇਲਮ ਹੈ ਜਿਹੜਾ ਸਾਡੇ ਪੁਰਖਿਆਂ ਨੇ ਹਜ਼ਾਰਾਂ ਸਾਲਾਂ ਵਿੱਚ ਤਿਆਰ ਕੀਤਾ। ਖੇਤੀ ਕਰਨ ਦੇ ਢੰਗ ਤਰੀਕੇ, ਰੁੱਖਾਂ ਬੂਟਿਆਂ ਦੇ ਗੁਣ ਔਗਣ, ਤਿੱਬ ਦੇ ਦੇਸੀ ਨੁਸਖੇ, ਕਾਰੀਗਰੀ ਅਤੇ ਸੰਦਾਂ ਔਜ਼ਾਰਾਂ ਦਾ ਰਵਾਇਤੀ ਇਲਮ। ਨਵੀਂ ਸਾਇੰਸ ਅਤੇ ਤਕਨਾਲੋਜੀ ਨੂੰ ਸਮਝਣ ਦੇ ਨਾਲ ਨਾਲ ਉਹ ਸਭ ਪੁਰਾਣੀ ਸਮਝ ਬੂਝ ਨਾਲ ਲੈ ਕੇ ਚੱਲਣੀ ਪਏਗੀ। ਇੱਕ ਮਿਸਾਲ ਹੈ ਕਿ ਖੇਤੀ ਵਿੱਚ ਜਦੋਂ ਆਪਾਂ ਫਸਲਾਂ ਬੀਜਦੇ ਹਾਂ, ਉਹ ਫਸਲਾਂ ਕਿੰਨੇ ਫਾਸਲੇ 'ਤੇ ਬੀਜੀਏ, ਬੀਜ ਤੋਂ ਬੀਜ ਦਾ ਜਾਂ ਬੂਟੇ ਤੋਂ ਬੂਟੇ ਦਾ ਫਾਸਲਾ ਕਿੰਨਾ ਰੱਖੀਏ, ਇਹ ਵੀ ਇੱਕ ਤਕਨਾਲੋਜੀ ਹੈ ਜਿਹੜੀ ਲੰਮੇ ਤਜਰਬਿਆਂ ਦੀ ਸਮਝ ਮਗਰੋਂ ਬਣਦੀ ਹੈ। ਇੱਕ ਵੰਨਗੀ ਵੇਖੋ, ਡੱਡ ਟਪੂਸੀ ਬਾਜਰਾ ਤਿੱਤਰ ਤੋਰ ਜਵਾਰ, ਡੱਡ ਟਪੂਸੀ ਬਾਜਰਾ ਤਿੱਤਰ ਤੋਰ ਜਵਾਰ, ਕਣਕ ਕਮਾਦੀ ਸੰਘਣੀ ਕਦੀ ਨਾ ਆਵੇ ਹਾਰ, ਤਿਲ ਵਿਰਲੇ ਜੌਂ ਸੰਘਣੇ, ਤਿਲ ਵਿਰਲੇ ਜੌਂ ਸੰਘਣੇ, ਡਾਂਗੋ ਡਾਂਗ ਕਪਾਹ, ਲੇਫ ਦੀ ਬੁੱਕਲ ਮਾਰ ਕੇ ਮੱਕੀ ਵਿੱਚ ਦੀ ਜਾ। ਹੁਣ ਇਹ ਦੱਸੋ ਕਿ ਇਹ ਗੱਲਾਂ ਕਿਸੇ ਹੋਰ ਜ਼ੁਬਾਨ 'ਚ ਕਿੱਦਾਂ ਸਮਝਾਈਏ? ਇਹ ਦਲੀਲਾਂ ਤਾਂ ਸਨ ਕਿ ਸਾਇੰਸ ਟੈਕਨੋਲੋਜੀ ਪੜ੍ਹਾਉਣ ਵਿੱਚ ਮਾਂ ਬੋਲੀ ਕਿਉਂ ਲਾਜ਼ਮੀ ਹੈ, ਪਰ ਮੇਰਾ ਮਕਸਦ ਇੱਥੋਂ ਤੱਕ ਨਹੀਂ ਹੈ। ਸਾਇੰਸ ਟੈਕਨੋਲੋਜੀ, ਖੇਤੀਬਾੜੀ ਸਾਇੰਸ, ਵਾਤਾਵਰਨ ਸਾਇੰਸ, ਇਹਨਾਂ ਦਾ ਅਸਲ ਮਕਸਦ ਹੈ ਲੋਕਾਂ ਦੀ ਜ਼ਿੰਦਗੀ ਦਾ ਪੱਧਰ ਉੱਪਰ ਚੁੱਕਣਾ, ਜਦੀਦ ਜਾਣਕਾਰੀ ਨਾਲ ਉਹਨਾਂ ਦੀ ਜ਼ਿੰਦਗੀ ਸੰਵਾਰਨਾ ਅਤੇ ਆਮ ਲੋਕਾਂ ਨੂੰ ਇੰਨਾ ਕਾਬਲ ਬਣਾ ਦੇਣਾ ਕਿ ਉਹ ਆਪਣੀਆਂ ਮੁਸ਼ਕਲਾਂ ਦੇ ਆਪੇ ਹੱਲ ਕੱਢ ਸਕਣ। ਇੱਥੇ ਮੈਂ ਕਲਾਈਮੇਟ ਚੇਂਜ ਮਤਲਬ ਮੌਸਮੀ ਤਬਦੀਲੀ ਜਾਂ ਆਲਮੀ ਤਪਸ਼ ਦੀ ਮਿਸਾਲ ਦਿਆਂਗਾ, ਕਿਉਂਕਿ ਉਹ ਮੇਰੀ ਪੇਸ਼ੇਵਰ ਪੜ੍ਹਾਈ ਦਾ ਮਜ਼ਮੂਨ ਹੈ। ਆਲਮੀ ਤਪਸ਼ ਸਾਡੇ ਖਿੱਤੇ ਦੀ ਐਸੀ ਸਮੱਸਿਆ ਜੋ ਆਉਣ ਵਾਲੇ ਸਮੇਂ ਵਿੱਚ ਸਾਡੇ ਵਾਸਤੇ ਪਰਲੋ ਵਰਗੇ ਹਾਲਾਤ ਬਣਾ ਸਕਦੀ ਹੈ। ਵਿਗਿਆਨੀ ਦੱਸਦੇ ਨੇ ਕਿ ਸਿੰਧ ਵਾਦੀ ਦੀ ਸੱਭਿਅਤਾ ਦਾ ਇਹ ਇਲਾਕਾ, ਜਿਸ ਵਿੱਚ ਸਾਰਾ ਪੰਜਾਬ, ਸਿੰਧ, ਕਸ਼ਮੀਰ ਅਤੇ ਦਿੱਲੀ ਤੱਕ ਦਾ ਇਲਾਕਾ ਸ਼ਾਮਲ ਹੈ, ਦੁਨੀਆ ਦੀਆਂ ਉਹਨਾਂ ਸਿਖਰਲੀਆਂ 5 ਥਾਵਾਂ ਵਿੱਚ ਸ਼ੁਮਾਰ ਹੈ ਜੋ ਆਲਮੀ ਤਪਸ਼ ਤੋਂ ਬੇਹੱਦ ਮੁਤਾਸਰ ਨੇ। ਅਸੀਂ ਇਸ ਵਾਰੀ ਆਏ ਸੈਲਾਬ ਨੂੰ ਵੇਖ ਹੀ ਲਿਆ। ਬੇਤਹਾਸ਼ਾ ਵੱਧਦੀ ਗਰਮੀ ਨਾਲ ਪਿਘਲਦੇ ਗਲੇਸ਼ੀਅਰ, ਲੋਹੜੇ ਦੀਆਂ ਬਾਰਿਸ਼ਾਂ, ਫਟਦੇ ਬੱਦਲ, ਕਿਧਰੇ ਔੜਾਂ ਨਾਲ ਮਰਦੀਆਂ ਫਸਲਾਂ, ਪਿਆਸੇ ਲੋਕ ਅਤੇ ਅਜਿਹਾ ਹੋਰ ਕਈ ਕੁਝ। ਹਰ ਸਾਲ ਸਾਡੇ 6 ਦਰਿਆ 2.25 ਕਰੋੜ ਟਨ ਨਮਕ ਇੱਥੇ ਜ਼ਮੀਨਾਂ ਵਿੱਚ ਲਿਆ ਵਿਛਾਉਂਦੇ ਨੇ, ਜਿਸ ਕਰਕੇ 1 ਲੱਖ ਏਕੜ ਰਕਬਾ ਹਰ ਸਾਲ ਬੰਜਰ ਹੁੰਦਾ ਜਾ ਰਿਹਾ ਹੈ। ਲੋੜ ਹੈ ਕਿ ਸਾਡੇ ਲੋਕ ਇਹਨਾਂ ਮਸਲਿਆਂ ਨੂੰ ਜਾਣਨ ਅਤੇ ਉਹਨਾਂ ਨਾਲ ਨਜਿੱਠਣ ਦੇ ਜਦੀਦ ਤੌਰ ਤਰੀਕਿਆਂ ਨੂੰ ਸਮਝ ਸਕਣ। ਯੂਨਾਈਟਿਡ ਨੇਸ਼ਨਸ ਦੇ ਇੱਕ ਪੇਪਰ ਵਿੱਚ ਲਿਖਿਆ ਕਿ ਆਲਮੀ ਤਪਸ਼ ਵਰਗੀ ਸਮੱਸਿਆ ਨਾਲ ਨਜਿੱਠਣ ਵਾਸਤੇ ਜਦੀਦ ਤਕਨੀਕਾਂ ਦੇ ਨਾਲ ਨਾਲ ਰਵਾਇਤੀ ਸੂਝ-ਬੂਝ ਇੱਕ ਬੇਸ਼ਕੀਮਤੀ ਔਜ਼ਾਰ ਹੈ। ਸਾਡੇ ਤਾਰੀਖੀ ਰਹਿਣ ਸਹਿਣ ਦੇ ਢੰਗ ਸਾਡੇ ਹਾਲਾਤ ਮੁਤਾਬਕ ਹਜ਼ਾਰਾਂ ਸਾਲਾਂ ਤੋਂ ਸਾਡੀ ਜ਼ਿੰਦਗੀ ਦਾ ਅਹਿਮ ਹਿੱਸਾ ਬਣੇ ਨੇ। ਉਸ ਕਰਕੇ ਸਾਡੇ ਉਹਨਾਂ ਤੌਰ ਤਰੀਕਿਆਂ ਵਿੱਚ ਸਾਡੀ ਸਦੀਆਂ ਦੀ ਸਮਝ ਸ਼ਾਮਲ ਹੁੰਦੀ ਹੈ। ਇਨਸਾਨ ਅਤੇ ਕੁਦਰਤ ਵਿੱਚ ਇੱਕ ਤਵਾਜ਼ਨ ਬਣਾ ਕੇ ਰੱਖਣ ਦਾ ਵੱਲ ਉਸੇ ਸਮਝ ਵਿੱਚੋਂ ਆਉਂਦਾ ਹੈ। ਯੂਨਾਈਟਿਡ ਨੇਸ਼ਨਸ ਦਾ ਇਹ ਮੰਨਣਾ ਹੈ ਕਿ ਮੁਕਾਮੀ ਲੋਕਾਂ ਦੀ ਸ਼ਮੂਲੀਅਤ ਤੋਂ ਬਗੈਰ ਅਸੀਂ ਆਲਮੀ ਤਪਸ਼ ਵਰਗੀ ਵੰਗਾਰ ਨਾਲ ਲੜਨ ਦੇ ਕਾਬਲ ਨਹੀਂ। ਅਤੇ ਇੱਥੇ ਮੈਂ ਇਹ ਵੀ ਜੋੜ ਦਿਆਂ ਕਿ ਨਵੀਂ ਸਾਇੰਸ ਦੀ ਸਮਝ ਤੋਂ ਬਿਨਾਂ ਵੀ ਇਹ ਮੁਮਕਿਨ ਨਹੀਂ। ਮੇਰੇ ਇਸ ਭਾਸ਼ਣ ਦਾ ਟਾਈਟਲ ਬਾਬਾ ਨਾਨਕ ਦੀ ਇੱਕ ਤੁਕ ਵਿੱਚੋਂ ਹੈ, ਆਗਾਹਾਂ ਕੂ ਤਰਾਗ ਪਿੱਛਾ ਫੇਰ ਨਾ ਮੋਹਡੜਾ। ਸੋ ਪੰਜਾਬੀ ਪਿਆਰਿਆਂ ਨੂੰ ਮੇਰੀ ਗੁਜ਼ਾਰਿਸ਼ ਹੈ ਕਿ ਆਓ ਸਾਇੰਸ ਟੈਕਨੋਲੋਜੀ ਦੀ ਸਮਝ ਨੂੰ ਆਸਾਨ ਕਰਕੇ ਆਮ ਲੋਕਾਂ ਨੂੰ ਤਰੱਕੀ ਵਿੱਚ ਸ਼ਰੀਕ ਬਣਾਈਏ। ਆਪਣੇ ਰਵਾਇਤੀ ਸ਼ਊਰ, ਫਲਸਫੇ ਅਤੇ ਸਮਝ ਨੂੰ ਨਵੇਂ ਇਲਮ ਦੀ ਪਾਣ ਚੜ੍ਹਾਈਏ। ਇਹ ਤਾਂ ਹੀ ਹੋ ਸਕੇਗਾ ਜੇ ਅਸੀਂ ਸਾਰੇ ਕੁਝ ਨੂੰ ਆਪਣੀ ਜ਼ੁਬਾਨ ਦੀ ਲੜੀ ਵਿੱਚ ਪਰੋਵਾਂਗੇ। ਰੱਬ ਰਾਖਾ। ਸਰ ਇੱਥੇ ਤਸਵੀਰ ਇੱਕ ਬਣ ਜਾਏ ਔਰ ਇੱਕ ਛੋਟਾ ਜਿਹਾ ਤੋਹਫਾ ਤੁਹਾਨੂੰ ਦੇਈਏ। ਸੈਂਟਰ ਦੇ ਵਿੱਚ ਡਾਕਟਰ ਗੁਰਰੀਤ ਬਰਾੜ ਸਾਹਿਬ ਤੁਹਾਡੇ ਨਾਲ ਗੱਲਬਾਤ ਸਾਂਝੀ ਕਰ ਰਹੇ ਸਨ। ਫੋਟੋਗ੍ਰਾਫਰ ਸਾਹਿਬ ਉਰਦੂ 'ਚ ਤੁਹਾਨੂੰ ਕਹਿ ਰਹੇ ਨੇ ਕਿ ਉਹਨਾਂ ਨਾਲ ਵੇਖੋ, ਅਤੇ ਉਹਨਾਂ ਨਾਲ ਜ਼ਰੂਰ ਵੇਖ ਲਿਆ ਜੇ ਫੋਟੋ ਵਾਸਤੇ। ਅੱਗੇ ਵੀ ਗੱਲ ਹੋਈ ਹੈ ਕਿ ਉਹ ਕਹਿੰਦੇ ਨੇ ਸਾਨੂੰ ਸੰਗ ਆਉਂਦੀ ਹੈ ਕੋਈ ਉਰਦੂ ਗਾਂ ਬੋਲੇ ਤੇ ਆਪਣੀ ਬੋਲੀ ਉਹੀ ਉਹ ਛੱਡਦਾ ਜਿਹਦੀ ਸੰਗ ਮੁੱਕ ਗਈ ਹੋਵੇ, ਅਤੇ ਸਾਡਾ ਸੰਗ ਸੁੱਕ ਗਿਆ 10-10। ਤਾਂ ਇਹ ਸਾਰਾ ਕੁਝ ਨਾਲੋਂ ਨਾਲ ਚੱਲਦਾ ਪਿਆ। ਜਨਾਬ ਬਹੁਤ ਸ਼ੁਕਰੀਆ ਡਾਕਟਰ ਸਾਹਿਬ। ਅੰਗਰੇਜ਼ੀ ਦਾ ਭਾਰ ਪਾਉਣ ਲਈ ਜੇ ਕਹਾਂ ਅਤੇ ਐਸੋਸੀਏਟ ਪ੍ਰੋਫੈਸਰ ਕੈਲੀਫੋਰਨੀਆ ਸਟੇਟ ਯੂਨੀਵਰਸਿਟੀ ਯੂਨਾਈਟਿਡ ਸਟੇਟਸ ਆਫ ਅਮਰੀਕਾ, ਜੇ ਇਹਦੇ ਨਾਲ ਭਾਰ ਪੈਂਦਾ ਤਾਂ ਇੰਝ ਬੋਲ ਲੈਂਦੇ। ਸੋ ਜਨਾਬ ਕਹਿੰਦੇ ਨੇ ਔਖੇ ਪੈਂਦੇ ਲੰਮੀਆਂ ਨੇ ਰਾਵਾਂ ਇਸ਼ਕ ਦੀਆਂ। ਤੁਸੀਂ ਇਸ਼ਕ ਦੀ ਰਾਹ 'ਤੇ ਟੁਰੇ ਹੋ ਅਤੇ ਤੁਹਾਨੂੰ ਲੱਗਦਾ ਕਿ ਐਂਟਰਟੇਨਮੈਂਟ ਆਉਣ ਲੱਗੀ ਹੈ। ਬਿਲਕੁਲ ਨਹੀਂ ਆਉਣ ਲੱਗੀ। ਕੰਡੇ ਜਿੰਨੀ ਪੀੜ। ਇੱਕ ਹੋਰ ਰਿਸਰਚ ਪੇਪਰ ਤੁਹਾਡੇ ਨਾਲ ਸਾਂਝਾ ਕਰਨਗੇ ਸਾਡੇ ਐਸੇ ਮਿੱਤਰ ਜਿਹੜੇ ਕਿ ਬੜੇ ਅਰਸੇ ਤੋਂ ਵੱਖ-ਵੱਖ ਰਾਹਾਂ ਤੋਂ ਲੰਘਦੇ ਲੰਘਾਉਂਦੇ ਆਪਣੇ ਆਪ ਨੂੰ ਸਿਆਣ ਗਏ, ਭਾਵੇਂ ਉਹ ਲੈਫਟ ਦੀ ਲੀਹ ਹੋਵੇ, ਭਾਵੇਂ ਸਟੂਡੈਂਟ ਪੋਲੀਟਿਕਸ ਹੋਵੇ। ਅਖੀਰ ਉਹਨਾਂ ਨੂੰ ਪਤਾ ਲੱਗਾ ਕਿ ਅਸੀਂ ਤਾਂ ਪੰਜਾਬੀ ਹਾਂ, ਅਸੀਂ ਨਾਮ ਹੀ ਮੰਨੀਏ ਤਾਂ ਲੋਕ ਸਾਨੂੰ ਦੱਸਦੇ ਨੇ। ਇਸ ਮੁਲਕ 'ਚ ਰਹਿੰਦਿਆਂ ਹੋਇਆਂ ਵੀ ਲੋਕ ਸਾਨੂੰ ਦੱਸ ਰਹੇ ਨੇ ਤੁਸੀਂ ਪੰਜਾਬੀ ਹੋ। ਸੋ ਥੋੜ੍ਹਾ ਐਂਟਰਟੇਨਿੰਗ ਵੀ ਰਹੇਗਾ, ਥੋੜ੍ਹਾ ਸੋਚ ਵਿਚਾਰ ਵਾਲਾ ਵੀ ਰਹੇਗਾ,
ਥੋੜਾ ਸਵਾਲ ਚੁੱਕਣ ਵਾਲਾ ਵੀ ਰਹੇਗਾ, ਥੋੜਾ ਜਜ਼ਬਾਤੀ ਵੀ ਹੋਵੇਗਾ ਬੰਦਾ, ਔਰ ਥੋੜਾ ਜਿਹਾ ਕੌੜਾ ਵੀ ਹੋਵੇਗਾ। ਸੱਚ ਹਮੇਸ਼ਾ ਕੌੜਾ ਹੁੰਦਾ। ਸੋ ਪੰਜਾਬੀ ਰਹਿਤਲ ਦੀਆਂ ਸਾਇੰਸੀ ਨੀਹਾਂ ਇਹ ਕੀ ਨੇ? ਸਾਇੰਸ ਦੀ ਗੱਲ ਪੰਜਾਬੀ ਕਰਦੇ ਨੇ, ਸਿਰਫ ਐਂਟਰਟੇਨਮੈਂਟ ਦੀ ਨਹੀਂ ਕਰਦੇ। ਡਾਕਟਰ ਅਬਦੁਲ ਸਲਾਮ ਉਹਦੀ ਇੱਕ ਮਿਸਾਲ ਤੁਹਾਡੇ ਸਾਹਮਣੇ ਨੇ। ਸੋ ਜਨਾਬ ਇਕਰਾਮ ਜੱਲਾ ਸਾਹਿਬ ਨੂੰ ਗੁਜ਼ਾਰਿਸ਼ ਹੈ ਕਿ ਉਹ ਸਟੇਜ ਉੱਤੇ ਆਉਣ ਤੁਹਾਡੇ ਸਭ ਦੀਆਂ ਤਾਲੀਆਂ ਦੇ ਵਿੱਚ, ਔਰ ਸਾਨੂੰ ਦੱਸਣ ਕਿ ਪੰਜਾਬੀ ਰਹਿਤਲ ਦੀਆਂ ਸਾਇੰਸੀ ਨੀਹਾਂ ਕੀ ਨੇ, ਸਾਇੰਟੀਫਿਕ ਫਾਊਂਡੇਸ਼ਨਸ ਆਫ ਪੰਜਾਬੀ ਕਲਚਰ। अस्सलाम वालेकुम, सत श्री अकाल, नमस्ते। मैं पढ़ांगा नहीं क्योंकि बोरिंग हो जाता है, तो गल करांगा ਜਿਹੜੇ ਉਸ ਪੇਪਰ ਦੇ ਨੁਕਤੇ ਨੇ। ਅਗਰ ਕਿਸੇ ਨੇ ਪੜ੍ਹਨਾ ਹੋਏ ਤਾਂ ਉਹ ਈਮੇਲ ਮੇਰੇ ਕੋਲ ਬਾਅਦ 'ਚੋਂ ਮੰਗਵਾ ਸਕਦਾ ਹੈ। ਇਹ ਬੇਸਿਕਲੀ ਪੇਪਰ ਇੱਕ ਇੰਟਰਨੈਸ਼ਨਲ ਮੈਗਜ਼ੀਨ ਵਾਸਤੇ ਲਿਖਿਆ ਸੀ, ਅਤੇ ਉਹਨੂੰ ਮੈਂ ਫਿਰ ਥੋੜ੍ਹਾ ਜਿਹਾ ਲੋਕਲ ਆਡੀਅੰਸ ਦੇ ਹਿਸਾਬ ਨਾਲ ਕੀਤਾ ਹੈ। ਬੇਸਿਕਲੀ ਅਸੀਂ ਸਾਡੀ ਕਾਮਨ ਸੈਂਸ ਜਿਹੜੀ ਕਹਿੰਦੀ ਹੈ ਕਿ ਅਸੀਂ ਬਾਹਰ ਕਰੀਏ ਸਭ ਕੁਛ, ਯਾਨੀ ਕਿ ਤਨਜ਼ੀਮਾਂ ਬਣਾਈਏ, ਸਿਆਸਤ ਕਰੀਏ, ਪਾਰਲੀਮੈਂਟ 'ਚ ਬਿੱਲ ਲੈ ਕੇ ਆਈਏ, ਹੈ ਨਾ। ਇਹ ਜਿਹੜਾ ਵਾ ਬੇਸਿਕਲੀ ਸਾਡੇ ਗੁਰੂਆਂ ਦੀ, ਬਾਬਿਆਂ ਦੀ, ਜਿਹੜਾ ਵਾ ਜੋਗੀਆਂ ਦੀ ਜਿਹੜੀ ਸੋਚ ਹੈ, ਉਹਨੂੰ ਸਾਇੰਸੀ ਨਜ਼ਰ ਨਾਲ ਸਮਝਣੇ ਦੀ ਕੋਸ਼ਿਸ਼ ਹੈ। ਥੋੜ੍ਹਾ ਜਿਹਾ ਡਿਫਰੈਂਟ ਐਂਗਲ। ਬੇਸਿਕਲੀ ਜਿਹੜਾ ਕਲਚਰ ਹੈ ਉਹ ਹੁੰਦਾ ਕੀ ਹੈ, ਔਰ ਕਲਚਰ ਆਇਆ ਕਿੱਥੋਂ ਹੈ, ਪੰਜਾਬੀ ਕਲਚਰ ਹੈ ਕੀ ਹੈ, ਔਰ ਇਹ ਕਿੱਥੋਂ ਆਇਆ ਹੈ, ਜਿਹਨੂੰ ਅਸੀਂ ਹੁਣ ਰਿਵਾਈਵ ਕਰਨੇ ਦੀ ਕੋਸ਼ਿਸ਼ ਕਰ ਰਹੇ ਹਾਂ। ਕਲਚਰ ਸਿਰਫ ਅਸੀਂ ਮੋਟੀਆਂ ਚੀਜ਼ਾਂ ਨੂੰ ਕਲਚਰ ਸਮਝਦੇ ਹਾਂ ਨਾ, ਕਿ ਇਹ ਰਹਿਤਲ ਹੈ ਸਾਡੀ, ਆਹ ਤਿਉਹਾਰ ਨੇ, ਠੀਕ ਆ, ਆਹ ਪੱਗ ਹੈ ਸਾਡੀ, ਹੈ ਨਾ, ਅਤੇ ਆਹ ਪਰਾਂਦਾ ਹੈ ਜਾਂ ਗੀਤ ਨੇ। ਨਹੀਂ, ਕਲਚਰ ਬੇਸਿਕਲੀ ਰਵੱਈਏ, ਆਦਤਾਂ, ਠੀਕ ਆ, ਰੁੱਸਦੇ ਕਿੱਦਾਂ, ਕੋਈ ਜਿਹੜਾ ਗੁੱਸਾ ਕਿੱਦਾਂ ਕਰਦਾ, ਨੱਕ ਕਿੱਦਾਂ ਚੜ੍ਹਾਉਂਦਾ, ਹੱਸਦਾ ਕਿੱਦਾਂ, ਇਹ ਸਾਰੇ ਦੇ ਸਾਰੇ ਰਵੱਈਏ ਜਿਹੜੇ ਨੇ ਉਹ ਸਾਡੇ ਕਲਚਰ ਦਾ ਹਿੱਸਾ ਹੁੰਦੇ ਨੇ। ਇਹ ਵੱਡੀਆਂ ਸ਼ਾਵਾਂ ਅਸੀਂ ਜ਼ਰੂਰ ਸਮਝਦੇ, ਲੇਕਿਨ ਹਰ ਚੀਜ਼, ਸਾਡਾ ਅਕੀਦਾ, ਸਾਡੀ ਸੋਚ, ਸਾਡੀਆਂ ਆਦਤਾਂ, ਸਾਡੇ ਰਵੱਈਏ, ਇਹ ਹਰ ਚੀਜ਼ ਕਲਚਰ ਦਾ ਹਿੱਸਾ ਹੈ ਸਾਇੰਟੀਫਿਕਲੀ ਜਦੋਂ ਦੇਖਿਆ ਜਾਂਦਾ। ਇਸ ਵਾਸਤੇ ਪੰਜਾਬੀ ਜਿਹੜਾ ਹੈ ਉਹਦਾ ਹੋਰ ਤਰ੍ਹਾਂ ਦਾ ਰਵੱਈਆ ਹੋਏਗਾ, ਠੀਕ ਆ। ਉਹ ਹੱਥ ਦੇ ਇਸ਼ਾਰੇ ਤੱਕ ਡਿਫਰੈਂਟ ਹੁੰਦੇ ਨੇ। ਇਟਾਲੀਅਨਸ ਦੇ ਬਾਰੇ 'ਚ ਮਸ਼ਹੂਰ ਹੈ ਕਿ ਉਹ ਹੱਥ ਬੜੇ ਹਿਲਾਉਂਦੇ ਨੇ ਨਾ। ਇਹ ਸਾਰੀਆਂ ਚੀਜ਼ਾਂ ਅਸੀਂ ਲਾਸ਼ੌਰੀ ਤੌਰ 'ਤੇ, ਗੈਰ ਮਹਿਸੂਸ ਤਰੀਕੇ ਨਾਲ ਇਰਦ ਗਿਰਦ ਤੋਂ, ਆਪਣੇ ਮਾਂ ਪਿਓ ਤੋਂ, ਚਾਚਿਆਂ ਮਾਮਿਆਂ ਤਾਇਆਂ ਤੋਂ, ਹੈ ਨਾ, ਇਰਦ ਗਿਰਦ ਤੋਂ ਅਸੀਂ ਲੈ ਰਹੇ ਹੁੰਦੇ ਹਾਂ। ਔਰ ਇਹ ਜਿਹੜਾ ਵਾ ਅਸੀਂ ਲੈ ਰਹੇ ਹੁੰਦੇ ਹਾਂ, ਇਹ ਕਿੱਦਾਂ ਅੱਗੇ ਟਰਾਂਸਫਰ ਹੁੰਦਾ ਵਾ, ਇਹਨੂੰ ਬੇਸਿਕਲੀ ਆਮ ਲਫ਼ਜ਼ਾਂ ਦੇ ਵਿੱਚ ਤਾਂ ਬਿਲਕੁਲ ਸਮਝਿਆ ਜਾਂਦਾ ਸੀ, ਲੇਕਿਨ 1976 ਵਿੱਚ ਇੱਕ ਕਿਤਾਬ ਆਈ ਜਿਹਨੇ ਬਿਲਕੁਲ ਬਦਲ ਦਿੱਤਾ। 1976 ਵਿੱਚ ਰਿਚਰਡ ਡਾਕਨਸ, ਇੱਕ ਐਵੋਲੂਸ਼ਨਰੀ ਬਾਇਓਲੋਜਿਸਟ ਹੈ, ਉਹਨੇ ਕਿਤਾਬ ਲਿਖੀ ਸੀ ਸੈਲਫਿਸ਼ ਜੀਨ। ਉਹਦੇ 'ਚ ਇਹਨੇ ਤਸੱਵਰ ਦਿੱਤਾ ਮੀਮ ਦਾ। ਅਸੀਂ ਹੁਣ ਇੰਟਰਨੈਟ 'ਤੇ ਮਜ਼ਾਹੀਆ ਚੀਜ਼ਾਂ ਨੂੰ ਮੀਮ ਕਹਿੰਦੇ ਆ ਨਾ, ਉਹਦੀ ਵਿਗੜੀ ਹੋਈ ਸ਼ਕਲ ਹੈ। ਮੀਮ ਬੇਸਿਕਲੀ ਇੱਕ ਕਲਚਰਲ ਯੂਨਿਟ, ਠੀਕ ਹੈ। ਹੁਣ ਮੈਂ ਅਗਰ ਬੋਲਦਾ ਹਾਂ ਤਾਂ ਮੈਂ ਹੱਥ ਜਿਹੜੇ ਹਿਲਾਉਂਦਾ ਵਾਂ ਨਾ, ਇਹ ਮੈਂ ਕਿਤੋਂ ਸਿੱਖਿਆ ਹੈ ਨਾ। ਉਹ ਚੀਜ਼ ਹੋ ਸਕਦਾ ਮੈਂ ਆਪਣੇ ਟੀਚਰ ਕੋਲ ਸਿੱਖੀ ਹੋਵੇ, ਕਿਸੇ ਵੱਡੇ ਭਰਾ ਕੋਲ ਲਈ ਹੋਵੇ, ਬਾਪ ਕੋਲ ਲਈ ਹੋਵੇ। ਇਹ ਇੱਕ ਰਵੱਈਆ ਜਿਹੜਾ ਹੈ, ਜਾਂ ਜਿਹੜਾ ਵਾ ਕੋਈ ਉੱਚਾ ਬੋਲਦਾ ਹੈ ਜਾਂ ਉੱਚਾ ਹੱਸਦਾ ਹੈ, ਠੀਕ ਆ, ਇਹ ਸਾਰੇ ਦੇ ਸਾਰੇ ਜਿਹੜੇ ਇਹ ਕਲਚਰਲ ਇਨਫੋਰਮੇਸ਼ਨ ਹੈ। ਜਿਸ ਤਰ੍ਹਾਂ ਜੀਨਸ ਇਹ ਟਰਾਂਸਫਰ ਕਰਦੇ ਆ ਕਿ ਵਾਲ ਕਿੱਦਾਂ ਦੇ ਹੋਣਗੇ, ਨੱਕ ਤਿੱਖਾ ਹੋਏਗਾ, ਹੈ ਨਾ, ਦੰਦ ਕਿੱਦਾਂ ਦੇ ਹੋਣਗੇ, ਰੰਗ ਚਿੱਟਾ ਹੋਏਗਾ ਜਾਂ ਭੂਰਾ ਹੋਏਗਾ ਜਾਂ ਕਾਲਾ ਹੋਏਗਾ, ਇਹ ਚੀਜ਼ਾਂ ਜੀਨਸ ਦੇ ਵਿੱਚ ਹੁੰਦੀਆਂ ਨੇ। ਇਸੇ ਤਰ੍ਹਾਂ ਜਿਹੜੀ ਸਾਡੀ ਕਲਚਰ ਦੀ ਇਨਫੋਰਮੇਸ਼ਨ ਉਹ ਮੀਮਸ ਦੇ ਵਿੱਚ ਹੁੰਦੀ ਹੈ। ਇਹਨੂੰ ਕਹਿੰਦੇ ਮਿਮੈਟਿਕ ਇਨਫੋਰਮੇਸ਼ਨ। ਇਹ ਗੱਲਾਂ ਮੈਂ ਕਿਉਂ ਕਰ ਰਿਹਾ, ਅੱਗੇ ਜਾ ਕੇ ਸਾਰਾ ਕੁਝ ਜੁੜ ਜਾਏਗਾ। ਅਤੇ ਇਹ ਜਿਹੜੀਆਂ ਸ਼ਾਵਾਂ ਨੇ ਇਹ ਟਰਾਂਸਫਰ ਹੁੰਦੀਆਂ ਨੇ ਅਮਲ ਦੇ ਜ਼ਰੀਏ। ਜਿਹੜਾ ਸਾਡੇ ਬਾਬਿਆਂ ਨੇ, ਸਾਡੇ ਗੁਰੂਆਂ ਨੇ ਕਿਹਾ ਨਾ, ਅਮਲ 'ਤੇ ਇੰਨਾ ਜ਼ੋਰ ਦਿੱਤਾ, ਉਹ ਅਸੀਂ ਅਮਲ ਤੋਂ, ਸਪੈਸ਼ਲੀ ਜਦੋਂ ਅਸੀਂ ਲਹਿੰਦੇ ਦੇ ਵਿੱਚ ਰਿਵਾਈਵਲ ਦੀ ਗੱਲ ਕਰਦੇ ਹਾਂ, ਅਸੀਂ ਅਮਲ ਤੋਂ ਜਦੋਂ ਦੂਰ ਹੋ ਗਏ ਹਾਂ, ਅਤੇ ਇਸ ਵਾਸਤੇ ਸਾਡੀ ਕਲਚਰ ਔਰ ਜ਼ੁਬਾਨ ਜਿਹੜੀ ਉਹ ਪਿੱਛੇ ਚਲੀ ਗਈ। ਅਤੇ ਹੁਣ ਪੰਜਾਬੀ ਕਲਚਰ ਆਉਂਦਾ ਕਿੱਥੋਂ ਹੈ? ਇਹ ਤਾਂ ਸਾਡੀ ਗੱਲ ਹੋ ਗਈ ਕਿ ਕਲਚਰ ਹੈ ਕੀ ਹੈ, ਰਹਿਤਲ ਹੈ ਕੀ ਹੈ, ਔਰ ਉਹ ਟਰਾਂਸਫਰ ਕਿੱਦਾਂ ਹੁੰਦੀ ਹੈ। ਕਲਚਰ ਆਉਂਦਾ ਕਿੱਥੋਂ ਹੈ? ਕਲਚਰ ਦੇ ਕੁਝ ਮੋਟੀਆਂ ਚੀਜ਼ਾਂ ਨੇ, ਫਿਰ ਉਹਦੇ ਨਾਲ ਜੁੜੀਆਂ ਹੋਈਆਂ ਕਿ ਛੋਟੀਆਂ ਚੀਜ਼ਾਂ ਨੇ, ਠੀਕ ਹੈ। ਮਾਈਕਰੋ ਚੀਜ਼ਾਂ ਵੀ ਨੇ ਔਰ ਮੈਕਰੋ ਚੀਜ਼ਾਂ ਵੀ ਨੇ। ਮੋਟੇ ਤੌਰ 'ਤੇ ਜੋਗਰਾਫੀਆ ਬੜਾ ਵੱਡਾ ਫੈਕਟਰ ਹੁੰਦਾ ਹੈ, ਠੀਕ ਆ। ਜਦੋਂ ਅਸੀਂ ਪੰਜਾਬ ਕਹਿੰਦੇ ਹਾਂ ਤਾਂ ਇੰਡਸ ਵੈਲੀ ਸਿਵਲਾਈਜੇਸ਼ਨ, ਹੈ ਨਾ, ਇਹਦੀ ਜਿਹੜੀ ਇੱਥੇ ਦਾ ਫਲੋਰਾ ਔਰ ਫਾਨਾ ਹੈ, ਇੱਥੇ ਦੇ ਬੂਟੇ ਅਤੇ ਇੱਥੇ ਦੇ ਪਸ਼ੂ ਜਿਹੜੇ ਨੇ, ਉਹ ਬੇਸਿਕਲੀ ਇਰਤਕਾ ਦੇ ਨੁਕਤਾ ਨਜ਼ਰ ਨਾਲ, ਐਵੋਲੂਸ਼ਨ ਦੇ ਨੁਕਤਾ ਨਜ਼ਰ ਨਾਲ ਇਨਸਾਨ ਤੋਂ ਪਹਿਲਾਂ ਇੱਥੇ ਮੌਜੂਦ ਸੀਗੇ। ਮੱਝ ਇੱਥੇ ਇਵੋਲਵ ਹੋਈ ਹੈ, ਮੱਝ ਇੱਥੇ ਮੌਜੂਦ ਸੀਗੀ, ਇਨਸਾਨ ਬਾਅਦ 'ਚੋਂ ਆਇਆ, ਹੈ ਨਾ।
ਬੂਟੇ ਇੱਥੇ ਮੌਜੂਦ ਸੀਗੇ, ਇੱਥੇ ਦੇ ਬੂਟੇ, ਇੱਥੇ ਕਪਾਹ ਦੁਨੀਆ ਦੇ ਵਿੱਚ ਪਹਿਲੀ ਵਾਰੀ ਅਗਰ ਡੋਮੈਸਟੀਕੇਟ ਹੋਈ, ਇਨਸਾਨਾਂ ਨੇ ਉਗਾਉਣੀ ਸ਼ੁਰੂ ਕੀਤੀ, ਤੇ ਉਹ ਬੇਸਿਕਲੀ ਖੇਤਾਂ 'ਚ ਲਾਣੀ ਇੱਥੇ ਹੜੱਪਾ ਦੇ ਲੋਕਾਂ ਨੇ ਸ਼ੁਰੂ ਕੀਤੀ, ਸਾਡੇ ਵਡਗਿਆਂ ਨੇ ਸ਼ੁਰੂ ਕੀਤੀ ਸੀਗੀ। ਉਹ ਆਲਰੇਡੀ ਇੱਥੇ ਮੌਜੂਦ ਸੀਗੀ, ਇਹ ਸਾਰੀਆਂ ਫਸਲਾਂ ਇੱਥੇ ਮੌਜੂਦ ਸੀਗੀਆਂ ਤੇ ਸਾਡੇ ਵੱਡਿਆਂ ਨੇ ਉਹਨਾਂ ਨੂੰ ਡੋਮੈਸਟੀਕੇਟ ਕੀਤਾ। ਤੁਸੀਂ ਨੋਟ ਕਰੋ ਕਿ ਪੰਜਾਬੀ ਕਲਚਰ ਹੈ ਕੀ ਹੈ। 4-5 ਵੱਡੀਆਂ ਚੀਜ਼ਾਂ ਅਸੀਂ ਪੰਜਾਬੀ ਕਲਚਰ ਦੀਆਂ ਦੇਖਾਂਗੇ ਔਰ ਬਾਕੀ ਹਰ ਚੀਜ਼ ਉੱਥੋਂ ਫੁੱਟਦੀ ਹੈ। ਸਾਡੇ ਗੁਰੂ ਜਾਂ ਬਾਬੇ ਦਾ ਤਸੱਵਰ ਹੈ ਨਾ, ਕੌਣ ਤੁਹਾਨੂੰ ਗਾਈਡ ਕਰਦਾ? ਇੱਕ ਸਿਆਣਾ। ਜਦੋਂ ਵੀ ਕੋਈ ਗੱਲ ਸਿਆਣਪ ਦੀ ਕਰਦੇ ਹਾਂ ਅਸੀਂ ਕਹਿੰਦੇ ਸਿਆਣੇ ਇੰਝ ਕਹਿੰਦੇ ਆ ਨਾ। ਇਹ ਹੜੱਪਾ ਦੌਰ ਤੋਂ ਇਹੀ ਸਾਡਾ ਕਲਚਰ ਰਿਹਾ ਹੈ ਕਿ ਸਿਆਣੇ ਗੁਰੂ ਬਾਬੇ ਸਾਨੂੰ ਗਾਈਡ ਕਰਦੇ ਆ ਨਾ। ਉਹ ਪੁਜਾਰੀ ਕਿੰਗ ਜਿਹੜਾ ਇਹ ਹੜੱਪਾ ਦੇ ਵਿੱਚੋਂ ਮਿਲਿਆ ਹੈ, ਜਿਹੜਾ ਮਿਊਜ਼ੀਅਮ ਦੇ ਵਿੱਚ ਵੀ ਤੁਸੀਂ ਦੇਖ ਸਕਦੇ ਹੋ, ਪ੍ਰੀਸਟ ਕਿੰਗ ਕਿਹਾ ਜਾਂਦਾ। ਦੂਸਰਾ, ਸਾਡੇ ਵੱਡੇ ਤਿਉਹਾਰ ਨੇ। ਮੇਰੀ ਨਜ਼ਰ ਦੇ ਵਿੱਚ, ਮੇਰੀ ਰਿਸਰਚ ਦੇ ਮੁਤਾਬਕ 4 ਵੱਡੇ ਤਿਉਹਾਰ ਨੇ ਜਿਹੜੇ ਪੰਜਾਬ ਦੀ ਬੁਨਿਆਦ ਨੇ, ਪੰਜਾਬੀ ਰਹਿਤਲ ਦੀ, ਪੰਜਾਬੀ ਕਲਚਰ ਦੀ। ਇੱਕ ਲੋਹੜੀ ਹੈ, ਇੱਕ ਵਿਸਾਖੀ ਹੈ, ਔਰ ਇੱਕ ਜਿਹੜਾ ਵਾ ਬਸੰਤ ਹੈ, ਤੇ ਇੱਕ ਤ੍ਰਿੰਜਣ ਹੈ। ਤ੍ਰਿੰਜਣ ਜਿਹੜਾ ਸ਼ਾਇਦ ਕਮ ਲੋਕਾਂ ਨੇ ਸੁਣਿਆ ਹੈ, ਲੇਕਿਨ ਤ੍ਰਿੰਜਣ ਜਿਹੜਾ ਸੀ ਉਹ ਕਪਾਹ ਕੱਤਣੇ ਦਾ ਔਰ ਧਾਗਾ ਕੱਤਣਾ ਔਰ ਕੱਪੜਾ ਬੁਣਨੇ ਦੇ ਹਵਾਲੇ ਨਾਲ ਜੁੜਿਆ ਹੋਇਆ ਸੀਗਾ। ਇਹ ਅਗਰ ਤੁਸੀਂ ਸਾਰੇ ਦੇਖੋ, ਇਹ ਉਹਨਾਂ ਫਸਲਾਂ ਨਾਲ ਜੁੜੇ ਹੋਏ ਨੇ ਜਿਹੜੀਆਂ 4-5 ਹਜ਼ਾਰ ਸਾਲ ਦੀ ਹਿਸਟਰੀ ਹੈ ਇਸ ਖਿੱਤੇ ਦੇ ਵਿੱਚ। ਠੀਕ ਆ, ਹੜੱਪਾ ਦੇ ਦੌਰ ਦੇ ਵਿੱਚ ਕਣਕ ਸੀਗੀ, ਮੇਨ ਜਿਹੜੀ ਉਹ ਖੁਰਾਕ ਹੜੱਪਾ ਦੇ ਦੌਰ ਦੇ ਵਿੱਚ ਜਿਹੜੀ ਸੀਗੀ ਉਹ ਕਣਕ ਸੀਗੀ। ਤਕਰੀਬਨ ਗੰਨਾ ਵੀ ਉਸ ਜ਼ਮਾਨੇ ਦਾ ਹੈ। ਗੰਨਾ ਲੇਟ ਹੜੱਪਣ, ਅਰਲੀ ਵੀਦਕ ਪੀਰੀਅਡ ਕਿਹਾ ਜਾਂਦਾ ਉਹਨੂੰ, ਯਾਨੀ 4000 ਸਾਲ ਕਹਿ ਸਕਦੇ ਹਾਂ। ਸਰੋਂ ਜਿਹੜੀ ਹੈ ਉਹ ਵੀ ਸਾਡੇ ਵੱਡੇ ਜਿਹੜੇ ਨੇ ਉਹ 5-6 ਹਜ਼ਾਰ ਸਾਲ ਤੋਂ ਉਗਾ ਰਹੇ ਨੇ ਔਰ ਸਾਗ ਖਾ ਰਹੇ ਨੇ 5-6 ਹਜ਼ਾਰ ਸਾਲ ਤੋਂ। ਤੁਸੀਂ ਇਹ 4 ਫਸਲਾਂ ਜਿਹੜੀਆਂ ਇਸ ਖਿੱਤੇ ਦੀਆਂ, ਇਸ ਇੰਡਸ ਵੈਲੀ ਜਿਹੜਾ ਰਿਵਰ ਬੇਸਨ ਹੈ ਇਹਦੀਆਂ ਨੇ, ਔਰ ਇਹਦੇ ਨਾਲ ਜੁੜੀਆਂ ਹੋਈਆਂ ਇਹ 4 ਤਿਉਹਾਰ ਨੇ। ਤੇ ਮੈਂ ਜਦੋਂ ਇਹ ਕਹਿੰਦਾ ਵਾਂ ਕਿ ਇੰਡਸ ਵੈਲੀ ਸਿਵਲਾਈਜੇਸ਼ਨ ਦੇ ਵਾਰਿਸ ਪੰਜਾਬੀ ਨੇ, ਤੇ ਕੁਝ ਲੋਕ ਮਾਈਂਡ ਕਰਦੇ ਇਸ ਗੱਲ ਨੂੰ, ਉਹ ਮੈਂ ਇਸ ਬੁਨਿਆਦ 'ਤੇ ਕਹਿੰਦਾ ਇਸ ਖਿੱਤੇ ਦੀਆਂ ਜਿਹੜੀਆਂ ਫਸਲਾਂ ਨੇ ਉਹਦੇ ਤਿਉਹਾਰ ਪੰਜਾਬੀਆਂ ਕੋਲ ਨੇ। 7-8 ਕੌਮਾਂ ਹੋਰ ਵੀ ਨੇ ਇੰਡਸ ਵੈਲੀ ਦੀਆਂ, ਲੇਕਿਨ ਇਸ ਤਰ੍ਹਾਂ ਹਰ ਸ਼ਹਿਰ ਦੇ ਨਾਲ ਜੁੜਿਆ ਹੋਇਆ ਤਿਉਹਾਰ ਔਰ ਫਸਲਾਂ ਔਰ ਉਹਨਾਂ ਦੇ ਮੇਲੇ ਉਹਨਾਂ ਨੂੰ ਨਜ਼ਰ ਨਹੀਂ ਆਉਂਦੇ ਆ। ਫਿਰ ਇਸ ਜਿਹੜਾ ਵਾ ਪੰਜਾਬ ਇੰਡਸ ਵੈਲੀ ਰਿਵਰ ਬੇਸਨ, ਜਿਹੜਾ ਕਿ ਵੈਟਲੈਂਡਸ ਬੇਸਿਕਲੀ ਕਹਿਲਾਉਂਦਾ, ਕਿਉਂਕਿ ਹਰ ਸਾਲ ਸਲਾਬ ਆਉਂਦੇ ਹੁੰਦੇ ਸੀ ਤੇ ਉਦੋਂ ਬੰਨੇ ਨਹੀਂ ਸੀ ਬਣਾਏ ਹੋਏ ਨਾ, ਤੇ ਢੇਰ ਸਾਰਾ ਇਲਾਕਾ ਸਲਾਬ 'ਚ ਆ ਜਾਂਦਾ ਹੁੰਦਾ ਸੀਗਾ, ਤੇ ਇਹ ਵੈਟਲੈਂਡਸ ਕਹਿਲਾਉਂਦੀਆਂ ਸੀਗੀਆਂ। ਔਰ ਇੱਥੇ ਜਿਹੜਾ ਪਸ਼ੂ ਸਭ ਤੋਂ ਜ਼ਿਆਦਾ ਨੇਟਿਵ ਹੈ, ਜਿਹੜਾ ਇੱਥੇ ਕਰੋੜਾਂ ਸਾਲ ਤੋਂ ਹੈ, ਉਹ ਮੱਝ। ਤੇ ਮੱਝ ਦਾ ਜਿਹੜਾ ਵਾ ਸਭ ਤੋਂ ਜ਼ਿਆਦਾ ਤੁਹਾਨੂੰ ਜਿਹੜੇ ਕਲਚਰ ਨਜ਼ਰ ਆਉਂਦਾ ਉਹ ਪੰਜਾਬੀ ਹੈ। ਇਸੇ ਤਰ੍ਹਾਂ ਸਰੋਂ ਦੇ ਨਾਲ ਜੁੜਿਆ ਹੋਇਆ ਸਾਗ। ਮੇਰਾ ਖਿਆਲ ਹੈ ਕਿ ਪੰਜਾਬ ਦੀ ਅਗਰ ਪੰਜਾਬ ਇੱਕ ਮੁਲਕ ਹੋਵੇ ਤਾਂ ਉਹਦੀ ਨੈਸ਼ਨਲ ਫੂਡ ਹੋਵੇ ਤਾਂ ਸਾਗ ਹੋਏਗਾ। ਇਹ 4 ਫਸਲਾਂ ਜਿਹੜੀਆਂ ਕਰੋੜਾਂ ਸਾਲ ਤੋਂ ਇੱਥੇ ਉਗ ਰਹੀਆਂ ਨੇ, ਇਹਦੇ ਨਾਲ ਜੁੜੇ ਹੋਏ ਇਹ ਬੂਟੇ ਔਰ ਇਹ ਜਿਹੜੇ ਪਸ਼ੂ ਨੇ, ਇਹਨਾਂ ਦੇ ਨਾਲ ਜੁੜਿਆ ਹੋਇਆ ਜਿਹੜਾ ਕਲਚਰ ਹੈ ਉਹ ਪੰਜਾਬੀਆਂ ਦਾ ਕਲਚਰ ਹੈ। ਅੱਛਾ, ਇਹਦੇ ਵਿੱਚ ਸਾਨੂੰ ਬਹੁਤ ਸਾਰੇ ਦੋਸਤ ਸਾਡੇ ਕਹਿੰਦੇ ਵੀ ਨੇ ਜੀ ਕਿ ਲਹਿੰਦੇ ਪੰਜਾਬ ਦੇ ਵਿੱਚ ਤੇ ਕਲਚਰ ਹੈ ਹੀ ਨਹੀਂਗਾ, ਹੈ ਨਾ। ਲੋਹੜੀ ਅਸੀਂ ਦੁਬਾਰਾ ਰਿਵਾਈਵ ਕਰ ਰਹੇ ਹਾਂ, ਵਿਸਾਖੀ ਵੀ ਕੋਸ਼ਿਸ਼ ਕਰ ਰਹੇ ਹਾਂ, ਬਸੰਤ ਵੀ ਕੋਸ਼ਿਸ਼ ਕਰ ਰਹੇ ਹਾਂ, ਤੇ ਤ੍ਰਿੰਜਣ ਬਹੁਤ ਸਾਰੇ ਲੋਕਾਂ ਨੇ ਨਾਮ ਵੀ ਨਹੀਂ ਸੁਣਿਆ। ਇਹ ਗੱਲ ਠੀਕ ਹੈ ਕਿ ਲਹਿੰਦੇ 'ਚ ਮਸਲਾ ਹੈ, ਔਰ ਇਸੇ ਵਾਸਤੇ ਅਸੀਂ ਇਕੱਠੇ ਹੋਏ ਹਾਂ, ਔਰ ਇਸੇ ਵਾਸਤੇ ਇਸ ਤਰ੍ਹਾਂ ਦੇ ਇਕੱਠ ਹੋ ਰਹੇ ਨੇ। ਬਹੁਤ ਸ਼ੋਰ ਹੋ ਰਿਹਾ ਜੀ। ਦੋਸਤੋ, ਕਲਚਰ ਦੀ ਗੱਲ ਹੋ ਰਹੀ ਹੈ ਤੇ ਤੁਸੀਂ ਵੀ ਕਲਚਰਲ ਵੈਲਿਊਜ਼ ਵਿਖਾਉਂਦੇ ਹੋਏ ਬਹਿ ਜਾਓ, ਇੰਨਾ ਕੋਈ ਕਹਿ ਸਕਨੇ ਆ ਸਟ੍ਰੇਟ ਵੇ। ਤੇ ਬਵੋਗੇ ਤੇ ਇਕਰਾਮ ਸਾਹਿਬ ਤੁਹਾਨੂੰ ਉਹ ਗੱਲ ਦੱਸਣਗੇ ਜਿਹੜੀ ਕਿ ਉਹਨਾਂ ਨੇ ਰਿਸਰਚ ਕੀਤੀ ਹੈ। ਗੌਰ ਨਾਲ ਗੱਲ ਸੁਣਨਾ ਵੀ ਪੰਜਾਬੀ ਕਲਚਰ ਦਾ ਹਿੱਸਾ ਹੈ, ਤੇ ਉਹਨੂੰ ਜ਼ਰਾ ਧਿਆਨ ਰੱਖੋ। ਅੱਛਾ, ਲਹਿੰਦੇ 'ਚ ਵਾਕਈ ਜਿਹੜਾ ਇਹ ਸਪੈਸ਼ਲੀ ਵੰਡ ਨੇ ਬੜਾ ਅਸਰ ਪਾਇਆ ਹੈ, ਤੇ ਕਲਚਰ ਜਿਹੜਾ ਹੈ ਉਹ ਪਿੱਛੇ ਗਿਆ ਹੈ, ਬੋਲੀ ਵੀ ਪਿੱਛੇ ਗਈ ਹੈ। ਤੇ ਲੇਕਿਨ ਇਹਦਾ ਇਹ ਮਤਲਬ ਨਹੀਂ ਕਿ ਜਿਹੜਾ ਵਾ ਉਹ ਇਹ ਪੰਜਾਬੀਆਂ ਦਾ ਕਲਚਰ ਨਹੀਂ ਹੈ। ਕਲਚਰ ਪ੍ਰੈਕਟਿਸ ਨਹੀਂ ਹੋ ਰਿਹਾ। ਕਲਚਰ ਪ੍ਰੈਕਟਿਸ ਨਾ ਹੋਣਾ ਔਰ ਕਲਚਰ ਹੋਣਾ ਦੋ ਡਿਫਰੈਂਟ ਚੀਜ਼ਾਂ ਨੇ। ਅਗਰ ਲੋਕ ਆਪਣੇ ਆਪ ਨੂੰ ਪੰਜਾਬੀ ਕਹਿੰਦੇ ਨੇ, ਪੰਜਾਬੀ ਸ਼ਨਾਖਤ ਨਾਲ ਜੁੜਦੇ ਨੇ, ਇਹਦਾ ਮਤਲਬ ਕਿ ਉਹ ਸਟਿਲ ਉਹਨਾਂ ਦਾ ਕਲਚਰ ਹੈ ਨਾ।
ਕਿ ਅਗਰ ਫਰਜ਼ ਕਰੋ ਕਿ ਮੈਂ ਜਿਹੜਾ ਵਾ ਉਹ ਨਮਾਜ਼ ਨਹੀਂ ਪੜ੍ਹਦਾ ਤੇ ਇਹਦਾ ਇਹ ਮਤਲਬ ਤਾਂ ਨਹੀਂ ਕਿ ਮੈਂ ਮੁਸਲਮਾਨ ਨਹੀਂ ਰਿਹਾ ਹੈ ਨਾ। ਪੰਜਾਬੀ ਕਲਚਰ ਪ੍ਰੈਕਟਿਸ ਨਹੀਂ ਕਰ ਰਹੇ, ਬਹੁਤ ਸਾਰੇ ਕਰ ਵੀ ਰਹੇ ਨੇ। ਮਤਲਬ ਚੜ੍ਹਦੇ ਵਾਲੀ ਸਾਈਡ 'ਤੇ ਸਾਨੂੰ ਜਿਹੜਾ ਵਾ ਅੱਧਾ ਪੰਜਾਬ ਜਿਹੜਾ ਹੈ ਉਹ ਤਾਂ ਲੋਹੜੀ ਨੂੰ ਬੜੇ ਧੂਮਧਾਮ ਨਾਲ ਮਨਾਉਂਦਾ ਹੈ। ਹੁਣ ਤਾਂ ਅਸੀਂ ਵੀ ਵਾਹਵਾ ਮਨਾਉਣ ਲੱਗ ਪਏ ਹਾਂ, ਹੈ ਨਾ। ਅਤੇ ਇਹ ਜਿਹੜਾ ਕਲਚਰ ਹੈ ਉਹਨੂੰ ਅਸੀਂ ਕਹਿ ਸਕਦੇ ਹਾਂ ਕਿ ਇਹ ਡਿਕਲਾਈਨ, ਠੀਕ ਆ, ਸਾਇੰਟੀਫਿਕ ਟਰਮਸ ਦੇ ਵਿੱਚ ਇਹ ਕਿ ਡਿਕਲਾਈਨ ਦਾ ਸ਼ਿਕਾਰ ਹੈ ਔਰ ਡਿਕਲਾਈਨ ਹੋ ਰਿਹਾ ਹੈ। ਅਤੇ ਉਹਨੂੰ ਅਸੀਂ ਰਿਵਾਈਵਲ ਜਿਹੜਾ ਕਰ ਸਕਦੇ ਹਾਂ ਦੁਬਾਰਾ। ਗੱਲ ਇਹ ਕਿ ਪ੍ਰੈਕਟਿਸ ਦੇ ਨਾਲ, ਕਿ ਬੇਸਿਕਲੀ ਅਸੀਂ ਬੋਲੀ ਅਸੀਂ ਵਾਪਸ ਲੈ ਵੀ ਆਈਏ ਨਾ, ਅਸੀਂ ਕਲਚਰ ਵਾਪਸ ਨਹੀਂ ਲਿਆ ਸਕਦੇ। ਬੇਸਿਕਲੀ ਮੇਰਾ ਇਹ ਗੱਲ ਛੇੜਨੇ ਦਾ ਮਕਸਦ ਇਹ ਸੀ। ਉਹਦੀ ਵਜ੍ਹਾ ਇਹ ਕਿ ਬੋਲੀ ਜਿਹੜੀ ਆ ਉਹਦੇ ਵਿੱਚ ਅੱਧਾ ਕਲਚਰ ਹੁੰਦਾ ਹੈ, ਬਾਕੀ ਕਲਚਰ ਅਮਲ ਦੇ ਵਿੱਚ ਹੈ ਨਾ। ਜਿੱਦਾਂ ਸਾਡੇ ਬਾਬਿਆਂ ਨੇ ਸਾਨੂੰ ਸਿਖਾਇਆ ਕਿ ਅਮਲਾਂ ਨਾ ਹੋਣੇ ਨੇ ਨਿਬੇੜੇ। ਅਤੇ ਉਸ ਕਲਚਰ ਨੂੰ ਵਾਪਸ ਲਿਆਉਣ ਵਾਸਤੇ ਜਿਹੜਾ ਵਾ ਮੈਂ ਗੱਲ ਨੂੰ ਹੁਣ ਕੰਕਲੂਡ ਕਰਨ ਦੀ ਕੋਸ਼ਿਸ਼ ਕਰਾਂਗਾ ਕਿ ਜਿਹੜੀ ਮੈਂ ਸ਼ੁਰੂ 'ਚ ਕਨਸੈਪਟ ਜਿਹੜਾ ਇੰਟਰੋਡਿਊਸ ਕਰਾਇਆ ਸੀ ਕਿ ਮਿਮੈਟਿਕ ਟਰਾਂਸਫਾਰਮੇਸ਼ਨ, ਕਿ ਮੀਮਸ ਕਲਚਰਲ ਯੂਨਿਟਸ ਜਿਹੜੇ ਆ ਉਹ ਮੀਮਸ ਦੇ ਥਰੂ ਟਰਾਂਸਫਰ ਹੁੰਦੇ ਆ, ਔਰ ਉਹ ਹੁੰਦਾ ਹੈ ਨਕਲ ਦੇ ਨਾਲ। ਉਹ ਜਿਹੜਾ ਇਹ ਸ਼ੌਰੀ ਤੌਰ 'ਤੇ ਟਰਾਂਸਫਰ ਨਹੀਂ ਹੁੰਦੇ ਆ। ਜਦੋਂ ਅਸੀਂ ਪ੍ਰੈਕਟਿਸ ਕਰਾਂਗੇ, ਅਸੀਂ ਤਿਉਹਾਰ ਮਨਾਵਾਂਗੇ, ਉਹ ਤਿਉਹਾਰਾਂ ਦੇ ਨਾਲ ਜੁੜੇ ਹੋਈਆਂ ਚੀਜ਼ਾਂ ਸਾਰੀਆਂ ਆਉਣਗੀਆਂ। ਮਸਲਨ ਜਿਹੜਾ ਇਹ ਗਿੱਧਾ ਹੈ, ਤੇ ਸ਼ਾਇਦ ਬਹੁਤ ਕਮ ਲੋਕਾਂ ਨੂੰ ਪਤਾ ਹੈ ਕਿ ਤ੍ਰਿੰਜਣ ਜਿਹੜਾ ਹੈ ਉਹਦੀ ਇੱਕ ਪੈਦਾਵਾਰ ਹੈ, ਬਾਈ ਪ੍ਰੋਡਕਟ ਹੈ ਗਿੱਧਾ। ਯਾਨੀ ਇੱਕ ਵੱਡਾ ਕਲਚਰਲ ਮੀਮ ਤੁਸੀਂ ਜਦੋਂ ਰਿਵਾਈਵ ਕਰੋਗੇ, ਉਹਦੇ ਨਾਲ ਜੁੜੇ ਹੋਏ ਛੋਟੇ ਸਾਰੇ ਮੀਮ ਜਿਹੜੇ ਆ ਉਹ ਰਿਵਾਈਵ ਹੋਣਾ ਸ਼ੁਰੂ ਹੋ ਜਾਣਗੇ। ਅਗਰ ਤ੍ਰਿੰਜਣ ਵਾਪਸ ਆਏਗਾ ਤਾਂ ਗਿੱਧਾ ਵਾਪਸ ਆ ਜਾਏਗਾ, ਗਿੱਧਾ ਵਾਪਸ ਆਏਗਾ ਤਾਂ ਉਹ ਸਾਰੇ ਬਿਹੇਵੀਅਰ, ਉਹ ਜਿਹੜੇ ਖੁਸ਼ੀਆਂ, ਉਹ ਖੁਸ਼ੀਆਂ ਦੇ ਨਾਲ ਜੁੜੇ ਹੋਏ ਰਵੱਈਏ, ਉਹ ਹਰ ਚੀਜ਼ ਵਾਪਸ ਆਉਣੀ ਸ਼ੁਰੂ ਹੋ ਜਾਏਗੀ। ਉਹਦੇ ਨਾਲ ਮੇਰਾ ਕੰਕਲੂਜਨ ਇਹ ਆ ਕਿ ਸਿਆਸੀ ਅਮਲ ਦੀ ਬਜਾਏ, ਸਿਆਸੀ ਜਮਾਤਾਂ ਬਣਾਉਣੇ ਦੀ ਬਜਾਏ, ਮੇਰਾ ਖਿਆਲ ਹੈ ਕਿ ਸਾਡੀ ਸਾਰਿਆਂ ਨਾਲੋਂ ਵੱਡੀ ਲੋੜ ਹੈਗੀ ਹੈ ਇਸ ਵਕਤ ਲਹਿੰਦੇ ਪੰਜਾਬ ਦੇ ਵਿੱਚ। ਮੈਂ ਇਸ ਹਾਊਸ ਦੇ ਵਿੱਚ ਇੱਕ ਤਜਵੀਜ਼ ਰੱਖ ਰਿਹਾ ਕਿ ਅਸੀਂ ਹਕੂਮਤ ਕੋਈ ਡਿਮਾਂਡ ਵੀ ਕਰਦੇ ਹਾਂ ਕਿ ਪੰਜਾਬੀ ਇੰਸਟੀਟਿਊਟ ਆਫ ਪਰਫਾਰਮਿੰਗ ਆਰਟਸ ਬਣਾਇਆ ਜਾਵੇ। ਕਲਚਰਲ ਰਿਵਾਈਵਲ ਦਾ ਸਿਵਾਏ ਇਸ ਤੋਂ ਹੋਰ ਕੋਈ ਤਰੀਕਾ ਨਹੀਂ ਹੈ ਕਿ ਅਸੀਂ ਉਹਨਾਂ ਚੀਜ਼ਾਂ ਨੂੰ ਇੱਕ ਤਾਂ ਪਹਿਲਾਂ ਲੈ ਕੇ ਆਈਏ, ਫਿਰ ਉਹਨਾਂ ਨੂੰ ਪ੍ਰੈਕਟਿਸ ਕਰੀਏ ਔਰ ਫਿਰ ਅਗਲੀ ਪੀੜ੍ਹੀ ਤੱਕ ਮੁੰਤਕਿਲ ਹੋ ਜਾਵੇ। ਫਿਰ ਦਿਲਜੀਤ ਦੋਸਾਂਝ ਵਰਗੇ ਪੈਦਾ ਹੋਣਗੇ ਅਤੇ ਅਗਲੀ ਪੀੜ੍ਹੀ ਆਪ ਹੀ ਉਹਨਾਂ ਨੂੰ ਕਾਪੀ ਕਰਨਾ ਸ਼ੁਰੂ ਕਰ ਦੇਗੀ। ਸਾਨੂੰ ਉਹਨਾਂ ਨੂੰ ਦੱਸਣੇ ਦੀ ਲੋੜ ਨਹੀਂ ਪੈਣੀ। ਇਹੀ ਜਿਹੜਾ ਵਾ ਇਹ ਮੀਮਸ ਦੇ ਥਰੂ ਕਲਚਰਲ ਟਰਾਂਸਫਾਰਮੇਸ਼ਨ ਦਾ ਬੇਸਿਕ ਆਈਡੀਆ ਹੈ ਕਿ ਜਿਹੜਾ ਵਾ ਉਹ ਛੋਟੇ ਬੱਚੇ ਵੱਡਿਆਂ ਨੂੰ ਆਪ ਹੀ ਨਕਲ ਕਰ ਲੈਂਦੇ ਨੇ। ਬਹੁਤ ਸ਼ੁਕਰੀਆ। ਮੈਂ ਉਮੀਦ ਕਰਦਾ ਹਾਂ ਕਿ ਹਕੂਮਤ ਤੱਕ ਮੇਰੀ ਗੱਲ ਪਹੁੰਚੇਗੀ ਔਰ ਜਿਹੜੇ ਦੋਸਤ ਹੈਗੇ ਆ ਉਹ ਵੀ ਇਸ ਗੱਲ ਨੂੰ ਅੱਗੇ ਵਧਾਉਣਗੇ ਕਿ ਸਾਨੂੰ ਪੰਜਾਬੀ ਪਰਫਾਰਮਿੰਗ ਆਰਟਸ ਦਾ ਇੱਕ ਇੰਸਟੀਟਿਊਟ ਦਿੱਤਾ ਜਾਵੇ ਜਿਸ ਤਰ੍ਹਾਂ ਲੈਂਗੁਏਜ ਦਾ ਹੈ ਦਿੱਤਾ ਗਿਆ ਹੈ। ਬਹੁਤ ਸ਼ੁਕਰੀਆ। ਲਓ ਜੀ, ਇਕਰਾਮ ਸਾਹਿਬ ਦੀ ਤਸਵੀਰ ਬਣਨ ਲੱਗੀ ਹੈ। ਫੋਟੋਗ੍ਰਾਫਰ ਨੇ ਇਸ ਵਾਰੀ ਬੋਲਣ ਦੀ ਕੋਸ਼ਿਸ਼ ਹੀ ਨਹੀਂ ਕੀਤੀ, ਉਹਨਾਂ ਹੱਥ ਨਾਲ ਹੀ ਕਿਹਾ ਕਿ ਮੁੰਡਾ ਫਿਰ ਕਹੇਗਾ ਉਰਦੂ ਬੋਲਦਾ। ਅਤੇ ਹਾਸੇ ਵਾਲੀ ਗੱਲ ਵੀ ਤੁਹਾਨੂੰ ਨਾਲੋਂ ਨਾਲ ਸੁਣਾਉਣੀ ਹੈ ਤਾਂ ਕਿ ਤੁਸੀਂ ਜ਼ਿਆਦਾ ਬੋਰ ਨਾ ਹੋਵੋ। ਰਿਸਰਚ ਪੇਪਰ ਇੱਥੇ ਇੱਕ ਸਟਾਲ ਲੱਗਿਆ PNM ਦਾ, ਪੰਜਾਬ ਨੈਸ਼ਨਲ ਮੂਵਮੈਂਟ। ਜੇਲਮ ਤੋਂ ਮਿੱਤਰ ਆਏ ਨੇ, ਮੇਰੇ ਜਾਣਨ ਵਾਲੇ ਨੇ। ਪਹਿਲੀ ਦਫਾ ਮੇਰੀ ਮੁਲਾਕਾਤ ਉਹਨਾਂ ਨਾਲ ਹੋਈ ਅਤੇ ਉਹਨਾਂ ਨੇ ਕਿਹਾ ਜੀ ਇੱਧਰ ਆਓ ਬਾਜਵਾ ਸਾਹਿਬ, ਇੱਧਰ ਆਓ ਇੱਧਰ ਆਓ। ਮੈਂ ਉੱਧਰ ਗਿਆ। ਇੱਕ ਨੇ ਕਿਹਾ ਪੱਗ ਲਿਆਓ, ਪੱਗ ਚਿੱਟੇ ਰੰਗ ਦੀ, ਜਿਹੜੀ ਹੈ ਸਾਡੇ ਦੋਸਤ ਨੇ ਡਾਇਸਪੋਰਾ ਦੇ ਜਿਹੜੇ ਆਏ ਨੇ ਉਹਨਾਂ ਨੇ ਪਾਈ ਹੈ। ਉਹ ਪੱਗ ਇੱਕ ਲੈ ਕੇ ਆਇਆ ਤਾਂ ਉਹਨੇ ਉਹਨੂੰ ਫੜਾਈ ਤਾਂ ਉਹਨੇ ਆਪਣੇ ਸਿਰ 'ਤੇ ਧਰ ਲਈ। ਮੈਂ ਸੱਜੇ ਵੇਖਿਆ ਇਹਨਾਂ ਤਰਵਾਂ ਨੇ ਵੀ ਪਾਈ ਹੈ ਅਤੇ ਉਹਨਾਂ ਵੀ ਤਰਵਾਂ ਪਾਈ ਹੈ ਅਤੇ ਮੈਂ ਵਿੱਚ ਨੰਗੇ ਸਿਰ ਖਲੋਤਾ ਅਤੇ ਉਹਨਾਂ ਨੇ ਫੋਟੋ ਖਿੱਚੀ, ਕਹਿੰਦੇ ਨੇ ਬੜੀ ਮਿਹਰਬਾਨੀ ਤੁਸੀਂ ਸਾਡੇ ਸਟਾਲ 'ਤੇ ਆਏ। ਇਹ ਪੰਜਾਬੀ ਕਲਚਰ ਇਹ ਵੀ ਹੈ ਵੇ ਕਿ ਉਹ ਆਪਣੇ ਆਪਣੇ ਸਿਰ 'ਤੇ ਪੱਗ ਧਰੀ ਜਾ ਰਹੇ ਸਨ ਔਰ ਜਿਹੜਾ ਪ੍ਰਾਹੁਣਾ ਸੱਦਿਆ ਉਹ ਨੰਗੇ ਸਿਰ ਫੋਟੋ 'ਚ ਨਜ਼ਰ ਆਏਗਾ ਜੀ। ਉਹਨਾਂ ਨੇ ਅਪਲੋਡ ਕੀਤੀ ਹੁਣ ਇਹ ਗੱਲ ਸੁਣਨ ਤੋਂ ਬਾਅਦ। ਅਤੇ ਜਨਾਬ ਅਗਲੇ ਸੈਸ਼ਨ ਨਾਲ ਅਸੀਂ ਵਧਣਾ ਔਰ ਅਗਲਾ ਸੈਸ਼ਨ ਬੜਾ ਇੰਟਰਸਟਿੰਗ ਹੈ। ਕਿਉਂ ਇੰਟਰਸਟਿੰਗ ਹੈ? ਇਹਦੇ ਵਿੱਚ ਜਨਾਬ ਪੰਜਾਬੀ ਸਵਾਣੀ ਦੀ ਗੱਲ ਹੋਵੇਗੀ, ਉਹਦੀ ਸਿਆਸੀ, ਸਮਾਜੀ ਅਤੇ ਮੁਆਸ਼ੀ ਸ਼ੌਰ ਦੀ ਗੱਲ ਹੋਵੇਗੀ। ਮੈਂ ਥੋੜ੍ਹੀ ਦੇਰ ਪਹਿਲੇ ਵੀ ਜ਼ਿਕਰ ਕੀਤਾ, ਖਾਤੂਨ ਬੈਠੀਆਂ ਸਨ ਔਰ ਉਹਨਾਂ ਨੇ ਪਾਣੀ ਦੇ ਸਾਰੇ ਮੁੱਦੇ ਉੱਤੇ 5 ਮਿੰਟ 'ਚ ਹੀ ਸਾਰਾ ਕੁਝ ਦੱਸ ਦਿੱਤਾ ਜਿਹੜਾ ਕਿ ਸਾਡੇ ਪੂਰੇ ਸੈਸ਼ਨ 'ਚ ਹੋ ਰਿਹਾ ਸੀ। ਅਤੇ ਸਵਾਣੀਆਂ, ਪੰਜਾਬ ਦੀਆਂ ਸਵਾਣੀਆਂ ਨੂੰ ਮਿਸਅੰਡਰਸਟੂਡ ਕੀਤਾ ਗਿਆ ਕਿਸ ਤਰ੍ਹਾਂ ਕਿ ਉਹਨਾਂ ਨੂੰ ਲੱਗਦਾ ਕਿ ਉਹ ਸਿਰਫ ਫੈਸ਼ਨ ਕਰਦੀਆਂ ਨੇ। ਨਹੀਂ, ਬਿਲਕੁਲ ਨਹੀਂ। ਉਹ ਹਰ ਉਹ ਕੰਮ ਕਰਦੀਆਂ ਨੇ ਕਿ ਜਿਹੜਾ ਇਸ ਧਰਤ ਉੱਤੇ ਹੋ ਸਕਦਾ। ਵਾਈ ਵਾਣੀ ਤੋਂ ਲੈ ਕੇ ਅਤੇ ਜੈਟ ਜਹਾਜ਼ ਉਡਾਣ ਤੱਕ ਪੰਜਾਬੀ ਸਵਾਣੀ ਇਹ ਸਾਰੇ ਕੰਮ ਕਰਦੀ ਹੈ। ਅਤੇ ਅਸੀਂ ਜਨਾਬ ਅਸੀਂ ਆਪਣੇ ਮੋਡਰੇਟਰ ਦਾ ਤਾਰਫ ਤੁਹਾਡੇ ਨਾਲ ਕਰਾਉਂਦੇ ਹਾਂ, ਫਿਰ ਉਹ ਆਪਣੇ ਗੈਸਟ ਨੂੰ ਆਪ ਬੁਲਾਉਣਗੀਆਂ।
ਅਕਸਰ ਸੋਸ਼ਲ ਮੀਡੀਆ ਤੇ ਤੁਸੀਂ ਇੱਕ ਕੁੜੀ ਨੂੰ ਵੇਖਿਆ ਹੋਣਾ ਕਿ ਉਹ ਬਿੱਲੀਆਂ ਜੀਆਂ ਅੱਖਾਂ ਵਾਲੀ ਗੋਲਡਨ ਵਾਲਾਂ ਵਾਲੀ ਕੁੜੀ ਹੈ, ਨਾਂ ਦੇ ਨਾਲ ਡਾਕਟਰ ਲੱਗਿਆ ਤੇ ਉਹ ਪੰਜਾਬੀ ਬੋਲੀ ਜਾਂਦੀ ਹੈ। ਅੱਧੇ ਥੋੜੇ ਉੱਥੇ ਹੀ ਕਨਫਿਊਜ਼ ਨੇ ਕਿ ਇਹ ਕੀ ਹਿਸਾਬ ਕਿਤਾਬ ਹੈ। ਪੰਜਾਬੀ ਸ਼ਕਲੋਂ ਕਿਸੇ ਤਰੀਕੇ ਦਾ ਦਿਸਣਾ ਚਾਹੀਦਾ, ਪਤਾ ਲੱਗੇ ਵੀ ਇੰਜ ਦਾ ਪੰਜਾਬੀ ਹੁੰਦਾ ਔਰ ਇਸ ਤਰ੍ਹਾਂ ਉਹਨੂੰ ਬੋਲਣਾ ਚਾਹੀਦਾ। ਯੂਨਾਈਟਿਡ ਕਿੰਗਡਮ ਦੇ ਵਿੱਚ ਰਹਿੰਦੀਆਂ ਨੇ ਜਿਨ੍ਹਾਂ ਨੇ ਕਦੇ ਇੱਥੇ ਰੂਲ ਕੀਤਾ ਸੀ ਔਰ ਸਾਨੂੰ ਕਈ ਤਰ੍ਹਾਂ ਦੀਆਂ ਬੋਲੀਆਂ ਦੇ ਗਏ ਨੇ ਔਰ ਪੰਜਾਬੀ ਸੇਵਾ ਦਾ ਢੇਰ ਸਾਰਾ ਕੰਮ ਕਰਦੀਆਂ ਨੇ। ਮੁਰਾਦ ਮੇਰੀ ਡਾਕਟਰ ਮਾਰੀਆ ਤਾਹਿਰ ਤੋਂ ਹੈ, ਇਹ ਸਾਡੇ ਨਾਲ ਹੀ ਖਲੋਤੀਆਂ ਨੇ, ਕਿੱਡੇ ਸੋਹਣੇ ਕੱਪੜੇ ਉਹਨਾਂ ਲੀੜੇ ਪਾਏ ਨੇ। ਢੇਰ ਸਾਰੀਆਂ ਤਾਲੀਆਂ ਡਾਕਟਰ ਸਾਹਿਬਾਂ ਵਾਸਤੇ। ਉਹਨਾਂ ਨੂੰ ਗੁਜ਼ਾਰਿਸ਼ ਕਰਨੇ ਕਿ ਆਪਣੀ ਨਸ਼ਿਸ਼ਤ ਉੱਤੇ ਬੈਠਣ ਔਰ ਉੱਥੇ ਬੈਠ ਕੇ ਆਪਣੇ ਜਿਹੜੇ ਤੇ ਆਪਣੇ ਜਿਹੜੇ ਪ੍ਰਾਹੁਣੇ ਨੇ ਉਹਨਾਂ ਦਾ ਤਾਰੁਫ ਕਰਾਉਣਗੇ ਔਰ ਅਸੀਂ ਜਾਣਨ ਦੀ ਕੋਸ਼ਿਸ਼ ਕਰਾਂਗੇ ਪੰਜਾਬੀ ਸਵਾਣੀ ਦਾ ਸਿਆਸੀ, ਸਮਾਜੀ ਤੇ ਮੁਆਸ਼ੀ ਸ਼ਊਰ, ਪੰਜਾਬੀ ਵੂਮਨਸ ਪੋਲੀਟੀਕਲ ਇਨਸਾਈਟ, ਸੋਸ਼ਲ ਏਜੰਸੀ ਐਂਡ ਇਕਨੋਮਿਕ ਵਿਜ਼ਡਮ। ਤੇ ਵੇਖਦੇ ਹਾਂ ਕਿ ਬਈ ਇਹਦੇ ਵਿੱਚ ਸਾਨੂੰ ਸਿੱਖਣ ਨੂੰ ਕੀ ਲੱਭਦਾ। ਤੁਸੀਂ ਆਪਣੇ ਸਵਾਲ ਵੀ ਤਿਆਰ ਰੱਖਣਾ, ਜਿਹੜੇ ਤੁਹਾਡੇ ਮਨ 'ਚ ਆਉਣਗੇ ਉਹ ਜ਼ਰੂਰ ਸਾਡੇ ਨਾਲ ਸਾਂਝੇ ਕਰਨਾ, ਪੁੱਛਣਾ ਔਰ ਉਹਦਾ ਜਵਾਬ ਦੇਣਗੇ ਸਾਡੇ ਪੈਨਲਿਸਟ ਕੌਣ ਨੇ ਇਹ ਡਾਕਟਰ ਸਾਹਿਬਾਂ ਦੱਸਣਗੀਆਂ ਜੀ। ਓਵਰ ਟੂ ਯੂ ਡਾਕਟਰ ਸਾਹਿਬ। ਸ਼ੁਕਰੀਆ। ਤੁਹਾਡਾ ਆਵਾਜ਼ ਆ ਰਹੀ ਹੈ ਮੇਰੀ? ਮੈਂ ਹਮੇਸ਼ਾ ਕਹਿੰਦੀ ਹਾਂ ਮੈਨੂੰ ਮਾਈਕ ਦੀ ਲੋੜ ਨਹੀਂ, ਮੈਂ ਪੰਜਾਬਣ ਆ, ਇਸ ਤੋਂ ਹੀ ਪਤਾ ਲੱਗ ਜਾਣਾ ਚਾਹੀਦਾ ਤੁਹਾਨੂੰ। ਉਹ ਸਾਰੀ ਸੰਗਤ ਨੂੰ ਜੀ ਸਤ ਬਿਸਮਿਲ੍ਲਾ ਹੋ ਗਿਆ, ਠੀਕ ਆ। ਹਾਂਜੀ, ਤੇ ਜਿਹੜੇ ਸਾਡੇ ਪੈਨਲਿਸਟ ਨੇ ਉਹ ਤੇ ਮੈਂ ਉਹਨਾਂ ਦੇ ਬਾਰੇ ਤੁਹਾਨੂੰ ਹੁਣੇ ਦੱਸਣੀ ਆ, ਪਰ ਉਹਦੇ ਵਿੱਚ ਇੱਕ ਜਿਹੜੀ ਪੈਨਲਿਸਟ ਨੇ ਉਹਨਾਂ ਨੇ ਮੈਨੂੰ ਹੁਣੇ ਦੱਸਿਆ ਕਿ ਉਹ ਨਹੀਂ ਆ ਸਕਦੇ, ਕੋਈ ਫੌਤਗੀ ਹੋ ਗਈ ਹੈ। ਤੇ ਉਹ ਬਸ ਸਾਰੇ ਜਿਹੜੇ ਨਾ ਦੁਆ ਕਰ ਲਓ। ਅੱਛਾ, ਸਾਰੇ ਪੈਨਲਿਸਟ ਮੈਨੂੰ ਦਿਸ ਨਹੀਂ ਰਹੇ ਆਪਣੇ? ਨਹੀਂ, ਇੱਕ ਤੇ ਹੈ ਨੇ। ਸਵਾਣੀਆਂ ਦੀ ਗੱਲ ਹੈ ਤੇ ਸਵਾਣੀ ਮੈਨੂੰ ਦਿਸਦੀ ਨਹੀਂ ਪਈ ਕੋਈ। ਠੀਕ ਹੈ ਜੀ। ਫਿਰ ਮੈਂ ਉਹਨਾਂ ਨੂੰ ਬਾਅਦ 'ਚ ਫਿਰ ਉਹਨਾਂ ਨੂੰ ਇੰਟਰੋਡਿਊਸ ਕਰਾਉਣੀ ਹੈ। ਚਲੋ ਠੀਕ ਹੈ। ਮੈਂ ਜਿਹੜਾ ਨਾ ਹੋਣ ਵਾਲਾ ਹੈ, ਕਿਉਂਕਿ ਜਿਵੇਂ ਦਾ ਪਲਾਨ ਕੀਤਾ ਸੀ ਉਂਝ ਦਾ ਹੋ ਨਹੀਂ ਰਿਹਾ ਮਾਮਲਾ। ਚਲੋ ਜੀ, ਹੁਣ ਮੈਨੂੰ ਆਪਣੇ ਪੈਨਲਿਸਟ ਦਿਸਣਾ ਸ਼ੁਰੂ ਹੋ ਗਏ ਨੇ ਆਲੇ ਦੁਆਲੇ। ਚਲੋ ਜੀ, ਜੁਗਨੂ ਸਾਹਿਬ ਦਾ ਪਿਆਰ ਵਧੀਆ ਹੋ ਗਿਆ ਜੀ, ਬੜਾ ਟਾਈਮ। ਇਫਤ ਉਮਰ, ਹਾਂ ਜੀ, ਠੀਕ ਹੈ। ਚਲੋ ਜੀ, ਸਾਰੇ ਆ ਗਏ ਨੇ। ਆਜੋ ਜੀ, ਆਜੋ, ਨਾਲ ਨਾਲ ਮੈਂ ਗੱਲ ਕਰਨੀ ਆ ਜੀ। ਬਹੁਤ ਮੈਂ ਕਹਿੰਦੀ ਹਾਂ ਮਾਨਤਾ ਮੈਨੂੰ ਮਹਿਸੂਸ ਹੋ ਰਹੀ ਹੈ। ਆਪਣਾ ਜਿਹੜਾ ਮੇਰਾ ਪੈਨਲ ਅੱਜ ਜਿਹੜੇ ਵੀ ਮੇਰੇ ਪ੍ਰਾਹੁਣੇ ਨੇ ਨਾ, ਉਹਨਾਂ ਨੂੰ ਉਹ ਹੀ ਗੱਲ ਕਿ ਜੀ ਪ੍ਰੀਚੇ ਦੀ ਲੋੜ ਕਾਈ ਨਹੀਂ। ਉਹਨਾਂ ਦੇ ਕੰਮ, ਉਹਨਾਂ ਦੀ ਜਿਹੜੀ ਹੈ ਨਾ ਉਹ ਬੋਲਦੇ ਨੇ। ਸਿਆਸਤ ਦੇ ਨਾਲ ਤਾਲੁਕ ਰਿਹਾ ਹੈ ਇਹਨਾਂ ਦਾ। ਜੁਗਨੂ ਮੋਹਸਿਨ ਜੀ ਦਾ ਸੂਬਾਈ ਰੁਕਨ ਰਹੇ ਨੇ। ਸੋਸ਼ਲ ਐਕਟਿਵਿਜ਼ਮ ਹਜੇ ਵੀ ਹੈ ਨੇ। ਅੱਛਾ ਅੱਛਾ, ਹਾਂ, ਨਹੀਂ ਸਿਆਸਤ 'ਚ ਹੈ ਨੇ ਪਰ ਰੁਕਨ। ਉਹ ਅਹਿਮਦ ਸਾਹਿਬ ਐਵੇਂ ਨਾ ਕਰੋ ਮੇਰੇ ਨਾਲ। ਨਹੀਂ ਨਹੀਂ, ਕੋਈ ਮਸਲਾ ਨਹੀਂ ਹੈ, ਇਨਸ਼ਾਅੱਲਾ ਅਗਲੀ ਲੜਾਵਾਂਗੇ ਤੁਹਾਨੂੰ ਸਾਥ ਖੜੇ ਹੋ ਕੇ। ਬਿਲਕੁਲ ਬਿਲਕੁਲ, ਬਹੁਤ ਸੋਹਣੀ ਗੱਲ ਕੀਤੀ। ਤੇ ਐਸੀ ਗੱਲ ਦੇ ਨਾਲ ਇਹਨਾਂ ਦੀ ਐਕਟਿਵਿਜ਼ਮ, ਸਹਾਫਤ ਦੇ ਨਾਲ ਜੁੜੇ ਨੇ। ਯੂਨੀਵਰਸਿਟੀ ਆਫ ਕੈਂਬਰਿਜ ਤੋਂ ਪੜ੍ਹੇ ਨੇ, ਬਹੁ ਇਲਮ ਰੱਖਣੇ ਨੇ। ਇਹਨਾਂ ਨੂੰ ਬਲਕਿ ਅਵਾਰਡ ਵੀ ਮਿਲਿਆ ਫਰੀडम ਪ੍ਰੈਸ ਇੰਟਰਨੈਸ਼ਨਲ। ਇਹਨਾਂ ਇੱਕ ਵਾਕਿਆ ਹੋਇਆ ਜਿਹਦੇ ਕਰਕੇ ਇਹਨਾਂ ਦੇ ਹਸਬੈਂਡ ਨਜਮ ਸੇਠੀ, ਜਿਨ੍ਹਾਂ ਨੂੰ ਅਸੀਂ ਜਾਣਦੇ ਹਾਂ, ਉਹਨਾਂ ਨੂੰ ਹਿਰਾਸਤ 'ਚ ਲੈ ਲਿਆ ਬਿਲਾ ਵਜ੍ਹਾ, ਵਿਦਆਊਟ ਐਨੀ ਰੀਜ਼ਨ। ਤੇ ਫਿਰ ਇਹ ਲੜੇ ਨੇ। ਬੜੇ ਡਾਢੀ ਪੰਜਾਬਣ ਸਾਡੀ ਜੀ ਜੁਗਨੂ ਮੋਹਸਿਨ ਜੀ। ਮੈਂ ਤੁਹਾਨੂੰ ਬਹੁਤ ਸਾਰਾ ਜਿਹੜਾ ਜੀ ਸਤ ਬਿਸਮਿਲ੍ਲਾ ਤੇ ਜੀ ਆਇਆਂ ਨੂੰ ਆਖਾਂਗੀ। ਤੇ ਜੀ ਸਾਰੇ ਇੱਕ ਵਾਰੀ ਤਾੜੀਆਂ ਪੀਟ ਦਿਓ ਜੀ। ਬਹੁਤ ਸਾਡੀ ਡਾਢੀ ਅਣਖੀ ਪੰਜਾਬਣ। ਅਗਲੇ ਜਿਹੜੇ ਮੇਰੇ ਪ੍ਰਾਹੁਣੇ ਹੈਗੇ ਨੇ, ਉਹਨਾਂ ਦੀ ਕਿਤਾਬਾਂ ਤੋਂ ਅਸੀਂ ਬਹੁਤ ਕੁਝ ਸਿੱਖਿਆ ਹੈ। ਤੇ ਬਲਕਿ ਪੰਜਾਬੀ ਜਿਹੜੀ ਸਿੱਖਣੀ ਹੈ ਨਾ, ਜਿਹੜੀ ਸਾਡੀ, ਕਿਉਂਕਿ ਸਾਨੂੰ ਸਕੂਲਾਂ 'ਚ ਤੇ ਪੜ੍ਹਾਈ ਨਹੀਂ ਗਈ, ਜੇ ਤੁਸੀਂ ਠੇਠ ਲਫ਼ਜ਼ਾਲੀ ਜਿਹੜੀ ਸਿੱਖਣੀ ਹੈ ਤੇ ਉਹ ਮੈਂ ਤੁਹਾਨੂੰ ਆਖਾਂਗੀ ਕਿ ਨੈਣ ਸੁਖ ਜੀ ਦੀ ਜਿਹੜੀਆਂ ਕਿਤਾਬਾਂ ਨੇ, ਉਹ ਜੋ ਪੇਸ਼ੇ ਦੇ ਹਿਸਾਬ ਨਾਲ ਵਕੀਲ ਨੇ, ਪ੍ਰੈਕਟਿਸਿੰਗ ਸੋਸ਼ਲ ਐਕਟਿਵਿਸਟ ਉਹ ਵੀ ਨੇ। ਮੈਂ ਕਹਿੰਦੀ ਹਾਂ ਹਰ ਪੰਜਾਬੀ ਨਾ, ਜਿਹੜਾ ਵੀ ਪੰਜਾਬੀ ਬੋਲਦਾ ਹੈ ਨਾ, ਉਹ ਸੋਸ਼ਲ ਐਕਟਿਵਿਸਟ ਜਨਮ ਨਾਲ ਹੀ ਹੁੰਦਾ ਹੈ। ਉਹਦੇ ਅੰਦਰ ਇੱਕ ਇਹ ਵੀ ਹੁੰਦਾ ਹੈ ਕਿ ਜੀ ਉਹਨੇ ਕਰਨੀ ਹੈ ਕਿਸੇ ਤਰ੍ਹਾਂ ਆਪਣਾ ਪ੍ਰਚਾਰ ਕਰਨਾ ਹੈ। ਇਹ ਪੰਜਾਬੀਅਤ ਦਾ ਹਿੱਸਾ ਹੈ।
ਤੇ ਕਿਤਾਬਾਂ ਤੇ ਬਹੁਤ ਸਾਰੀਆਂ ਲਿਖੀਆਂ ਨੇ ਇਹਨਾਂ ਨੇ ਤੇ ਅਵਾਰਡ ਵੀ ਇਹਨਾਂ ਨੇ ਬਹੁਤ ਸਾਰੇ ਲੱਭੇ ਨੇ। ਪਰ ਮੇਰੀ ਫੇਵਰਿਟ ਕਿਤਾਬਾਂ ਜਿਹੜੀਆਂ ਹਨ ਉਹ ਜੀ ਮਾਧੂ ਲਾਲ ਹੁਸੈਨ ਲਾਹੌਰ ਦੀ ਵੇਲ ਤੇ ਧਰਤੀ ਪੰਜ ਦਰਿਆਏ। ਉਹ ਇਸ ਕਰਕੇ ਕਿ ਮੈਂ ਖਤਮ ਕਰ ਲਿਆ ਨੇ, ਜਦੋਂ ਬਾਕੀ ਪੜ੍ਹ ਲਾਂਗੀ ਤਾਂ ਉਹ ਵੀ ਫੇਵਰਿਟ ਹੋ ਜਾਣਗੇ। ਤੇ ਮੈਂ ਤੁਹਾਡੇ ਸਾਹਮਣੇ ਬੁਲਾਉਣਾ ਚਾਹਾਂਗੀ ਖਾਲਿਦ ਮਹਿਮੂਦ ਸਾਹਿਬ ਨੂੰ। ਨੈਣ ਸੁਖ ਜੀ ਜੀ ਪਲੀਜ਼ ਇਹ ਸਾਡੇ ਉਚੇਚੇ ਪ੍ਰਾਹੁਣੇ ਜਿਹੜੇ ਨੇ ਨਾ ਇਹਨਾਂ ਦੇ ਵਾਸਤੇ ਪਲੀਜ਼ ਤਾੜੀਆਂ ਪੀਓ। ਥੈਂਕ ਯੂ ਜੀ ਸਰ। ਅੱਛਾ ਜੀ, ਹੁਣ ਜਿਹੜੀ ਸਾਡੀ ਤੀਜੀ ਜਿਹੜੀ ਹੁਣ ਸਵਾਣੀ ਆਉਣ ਲੱਗੇ ਨੇ ਉਹਨਾਂ ਦਾ ਜਿਹੜਾ ਪੋਰਟਫੋਲੀਓ ਨਾ, ਮੈਂ ਖੁਦਾ ਦੀ ਕਸਮ ਹੈ ਮੈਂ ਤੁਹਾਡੇ ਸਾਹਮਣੇ ਖੋਲ੍ਹਣ ਲੱਗੀ ਹਾਂ। ਇਹ ਜਿਹੜੇ ਕੰਮ ਨੇ ਨਾ ਜੋ ਕਿ ਜਿਹੜੀ ਅੱਜ ਕੱਲ੍ਹ ਦੀ ਗੱਲਬਾਤ ਹੈ, ਜਿਹੜੀ ਟੈਕਨੋਲੋਜੀ ਹੈ, ਮੈਂ ਲਿਖਿਆ ਬਹੁਤ ਵਾਰੀ ਪੜ੍ਹ, ਮੈਂ ਕਿਹਾ ਦਿਸ ਇਜ਼ ਅ ਵੈਰੀ ਇੰਪ੍ਰੈਸਿਵ। ਮੈਂ ਕਹਿਣਾ ਚਾਹੀਦੀ ਹਾਂ ਕਿ ਉਹਨਾਂ ਦਾ ਜਿਹੜਾ ਕੰਮ ਹੈ, ਖੈਰ ਹੁਣ ਜੀਓ ਪੋਲੀਟਿਕਸ ਦੇ ਨਾਲ ਤਾਲੁਕ ਹੈ, ਬਹੁਤ ਘੱਟ ਨਾ ਤੁਹਾਨੂੰ ਪੰਜਾਬ ਦੇ ਦਿਸਦੇ ਨੇ ਜਿਹੜੇ ਜੀਓ ਪੋਲੀਟਿਕਸ ਤੇ ਇੰਟਰਨੈਸ਼ਨਲ ਜਿਹੜੀ ਇਸ ਵੇਲੇ ਜੋ ਵੀ ਗੱਠ ਜੋੜ ਹੋ ਰਹੀ ਹੈ ਦੁਨੀਆ 'ਚ ਉਹਦੇ ਬਾਰੇ ਜਾਣਕਾਰੀ ਰੱਖਣਾ। ਐਜੂਕੇਸ਼ਨਿਸਟ ਨੇ, ਪੜ੍ਹਾਉਂਦੇ ਰਹੇ ਨੇ, ਇੰਟਰਨੈਸ਼ਨਲ ਐਕਸਪੀਰੀਅੰਸ ਹੈ ਇਹਨਾਂ ਦਾ। ਤੇ ਮੈਂ ਤੁਹਾਨੂੰ ਮਤਲਬ ਬੜਾ ਲੰਮਾ ਚੌੜਾ ਇਹਨਾਂ ਦਾ ਪੋਰਟਫੋਲੀਓ ਹੈ ਤੇ ਬੜੀ ਇਹਨਾਂ ਨੂੰ ਸੁਚੇਤ ਹੈ, ਸਮਝ ਬੂਝ ਹੈ ਕਿ ਜਿਹੜਾ ਮੀਡੀਆ 'ਚ ਤੁਸੀਂ ਕਿਹੜੀ ਲਫ਼ਜ਼ਾਲੀ ਵਰਤਣੀ ਹੈ, ਕਿਵੇਂ ਗੱਲ ਕਰਨੀ ਹੈ। ਤੇ ਮੈਂ ਤੁਹਾਨੂੰ ਸਾਰਿਆਂ ਨੂੰ ਹੁਣ ਇੰਟਰੋਡਿਊਸ ਕਰਾਉਣਾ ਚਾਹਾਂਗੀ ਜੀ ਡਾਕਟਰ ਸ਼ਾਜ਼ੀਆ ਚੀਮਾ। ਡਾਕਟਰ ਸ਼ਾਜ਼ੀਆ ਚੀਮਾ ਜੀ ਪਲੀਜ਼ ਆ ਜਾਓ, ਹੁਣ ਆਪਣਾ ਝਲਕ ਦਿਖਲਾ ਜਾਓ ਸਾਕੋ। ਆ ਗਏ ਨਾ ਨਾ ਕੋਈ ਗੱਲ ਨਹੀਂ, ਮੈਂ ਤੁਹਾਨੂੰ ਵੇਖ ਲਿਆ। ਮੇਰੀ ਫੁਲਕਾਰੀ ਨੇ ਰੌਲਾ ਪਾਇਆ। ਨਹੀਂ ਉਹਨਾਂ ਦੀ ਨਾ ਫੌਤਗੀ ਹੋ ਗਈ ਹੈ ਤੇ ਉਹ ਉਹਨਾਂ ਨੇ ਹੁਣੇ ਹੀ ਮੈਨੂੰ ਮੈਸੇਜ ਕੀਤਾ ਹੈ ਤੇ ਮੈਂ ਚਲ ਕਰਨੇ ਗੱਲ। ਅੱਛਾ ਜੀ, ਅੱਜ ਦਾ ਜਿਹੜਾ ਟੌਪਿਕ ਹੈ ਉਹ ਹੈ ਜੀ ਪੰਜਾਬੀ ਸਵਾਣੀ ਦਾ ਜੀ ਸੁਚੇਤ ਸੂਝ ਸਮਝ ਸ਼ਊਰ ਜਿਹੜਾ ਸਮਾਜੀ ਸਿਆਸੀ ਤੇ ਮਾਸ਼ਰਤੀ। ਤੇ ਜੋ ਅਸੀਂ ਕੁਝ ਵੇਖਨੇ ਆ ਹੁਣ ਉਹਨੂੰ ਜੇ ਅਸੀਂ ਕੰਪੇਅਰ ਕਰਨ ਦੀ ਕੋਸ਼ਿਸ਼ ਕਰੀਏ, ਮਵਾਜ਼ਨਾ ਕਰਨ ਦੀ ਕੋਸ਼ਿਸ਼ ਕਰੀਏ, ਪੁਰਾਣੀ ਜਿਹੜਾ ਪੁਰਾਤਨ ਪੰਜਾਬ ਹੈ ਜਾਂ ਇੰਡਸ ਵੈਲੀ ਸਿਵਲਾਈਜੇਸ਼ਨ ਹੈ ਤੇ ਉਹਦੇ ਅੰਦਰ ਤੁਹਾਨੂੰ ਕੁਝ ਸ਼ੈਵਾਂ ਉਹੋ ਜਿਹੀਆਂ ਦਿਸਦੀਆਂ ਵੀ ਨੇ, ਤੁਹਾਨੂੰ ਫਰਕ ਵੀ ਦਿਸਦਾ ਹੈ। ਲੇਕਿਨ ਅਸਲ ਜਿਹੜਾ ਨਾ ਮਤਲਬ ਜਿਵੇਂ ਅਸੀਂ ਆਪਣੀ ਬੋਲੀਆਂ ਨੇ, ਸਾਡੇ ਲੋਕ ਗੀਤ ਨੇ, ਜਿਵੇਂ ਗਿੱਧਾ, ਉਹਦੇ ਅੰਦਰ ਜਿਹੜੀ ਸਵਾਣੀ ਦੀ ਪ੍ਰੈਜੈਂਟੇਸ਼ਨ ਹੈ ਉਹ ਬਹੁਤ ਡਾਢੀ ਹੈ। ਉਹ ਕੋਈ ਡਰੀ ਛੁਪੀ ਲੁਕੀ ਸਹਿਮੀ ਨਹੀਂ ਹੈ, ਮਤਲਬ ਉਹ ਆਪਣੀ ਗੱਲਬਾਤ ਆਪਣਾ ਪੱਖ ਅੱਗੇ ਰੱਖਣ ਦਾ ਹੌਸਲਾ ਰੱਖਦੀ ਹੈ। ਇਹਦਾ ਮਤਲਬ ਹੈ ਕਿ ਸਾਡੀ ਜਿਹੜੀ ਪੰਜਾਬੀਅਤ ਹੈ ਉਹਦੇ ਅੰਦਰ ਇਹ ਗੱਲ ਲੁਕੀ ਹੈ ਕਿ ਜੀ ਜਿਹੜੀ ਸਵਾਣੀ ਹੈ, ਜ਼ਨਾਨੀ ਹੈ, ਉਹ ਆਪਣੇ ਇਸ਼ੂਜ਼, ਆਪਣੇ ਹੱਕ ਬਾਰੇ ਬੋਲ ਸਕਦੀ ਹੈ। ਤੁਸੀਂ ਇਹ ਵੇਖੋ ਕਿ ਜਿਹੜੀ ਬੋਲੀ ਹੈ ਸਾਡੀ ਉਹਦੇ ਅੰਦਰ ਜਿਹੜਾ ਵਰਤੋਂ ਹੋਇਆ ਹੈ ਜ਼ਨਾਨੀ ਵਾਸਤੇ ਲਫ਼ਜ਼ਾਲੀ ਉਹ ਬਹੁਤ ਸਾਰੀ ਹੈ। ਉਹਦੇ ਅੰਦਰ ਅਸੀਂ ਜ਼ਾਲ ਆਨੇ ਆ, ਅਸੀਂ ਕੁਆਰ ਆਨੇ ਆ, ਅਸੀਂ ਤ੍ਰੇਮਤ ਆਖਨੇ ਆ, ਅਸੀਂ ਸਵਾਣੀ ਆਖਨੇ ਆ, ਮਜਾਜਣ ਹੈ, ਮੁਟਿਆਰ ਹੈ, ਮਤਲਬ ਇੰਨੀ ਮਤਲਬ ਬੇਸ਼ਬਹਾ ਇਹਨਾਂ ਮਰਦਾਂ ਵਾਸਤੇ ਨਹੀਂ ਤੁਹਾਨੂੰ ਲਫ਼ਜ਼ ਲੱਭਣਗੇ ਜਿੰਨੇ ਤੁਹਾਨੂੰ ਸਾਡੀ ਜ਼ਨਾਨੀ ਔਰਤ ਸਵਾਣੀ ਵਾਸਤੇ ਲੱਭਣਗੇ। ਤੇ ਇਹਦਾ ਮਤਲਬ ਤੇ ਥੀਂਦਾ ਹੀ ਕਿ ਉਹ ਜਿਹੜੀ ਸਾਡੀ ਸਵਾਣੀ, ਸੌਰੀ ਮੈਂ ਸਵਿਚ ਕਰ ਜਾਂਦੀ ਹਾਂ ਵਿੱਚ ਮੇਰਾ ਕੋਡ ਸਵਿਚ ਹੋ ਜਾਂਦਾ ਹੈ, ਲੇਕਿਨ ਉਹ ਵੀ ਜ਼ਰੂਰੀ ਹੈ ਕਿਉਂਕਿ ਲੋਕਾਂ ਨੂੰ ਲੱਗਦਾ ਕਿ ਸਿਰਫ ਅਸੀਂ ਚੜ੍ਹਦੀ ਪੰਜਾਬੀ ਨੂੰ ਪੰਜਾਬੀ ਸਮਝਦੇ ਹਾਂ ਤੇ ਲਹਿੰਦੀ ਪੰਜਾਬੀ ਦੀ ਕੋਈ ਗੱਲ ਨਹੀਂ। ਤੇ ਉੱਥੇ ਸਾਡੇ ਕੋਲ ਉਂਝ ਵੀ ਉਕਾੜਾ ਤੋਂ ਹੈ ਨੇ, ਤੁਸੀਂ ਗੁਜਰਾਤ ਤੋਂ ਤਾਲੁਕ ਹੈ ਤੇ ਲਹਿਜੇ ਜਿਹੜੇ ਨੇ ਵੰਨ ਸਵਰਨੇ ਇੱਥੇ ਨੇ ਤੇ ਮੈਂ ਕਹਿੰਦੀ ਹਾਂ ਆਣ ਦਿਓ। ਸੋ ਸਭ ਤੋਂ ਪਹਿਲੇ ਮੈਂ ਸ਼ੁਰੂਆਤ ਕਰਨਾ ਚਾਹਾਂਗੀ ਕਿ ਜਿਹੜਾ ਸਾਡਾ ਅਸਲ ਹੈ ਇੰਡਿਕ ਦੀ ਸਵਾਣੀ ਉਹ ਕਿਹੋ ਜਿਹੀ ਸੀ। ਤੇ ਮੈਂ ਜੁਗਨੂ ਮੋਹਸਨ ਜੀ ਨੂੰ ਪੁੱਛਣਾ ਚਾਹਾਂਗੀ ਕਿ ਉਹ ਦੱਸਣ ਸਾਨੂੰ ਜ਼ਰਾ ਕਿ ਕਿਵੇਂ ਅਸੀਂ ਕਿੱਥੇ ਸੀ, ਕੀ ਅਸਲ ਸੀ ਤੇ ਕਿੱਥੇ ਆ ਗਏ ਹਾਂ ਜੀ। ਹੋ ਗਿਆ ਹੁਣ, ਬੜੀ ਮਿਹਰਬਾਨੀ ਮਾਰੀਆ ਜੀ, ਆਇਆਂ ਨੂੰ ਨੈਣ ਸੁਖ ਜੀ, ਤੁਹਾਨੂੰ ਵੀ ਜੀ। ਤੇ ਸਭ ਤੋਂ ਪਹਿਲੇ ਤੇ ਤੁਹਾਡੀ ਇੱਥੇ ਮੈਨੂੰ ਬੁਲਾਉਣ ਦਾ ਤੁਹਾਡਾ ਸ਼ੁਕਰੀਆ, ਤੁਹਾਡੀ ਬੜੀ ਮਿਹਰਬਾਨੀ। ਦੂਜੀ ਗੱਲ, ਇੰਨੀਆਂ ਸਾਰੀਆਂ ਪੱਗਾਂ ਵੇਖ ਕੇ ਨਾ ਇਸ ਇਜਤਮਾ ਦੇ ਵਿੱਚ ਦਿਲ ਨੂੰ ਠੰਡ ਪੈ ਗਈ। ਕਾਸ਼ ਕਿ ਇਸੇ ਤਰ੍ਹਾਂ ਅਸੀਂ ਆਪਣੀਆਂ ਪੱਗਾਂ ਪਾਈ ਰੱਖੀਏ ਤੇ ਜਿਹੜਾ ਸਾਡਾ ਵਸੇਬ ਹੈ ਉਹਦੇ ਵਿੱਚ ਸਾਨੂੰ ਇਵੇਂ ਹੀ ਫਖਰ ਹੁੰਦਾ ਰਵੇ ਔਰ ਅਸੀਂ ਆਪਣੀ ਸ਼ਨਾਖਤ
ਉਵੇਂ ਹੀ ਬਣਾਵੀਏ ਜਿਵੇਂ ਪਾਕਿਸਤਾਨ ਦੀਆਂ ਬਾਕੀ ਜਿਹੜੀਆਂ ਨੈਸ਼ਨੈਲਿਟੀਜ਼ ਨੇ ਉਹਨਾਂ ਨੇ ਆਪਣੀ ਸ਼ਨਾਖਤ ਨੂੰ ਰੱਖਿਆ ਹੋਇਆ ਹੈ ਤੇ ਉਹਦਾ ਪਹਿਰਾ ਦਿੰਦੇ ਨੇ। ਹੁਣ ਸਾਨੂੰ ਵੀ ਪਹਿਰਾ ਦੇਣਾ ਚਾਹੀਦਾ ਹੈ ਆਪਣੀ ਸ਼ਨਾਖਤ ਦਾ। ਡਾਕਟਰ ਮਾਰੀਆ ਨੇ ਗੱਲ ਕੀਤੀ ਬਈ ਸਾਡੇ ਇੱਥੇ ਜਿਹੜੀ ਸਿੰਧ ਦਰਿਆ ਦੀ ਵਾਦੀ ਏ ਉਹਦੇ ਵਿੱਚ ਖਾਸ ਤੌਰ 'ਤੇ ਸਪਤਾ ਸਿੰਧੂ ਜਿਹਨੂੰ ਆਖਿਆ ਜਾਂਦਾ ਸੀ, ਹੁਣ ਫਿਰ ਪੰਜਾਬ ਆਖਿਆ ਜਾਣ ਲੱਗਾ ਕਿ ਇੱਥੇ ਕੀ ਤਾਰੀਖ ਹੈ ਔਰਤਾਂ ਦੀ, ਬੁੜੀਆਂ ਦੀ, ਛੋਰੀਆਂ ਦੀ, ਜਿਹੜੀ ਸਾਡੀ ਜ਼ਬਾਨ ਵਿੱਚ ਲਹਿੰਦੇ ਪੰਜਾਬ ਦੀ ਜ਼ਬਾਨ ਵਿੱਚ ਆਨੇ। ਥੋੜ੍ਹਾ ਜਿਹਾ ਮੁਤਾਲਿਆ ਹੈ ਮੇਰਾ, ਜ਼ਿਆਦਾ ਨਹੀਂ ਤੇ ਮਾफ़ ਕਰਨਾ ਜੇ ਕੋਈ ਗਲਤੀ ਹੋ ਜਾਵੇ। ਮੈਂ ਬੜੇ ਵੱਡਿਆਂ ਦੇ ਕੋਲ ਬੈਠੀ ਹਾਂ ਔਰ ਤੁਹਾਡੇ ਵਿੱਚ ਵੀ ਬੜੇ ਮਾਸ਼ਾਅੱਲਾ ਦਾਨਿਸ਼ਵਰ ਨੇ, ਤੇ ਜੋ ਮੇਰੀ ਮਾਲੂਮਾਤ ਹੈ ਉਹ ਮੈਨੂੰ ਦੱਸਦੀ ਏ ਬਈ ਇੱਥੇ ਜਦੋਂ ਤਹਿਜ਼ੀਬ ਸ਼ੁਰੂ ਹੋਈ ਇਸ ਇਲਾਕੇ ਦੇ ਵਿੱਚ, ਤੇ ਕੁਝ ਤੇ ਅੰਗਰੇਜ਼ੀ ਦੇ ਅਲਫਾਜ਼ ਕਹਿਣੇ ਪੈਣੇ ਨੇ, ਮਾफ़ ਕਰਨਾ ਜੀ, ਕਿਉਂਕਿ ਉਹਦੇ ਇਲਾਵਾ ਕੋਈ ਚਾਰਾ ਨਹੀਂ, ਕੋਈ ਮਸਲਾ ਨਹੀਂ। ਤੇ ਗਲੋਬਲ ਇੱਕ ਆਲਮੀ ਜ਼ਬਾਨ ਹੈ ਹੁਣ ਜਿਹੜੀ ਬੋਲੀ ਜਾਂਦੀ ਹੈ, ਤੇ ਅਸੀਂ ਆਪਣੀ ਜ਼ਬਾਨ ਉਹਦੇ ਵਿੱਚ ਹੀ ਇਸਤੇਮਾਲ ਕਰੀਦੀ ਹੈ। ਤੇ ਇੱਥੇ ਓਰੀਜਨਲ ਇਨਹੈਬੀਟੈਂਟਸ ਜਿਹੜੇ ਸਨ, ਜਿਹੜੇ ਇੱਥੋਂ ਦੇ ਰਹਿਣ ਵਾਲੇ ਸਨ ਸ਼ੁਰੂ ਵਿੱਚ, ਉਹ ਓਲਡ ਇਰਾਨੀਅਨ ਫਾਰਮਰਸ, ਈਰਾਨ ਤੋਂ, ਕਿਉਂਕਿ ਫਾਰਮਿੰਗ ਜਿਹੜੀ ਉਹ 10,000 ਸਾਲ ਪਹਿਲੇ ਇੱਥੇ ਜਿਹੜਾ ਲਿਵੈਂਟ ਕਿਹਨੂੰ ਕਹਿੰਦੇ ਨੇ, ਫਰਟਾਈਲ ਕ੍ਰੈਸੈਂਟ ਜਿੱਥੇ ਹੈ, ਦੋਵੇਂ ਦਰਿਆ ਯੂਫਰੇਟੀਜ਼ ਔਰ ਟਾਈਗਰਸ ਦੇ ਦਰਮਿਆਨ ਜਿੱਥੇ ਸ਼ੁਰੂ ਹੋਈ, ਉੱਥੋਂ ਆਂਦੀ ਆਂਦੀ ਇਰਾਨੀਅਨ ਪਲੇਟੋ ਤੋਂ ਹੋ ਕੇ ਬਰਸਤਾ, ਬਲੋਚਿਸਤਾਨ, ਮਹਿਰਗੜ੍ਹ ਐਟਸੈਟਰਾ, ਇਹ ਸਪਤਾ ਸਿੰਧੂ ਦੀ ਜਿਹੜੀ ਵਾਦੀ ਹੈਗੀ ਹੈ, ਸਾਡਾ ਜਿਹੜਾ ਇਲਾਕਾ ਹੜੱਪਾ ਮੁੰਜਦਾਰ ਜਿਹਨੂੰ ਹੜੱਪਨ ਸਿਵਲਾਈਜੇਸ਼ਨ ਅਸੀਂ ਆਨੇ ਹਾਂ, ਉੱਥੇ ਮਿਲਾਪ ਸੀ ਏਂਸ਼ੀਅੰਟ ਹੰਟਰ ਗੈਦਰਰਸ ਦਾ ਜਿਹੜੇ ਇੱਥੇ ਮੌਜੂਦ ਸਨ, ਔਰ ਇਰਾਨੀਅਨ ਫਾਰਮਰਸ, ਏਂਸ਼ੀਅੰਟ ਫਾਰਮਰਸ ਜਿਨ੍ਹਾਂ ਨੇ ਇਹਨਾਂ ਨੂੰ ਵਾਈ ਦੀ ਤਰਕੀਬ ਸਿਖਾਈ ਤੇ ਵਾਈ ਕਰਦੇ ਸਨ। ਤੇ ਇਸ ਤਹਿਜ਼ੀਬ ਵਿੱਚ ਜਿਹੜੀ ਅਸੀਂ ਹੜੱਪਨ ਸਿਵਲਾਈਜੇਸ਼ਨ ਜਿਹਨੂੰ ਆਨੇ ਹੈ, ਇਹਦੇ ਵਿੱਚ ਔਰਤ ਦਾ ਬੜਾ, ਬੁੜੀਆਂ ਦਾ ਬੜਾ ਇੱਕ ਨੁਮਾਇਆ ਕਿਰਦਾਰ ਸੀ। ਤੇ ਜੋ ਵੀ ਸਾਨੂੰ ਓਬਵੀਅਸਲੀ ਜਿਹੜੀਆਂ ਸੀਲਸ ਨੇ ਉਹ ਅਨਡਿਸਾਈਫਰਡ ਨੇ, ਉਹਨਾਂ ਨੂੰ ਪੜ੍ਹਿਆ ਨਹੀਂ ਜਾਂਦਾ, ਪਰ ਮੈਂ ਤੇ ਕਈ ਲੋਕਾਂ ਨਾਲ ਸ਼ਰਤਾਂ ਲਾ ਚੁੱਕੀ ਹਾਂ, ਮੈਨੂੰ ਕਰੈਕਟ ਮੀ ਇਫ ਆਈ ਐਮ ਰੋਂਗ, ਤੇ ਜਦੋਂ ਇਹ ਸੀਲਸ ਜਦੋਂ ਪੜ੍ਹੀਆਂ ਗਈਆਂ ਤੇ ਮੈਨੂੰ ਯਕੀਨ ਹੈ ਕਿ ਇਹਨਾਂ ਦੀ ਜ਼ਬਾਨ ਜਿਹੜੀ ਹੈ ਨਾ, ਉਹ ਦਰਿਆ ਸਿੰਧ ਦੀ ਜ਼ਬਾਨ ਯਾਨੀ ਕਿ ਸਰਾਇਕੀ ਨਿਕਲਣੀ ਹੈ। ਹਿੰਦਕੋ ਤੋਂ ਲੈ ਕੇ ਥੱਲੇ ਤੱਕ ਜਿਹੜੀ ਵੇਰੀਐਂਟ ਆਫ ਸਰਾਇਕੀ ਬੋਲੀ ਜਾਂਦੀ ਹੈ ਨਿਕਲਣੀ ਹੈ, ਉਸ ਦੇ ਨਾਲ ਮਿਲਦੀ ਰਲਦੀ ਮਿਲਦੀ ਜ਼ਬਾਨ ਹੀ ਨਿਕਲਣੀ, ਮੇਰਾ ਆਪਣਾ ਅੰਦਾਜ਼ਾ ਹੈ। ਨਹੀਂ ਨਹੀਂ, ਠੀਕ ਗੱਲ ਹੈ। ਪੰਜਾਬੀ ਦਾ ਕਹਿੰਦੇ ਮੰਨਿਆ ਜਾਂਦਾ ਹੈ ਪੁਰਾਣਾ ਤਰੀਨ ਲਹਿਜਾ ਜਿਹੜਾ ਹੈ ਉਹ। ਤੇ ਹੜੱਪਨ ਖਾਤੂਨ ਜਿਹੜੀ ਸੀ, ਔਰਤ ਜਿਹੜੀ ਸੀ, ਸਮਾਣੀ, ਛੋਰੀ, ਬੁੜੀ, ਉਹ ਕੋਈ ਮਿਟੀ ਹੋਈ ਫਿਟੀ ਹੋਈ ਵਿਚਾਰੀ ਮਰੀ ਹੋਈ ਸ਼ੈ ਨਹੀਂ ਸੀ। ਉਹ ਆਪਣੇ ਵਸੇਬ ਦੀ ਇੱਕ ਸਤੂਨ ਸੀ, ਉਹ ਬੜੀ ਮੁਤਹਰਕ ਸੀ, ਉਹ ਬੜੀ ਕਾਮੀ ਸੀ, ਉਹ ਖੇਤੀਬਾੜੀ ਤੇ ਉਹੀ ਕਰਦੀ ਸੀ, ਕਾਸ਼ ਤੇ ਉਹੀ ਕਰਦੀ ਸੀ ਨਾ, ਗੱਡਦੀ ਵੀ ਹੋਈ ਸੀ ਤੇ ਕੱਟਦੀ ਵੀ ਹੋਈ ਸੀ। ਤੇ ਜਦੋਂ ਆਰੀਅਨ ਸਮਾਜ ਵਾਲੇ ਲੋਕ ਆਏ ਉੱਥੋਂ, ਕਾਪਟਿਕ ਸਟੈਪ ਨੂੰ ਜਿਹਨੂੰ ਆਉਂਦੇ ਨੇ ਨਾ, ਸਾਊਥ ਰਸ਼ੀਆ ਤੋਂ, ਉਹ ਮਤਲਬ ਵੇਵ ਅਪਨ ਵੇਵ ਆਫਟਰ ਦ ਡਿਕਲਾਈਨ ਆਫ ਦ ਇੰਡਸ ਵੈਲੀ ਸਿਵਲਾਈਜੇਸ਼ਨ, ਉਹ ਜਦੋਂ ਆਏ, ਲੈਟਸ ਸੇ ਉਹ ਆਏ ਨੇ, ਡਿਕਲਾਈਨ ਹੋਈ ਹੈ ਕੋਈ 4000 years, 4000 ਸਾਲ ਪਹਿਲੇ। ਉਸ ਤੋਂ ਬਾਅਦ ਜਦੋਂ ਉਹ ਆਏ 3000 ਸਾਲ ਪਹਿਲੇ ਜਦੋਂ ਉਹ ਆਏ, ਜਾਂ ਬਲਕਿ 4000 ਸਾਲ ਪਹਿਲੇ ਜਦੋਂ ਉਹਨਾਂ ਦੀ ਮਾਈਗ੍ਰੇਸ਼ਨ ਸ਼ੁਰੂ ਹੋਈਆਂ, ਤੇ ਉਹ ਇੱਕ ਮਰਦਾਨਾ ਕਲਚਰ ਸੀ। ਉੱਚੇ ਲੰਮੇ ਬੰਦੇ ਸਨ, ਕਿਉਂਕਿ ਘਿਓ, ਦੁੱਧ ਔਰ ਇਸ ਕਿਸਮ ਦੇ ਪੈਸਟਰਲਿਸਟ ਸਨ ਨਾ, ਉਹ ਮਾਲ ਡੰਗਰ ਪਾਲਦੇ ਸਨ, ਤੇ ਉਹਨਾਂ ਨੇ ਉਹ ਤੋਂ ਪ੍ਰੋਟੀਨਸ ਖਾ ਕੇ ਤੇ ਉਹ ਜ਼ਰਾ ਉੱਚੇ ਲੰਮੇ ਸਨ। ਅਸੀਂ ਲੋਕ ਮਹੀਨ ਸਾਂ, ਅਸੀਂ ਜ਼ਿਆਦਾਤਰ ਸਬਜ਼ੀ ਔਰ ਜਿਹੜੀਆਂ ਅਸੀਂ ਕਾਸ਼ਤ ਕਰਦੇ ਸਾਂ ਦਾਣੇ, ਇਹਨਾਂ ਦੇ ਉੱਤੇ ਅਸੀਂ ਪਲੇ ਸਾਂ। ਪਰ ਉਹਨਾਂ ਨੇ ਆਪਣੀਆਂ ਬੁੜੀਆਂ ਨਹੀਂ ਸਨ ਲਿਆਂਦੀਆਂ ਨਾਲ। ਇਹ ਹੁਣ ਮੈਂ ਐਵੇਂ ਹਵਾਈ ਗੱਲ ਨਹੀਂ ਪਈ ਕਰਦੀ, ਇਹ ਜਿਹੜੀ ਲੇਟੈਸਟ DNA ਰਿਸਰਚ ਹੈ ਬਾਏ ਦ ਹਾਰਵਰਡ ਜੈਨੇਟਿਸਿਸਟ, ਖਾਸ ਤੌਰ 'ਤੇ ਡੇਵਿਡ ਰਾਈਖ ਦੀ ਜਿਹੜੀ ਰਿਸਰਚ ਹੈ, ਉਹ ਆਂਦੀ ਹੈ ਬਈ ਉਹ ਆਪਣੀਆਂ ਬੁੜੀਆਂ ਨਹੀਂ ਸਨ ਨਾਲ ਲੈ ਕੇ ਆਉਂਦੇ, ਘੱਟਵਾਦੀ ਆਉਂਦੀਆਂ ਸਨ ਨਾਲ, ਜ਼ਿਆਦਾਤਰ ਮਰਦ ਸਨ। ਤੇ ਜਿਹੜੀ ਸਾਰੀ DNA ਦੀ ਰਿਸਰਚ ਹੈ ਨਾ, ਉਹ ਦੱਸਦੀ ਹੈ ਬਈ ਇੰਟਾਇਰ ਨਾਰਥ ਇੰਡੀਆ, ਇਹ ਉੱਥੋਂ ਲੈ ਕੇ ਕਾਬੁਲ ਤੋਂ ਲੈ ਕੇ ਤੇ ਬੰਗਾਲ ਤੱਕ, ਅਗਰ ਤੁਸੀਂ ਨਾਰਥਰਨ ਇੰਡੀਆ ਦੀ ਜੈਨੇਟਿਕ ਰਿਸਰਚ ਕਰੋ ਤੇ ਤੁਹਾਨੂੰ ਜਿਹੜੀ ਮਾਈਟੋਕੌਂਡਰੀਅਲ DNA ਯਾਨੀ ਕਿ ਜੋ ਮਾਵਾਂ ਤੋਂ ਆਉਂਦੀ ਹੈ,
ਜਿਹੜਾ ਮਾਵਾਂ ਤੋਂ ਆਉਂਦੀ ਡੀਐਨਏ ਉਹ ਸਾਰੀ ਐਂਸ਼ੀਐਂਟ ਨਾਰਥ ਇੰਡੀਅਨ ਡੀਐਨਏ, ਯਾਨੀ ਕਿ ਸਾਡੀਆਂ ਮਾਵਾਂ ਜਿਹੜੀਆਂ ਸਨ ਸਾਰੀਆਂ ਇੰਡਸ ਵੈਲੀ ਸਿਵਲਾਈਜੇਸ਼ਨ ਦੀਆਂ ਸਨ, ਇੱਕ ਬੰਦੇ ਦੀਆਂ ਅੱਜ ਨਾਰਥ ਇੰਡੀਆ ਵਿੱਚ। ਤੇ ਜਿਹੜੇ ਇਹ ਲੋਕ ਨੇ ਨਾ, ਜਿਹੜੇ ਸਾਡੇ ਵੱਲ ਵੀ ਤੇ ਦੂਸਰੇ ਪਾਸੇ ਵੀ ਜਿਹੜੇ ਆਂਦੇ ਨੇ ਬਈ ਨਹੀਂ ਅਸੀਂ 2 ਨੇਸ਼ਨ ਥਿਊਰੀ ਤੇ ਜੀ ਅਸੀਂ ਵੱਖਰੇ ਆ ਤੇ ਉਹ ਵੱਖਰੇ ਨੇ ਤੇ ਫਲਾਣਾ ਤੇ ਢੀਂਗ, ਇਹ ਸਭ ਮਾਫ ਕਰਨਾ ਗਲਤ ਹੈ, ਸਰਾਸਰ ਗਲਤ ਹੈ, ਝੂਠ ਹੈ, ਫਰੇਬ ਹੈ। ਅਸੀਂ ਇੱਕੋ ਲੋਕ ਹੈ ਤੇ ਡੀਐਨਏ ਝੂਠ ਨਹੀਂ ਜੇ ਮਾਰਦਾ, ਇਹ ਲੋਕ ਮਾਰਦੇ ਨੇ ਝੂਠ ਸਵੇਰ ਸ਼ਾਮ। ਪਰ ਜਿਹੜਾ ਨਵਾਂ ਸਾਇੰਸ ਹੈ ਉਹ ਸਾਨੂੰ ਜਿਹੜਾ ਨਾ ਆਗਾਹ ਕਰਦਾ ਬਈ ਦੱਸਦਾ ਕਿ ਹਕੀਕਤ ਕੀ ਹੈ। ਬਿਲਕੁਲ। ਤੇ ਜਿਹੜਾ ਸਾਡਾ ਵਾਈ ਕ੍ਰੋਮੋਜ਼ੋਮ ਹੈ ਜਿਹੜਾ ਪਿਓ ਤੋਂ ਆਂਦਾ ਹੈ ਉਹ ਸਾਰੇ ਦਾ ਸਾਰਾ ਸਟੈਪਲੈਂਡਸ ਦਾ ਹੈ। ਸਦਰਨ ਯੂਰਪੀਅਨ, ਸਦਰਨ ਰਸ਼ੀਅਨ ਸਟੈਪਲੈਂਡਸ ਦਾ ਵਾਈ ਕ੍ਰੋਮੋਜ਼ੋਮ ਹੈ ਸਾਡਾ। तमाम नॉर्थ इंडिया में और ज़्यादा कॉन्सनट्रेशन पंजाब ते खैबर पख्तूनख्वा ते जड़े ए इलाके ने ज़्यादा उत्थे टेंडेंसी नज़र आती है बई ए जड़ा वाई क्रोमोजोम है ए सारे दा सारा वो आर्यन प्यो सन ते मावां साडियां जड़ियां सन वो इंडस वैली सिविलाइजेशन दियां पुरानियां बुढ़ियां छोरियां सन। ठीक हो गया जी। ते जदों माँ घर बनावन वाली, बच्चों नूं सांभण वाली, पैदा करन वाली, परवान चढ़ावन वाली जो चाहे वो बच्चों के दिमाग च पा देंदी। ते असी अपनियां उन्हां मावां दा जड़ा वसेब सी, जो उन्हां दा रहन सहन सी, जो वो जड़े नवे आए उन्हां नूं उहदे नाल गुजारा करना पिया। उन्हां मावां ने वो लैके आंदा वो सारा रहन सहन, वो सारा बोल चाल वगैरह उनदे विच मतलब मैं नाम जंपिंग सेंचुरीज जदों सिकंदर आजम आया उनदे नाल उनदे आर्यन वगैरह जड़े उनदे ਹੈਗੇ ਸਨ ਉਹਦੇ ਜਿਹੜੇ ਤਾਰੀਖਦਾਨ ਉਹਦੇ ਨਾਲ ਆਏ ਉਹ ਵੀ ਆਂਦੇ ਨੇ। ਮੈਂ ਇੱਕ ਉਹਨਾਂ ਦਾ ਤਰਜਮਾ ਪੜ੍ਹਿਆ ਸੀ ਜਿਹੜਾ ਚੰਡੀਗੜ੍ਹ ਪੰਜਾਬ ਯੂਨੀਵਰਸਿਟੀ ਦੇ ਇੱਕ ਸਕਾਲਰ ਨੇ ਕੀਤਾ ਸੀ, ਸਰਦਾਰ ਸਾਹਿਬ ਸਨ, ਮੈਂ ਨਾਂ ਭੁੱਲਦੀ ਪਈ ਹਾਂ ਉਹਨਾਂ ਦਾ। ਤੇ ਉਹਨਾਂ ਨੇ ਆਖਿਆ ਤੁਹਾਨੂੰ ਸੁਣ ਕੇ ਖੁਸ਼ੀ ਹੋਏਗੀ, ਬਲਕਿ ਉਹਨਾਂ ਆਖਿਆ ਬਈ ਉਹ ਗ੍ਰੀਕਸ ਆਂਦੇ ਨੇ ਵੀ ਐਡੀਆਂ ਬਦਤਮੀਜ਼ ਔਰਤਾਂ ਅਸੀਂ ਕਦੀ ਨਹੀਂ ਵੇਖੀਆਂ ਜਿੰਨੀਆਂ ਅਸਾਂ ਪੰਜਾਬ ਵਿੱਚ ਵੇਖੀਆਂ। ਤਾੜੀ ਹੋ ਜਾਏ। मतलब सरासर बदतमीज, सरासर मतलब मुंह जोर औरतां एडियां गालां कड्डण वालियां, एडियां बंदियां नूं मारन कुट्टण वालियां असीं कदी नहीं वेखियां ते अल्लाह इन्हां कोलों बचाए। यानी कि जो भी उन्हां दा ज़्यूस सी या जुपिटर सी जो भी आज भी है जी ए कोई विआया ही बोलिया है पिछे है ना एवें ही है। ਅਸੀਂ ਤੁਹਾਨੂੰ ਬਰਦਾਸ਼ਤ ਕੀਤਾ ਹੋਇਆ ਸਦੀਆਂ ਤੋਂ, ਹਜ਼ਾਰਾਂ ਸਾਲਾਂ ਨੂੰ ਤੁਸੀਂ ਬਰਦਾਸ਼ਤ ਕਰ ਲਿਆ ਤੇ ਕਿਹੜੀ ਵੱਡੀ ਗੱਲ ਹੈ, ਛੱਡੋ। ਤੇ ਤੁਸੀਂ ਵੇਖਿਆ ਹੁਣ ਮੈਂ ਅੱਗੇ ਚੱਲਣ ਤੇ ਮੈਂ ਬਸ ਛੋਟੀ ਜਿਹੀ ਗੱਲ ਹੈ ਕਰਾਂ ਵੀ ਹੁਣ ਮੈਂ ਸਦੀਆਂ ਟੱਪ ਕੇ ਜਿਹੜਾ ਮੇਰਾ ਆਪਣਾ ਐਕਸਪੀਰੀਅੰਸ ਰਿਹਾ ਹੈ ਸਿਆਸਤ ਵਿੱਚ, ਕਮਿਊਨਿਟੀ ਆਰਗੇਨਾਈਜੇਸ਼ਨ ਵਿੱਚ, ਲੋਕਾਂ ਦੇ ਵਿੱਚ ਫਿਰਨ ਟੁਰਨ ਦਾ, ਮੈਂ ਤੁਹਾਨੂੰ ਦੱਸਾਂ ਇਹ ਗੱਲ, ਭਾਵੇਂ ਬੁੜੀ ਹੋਵੇ ਤੇ ਭਾਵੇਂ ਬੰਦਾ ਹੋਵੇ, ਜੇ ਕੋਈ ਬੰਦਾ ਜਾਂ ਬੁੜੀ ਲੋਕਾਂ ਦਾ ਹਾਮੀ ਹੋਵੇ ਨਾ ਤੇ ਉਹ ਦਿਲੋਂ ਕੋਈ ਲੋਕਾਂ ਦੀ ਖਿਦਮਤ ਕਰਨਾ ਚਾਹੁੰਦਾ ਹੋਵੇ ਜਾਂ ਕੋਈ ਕੰਮ ਕਰਦਾ ਹੋਵੇ, ਕਰਦੀ ਹੋਵੇ, ਤੇ ਭਾਵੇਂ ਉਹ ਇਲੈਕਸ਼ਨ ਤੇ ਖਲੋ ਜਾਵੇ, ਉਦੋਂ ਲੋਕਾਂ ਦੇ ਜ਼ਿਹਨਾਂ ਵਿੱਚ, ਦਿਮਾਗਾਂ ਦੇ ਵਿੱਚ ਬੰਦੇ ਬੁੜੀ ਦੀ ਤਮੀਜ਼ ਨਹੀਂ ਰਹਿੰਦੀ। We then become gender neutral. A woman is as much a prince as a man. Wow. In the Punjab. ਮੈਨੂੰ ਲੋਕ ਆਂਦੇ ਸਨ ਜਦੋਂ ਮੈਂ ਇਲੈਕਸ਼ਨ ਤੇ ਖੜੀ ਹੋਈ ਤੇ ਮੈਂ ਆਖਿਆ ਮੈਂ ਆਜ਼ਾਦ ਖਲੋਵਾਂਗੀ, ਮੈਂ ਕਿਸੇ ਪਾਰਟੀ ਦਾ ਟਿਕਟ ਨਹੀਂ ਲੈਣਾ। ਉਹਨਾਂ ਆਖਿਆ ਆਮੀਨ। ਤੇ ਮੈਂ ਆਖਿਆ ਸੋਚ ਲਵੋ। ਆਖਣ ਲੱਗੇ ਬੀਬੀ ਤੂੰ ਸ਼ੇਰ ਹੈ ਤੇ ਸ਼ੇਰ ਜਿਹੜਾ ਹੈ ਨਾ ਉਹ ਜੈਂਡਰ ਨਿਊਟਰਲ ਹੈ। ਤੇ ਪੰਜਾਬ ਵਿੱਚ ਇਹ ਨਹੀਂ ਕਰਦੇ ਲਓ ਜੀ ਬੁੜੀ ਨੂੰ ਵੋਟ ਪਾਣਾ ਫਲਾਣਾ ਨਾ, ਜਿਹੜਾ ਤੁਹਾਡੇ ਵਿੱਚੋਂ ਹੈ, ਜਿਹੜਾ ਤੁਹਾਡਾ ਆਪਣਾ ਜਿਹੜਾ ਸੱਕਾ ਹੈ, then it doesn't matter who you are. ਤੇ ਇਹ ਸਾਡਾ ਵਸੇਬ ਹੈ ਤੇ ਐਸੀ ਲੋਕ ਹੈ। ਮਿਹਰਬਾਨੀ। ਬਹੁਤ ਸੋਹਣਾ ਤੁਸੀਂ ਦੱਸਿਆ ਲੋਕਾਂ ਨੂੰ ਕਿ ਜਿਹੜੀ ਪੰਜਾਬ ਦੀ ਸਵਾਣੀ ਹੈ। ਅਕਸਰ ਲੋਕ ਕਹਿੰਦੇ ਨੇ ਨਾ ਪੰਜਾਬੀ ਨਹੀਂ ਬੋਲਦੀ। ਮੈਂ ਕਿਹਾ ਪੰਜਾਬੀ ਬੋਲਣ ਵਾਸਤੇ ਨਾ ਤੁਹਾਨੂੰ ਇੱਕ ਅਣਖ ਦੀ ਲੋੜ ਹੈ, ਇੱਕ ਆਪਣੀ ਪੰਜਾਬੀਅਤ ਤੁਹਾਡੇ ਅੰਦਰ, ਤੁਹਾਡੀ ਰਗਾਂ ਨਾੜਾਂ 'ਚ ਹੋਣੀ ਚਾਹੀਦੀ ਹੈ ਤੇ ਫਿਰ ਹੀ ਤੁਸੀਂ ਬੋਲ ਸਕਦੇ ਹੋ। ਜਦੋਂ ਤੱਕ ਉਹ ਨਹੀਂ ਹੋਏਗੀ ਡਰੀ ਸਹਿਮੀ ਲੁਕੀ ਛੁਪੀ ਸਵਾਣੀ ਪੰਜਾਬੀ ਨਹੀਂ ਬੋਲ ਸਕਦੀ।
ਤੇ ਅੱਗੇ ਜਨਾਬ ਸਾਡੇ ਨਾਲ ਹੈ ਜੀ ਨੈਣ ਸੁਖ ਜੀ। ਤੇ ਮੈਂ ਥੋੜਾ ਜਿਹਾ ਇਹਨੂੰ ਜ਼ਰਾ ਅਸੀਂ ਸੈਂਚਰੀ ਟੱਪੀ ਹੈ, ਅਸੀਂ ਜਾ ਰਹੇ ਹਾਂ ਟਾਈਮਲਾਈਨ ਜਿਹੜਾ ਹੈ ਇੰਡਸ ਵੈਲੀ ਸਿਵਲਾਈਜੇਸ਼ਨ ਤੋਂ ਸ਼ੁਰੂ ਹੋਏ ਹਾਂ। ਥੋੜਾ ਜਿਹਾ ਮੈਂ ਚਾਹਾਂਗੀ ਕਿ ਇਹਨਾਂ ਦਾ ਬਹੁਤ ਇਲਮ ਹੈ, ਪੜ੍ਹਾਈ ਹੈ, ਇਹਨਾਂ ਨੇ ਕਿਤਾਬਾਂ ਬਹੁਤ ਸੋਹਣੀਆਂ ਲਿਖੀਆਂ ਨੇ ਕਿ ਇਹ ਜਿਹੜਾ ਪੋਸਟ ਕਲੋਨੀਅਲ ਇੱਕ ਵਰਲਡ ਆਰਡਰ ਹੀ ਕਵਾਂਗੀ ਆਇਆ, ਜਿਹਦੇ ਕਰਕੇ ਸਾਡੇ ਸਮਾਜ 'ਚ ਤੇ ਸਾਡੇ ਸੱਭਿਆਚਾਰ 'ਚ ਤੇ ਰਹਿਤਲ ਵਸੇਬ 'ਚ ਇੱਕ ਪਰਿਵਰਤਨ ਅਸੀਂ ਵੇਖਿਆ ਕਿ ਜਿਹਦੇ ਅੰਦਰ ਅਸੀਂ ਜਦੋਂ ਕੰਸਟਰਕਸ਼ਨਸ ਕੀਤੀਆਂ ਸਾਡੇ ਆਉਂਦੇ ਸੀ ਜੀ ਕੋਠੇ ਕਨੈਕਸ਼ਨ, ਕੋਠੇ ਤੇ ਸਵਾਣੀਆਂ ਨੇ ਆਪਸ 'ਚ ਗੱਲਬਾਤ ਹੋ ਰਹੀ ਹੈ, ਡਿਸਕਸ਼ਨ ਹੋ ਰਹੀ ਹੈ, ਉਹ ਕਨੈਕਟਡ ਨੇ। ਫਿਰ ਬੰਗਲੇ ਦਾ ਕਨਸੈਪਟ ਆਇਆ, ਸਵਾਣੀ ਨੂੰ ਅਸੀਂ ਕੀਤਾ ਕਿ ਨਹੀਂ ਤੂੰ ਤੇ ਬਸ ਅੰਦਰ ਲੁੱਕ ਕੇ ਬਹਿ ਜਾ। ਸੋ ਉਹਦੇ ਤੇ ਜ਼ਰਾ ਚਾਨਣਾ ਪਾਓ ਜੀ, ਸੇ ਸਾਨੂੰ ਦੱਸੋ ਕਿ ਕਿਵੇਂ ਕਲੋਨੀਅਲ ਜੇ ਗੋਰੇ ਜਿਨ੍ਹਾਂ ਨੂੰ ਅਸੀਂ ਸਮਝਦੇ ਹਾਂ ਕਿ ਜੀ ਉਹ ਤੇ ਬੜੇ ਮੁਹੱਜ਼ਬ ਲੋਕ ਨੇ ਤੇ ਬੜਾ ਸਵਾਣੀ ਬਾਰੇ ਗੱਲ ਕਰਦੇ ਨੇ, ਤੇ ਉਹਨਾਂ ਨੇ ਕਿਵੇਂ ਸਾਨੂੰ ਡੱਕਿਆ? ਵੇਖੋ ਜਿਹੜੀ ਪੰਜਾਬ ਦੀ ਸਵਾਣੀ ਹੈ ਉਹਨੂੰ ਅਸੀਂ ਅਗਰ ਜਿਹੜਾ ਤੁਸੀਂ ਮੇਰੇ ਕੋਲ ਸਵਾਲ ਕੀਤਾ, ਅਗਰ ਉਸ ਤਰ੍ਹਾਂ ਅਸੀਂ ਵੇਖੀਏ ਤਾਂ ਪੁਰਾਣੇ ਵੇਲੇ ਜਿਹੜੀਆਂ ਸਾਡੇ ਕਹਾਣੀਆਂ ਨੇ ਜਾਂ ਸਾਡੇ ਅਖਾਣ ਨੇ ਜਾਂ ਜਿਹੜੀ ਸਾਡਾ ਵਸੇਬ ਹੈ ਜਿਵੇਂ ਰਹਿੰਦੇ ਸਾਂ, ਉਹਨੂੰ ਅਸੀਂ ਵੇਖੀਏ ਤਾਂ ਸਾਡੀ ਜਿਹੜੀ ਪੰਜਾਬ ਦੀ ਸਵਾਣੀ ਹੈ ਉਹ ਬਿਲਕੁਲ ਮਰਦ ਦੇ ਬਰਾਬਰ ਹੀ ਹੈ। ਬਲਕਿ ਮੈਨੂੰ ਇੰਝ ਵੀ ਲੱਗਦਾ, ਮੈਨੂੰ ਕੀ ਲੱਗਦਾ ਤੁਸੀਂ ਖੁਦ ਪੜ੍ਹ ਕੇ ਵੇਖ ਲਵੋ ਕਿ ਜਿਹੜਾ ਪੰਜਾਬ ਦੇ ਸਾਡੇ ਇਸ਼ਕ ਦੇ ਕਿੱਸੇ ਨੇ ਉਹਨਾਂ ਦੇ ਵਿੱਚ ਮਰਦ ਜਿਹੜਾ ਉਹ ਮਸ਼ੂਕ ਹੈ, ਬਿਲਕੁਲ, ਔਰਤ ਆਸ਼ਿਕ ਹੈ। ਤੇ ਅਗਰ ਤੁਸੀਂ ਸੋਹਣੀ ਦਾ ਕਿੱਸਾ ਵੇਖੋ ਨਾ ਤੇ ਉਹ ਦਰਿਆ ਤਰ ਕੇ ਘੋੜੇ ਦੇ ਘੜੇ ਦੇ ਉੱਤੇ ਉਹ ਜਾ ਰਹੀ ਹੈ। ਇਸੇ ਤਰ੍ਹਾਂ ਤੁਸੀਂ ਹੀਰ ਦੇ ਕਿੱਸੇ 'ਚ ਵੇਖ ਲਓ, ਸਾਹਿਬਾਂ ਦੇ ਕਿੱਸੇ 'ਚ ਵੇਖ ਲਓ। ਫਿਰ ਤੁਸੀਂ ਇੱਕ ਹੋਰ ਚੀਜ਼ ਕਿ ਜਿਹੜੇ ਸਾਡੇ ਸੂਫੀ ਸ਼ਾਇਰ ਸਨ ਉਹਨਾਂ ਨੇ ਜਿਹੜੀ ਆਪਣੀ ਸ਼ਾਇਰੀ ਕੀਤੀ ਤੇ ਉਹ ਹੀਰ ਬਣ ਕੇ ਕੀਤੀ। ਖਾਸ ਤੌਰ 'ਤੇ ਬਾਬਾ ਬੁੱਲੇ ਸ਼ਾਹ ਔਰ ਸ਼ਾਹ ਹੁਸੈਨ ਦੀ ਜਿਹੜੀ ਸ਼ਾਇਰੀ ਹੈ ਨਾ, ਤੇ ਉਹਦੀ ਵਜ੍ਹਾ ਹੀ ਹੈ ਵੇ ਕਿ ਔਰਤ ਚੂੰਕਿ ਇੱਕ ਤੇ ਜਿਹੜਾ ਪੂਰਾ ਜੀਵਨ ਜੰਜਾਲ ਹੈ ਨਾ ਇਹਨੂੰ ਜਿਵੇਂ ਔਰਤ ਭੁਗਤਦੀ ਮਰਦ ਨਹੀਂ ਭੁਗਤਦਾ। ਦੋ ਹਾਲਤਾਂ ਐਸੀਆਂ ਨੇ ਕਿ ਜਿਹੜੀਆਂ ਔਰ ਮਰਦ ਉਹਦੇ ਤੋਂ ਨਹੀਂ ਗੁਜ਼ਰਦਾ। ਜਿਵੇਂ ਬੱਚਾ ਜੰਮਣ ਦੀਆਂ ਜਿਹੜੀਆਂ ਪੀੜਾਂ ਨੇ ਜਾਂ ਬੱਚਾ ਢਿੱਡ ਵਿੱਚ ਪਾਲਣ ਦੀਆਂ, ਉਹ ਮਰਦ ਤੇ ਉਸ ਤਜਰਬੇ ਤੋਂ ਨਹੀਂ ਗੁਜ਼ਰਦਾ। ਫਿਰ ਇਸੇ ਤਰ੍ਹਾਂ ਜਿਸ ਘਰ ਜੋ ਜੰਮਦੀ ਹੈ, ਪਲਦੀ ਹੈ, ਜਵਾਨ ਹੁੰਦੀ ਹੈ ਤੇ ਉਸ ਘਰ ਨੂੰ ਉਹ ਛੱਡਦੀ ਹੈ, ਇਹ ਵੀ ਚੀਜ਼ ਮਰਦ ਨਹੀਂ ਵੇਖਦਾ। ਇਸ ਵਾਸਤੇ ਜਿਹੜੇ ਸਾਡੇ ਸੂਫੀ ਸਨ ਉਹਨਾਂ ਨੇ ਚੂੰਕਿ ਵੇਖਿਆ ਕਿ ਜਿਹੜਾ ਜੀਵਨ ਦਾ ਜਿਹੜਾ ਪੂਰਾ ਭੁਗਤਾਨ ਹੈ ਉਹਦੇ ਵਿੱਚ ਜਿਵੇਂ ਔਰਤ ਲੰਘਦੀ ਹੈ, ਤੇ ਉਹਨਾਂ ਨੇ ਫਿਰ ਆਪਣੇ ਉੱਤੇ ਉਤਾਰੀ ਕਰਕੇ ਤੇ ਉਹ ਜਿਹੜੀ ਹੈ ਨਾ ਉਹ ਸ਼ਾਇਰੀ ਕੀਤੀ। ਤੇ ਹੋਰ ਮਤਲਬ ਜਿਵੇਂ ਰਾਣੀ ਜਿੰਦਾਂ ਦੀ ਇੱਕ ਤੁਸੀਂ ਮਿਸਾਲ ਲੈ ਸਕਦੇ ਹੋ ਕਿ ਰਾਣੀ ਜਿੰਦਾਂ ਅੰਗਰੇਜ਼ ਕਹਿੰਦੇ ਸਨ ਕਿ ਇਸ ਵੇਲੇ ਪੂਰੇ ਪੰਜਾਬ ਵਿੱਚ ਇੱਕ ਹੀ ਮਰਦ ਹੈ ਤੇ ਉਹਦਾ ਨਾਂ ਰਾਣੀ ਜਿੰਦਾਂ। ਬਿਲਕੁਲ ਬਿਲਕੁਲ ਬਿਲਕੁਲ। ਈਵਨ ਮੈਨੂੰ ਯਾਦ ਆਇਆ ਕਿ ਜਦੋਂ ਰਣਜੀਤ ਸਿੰਘ ਲਾਹੌਰ ਵੱਲ ਵੱਧ ਰਿਹਾ ਸੀ ਤੇ ਸ਼ਾਇਦ ਉਹ ਲਾਹੌਰ ਦੇ ਦਰਵਾਜ਼ਿਆਂ 'ਚ ਦਾਖਲ ਨਾ ਹੋ ਸਕਦਾ ਜੇ ਉਹਦੇ ਨਾਲ ਸਦਾ ਕੌਰ ਨਾ ਹੁੰਦੀ। ਸਦਾ ਕੌਰ ਹੁੰਦੀ ਸੱਸ, ਜੇ ਸਦਾ ਕੌਰ ਨਾ ਹੁੰਦੀ ਤੇ ਪਤਾ ਨਹੀਂ ਉਹ ਆਂਦਾ ਹੀ ਨਾ ਲਾਹੌਰ ਦੇ ਅੰਦਰ। ਫਿਰ ਇਸ ਤਰ੍ਹਾਂ ਸਾਡੇ ਕੋਲ ਇੱਕ ਮੀਰ ਮੰਨੂ ਦਾ ਕਰੈਕਟਰ ਹੈ, ਉਹ ਬੜਾ ਮੁਤਨਾਜ਼ਿ ਜਿਹਾ ਕਰੈਕਟਰ ਹੈ ਸਾਡੀ ਹਿਸਟਰੀ ਦੇ ਵਿੱਚ, ਕਾਫੀ ਉਹਨੇ ਜ਼ੁਲਮ ਕੀਤੇ। ਲੇਕਿਨ ਉਹਦੀ ਬੀਵੀ ਦੀ ਇੱਕ ਮੈਂ ਤੁਹਾਨੂੰ ਗੱਲ ਸੁਣਾਵਾਂ ਕਿ ਉਹ ਜਿਹੜੀ ਮੁਗਲਾਨੀ ਬੇਗਮ ਸੀ, ਮੁਗਲਾਨੀ ਬੇਗਮ, ਉਹਨੇ ਕਿਹਾ ਕਿ ਚਲੋ ਮੀਰ ਮੰਨੂ ਮਰ ਗਿਆ ਤੇ ਹੁਣ ਮੇਰਾ ਪੁੱਤਰ ਉਹਦਾ 2 ਸਾਲ ਦਾ ਸੀ ਤੇ ਉਹਨੇ ਕਿਹਾ ਕਿ ਮੈਂ ਹੁਣ ਸੂਬੇਦਾਰੀ ਮੈਂ ਕਰਾਂਗੀ। ਤੇ ਹੁਣ ਸਾਰੇ ਜਿਹੜੇ ਉਸ ਵਕਤ ਖਾਜਗਾਨ ਸਨ, ਖਾਜਾ ਅਬਦੁੱਲਾ, ਖਾਜਾ ਸਈਦ, ਖਾਜਾ ਮਿਰਜ਼ਾ, ਜਿਹੜੇ ਉਸ ਵੇਲੇ ਸਨ ਕਿ ਹੁਣ ਮੀਰ ਮੰਨੂ ਤੋਂ ਅਸੀਂ ਬਾਅਦ ਵਿੱਚ ਅਸੀਂ ਬਣੀਏ, ਤੇ ਉਹਨੇ ਉਹਨਾਂ ਨਾਲ ਲੜ ਕੇ ਖੁਦ ਹਕੂਮਤ ਸਾਂਭ ਲਈ। ਹੁਣ ਉਹਦੇ ਖਿਲਾਫ ਬਗਾਵਤਾਂ ਸ਼ੁਰੂ ਹੋ ਗਈਆਂ, ਸਾਜ਼ਿਸ਼ਾਂ ਸ਼ੁਰੂ ਹੋ ਗਈਆਂ, ਤੇ ਉਹਨੇ 2 ਖਾਜਾ ਸਰਾਵਾਂ ਦੇ ਨਾਲ ਰਲ ਕੇ ਤੇ ਆਪਣੀ ਸੂਬੇਦਾਰੀ ਚਲਾਈ। ਜੀ ਬਿਲਕੁਲ। ਇੱਕ ਦਾ ਨਾਂ ਮੀਆਂ ਸ਼ਬਾਜ਼ ਸੀ ਔਰ ਇੱਕ ਦਾ ਨਾਂ ਮੀਆਂ ਜ਼ਮੁਰਦ, 2 ਖਾਜਾ ਸਰਾ ਸਨ, ਤੇ ਉਹਨਾਂ ਦੇ ਨਾਲ ਰਲ ਕੇ ਉਹਨੇ ਹਕੂਮਤ ਚਲਾਈ। ਤੇ ਇਹ ਸੀ ਸਾਡੀ ਮਤਲਬ ਅੰਗਰੇਜ਼ਾਂ ਦੇ ਆਉਣ ਤੋਂ ਪਹਿਲਾਂ ਨਾ ਇਸ ਤਰ੍ਹਾਂ ਦਾ ਸਾਡਾ ਮੁਹਾਂਦਰਾ ਬਣਦਾ ਪਿਆ ਸਾਡੀ ਸਵਾਣੀ ਦਾ। ਜਦੋਂ ਅੰਗਰੇਜ਼ ਆਉਂਦਾ ਤੇ ਉਹ ਇੱਥੇ ਆ ਕੇ ਉਹਨੇ ਪੰਜਾਬ ਚੀਫਸ ਬਣਾਏ। ਜਿਹੜੇ ਪੰਜਾਬ ਚੀਫਸ ਬਣਾਏ ਨੇ ਇਹਨਾਂ ਨੂੰ ਸਾਡੇ ਪੰਜਾਬ ਵਿੱਚ ਕਿਹਾ ਜਾਂਦਾ ਦੇ ਖੁਦਾ। ਪਿੰਡਾਂ ਦੇ ਜਿਹੜੇ ਪੂਰੇ ਫੈਸਲੇ ਸਨ ਦਿਹਾਤਾਂ ਦੇ, ਉਹ ਇਹ ਲੋਕਾਂ ਦੇ ਹੱਥ ਵਿੱਚ ਕਰਦੇ ਸਨ। ਇਹਨਾਂ ਇੱਕ ਸ਼ਰਮ ਹਯਾ ਦਾ ਤਸੱਵਰ, ਇੱਕ ਸ਼ਰਮਾਂ ਦੇ ਕੁੰਡ ਬਣਾਏ, ਇੱਜ਼ਤਾਂ ਦੇ ਉੱਚੇ ਸ਼ਮਲੇ ਬਣਾਏ। ਉਹਦੇ ਨਾਲ ਜਿਹੜਾ ਸਾਡਾ ਵਸੇਬ ਬਣਿਆ ਉਹਦੇ ਵਿੱਚ ਬੜੀਆਂ ਇੱਕ ਇਸ ਤਰ੍ਹਾਂ ਦੀਆਂ ਚੀਜ਼ਾਂ ਆਈਆਂ ਕਿ ਔਰਤ ਨੂੰ ਲੁਕਾ ਕੇ ਰੱਖਣਾ, ਔਰਤ ਨੂੰ ਹਰ ਥਾਂ 'ਤੇ ਤੁਸੀਂ ਸਾਹਮਣੇ ਨਹੀਂ ਰੱਖਣਾ। ਹੁਣ ਵੇਖੋ ਨਾ ਉੱਤੇ ਤੇ ਮਲਕਾ ਵਿਕਟੋਰੀਆ ਹੈ, ਖੁਦ ਜਿਹੜੀ ਰਾਣੀ ਹੈ ਉਹ ਮਲਕਾ ਹੈ, ਲੇਕਿਨ ਇੱਥੋਂ ਜਿੱਥੇ ਉਹਨਾਂ ਦੀਆਂ ਕਲੋਨੀਆਂ ਨੇ ਉੱਥੇ ਔਰਤਾਂ ਨੂੰ ਉਹ ਅੰਦਰ ਰੱਖ ਰਹੇ ਨੇ। ਇੱਥੋਂ ਤੱਕ ਹੋਇਆ ਕਿ ਜਿਸ ਵਕਤ ਇਹ ਡਰਾਮੇ ਬਣਨ ਲੱਗੇ ਤੇ ਡਰਾਮੇ ਦੇ ਵਿੱਚ ਜਿਹੜੀ ਔਰਤ ਦਾ ਕਿਰਦਾਰ ਸੀ ਉਹ ਵੀ ਮਰਦ ਕਰਦੇ ਸਨ।
ਜੀ ਹਾਂ ਬਿਲਕੁਲ। ਨੂਰ ਜਹਾਂ ਦੀ ਵੱਡੀ ਭੈਣ ਜਿਹੜੀ ਸੀ ਹੈਦਰ ਬਾਂਦੀ, ਉਹਨੇ ਹਿੰਮਤ ਕੀਤੀ, ਉਹਨੇ ਕਿਹਾ ਕਿ ਇਹ ਕੀ ਹੋਈ, ਉਹ ਅੱਗੇ ਵਧੀ, ਉਹਨੇ ਕਿਹਾ ਕਿ ਨਹੀਂ, ਔਰਤ ਦਾ ਕਿਰਦਾਰ ਔਰਤ ਕਰੇਗੀ, ਤੇ ਫਿਰ ਆਈ। ਫਿਰ ਇਸ ਤਰ੍ਹਾਂ ਜਿਹੜੇ ਮੇਲੇ ਲੱਗਦੇ ਸਨ, ਤੇ ਮੇਲਿਆਂ ਦੇ ਵਿੱਚ ਔਰਤ ਨੂੰ ਨਹੀਂ ਸੀ ਗਾਣ ਦੇ, ਉਹ ਕਹਿੰਦੇ ਸੀ ਤੂੰ ਤਵਾਇਫ ਬਣ ਕੇ ਕੋਠੇ ਤੇ ਗਾ ਸਕਣੀ ਹੈ। ਇੰਝ ਮੇਲਾ ਜਿਹੜਾ ਮਰਦਾਂ ਦਾ ਹੁੰਦਾ ਨਾ, ਉਹਦੇ ਵਿੱਚ ਨਹੀਂ। ਉਹਦੇ 'ਚ ਫਿਰ ਕਈ ਔਰਤਾਂ ਨੇ ਬਗਾਵਤ ਕੀਤੀ, ਉਹਦੇ 'ਚ ਕਈ ਨਾਂ ਨੇ, ਇੱਕ ਸੂਬਾ ਹੈ, ਇੱਕ ਅਲਾਈ ਜਾਨ ਹੈ, ਇੱਕ ਇਸ ਅਨੈਤੀ ਹੈ, ਇੱਕ ਬਹਾਰੋ ਮਸ਼ੀਨ ਹੈ ਇੱਥੋਂ ਠੋਕਰ ਨਿਆਜ਼ ਬੇਗ ਦੀ। ਉਹ ਇੰਨੀ ਦੇਰ ਗਾਉਂਦੀ ਸੀ ਕਿ ਉਹ ਥੱਕਦੀ ਨਹੀਂ ਸੀ, ਤੇ ਉਹਨੂੰ ਮਸ਼ੀਨ ਕਹਿੰਦੇ ਸਨ, ਬਹਾਰੋ ਮਸ਼ੀਨ। ਉਹਨਾਂ ਫਿਰ ਪਿੜ ਲਾਣੇ ਸ਼ੁਰੂ ਕਰ ਦਿੱਤੇ, ਉਹ ਪਿੜ ਮੇਲੇ ਬਣ ਗਏ। ਮਤਲਬ ਔਰਤ ਜਿਹੜੀ ਹੈ ਉਹਨੇ ਇਸ ਤਰ੍ਹਾਂ ਬਾਹਰ ਨਿਕਲ ਕੇ, ਫਿਰ ਇਸੇ ਤਰ੍ਹਾਂ ਸਿਆਸਤ ਦੇ ਵਿੱਚ ਵੀ ਸਾਡੀਆਂ ਜਿਹੜੀਆਂ ਔਰਤਾਂ ਸਨ ਉਹ ਲੜ ਕੇ ਮਤਲਬ ਆਈਆਂ। ਲੇਕਿਨ ਜਿਹੜਾ ਅੰਗਰੇਜ਼ ਨੇ ਜਿਹੜਾ ਸਾਡਾ ਪੂਰਾ ਸਿਸਟਮ ਬਣਾਇਆ ਨਾ, ਉਸ ਵੇਲੇ ਦੇ ਹਿਸਾਬ ਨਾਲ, ਉਹ ਜਦੋਂ ਫਿਊਡਲ ਲਾਰਡਸ ਉਹਨਾਂ ਨੇ ਬਣਾਏ, ਤਾਂ ਆਟੋਮੈਟਿਕਲੀ ਸੀ ਕਿ ਚੂੰਕਿ ਵੇਖੋ ਜਿਹੜੀ ਤੁਹਾਡੇ ਇੱਕ ਜਾਗੀਰਦਾਰ ਹੁੰਦਾ ਹੈ, ਜਾਗੀਰਦਾਰ ਹੋ ਸਕਦਾ ਆਪਣੀ ਜ਼ਾਤੀ ਹਸੀਅਤ 'ਚ ਬੜਾ ਚੰਗਾ ਹੋਵੇ, ਪਰ ਜਿਹੜੀ ਜਾਗੀਰਦਾਰਾਂ ਨਾਲ ਜ਼ਹਿਨੀਅਤ ਹੁੰਦੀ ਹੈ ਨਾ, ਉਹ ਤਾਂ ਮਾੜੇ ਬੰਦੇ 'ਚ ਵੀ ਆ ਸਕਦੀ। ਅਤੇ ਉਹ ਜਿਹੜੀ ਲੋਕਾਂ ਨੂੰ ਰਿਆਇਆ ਬਣਾਉਣ ਦਾ, ਮਾੜੇ ਨੂੰ ਆਪਣੇ ਥੱਲੇ ਲਾਉਣ ਦਾ ਜਿਹੜਾ ਸਾਡੇ ਵਿੱਚ ਆ ਗਿਆ ਪੰਜਾਬ ਦੇ ਵਿੱਚ, ਉਹ ਅੰਗਰੇਜ਼ਾਂ ਨੇ ਲਿਆਂਦਾ, ਔਰ ਫਿਰ ਉਹ ਥੱਲੇ ਤੱਕ ਲੋਕਾਂ ਤੱਕ ਉਹ ਜ਼ਹਿਨੀਅਤ ਗਈ, ਔਰ ਉਹਦੇ ਨਾਲ ਇੱਕ ਔਰਤਾਂ ਦੀ ਗੁਲਾਮੀ ਔਰ ਉਹ ਸਾਰੀਆਂ ਚੀਜ਼ਾਂ। ਵਰਨਾ ਜਿਹੜੀ ਸਾਡੀ ਔਰਤ, ਉਹ ਜਿੱਥੇ ਵੀ ਉਹਨੂੰ ਜਗ੍ਹਾ ਮਿਲੀ, ਜਿੱਥੇ ਵੀ ਉਹਨੂੰ ਜਗ੍ਹਾ ਮਿਲੀ, ਉਹ ਅੱਗੇ ਵੱਧ ਕੇ ਆਈ, ਔਰ ਉਹਨੇ ਆ ਕੇ ਤੇ ਕੰਮ ਕੀਤਾ ਮਰਦਾਂ ਦੇ ਬਰਾਬਰ। ਜੀ ਬਿਲਕੁਲ ਬਿਲਕੁਲ। ਇਹ ਜਿਹੜਾ ਸਾਰਾ, ਮਾਫ ਕਰਨਾ ਜੀ ਮੈਂ ਬਿਲਕੁਲ ਹੁਣ ਦੁਬਾਰਾ ਇੱਕ ਅੰਗਰੇਜ਼ੀ ਦਾ ਲਫ਼ਜ਼, ਜਿਹੜੀ ਰਾਈਪੇਰੀਅਨ ਸੁਸਾਇਟੀ ਸਨ ਨਾ ਪੁਰਾਣੀਆਂ, ਨੈਨਸੁਖ ਜੀ, ਉਹਦੇ ਦਰਿਆਵਾਂ ਦੇ ਕੰਢਿਆਂ ਦੇ ਉੱਤੇ ਹੀ ਸਿਰਫ ਕਾਸ਼ਤ ਹੁੰਦੀ ਸੀ ਨਾ, ਉਹ ਕਿਉਂਕਿ ਨਹਿਰਾਂ ਤੇ ਬਾਅਦ ਵਿੱਚ ਆਈਆਂ ਨੇ, ਤੇ ਪੈਸਟਰਲਿਜ਼ਮ ਸੀ, ਯਾਨੀ ਕਿ ਮਾਲ ਡੰਗਰ ਪਾਲਣਾ। ਇਹਨਾਂ ਦੋਵਾਂ ਕੰਮਾਂ ਦੇ ਵਿੱਚ ਬੁੜੀਆਂ ਜਿਹੜੀਆਂ ਸਾਨੂੰ ਮਰਦਾਂ ਦੇ ਸ਼ਾਨਾ ਬਸ਼ਾਨਾ ਹੋਣਾ ਪੈਂਦਾ ਸੀ, ਕੰਮ ਜੋ ਕਰਨਾ ਪੈਂਦਾ ਸੀ, ਠੀਕ ਹੈ। ਤੇ ਦੂਸਰਾ ਜਿਹੜੀ ਤੁਸੀਂ ਗੱਲ ਆਖੀ ਸੀ ਨਾ, ਔਰ ਜਿਹੜੇ ਕਿ ਸਾਡੇ ਉੱਤੇ ਸਾਮਰਾਜ ਜਿਹੜੇ ਮੁਸੱਲਤ ਹੋਏ, ਉਹਨਾਂ ਨੇ ਬਾਕਾਇਦਾ ਪਹਿਲੇ ਫਿਊਡਲ ਸੁਸਾਇਟੀ ਬਣਾਈ, ਜਿਹੜੀ ਪ੍ਰੀ ਕੈਪੀਟਲਿਸਟ ਸੁਸਾਇਟੀ ਜਿਹਨੂੰ ਕਹਿੰਦੇ, ਉਹਦੇ ਬਾਅਦ ਕੈਪੀਟਲਿਸਟ ਸੁਸਾਇਟੀ ਉਹਨਾਂ ਬਣਾਈ। ਤੇ ਸਾਡਾ ਤੇ ਪ੍ਰੀ ਕੈਪੀਟਲਿਸਟ ਸਿਸਟਮ ਸੀ ਨਾ ਉਹਨਾਂ ਦੇ ਆਉਣ ਤੋਂ ਪਹਿਲੇ। ਤੇ ਫਿਰ ਜਿਹੜੀਆਂ ਤੁਸੀਂ ਗੱਲਾਂ ਕੀਤੀਆਂ, ਉਸ ਤਰ੍ਹਾਂ ਵਸੇਬ ਜਿਹੜਾ ਸੀ ਖੁੱਲਾ ਸੀ, ਇਸ ਤਰ੍ਹਾਂ ਨਹੀਂ ਜਿਹੜੀਆਂ ਉਹਨਾਂ ਨੇ ਕਦਗਨਾਂ 'ਚ ਬੰਦ ਕਰ ਦਿੱਤਾ। ਤੇ ਜਿਹੜੀ ਤੁਸੀਂ ਦੂਸਰੀ ਗੱਲ ਕੀਤੀ ਬਈ ਸਾਡੇ ਜਿਹੜੇ ਫਕੀਰ ਦਰਵੇਸ਼ ਜਿਹੜੇ ਸਾਡੇ ਬਾਰੇ ਵਿੱਚ ਜਿਨ੍ਹਾਂ ਨੇ ਲਿਖਿਆ ਹੈ, ਜਾਂ ਜਿਨ੍ਹਾਂ ਨੇ ਸਾਡੀਆਂ ਨਜ਼ਮਾਂ, ਜਾਂ ਸਾਡਾ ਜਿਹੜਾ ਸਕਾਫਤ ਜਿਨ੍ਹਾਂ ਨੇ ਟੋਰੀ ਹੈ। ਇੱਕ ਹੋਰ ਚੀਜ਼, ਔਰਤ ਨੇ ਬੱਚਾ ਜੰਮਣਾ, ਇਹ ਉਹ ਮਰਦ ਕਰ ਹੀ ਨਹੀਂ ਸਕਦਾ, ਉਹਨੂੰ ਫਿਰ ਉਹ ਜਿਹੜਾ ਉਹਦੇ ਉਸ ਕਰਬ ਵਿੱਚੋਂ ਲੰਘਣਾ ਪੈਂਦਾ। ਮੁੜ ਜਦੋਂ ਉਹ ਆਪਣਾ ਘਰ ਛੱਡਦੀ, ਤੁਸੀਂ ਵਿਚਕਾਰ ਜਿਹੜੀ ਚੀਜ਼ ਹੈ ਨਾ, ਜਿਹੜੀ ਕਿ ਸਭ ਤੋਂ ਜ਼ਿਆਦਾ ਅਹਿਮ ਹੈ ਜੋ ਛੱਡ ਦਿੱਤੀ, ਔਰ ਜ਼ਰੂਰ ਤੁਹਾਨੂੰ ਯਾਦ ਹੋਣੀ ਹੈ, ਉਹ ਹੈ ਬਈ ਇੱਕ ਬੱਚੀ ਜਦੋਂ ਇੱਕ ਘਰ 'ਚ ਜੰਮਦੀ ਹੈ, ਤੇ ਉਹਨੂੰ ਤਾਂ ਪੁੱਤਰ ਹੋਣਾ ਚਾਹੀਦਾ ਸੀ ਨਾ, ਭਾਵੇਂ ਉਹ ਪਹਿਲੇ ਪੁੱਤਰ ਹੋ ਗਿਆ ਹੋਵੇ, ਪਰ ਖਾਹਿਸ਼ ਕੀ ਹੁੰਦੀ ਹੈ ਭਈ ਅਸੀਂ ਪੁੱਤਰਾਂ ਦੀ ਜੋੜੀ ਰੜਾਣੀ ਹੈ, ਤੇ ਜੇ ਧੀ ਹੋ ਗਈ ਤੇ ਚਲੋ ਕੋਈ ਨਹੀਂ ਜੀ, ਅੱਲਾ ਦੀ ਰਹਿਮਤ ਹੈ, ਫੇਰ ਸਹੀ। ਇਵੇਂ ਹੀ ਹੈ ਨਾ। ਤੇ ਉਹ ਉਸ ਸਾਏ ਤਲੇ ਸਾਰੀ ਆਪਣੀ ਉਸ ਜ਼ਿੰਦਗੀ, ਜਦੋਂ ਤੱਕ ਵਿਆਹ ਹੀ ਨਹੀਂ ਜਾਂਦੀ, ਉਹ ਉਸੇ ਤਰ੍ਹਾਂ ਹੀ ਬੀਤਦੀ ਹੈ। ਤੇ ਮਜ਼ਲੂਮ ਨਾ ਹੋਈ ਤਾਂ ਕੀ ਹੋਇਆ, ਤੇ ਮੁੜ ਉਹਨੂੰ ਖਲੋਣਾ ਪੈਂਦਾ, ਬਣਨਾ ਪੈਂਦਾ, ਆਪਣੇ ਆਪ ਵਾਸਤੇ ਲੜਨਾ ਪੈਂਦਾ। ਬੋਟੀਆਂ ਤੇ ਸਾਰੇ ਭਰਾ ਖਾ ਜਾਂਦੇ ਨੇ, ਇਵੇਂ ਹੀ ਹੈ ਨਾ। ਮਾਵਾਂ ਤੱਕ ਬੋਟੀਆਂ ਤੇ ਚੋਪੜੀਆਂ ਹੋਈਆਂ ਪੁੱਤਰਾਂ ਵਾਸਤੇ ਸਾਂਭ ਕੇ ਰੱਖਦੀਆਂ, ਤੇ ਜੋ ਰਹਿ ਗਿਆ ਉਹ ਧੀਆਂ ਵਾਸਤੇ, ਤੇ ਧੀਆਂ ਨੂੰ ਫਿਰ ਬਣਨਾ ਪੈਂਦਾ ਨਾ। ਇਹ ਵੀ ਤਾਂ ਸਾਡੀ ਇੱਕ ਹੈ ਨਾ, ਸਾਡੀ ਸ਼ਨਾਖਤ। ਤੁਸੀਂ ਬਿਲਕੁਲ ਸਹੀ ਫਰਮਾ ਰਹੇ ਹੋ, ਇਸੇ ਤਰ੍ਹਾਂ ਹੀ ਹੈ ਜੀ। ਬਿਲਕੁਲ, ਜਿਹੜੇ ਜੈਨੇਟਿਕ ਐਨਾਲਿਸਿਸ ਹੋਏ ਨੇ, ਤੁਸੀਂ ਵੀ ਗੱਲ ਕੀਤੀ ਕਿ ਉਹਦੇ ਅੰਦਰ ਜਿਹੜਾ ਇੱਕ ਭੁਲੇਖਾ ਸੀ ਕਿ ਜੀ ਸਵਾਣੀ ਹਮੇਸ਼ਾ ਤੋਂ ਬੜੀ ਮਾੜੀ ਹੈ, ਲਿੱਸੀ ਹੈ, ਤੇ ਉਹ ਮਸਕੂਲਰ ਜਿਹੜੀ ਕੰਪੋਜੀਸ਼ਨ ਹੈ ਉਹ ਸਵਾਣੀਆਂ ਦੀ ਸਾਡੀ ਉਂਝ ਦੀ ਨਿਕਲੀ ਹੈ ਜਿਵੇਂ ਦੇ ਮਰਦਾਂ ਦੀ ਹੁੰਦੀ ਸੀ। ਬਈ ਇੱਕ ਮੇਟਰੀਆਰਕਲ ਸੋਸਾਇਟੀ ਰਹੇ ਹਾਂ ਅਸੀਂ, ਮਦਰ ਸ਼ਾਹੀ ਤੁਸੀਂ ਕਹਿ ਸਕਦੇ ਹੋ। ਪ੍ਰਧਾਨੀ ਨਹੀਂ ਕਹਾਂਗੇ, ਕਿਉਂਕਿ ਔਰਤ ਦੀ ਜਿਹੜੀ ਨੇਚਰ ਹੈ ਨਾ, ਉਹਦੇ 'ਚ ਪ੍ਰਧਾਨੀ ਨਹੀਂ ਹੈ, ਉਹ ਮਾਂ ਵਾਲਾ ਇੱਕ ਸਲੂਕ ਹੈ ਕਿ ਠੀਕ ਹੈ, ਮਾਂ ਦੀ ਤਰ੍ਹਾਂ ਮੈਂ ਪ੍ਰੋਟੈਕਟ ਵੀ ਕਰਨਾ। ਜਿਵੇਂ ਉਹ ਕੁਕੜੀ ਚੂਚਿਆਂ ਨੂੰ ਨਹੀਂ ਸਾਂਭਦੀ ਆਪਣੇ ਪਰਾਂ ਥੱਲੇ, ਤੇ ਕੋਈ ਜਦੋਂ ਔਰਤ ਪ੍ਰਧਾਨ ਬਣਦੀ ਹੈ ਨਾ, ਤੇ ਉਹਨੂੰ ਪਤਾ, ਉਹਨੂੰ ਲੜਾ ਆਉਂਦਾ ਹੈ। ਜਿਵੇਂ ਮਾਈ ਜਿੰਦਾ ਕੌਰ ਲੜੇ ਨੇ, ਜਾਂ ਮਾਈ ਸਦਾ ਕੌਰ ਨੇ, ਜਿਵੇਂ ਮਤਲਬ ਮਾਈ ਸਦਾ ਕੌਰ ਨਾ ਹੁੰਦੀ ਤੇ ਰਣਜੀਤ ਸਿੰਘ ਮਹਾਰਾਜਾ ਪੰਜਾਬ ਨਾ ਹੁੰਦਾ। ਬਿਲਕੁਲ ਨਹੀਂ ਹੁੰਦਾ, ਬਿਲਕੁਲ ਨਹੀਂ ਹੁੰਦਾ, ਠੀਕ ਹੈ ਨਾ। ਤੇ ਨੂਰ ਜਹਾਨ ਨਾ ਹੁੰਦੀ ਤੇ ਜਹਾਂਗੀਰ ਬਾਦਸ਼ਾਹ, ਮੁਗਲ ਬਾਦਸ਼ਾਹ ਨਾ ਹੁੰਦਾ, ਉਹਨੇ ਤਾਂ ਕਿੰਨੀ ਦੇਰ ਪਹਿਲੇ ਹੀ ਮਰ ਖੱਪ ਜਾਣਾ ਸੀ। ਖੈਰ, ਉਹ ਪੰਜਾਬਣ ਨਹੀਂ ਸੀ, ਪਰ ਉਹਨੇ ਬਹੁਤ ਸਾਰਾ ਵਕਤ ਆਪਣਾ ਲਾਹੌਰ 'ਚ ਗੁਜ਼ਾਰਿਆ ਹੈ। ਤੇ ਜਦੋਂ ਸਾਨੂੰ ਲੜਨਾ ਪੈਂਦਾ ਹੈ ਨਾ, ਤੇ ਮੁੜ ਸਾਨੂੰ ਲੜਨਾ ਵੀ ਆਉਂਦਾ ਹੈ। ਬਿਲਕੁਲ, ਤੁਸੀਂ ਬਹੁਤ ਸੋਹਣੀ ਗੱਲ ਕੀਤੀ। ਅੱਛਾ, ਸਾਡੇ ਨਾਲ ਡਾਕਟਰ ਸ਼ਾਜ਼ੀਆ ਨੇ,
ਤੇ ਇਹਨਾਂ ਨੂੰ ਇਹ ਐਜ਼ਾਜ਼ ਹਾਸਿਲ ਹੈ ਕਿ ਬਹੁਤ ਘੱਟ ਸਾਡੇ ਨਾਂ ਨੇ ਜਿਹੜੇ ਫੀਲਡ 'ਚ ਇਹ ਕੰਮ ਕਰਦੇ ਨੇ ਨਾ, ਉਹਦੇ ਅੰਦਰ ਕੋਈ ਇੱਕ ਦੋ ਸਵਾਣੀਆਂ ਨਹੀਂ ਹੈ ਤੇ ਉਹਨਾਂ 'ਚ ਇੱਕ ਇਹ ਨੇ। ਤੇ ਮੈਂ ਜਦੋਂ ਅਸੀਂ ਇਸ ਪੈਨਲ ਦੀ ਤਿਆਰੀ ਕਰ ਰਹੇ ਸੀ ਤੇ ਅਸੀਂ ਬਹੁਤ ਸੋਹਣੀਆਂ ਗੱਲਾਂ ਕੀਤੀਆਂ, ਡਿਸਕਸ਼ਨਸ ਕੀਤੀ। ਉਹਦੇ ਅੰਦਰ ਇੱਕ ਗੱਲ ਅਸੀਂ ਮੈਂ ਕਰਨਾ ਚਾਹ ਰਹੀ ਸੀ, ਕਿਉਂਕਿ ਮੈਂ ਲਿਬਰਲ ਪੋਲਿਟਿਕਸ ਇੱਕ ਬੜਾ ਕਹਿਣਾ ਚਾਹੀਦਾ ਨਾ ਕਿ ਬੜਾ ਕੰਟਰੋਵਰਸ਼ਲ ਜਿਹਾ ਨਾਂ ਹੈ। ਸਾਨੂੰ ਸ਼ਾਇਦ ਇਸ ਕਰਕੇ ਕੰਟਰੋਵਰਸ਼ਲ ਲੱਗਦਾ ਕਿਉਂਕਿ ਅਸੀਂ ਜਨਮੇ ਹੀ ਲਿਬਰਲ ਪੋਲਿਟਿਕਸ ਵਾਲੇ, ਮਤਲਬ ਤੁਸੀਂ ਆਣਾ ਹੈ ਠੀਕ ਹੈ, ਆਓ ਰਹੋ ਖਾਓ ਪੀਓ ਕੋਈ ਮਸਲਾ ਨਹੀਂ, ਅਸੀਂ ਦੇਵਾਂਗੇ। ਅਫਗਾਨਿਸਤਾਨ ਤੋਂ ਆਣਾ ਹੈ, ਕਿਧਰੋਂ ਵੀ ਆਣਾ ਹੈ, ਕੋਈ ਮਸਲਾ ਨਹੀਂ ਹੈ। ਪਰ ਉਹ ਅਸੀਂ ਲਿਬਰਲ ਪੋਲਿਟਿਕਸ ਨੂੰ ਥੋੜ੍ਹਾ ਜਿਹਾ ਅਸੀਂ ਕਨਫਿਊਜ਼ ਹੋ ਗਏ ਕਿਉਂਕਿ ਅਸੀਂ ਗੋਰਿਆਂ ਦੀ ਲਿਬਰਲ ਪੋਲਿਟਿਕਸ ਦੇ ਨਾਲ ਜ਼ਰਾ ਨਾ। ਤੇ ਮੈਂ ਚਾਹਾਂਗੀ ਕਿ ਇੱਕ ਤੇ ਸਾਨੂੰ ਇਸ ਵੇਲੇ ਜੇ ਅਸੀਂ ਅਮਰੀਕਾ ਦੀ ਗੱਲ ਕਰਨੇ ਆ ਕਿ ਜੀ ਉੱਥੇ ਦਾ ਲਿਬਰਲ ਜਾਂ ਲੈਫਟ, ਉਹਨਾਂ ਦਾ ਲਿਬਰਲ ਲੈਫਟ ਤੇ ਲੈਫਟ ਬੰਦਾ ਜਿਹੜਾ ਉਹ ਸੈਂਟਰਿਸਟ ਹੈ, ਮਤਲਬ ਉਹ ਐਡੇ ਕੋ ਜਨਮੀ ਰਾਈਟ ਵਿੰਗ ਨੇ ਕਿ ਉਹਨਾਂ ਦਾ ਲੈਫਟ ਤਰੀਨ ਵੀ ਜਿਹੜਾ ਨਾ ਉਹ ਸੈਂਟਰਿਸਟ ਹੈ। ਉਹ ਸਾਡੇ ਵਾਲਾ ਹਾਲ ਨਹੀਂ ਹੈ। ਹੁਣ ਇਵੇਂ ਜੋ ਜ਼ੋਰਾਨ ਮਮਦਾਨੀ ਦੀ ਜਿਹੜੀ ਵਿਨ ਹੋਈ ਹੈ, ਜਿਹੜਾ ਉਹ ਜਿੱਤਿਆ ਹੈ, ਉਹ ਇਸ ਕਰਕੇ ਜਿੱਤਿਆ ਕਿ 40% ਲੋਕ ਉੱਥੇ ਦੇ ਮਾਈਗ੍ਰੈਂਟਸ ਨੇ ਜਿਹੜੇ ਸਾਡੇ ਵਰਗੇ ਦੇਸੀ ਨੇ, ਠੀਕ ਹੈ ਨਾ। ਤਾਂ ਉਸੇ ਤਰ੍ਹਾਂ ਹੁਣ ਯੂਰਪ 'ਚ ਵੀ ਕੋਈ ਮਿਸਾਲ ਨਹੀਂ ਮਿਲਦੀ ਸਾਨੂੰ। ਹਾਂ ਜੀ ਫਿਨਲੈਂਡ 'ਚ ਮਾਮਲਾ ਹੈ ਕਿ ਜੀ ਫਿਨਲੈਂਡ 'ਚ ਹੈ ਸਵਾਣੀਆਂ, ਸਵੀਡਨ 'ਚ ਹੈ ਨੇ, ਪਰ ਜਿਓ ਪੋਲੀਟਿਕਲੀ ਰੈਲੇਵੈਂਟ ਨਹੀਂ ਨੇ। ਜਿਓ ਪੋਲੀਟਿਕਲੀ ਸਾਡਾ ਮੁਲਕ ਬਹੁਤ ਰੈਲੇਵੈਂਟ ਹੈ ਔਰ ਅੱਜ ਦਾ ਨਹੀਂ, ਹਜ਼ਾਰਾਂ ਵਰਾਂ ਤੋਂ ਰੈਲੇਵੈਂਟ ਹੈ। ਤੇ ਮੈਂ ਚਾਹਾਂਗੀ ਕਿ ਤੁਸੀਂ ਇਹਦੇ ਤੇ ਜਰਾ ਚਾਨਣਾ ਪਾਓ ਤੇ ਥੋੜੀ ਜਿਹੀ ਅਸੀਂ ਜਿਹੜੀ ਗੱਲ ਕਰ ਰਹੇ ਸੀ ਨਾ ਜੇ ਫੈਮਿਨਿਜ਼ਮ ਤੇ ਉਹਦੇ ਤੇ ਜ਼ਰਾ ਆਪਣਾ ਜਿਹੜਾ ਪੱਖ ਨਾ ਉਹ ਲੋਕਾਂ ਦੇ ਅੱਗੇ ਤੁਸੀਂ ਰੱਖੋ ਪਲੀਜ਼। ਆਵਾਜ਼ ਆ ਰਹੀ? ਮੈਂ ਮੈਨੂੰ ਜਗ੍ਹਾ ਨਹੀਂ ਮਿਲੀ ਤੇ ਮੈਂ ਪਿੱਛੇ ਬੈਠੀ ਸਾਂ ਤੇ ਮੇਰੇ ਪਿੱਛੇ ਮੈਂ ਉਹਦੇ ਤੋਂ ਸ਼ੁਰੂ ਕਰਾਂਗੀ ਮਾਜ਼ਰਤ ਦੇ ਨਾਲ। ਨਹੀਂ ਕਰੋ ਤੇ ਉਹ ਇੱਕ ਉਸਤਾਦ ਦੀ ਜਿਹੜੀ ਨਜ਼ਰ ਹੁੰਦੀ ਮੇਰੇ ਪਿੱਛੇ 3-4 ਲਾਈਨਾਂ ਦੇ ਵਿੱਚ ਬੱਚੇ ਬੈਠੇ ਸਨ ਤੇ ਉਹ ਆਪਣੀਆਂ ਰੀਲਾਂ ਵੇਖਣ ਦੇ ਨਾਲ ਨਾਲ ਉਰਦੂ ਵੀ ਬੋਲਦੇ ਸਨ ਪਏ ਤੇ ਬੜੇ ਮਜ਼ਾਹੀਆ ਗੁਫ਼ਤਗੂ ਵੀ ਹੁੰਦੀ ਸੀ ਤੇ ਬਹੁਤ ਹੀ ਅੱਛੀ ਆਪਸ ਦੀ ਗੱਪਸ਼ਪ ਜਿਹੜੀ ਸੀ ਹੁੰਦੀ ਸੀ ਪਈ। ਤੇ ਉਹ ਫਿਰ ਮੈਂ ਜ਼ੇਨ 'ਚ ਇਹ ਸੋਚਿਆ ਕਿ ਸ਼ਾਇਦ ਤੁਸੀਂ ਇਹ ਸੋਚ ਕੇ ਆਉਂਦੇ ਹੋ ਕਿ ਅਸੀਂ ਜਿਹੜੇ ਨਾ ਕੋਈ ਮੇਲਾ ਸ਼ੇਲਾ ਵੇਖਣ ਚੱਲੇ ਹਾਂ ਤੇ ਫਿਰ ਜਦੋਂ ਤੁਹਾਨੂੰ ਕੰਬੀਨੇਸ਼ਨ ਲੱਭ ਜਾਂਦਾ ਤੇ ਫਿਰ ਕੋਈ ਸੰਜੀਦਾ ਗੱਲ ਜਿਹੜੀ ਏ ਉਹ ਥੋੜੀ ਚੁਭਣ ਲੱਗਦੀ ਹੈ। ਫਿਰ ਤੁਸੀਂ ਅਗਲੇ ਜਿਹੜੇ ਹੋ ਨਾ ਉਹ ਇੱਕ ਮੇਲੇ ਦਾ ਇੰਤਜ਼ਾਰ ਕਰਨਾ ਸ਼ੁਰੂ ਕਰ ਦਿੰਦੇ ਹੋ ਤੇ ਉਹਦੇ 'ਚ ਕੋਈ ਨਹੀਂ। ਠੀਕ ਹੈ, ਤੁਸੀਂ ਮੇਲਾ ਵੇਖਣ ਆਏ ਹੋ, ਸੰਜੀਦਾ ਗੱਲ ਸੁਣਨ ਆਏ ਹੋ, ਤੁਹਾਡੀ ਮਰਜ਼ੀ ਏ। ਪਰ ਇਹ ਜਿਹੜਾ ਉਰਦੂ ਬੋਲਣ ਵਾਲੀ ਗੱਲ ਸੀ ਨਾ ਇਹ ਬਹੁਤ ਚੁਭਦੀ ਏ। ਤੇ ਉਹ ਮੈਂ ਸਮਝ ਸਕਦੀ ਹਾਂ ਕਿ ਉਹਦੀ ਪਤਾ ਕੀ ਵਜ੍ਹਾ ਕੀ ਹੈ ਕਿ ਜਦੋਂ ਅਸੀਂ ਵੀ ਜਦੋਂ ਜਵਾਨ ਸਾਂ ਤੇ ਫਿਰ ਜਦੋਂ ਗੱਲਬਾਤ ਕਰੀਦੀ ਸੀ, ਤੁਸੀਂ ਜਵਾਨ ਹੈਗੇ ਹੋ ਤੇ ਜਦੋਂ ਬਹਿ ਕੇ ਇਸੇ ਤਰ੍ਹਾਂ ਆਪਣੇ ਕਲਾਸ ਫੈਲੋਜ਼ ਵਗੈਰਾ ਨਾਲ ਮਿਕਸ ਗੈਦਰਿੰਗ ਹੁੰਦੀ ਹੈ ਤੇ ਫਿਰ ਜਿਹੜਾ ਤੁਹਾਡਾ ਸੁਭਾਅ ਥੋੜਾ ਡਿਫਰੈਂਟ ਹੋ ਜਾਂਦਾ ਹੈ ਨਾ। ਅਸੀਂ ਫਿਰ ਥੋੜਾ ਇੰਪ੍ਰੈਸ ਕਰਨ ਦੇ ਚੱਕਰ 'ਚ ਤੇ ਇਹ ਹੁਣ ਸਮਝ ਲਓ ਕਿ ਮੈਂ ਸੋਹਣਾ ਵਾਂ ਜਾਂ ਮੈਂ ਸੋਹਣੀ ਜਾਂ ਮੈਂ ਚੰਗੀ ਵੀ ਲੱਗਣੀ ਆ, ਕਿਸੇ ਨੇ ਮੇਰੇ ਤੋਂ ਇੰਪ੍ਰੈਸ ਹੋਣਾ ਹੈ ਅੱਜ ਜਾਂ ਨਹੀਂ ਹੋਣਾ, ਉਹ ਪੰਜਾਬੀ ਨਾਲ ਵੀ ਹੋ ਜਾਣਾ ਹੈ। ਤੇ ਇਹ ਝਾਕਾ ਵੀ ਆਪਣਾ ਲਾਓ ਕਿ ਅੱਜ ਅਗਰ ਮੈਂ ਇਸ ਮਹਿਫਲ 'ਚ ਬਹਿ ਕੇ 3-4 ਅਸੀਂ ਘੁੰਮਣ ਫਿਰਨ ਆਏ ਹਾਂ ਤੇ ਮੈਂ ਬਹੁਤ ਉਰਦੂ ਹੀ ਬੋਲਣੀ ਹੈ, ਨਹੀਂ। ਪੰਜਾਬੀ ਬੋਲ ਕੇ ਵੀ ਓਨੇ ਹੀ ਤੁਸੀਂ ਪੜ੍ਹੇ ਲਿਖੇ ਲੱਗੋ ਦੇ, ਓਨੇ ਹੀ ਅੱਛੇ ਲੱਗੋ ਦੇ, ਓਨੇ ਹੀ ਸੋਹਣੇ ਲੱਗੋ ਦੇ। ਤੇ ਇਹ ਪਿਛਲੀਆਂ 3-4 ਲਾਈਨਾਂ ਜਿਹੜੀਆਂ ਨੇ ਉਹ ਅੱਛੇ ਪਿਆਰੇ ਬੱਚੇ ਸਾਰੇ ਉਰਦੂ 'ਚ ਲੱਗੇ ਨੇ। ਤੇ ਉੱਥੋਂ ਗੱਲ ਨੂੰ ਅਸੀਂ ਵਾਪਸ ਆਪਣੀ ਔਰਤ ਦੀ ਤਰਫ ਲਿਆਉਂਦੇ ਹਾਂ ਕਿ ਸਾਡਾ ਟੌਪਿਕ ਜਿਹੜਾ ਔਰਤ 'ਤੇ ਵੇ। ਤੇ ਮੈਨੂੰ ਕਨਫਿਊਜ਼ ਫੈਮਿਨਿਸਟ ਆਂਦੇ ਨੇ ਤੇ ਮੈਂ ਹੁਣ ਪਤਾ ਨਹੀਂ ਤੁਹਾਡੀ ਗੱਲ ਨੂੰ ਸਮਝਾ ਪਾਵਾਂਗੀ ਕਿ ਨਹੀਂ। ਮੇਰਾ ਆਪਣਾ ਜ਼ਾਤੀ ਖਿਆਲ ਹੈ ਕਿ ਜਿਹੜੀਆਂ ਵੈਸਟਰਨ ਆਈਡੀਓਲੋਜੀਜ਼ ਨੇ ਨਾ, ਕੋਈ ਵੀ ਹੋਣ, ਲਿਬਰਲਿਜ਼ਮ ਹੋ ਜਾਵੇ, ਕੰਜ਼ਰਵੇਟਿਵ ਹੋ ਜਾਵੇ, ਨਿਓ ਕੰਜ਼ਰਵੇਟਿਜ਼ਮ ਹੋ ਜਾਵੇ, ਇਹ ਸਾਰੀਆਂ ਸਾਡੇ ਤੇ ਰੈਪਲੀਕੇਟ ਨਹੀਂ ਹੋ ਸਕਦੀਆਂ। ਫੈਮਿਨਿਜ਼ਮ ਦੀ ਅਗਰ ਗੱਲ ਕਰੀਏ ਤੇ ਜਿਵੇਂ ਹੁਣ ਸਾਡੇ ਪੈਨਲਿਸਟ ਨੇ ਦੱਸਿਆ ਕਿ ਸਾਨੂੰ ਉਸ ਵੈਸਟਰਨ ਫੈਮਿਨਿਜ਼ਮ ਦੀ ਲੋੜ ਹੀ ਕੋਈ ਨਹੀਂ। ਅਗਰ ਅਸੀਂ ਅੱਜ ਵੀ, ਮੇਰੇ ਤੋਂ ਅਗਲੀ ਜਨਰੇਸ਼ਨ ਦਾ ਮੈਨੂੰ ਨਹੀਂ ਪਤਾ ਲੇਕਿਨ ਮੇਰੇ ਤੱਕ ਮੈਨੂੰ ਇਸ ਗੱਲ ਦਾ ਫਸਟ ਹੈਂਡ ਐਕਸਪੀਰੀਅੰਸ ਹੈ ਕਿ ਸਾਡੀ ਔਰਤ ਜਿਹੜੀ ਏ ਉਹਦੀ ਇਕੋਨਮੀ ਉਹਦੇ ਹੱਥ ਵਿੱਚ ਹੀ ਹੈ। ਵੇਖੋ ਪੜੋਲੇ ਦੀ ਚਾਬੀ ਤੁਹਾਡੇ ਹੱਥ 'ਚ, ਦੁੱਧ ਮੱਖਣ ਤੁਹਾਡੇ ਹੱਥ 'ਚ, ਮੱਝ ਡੰਗਰ ਤੁਹਾਡੇ ਕੰਟਰੋਲ 'ਚ, ਤੇ ਹੋਰ ਫਿਰ ਫੈਮਿਨਿਜ਼ਮ ਕੀ ਹੁੰਦੀ ਹੈ। ਤੇ ਜੇ ਚੌਧਰੀ ਸਾਹਿਬ ਨੇ ਵੀ ਘਰ ਵੜਨਾ ਹੈ ਤੇ ਜੀ ਬਿਲਕੁਲ ਓਨਰ ਕਿਲਿੰਗ ਜਿਹੜਾ ਉਹ ਕ੍ਰਾਈਮ ਹੈ ਉਹਦੇ ਤੇ ਵੀ ਗੱਲ ਹੋ ਜਾਏਗੀ। ਲੇਕਿਨ ਮੈਂ ਤੁਹਾਨੂੰ ਇਸੇ ਵਾਸਤੇ ਕਿਹਾ ਕਿ ਮੈਂ ਫੈਮਿਨਿਸਟ ਨਹੀਂ। ਮੈਂ ਆਨੇ ਆਸੀ ਉਸ ਮੁੱਦੇ ਤੇ ਨਾ ਤੁਸੀਂ ਆਪਣਾ ਕੁਐਸਚਨ, ਸੌਰੀ ਮੈਂ ਜ਼ਰਾ ਥੋੜੀ ਮਾੜੀ ਜੀ ਕੈਟ ਫਾਈਟ ਹੋ ਗਈ, ਪਰ ਪੰਜਾਬਣਾਂ ਦੇ ਵਿੱਚ ਹੋ ਜਾਂਦਾ ਹੈ ਜਦੋਂ ਦੋ ਪੰਜਾਬਣਾਂ ਮੱਥੇ ਲੱਗਦੀਆਂ ਨੇ ਤੇ ਹੋ ਜਾਂਦਾ। ਤੁਸੀਂ ਕਰੋ ਗੱਲ ਕਰੋ। ਫਾਈਟ ਵਾਲੀ ਕੋਈ ਗੱਲ ਨਹੀਂ, ਉਹਨਾਂ ਦਾ ਬੜਾ ਵੈਲਿਡ ਪੁਆਇੰਟ ਹੈ, ਉਹ ਗੱਲ ਸਹੀ ਕਰ ਰਹੇ ਨੇ। ਹਾਂ, ਸਵਾਲ ਜਦੋਂ ਹੋਏਗਾ ਤਾਂ ਉਹਦੇ 'ਚ ਚੌਧਰੀ ਸਾਹਿਬ ਜਦੋਂ ਘਰ ਵੜਨਗੇ ਤੇ ਉਹ ਖੰਗੂਰਾ ਮਾਰ ਕੇ ਵੜਨਗੇ ਤੇ ਸਾਨੂੰ ਫਿਰ ਉਸ ਵੈਸਟਰਨ ਫੈਮਿਨਿਜ਼ਮ ਦੀ ਕੋਈ ਜ਼ਰੂਰਤ ਨਹੀਂ। ਅਸੀਂ ਉਹਨੂੰ ਜ਼ਬਰਦਸਤੀ ਆਪਣੇ ਉੱਤੇ ਲਾਗੂ ਕਰੀਏ ਤੇ ਜਿਹੜੇ ਕ੍ਰਾਈਮ ਨੇ ਉਹਨਾਂ ਨੂੰ ਅਸੀਂ ਸੋਸ਼ਲ ਇਸ਼ੂ ਬਣਾ ਕੇ ਪੇਸ਼ ਕਰੀਏ ਤੇ ਨਾ ਉਹ ਕ੍ਰਾਈਮ ਹੱਲ ਹੋ ਸਕਦੇ ਨੇ
ਨਾ ਅਸੀਂ ਉਹਨਾਂ ਨੂੰ ਐਜ਼ ਅ ਕ੍ਰਿਮੀਨਲ ਐਕਟੀਵਿਟੀ ਵੇਖ ਸਕਨੇ ਆ ਤੇ ਨਾ ਹੀ ਅਸੀਂ ਆਪਣੀ ਸੁਸਾਇਟੀ ਨੂੰ ਆਪਣੇ ਮੁਆਸ਼ਰੇ ਨੂੰ ਅਸੀਂ ਓਨ ਕਰ ਸਕਨੇ ਆ। ਤੇ ਉਹਦੇ ਵਿੱਚ ਅਗਰ ਅਸੀਂ ਉਸ ਵੈਸਟਰਨ ਟਰਾਂਸਲੇਸ਼ਨ ਨਾਲ ਖੜੇ ਹੋਈਏ ਤੇ ਅਸੀਂ ਕਿਹਦੇ ਖਿਲਾਫ ਖੜੇ ਹੋਣਾ ਹੈ? ਆਪਣੇ ਭਰਾ ਦੇ, ਆਪਣੇ ਪਿਓ ਦੇ, ਆਪਣੇ ਬੰਦੇ ਦੇ, ਆਪਣੇ ਤੋਂ ਵੱਡਾ ਪ੍ਰੋਬਲਮ ਹੈ ਇਸ ਵਕਤ। ਅਸੀਂ ਆਪਣੀ ਅਪਰੋਪਰੀਏਸ਼ਨ ਦੇ ਤੋਂ ਵੱਡਾ ਪ੍ਰੋਬਲਮ ਹੈ ਇਸ ਵਕਤ। ਅਸੀਂ ਆਪਣੀ ਅਪਰੋਪਰੀਏਸ਼ਨ ਦੇ ਚੱਕਰ ਵਿੱਚ ਜਿਹੜਾ ਨਾ ਬਹੁਤ ਸਾਰੀਆਂ ਐਸੀਆਂ ਚੀਜ਼ਾਂ ਖਾਸ ਤੌਰ ਤੇ ਆਪਣੀ ਫੀਮੇਲ ਪੋਪੂਲੇਸ਼ਨ ਨੂੰ ਉਹਨਾਂ ਤੋਂ ਹਟਾ ਦਿੰਦੇ ਆ, ਮਿਟਾ ਦਿੰਦੇ ਆ, ਕਿਉਂਕਿ ਉਹ ਕਲਚਰਲ ਅਪਰੋਪਰੀਏਸ਼ਨ 'ਚ ਨਹੀਂ ਆਉਂਦੀਆਂ। ਅਸੀਂ ਉਹਨਾਂ ਨੂੰ ਜੋੜ ਲੈਂਦੇ ਆ ਇੱਕ ਫਿਲਾਸਫੀ ਲਿਬਰਲਿਜ਼ਮ ਨਾਲ, ਤੇ ਜਿਹੜੀ ਲਿਬਰਲਿਜ਼ਮ ਹੈ ਉਹ ਬੇਸਿਕਲੀ ਹੈ ਹੀ ਇੱਕ ਇਕੋਨਮੀ ਦੀ ਫਿਲਾਸਫੀ, ਜਿਹਦੇ ਵਿੱਚ ਇਹ ਵੇ ਕਿ ਓਪਨ ਮਾਰਕੀਟ ਹੋਣੀ ਚਾਹੀਦੀ ਹੈ, ਇਕੋਨਮੀ ਕਿਸ ਤਰ੍ਹਾਂ ਦੀ ਹੋਣੀ ਚਾਹੀਦੀ ਹੈ, ਤੇ ਤੁਸੀਂ ਦੂਸਰਾ ਮੁਲਕਾਂ ਨਾਲ ਕਿਸ ਤਰ੍ਹਾਂ ਆਪਣਾ ਜਿਹੜਾ ਉਹ ਲੈਣ ਦੇਣ ਕਰਨਾ ਹੈ। ਤੇ ਉਹਦੇ ਨਾਲ ਉਹਦੇ ਅਗੇਂਸਟ ਜਿਹੜੀ ਉਹ ਕੰਜ਼ਰਵੇਟਿਵਸ ਨੇ ਜਿਹੜੇ ਕਹਿੰਦੇ ਨੇ ਜੀ ਤੁਹਾਨੂੰ ਆਪਣੀ ਆਈਡੀਓਲੋਜੀ, ਆਪਣਾ ਹੋਂਦ, ਉਹ ਸਾਰਾ ਜਿਹੜਾ ਉਹਨੂੰ ਸੰਭਾਲ ਕੇ ਰੱਖਣਾ ਹੈ। ਉਹ ਵੀ ਅਗਰ ਅਸੀਂ ਅਮਰੀਕਾ ਵਾਲੀ ਇੱਥੇ ਬਿਲਕੁਲ ਰੈਪਲੀਕੇਟ ਕਰ ਲਈਏ ਕਿ ਜੀ ਉੱਥੇ ਦੇ ਕੰਜ਼ਰਵੇਟਿਵ ਅੱਜ ਪੇ ਗੱਲ ਕਰਦੇ ਨੇ ਆਪਣੇ ਰਿਲੀਜੀਅਸ ਰਿਵਾਈਵਲ ਦੀ, ਤੇ ਉਹ ਵੀ ਰੈਪਲੀਕੇਟ ਨਹੀਂ ਹੋਵੇਗੀ। ਸਾਡੀਆਂ ਆਪਣੀਆਂ ਉਹਦੀਆਂ ਜੜ੍ਹਾਂ ਹੁੰਦੀਆਂ, ਸਾਡੀ ਆਪਣੀ ਗੱਲਬਾਤ ਹੋਵੇਗੀ। ਸਾਨੂੰ ਸਿਰਫ ਇਸ ਗੱਲ ਦੀ, ਇਹਦੇ ਤੋਂ ਬਾਅਦ ਮੈਂ ਖ਼ਤਮ ਕਰਾਂਗੀ ਕਿ ਲਿਬਰਲਿਜ਼ਮ ਦਾ ਮਤਲਬ ਮਾਡਰਨ ਹੋਣਾ, ਤੇ ਮਾਡਰਨ ਹੋਣ ਦਾ ਮਤਲਬ ਸੋਸ਼ਲੀ ਇਨਅਪਰੋਪਰੀਏਟ ਹੋਣਾ, ਤੇ ਸੋਸ਼ਲੀ ਇਨਅਪਰੋਪਰੀਏਟ ਹੋਣੇ ਦਾ ਮਤਲਬ ਅੰਗਰੇਜ਼ੀ ਬੋਲਣਾ ਜਾਂ ਐਜੂਕੇਟਿਡ ਹੋਣਾ, ਇਹ ਬਿਲਕੁਲ ਨਹੀਂ। ਖਾਸ ਤੌਰ ਤੇ ਜਿਹੜੇ ਪਿੱਛੇ ਬੱਚੇ ਬੈਠੇ ਨੇ, ਅੱਗੇ ਤੇ ਜ਼ਾਹਿਰ ਹੈ ਸਮਝਦਾਰ ਲੋਕ ਸਭ ਸਮਝਦੇ ਨੇ। ਤੇ ਅਸੀਂ ਇਹਨਾਂ ਗੁੰਝਲਾਂ ਵਿੱਚੋਂ ਜਿਸ ਦਿਨ ਨਿਕਲ ਗਏ ਕਿ ਅਸੀਂ ਇਸ ਕਲਚਰ ਨਾਲ ਜੁੜ ਕੇ, ਅਸੀਂ ਇਸ ਸਿਸਟਮ ਨੂੰ ਸਮਝ ਕੇ, ਅਸੀਂ ਇਹ ਜ਼ੁਬਾਨ ਬੋਲ ਕੇ, ਸਾਨੂੰ ਕਿਸੇ ਫੈਮਿਨਿਜ਼ਮ ਦੀ, ਕਿਸੇ ਲਿਬਰਲਿਜ਼ਮ ਦੀ, ਕਿਸੇ ਦਾਦਿਜ਼ਮ, ਕਿਸੇ ਸਰੀਲਿਜ਼ਮ, ਕਿਸੇ ਅਬਜ਼ਰਡਿਜ਼ਮ ਦੀ ਜ਼ਰੂਰਤ ਨਹੀਂ। ਤੇ ਅਗਰ ਅਸੀਂ ਆਪਣੀਆਂ ਹੀ ਜੜ੍ਹਾਂ ਫਲੋਰ ਲਾਂਦੇ ਤੇ ਉਹਦੇ 'ਚ ਸਾਨੂੰ ਬਹੁਤ ਕੁਝ ਲੱਭ ਜਾਏਗਾ। ਤੇ ਇਸ ਚੀਜ਼ ਨੂੰ ਥੋੜ੍ਹਾ ਜਿਹਾ ਆਪਣੇ ਸਟੂਡੈਂਟਸ ਦੀ ਹੱਦ ਤੱਕ ਬਹੁਤ ਇਨਕਰੇਜ ਕਰਨ ਦੀ ਜ਼ਰੂਰਤ ਹੈ, ਕਿਉਂਕਿ ਫਿਲਾਸਫੀਜ਼ ਜਿਹੜੀਆਂ ਹੁੰਦੀਆਂ ਨੇ ਉਹ ਆਪਣੀ ਲੋੜ ਵਾਸਤੇ ਬਣੀਆਂ ਹੁੰਦੀਆਂ ਨੇ, ਉਹ ਆਪਣੀ ਜਗ੍ਹਾ ਦੀ ਜੁਗਰਾਫੀਆਈ ਹਕੀਕਤ ਦੀ ਜ਼ਰੂਰਤ ਵਾਸਤੇ ਬਣੀਆਂ ਹੁੰਦੀਆਂ ਨੇ। ਅਗਰ ਸਾਡੇ ਕੋਲ ਸਾਡਾ ਕੋਈ ਆਪਣਾ ਇਹਨਾਂ ਇਜ਼ਮ ਦਾ ਕੋਈ ਵੈਰੀਐਂਟ ਸਾਡੇ ਕੋਲ ਬਣ ਸਕਦਾ ਹੈ ਜਿਹੜਾ ਸਾਡੀਆਂ ਜੜ੍ਹਾਂ ਦੇ ਨਾਲ ਜੁੜੀ ਆਵੇ, ਤੇ ਠੀਕ ਹੈ, ਉਹਨਾਂ ਨੂੰ ਚੁੱਕ ਕੇ ਅਸੀਂ ਰੈਪਲੀਕੇਟ ਕਰਾਂਗੇ ਤੇ ਅਸੀਂ ਤੇ ਸ਼ਾਇਦ ਬਹੁਤ ਆਵਾਜ਼ ਬੁਲੰਦ ਕਰ ਲਈਏ, ਲੇਕਿਨ ਸਾਡੀ 90% ਆਬਾਦੀ ਇਹ ਵੇ ਕਿ ਜਿਹੜੀ ਸਾਡੇ ਐਕਸ਼ਨਸ ਦੀ ਵਜ੍ਹਾ ਨਾਲ ਬੇਸਿਕ ਰਾਈਟਸ ਜਿਹੜੇ ਨੇ ਉਹਦੇ ਤੋਂ ਰਹਿ ਜਾਣਗੇ। ਤੇ ਅਗਰ ਸਾਡਾ ਐਕਸ਼ਨ ਹੀ ਇੰਨਾ ਕੁਐਸਚਨੇਬਲ ਹੈ, ਉਹਦੇ ਵਿੱਚ ਸੋਸ਼ਲ ਅਪਰੋਪਰੀਏਟਨੈਸ ਨਹੀਂ, ਤੇ ਅਪਰੋਪਰੀਏਟਨੈਸ ਤੋਂ ਮੇਰਾ ਮੁਰਾਦ ਉਹ ਨਹੀਂ ਪਾਕਿਸਤਾਨ ਵਾਲੀ ਅਪਰੋਪਰੀਏਟ, ਉਹ ਸਾਡੀ ਪੰਜਾਬ ਦੀ ਨਹੀਂ, ਉਹ ਫਿਰ ਗੱਲ ਬਹੁਤ ਲੰਬੀ ਹੋ ਜਾਏਗੀ, ਬਾਕੀ ਪੈਨਲਿਸਟ ਨੇ ਵੀ ਬੋਲਣਾ ਹੈ। ਉਹ ਪਾਕਿਸਤਾਨ ਵਾਲੀ ਅਪਰੋਪਰੀਏਟਨੈਸ ਜਿਹੜੀ ਹੈ ਉਹ ਹੋਰ ਤਰੀਕੇ ਨਾਲ ਆਈ ਹੈ, ਉਹ ਵੀ ਸਾਡੇ ਤੇ ਮੁਸੱਲਤ ਕੀਤੀ ਗਈ ਹੈ। ਸਾਡੀ ਔਰਤ ਉਹ ਹੀ ਹੈ ਜਿਹੜੀ ਹੱਡੋਂ ਸਟਰੋਂਗ ਹੈ, ਜਿਹੜੀ ਮਜ਼ਬੂਤ ਹੈ, ਜਿਹੜੀ ਅੱਜ ਵੀ ਜਿਹੜੀ ਤੁਸੀਂ ਵੇਖੋ ਤੇ ਪੱਠਿਆਂ ਦੀ ਪੰਡ ਉਹਨੇ ਮੋਟਰਸਾਈਕਲ ਦੇ ਪਿੱਛੇ ਧਰੀ ਹੁੰਦੀ ਹੈ ਤੇ ਉਹ ਟੁਰਦੀ ਪਈ ਹੁੰਦੀ ਹੈ। ਸਾਡੀ ਕਲਚਰਲ ਵਿਜ਼ਡਮ 'ਚ ਹੈ ਕਿ ਸਾਡੀ ਔਰਤ ਜਿਹੜੀ ਉਹ ਤਾਕੂ ਨੂੰ ਚੌਧਰੀ ਲਿਆਕਤ ਬਣਾਉਣ ਵਾਲੀ ਹੈ। ਸੜਕਾਂ ਤੇ ਫਿਰਦਾ ਹੁੰਦਾ ਸੀ ਤਾਕੂ ਜਿਹੜਾ ਹੈ, ਤੇ ਉਹਨੂੰ ਚੌਧਰੀ ਲਿਆਕਤ ਜਿਹੜਾ ਹੈ ਔਰਤ ਬਣਾਉਣ ਵਾਲੀ ਹੈ। ਤੇ ਮਸਲਾ ਸਿਰਫ ਇਹ ਵੇ ਕਿ ਗੱਲ ਕਰਨ ਤੋਂ ਘਬਰਾਉਣਾ ਨਹੀਂ ਚਾਹੀਦਾ, ਗੱਲਾਂ ਜਿਹੜੀਆਂ ਨੇ ਉਹ ਸਭ ਕਰਨੀਆਂ ਚਾਹੀਦੀਆਂ ਨੇ। ਤੇ ਅਗਰ ਅੱਜ ਦੇ ਸਾਡੇ ਆਮ ਜਿਹੜਾ ਬੱਚੀ ਏ, ਖਾਤੂਨ ਏ, ਅਗਰ ਉਹ ਕੁਝ ਸਮਝਣਾ ਚਾਹੁੰਦੀ ਏ ਤੇ ਉਹ ਉਸ ਤਰਫ ਜਿਹੜਾ ਸਿਰਫ ਇਸ ਵਜ੍ਹਾ ਨਾਲ ਨਹੀਂ ਪੀ ਜਾਂਦੀ ਕਿ ਮੈਂ ਅਗਰ ਲਿਬਰਲ ਹੋਈ, ਮੈਂ ਫੈਮਿਨਿਸਟ ਹੋਈ, ਤੇ ਮੈਂ ਇਹ ਹੋਈ, ਤੇ ਮੈਂ ਉਹ ਹੋਈ, ਤੇ ਮੇਰੇ 10 ਰਾਹ ਜਿਹੜੇ ਨੇ ਸੋਸਾਇਟੀ ਨੇ ਬਲੌਕ ਕਰ ਦੇਣੇ ਨੇ, ਕਿਉਂਕਿ ਸੋਸਾਇਟੀ ਇਟਸੈਲਫ ਇੱਕ ਬਹੁਤ ਵੱਡੀ ਹਕੀਕਤ ਹੈ, ਉਹ ਐਗਜ਼ਿਸਟ ਕਰਦੀ ਹੈ। ਤੁਸੀਂ ਭਾਵੇਂ ਜਿੰਨੇ ਵੀ ਝੰਡੇ ਲੈ ਕੇ ਖਲੋ ਜਾਓ, ਉਹਨਾਂ ਬੱਚਿਆਂ ਦੇ ਰਾਹ ਜਿਹੜੇ ਨੇ ਖੋਲ੍ਹਣ ਵਾਸਤੇ ਸਾਨੂੰ ਜ਼ਰੂਰਤ ਹੈ ਕਿ ਅਸੀਂ ਦੋਵਾਂ ਪਾਸੇ ਹੱਥ ਜਿਹੜੇ ਨੇ ਨਾ ਰੱਖੀਏ, ਤੇ ਉਹਨਾਂ ਨੂੰ ਇਹ ਸਮਝਾਉਂਦੇ ਰਹੀਏ ਕਿ ਇਹਨਾਂ ਵਿੱਚੋਂ ਕਿਸੇ ਦਾ ਮਤਲਬ ਇਹ ਨਹੀਂ ਕਿ ਤੂੰ ਆਪਣੇ ਹੀ ਘਰ ਜਿਹੜਾ ਨਾ ਕੋਈ ਅਲਮੇ ਬਗਾਵਤ ਬੁਲੰਦ ਕਰ ਦੇਣਾ। ਜਿੱਥੇ ਪ੍ਰੋਬਲਮ ਹੈ ਉਹਨੂੰ ਪ੍ਰੋਬਲਮ ਹੀ ਅਸੀਂ ਸਮਝਾਂਗੇ, ਜਿੱਥੇ ਨਹੀਂ ਉਹ ਧੱਕੇ ਨਾਲ ਤੈਨੂੰ ਆਪਣੇ ਘਰ ਲਿਆਉਣ ਦੀ ਜ਼ਰੂਰਤ ਕੋਈ ਨਹੀਂ। ਬਹੁਤ ਬਹੁਤ ਸ਼ੁਕਰੀਆ ਜੀ, ਮਿਹਰਬਾਨੀ। ਇਹਨਾਂ ਨੇ ਬੜੀਆਂ ਸੋਹਣੀਆਂ ਗੱਲਾਂ ਕੀਤੀਆਂ। ਜੇ ਇਜਾਜ਼ਤ ਦਿਓ ਤਾਂ ਮੈਂ ਨੈਣ ਸੁਖ ਜੀ ਨੂੰ ਇੱਕ ਸਵਾਲ ਪੁੱਛਣਾ ਚਾਹੁੰਦੀ ਹਾਂ ਵੀ ਜਿਹੜੀਆਂ ਸ਼ਾਜ਼ੀਆ ਚੀਮਾ ਸਾਹਿਬਾਂ ਨੇ ਗੱਲਾਂ ਕੀਤੀਆਂ ਨੇ ਨੈਣ ਸੁਖ ਜੀ, ਉਹ ਤੇ ਹਾਲਾਤ ਹਾਜ਼ਰਾ ਨੇ ਨਾ, ਤੇ ਦੱਸੋ ਤੁਸੀਂ ਸਾਨੂੰ ਬਈ ਅਸੀਂ ਆਪਣੇ ਵਸੇਬ ਆਪਣੀ ਬੋਲੀ ਨਾਲ ਜੁੜੇ ਹੋਏ ਸਾਂ, ਇਹ ਸਾਡੀਆਂ ਗੰਢਾਂ ਕਿੰਨੇ ਤੋੜੀਆਂ ਨੇ, ਕਿਵੇਂ ਅਸੀਂ ਜੁਦਾ ਹੋਏ, ਜਿਵੇਂ ਸਿੰਧੀ ਨਹੀਂ ਹੋਏ, ਪਸ਼ਤੂਨ ਨਹੀਂ ਹੋਏ, ਬਲੋਚ ਨਹੀਂ ਹੋਏ, ਅਸੀਂ ਕਿਉਂ ਹੋ ਗਏ? ਅਸੀਂ ਕਿਉਂ ਹੋ ਗਏ? ਵੇਖੋ ਸਾਡੇ ਤੇ ਧਿਆਨ ਹੀ ਬੜਾ ਦਿੱਤਾ ਗਿਆ ਕਿ ਜਿਸ ਵੇਲੇ ਦੇਖੋ ਲੜ ਹੀ ਆਖਰ ਤੇ ਸਭ ਤੋਂ ਫਤਿਹ ਪੰਜਾਬ ਹੋਇਆ, ਲੜ ਹੀ ਪੰਜਾਬ ਰਿਹਾ ਸੀ, ਤੇ ਉਹਨਾਂ ਨੇ ਸੋਚ ਲਿਆ ਸੀ, ਬਲਕਿ ਹੁਣ ਤੱਕ ਕਾਫੀ ਮਟੀਰੀਅਲ ਉਹ ਮਿਲ ਵੀ ਗਿਆ ਕਿ ਉਹਨਾਂ ਨੇ ਕਿਹਾ ਸੀ ਕਿ ਇਹਨਾਂ ਨੂੰ ਸਭ ਤੋਂ ਪਹਿਲਾਂ ਇਹਨਾਂ ਦੀ ਬੋਲੀ ਖੋਵੋ। ਔਰ ਫਿਰ ਇੱਕ ਜਿਹੜੀ ਮੈਂ ਤੁਹਾਨੂੰ ਦੱਸਿਆ ਨਾ ਕਿ ਆਉਂਦਿਆਂ ਸਾਰ ਉਹਨਾਂ ਨੇ ਪੰਜਾਬ ਚੀਫਸ ਬਣਾਏ ਸਾਡੇ ਨਾ, ਜਿਹੜਾ ਫਿਊਡਲ ਸਿਸਟਮ ਬਣਾਇਆ ਨਾ, ਤੇ ਬਕਾਇਦਾ ਸਾਡੇ ਕੋਲੋਂ ਪਹਿਲਾਂ ਉਹਨਾਂ ਨੇ ਇਹ ਮਨਵਾਇਆ ਕਿ
ਅਸੀਂ ਇਹ ਮੰਨ ਜਾਈਏ ਕਿ ਅਸੀਂ ਜਾਹਿਲ ਹਾਂ, ਅਸੀਂ ਬਕਾਇਦਾ ਮੰਨੇ, ਹਾਲਾਂਕਿ ਉਹਨਾਂ ਦੇ ਆਉਣ ਤੋਂ ਬਿਲਕੁਲ ਸ਼ੁਰੂ ਦੇ ਵਿੱਚ ਹੀ ਐਸੀ ਇੰਡੀਜਨਸ ਨਾਲੇਜ ਦੀ ਇੱਕ ਕਿਤਾਬ ਹੈ ਬੜੀ ਮਸ਼ਹੂਰ, ਉਹਦੇ ਵਿੱਚ ਸਾਰਾ ਲਿਖਿਆ ਕਿ ਕਿੰਨੇ ਜ਼ਿਆਦਾ ਇੱਥੇ ਮਦਰਸੇ ਸਨ। ਹਰ ਈਵਨ ਇੱਕ ਗਲੀ ਦੇ ਵਿੱਚ ਮਦਰਸਾ ਸੀ। ਲਾਹੌਰ ਸ਼ਹਿਰ ਦੀ ਅਗਰ ਗੱਲ ਕਰੀਏ, ਪਿੰਡਾਂ ਦੇ ਵਿੱਚ ਪੜ੍ਹਾਉਣ ਦਾ ਪੂਰਾ ਇੱਕ ਸਿਸਟਮ ਮੌਜੂਦ ਸੀ। ਲੇਕਿਨ ਜਿਹੜੇ ਸਾਡੇ ਆਗੂ ਬਣੇ, ਜਿਹੜੇ ਸਾਡੇ ਪ੍ਰਧਾਨ ਬਣੇ, ਚੂँਕਿ ਉਹਨਾਂ ਨੂੰ ਮੰਨ ਲਿਆ ਕਿ ਬਈ ਅਸੀਂ ਜਾਹਿਲ ਹਾਂ, ਫਿਰ ਉਹਨਾਂ ਨੇ ਸਾਨੂੰ ਜਾਹਿਲ ਬਣ ਕੇ ਟਰੀਟ ਕੀਤਾ। ਫਿਰ ਉਹਨਾਂ ਨੇ ਸਾਡੀ ਜ਼ੁਬਾਨ ਨੂੰ ਕਿਹਾ ਕਿ ਤੁਹਾਡੀ ਜ਼ੁਬਾਨ ਜਿਹੜੀ ਹੈ ਉਹਦੇ ਵਿੱਚ ਇਹ ਨਹੀਂ ਹੋ ਸਕਦਾ, ਇਹ ਨਹੀਂ ਹੋ ਸਕਦਾ, ਅਤੇ ਤੁਸੀਂ ਇਹ ਜ਼ੁਬਾਨ ਪੜ੍ਹੋ। ਅਤੇ ਉਹਨਾਂ ਨੇ ਇੱਕ ਕਲਰਕਾਂ ਦੀ ਜਿਹੜੀ ਜ਼ੁਬਾਨ ਉਸ ਵੇਲੇ ਬਣਾਈ, ਸਰਿਸ਼ਤਾਦਾਰੀ ਦੀ ਜ਼ੁਬਾਨ ਉਹਨੂੰ ਉਸ ਵਕਤ ਕਿਹਾ ਜਾਂਦਾ ਸੀ, ਉਹ ਉਰਦੂ ਵਾਲੀ ਸੀ। ਔਰ ਭੋਪਾਲ ਤੋਂ, ਟਾਂਗ ਤੋਂ, ਲਖਨਊ ਤੋਂ, ਦਿੱਲੀ ਤੋਂ ਉਹ ਲੋਕ ਲਿਆਂਦੇ ਗਏ ਜਿਹੜੇ ਇੱਥੇ ਆਏ। ਜਦੋਂ ਇੱਥੇ ਲੋਕਾਂ ਨੇ ਇਹ ਵੇਖਿਆ ਨਾ ਕਿ ਜਿਨ੍ਹਾਂ ਨੂੰ ਨੌਕਰੀਆਂ ਮਿਲ ਰਹੀਆਂ ਨੇ ਉਹ ਕੌਣ ਲੋਕ ਨੇ, ਅਤੇ ਉਹ ਸਾਰੇ ਉਹ ਸਨ ਜਿਹੜੇ ਉਰਦੂ ਬੋਲ ਰਹੇ ਸਨ ਜਾਂ ਉਰਦੂ ਪੜ੍ਹ ਰਹੇ ਸਨ। ਇੱਕ ਤਾਂ ਇਹ ਬਹੁਤ ਵੱਡੀ ਵਜ੍ਹਾ ਬਣੀ। ਦੇਖੋ, ਜਿਹੜਾ ਰੁਜ਼ਗਾਰ ਹੁੰਦਾ ਨਾ, ਇੱਕ ਬੜੀ ਵੱਡੀ ਜ਼ਿੰਦਗੀ ਦੀ ਹਕੀਕਤ ਹੁੰਦੀ ਹੈ। ਤੁਸੀਂ ਅੱਗੇ ਵਧਣਾ ਚਾਹੁੰਦੇ ਹੋ, ਰਹਿਣਾ ਚਾਹੁੰਦੇ ਹੋ, ਅਤੇ ਉਹਦੇ ਵਿੱਚ ਉਹ ਸਾਰੀਆਂ ਫਿਰ ਉਹਨਾਂ ਨੇ ਉਹ ਹਰ ਹਰਕਤ ਕੀਤੀ ਕਿ ਜਿਹਦੇ ਵਿੱਚ ਉਹਨਾਂ ਨੇ ਜਿਹੜੇ ਸਿਲੇਬਸ ਬਣਾਏ ਨਾ, ਸਿਲੇਬਸ ਦੇ ਵਿੱਚ ਉਹਨਾਂ ਨੇ ਨਾ ਸਭ ਤੋਂ ਵੱਡਾ ਪਾਰਟ ਪਾ ਦਿੱਤਾ। ਅਤੇ ਉਸ ਵੇਲੇ ਜਿਹੜੀ ਸਾਡੀ ਪੂਰੀ ਲੀਡਰਸ਼ਿਪ ਸੀ ਨਾ, ਉਹ ਨਹੀਂ ਬੋਲੀ। ਉਹਨਾਂ ਨੇ ਜਿਹੜੇ ਸਾਡੇ ਸਿਲੇਬਸ ਬਣਾਏ ਉਹ ਸਿੱਖਾਂ ਵਾਸਤੇ ਔਰ ਹਿੰਦੂਆਂ ਵਾਸਤੇ ਔਰ ਮੁਸਲਮਾਨਾਂ ਵਾਸਤੇ ਵੱਖਰੇ ਵੱਖਰੇ ਔਰ ਵੱਖਰੀਆਂ ਵੱਖਰੀਆਂ ਜ਼ੁਬਾਨਾਂ ਵਿੱਚ ਬਣਾਏ। ਜਿਹੜਾ ਉਹਨਾਂ ਨੇ ਉਰਦੂ ਦਾ ਸਿਲੇਬਸ ਬਣਾਇਆ, ਉਹ ਬਣਾਇਆ ਹੀ ਮੁਸਲਮਾਨਾਂ ਵਾਸਤੇ, ਉਹ ਫਾਰਸੀ ਔਰ ਅਰਬੀ ਦਾ ਬਣਾਇਆ ਔਰ ਤਕਰੀਬਨ ਮਜ਼ਹਬ ਦੇ ਮੁਤਾਬਕ ਬਣਾਇਆ। ਫਿਰ ਇਸੇ ਤਰ੍ਹਾਂ ਜਿਹੜਾ ਹਿੰਦੀ ਦਾ ਬਣਾਇਆ, ਜਿਹੜਾ ਹਿੰਦੀ ਪੜ੍ਹ ਕੇ ਉਹ ਸ਼ਾਸਤਰੀ ਬਣਦੇ ਸਨ, ਜਿਹੜੇ ਮੌਲਵੀ ਔਰ ਮੁਨਸ਼ੀ ਬਣਦੇ ਸਨ, ਜਿਹੜੇ ਉਰਦੂ ਪੜ੍ਹਦੇ ਸਨ, ਅਤੇ ਜਿਹੜੇ ਸ਼ਾਸਤਰੀ ਬਣਦੇ ਸਨ ਉਹਨਾਂ ਵਾਸਤੇ ਹਿੰਦੀ ਦਾ ਲਿਟਰੇਚਰ ਬਣਾਇਆ, ਜਿਹਦੇ ਵਿੱਚ ਸਾਰਾ ਸੰਸਕ੍ਰਿਤ ਔਰ ਮਜ਼ਹਬ ਦੀ ਬੁਨਿਆਦ ਦੇ ਉੱਤੇ। ਜਿਹੜਾ ਪੰਜਾਬੀ ਦਾ ਉਹਨਾਂ ਨੇ ਬਣਾਇਆ ਨਾ, ਉਹ ਬੜਾ ਦਿਲਚਸਪ ਸੀ। ਇੱਕ ਤਾਂ ਉਹਨੂੰ ਗੁਰਮੁਖੀ ਵਿੱਚ ਬਣਾਇਆ, ਉਸ ਸਿਲੇਬਸ ਨੂੰ ਗੁਰਮੁਖੀ ਵਿੱਚ ਲਾਇਆ। ਉਹਦਾ ਜਿਹੜਾ ਸਿਲੇਬਸ ਸੀ ਉਹਦੇ ਵਿੱਚ ਸਾਰਾ ਸਿੱਖ ਧਰਮ ਦੇ ਮੁਤਾਬਕ ਬਣਾਇਆ। ਅੱਛਾ, ਹੁਣ ਉਸ ਵੇਲੇ ਲਹਿਰਾਂ ਐਸੀਆਂ ਚੱਲ ਰਹੀਆਂ ਸਨ ਕਿ ਅਸੀਂ ਦੂਜੇ ਤੋਂ ਵੱਖਰੇ ਹਾਂ। ਸਿਆਸਤ ਹੀ ਹੋ ਰਹੀ ਸੀ, ਮੁਸਲਮਾਨ ਹਿੰਦੂ ਤੋਂ ਵੱਖਰਾ ਹੈ, ਸਿੱਖ ਜਿਹੜਾ ਹੈ ਉਹ ਮੁਸਲਮਾਨ ਤੋਂ ਵੱਖਰਾ ਹੈ, ਅਸੀਂ ਇੱਕ ਦੂਜੇ ਤੋਂ ਵੱਖਰੇ ਹਾਂ। ਵੰਡਾ ਵੀ ਉਹਨਾਂ ਨੇ ਪਾਈਆਂ ਨਾ ਸ਼ੁਰੂ ਤੋਂ। ਉਹ ਫਿਰ ਜਦੋਂ ਉਹ ਬਣੀ ਨਾ, ਤੇ ਹੁਣ ਜਿਹੜਾ ਬੱਚਾ, ਹੁਣ ਮੈਂ ਇੱਕ ਐਸੇ ਸਾਡੇ ਬੜੇ ਮਸ਼ਹੂਰ ਸਾਹਫੀ ਸਨ, ਜ਼ਿਮ ਸਾਹਿਬ, ਜ਼ਫਰ ਇਕਬਾਲ ਮਿਰਜ਼ਾ, ਉਹ ਕਹਿੰਦੇ ਨੇ ਕਿ ਮੈਨੂੰ ਬੜਾ ਸ਼ੌਕ ਸੀ ਪੈਦਾ ਹੁੰਦਿਆਂ ਸਾਰੇ, ਛੋਟਾ ਜਿਹਾ ਸਾਂ ਮੈਂ, ਅਤੇ ਮੈਂ ਪੰਜਾਬੀ ਪੜ੍ਹਨੀ ਹੈ। ਸੈਂਟਰਲ ਮਾਡਲ ਸਕੂਲ ਵਿੱਚ ਮੈਂ ਜਦੋਂ ਦਾਖਲੇ ਵਾਸਤੇ ਗਿਆ ਨਾ, ਤਾਂ ਉਹਨਾਂ ਕਿਹਾ ਜੀ ਤੂੰ ਜੇ ਪੰਜਾਬੀ ਪੜ੍ਹਨੀ ਹੈ ਤਾਂ ਤੂੰ ਗੁਰਮੁਖੀ 'ਚ ਪੜ੍ਹ। ਹੁਣ ਸਿਲੇਬਸ ਜਿਹੜਾ ਉਹ ਸਿੱਖ ਧਰਮ ਦੇ ਮੁਤਾਬਕ ਹੈ। ਔਰ ਘਰਾਂ ਦੇ ਵਿੱਚ ਇਹ ਹੁਣ ਘਰਾਂ ਤੱਕ ਗੱਲ ਪਹੁੰਚ ਗਈ ਹੈ ਕਿ ਅਸੀਂ ਮੁਸਲਮਾਨ ਹਾਂ, ਉਹ ਸਿੱਖ ਨੇ, ਉਹ ਹਿੰਦੂ ਨੇ। ਹੁਣ ਉਸ ਵੇਲੇ ਉਹ ਨਫ਼ਰਤ ਸਾਡੀ ਜ਼ੁਬਾਨਾਂ ਦੇ ਹਿਸਾਬ ਨਾਲ, ਸਾਡੇ ਸਕ੍ਰਿਪਟ ਦੇ ਹਿਸਾਬ ਨਾਲ, ਉਸ ਵਕਤ ਜਿਹੜੀ ਮੁਸਲਮਾਨਾਂ ਦੀ ਲੀਡਰਸ਼ਿਪ ਸੀ ਔਰ ਸਿੱਖਾਂ ਦੀ ਲੀਡਰਸ਼ਿਪ ਸੀ, ਇਹਨਾਂ ਨੇ ਉਸ ਵੇਲੇ ਇਸ ਪਾਸੇ ਧਿਆਨ ਹੀ ਨਹੀਂ ਦਿੱਤਾ ਕਿ ਇਹ ਕਿੱਡੀ ਵੱਡੀ ਐਂਟੀ ਪੰਜਾਬ ਇੱਕ ਗੱਲ ਹੋ ਗਈ ਹੈ ਕਿ ਤੁਸੀਂ ਪੰਜਾਬੀ ਬੋਲੀ ਨੂੰ ਵੰਡ ਦਿੱਤਾ ਹੁਣੇ ਤੋਂ, ਕਿ ਬਈ ਸਿੱਖ ਜਿਹੜੇ ਨੇ ਉਹ ਗੁਰਮੁਖੀ ਵਿੱਚ ਪੜ੍ਹਨਗੇ ਅਤੇ ਮੁਸਲਮਾਨਾਂ ਦੇ ਜੇ ਪੜ੍ਹਨਾ ਤਾਂ ਉਰਦੂ ਵਿੱਚ ਪੜ੍ਹਨਗੇ। ਉਸ ਵੇਲੇ ਸਾਡੀ ਲੀਡਰਸ਼ਿਪ ਬੋਲੀ ਕੋਈ ਨਹੀਂ। ਉਸ ਤੋਂ ਬਾਅਦ ਪਾਕਿਸਤਾਨ ਬਣ ਗਿਆ, ਅਤੇ ਪਾਕਿਸਤਾਨ ਨੇ ਐਗਜ਼ੈਕਟ ਉਹੀ ਪਾਲਿਸੀ ਬਣਾਈ, ਚੂँਕਿ ਅਨਰਿਟਨ ਕੋਈ ਬੇਸਿਕਲੀ ਦੇਖੋ ਅਸਾਂ ਕੋਈ ਆਜ਼ਾਦੀ ਕੋਈ ਨਹੀਂ ਲਈ ਅੰਗਰੇਜ਼ਾਂ ਦੇ ਕੋਲੋਂ, ਇੱਕ ਸਮਝੌਤਾ ਹੈ, ਇੱਕ ਟਰਾਂਸਫਰ ਆਫ ਪਾਵਰ ਹੋਈ। ਔਰ ਉਸ ਟਰਾਂਸਫਰ ਆਫ ਪਾਵਰ ਦੇ ਵਿੱਚ ਦੋ ਚੀਜ਼ਾਂ ਜਿਹੜੀਆਂ ਸਾਨੂੰ ਜ਼ਰੂਰੀ ਸਨ ਕਿ ਅਸੀਂ ਲੀਗਲ ਸਿਸਟਮ ਵੀ ਚੇਂਜ ਨਹੀਂ ਕਰਾਂਗੇ ਔਰ ਐਜੂਕੇਸ਼ਨ ਸਿਸਟਮ ਵੀ ਨਹੀਂ ਚੇਂਜ ਕਰਾਂਗੇ। ਇਹ ਅਨਰਿਟਨ ਸੀ ਜਾਂ ਰਿਟਨ ਸੀ ਇਹ ਨਹੀਂ ਮੈਨੂੰ ਪਤਾ, ਲੇਕਿਨ ਉਂਝ ਹੀ ਹੋਇਆ ਕਿ ਨਾ ਤਰਜ਼ੇ ਹੁਕੂਮਤ ਵੀ ਨਹੀਂ ਬਦਲਾਂਗੇ ਨਾ, ਬਿਲਕੁਲ ਤਰਜ਼ੇ ਹੁਕੂਮਤ ਫਰਮ ਵਨ ਕਲੋਨੀਅਲ ਸਟੇਟ ਟੂ ਦ ਨੈਕਸਟ ਕਲੋਨੀਅਲ ਉਹ ਜਦੋਂ ਨਹੀਂ ਬਦਲਿਆ ਤੇ ਅਸੀਂ ਉਸੇ ਦੇ ਵਿੱਚੋਂ ਜਿੰਨੀ ਦੇਰ ਤੱਕ ਅਸੀਂ ਹੁਣ ਦੇਖੋ ਨਾ ਸਿੱਖਾਂ ਦੇ ਉਸ ਪਾਸੇ ਐਂਟੀ ਉਧਰ ਪੰਜਾਬ ਦੇ ਵਿੱਚ ਜਿਹੜੀ ਬੋਲੀ ਬਚੀ ਹੈ, ਜਿਸ ਹੱਦ ਤੱਕ ਵੀ ਬਚੀ ਹੈ, ਕਿਉਂਕਿ ਉਹਨਾਂ ਦੀ ਧਰਮੀ ਵੀ ਬੋਲੀ, ਉਹਨਾਂ ਦੇ ਮਜ਼ਹਬ ਦੀ ਵੀ ਬੋਲੀ ਹੈ ਸਿੱਖਾਂ ਦੀ ਨਾ, ਇੱਕ ਇਹ ਬੜੀ ਵੱਡੀ। ਮੈਂ ਥੋੜਾ ਜਿਹਾ ਇੱਥੇ ਸੌਰੀ ਮੈਂ ਤੁਹਾਨੂੰ ਟੋਕ ਰਹੀ ਹਾਂ, ਉਹ ਜਿੰਨੇ ਵੀ ਮਾਜ਼ਰਤ ਦੇ ਨਾਲ ਸ਼ਾਇਦ ਤੁਹਾਨੂੰ ਮਾੜਾ ਲੱਗੇ, ਜਿੰਨੇ ਵੀ ਪੰਜਾਬਣਾ ਈਸਟਰਨ ਪੰਜਾਬ ਤੋਂ ਕੋਈ ਕੰਟੈਂਟ ਬਣਾਉਂਦੀਆਂ ਨੇ ਗੱਲ, ਇੱਕ ਤੇ ਉਹਨਾਂ ਦੀ ਫੈਕਚੁਅਲੀ ਬਹੁਤ ਇਨਐਕੂਰੇਸੀਜ਼ ਹੁੰਦੀਆਂ ਨੇ, ਗਲਤੀਆਂ ਬਹੁਤ ਹੁੰਦੀਆਂ ਨੇ, ਦੂਜਾ ਉਹ ਸਿੱਖ ਬਣ ਕੇ ਆਉਂਦੀਆਂ ਨੇ, ਪੰਜਾਬਣਾ ਬਣ ਕੇ ਨਹੀਂ ਆਉਂਦੀਆਂ। ਇਹ ਹਜੇ ਤੱਕ ਮੈਂ ਨਹੀਂ ਵੇਖਿਆ ਕਿ ਉੱਥੋਂ ਜਿਹੜੀ ਵੀ ਸਵਾਣੀ ਉੱਥੇ ਕੋਈ ਕੰਟੈਂਟ ਕ੍ਰੀਏਟ ਕਰ ਰਹੀ ਹੈ, ਗੱਲਬਾਤ ਕਰ ਰਹੀ ਹੈ, ਉਹ ਸਰਦਾਰ ਨਹੀਂ ਬਣਦੀ ਹੈ, ਪੰਜਾਬਣ ਨਹੀਂ ਬਣਦੀ। ਤੇ ਇਹ ਜਿਹੜੀ ਗੱਲ ਹੈ ਨਾ, ਇਹ ਮੈਂ ਕਿਉਂਕਿ ਸਾਡੇ ਪ੍ਰਾਹੁਣੇ ਆਏ ਨੇ, ਮੈਂ ਤੁਹਾਡੇ ਸਾਹਮਣੇ ਇਹ ਗੁਜ਼ਾਰਿਸ਼ ਇਸ ਕਰਕੇ ਕਰ ਰਹੀ ਹਾਂ ਕਿ ਤੁਸੀਂ ਪਹਿਲੇ ਪੰਜਾਬੀ ਬਣੋ। ਅਸੀਂ 4 ਗੁਣਾ ਜ਼ਿਆਦਾ ਹੈ, 16 ਕਰੋੜ ਦੀ ਆਬਾਦੀ ਇੱਥੇ ਮੁਸਲਮਾਨ ਪੰਜਾਬੀਆਂ ਦੀ। ਜੇ ਤੁਸੀਂ ਧਰਮ ਦੀ ਵੰਡ ਦੀ ਗੱਲ ਕਰਨੀ ਹੈ, ਤੁਸੀਂ ਹੋ ਜੀ 3 ਕਰੋੜ।
ਹੈ ਹੀ ਹੈ। ਤੋ ਇਹ ਗੱਲ ਕਿ ਦੂਜੀ ਤੁਸੀਂ ਜਿਹੜੀ ਗੱਲ ਉਹਨਾਂ ਨੇ ਆਨਰ ਕਿਲਿੰਗ ਵਾਲੀ ਕਹੀ ਸੀ, ਮੈਂ ਜ਼ਰੂਰ ਕਿ ਜੀ ਇਸ ਤਰ੍ਹਾਂ ਦੇ ਇਸ਼ੂਜ਼ ਹੁੰਦੇ ਨੇ, ਤੁਸੀਂ ਸਾਨੂੰ ਸਟੈਟਿਸਟਿਕਸ ਵੀ ਦਿਓ ਨਾ ਕਿ ਕਿਹੜੇ ਸੂਬੇ 'ਚ ਕਿੰਨੇ ਹੁੰਦੇ ਨੇ, ਕੌਣ ਲੋਕ ਨੇ, ਠੀਕ ਹੈ ਨਹੀਂ? ਉਹ ਸਟੈਟਿਸਟਿਕਸ ਮੇਰੇ ਕੋਲ ਵੀ ਨੇ ਸਰਕਾਰ। ਗੱਲ ਇਹ ਵੇ ਕਿ ਆਨਰ ਕਿਲਿੰਗ ਕਰਨ ਵਾਲਾ ਬੰਦਾ ਪੰਜਾਬੀ ਹੋ ਹੀ ਨਹੀਂ ਸਕਦਾ। ਇਹ ਸਾਡੀ ਜਿਹੜੀ ਹੈ ਨਾ, ਸਾਡੀ ਜੈਨੇਟਿਕ, ਸਾਡੀ ਡੀਐਨਏ 'ਚ ਹੈ ਹੀ ਨਹੀਂ ਇਹ ਗੱਲਾਂ ਕਿ ਸਵਾਣੀ ਨੂੰ ਬੰਨ ਕੇ ਰੱਖਣਾ ਹੈ। ਅਸੀਂ ਸਵਾਣੀ ਕਹਿੰਦੇ ਹਾਂ, ਅਸਾਂ ਕਹਿੰਦੇ ਮਜਾਜਣ ਹੈ। ਮੇਰਾ ਨਾਂ ਹੈ ਮਜਾਜਣ, ਲਾਹੌਰ ਤੋਂ ਲੋਕੀ ਮੇਰੇ ਤੋਂ ਪੁੱਛਦੇ ਨੇ ਕਿ ਮਜਾਜਣ ਦਾ ਮਤਲਬ ਕੀ ਹੈ। ਮੈਂ ਕਿਹਾ ਗਰਲ ਵਿਦ ਐਨ ਐਟੀਟਿਊਡ, ਪਰ ਮੈਨੂੰ ਟਰਾਂਸਲੇਟ ਵੀ ਨਹੀਂ ਕਰ ਸਕਦੀ ਅੰਗਰੇਜ਼ੀ 'ਚ, ਕਿਉਂਕਿ ਜਿਹੜਾ ਪੰਜਾਬੀ 'ਚ ਮਤਲਬ ਹੈ ਉਹ ਕਿਸੇ ਹੋਰ ਲੈਂਗੁਏਜ 'ਚ ਮੈਂ ਟਰਾਂਸਲੇਟ ਵੀ ਨਹੀਂ ਕਰ ਸਕਦੀ। ਸੋ ਜਿਨ੍ਹਾਂ ਨੇ ਇਹ ਲਫ਼ਜ਼ ਕੱਢੇ ਨੇ ਉਹ ਕਿਵੇਂ ਆਨਰ ਕਿਲਿੰਗ ਕਰਨਗੇ? ਮਤਲਬ ਤੁਸੀਂ ਆਪ ਕਰ ਲੈਂਦੇ ਨੇ ਨਹੀਂ, ਮਤਲਬ ਮੈਂ ਇਹ ਗੱਲ ਨਹੀਂ ਕਰ ਰਹੀ। ਅਸੀਂ ਪੰਜਾਬੀ ਕਿੱਥੇ ਆ ਜੁਗਨੂ ਜੀ? ਅਸੀਂ ਪੰਜਾਬੀ ਬਣੇ ਹੀ ਨਹੀਂ, ਅਸੀਂ ਬੋਲੀ ਆਪਣੀ ਜਿਹੜੀ ਹੈ ਉਹ ਰਾਈਜ਼ ਨਹੀਂ ਕਰ ਸਕੇ। ਮੈਂ ਗੱਲ ਇਹ ਨਹੀਂ ਕਰੀ ਕਿ ਹੁਣ ਦੀ ਕਿ ਜਿਹੜੀ ਹੈ ਸਾਡੀ ਲੋਕ ਨੇ ਉਹ ਇਵੇਂ ਦੇ ਹੈ ਨੇ ਕਿ ਨਹੀਂ ਨੇ। ਉਹ ਮਾਰੀਆ ਸਿਆਲਾ ਨੇ ਵੀ ਤੇ ਹੀਰ ਨੂੰ ਨਾ ਖੇੜਿਆਂ ਵੱਲ ਕੱਲ ਦਿੱਤਾ ਸੀ, ਕਿਸੇ ਗੱਲਾਂ ਕਰਦੇ ਹੋ? ਉਹ ਆਨਰ ਕਿਲਿੰਗ ਨਹੀਂ ਸੀ, ਕੀ ਸੀ? ਨਹੀਂ ਨਹੀਂ, ਅਸੀਂ ਵੀ ਸਭ ਕੁਝ ਕਰ ਲੈਨੇ ਇੱਥੇ, ਇਹ ਗੱਲ ਨਹੀਂ ਉਹ ਕਰ ਲੈਣੇ ਨੇ, ਪਰ ਲੇਕਿਨ ਕੀ ਤੁਸੀਂ ਉਹਨੂੰ ਐਜ਼ ਏ ਪੰਜਾਬੀ ਜਸਟੀਫਾਈ ਕਰ ਸਕਦੇ ਹੋ ਕਿ ਜੀ ਇਹ ਪੰਜਾਬੀਅਤ ਦਾ ਹਿੱਸਾ ਹੈ? ਕਿਉਂਕਿ ਅਸੀਂ ਤੇ ਆਪਣਾ ਮੋਢਿਆਂ ਤੇ ਰੱਖਤਾ ਹੈ ਔਰਤ ਦੇ ਕੇ ਜੀ ਸਾਰਾ ਜਿਹੜਾ ਧਰਮ ਵੀ ਹੈ ਤੇ ਕਲਚਰ ਵੀ ਇੰਨੇ ਟੋਰਨਾ ਹੈ। ਅਸੀਂ ਜੀਨਸ ਵੀ ਪਾਵਾਂਗੇ ਤੇ ਅਸੀਂ ਪੰਜਾਬੀ ਹਾਂ। ਤੁਸੀਂ, ਤੁਹਾਡੀ ਸ਼ਕਲ, ਮੇਰੀ ਸ਼ਕਲ ਤੇ ਕਿੰਨੇ ਲੋਕ ਗੱਲ ਕਰਦੇ ਨੇ ਕਿ ਤੁਹਾਡੇ ਵਾਲ ਪਿੰਕ ਕਿਉਂ ਨੇ, ਇਹ ਕਿਉਂ ਨੇ, ਤੇ ਆਪ ਮੈਂ ਕਿਹਾ ਸਰ, ਮੈਨੂੰ ਉਹ ਲੋਕ ਆ ਕੇ ਮੈਸੇਜ ਕਰਦੇ ਨੇ ਜਿਨ੍ਹਾਂ ਨੇ ਆਪ ਪੱਗਾਂ ਨਹੀਂ ਪਾਈਆਂ ਹੁੰਦੀਆਂ, ਕਹਿੰਦੇ ਨੇ ਕਿ ਤੁਸੀਂ ਚੁੰਨੀ ਨਹੀਂ ਲਈ। ਮੈਂ ਕਿਹਾ ਸਰ ਤੁਹਾਡੀ ਪੱਗ ਵੀ ਨਹੀਂ ਹੈ ਸਿਰ ਤੇ ਜਿਹੜਾ ਤੁਸੀਂ ਮੈਨੂੰ ਗੱਲ ਕਰ ਰਹੇ ਹੋ। ਸੋ ਉਹ ਮੁਨਾਫਕਤ ਤੇ ਹੈ, ਪਰ ਉਹ ਇਸ ਕਰਕੇ ਕਿਉਂਕਿ ਅਸੀਂ ਪੰਜਾਬੀਅਤ ਤੋਂ ਬਹੁਤ ਦੂਰ ਹੋ ਗਏ ਹਾਂ। ਹਿਸਟਰੀ 'ਚ ਸਾਰੀ ਹਰ ਸ਼ੈ ਹੈ, ਪੋਜ਼ਿਟਿਵ ਵੀ ਹੈ, ਨੈਗੇਟਿਵ ਵੀ ਹੈ, ਲੇਕਿਨ ਅਸੀਂ ਗੋਰਿਆਂ ਤੋਂ ਬਹੁਤ ਪ੍ਰਭਾਵਿਤ ਹੁੰਦੇ ਨੇ। ਤੁਸੀਂ ਮਾਰੀਆ ਦੇਖੋ, ਥੋੜੀ ਜੀ ਨਾ ਹਕੀਕਤ ਨੂੰ ਮੰਨਣਾ ਹੀ ਚਾਹੀਦਾ। ਵੇਖੋ ਅਗਰ ਰਾਂਝਾ ਸੀ ਨਾ ਤੇ ਕੈਦੋ ਵੀ ਸੀ, ਕੈਦੋ ਵੀ ਪੰਜਾਬੀ ਸੀ। ਲੇਕਿਨ ਜਿਹੜੀ ਗੱਲ ਹੈ ਨਾ ਪੰਜਾਬੀਆਂ ਦੀ, ਦੇਖੋ ਹੀਰ ਨੂੰ ਓਵਰਆਲ ਪੰਜਾਬੀ ਜੇ ਮਾੜਾ ਸਮਝਦੇ ਤਾਂ ਉਹਦਾ ਕਿੱਸਾ ਕੁਰਾਨ ਵਾਂਗੂ ਹਿਫਜ਼ ਨਾ ਕਰਦੇ। ਅਸੀਂ ਅੱਜ ਤੱਕ ਅਗਰ ਉਸ ਕਿੱਸੇ ਨੂੰ ਯਾਦ ਰੱਖਿਆ ਤੇ ਇਹਦਾ ਮਤਲਬ ਪੰਜਾਬੀਆਂ ਨੇ ਪੰਜਾਬੀ ਹੋਣ ਦੀ ਹਸੀਅਤ ਵਿੱਚ ਹੀਰ ਦੇ ਇਸ਼ਕ ਨੂੰ ਬੁਰਾ ਨਹੀਂ ਸਮਝਿਆ ਤੇ ਅਸੀਂ ਉਹਨੂੰ ਅੱਜ ਤੱਕ ਜ਼ਿੰਦਾ ਰੱਖਿਆ। ਜਿਹੜੀ ਮੈਂ ਪਹਿਲਾਂ ਵੀ ਗੱਲ ਕੀਤੀ ਨਾ, ਜਦੋਂ ਫਿਊਡਲ ਲਾਰਡਸ ਆਏ ਤੇ ਹਰ ਉਸ ਪਿੰਡ ਦੇ ਵਿੱਚ ਜਿਹਦੇ 'ਚ ਕੋਈ ਵੱਡਾ ਜਗੀਰਦਾਰ ਰਹਿੰਦਾ ਸੀ, ਉੱਥੇ ਤੁਸੀਂ ਹੀਰ ਨਹੀਂ ਸੋ ਪੜ੍ਹ ਸਕਦੇ ਕਿ ਧੀਆਂ ਹੀਰ ਸੁਣਨਗੀਆਂ ਤੇ ਉਹ ਕਿਧਰੇ ਆਪੀ ਵੀ ਹੀਰ ਬਣਨ ਦੀ ਕੋਸ਼ਿਸ਼ ਨਾ ਕਰਨ। ਤੇ ਲੇਕਿਨ ਇਹ ਵੇ ਕਿ ਜਿਹੜੀ ਸਾਡਾ ਗੈਰਤ ਦਾ ਜਾਂ ਇੱਜ਼ਤ ਦੇ ਜਿਹੜੇ ਸਟੈਂਡਰਡ ਬਣਾਏ ਗਏ ਨਾ, ਉਹਦੇ ਵਿੱਚ ਸਾਡੇ ਵਿੱਚ ਵੀ ਕੋਝਾਂ ਹੈ ਨੇ ਔਰ ਉਹਨਾਂ ਨੂੰ ਠੀਕ ਕਰਨ ਦੀ ਲੋੜ ਹੈ। ਨਹੀਂ ਅਸੀਂ ਕਹਿ ਸਕਦੇ ਕਿ ਨਹੀਂ। ਬਿਲਕੁਲ 100%। ਹੁਣ ਤੁਸੀਂ ਖੁਸ਼ ਹੋ ਗਏ? ਕੋਝਾਂ ਹੈਗੀਆਂ ਨੇ, ਕੋਝਾਂ ਨੂੰ ਠੀਕ ਕਰਨ ਦੀ ਲੋੜ ਨਹੀਂ, ਬਿਲਕੁਲ ਹੈ ਇਸ਼ੂਜ਼ ਹੈ ਨੇ, ਲੇਕਿਨ ਜਿਸ ਵੇਲੇ ਅਸੀਂ ਕੀ ਆਂਦੇ ਨੇ ਆਪਣਾ ਸਵਾਲ ਜਵਾਬ ਨਾ ਕਰ ਲਈਏ। ਹਾਂਜੀ, ਸਵਾਲ ਜਵਾਬ ਦਾ ਮਤਲਬ ਟਾਈਮ ਹੈ ਥੋੜਾ ਜਿਹਾ ਇਹਨਾਂ ਨੂੰ, ਆਈ ਥਿੰਕ ਕਾਫੀ ਲੋਕ ਨੇ ਤੇ ਅਸੀਂ ਥੋੜਾ ਜਿਹਾ ਇਹਨੂੰ ਅਬਰਪਟ ਬੈਠੇ ਨੇ ਸਾਹਮਣੇ। ਹਾਂਜੀ ਇਹਨਾਂ ਨੂੰ ਮਾਈਕ ਦਿਓ ਜੀ। ਪਹਿਲੇ ਸਵਾਣੀ ਨੂੰ ਦੇ ਦਈਏ ਅਸੀਂ। ਪਹਿਲੇ ਅਸੀਂ ਬੀਬੀ ਨੂੰ ਦੇਣਾ ਚਾਹੁੰਦੇ ਹਾਂ। ਆਹਾ, ਨਹੀਂ ਤੁਹਾਡੇ ਕੋਲ ਮਾਈਕ ਸੀ ਤੇ ਤੁਸੀਂ ਬੋਲ ਲੈਂਦੇ। ਚਲੋ ਕੋਈ ਨਹੀਂ, ਚਲੋ। ਹਾਏ ਤੁਹਾਡੇ ਦੁੱਖ ਨਹੀਂ ਦੇਖੇ ਜਾਂਦੇ। ਅਸੀਂ ਜਿਹੜੀ ਸਾਡੀ ਆਨਰ ਕਿਲਿੰਗ ਵਾਲੀ ਸਵਾਣੀ ਹੈ ਨਾ, ਉਹਨਾਂ ਨੂੰ ਅਸੀਂ ਸੈਟੀਸਫਾਈ ਕਰਨਾ ਹੈ। ਹੈਲੋ, ਹਾਂਜੀ। ਸਭ ਤੋਂ ਪਹਿਲਾਂ ਤਾਂ ਇਸ ਡਿਸਕਸ਼ਨ ਲਈ ਥੈਂਕ ਯੂ। ਮੈਂ ਉਦੋਂ ਦੀ ਸੁਣ ਰਹੀ ਹਾਂ ਔਰ 3-4 ਗੱਲਾਂ ਮੈਂ ਕੈਚ ਕੀਤੀਆਂ ਜਿਨ੍ਹਾਂ ਨੂੰ ਮੈਂ ਜ਼ਰੂਰ ਕਰਨਾ ਚਾਹੂੰਗੀ। ਸੌਰੀ ਮੈਂ ਸ਼ਾਇਦ ਥੋੜਾ ਜਿਹਾ ਲੰਬਾ ਟਾਈਮ ਲੈ ਲਵਾਂ। ਹਾਂਜੀ ਬਿਲਕੁਲ ਕਰਾਉਂਗੀ ਜੀ। ਮੇਰਾ ਨਾਮ ਹਰਿੰਦਰ ਸੈਣੀ ਆ ਜੀ, ਇੰਡੀਆ ਨੂੰ ਬਿਲੋਂਗ ਕਰਦੀ ਹਾਂ। ਕੈਨੇਡਾ 'ਚ ਪਿਛਲੇ 45-46 ਸਾਲਾਂ ਤੋਂ ਰਹਿ ਰਹੀ ਹਾਂ। ਬੜੀ ਖੁਸ਼ੀ ਆ ਕਿ ਇਸ ਵੇਲੇ ਨੰਬਰਸ ਥੋੜ੍ਹੇ ਜਿਹੇ ਜ਼ਿਆਦਾ ਆ। ਜਦੋਂ ਅਸੀਂ ਪ੍ਰੈਜੈਂਟੇਸ਼ਨ ਕੀਤੀ ਉਹਦੇ ਨਾਲੋਂ ਹੁਣ ਨੰਬਰ ਵਧੇ ਹੋਏ ਆ। ਖੁਸ਼ ਹਾਂ ਉਸ ਗੱਲ 'ਚ। ਮੈਂ ਕਹਿਣਾ ਇਹ ਚਾਹੁੰਦੀ ਹਾਂ ਕਿ ਸਭ ਤੋਂ ਪਹਿਲਾਂ ਇੱਕ ਗੱਲ ਤੇ ਬਹੁਤ ਸਾਨੂੰ ਨਾ ਇੱਥੇ ਗੌਰ ਕਰਨ ਦੀ ਜ਼ੋਰ ਹੈ। ਰਜ਼ਾ ਸਾਹਿਬ ਪਲੀਜ਼ ਗੌਰ ਕਰਿਓ। ਮੈਨੂੰ ਪਤਾ ਤੁਸੀਂ ਅਨਾਉਂਸ ਕੀਤਾ ਸੀ, ਜਦੋਂ ਉੱਧਰ ਡਿਸਕਸ਼ਨ ਚੱਲ ਰਹੀ ਲੋਕੀ ਇੰਨਾ ਰੌਲਾ ਪਾ ਰਹੇ ਆ, ਕੁਛ ਖਾਸ ਸ਼ਾਇਦ ਮਹਿਮਾਨ ਆਉਂਦੇ ਆ, ਆਲ ਆਫ ਅ ਸਡਨ ਤੁਹਾਡੇ ਸੋਸ਼ਲ ਮੀਡੀਆ ਵਾਲੇ, ਯੂਟਿਊਬਰਸ, ਇੱਕ ਤਾਂ ਹੈਗਾ ਤੁਸੀਂ ਰਿਕਾਰਡ ਕਰ ਰਹੇ ਹੋ, ਇੱਕ ਤੁਸੀਂ ਨਾਲ ਆਪਣੀ ਕਮੈਂਟਰੀ ਵੀ ਕਰ ਰਹੇ ਹੋ। ਆਮ ਸੌਰੀ, ਦਿਸ ਇਜ਼ ਨਾਟ ਐਕਸੈਪਟੇਬਲ। Quite right. ਦਿਸ ਇਜ਼ ਰੋਂਗ।
ਅਸੀਂ ਹਜ਼ਾਰਾਂ ਡਾਲਰ ਖਰਚ ਕਰਕੇ ਇਸ ਕਾਨਫਰੰਸ ਦੇ ਵਿੱਚ ਆਏ ਹੋਏ ਆ, ਇੱਥੇ ਕੁਝ ਸੁਣ ਸਕੀਏ, ਕੁਝ ਸਮਝ ਸਕੀਏ, ਆਪਣੀ ਜ਼ੁਬਾਨ ਨੂੰ ਪ੍ਰਮੋਟ ਕਰ ਸਕੀਏ, ਨੋਟ ਕਿ ਤੁਹਾਡੇ YouTube ਚੈਨਲਸ ਦੇ ਲਈ ਤੁਹਾਨੂੰ ਕੰਟੈਂਟ ਮਿਲੇ। ਸੌਰੀ, ਰਿਕਾਰਡ ਕਰੋ, ਕਮੈਂਟ ਬਾਜ਼ੀ ਨਾ ਕਰੋ। ਇਧਰਲੇ ਪਾਸੇ ਹਾਲੇ ਵੀ ਉਹ ਜੈਂਟਲਮੈਨ ਗੱਲ ਕਰ ਰਹੇ, ਚੌਥੀ ਲੇਨ 'ਚ ਮੈਂ ਤੁਹਾਨੂੰ ਬਹੁਤ ਦੇਰ ਤੋਂ ਦੇਖ ਰਹੀ ਸੀ, ਕਦੀ ਪੌੜੀਆਂ ਤੋਂ ਉੱਤੇ ਉਧਰ ਨੂੰ ਮੂੰਹ ਕਰਕੇ ਗੱਲਾਂ, ਪੌੜੀਆਂ ਕਿ ਕੀ ਆ, ਕਦੀ ਉਧਰ ਨੂੰ ਗੱਲਾਂ ਕਰ ਰਹੇ ਹੋ, ਕਦੀ ਆਪਸ 'ਚ ਕਰ ਰਹੇ ਹੋ। ਹੱਦ ਹੋ ਗਈ। ਅਸੀਂ ਇੱਥੇ ਸਾਰੇ ਬੈਠੇ ਆ ਉਹਨਾਂ ਨੂੰ ਸੁਣਨ ਲਈ, ਨੋਟ ਤੁਹਾਨੂੰ ਸੁਣਨ ਲਈ। ਮੈਂ ਇਹ ਨਹੀਂ ਕਹਿੰਦੀ ਮੈਨੂੰ ਤੁਹਾਡੀਆਂ ਗੱਲਾਂ ਸੁਣ ਰਹੀਆਂ, ਪਰ ਇੰਟਰਪਟ ਹੁੰਦਾ। ਓਕੇ, ਉਹ ਜੋ ਕਹਿ ਰਹੇ ਆ ਉਧਰੋਂ ਧਿਆਨ ਹਟ ਕੇ ਤੁਹਾਡੇ ਵੱਲ ਜਾਂਦਾ। ਪਲੀਜ਼ ਕੰਸੀਡਰ ਕਰੋ ਇਸ ਗੱਲ ਨੂੰ ਕਿ ਬਹੁਤ ਲੋਕ ਬੈਠੇ ਜੋ ਉਹਨਾਂ ਨੂੰ ਸੁਣਨਾ ਚਾਹੁੰਦੇ ਆ। ਆਈ ਰੀਲੀ ਐਪਰੀਸ਼ੀਏਟ ਕਿ ਪਲੀਜ਼ ਆਉਣ ਵਾਲੇ ਟਾਈਮ 'ਚ ਅਗਲੇ 2 ਦਿਨਾਂ 'ਚ ਇਹ ਬਿਹੇਵੀਅਰ ਨੂੰ ਰਿਪੀਟ ਨਾ ਕਰੋ। ਓਕੇ, ਥੈਂਕ ਯੂ। ਬੜੀ ਮਿਹਰਬਾਨੀ, ਬਹੁਤ ਧੰਨਵਾਦ। ਹੁਣ ਮੈਂ ਤੁਹਾਡੀ ਡਿਸਕਸ਼ਨ ਤੇ ਆਉਣਾ ਚਾਹੁੰਦੀ ਹਾਂ। ਬਿਲਕੁਲ, ਆਓ ਜੀ, ਬਿਸਮਿਲ੍ਲਾ। ਤੁਸੀਂ ਆਮ ਸੋ ਸੌਰੀ ਕਿਉਂਕਿ ਨਾ ਨਵੇਂ ਸੁਣ ਰਹੇ ਆ, ਯਾਦ ਨਹੀਂ ਹੈਗੇ। ਤੁਸੀਂ ਇੱਕ ਗੱਲ ਕੀਤੀ ਸੀ ਕਿ ਬੇਟੇ ਜੇ ਇੱਕ ਹੋ ਗਿਆ ਤੇ ਮਾਂ ਦੂਜਾ ਵੀ ਐਕਸਪੈਕਟ ਕਰਦੀ ਆ। ਮਾਂ ਨਹੀਂ, ਟੱਬਰ ਸਾਰਾ। ਚਲੋ, ਟੱਬਰ ਸਾਰਾ। ਤੇ ਮੈਂ ਉਹਦੇ 'ਚ ਸਿਰਫ ਮਾਂ ਦੇ ਰੋਲ ਤੇ ਗੱਲ ਕਰਨਾ ਚਾਹੂੰਗੀ ਕਿ ਜੇ ਮਾਂ ਕਹਿੰਦੀ ਆ ਕਿ ਪੁੱਤਰਾਂ ਨੂੰ ਬੋਟੀਆਂ ਦੇ ਦੀ ਆ, ਇਹਨੂੰ ਬੋਟੀ ਐਜ਼ ਅ ਥਿੰਗ ਹੀਅਰ, ਤੇ ਉਹਦੇ 'ਚ ਮੈਂ ਮਾਂ ਨੂੰ ਐਕਚੁਅਲੀ ਕਸੂਰਵਾਰ ਕਹੂੰਗੀ, ਕਿਉਂਕਿ ਸਭ ਤੋਂ ਪਹਿਲਾਂ ਮਾਂ ਨੂੰ ਇਸ ਅਹਿਸਾਸ ਦੀ ਲੋੜ ਆ ਕਿ ਉਹਨੇ ਉਸ ਬੱਚੀ ਨੂੰ ਪੈਦਾ ਕੀਤਾ, ਉਹ ਖੁਦ ਵੀ ਇੱਕ ਔਰਤ ਹੈ ਤੇ ਕੱਲ ਨੂੰ ਉਸ ਬੱਚੀ ਨੇ ਵੀ ਇੱਕ ਔਰਤ ਬਣਨਾ। ਉਹ ਆਪਣੇ ਆਪ ਨੂੰ ਕਸੂਰਵਾਰ ਠਹਿਰਾਉਂਦੀ ਬੱਚੀ ਪੈਦਾ ਕਰਕੇ। ਇਹੀ ਤਾਂ ਸਾਡੇ ਕਲਚਰ ਦੀ ਤਰਾਸਦੀ ਆ ਕਿ ਔਰਤ ਬੱਚੀ ਨੂੰ, ਔਰਤ ਨੂੰ ਪੈਦਾ ਕਰਕੇ ਉਹੀ ਉਹਨੂੰ ਉਹਨਾਂ ਦੁੱਖਾਂ ਚੋਂ ਲੰਘਾਉਂਦੀ ਆ ਜਿਹਨਾਂ ਤੋਂ ਉਹਨੂੰ ਬਚਾਉਣ ਦੀ ਜ਼ਰੂਰਤ ਹੈਗੀ ਆ। ਸੋ ਇਹਦੇ ਲਈ ਸਾਰੀਆਂ ਔਰਤਾਂ ਨੂੰ ਇਸ ਗੱਲ ਤੇ ਗੌਰ ਕਰਨ ਦੀ ਲੋੜ ਹੈ ਕਿ ਅਸੀਂ ਆਪਣੀ ਜਨਰੇਸ਼ਨ, ਆਪਣੀਆਂ ਬੇਟੀਆਂ ਨੂੰ ਅਸੀਂ ਬਚਾਉਣਾ। ਮੈਂ ਖੁਦ 3 ਬੇਟੀਆਂ ਦੀ ਇੱਕ ਪ੍ਰਾਊਡ ਮਮ ਆ। ਸਾਰੀਆਂ ਬਹੁਤ ਪੜ੍ਹੀਆਂ ਲਿਖੀਆਂ, ਕੈਨੇਡਾ 'ਚ ਰਹਿੰਦੀਆਂ, ਆਪਣੀ ਜ਼ੁਬਾਨ ਦੇ ਨਾਲ ਵੀ ਕਨੈਕਟਡ ਹੈਗੀਆਂ, ਬੋਲਦੀਆਂ, ਪੜ੍ਹਦੀਆਂ, ਸਾਰਾ ਕੁਝ ਕਰਦੀਆਂ, ਔਰ ਪ੍ਰੋਫੈਸ਼ਨਲਸ ਵੀ ਹੈਗੀਆਂ। ਠੀਕ ਹੈ ਜੀ। ਸੋ ਇੱਕ ਤਾਂ ਇਹ ਗੱਲ ਸੀ ਜਿਹਦੇ ਤੇ ਮੈਂ ਗੱਲ ਕਰਨੀ ਸੀ। ਇਹ ਗੱਲ ਹੀ ਕਰ ਰਹੇ, ਸਵਾਲ ਤੇ ਕੋਈ ਸਵਾਲ ਨਹੀਂ, ਮੈਂ ਗੱਲਾਂ ਹੀ ਕਰਨੀਆਂ, ਮੇਰੇ ਕੋਲ ਕੋਈ ਸਵਾਲ ਨਹੀਂ ਹੈਗਾ। ਇੱਕ ਡਾਕਟਰ ਮਾਰੀਆ, ਤੁਸੀਂ ਗੱਲ ਕੀਤੀ ਕਿ ਕੰਟੈਂਟ ਕ੍ਰੀਏਟਰਸ, ਯਸ ਯੂ ਨੋ ਮੈਂ ਕੀ ਕਹਿਣ ਲੱਗੀ ਹਾਂ। ਮੈਂ ਆਪਣੇ ਆਪ ਨੂੰ ਸਿੱਖ ਤੋਂ ਪਹਿਲਾਂ ਇੱਕ ਪੰਜਾਬੀ ਮੰਨਦੀ ਹਾਂ। ਪੰਜਾਬੀ ਜ਼ੁਬਾਨ ਬੋਲਦੀ ਪੜ੍ਹਦੀ ਨਹੀਂ, ਗਾਉਂਦੀ ਵੀ ਹਾਂ, ਫੋਕ ਸਿੰਗਰ ਆ। ਉਹਨਾਂ ਮੁਲਕਾਂ 'ਚ ਰਹਿ ਕੇ ਪਿਛਲੇ ਆਲਮੋਸਟ 50 ਸਾਲਾਂ ਤੋਂ ਆਪਣੀ ਜ਼ੁਬਾਨ ਨੂੰ ਦੱਬ ਕੇ ਪ੍ਰਮੋਟ ਕਰ ਰਹੇ ਹਾਂ। ਠੀਕ ਹੈ ਜੀ। ਪਾਕਿਸਤਾਨ, ਇੰਡੀਆ ਦੋਨਾਂ ਦੇ ਪੰਜਾਬਾਂ ਨੂੰ ਰਲਾ ਕੇ ਉਤੋਂ ਵੀ ਜ਼ਿਆਦਾ ਵੱਡਾ ਪੰਜਾਬ ਹੁਣ ਉੱਥੇ ਬਣ ਚੁੱਕਾ, ਜਿਹਦੇ ਲਈ ਅਸੀਂ ਆਪਣੇ ਆਪ ਨੂੰ ਸਮਝਦੇ ਹਾਂ ਕਿ ਸਾਡਾ ਉਹਦੇ ਵਿੱਚ ਕਾਫੀ ਯੋਗਦਾਨ ਹੈ। ਨਾਟ ਮੀ ਐਜ਼ ਐਨ ਇੰਡੀਵਿਜੂਅਲ, ਪਰ ਅਸ ਪੰਜਾਬੀਜ਼ ਐਜ਼ ਅ ਕਮਿਊਨਿਟੀ। ਇੱਥੇ ਲੋਕਾਂ ਨੂੰ ਦੌਰਾ ਪਿਆ ਆ ਕਿ ਉਰਦੂ ਬੋਲੀ ਜਾਈਏ, ਹਿੰਦੀ ਬੋਲੀ ਜਾਈਏ। ਸੌਰੀ, ਮੈਨੂੰ ਬੋਲਦੇ ਸਾਹ ਵੀ ਚੜ ਰਿਹਾ, ਮੈਂ ਇੰਨੀ ਐਕਸਾਈਟਡ ਹੋਈ ਆ। ਪਰ ਉੱਥੇ ਇਹ ਦੌਰਾ ਨਹੀਂ ਹੈਗਾ। ਅਸੀਂ ਬਹੁਤ ਖੁਸ਼ ਹਾਂ। ਬਲਕਿ ਉੱਥੇ ਹਾਲੇ ਵੀ ਕੋਈ ਹਿੰਦੀ ਬੋਲਦਾ ਜਾਂ ਉਰਦੂ ਬੋਲਦਾ ਸੁਣੇ ਤਾਂ ਪਿੱਛੇ ਨੂੰ ਮੁੜ ਕੇ ਦੇਖੀਦਾ ਕਿ ਇਹ ਕੌਣ ਹੈ, ਵੀ ਇੱਥੇ ਕੌਣ ਆ ਗਿਆ ਹਿੰਦੀ ਬੋਲਣ ਵਾਲਾ, ਕਿਉਂਕਿ ਉੱਥੇ ਦੀ ਜਿਹੜੀ ਕਮਿਊਨਿਟੀ ਹੈ ਉਹ ਬਹੁਤ ਪੰਜਾਬੀ ਹੈਗੀ ਆ। ਤੇ ਜੇ ਇੱਕ ਤੁਸੀਂ ਕੰਟੈਂਟ ਵਾਲੀ ਗੱਲ ਨਾਲ ਮੈਂ ਬਿਲਕੁਲ ਸਹਿਮਤ ਨਹੀਂ, ਕਿਉਂਕਿ ਮੈਂ ਪਰਸਨਲੀ ਸੋਚਦੀ ਹਾਂ ਕਿ ਪੰਜਾਬੀਨੈਸ ਸਾਡੇ ਰਿਲੀਜਨ ਤੋਂ ਪਹਿਲਾਂ ਆਉਂਦੀ ਆ, ਔਰ ਮੈਂ ਕਦੇ ਕੋਈ ਇਹੋ ਜਿਹਾ ਕੰਟੈਂਟ ਦੇਖਿਆ ਵੀ ਨਹੀਂ। ਤੁਸੀਂ ਬਹੁਤ ਪੰਜਾਬੀ ਲੱਗਦੇ ਹੋ। ਲਵ ਦਾ ਫੁਲਕਾਰੀ ਮੈਂ ਬਹੁਤ ਸਾਰੀਆਂ ਓਨ ਕਰਦੀ ਹਾਂ, ਐਂਡ ਆਈ ਰੀਲੀ ਐਪਰੀਸ਼ੀਏਟ ਕਿ ਤੁਸੀਂ ਫੁਲਕਾਰੀ ਲੈ ਕੇ ਆਏ ਹੋ। ਇਹ ਸਾਡੇ ਵਿਰਸੇ ਦਾ, ਸਾਡੇ ਕਲਚਰ ਦਾ ਇਹ ਹਿੱਸਾ ਹੈਗਾ। ਮੈਨੂੰ ਪਤਾ ਹੁੰਦਾ ਕਿ ਫੁਲਕਾਰੀ ਇੰਨੀ ਸੋਹਣੀ ਲੱਗਣੀ ਤਾਂ ਮੈਂ ਵੀ ਲੈ ਕੇ ਆਣੀ ਸੀ, ਪਰ ਅਗਲੇ ਸਾਲ ਸੀ। ਠੀਕ ਹੈ ਜੀ। ਤੇ ਤੁਸੀਂ 1-2 ਗੱਲਾਂ ਹੋਰ ਵੀ ਕਹੀਆਂ ਸੀ, ਪਰ ਮੈਂ ਹੁਣ ਹੋਰ ਟਾਈਮ ਨਹੀਂ ਲੈਣਾ, ਕਿਉਂਕਿ ਜਿਹੜੀਆਂ ਜ਼ਿਆਦਾ ਜ਼ਰੂਰੀ ਸੀਗੀਆਂ ਉਹ ਮੈਂ ਕਰ ਲਈਆਂ। ਸਭ ਤੋਂ ਜ਼ਿਆਦਾ ਜ਼ਰੂਰੀ ਸੀ ਚੁੱਪ ਦੇ ਦਾਨ ਵਾਲੀ, ਕਿ ਪਲੀਜ਼ ਚੁੱਪ ਦਾ ਦਾਨ ਬਖਸ਼ੋ ਜਦੋਂ ਕੋਈ ਵੀ ਡਿਸਕਸ਼ਨ ਚੱਲ ਰਹੀ, ਕੋਈ ਵੀ ਬੋਲ ਰਿਹਾ। ਠੀਕ ਹੈ ਜੀ। ਥੈਂਕ ਯੂ ਸੋ ਮਚ। ਮਿਹਰਬਾਨੀ। ਟਾਈਮ ਵੀ ਬੜਾ ਥੋੜਾ ਹੋ ਗਿਆ। ਮੇਰਾ ਅਸਲ ਕਮੈਂਟ ਸੀ ਇੱਕ ਆਨਰ ਕਿਲਿੰਗ ਦੇ ਉੱਪਰ। ਮੇਰਾ ਸਵਾਲ ਵੀ ਹੈ ਕਿ ਮੇਰੇ ਵੇਖਣ ਦੇ ਵਿੱਚ ਆਨਰ ਕਿਲਿੰਗ ਜਿਹੜੀ ਹੈ ਨਾ, ਇਹ ਐਗਰੀਕਲਚਰ ਸੁਸਾਇਟੀ ਦੇ ਨਾਲ ਆ ਕੇ ਜ਼ਿਆਦਾ ਜੁੜੀ ਹੈ, ਪਸ਼ੂ ਪਾਲ ਚੋਵੇਂ ਨਹੀਂ ਸੀ। ਫਿਰ ਕਲਾਸ ਡਿਫਰੈਂਸ ਦੇ ਅੰਦਰ ਇੰਤਹਾਈ ਥੱਲੇ ਵਾਲੀ ਕਲਾਸ ਤੇ ਇੰਤਹਾਈ ਉੱਪਰ ਵਾਲੀ ਕਲਾਸ ਡਿਫਰੈਂਟ ਨੇ, ਬਿਲਕੁਲ ਮਿਡਲ ਕਲਾਸੀਆਂ ਤੋਂ। ਸੋ ਆਨਰ ਕਿਲਿੰਗ ਚਾਹੇ ਉਹ ਹੀਰ ਦੀ ਹੋਵੇ ਜਾਂ ਹੀਰ ਤੋਂ ਬਹੁਤ ਪਹਿਲੇ, ਅਗਰ ਅਸੀਂ 80 ਤੋਂ ਇਹਨੂੰ ਚੁੱਕੀਏ
ਤਾਂ ਸੱਸੀ ਤੋਂ ਲੈ ਕੇ ਅੱਜ ਤੱਕ ਦੀ ਔਰਤ ਦੇ ਵਿੱਚ ਆਨਰ ਕਿਲਿੰਗ ਮੇਰੇ ਵੇਖਣ 'ਚ ਕਲਾਸ ਦੇ ਨਾਲ ਜੁੜੀ ਹੋਈ ਹੈ। ਨੈਣ ਸੁਖ ਜੀ, ਤੁਹਾਡਾ ਕੀ ਖਿਆਲ ਹੈ? ਹਾਂ, ਕਾਫੀ ਤੁਹਾਡੀ ਗੱਲ 'ਚ ਵਜ਼ਨ ਹੈ। ਦੂਸਰਾ ਮੇਰੇ ਜ਼ਿਹਨ ਵਿੱਚ ਆ ਰਿਹਾ ਸੀ ਕਿ ਦੇਖੋ ਜਿਹੜੇ ਪੰਜਾਬੀ ਨੇ ਨਾ, ਮੈਨੂੰ ਨਹੀਂ ਪਤਾ ਕਿਸੇ ਹੋਰ ਬੋਲੀ ਚੇਂਜ ਹੋਏਗਾ ਕਿ ਨਹੀਂ, ਪੰਜਾਬੀ ਜਿਹੜੇ ਨੇ ਨਾ ਰੱਬ ਤੋਂ ਵੀ ਪਹਿਲਾਂ ਮਾਂ ਨੂੰ ਯਾਦ ਕਰਦੇ ਨੇ ਦੁੱਖ 'ਚ ਨਾ। ਰੱਬ ਬਾਅਦ ਵਿੱਚ ਉਹਨਾਂ ਨੂੰ ਯਾਦ ਆਉਂਦਾ, ਇੱਕਦਮ ਤਕਲੀਫ ਹੁੰਦੀ ਇਹਨਾਂ ਨੂੰ, ਅਤੇ ਉਹਨਾਂ ਨੂੰ ਉਸੇ ਟਾਈਮ ਮਾਂ ਯਾਦ ਆਉਂਦੀ ਹੈ। ਅਤੇ ਜਿਹੜੇ ਸਾਡੇ ਰਿਸ਼ਤੇ ਨੇ ਔਰਤ ਦੇ ਮਰਦ 'ਤੇ, ਜਿਹੜੀ ਸ਼ਾਜ਼ੀਆ ਨਾਲ ਗੱਲ ਕੀਤੀ ਸੀ ਨਾ, ਮੈਂ ਉਹਦੇ ਨਾਲ ਕਾਫੀ ਜ਼ਿਆਦਾ ਐਗਰੀ ਕਰਨਾ ਕਿ ਪੂਰਾ ਬਹੁਤ ਸਾਰਾ ਅਸੀਂ ਸਮਝਿਆ ਕਿ ਜਿਸ ਤਰ੍ਹਾਂ ਸਭ ਕੁਝ ਨਾ ਵੈਸਟ ਵੱਲੋਂ ਆ ਰਿਹਾ। ਸਾਡੇ ਇੱਥੇ ਬਹੁਤ ਕੁਝ ਜਿਹੜਾ ਸੀ ਨਾ ਆਲਰੇਡੀ ਹੈ, ਮਤਲਬ ਧੀਆਂ ਨੂੰ ਮਾਵਾਂ ਵਾਂਗੂ, ਪਿਓ ਮਾਵਾਂ ਵਾਂਗੂ ਸਮਝਦੇ ਨੇ। ਜਿਹੜਾ ਵਾਕਿਆ ਹੋ ਜਾਂਦਾ ਨਾ ਆਨਰ ਕਿਲਿੰਗ ਦਾ, ਇਹ ਕੋਈ ਇਸ ਤਰ੍ਹਾਂ ਨਹੀਂ। ਹਾਂ, ਚਲੋ ਗੱਲ ਮੈਂ ਕਰਨਾ ਚਾਹੁੰਦੀ ਹਾਂ। ਸਾਡਾ ਇਸ ਵਕਤ ਸਭ ਤੋਂ ਵੱਡਾ ਮਸਲਾ ਹੈ ਵੇ ਕਿ ਜਿਹੜੀ ਸਾਡੀ ਆਉਣ ਵਾਲੀ ਨਸਲ ਹੈ ਨਾ, ਜਿਹੜੀ ਸਾਡੇ ਬੱਚੇ ਨੇ, ਸਟੂਡੈਂਟ ਨੇ, ਉਹ ਇੱਕ ਐਸੇ ਦੁਰਾਹੇ 'ਤੇ ਖਲੋਤੇ ਨੇ ਜਿਹੜੇ ਕਿ ਸਿਰਫ ਲਵਾਜ਼ੀ ਨਾਲ ਜੁੜੇ ਨੇ। ਉਹਦੇ ਵਿੱਚ ਲਿਬਰਲਿਜ਼ਮ, ਫੈਮਿਨਿਜ਼ਮ, ਮਾਡਰਨਿਜ਼ਮ ਅਤੇ ਬਾਕੀ ਫਿਰ ਮੇਰੀ ਹੋਂਦ। ਇਹ ਤੁਸੀਂ ਜਿਸ ਦਿਨ ਕਿਸੇ ਵੀ ਇਲਾਜ ਨਾਲ ਮੁਕਾ ਦਿੱਤਾ ਨਾ, ਜਾਂ ਤਾਂ ਉਹਨਾਂ ਨੂੰ ਸਮਝਾ ਕੇ ਕਿ ਫਿਲਹਾਲ ਸਾਨੂੰ ਇਹਨਾਂ ਦੀ ਜ਼ਰੂਰਤ ਨਹੀਂ, ਜਾਂ ਉਹਨਾਂ ਨੂੰ ਦੇ ਕੇ, ਲੇਕਿਨ ਇਹ ਰੋਲੇ ਜਿਸ ਦਿਨ ਮੁੱਕ ਜਾਣਗੇ, ਉਸ ਦਿਨ ਫਿਰ ਸਾਨੂੰ ਪਤਾ ਲੱਗੇਗਾ ਕਿ ਸਾਡੇ ਕੋਲ ਹਰ ਚੀਜ਼ ਦਾ ਵਿਜ਼ਡਮ ਮੌਜੂਦ ਹੈ। ਸਾਨੂੰ ਸਿਰਫ ਜਾ ਕੇ ਵੇਖਣ ਦੀ ਲੋੜ ਹੈ। ਅਸੀਂ ਉਹਨੂੰ ਵੇਖ ਕੇ ਆਪਣੀ ਲਾਈਫ 'ਤੇ ਰੈਪਲੀਕੇਟ ਕਰਕੇ ਆਪਣੇ ਸਾਰੇ ਪ੍ਰੋਬਲਮ ਹੱਲ ਕਰ ਸਕਦੇ ਹਾਂ। ਸਾਨੂੰ ਵੈਸਟ ਵੱਲ ਵੇਖਣ ਦੀ ਲੋੜ ਨਹੀਂ, ਕਿਉਂਕਿ ਉਹਨਾਂ ਦੇ ਆਪਣੇ ਇੰਡੀਜਨਸ ਮਾਡਲ ਨੇ। ਅਸਾਂ ਅੱਜ ਤੱਕ ਆਪਣਾ ਕੋਈ ਫਿਲੋਸੋਫੀਕਲ ਇੰਡੀਜਨਸ ਮਾਡਲ ਨਹੀਂ ਵੇਖਿਆ। ਅਤੇ ਅਗਰ ਤੁਹਾਨੂੰ ਇਹ ਦੱਸਿਆ ਜਾਏ ਕਿ ਸਾਡੇ ਕੋਲ ਮੌਜੂਦ ਨੇ, ਤਾਂ ਫਿਰ ਇਹ ਬਹੁਤ ਹੈਰਤ ਹੋਵੇਗੀ। ਅਸੀਂ ਅੱਜ ਤੱਕ ਇੱਥੇ ਜਿਹੜਾ ਉਹਨਾਂ ਕੋਲ ਸਾਡਾ ਗਜ਼ਲ ਹੈ ਜਾਂ ਨਜ਼ਮ ਹੈ ਜਾਂ ਜੋ ਵੀ ਹੈ, ਲਿਟਰੇਰੀ ਜੌਨਰਾਜ਼ ਨੇ, ਜੋ ਵੀ ਨੇ, ਇਹਨਾਂ ਦਾ ਹਰ ਜਗ੍ਹਾ ਦੇ ਨਾਲ ਜੁੜਤ ਹੁੰਦੀ ਹੈ। ਮੇਰਾ ਪੁਆਇੰਟ ਸਿਰਫ ਹੈ ਵੇ, ਅਗਰ ਕਿਸੇ ਦੀ ਆਨਰ ਕਿਲਿੰਗ ਵੀ ਹੁੰਦੀ ਹੈ ਤਾਂ ਇੱਕ ਕ੍ਰਾਈਮ ਹੈ, ਹਰ ਬੰਦੇ ਨੂੰ ਉਹਦੇ ਵਾਸਤੇ ਉੱਠਣਾ ਚਾਹੀਦਾ ਹੈ। ਅਤੇ ਆਨਰ ਕਿਲਿੰਗ ਦਾ ਤਾਲੁਕ ਜਿਹੜਾ ਹੈ ਉਹ ਬਹੁਤ ਸਾਰੀਆਂ ਚੀਜ਼ਾਂ ਨਾਲ ਹੋ ਸਕਦਾ ਹੈ। ਤੁਹਾਡਾ ਬਲੱਡ ਪ੍ਰੈਸ਼ਰ ਹਾਈ ਹੋਵੇ, ਤੁਸੀਂ ਮਾਰ ਕੇ ਉਹਦੇ ਬਾਅਦ ਤੁਸੀਂ ਪ੍ਰਾਪਰਟੀ ਲੈਣੀ ਹੋਵੇ, ਉਹ ਇੱਕ ਬਿਲਕੁਲ ਸਾਈਡ ਹੈ। ਜੋ ਹੀ ਤੁਸੀਂ ਆਨਰ ਕਿਲਿੰਗ ਨੂੰ ਆਪਣੀ ਜ਼ਿੰਦਗੀ 'ਚ, ਆਪਣੀ ਬੱਚੀ ਦੀ ਜ਼ਿੰਦਗੀ 'ਚ ਲੈ ਕੇ ਆਉਂਦੇ ਹੋ, ਅਤੇ ਇਸ ਚੀਜ਼ਾਂ ਨੂੰ ਇਸ ਤਰ੍ਹਾਂ ਬਾਈਨਰੀ ਅਪੋਜੀਸ਼ਨ 'ਚ ਪਾਉਂਦੇ ਹੋ, ਉਹ ਬਾਈਨਰੀ ਅਪੋਜੀਸ਼ਨ 'ਚ ਪਾ ਕੇ ਇੱਕ ਤਰਫ ਉਹ ਖਲੋਤੀ ਹੈ ਕਿ ਹੁਣ ਮੈਂ ਮਾਡਰਨ ਬਣੀ ਅਤੇ ਮੈਂ ਪੰਜਾਬਣ ਨਹੀਂ ਬਣ ਸਕਦੀ, ਮੈਂ ਪੰਜਾਬਣ ਬਣੀ ਅਤੇ ਮੈਂ ਮਾਡਰਨ ਨਹੀਂ ਬਣ ਸਕਦੀ, ਮੈਂ ਪੇਂਡੂ ਹਾਂ, ਮੈਂ ਨਹੀਂ ਪੇਂਡੂ ਹਾਂ। ਅਸੀਂ ਪਹਿਲਾਂ ਉਹਨਾਂ ਨੂੰ ਇਹ ਤਾਂ ਦੱਸ ਲਈਏ ਕਿ ਤੂੰ ਪੇਂਡੂ ਹੋਣ ਦੇ ਬਾਅਦ ਵੀ ਬਹੁਤ ਜ਼ਿਆਦਾ ਮਾਡਰਨ ਹੋ ਸਕਦੀ। ਅਗਰ ਅਸੀਂ ਇਹ ਲਫ਼ਜ਼ ਹੀ ਇਸਤੇਮਾਲ ਕਰਨਾ, ਮੈਨੂੰ ਇਹਦੇ ਤੋਂ ਬਹੁਤ ਚਿੜ ਹੈ। ਪਰ ਤੇਰੀ ਪਿੰਡ ਨਾਲ ਕਨੈਕਸ਼ਨ ਨੂੰ ਤੈਨੂੰ ਮੁਕਾਉਣ ਦੀ ਲੋੜ ਕੋਈ ਨਹੀਂ, ਤੈਨੂੰ ਪੰਜਾਬੀ ਛੱਡਣ ਦੀ ਲੋੜ ਕੋਈ ਨਹੀਂ, ਤੈਨੂੰ ਪੜ੍ਹਾ ਲਿਖਾ ਲੱਗਣ ਵਾਸਤੇ ਆਪਣੇ ਆਪ ਨੂੰ ਇੱਕ ਸਰਟਨ ਅਟਾਇਰ 'ਚ ਲਿਆਉਣ ਦੀ ਲੋੜ ਕੋਈ ਨਹੀਂ, ਤੈਨੂੰ ਕੋਈ ਫਿਲਾਸਫੀਜ਼ ਜਿਹੜੀਆਂ ਨੇ ਇੰਪੋਰਟ ਕਰਨ ਦੀ ਲੋੜ ਕੋਈ ਨਹੀਂ। ਮੇਰਾ ਜ਼ਾਤੀ ਖਿਆਲ ਹੈ, ਇਹਦੇ ਨਾਲ ਡਿਸਐਗਰੀ ਤੇ ਐਗਰੀ ਕੀਤਾ ਜਾ ਸਕਦਾ ਜੀ। ਇੱਕ ਛੋਟੀ ਜਿਹੀ ਗੱਲ, ਮੁਹੰਮਦ ਬੂਟਾ ਮੇਰਾ ਨਾਮ ਹੈ, ਪੱਤੋ ਕਿਤੋਂ ਤਸ਼ਰੀਫ ਲਿਆਇਆ। ਇੱਕ ਛੋਟੀ ਜਿਹੀ ਗੱਲ ਹੈ ਕਿ ਕਾਸ਼ ਅਸੀਂ ਪੰਜਾਂ ਪਾਣੀਆਂ ਨੂੰ ਲੈ ਕੇ ਉਹਨਾਂ ਦੀ ਸਿਆਹੀ ਬਣਾ ਕੇ ਤੇ ਉਹਦੀ ਕਲਮ ਦੇ ਨਾਲ ਪੰਜਾਬੀ ਲਿਖਦੇ। ਅਸੀਂ ਦੂਜੇ ਪਾਸੇ ਟੁਰ ਪਏ ਹਾਂ, ਪੰਜਾਂ ਪਾਣੀਆਂ ਨੂੰ ਲੈ ਕੇ ਪਾਣੀ ਅਸੀਂ ਪੰਜਾਬੀ ਨੂੰ ਧੋਣ ਤੇ ਲੱਕ ਬੱਧਾ ਹੋਇਆ, ਬਜਾਏ ਕਿ ਅਸੀਂ ਸਿਆਹੀ ਲੈ ਪੰਜਾਂ ਪਾਣੀਆਂ ਦੀ ਤੇ ਪੰਜਾਬ ਦੀ ਆਵਾਜ਼ ਨੂੰ ਬੁਲੰਦ ਕਰਦੇ। ਬਹੁਤ ਸੋਹਣੀ ਗੱਲ। ਮੈਂ ਸਾਡਾ ਜਿਹੜਾ ਨਾ ਟਾਈਮ ਦਾ ਕਾਟ ਸੀ, ਤੇ ਟਾਈਮ ਜਿਹੜਾ ਹੈ ਹੋ ਗਿਆ, ਖਤਮ ਹੋ ਗਿਆ ਹੈ। ਤੇ ਸਵਾਲ ਵੀ ਮੇਰੇ ਖਿਆਲ ਸਵਾਲ ਤੋਂ ਜ਼ਿਆਦਾ ਕਮੈਂਟਸ ਹਨ, ਪਰ ਮੈਂ ਸ਼ੁਕਰੀਆ, ਆਪਣਾ ਧੰਨਵਾਦ ਸਾਰਿਆਂ ਦਾ ਜਿਹੜਾ ਬਹੁਤ ਸੋਹਣਾ ਬੋਲੇ ਨੇ। ਮੈਨੂੰ ਤਾਂ ਬੋਲਣ ਦੀ ਲੋੜ ਹੀ ਨਹੀਂ ਪਈ, ਸਾਰਾ ਇਹਨਾਂ ਨੇ ਬਹੁਤ ਸੋਹਣਾ ਹੈਂਡਲ ਕਰ ਲਿਆ, ਤੇ ਥੈਂਕ ਯੂ ਸੋ ਮਚ। ਅਸੀਂ ਫਿਰ ਆਈ ਥਿੰਕ ਓਵਰ ਟੂ ਉਸਮਾਨ। ਬਹੁਤ ਸ਼ੁਕਰੀਆ ਜੀ, ਥੈਂਕ ਯੂ ਸੋ ਮਚ। ਆਪਣੇ ਪਰੋਣੇ ਵਾਸਤੇ ਢੇਰ ਸਾਰੀਆਂ ਤਾਲੀਆਂ, ਔਰ ਮੋਡਰੇਟਰ ਵਾਸਤੇ ਵੀ। ਇੱਥੇ ਅਗਰ ਫਰੰਟ ਤੇ ਆ ਜਾਓ, ਇੱਕ ਯਾਦਗਾਰੀ ਤਸਵੀਰ ਬਣ ਜਾਏ, ਔਰ ਕਾਨਫਰੰਸ ਦੀ ਤਰਫੋਂ ਕੁਝ ਤੋਹਫੇ ਨੇ, ਕੁਝ ਤਹਾਇਫ ਨੇ, ਵੀ ਤੁਹਾਨੂੰ ਦੇ ਦਿੱਤੇ ਜਾਣ। ਜਲਦੀ ਨਾਲ ਤਸਵੀਰ ਸੋਹਣੀ ਜੀ ਬਣਾ ਦਿਓ ਫੋਟੋਗ੍ਰਾਫਰ ਸਾਹਿਬ। ਲਓ ਜੀ, ਫੈਮਿਨਿਜ਼ਮ ਜਿਹੜਾ ਹੈ ਉਹ ਤੇ ਹੁਣ ਮੁੱਕ ਗਿਆ। ਹੁਣ ਅਗਾਂਹ ਲਿਟਰੇਚਰ ਵੱਲ ਨੂੰ ਜਾਣਦੇ ਆ। ਫੈਮਿਨਿਜ਼ਮ ਤੇ ਬੜੀ ਮਾਡਰਨ ਟਰਮ ਹੈ, ਅਸੀਂ ਸ਼ੁਰੂ ਤੋਂ ਹੀ ਫੈਮਿਨਿਸਟ ਹਾਂ। ਮਤਲਬ ਇਹ ਤਾਂ ਗੋਰੇ ਨੇ ਸਾਨੂੰ ਹੁਣ ਆ ਕੇ ਫੈਮਿਨਿਜ਼ਮ ਦੱਸਿਆ, ਅਸੀਂ ਸ਼ੁਰੂ ਤੋਂ ਹੀ ਫੈਮਿਨਿਸਟ ਹਾਂ, ਕਿਉਂਕਿ ਘਰ ਦੀਆਂ ਕੁੰਜੀਆਂ ਧੀ ਨੂੰ ਦਿੱਤੀਆਂ ਜਾਂਦੀਆਂ ਸਨ, ਇਹਦਾ ਵੀ ਜ਼ਿਕਰ ਹੋਇਆ। ਔਰ ਕੋਈ ਵੀ ਸ਼ੈ ਬਾਹਰੋਂ ਆਏ ਤਾਂ ਪਹਿਲਾਂ ਧੀ ਨੂੰ ਫੜਾਈ ਜਾਂਦੀ ਹੈ ਕਿ ਲੈ ਤੂੰ ਵੰਡ, ਸੈਂਸ ਆਫ ਅਥਾਰਟੀ ਹੈ।
ਤੇ ਜਿਹੜੇ ਘਾਟ ਨੇ ਉਹਨਾਂ ਦੀ ਵੀ ਗੱਲ ਹੋਏਗੀ, ਆਨਰ ਕਿਲਿੰਗ ਤੋਂ ਲੈ ਕੇ ਤੇ ਰੇਪ ਕੇਸਿਸ ਦੀ ਗੱਲ ਕੁਝ ਲੋਕਾਂ ਨੇ ਇੱਥੇ ਚੁੱਕੀ ਹੈ, ਸਵਾਲ ਚੁੱਕਿਆ। ਲੇਕਿਨ ਇਹ ਡਾਟਾ ਜਿਹੜਾ ਅਗਰ ਯੂਰਪ ਅਮਰੀਕਾ 'ਚ ਵੇਖੋਗੇ ਤਾਂ ਉੱਥੇ ਵੀ ਤੁਹਾਨੂੰ ਬਹੁਤ ਜ਼ਿਆਦਾ ਮਿਲੇਗਾ। ਸੋ ਦੈਟਸ ਅ ਗਲੋਬਲ ਫਿਨੋਮੀਨਾ। ਜੀ ਅਗਲੇ ਸੈਸ਼ਨ ਨਾਲ ਅਸੀਂ ਜਾਣਾ ਤਸਵੀਰ ਬਣਾ ਲਈ ਜਾਏ ਤਾਂ ਕਿ ਅਗਲੇ ਸੈਸ਼ਨ ਨਾਲ ਅਸੀਂ ਵਧੀਏ। ਹੜੱਪਨ ਸਿਵਲਾਈਜੇਸ਼ਨ ਕਹਿ ਰਹੇ ਨੇ ਹੁਣ ਹਿਸਟੋਰੀਅਨ ਇਸ ਚੀਜ਼ ਨੂੰ। ਹੜੱਪਾ ਦੀ ਬੋਲੀ ਜਿਹੜੀ ਹੈ ਉਹ ਅਗਰ ਕਦੀ ਖੁੱਲੀ ਤੇ ਪੰਜਾਬ ਦੀ ਬੋਲੀ ਹੋਵੇਗੀ। ਮੰਨਿਆ ਜਾਂਦਾ ਹੈ ਕਿ ਹੜੱਪਨ ਸਿਵਲਾਈਜੇਸ਼ਨ 'ਚ ਜਿਹੜੀ ਬੋਲੀ ਸੀ ਉਹ ਪੰਜਾਬੀ ਦੀ ਅਰਲੀਐਸਟ ਫਾਰਮ ਹੋ ਸਕਦੀ ਹੈ। ਤੇ ਜਦੋਂ ਹੜੱਪਾ ਖੁੱਲਿਆ, ਮੌਂਜੋਦੜੋ ਦੇ ਬਾਰੇ ਪਤਾ ਚੱਲਿਆ ਤੇ ਫਿਰ ਪਤਾ ਚੱਲੇਗਾ ਕਿ ਪੰਜਾਬੀ ਕਿੱਥੇ ਨੇ। ਤਸਵੀਰਾਂ ਜਿਹੜੀਆਂ ਨੇ ਉਹ ਓਵਰਫਲੋ ਹੋ ਗਈਆਂ ਨੇ ਮੇਰੇ ਸਾਹਮਣੇ। ਮੈਂ ਜਿੰਨਾ ਮਰਜ਼ੀ ਕੂਕਦਾ ਰਵਾਂ, ਤਸਵੀਰਾਂ ਬਾਜ਼ੀ ਲੈ ਗਈਆਂ ਨੇ। ਇਹ ਮੁੱਕਣਗੀਆਂ ਤੇ ਮੈਂ ਤੁਹਾਡੇ ਨਾਲ ਮੁਖਾਤਬ ਹੋਵਾਂਗਾ, ਕੋਈ ਗੱਲ ਕਰਨ ਦੀ ਕੋਸ਼ਿਸ਼ ਕਰਾਂਗਾ। ਹਾਲੇ ਤੇ ਦੋ ਹੀ ਨੇ ਤੇ ਜਿੰਜੀ ਅਗਰ ਤੀਜੇ ਨਜ਼ਰ ਆ ਗਏ ਤਾਂ ਲਾ ਦਿਆਂਗੇ। ਤੁਸੀਂ ਇਹ ਕੱਪ ਸ਼ਪ ਚਕਾ ਦਿਓ ਨਾ ਤੇ ਮਾਈਕ ਲਾ ਦਿਓ। ਜੀ ਦੋਸਤੋ, ਦੋ ਪੰਜਾਬਾਂ 'ਚ ਵੀ ਕੰਧ ਹੈ ਤੇ ਇਸ ਵੇਲੇ ਮੇਰੇ ਔਰ ਤੁਹਾਡੇ 'ਚ ਵੀ ਇੱਕ ਛੋਟੀ ਜਿਹੀ ਮੁਹੱਬਤ ਭਰੀ ਤਸਵੀਰਾਂ ਵਾਲੀ ਕੰਧ ਹੈ। ਜਿੰਜੀ ਹਟੇਗੀ ਮੈਂ ਤੁਹਾਡੇ ਨਾਲ ਗੱਲਬਾਤ ਸਾਂਝੀ ਕਰਾਂਗਾ। ਤੇ ਡਾਕਟਰ ਮਾਰੀਆ ਆਪਣੀ ਨਸ਼ਿਸ਼ ਤੇ ਅਗਰ ਬੈਠ ਜਾਣ, ਬਾਕੀ ਦੋਸਤ ਵੀ ਬੈਠ ਜਾਣ ਤੇ ਮੈਡਮ ਦੁਬਾਰਾ ਤੁਹਾਨੂੰ ਲੈਕਚਰ ਨਹੀਂ ਦੇਣਗੀਆਂ ਕਿ ਪੰਜਾਬੀ ਚੁੱਪ ਕਰਕੇ ਗੱਲ ਨਹੀਂ ਸੁਣਦੇ। ਜਿਨ੍ਹਾਂ ਦੋਸਤਾਂ ਨੂੰ ਕਿਹਾ ਗਿਆ ਵੀ ਆਪਣੀ ਗੱਲ ਤੇ ਗੌਰ ਕਰਨ, ਅਗਲੇ ਵੀ 2 ਦਿਨ ਇੱਥੇ ਹੀ ਆਉਣਾ ਤੇ ਚੁੱਪ ਕਰਕੇ ਅਗਰ ਗੱਲ ਸੁਣ ਲੋਗੇ ਤੇ ਚੰਗਾ ਰਹੇਗਾ। ਇਹ ਜਗ੍ਹਾ ਖਾਲੀ ਕਰਾ ਦਿਓ। ਆਰਗੇਨਾਈਜ਼ਰਸ ਜਿਹੜੇ ਨੇ, ਸੈਸ਼ਨ ਸ਼ੁਰੂ ਹੋਣ ਲੱਗਾ ਤੇ ਦੋਸਤ ਮੈਨੂੰ ਬਾਏ ਬਾਏ ਕਰਕੇ ਬਾਹਰ ਨੂੰ ਜਾ ਰਹੇ ਨੇ। ਕੈਸੀ ਸੋਹਣੀ ਰੰਗ ਬਣਾਇਆ ਜੀ। ਜੀ ਮੇਰਾ ਸੈਸ਼ਨ ਜਿਹੜੇ ਦੋਸਤ ਸੁਣਨ ਆਏ ਨੇ ਉਹ ਤੇ ਬਹਿ ਹੀ ਜਾਓ। ਜਿਹੜੇ ਜਾ ਰਹੇ ਨੇ ਉਹਨਾਂ ਨੂੰ ਡੱਕ ਨਹੀਂ ਸਕਦੇ, ਲੇਕਿਨ ਕੁਝ ਦੋਸਤ ਖਾਸ ਮੇਰੀ ਦਾਵਤ ਤੇ ਆਏ ਨੇ, ਉਹਨਾਂ ਦਾ ਢੇਰ ਧੰਨਵਾਦ ਔਰ ਬਾਕੀਆਂ ਦਾ ਉਸ ਤੋਂ ਦੂਣਾ ਧੰਨਵਾਦ ਹੈ। ਇਹ ਜਗ੍ਹਾ ਖਾਲੀ ਅਗਰ ਕਰ ਦਿਓ ਤਾਂ ਕਿ ਇਹਨੂੰ ਸ਼ੁਰੂ ਕਰੀਏ। ਬਾਜਵਾ ਸਾਹਿਬ ਦੇ ਸੈਸ਼ਨ ਤੇ ਨਾ ਬਹਿਣ ਵਾਲੇ ਸੱਜਣਾ ਦੇ ਨਾਂ ਇੱਕ ਲਤੀਫਾ ਹੈ। ਮੌਲਵੀ ਅਜ਼ਾਨ ਪਿਆ ਦਿੰਦਾ ਆਇਆ, ਸਰਦਾਰ ਜਿਹੜੇ ਇਹ ਫੈਮਿਨਿਜ਼ਮ ਇੱਥੇ ਤੇ ਨਹੀਂ ਲੜਨ ਲੱਗ ਪਿਆ। ਭੈਣ ਮੇਰੀ ਚੁੱਪ ਕਰ ਜਾਓ। ਉਹ ਮੌਲਵੀ ਅਜ਼ਾਨ ਪਿਆ ਦਿੰਦਾ ਆਇਆ ਨਾ ਤੇ ਇੱਕ ਜੱਟ ਨੇ ਘਰ ਨੂੰ ਦੌੜ ਲਾ ਦਿੱਤੀ ਤੇ ਦੂਰੂ ਸੱਤ ਆਦੀ ਬੁੱਢੀ ਨੂੰ ਕਹਿੰਦਾ ਹੈ ਕਿ ਨੀ ਫੱਤੋ ਕਲਮਾ ਨਾ ਭਰੀ। ਇਹ ਉਹੀਓ ਮੌਲਵੀ ਜਿਹੜਾ ਮੇਰੇ ਨਾਲ ਲੜਿਆ ਸੀ। ਮੈਨੂੰ ਇਹ ਲੱਗਦਾ ਹੈ ਕਿ ਬਾਜਵਾ ਸਾਹਿਬ ਦੇ ਜ਼ਾਤੀ ਇਖਤਲਾਫ ਦੀ ਵਜ੍ਹਾ ਤੋਂ ਸਾਰਾ ਹਾਲ ਵੇਲਾ ਹੋ ਗਿਆ ਤੇ ਬਾਜਵਾ ਸਾਹਿਬ ਨੂੰ ਇੰਨੀ ਵਾਰੀ ਰੋਕਿਆ ਕਿ ਬੰਦਿਆਂ ਨਾਲ ਨਾ ਲੜੇ ਕਰੋ, ਨਹੀਂ ਤਾਂ ਫਿਰ ਇਹ ਵੀ ਫੈਮਿਨਿਸਟ ਹੀ ਨਿਕਲਣਗੇ। ਉਹ ਚਲੇ ਤਾਂ ਗਏ ਨਾ। ਜੀ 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 ਉਹ ਸੈਟਿੰਗ ਅਸੀਂ ਵੇਖ ਰਹੇ ਸਾਂ। ਮੈਂ ਨਹੀਂ ਜੀ ਘੁਲਦਾ, ਕਿਸੇ ਨਾਲ ਨਹੀਂ ਲੜਦਾ। ਮੈਂ ਕੋਸ਼ਿਸ਼ ਕਰਨਾ ਨਾ ਲੜਿਆ ਜਾਵੇ ਤੇ ਜਿਹੜੇ ਦੋਸਤ ਮੇਰੇ ਤੋਂ ਨਾਰਾਜ਼ ਨੇ ਉਹ ਰਾਜ਼ੀ ਹੋ ਜਾਣ, ਕਿਉਂਕਿ ਮੈਂ ਕਿਸੇ ਦੀ ਲੜਾਈ ਜਿਹੜੀ ਉਹ ਨਹੀਂ ਚੱਕ ਸਕਦਾ ਭਾਰ ਇਸ ਗੱਲ ਦਾ। ਸੋ ਜਨਾਬ ਆਪਣੇ ਆਪ ਨੂੰ ਆਪ ਹੀ ਦਾਵਤ ਦੇਣ ਲੱਗੇ ਹਾਂ, ਕਿਉਂਕਿ ਮੈਂ ਮੋਡਰੇਟ ਕਰ ਰਿਹਾ ਇਸ ਸੈਸ਼ਨ ਨੂੰ ਤੇ ਇਸ ਲਈ ਆਪਣੇ ਆਪ ਨੂੰ ਆਪ ਹੀ ਦਾਵਤ ਦੇਣਾ। ਜਨਾਬ ਇੱਥੇ ਇੱਕ ਮੁੰਡਾ ਲਗਾ ਫਿਰਦਾ, ਉਹਦਾ ਨਾਂ ਅਲੀ ਉਸਮਾਨ ਬਾਜਵਾ ਹੈ। ਉਹ ਕਹਾਣੀ ਲਿਖਦਾ, ਰੇਡੀਓ ਦੇ ਨਾਲ ਜੌਬ ਕਰਦਾ, ਐਕਟਿੰਗ ਕਰਦਾ ਔਰ ਕਹਿ ਲਓ ਕਿ ਮੀਡੀਆ ਪਰਸਨ ਹੈ ਔਰ ਇਸ ਸੈਸ਼ਨ ਨੂੰ ਮੋਡਰੇਟ ਕਰੇਗਾ। ਹੁਣ ਉਸ ਕੁਰਸੀ ਤੇ ਜਾ ਕੇ ਮੈਂ ਦੱਸਾਂਗਾ ਕਿ ਉਹ ਕੀ ਕਹੇਗਾ। ਜੀ ਦੋਸਤੋ, ਮੇਰਾ ਨਾਮ ਹੈ ਅਲੀ ਉਸਮਾਨ ਬਾਜਵਾ। ਬਹੁਤ ਸ਼ੁਕਰੀਆ ਇੰਟਰਨੈਸ਼ਨਲ ਪੰਜਾਬੀ ਕਾਨਫਰੰਸ ਦਾ ਕਿ ਉਹਨਾਂ ਨੇ ਮੌਕਾ ਦਿੱਤਾ ਇੱਥੇ ਬਹਿਣ ਦਾ ਔਰ ਇਹ ਗੱਲਬਾਤ ਸਾਂਝੀ ਕਰਨ ਦਾ। ਇਹਨੂੰ ਕਹਿੰਦੇ ਨੇ ਥੀਏਟ੍ਰੀਕਲ ਪਰਫਾਰਮੈਂਸ। ਮੇਰਾ ਥੀਏਟਰ ਨਾਲ ਵੀ ਤਾਲੁਕ ਹੈ ਕਿ ਇੱਕ ਹੀ ਕਿਰਦਾਰ ਜਿਹੜਾ ਉਹ 2 ਕਿਰਦਾਰ ਬਣ ਕੇ ਵੀ ਤੁਹਾਨੂੰ ਵਿਖਾਉਂਦਾ। ਕਈ ਦਫਾ ਸਵਾਣੀ ਬਣ ਕੇ, ਬੰਦਾ ਬਣ ਕੇ, ਜਾਂ 2 ਮੁਖਤਲਿਫ ਕਿਰਦਾਰ। ਚਲੋ ਉਹਦਾ ਇੱਕ ਰੰਗ ਸਮਝ ਲਿਆ ਜਾਵੇ। ਲਿਟਰੇਚਰ ਦੀ ਗੱਲ ਕਰਨੀ ਅਸੀਂ
ਫਿਕਸ਼ਨ ਦੀ ਗੱਲ ਕਰਨੀ ਹੈ, ਖਾਸਤਰ ਪੰਜਾਬੀ ਲਿਟਰੇਚਰ ਦੀ ਗੱਲ ਕਰਨੀ ਹੈ। ਪੰਜਾਬੀ ਲਿਟਰੇਚਰ ਦੀ ਜਦੋਂ ਗੱਲ ਹੁੰਦੀ ਹੈ ਤਾਂ ਹਮੇਸ਼ਾ ਸੂਫੀ ਬਾਬਿਆਂ ਦਾ ਨਾਂ ਜ਼ੇਹਨ 'ਚ ਆਉਂਦਾ, ਲੇਕਿਨ ਸਾਰੀ ਦੁਨੀਆ ਦੀਆਂ ਜ਼ੁਬਾਨਾਂ ਵਿੱਚ ਕਲਾਸਿਕ ਲਿਟਰੇਚਰ ਮੌਜੂਦ ਹੈ। ਲੇਕਿਨ ਉਸ ਤੋਂ ਬਾਅਦ ਕੀ ਹੋਇਆ ਉਹਨਾਂ ਜ਼ੁਬਾਨਾਂ ਵਿੱਚ, ਉਹਦੀ ਗੱਲ ਜਿਹੜੀ ਹੈ ਉਹ ਲੋਕ ਅੱਜ ਕੱਲ੍ਹ ਆਪਣੇ ਆਪਣੇ ਮੁਲਕਾਂ 'ਚ ਕਰ ਰਹੇ ਨੇ। ਸਾਡੇ ਪੰਜਾਬ 'ਚ ਜਦੋਂ ਕੋਈ ਗੱਲ ਹੋਵੇ ਤਾਂ ਸੂਫੀ ਬਾਬੇ ਦਾ ਜ਼ਿਕਰ ਹੁੰਦਾ, ਉੱਥੇ ਸ਼ੁਰੂ ਹੋ ਕੇ ਉੱਥੇ ਖਤਮ ਹੋ ਜਾਂਦਾ। ਲੇਕਿਨ ਦੁਨੀਆ ਬੜੀ ਵੱਡੀ ਹੈ, ਫਿਕਸ਼ਨ ਬਹੁਤ ਵੱਡਾ ਹੈ। 21ਵੀਂ ਸਦੀ ਜਿਹਨੂੰ ਤੁਸੀਂ ਕਹਿੰਦੇ ਹੋ 21st ਸੈਂਚੁਰੀ 2000 'ਚ ਸ਼ੁਰੂ ਹੋਈ, 2026 ਆ ਗਿਆ ਆਲਮੋਸਟ, ਅਤੇ 26 ਸਾਲਾਂ 'ਚ ਵੀ ਕੁਝ ਲਿਖਿਆ ਗਿਆ ਹੋਵੇਗਾ। ਉਸ ਬਾਰੇ ਜਾਣਨ ਦੀ ਕੋਸ਼ਿਸ਼ ਕਰਾਂਗੇ ਕਿ ਸੂਫੀ ਬਾਬਿਆਂ ਤੋਂ ਬਾਅਦ ਜੰਮਣ ਵਾਲੇ ਲੋਕ ਕਿਹੜੇ ਭੁਗਤਾਨ ਭੁਗਤ ਕੇ ਗਏ ਔਰ ਅੱਜ ਕੱਲ੍ਹ ਉਹ ਕੀ ਲਿਖਦੇ ਨੇ ਪਏ, ਉਹਨਾਂ ਦੇ ਮੌਜ਼ੂਆਤ ਕੀ ਨੇ, ਇੰਟਰਨੈਸ਼ਨਲੀ ਕੀ ਲਿਖਿਆ ਜਾਂਦਾ ਪਿਆ, ਕਿਆ ਅਸੀਂ ਉਹਨਾਂ ਨਾਲ ਲੱਗਾ ਖਾ ਰਹੇ ਹਾਂ ਜਾਂ ਉਹ ਸਾਡੇ ਨਾਲ ਲੱਗਾ ਖਾਂਦੇ ਨੇ। ਸਾਡੇ ਜਿਹੜੇ ਪਹਿਲੇ ਪ੍ਰਾਹੁਣੇ ਨੇ ਉਹਨਾਂ ਨੂੰ ਦਾਵਤ ਦਿਆਂਗਾ, ਉਹ ਇੱਕ ਕਹਾਣੀਕਾਰ, ਨਾਵਲਕਾਰ ਤੇ ਹੈ ਹੀ ਨੇ, ਤਰਜਮਾਕਾਰ ਨੇ ਔਰ ਡਿਪਾਰਟਮੈਂਟ ਵਜੋਂ ਸਰਕਾਰੀ ਤੌਰ ਤੇ ਸਰਵਿਸਿਜ਼ ਦਿੰਦੇ ਰਹੇ। ਫਿਕਸ਼ਨ ਔਰ ਨਾਨ ਫਿਕਸ਼ਨ ਦੋਵੇਂ ਹੀ ਉਹਨਾਂ ਨੇ ਟਰਾਂਸਲੇਟ ਕੀਤਾ। ਅਫਰੀਕੀ ਕਹਾਣੀਆਂ ਤੋਂ ਲੈ ਕੇ ਤੇ ਐਨੀ ਐਗਨੋ ਤੱਕ ਦੇ ਨਾਵਲ ਨੂੰ ਟਰਾਂਸਲੇਟ ਕਰਨਾ ਔਰ ਢੇਰ ਸਾਰਾ ਹੋਰ ਕੰਮ ਕੋਠੀ ਨੰਬਰ 8 ਦੇ ਖਾਲਿਕ ਕਵਾਂਗਾ, ਕਿਉਂਕਿ ਰਾਈਟਰ ਕਹਿਣਾ ਅਜੀਬ ਜਿਹਾ ਲੱਗਦਾ ਸੀ। ਤਖਲੀਕ ਕਰਨੇ, ਚੀਜ਼ਾਂ ਬਣਾਉਂਦੇ ਆ, ਕਰੈਕਟਰ ਬਣਾਉਂਦੇ ਆ। ਮੁਰਾਦ ਹੈ ਮੇਰੀ ਹਮੀਦ ਰਾਜ਼ੀ ਸਾਹਿਬ ਤੋਂ। ਢੇਰ ਸਾਰੀਆਂ ਤਾਲੀਆਂ, ਹਮੀਦ ਰਾਜ਼ੀ ਸਾਹਿਬ ਸਟੇਜ ਉੱਤੇ ਆ ਜਾਣ। ਸਾਡਾ ਦੂਜਾ ਨਾਂ ਜਿਹੜਾ ਹੈ ਉਹ ਇੱਕ ਐਸੇ ਰਾਈਟਰ ਨੇ ਜਿਨ੍ਹਾਂ ਨੇ ਸ਼ਾਇਰੀ ਤੋਂ ਸ਼ੁਰੂ ਕੀਤਾ ਔਰ ਉਹ ਆਪਣੀ ਗਾਥਾ ਸੁਣਾਉਣ ਲੱਗਿਆਂ, ਕਹਾਣੀ ਸੁਣਾਉਣ ਲੱਗਿਆਂ ਹਮੇਸ਼ਾ ਦੱਸਦੇ ਨੇ ਕਿ ਉਹਨਾਂ ਨੂੰ ਕਿਸੇ ਨੇ ਕਿਹਾ ਕਿ ਉਰਦੂ ਤੇ ਸਾਰੇ ਹੀ ਲਿਖਦੇ ਨੇ, ਪੰਜਾਬੀ ਕੌਣ ਲਿਖੇਗਾ। ਇਹ ਉਹ ਫਿਕਰਾ ਸੀ ਜਿਸ ਤੋਂ ਬਾਅਦ ਉਹਨਾਂ ਨੇ ਹਮੇਸ਼ ਪੰਜਾਬੀ ਲਿਖੀ। ਉਹ ਢੇਰ ਸਾਰੀਆਂ ਕਿਤਾਬਾਂ ਪੰਜਾਬੀ ਫਿਕਸ਼ਨ ਦੀ ਝੋਲੀ ਪਾਈਆਂ। ਇੱਕ ਨਾਮ ਹੈ ਜਿਹਦੇ ਬਾਰੇ ਅਕਸਰ ਜ਼ਿਕਰ ਹੁੰਦਾ, ਜਿਹਨੂੰ ਟਾਹਾਂ ਅਵਾਰਡ ਕਿਹਾ ਜਾਂਦਾ। ਸਾਊਥ ਏਸ਼ੀਆ ਦੀਆਂ ਜਿੰਨੀਆਂ ਜ਼ੁਬਾਨਾਂ ਨੇ ਉਹਨਾਂ 'ਚ ਪੈਸੇ ਦੇ ਇਤਬਾਰ ਨਾਲ, ਕਿਉਂਕਿ ਅਵਾਰਡ ਦੇ ਕਈ ਕੈਟੇਗਰੀਜ਼ ਹੁੰਦੀਆਂ ਨੇ, ਪੈਸੇ ਦੇ ਇਤਬਾਰ ਨਾਲ ਸਭ ਤੋਂ ਮਹਿੰਗਾ ਅਵਾਰਡ ਪੰਜਾਬੀ ਦੇ ਵਿੱਚ ਦਿੱਤਾ ਜਾਂਦਾ। ਡਿਸਪਾਇਟ ਦਿਸ ਕਿ ਇੱਥੇ ਉਰਦੂ, ਹਿੰਦੀ, ਤਮਿਲ, ਤੇਲਗੂ, ਗੁਜਰਾਤੀ, ਪਸ਼ਤੋ, ਸਿੰਧੀ, ਕੰਨੜਾ, ਹੋਰ ਵੀ ਢੇਰ ਸਾਰੀਆਂ ਜ਼ੁਬਾਨਾਂ ਨੇ ਸਬ ਕੰਟੀਨੈਂਟਸ, ਉਹਨਾਂ 'ਚ ਲਿਖਿਆ ਜਾਂਦਾ। ਲੇਕਿਨ ਪੰਜਾਬੀ ਅਗਰ ਤੁਸੀਂ ਲਿਖਦੇ ਹੋ ਤਾਂ ਪੈਸੇ ਵਜੋਂ ਇੱਕ ਬੜਾ ਭਰਵਾਂ ਇਨਾਮ ਤੁਹਾਨੂੰ ਟਾਹਾਂ ਮਿਲਦਾ। ਉਸ ਇਨਾਮ ਨੂੰ 2 ਵਾਰੀ ਜਿੱਤਣ ਵਾਲੇ ਰਾਈਟਰ ਸਾਡੇ ਨਾਲ ਇੱਥੇ ਮੌਜੂਦ ਨੇ, ਤੁਹਾਡੇ ਨਾਲ ਮੁਖਾਤਬ ਵੀ ਹੋਣਗੇ, ਤੁਹਾਡੇ ਸਵਾਲਾਂ ਦਾ ਜਵਾਬ ਵੀ ਦੇਣਗੇ। ਮੁਰਾਦ ਹੈ ਮੇਰੀ ਜ਼ੁਬੈਰ ਅਹਿਮਦ ਸਾਹਿਬ ਤੋਂ ਕਿ ਉਹ ਸਟੇਜ ਉੱਤੇ ਆਉਣ। ਅੰਗਰੇਜ਼ੀ ਦੇ ਪ੍ਰੋਫੈਸਰ ਰਹੇ ਨੇ, ਸਾਰੀ ਉਮਰ ਅੰਗਰੇਜ਼ੀ ਪੜ੍ਹਾਈ, ਲਿਖੀ ਪੰਜਾਬੀ। ਸੋ ਇਹ 2 ਜੀ ਸਾਡੇ ਨਾਲ ਮੌਜੂਦ ਨੇ। ਲਿਟਰੇਚਰ ਦੀਆਂ ਗੱਲਾਂ ਢੇਰ ਸਾਰੀਆਂ ਕਰਾਂਗੇ। ਅਗਲੇ ਦਿਨ ਪੰਜਾਬੀ ਸੰਗਤ ਪਾਕਿਸਤਾਨ ਸਾਡਾ ਇੱਕ ਇੱਥੇ ਸੰਗਤ ਅਦਬੀ, ਉਹਦੇ ਵਿੱਚ ਅਸੀਂ ਇੱਕ ਸੈਸ਼ਨ ਕੀਤਾ। ਉਹਦੇ ਵਿੱਚ ਅਸੀਂ ਅਜੋਕੀ ਪੰਜਾਬੀ ਕਹਾਣੀ 'ਤੇ ਗੱਲ ਕੀਤੀ ਅਤੇ ਕਹਿ ਲਓ ਤੱਤੇ ਤਾਏ ਹੀ ਇਹ ਸੈਸ਼ਨ ਮਿਲ ਗਿਆ ਅਤੇ ਤਿਆਰੀ ਬਣੀ ਬਣਾਈ ਪਈ ਹੋਈ ਹੈ। ਬਤੌਰ ਕਹਾਣੀਕਾਰ ਮੈਂ ਜਦੋਂ ਕਹਾਣੀ ਪੜ੍ਹਨਾ ਪੰਜਾਬੀ ਦੀ ਤਾਂ ਪਤਾ ਇਹ ਚੱਲਦਾ ਹੈ ਕਿ ਜਿਹੜਾ ਫਿਕਸ਼ਨ ਹੈ ਉਹ ਪੰਜਾਬੀ 'ਚ ਥੋੜ੍ਹਾ ਦੇਰ ਨਾਲ ਆਇਆ। ਔਰ ਅਗਰ ਮੈਂ ਪਾਕਿਸਤਾਨ ਦੀ ਗੱਲ ਕਰਾਂ ਤਾਂ ਸ਼ਾਇਰੀ ਬਹੁਤੀ ਹੁੰਦੀ ਹੈ ਅਤੇ ਕਹਾਣੀ ਘੱਟ ਲਿਖੀ ਜਾਂਦੀ ਹੈ, ਨਾਵਲ ਘੱਟ ਲਿਖਿਆ ਜਾਂਦਾ। ਇਹ ਸਾਰੇ ਸਿਨਾਰੀਓ 'ਚ ਅਸੀਂ ਸਮਝਣ ਦੀ ਕੋਸ਼ਿਸ਼ ਕਰਾਂਗੇ ਕਿ ਕੁਆਂਟਿਟੀ ਕੁਆਲਿਟੀ ਜਿਹੜੀ ਹੈ ਉਹਦੀ ਵੰਡ ਕੀ ਹੈ, ਕੁਆਂਟਿਟੀ ਘੱਟ ਕਿਉਂ ਹੈ, ਇਹ ਸਾਰੀਆਂ ਚੀਜ਼ਾਂ ਕੀ ਹਨ। ਗੱਲ ਨੂੰ ਛੋਹਨੇ ਹਾਂ ਅਸੀਂ, ਤਰਜਮੇ ਤੋਂ ਹੀ ਛੋਹ ਲੈਂਦੇ ਹਾਂ, ਫਿਕਸ਼ਨ ਨਾਲ ਅਸੀਂ ਬਾਅਦ ਨੂੰ ਗਾਂਹ ਨੂੰ ਮੁੜਾਂਗੇ। ਸਾਰੀ ਦੁਨੀਆ ਦੇ ਵਿੱਚ ਸਾਇੰਸ ਜਿਹੜੀ ਉਹ ਤਰਜਮੇ ਨਾਲ ਗਾਂਹ ਪਹੁੰਚੀ। ਕਦੀਮ ਯੂਨਾਨ ਤੋਂ ਲੈ ਕੇ, ਗ੍ਰੀਸ ਤੋਂ ਲੈ ਕੇ, ਅਰਬ ਵਰਲਡ ਤੱਕ, ਅਰਬਾਂ ਤੋਂ ਲੈ ਕੇ ਯੂਰਪ ਤੱਕ, ਔਰ ਯੂਰਪ ਤੋਂ ਲੈ ਕੇ ਤੇ ਫਿਰ ਬਾਕੀ ਥਾਵਾਂ ਤੱਕ ਤਰਜਮੇ ਦੇ ਨਾਲ ਚੀਜ਼ਾਂ ਪਹੁੰਚੀਆਂ। ਫਿਕਸ਼ਨ ਦਾ ਬਹੁਤ ਜ਼ਿਆਦਾ ਤਰਜਮਾ ਹੁੰਦਾ। ਪਾਕਿਸਤਾਨ ਦੀ ਗੱਲ ਕਰੀਏ ਤੇ ਉਰਦੂ ਔਰ ਪੰਜਾਬੀ ਔਰ ਬਾਕੀ ਜ਼ੁਬਾਨਾਂ 'ਚ ਤਰਜਮਾ ਕੀਤਾ ਜਾਂਦਾ। ਲੇਕਿਨ ਮੈਂ ਸਿੱਧਾ ਹੀ ਸਵਾਲ ਪੁੱਛ ਲਵਾਂਗਾ, ਬਜਾਏ ਸੀਗਾ ਟਾਈਮ ਜ਼ਾਇਆ ਹੋਵੇ, ਕਿ ਸਾਡੀ ਜ਼ੁਬਾਨ ਦਾ ਤਰਜਮਾ ਕੌਣ ਕਰੇਗਾ ਦੁਨੀਆ ਦੀਆਂ ਜ਼ੁਬਾਨਾਂ ਦੇ ਵਿੱਚ। ਅਗਰ ਅਫਰੀਕਨ ਲਿਟਰੇਚਰ ਦਾ ਤਰਜਮਾ ਯੂਰਪੀਅਨਸ ਪੜ੍ਹਦੇ ਨੇ ਪਏ, ਅਗਰ ਐਨੀ ਐਗਨੋ ਆਪਣੀ ਜ਼ੁਬਾਨ ਵਿੱਚ ਲਿਖਦੀ ਹੈ, ਅਗਰ ਮੁਰਾਕਾਮੀ ਆਪਣੀ ਜ਼ੁਬਾਨ ਵਿੱਚ ਲਿਖਦਾ ਔਰ ਦੁਨੀਆ ਪੜ੍ਹਦੀ ਹੈ, ਤੇ ਪੰਜਾਬੀ ਦਾ ਲਿਟਰੇਚਰ ਅੰਗਰੇਜ਼ੀ ਦੇ ਵਿੱਚ ਕੌਣ ਟਰਾਂਸਲੇਟ ਕਰੇਗਾ? ਇਹਦਾ ਜ਼ਿੰਮੇਦਾਰ ਕੌਣ ਹੈ? ਔਰ ਅੰਗਰੇਜ਼ੀ ਤੋਂ ਇਲਾਵਾ ਫਰੈਂਚ ਵਿੱਚ, ਜਰਮਨ ਵਿੱਚ, ਇਟਾਲੀਅਨ ਵਿੱਚ, ਮੈਂਡਰਿਨ ਵਿੱਚ, ਦੁਨੀਆ ਦੀਆਂ ਵੱਡੀਆਂ ਜ਼ੁਬਾਨਾਂ 'ਚ ਕੌਣ ਟਰਾਂਸਲੇਟ ਕਰੇਗਾ? ਇਹਦੀ ਜ਼ਿੰਮੇਦਾਰੀ ਕਿਹਦੀ ਹੈ? ਜਾਂ ਕਦੇ ਸਾਡਾ ਇਸ ਬਾਰੇ ਧਿਆਨ ਵੀ ਗਿਆ ਜਾਂ ਨਹੀਂ? ਇਹ ਸਵਾਲ ਜਿਹੜਾ ਹੈ ਉਹ ਮੈਂ ਕਰਾਂਗਾ ਹਮੀਦ ਰਾਜ਼ੀ ਸਾਹਿਬ ਤੋਂ, ਕਿਉਂਕਿ ਉਹ ਤਰਜਮਾਕਾਰ ਨੇ। ਹਮੀਦ ਰਾਜ਼ੀ ਸਾਹਿਬ ਸਾਨੂੰ ਦੱਸਿਆ ਜੇ ਕਿ ਇਹਦੀ ਕੋਈ ਰੀਤ ਹੈ ਵੀ ਹੈ ਪਾਕਿਸਤਾਨ 'ਚ ਕਿ ਖਾਸ ਕਰ ਪੰਜਾਬੀ ਦਾ ਤਰਜਮਾ ਬਾਕੀ ਜ਼ੁਬਾਨਾਂ ਦੇ ਵਿੱਚ ਹੋਣਾ, ਔਰ ਅਗਰ ਨਹੀਂ ਹੁੰਦਾ ਤਾਂ ਉਹਦੇ ਕੀ ਕਾਰਨ ਹੋ ਸਕਦੇ ਨੇ? ਹਾਂਜੀ, ਮੇਰੇ ਖਿਆਲ ਆਵਾਜ਼ ਆ ਰਹੀ ਜੀ ਜੀ। ਅੱਛਾ, ਜਿਸ ਵੇਲੇ ਤੁਸੀਂ ਉਹ ਗੱਲ ਸ਼ੁਰੂ ਕੀਤੀ ਤੇ ਮੈਂ ਤਾਂ ਸਮਝਿਆ ਸੀ ਕਿ ਤੁਸੀਂ ਪਹਿਲੇ ਜੋ ਇੰਟਰਨੈਸ਼ਨਲ
ਮਤਲਬ ਲਿਟਰੇਚਰ ਹੈ ਉਹਦਾ ਕਿਸ ਹੱਦ ਤੱਕ ਤਰਜਮਾ ਹੋਇਆ ਹੈ, ਤੇ ਉਹ ਵੀ ਇੱਕ ਗੱਲ ਰੈਲੇਵੈਂਟ ਹੋ ਸਕਦੀ ਸੀ। ਬਹਰਹਾਲ ਜਿਹੜੀ ਤੁਸੀਂ ਗੱਲ ਪੁੱਛ ਰਹੇ ਹੋ, ਮੇਰਾ ਖਿਆਲ ਹੈ ਕਿ ਸਾਨੂੰ ਸਭ ਤੋਂ ਪਹਿਲੇ ਤੇ ਪੰਜਾਬੀ ਨਸਰ ਵਿੱਚ ਜਿਹੜਾ ਹੈ ਉਹ ਰੱਜ ਕੇ ਲਿਖਣਾ ਪਵੇਗਾ। ਜਿਸਲੇ ਪੰਜਾਬੀ ਨਸਰ ਦੀ ਮੈਂ ਗੱਲ ਕਰਦਾ ਤਾਂ ਜ਼ਾਹਿਰ ਹੈ ਉਹਦੇ 'ਚ ਪੰਜਾਬੀ ਫਿਕਸ਼ਨ ਵੀ ਆਉਂਦਾ ਹੈ, ਔਰ ਜਿਸ ਵਕਤ ਅਸੀਂ ਉਸ ਲੈਵਲ ਔਰ ਉਸ ਪਾਏ ਦਾ ਲਿਖਾਂਗੇ ਜੋ ਬੈਨ ਅਲ-ਅਕਵਾਮੀ ਲੈਵਲ 'ਤੇ ਲਿਖਿਆ ਜਾ ਰਿਹਾ ਹੈ ਔਰ ਜਿੰਨੇ ਅਰਸੇ ਦਾ ਲਿਖਿਆ ਜਾ ਰਿਹਾ ਹੈ, ਤੇ ਯਕੀਨਨ ਕੁਝ ਲੋਕ ਜਿਹੜਾ ਹੈ ਉਹ ਫਿਰ ਮਜਬੂਰ ਹੋਣਗੇ, ਠੀਕ ਹੈ, ਉਹ ਮਜਬੂਰ ਹੋਣਗੇ ਕਿ ਜੀ ਉਹ ਪੰਜਾਬੀ ਜਿਹੜਾ ਲਿਟਰੇਚਰ ਹੈ ਉਸਨੂੰ ਵੀ ਜਿਹੜਾ ਉਹ ਮਤਲਬ ਦੂਸਰੀਆਂ ਜ਼ਬਾਨਾਂ 'ਚ ਤਰਜਮਾ ਕਰਨ। ਲੇਕਿਨ ਐਸਾ ਵੀ ਨਹੀਂ ਹੈ ਕਿ ਜੀ ਉਹ ਬਿਲਕੁਲ ਹੀ ਸਾਡਾ ਇਹ ਜਿਹੜਾ ਖਾਨਾ ਖਾਲੀ ਹੈ। ਉਹਦੇ 'ਚ ਅਸੀਂ ਅੱਗੇ ਫੌਰੀ ਮੇਰੇ ਜ਼ਿਹਨ 'ਚ ਜਿਹੜਾ ਇੱਕ ਨਾਵਲ ਆ ਰਿਹਾ ਉਹ ਫੌਜ਼ੀਆ ਰਫੀਕ ਦਾ ਨਾਵਲ ਆ ਰਿਹਾ ਕੀੜੂ। ਮੈਂ ਸਮਝਦਾ ਕਿ ਅਗਰ ਤੁਸੀਂ ਕੋਈ ਇਹ ਸਵਾਲ ਨਾ ਵੀ ਕਰਦੇ ਤੇ ਮੈਂ ਬਹਾਨੇ ਨਾਲ ਇਸ ਨਾਵਲ ਦਾ ਜ਼ਿਕਰ ਜ਼ਰੂਰ ਕਰਨਾ ਸੀ ਜਿਹੜਾ ਜੀ। ਤੇ ਉਹਦਾ ਮੈਂ ਪਿਛਲੇ ਦਿਨਾਂ ਪੜ੍ਹਿਆ, ਉਹਦਾ ਅੰਗਰੇਜ਼ੀ 'ਚ ਤਰਜਮਾ ਹੋਇਆ ਹੈ ਔਰ ਮੈਨੂੰ ਯਕੀਨ ਹੈ ਕਿ ਜਿਸ ਲੈਵਲ ਔਰ ਉਹਦੇ ਜੋ ਇੰਟਰਨੈਸ਼ਨਲ ਲੈਵਲ ਦਾ ਉਹ ਨਾਵਲ ਹੈ ਉਹ ਲਿਖਿਆ ਗਿਆ ਹੈ, ਯਕੀਨਨ ਉਹਦਾ ਬਾਕੀ ਜ਼ਬਾਨਾਂ 'ਚ ਵੀ ਤਰਜਮਾ ਹੋਏਗਾ। ਅਗਰ ਮੈਂ ਇਸ ਨੂੰ ਦੁਬਾਰਾ ਇਸ ਗੱਲ ਨੂੰ ਰਿਪੀਟ ਕਰਾਂ ਤਾਂ ਉਹ ਇਹ ਹੈ ਕਿ ਜੀ ਸਾਨੂੰ ਰਾਜਾ ਸਾਹਿਬ ਵਾਲੀ ਬਹੁਤ ਜ਼ਿਆਦਾ ਲਿਖਣ ਦੀ ਲੋੜ ਹੈ। ਰਾਜਾ ਸਾਹਿਬ ਬੈਠੇ ਨੇ, ਲਾਈਟਾਂ ਇਤਨੀਆਂ ਨੇ ਕਿ ਮੈਨੂੰ ਨਜ਼ਰ ਤਾਂ ਨਹੀਂ ਆ ਰਹੇ, ਲੇਕਿਨ ਮੇਰੇ ਨਾਲ ਬੈਠੇ ਹੋਏ ਸੀ। ਉਹਨਾਂ ਦਾ ਆਪਣਾ ਵੀ ਚਾਨਣ ਹੈ ਨਾ। ਹਾਂਜੀ, ਤੇ ਉਹ ਮਤਲਬ ਬੈਠੇ ਉਹ ਪਹਿਲੀ ਗੱਲ ਉਹੀ ਕਰ ਰਹੇ ਸੀ ਕਿ ਜੀ ਉਹ ਤੁਸੀਂ ਅੰਗਰੇਜ਼ੀ ਤੋਂ ਤੇ ਤਰਜਮਾ ਕਰਦੇ ਹੋ ਤੇ ਪੰਜਾਬੀ ਤੋਂ ਤਰਜਮਾ, ਤੇ ਉਹ ਫੌਰੀ ਸਵਾਲ ਵੀ ਉਹੀ ਆ ਗਿਆ ਜਿਹੜਾ। ਤੇ ਉਸ ਲਿਹਾਜ਼ ਨਾਲ ਸ਼ਾਇਰੀ ਜਿਹੜਾ ਹੈ ਰਾਜਾ ਸਾਹਿਬ ਜੀ ਸ਼ਾਇਰੀ ਜਿਹੜਾ ਹੈ ਉਹ ਸਾਡੇ ਕੋਲ ਇਤਨਾ ਬੜਾ, ਜਿਸ ਤਰ੍ਹਾਂ ਤੁਸੀਂ ਵੀ ਜ਼ਿਕਰ ਕੀਤਾ, ਇਤਨਾ ਬੜਾ ਜ਼ਖੀਰਾ ਹੈ ਔਰ ਉਹਦੇ ਜ਼ਾਹਿਰ ਹੈ ਸਾਡੇ ਜਿਹੜਾ ਅਸੀਂ ਸ਼ਾਇਰੀ ਦਾ ਜ਼ਿਕਰ ਕਰਦੇ ਹਾਂ ਤਾਂ ਸਭ ਤੋਂ ਜ਼ਿਆਦਾ ਫਿਰ ਉਹ ਬਾਬਿਆਂ ਦਾ ਨਾਂ ਆਉਂਦਾ ਹੈ, ਸੂਫੀ ਸ਼ਾਇਰ ਜਿਹੜੇ ਨੇ। ਪ੍ਰੋਫੈਸਰ ਸਈਦ ਅਹਿਮਦ ਆਈ ਐਮ ਸ਼ੋਰ ਪਿੱਛੇ ਬੈਠੇ ਹੋਏ ਨੇ, ਮੇਰੀ ਮੁਲਾਕਾਤ ਹੋਈ ਹੈ, ਉਹਨਾਂ ਨੇ ਸਾਰੇ ਜਿਤਨੇ ਸਾਡੇ ਬਾਬੇ ਨੇ ਉਹਨਾਂ ਦਾ ਸਿਲੈਕਟਡ ਜਿਹੜਾ ਹੈ ਉਹਨੂੰ ਅੰਗਰੇਜ਼ੀ 'ਚ ਤਰਜਮਾ ਕੀਤਾ ਜਿਹੜਾ। ਇਸੇ ਤਰ੍ਹਾਂ ਲਾਸਟ ਟਾਈਮ ਮੈਂ ਬਾਬਾ ਬੁੱਲੇ ਸ਼ਾਹ ਦਾ ਤਰਜਮਾ ਅੰਗਰੇਜ਼ੀ 'ਚ ਪੜ੍ਹਿਆ, ਤੌਫੀਕ ਰਿਫਤ ਦਾ, ਉਹਨਾਂ ਨੇ ਬੜਾ ਜ਼ਬਰਦਸਤ ਜਿਹੜਾ ਹੈ। ਇੱਕ ਹੋਰ ਸਾਹਿਬ ਨੇ ਜਿਹੜਾ ਨਾਂ, ਚੂँकि ਮੈਨੂੰ ਅੰਦਾਜ਼ਾ ਨਹੀਂ ਸੀ ਕਿ ਜੀ ਤੁਸੀਂ ਫੌਰੀ ਸਵਾਲ 'ਤੇ ਆਓਗੇ, ਤੇ ਉਹਨਾਂ ਨੇ ਸਾਰੇ ਬਾਬਿਆਂ ਦਾ ਤਰਜਮਾ ਕੀਤਾ ਜਿਹੜਾ ਫਿਰੋਜ਼ ਸੰਜ਼ ਨੇ ਛਾਪਿਆ ਸੀ। ਮੁਜ਼ੱਫਰ ਗਫਾਰ ਸਾਹਿਬ, ਥੈਂਕ ਯੂ ਜ਼ੁਬੈਰ ਸਾਹਿਬ। ਮੁਜ਼ੱਫਰ ਗਫਾਰ ਸਾਹਿਬ ਨੇ ਜਿਹੜਾ ਹੈ ਉਹ ਸਾਰੇ ਸ਼ਾਇਰਾਂ ਦਾ ਔਰ ਉਹਨਾਂ ਦੇ ਮੇਜਰ ਕਲਾਮ ਦਾ ਜਿਹੜਾ ਹੈ ਉਹ ਤਰਜਮਾ ਕੀਤਾ। ਅਗਲਾ ਜਿਹੜਾ ਹੈ ਉਹ ਹੀ ਹੈ ਕਿ ਜੀ ਸਾਡਾ ਫਿਕਸ਼ਨ ਜਿਹੜਾ ਹੈ, ਅਸੀਂ ਫਿਕਸ਼ਨ ਜਦੋਂ ਉਸ ਲੈਵਲ ਦਾ ਲਿਖਾਂਗੇ ਆਈ ਐਮ ਸ਼ੋਰ ਕਿ ਜੀ ਉਹਦੇ ਤਰਜਮੇ ਵੀ ਹੋਣਗੇ। ਬਹੁਤ ਸ਼ੁਕਰੀਆ ਜੀ। ਲਓ ਜੀ ਦੋਸਤੋ, ਇੱਕ ਛੋਟੀ ਜਿਹੀ ਇਨਫੋਰਮੇਸ਼ਨ ਨਾਲ ਦੇਣਾ ਵਾ ਕਿ ਅਗਰ ਤੁਸੀਂ 10 ਨੋਬਲ ਲੌਰੀਏਟ ਦੀ ਲਿਸਟ ਕੱਢੋ ਜਿਨ੍ਹਾਂ ਨੂੰ ਲਿਟਰੇਚਰ ਦੇ ਉੱਤੇ ਇਨਾਮ ਮਿਲਿਆ, ਉਹਦੇ 'ਚੋਂ 2 ਨਾਂ ਐਸੇ ਨੇ ਜਿਹੜੇ ਆਪਣੀ ਮਾਂ ਬੋਲੀ ਤੋਂ ਇਲਾਵਾ ਲਿਖਦੇ ਨੇ। ਇੱਕ ਦਾ ਨਾਂ ਅਬਦੁਲ ਰਜ਼ਾਕ ਗੁਰਨਾ ਹੈ, ਇੱਕ ਜੈਪਨੀਜ਼ ਨੇ ਜਿਹੜੇ ਜਾਪਾਨ 'ਚ ਪੈਦਾ ਹੋਏ, ਬਾਅਦ 'ਚ UK ਜਾ ਕੇ। ਤੇ ਉਹ ਦੋਵੇਂ ਜਿਹੜੇ ਨੇ, ਉਹਨਾਂ ਤੋਂ ਇਲਾਵਾ ਬਾਕੀ ਜਿੰਨੇ ਵੀ ਨੇ 8 ਬਚਦੇ ਨੇ, ਉਹ ਆਪਣੀ ਮਾਂ ਬੋਲੀ 'ਚ ਲਿਖਦੇ ਨੇ, ਭਾਵੇਂ ਉਹ ਫਰੈਂਚ, ਭਾਵੇਂ ਉਹ ਆਸਟ੍ਰੇਲੀਆ ਦੇ ਜਾਂ ਆਸਟਰੀਅਨ ਸਨ ਸ਼ਾਇਦ। ਇਹ ਸਾਰੇ ਜਿਹੜੇ ਲੋਕ ਨੇ ਆਪਣੀ ਮਾਂ ਬੋਲੀ 'ਚ ਲਿਖਦੇ ਨੇ। ਆਮ ਲੋਕਾਂ ਨੂੰ ਲੱਗਦਾ ਕਿ ਨੋਬਲ ਇਨਾਮ ਅੰਗਰੇਜ਼ੀ ਲਿਖਣ ਵਾਲੇ ਨੂੰ ਲੱਭਦਾ, ਮਾਂ ਬੋਲੀ ਲਿਖਣ ਵਾਲੇ ਨੂੰ ਨੋਬਲ ਇਨਾਮ ਮਿਲਦਾ, ਉਹਦਾ ਲਿਟਰੇਚਰ ਦੇ ਵਿੱਚ ਟਰਾਂਸਲੇਸ਼ਨ ਹੁੰਦੀ ਔਰ ਫਿਰ ਉੱਥੋਂ ਤੱਕ ਪਹੁੰਚਦੀ ਹੈ। ਹਾਲੇ ਤੱਕ ਜਿਹੜੀ ਗੱਲ ਹੋਈ ਔਰ ਜਿੰਨੀ ਮੈਂ ਰਿਸਰਚ ਕੀਤੀ, ਪਤਾ ਚੱਲਿਆ ਕਿ ਜਿਹੜਾ ਬਾਬਿਆਂ ਦਾ ਕਲਾਮ ਹੈ, ਔਰ ਅਗਰ ਕੰਟੈਂਪਰਰੀ ਸ਼ਾਇਰਾਂ ਦੀ ਗੱਲ ਕਰੀ, ਨਜਮ ਹੁਸੈਨ ਸੈਯਦ ਸਾਹਿਬ ਦੀ ਸ਼ਾਇਰੀ ਜਿਹੜੀ ਉਹ ਵੀ ਅੰਗਰੇਜ਼ੀ ਵਿੱਚ ਟਰਾਂਸਲੇਟ ਹੋਈ। ਵਾਰਿਸ ਸ਼ਾਹ ਬੁੱਲੇ ਸ਼ਾਹ ਸਾਹਿਬ ਤੇ ਹੈ ਹੀ ਹੈ ਸਨ, ਥੋੜੀ ਜਿਹੀ ਹੋਈ ਹੈ, ਜ਼ਿਆਦਾ ਨਹੀਂ ਹੋਈ, ਲੇਕਿਨ ਅਗਰ ਫੋਕਸ ਕਰੀਏ ਤਾਂ ਪਤਾ ਚੱਲਦਾ ਕਿ ਜਿਹੜੀ ਪੋਇਟਰੀ ਹੈ, ਸ਼ਾਇਰੀ ਹੈ, ਉਹਦਾ ਹੀ ਤਰਜਮਾ ਜ਼ਿਆਦਾ ਸਾਨੂੰ ਮਿਲਦਾ ਪੰਜਾਬੀ ਦੇ ਵਿੱਚ। ਔਰ ਹਮੀਦ ਰਾਜ ਸਾਹਿਬ ਕਹਿ ਰਹੇ ਨੇ ਕਿ ਜ਼ਿਆਦਾ ਅਗਰ ਲਿਖਾਂਗੇ, ਚੰਗਾ ਲਿਖਾਂਗੇ ਤੇ ਤਰਜਮੇ ਵੱਲ ਵਧਾਂਗੇ। ਫਿਕਸ਼ਨ ਵੱਲ ਜਾਈਏ ਤੇ ਸਾਡੇ ਨਾਲ ਸਟੇਜ 'ਤੇ ਪਰਾਉਣੇ ਬੈਠੇ ਨੇ ਜ਼ੁਬੈਰ ਅਹਿਮਦ ਸਾਹਿਬ, ਇਹਨਾਂ ਦੀਆਂ ਸਿਲੈਕਟਡ ਸ਼ਾਰਟ ਸਟੋਰੀਆਂ ਅੰਗਰੇਜ਼ੀ ਵਿੱਚ ਵੀ ਦਸਤਿਆਬ ਨੇ। ਇਹਨਾਂ ਨੇ ਜਿਹੜਾ ਫਿਕਸ਼ਨ ਲਿਖਿਆ ਉਹਦੇ ਵਿੱਚ ਥੋੜ੍ਹੀਆਂ ਜਿਹੀਆਂ ਮਿਸਾਲਾਂ ਤੁਹਾਨੂੰ ਹੋਰ ਵੀ ਮਿਲ ਜਾਣਗੀਆਂ। ਜ਼ੁਬੈਰ ਸਾਹਿਬ ਇੰਟਰਨੈਸ਼ਨਲ ਲਿਟਰੇਚਰ ਪੜ੍ਹਦੇ ਨੇ, ਕੰਟੈਂਪਰਰੀ ਪੰਜਾਬੀ ਵੀ ਪੜ੍ਹਦੇ ਨੇ। ਇਹਨਾਂ ਨੂੰ ਪੁੱਛਦੇ ਹਾਂ ਕਿ ਜਦੋਂ ਦਾ ਫਿਕਸ਼ਨ ਲਿਖਿਆ ਜਾ ਰਿਹਾ, ਨਸਰ ਲਿਖੀ ਜਾ ਰਹੀ ਪੰਜਾਬੀ 'ਚ, ਚੜ੍ਹਦੇ 'ਚ, ਲਹਿੰਦੇ 'ਚ, ਡਾਇਸਪੋਰਾ 'ਚ,
क्या वाकई साढ़े कोल इंज दे राइटर नहीं है कि जिन्हां दा तर्जुमा होना चाहिए और दुनिया तक उन्हां दे लिखे नावल और कहानियां पहुँचनियां चाहिए ने ਮਿਆਰ ਦੇ ਬਾਰੇ ਦੱਸਿਆ ਜੇ ਕਿ क्या वाकई पंजाबी नसर 'ਚ ਇੰਨੀ ਕੁਆਲਿਟੀ नहीं कि ਉਹਦਾ ਤਰਜਮਾ ਹੋ ਸਕੇ ਇਸ ਲਈ ਅਸੀਂ ਪੋਇਟਰੀ ਕਰੀ ਜਾ ਰਹੇ ਹਾਂ। बहुत शुक्रिया। आवाज़ आ रही? हाँ जी, बहुत शुक्रिया। मैं ख़ास तौर पे अहमद रज़ा वट्टू और नासिर ढिल्लों और इंटरनेशनल पंजाबी कॉन्फ्रेंस वालियां दा असी तीसरी कॉन्फ्रेंस है और असी 2 कॉन्फ्रेंस 'ਚ भी मैं पार्टिसिपेट किया। ऐतकी जिहड़ा है सरदारां दी जिहड़ी कमी है बड़ी महसूस हो रही है। मेरी दुआ है, मेरी आस है कि असी दोवें मुल्क नवें तो नवें मिसाइल भी बनाई जा रहे हैं तो पता नहीं किहड़े जहाज़ भी बनाई जा रहे हैं। असी कबीर दी ते वारिस शाह दी बोली विच एक दूजे नाल गल करिए, असी अमन दी गल करिए और मैं आस रखना वां कि अगली वारी असी बहुत ज़्यादा जिहड़े ने परले पंजाब दे पंजाबी जिहड़े ने उन्हां नूं असी मिलांगे, देखांगे और इस दफ़ा बड़ा उन्हां दा जिहड़ी उन्होंने जिहड़ी रौनक लांदे ने हुण कैनेडा तो ते USA तो ज़्यादा लोग आए हुए ने, थोड़ी जी रौनक लगी लेकिन जो परले पंजाब तो आके रौनक लगदी है उहदी गल नहीं बनी। हुण मैं आना वा यह जिहड़ा इन्होंने सवाल किया बाजवा जी ने, बाजवा आप भी बड़े सोहणे कहानीकार ने, थोड़ा जिहा आजजी तो काम लिया इन्होंने। मेरी किताब जिहड़ी अंग्रेज़ी च जिहड़ी तर्जमा हुई सी वो प्रोफैसर एन मर्फी ने UBC दे विच उन्होंने कीती सी। शायद मैं लैंदे पंजाब दा पहला राइटर हाँ, कहानीकार जिहदियां कहानियां जिहड़ियां है तुसीं कह सकते हो कि मेम ने कीतियां ने। ते ओहदा एक लोकल एडिशन भी इत्थे शाया कीता सी रीडिंग वालियां ने, जिहड़ा एक बहुत वड्डा पब्लिशिंग अदारा है और 1100 कापी उन्होंने छापी सी और पहला एडिशन वह ख़त्म हो गया, हुण दूजा एडिशन जा रहा है। जिहड़ा इहदा टॉपिक है अज का जिहड़ा सवाल भी है बाजवा जी का कि जिहड़ा पंजाबी लिटरेचर दे विच अजिहा की है जिहनूं असी इंटरनेशनल तौर पर सामने रख सकीए, फिक्शन दे विच खास तौर पर जिहड़ा टॉपिक भी है कि जिहड़ा इंटरनेशनल है उहदा साडे ते इंपैक्ट की है। हुणी जिहड़ी सवाणियां दे बारे जिहड़ा प्रोग्राम हो रही सी उहदे विच गल हो रही सी कि सानू वैस्ट तो लैण दी कोई बहुत ज़्यादा लोड़ नहीं है, साढ़े कोल अपना बहुत कुछ है। अगर असी फिक्शन की गल करिए जिमें कहानी है, नावल है या आज़ाद नज़म है, एक तरह असी कह सकते हैं जी असी वैस्ट तो इन्हां दा असर लिया और उन्हां दे असर दे तहत असी नावल लिखे, कहानियां लिखियां या फ्री वर्स जिहड़ी असी आज़ाद नज़म है वो वैस्ट तो इत्थे आई। ऐजी कोई गल नहीं है। जिहड़ा साडा हिंदुस्तान है, जिहड़ा साउथ एशिया जिहड़ा साडा है, असी दुनिया दियां बहुत वड्डियां ग्रेट एपिक्स लिखियां ने। साडी अपनी पंजाबी दे विच किस्सा रीत जिन्हों असी कहने हाँ, जिहदे विच हीर रांझा, ससी बनू, मिर्ज़ा साहिबां दियां कहानियां मौजूद ने। असी रामायण लिखी है, असी महाभारता लिखी है और ऐसी रावी दे कंढे लिखियां गईयां ने। असी साड़ी सारी ट्रैडिशन साढ़े कोल मौजूद सी। जिहड़ी शायरी है, शायरी दे विच ते सानू वैस्ट वल वेखण दी लोड़ ही नहीं। बाबा फरीद तो लैके जिहड़ा ख्वाजा फरीद जिहड़ा साढ़े अखीरी कलोनीअलिस्ट पोइट ने, एक बड़ी गोल्डन एक शानदार रीत हैगी सी साढ़े कोल। फिर भी साढ़े जिहड़े शायर है जिवें मैं हाँ, मैं T.S. इलियट नूं भी पढ़िया, थॉमस हार्डी नूं भी पढ़िया, चार्ल्स डिकन्स नूं भी पढ़िया, वो सानू पढ़ना पैंदा सी। साड़ियाँ जड़ियाँ जड़ा थोड़ा जिहा असी जड़ा हाँ लहंदा पंजाब जड़ा है वो चढ़ते नालों फिक्शन दे विच असी पिछे हाँ अजे। उहदी बेशुमार वजूहात ने। एक तो है कि जड़े मैं कई जगह यह गल की है कि 20वीं सदी जिहड़ी है वो सरदारां दी सदी है। उन्होंने आज़ाद नज़म लिखी, उन्होंने शानदार नावल लिखे, बहुत बेशुमार नाम ने कहानियां दे विच। उन्हां दे विच जिहड़ियां मूवमेंट्स भी चलियां ने, मसलन एक मनोविग्यानक मूवमेंट है, साइकोलॉजिकल कहानी जिन्हों असी कहने हैं, वो उधर उस पासे लिखी गई। उन्होंने जिहड़े LGBTQ वगैरह अजकल सारा एक है, उहदे उत्ते भी इन्होंने कहानियां लिखियां ने, लैसबीयनिज़म ते भी लिखियां गई ने,
ਹੋਰ ਦੂਸਰੇ ਮੌਜ਼ੂਆਤ 'ਤੇ ਵੀ ਲਿਖੀਆਂ ਗਈਆਂ। ਅਸੀਂ ਜਿਹੜਾ ਥੋੜ੍ਹਾ ਜਿਹਾ ਅਸੀਂ ਉਹਨਾਂ ਦੇ ਅਸੀਂ ਪਿੱਛੇ ਹਾਂ, ਲੇਕਿਨ ਇਹ ਨਹੀਂ ਕਿ ਅਸੀਂ ਬਿਲਕੁਲ ਅਸੀਂ ਕਹੀਏ ਕਿ ਜੀ ਅਸੀਂ ਖਾਲੀ ਹਾਂ। ਸਾਡੀ ਜਿਹੜੀ ਪੰਜਾਬੀ ਮੂਵਮੈਂਟ ਹੈ ਲਹਿੰਦੇ ਪੰਜਾਬ ਦੀ, ਉਹ ਬਹੁਤ ਲੇਟ ਜਾ ਕੇ ਆਈ ਹੈ। ਸਾਡੇ ਜਿਹੜੇ ਵੱਡੇ 3 ਨਾਂ ਨੇ ਜਿਨ੍ਹਾਂ ਨੂੰ ਅਸੀਂ ਮਾਡਰਨ ਫਿਕਸ਼ਨ ਦੇ ਫਾਊਂਡਰ ਜਾਂ ਪੁਆਇਨੀਅਰ ਕਹਾਂਗੇ, ਮੋਢੀ ਕਹਾਂਗੇ, ਉਹ ਅਫਜ਼ਲ ਹਸਨ ਰੰਧਾਵਾ ਹੈ, ਅਕਬਰ ਲਾਹੌਰੀ ਹੈ ਅਤੇ ਅਨਵਰ ਅਲੀ ਹੈ। ਇਹ ਤਿੰਨੇ ਹੀ ਤੁਸੀਂ ਲੋਕ ਦੇਖੋ, ਤਿੰਨੇ ਹੀ ਮਾਡਰਨ ਹੈਗੇ ਨੇ। ਖਾਸ ਤੌਰ 'ਤੇ ਅਨਵਰ ਅਲੀ ਤੇ ਦਾ ਪਿੰਡ ਨਾਲ ਤਲਕ ਹੀ ਨਹੀਂ ਸੀ, ਉਹ ਤਾਂ ਸ਼ਹਿਰ 'ਚ ਰਹਿਣ ਵਾਲਾ ਸੀ। ਉਹਨੇ ਸਾਰੀਆਂ ਕਹਾਣੀਆਂ ਲਿਖੀਆਂ ਨੇ ਲਾਹੌਰ ਦੀਆਂ, ਔਰ ਪਾਰਟੀਸ਼ਨ ਦੇ ਉੱਤੇ ਨੇ ਸ਼ਾਨਦਾਰ ਕਹਾਣੀਆਂ ਲਿਖੀਆਂ ਨੇ ਕਿ ਕਿਵੇਂ ਇੱਥੇ ਲੁੱਟ ਪਈ, ਕਿਵੇਂ ਲੋਕੀ ਰਾਤੋਂ ਰਾਤ ਅਮੀਰ ਹੋਵੇ, ਕਿਵੇਂ ਪੀਰ ਫਕੀਰੀਆਂ ਚਲੀਆਂ ਜਾਲੀ, ਔਰ ਬੜਾ ਕੁਛ ਜਿਹੜਾ ਹੈ ਉਹ ਲਿਖਿਆ ਹੈਗਾ। ਰੰਧਾਵਾ ਜਿਹੜਾ, ਰੰਧਾਵੇ ਦਾ ਕਮਾਲ ਹੈ ਕਿ ਉਹਨੇ ਜਿਹੜਾ ਪੁਰਾਣਾ ਪੰਜਾਬ ਸੀ, ਜਿਹਨੂੰ ਅਸੀਂ ਸ਼ਿਵਲਰਿਕ ਪੰਜਾਬ ਕਹਿੰਦੇ ਹਾਂ, ਉਹਦੀ ਉਹਨੇ ਕਹਾਣੀ ਲਿਖੀ, ਪੜੀ ਪਾਰਟੀਸ਼ਨ ਪੰਜਾਬ ਦੀ। ਔਰ ਉਹ ਮੁਸਲਮਾਨ ਸੀ ਰੰਧਾਵਾ, ਲੇਕਿਨ ਉਹਦੇ ਸਾਰੀਆਂ ਕਹਾਣੀਆਂ ਦੇ ਜਿਹੜੇ ਕਰੈਕਟਰ ਨੇ ਉਹ ਸਰਦਾਰ ਨੇ, ਸਿੱਖ ਹੈਗੇ ਨੇ। ਉਹਨੇ ਵੀ ਬਹੁਤ, ਅਕਬਰ ਲਾਹੌਰੀ ਨੇ ਵੀ ਬਹੁਤ ਸੋਹਣਾ ਲਿਖਿਆ। ਸਾਡੇ ਜਿਹੜਾ ਮੈਨੂੰ ਕਮੀ ਮਹਿਸੂਸ ਹੁੰਦੀ ਹੈ ਉਹ ਹੈ ਕਿ ਸਾਡੇ ਜਿਹੜਾ ਅਜੇ ਤੱਕ ਅਸੀਂ ਰੀਅਲਿਜ਼ਮ 'ਚ ਫਸੇ ਹੋਏ ਹਾਂ। ਅਸੀਂ ਪੁਰਾਣੀ ਇੱਕ ਕਹਾਣੀ ਹੈ ਜਿਹੜੀ ਇੱਕ ਬਿਗਨਿੰਗ ਹੈ, ਇੱਕ ਮਿਡਲ ਹੈ, ਇੱਕ ਐਂਡ ਹੈ, ਅਸੀਂ ਉਹ ਕਰੀ ਜਾ ਰਹੇ ਹਾਂ। ਅਸੀਂ ਐਕਸਪੈਰੀਮੈਂਟ ਬਹੁਤ ਘੱਟ ਕੀਤੇ ਨੇ। ਮਤਲਬ ਵੈਸਟ ਇਹ ਕਹਿੰਦਾ ਹੈਗਾ ਕਿ ਕਾਫਕਾ ਦੇ ਬਾਅਦ ਰੀਅਲਿਜ਼ਮ ਮਰ ਗਿਆ ਸੀ, ਉਹਦੇ ਬਾਅਦ ਸਿੰਬੋਲਿਕ ਮੂਵਮੈਂਟ ਉੱਥੇ ਸ਼ੁਰੂ ਹੋਈ, ਐਗਜ਼ਿਸਟੈਂਸ਼ੀਅਲਿਸਟ ਮੂਵਮੈਂਟ ਹੋਈ, ਸੁਰੀਅਲਿਸਟ ਹੋਈ, ਫਿਰ ਗਾਰਸ਼ੀਆ ਆ ਗਿਆ, ਮਿਲਾਨ ਕੁੰਦੇਰਾ ਆ ਗਿਆ, ਮੈਜਿਕ ਰੀਅਲਿਜ਼ਮ ਆ ਗਿਆ। ਉਹ ਸਾਰੀਆਂ ਉੱਥੇ ਇੰਨੀਆਂ ਮੂਵਮੈਂਟ ਹੋਈਆਂ ਨੇ। ਉਰਦੂ ਦੇ ਵਿੱਚ ਥੋੜ੍ਹਾ ਥੋੜ੍ਹਾ ਉਹਦਾ ਐਕਸਪੈਰੀਮੈਂਟ ਕੀਤਾ ਗਿਆ। ਮਸਲਨ ਆਗ ਕਾ ਦਰਿਆ ਜਿਹੜਾ ਬਹੁਤ ਵੱਡਾ ਨਾਵਲ ਹੈ ਕੁਰਤੁਲ ਐਨ ਹੈਦਰ ਦਾ, ਉਹਦੇ 'ਚ ਸਟਰੀਮ ਆਫ ਕੌਨਸ਼ੀਅਸਨੈਸ ਹੈ। ਖਾਲਦਾ ਹੁਸੈਨ ਨੇ ਅਬਸਰਡਿਜ਼ਮ ਅਤੇ ਐਗਜ਼ਿਸਟੈਂਸ਼ੀਅਲਿਜ਼ਮ 'ਤੇ ਕਹਾਣੀਆਂ ਲਿਖੀਆਂ। ਸਾਡੇ ਥੋੜ੍ਹੀਆਂ ਥੋੜ੍ਹੀਆਂ ਲਿਖਣ ਦੀ ਅਸੀਂ ਕੋਸ਼ਿਸ਼ ਕਰ ਰਹੇ ਹਾਂ। ਮੇਰਾ ਖਿਆਲ ਹੈ ਜੇ ਅਸੀਂ ਕੋਈ ਸ਼ਾਰਟ ਸਟੋਰੀਜ਼ ਕਰਨਾ ਚਾਹੀਏ ਅੰਗਰੇਜ਼ੀ 'ਚ ਟਰਾਂਸਲੇਟ, ਤੇ 1-2 ਐਂਥੋਲੋਜੀਜ਼ ਬਣ ਜਾਣਗੀਆਂ ਸਾਡੀਆਂ, ਜਿਨ੍ਹਾਂ ਨੂੰ ਅਸੀਂ ਇੰਟਰਨੈਸ਼ਨਲ ਲਿਟਰੇਚਰ ਦੇ ਸਾਹਮਣੇ ਰੱਖ ਸਕਦੇ ਹਾਂ। ਸ਼ਾਇਦ ਕੁਛ ਨਾਵਲ ਵੀ ਨਿਕਲ ਆਉਣ, ਸ਼ਾਇਦ ਲੇਕਿਨ ਬਸ ਇਹ ਹੈ ਕਿ ਆਸ ਹੈ, ਲਿਖਿਆ ਜਾ ਰਿਹਾ। ਜਿਹੜਾ ਇੱਕ ਬਹੁਤ ਵੱਡਾ ਪ੍ਰੋਬਲਮ ਹੈਗਾ ਕਿ ਜਿਹੜੇ ਬਹੁਤ ਜ਼ਿਆਦਾ ਐਜੂਕੇਟਡ ਲੋਕ ਨੇ ਸਾਡੇ, ਉਹ ਹੁਣ ਅੰਗਰੇਜ਼ੀ ਨਾਵਲ ਲਿਖ ਰਹੇ ਨੇ। ਤੁਸੀਂ ਅੰਗਰੇਜ਼ੀ ਨਾਵਲ ਇਸ ਵੇਲੇ ਜਿਨ੍ਹਾਂ ਦੀ ਧੂਮ ਪਈ ਹੈ ਦੁਨੀਆ 'ਚ, ਮੋਹਸਨ ਅਹਿਮਦ ਹੈ, ਮਈਉਦੀਨ ਹੈ, ਮੁਹੰਮਦ ਹਨੀਫ, ਤੁਸੀਂ ਦੇਖੋ ਸਾਰੇ ਪੰਜਾਬੀ ਨੇ, ਲੇਕਿਨ ਲਿਖ ਅੰਗਰੇਜ਼ੀ 'ਚ ਰਹੇ ਨੇ, ਨਾਂ ਅੰਗਰੇਜ਼ੀ 'ਚ ਕਮਾ ਰਹੇ ਨੇ, ਢੋਲ ਵੀ ਅੰਗਰੇਜ਼ੀ 'ਚ ਉਹਨਾਂ ਦੇ ਵੱਜ ਰਹੇ ਨੇ। ਹੁਣ ਅਗਰ ਉਹਨਾਂ 'ਚੋਂ ਕੋਈ ਅਬਦੁੱਲਾ ਹੁਸੈਨ ਸਾਰੀ ਉਮਰ ਕਹਿੰਦਾ ਰਿਹਾ ਕਿ ਮੈਂ ਪੰਜਾਬੀ ਨਾਵਲ ਲਿਖਾਂਗਾ, ਲਿਖਿਆ ਨਹੀਂ ਉਹਨੇ। ਅਤੇ ਹੁਣ ਪਹਿਲਾਂ ਅਸੀਂ ਕਰ ਰਹੇ ਹਾਂ, ਇੱਕ ਗਲਾਸ ਹੈਗਾ ਸਾਡੇ ਕੋਲ, ਕਹਿ ਲਓ ਅੱਧਾ ਉਹਦੇ 'ਚ ਪਾਣੀ ਹੈਗਾ, ਭਰਿਆ ਵੀ ਕਹਿ ਲਓ ਅਤੇ ਖਾਲੀ ਵੀ ਕਹਿ ਲਓ। ਬਹੁਤ ਸ਼ੁਕਰੀਆ ਜੀ, ਬਹੁਤ ਵਧੀਆ। ਦੋਸਤ ਤਾਲੀ ਵਜਾ ਸਕਦੇ ਨੇ। ਮੈਂ ਸਮਝ ਸਕਦਾ ਕਿ ਫਿਕਸ਼ਨ ਮੌਜੂ ਇਸ ਤਰ੍ਹਾਂ ਦਾ ਕਿ ਕੋਈ ਸਮ ਦੇ ਉੱਤੇ ਤਾਲੀ ਨਹੀਂ ਵੱਜ ਸਕਦੀ, ਇਹ ਤੁਸੀਂ ਜਵਾਬ ਤੋਂ ਬਾਅਦ ਹੀ ਮਾਰਨੀ ਹੈ। ਇਟਸ ਨਾਟ ਅਬਾਊਟ ਮਿਊਜ਼ਿਕ, ਇਟਸ ਅਬਾਊਟ ਫਿਕਸ਼ਨ। ਅੱਛਾ ਜੀ, ਇੱਥੋਂ ਪਤਾ ਚੱਲਿਆ ਕਿ 2 ਐਂਥੋਲੋਜੀਜ਼ ਜਿਹੜੀਆਂ ਨੇ ਉਹ ਅਸੀਂ ਛਾਪ ਸਕਦੇ ਹਾਂ ਅੰਗਰੇਜ਼ੀ 'ਚ। ਜ਼ੁਬੈਰ ਅਹਿਮਦ ਸਾਹਿਬ ਕਹਿ ਰਹੇ ਨੇ, ਕੁਝ ਨੌਜਵਾਨ ਬੜੇ ਆਪਟਿਮਿਸਟਿਕ ਨੇ, ਉਹਨਾਂ ਨੂੰ ਲੱਗਦਾ ਕਿ ਇਸ ਤੋਂ ਬਹੁਤਾ ਫਿਕਸ਼ਨ ਹੈ ਵੇ ਜਿਹੜਾ ਅਸੀਂ ਛਾਪ ਸਕਦੇ ਹਾਂ। ਹਮੇਸ਼ਾ ਅਸੀਂ 2000 ਤੋਂ ਪਹਿਲੇ ਦਾ ਲਿਖਿਆ ਜਿੰਨਾ ਫਿਕਸ਼ਨ ਹੈ ਉਹਦੇ 'ਤੇ ਜ਼ਿਆਦਾ ਗੌਰ ਕਰਨਾ ਹੈ ਜਾਂ ਉਹਦਾ ਜ਼ਿਕਰ ਕਰਨਾ ਹੈ। ਮੈਂ ਹਮੇਸ਼ਾ ਜਿੰਨੇ ਵੀ ਪ੍ਰੋਫੈਸਰਸ ਨੇ ਜਾਂ ਜਿਨ੍ਹਾਂ ਨਾਲ ਮੇਰੀ ਗੱਲ ਹੁੰਦੀ ਉਹਨਾਂ ਨੂੰ ਕਹਿਣਾ ਕਿ 2000 ਤੋਂ ਬਾਅਦ ਕੀ ਲਿਖਿਆ ਗਿਆ ਉਸ ਬਾਰੇ ਕੋਈ ਦੱਸ ਪਾਓ। 26 ਸਾਲ ਬਹੁਤ ਜ਼ਿਆਦਾ ਤਾਂ ਨਹੀਂ ਹੁੰਦੇ, ਲੇਕਿਨ ਬਹੁਤ ਥੋੜ੍ਹੇ ਵੀ ਨਹੀਂ ਹੁੰਦੇ, ਅਤੇ 26 ਸਾਲਾਂ 'ਚ ਕੀ ਲਿਖਿਆ ਗਿਆ। ਦੁਨੀਆ ਦੀ ਗੱਲ ਕਰੀਏ, ਵਰਲਡ ਲਿਟਰੇਚਰ ਸਾਡਾ ਮੌਜੂ ਹੈ ਨਾਲ, ਕਿ ਡਿਸਪਲੇਸਮੈਂਟ ਦੇ ਬਾਰੇ ਲਿਖਿਆ ਜਾ ਰਿਹਾ, ਆਈਡੈਂਟੀਟੀ ਦੇ ਬਾਰੇ ਲਿਖਿਆ ਜਾ ਰਿਹਾ, ਸੈਕਚੁਅਲ ਓਰੀਐਂਟੇਸ਼ਨ ਦੇ ਬਾਰੇ ਲਿਖਿਆ ਜਾ ਰਿਹਾ, ਜਿਹਦਾ ਜ਼ਿਕਰ ਥੋੜ੍ਹੀ ਦੇਰ ਪਹਿਲੇ ਹੋਇਆ। ਜ਼ੁਬੈਰ ਸਾਹਿਬ ਕਹਿ ਰਹੇ ਸਨ LGBTQ ਆ ਗਈ ਹੈ। LGBTQ ਆ ਨਹੀਂ ਗਈ, ਉਹ ਇੱਥੇ ਹੀ ਨੇ, ਹਮੇਸ਼ਾ ਤੋਂ ਇੱਥੇ ਹੀ ਰਹਿਣਗੇ, ਉਹ ਟਰਮ ਨਵੀਂ ਬਣ ਗਈ ਹੈ ਬਸ। ਹਾਂ, ਅੱਛਾ, ਉਸ ਤੋਂ ਬਾਅਦ ਜਨਾਬ ਸਿੰਪਲਿਸਟਿਕ ਜਿਹੜੀ ਨਸਰ ਹੈ ਉਹਦੇ ਵੱਲ ਅਸੀਂ ਵੱਧ ਰਹੇ ਹਾਂ। ਨਾਵਲਾਂ ਦੀ ਜਿਹੜੀ ਮੋਟਾਈ ਹੈ ਉਹ ਵੀ ਛੋਟੀ ਤੋਂ ਛੋਟੀ ਹੁੰਦੀ ਜਾਂਦੀ ਹੈ। ਆਟੋਬਾਇਓਗ੍ਰਾਫਿਕਲ ਨਾਵਲਸ ਜਿਹੜੇ ਨੇ, ਫਿਕਸ਼ਨ ਜਿਹੜਾ ਸਾਡੇ ਸਾਹਮਣੇ ਬਹੁਤਾ ਆ ਰਿਹਾ, ਲੇਕਿਨ ਕੰਟੈਂਪਰਰੀ ਪੰਜਾਬੀ ਫਿਕਸ਼ਨ 'ਚ ਵੇਖੀਏ ਤਾਂ ਉਹਦੇ 'ਚ ਵੀ ਸਾਨੂੰ ਪਤਾ ਚੱਲਦਾ ਕਿ ਸਾਡੇ ਪਾਕਿਸਤਾਨ 'ਚ ਘੱਟੋ ਘੱਟ ਜਿਹੜੇ ਲਿਖਣ ਵਾਲੇ ਨੇ ਉਹ ਇਨਵਾਇਰਮੈਂਟਲ ਇਸ਼ੂਜ਼ ਦੇ ਉੱਤੇ ਲਿਖਦੇ ਨੇ ਪਏ, ਸਮੌਗ ਬਾਰੇ ਲਿਖਦੇ ਨੇ। ਵੰਡ ਇੱਕ ਪੱਕਾ
ਸਾਡਾ ਕਹਿ ਲਓ ਕਿ ਮੌਜੂ ਹੈ ਡਿਸਪਲੇਸਮੈਂਟ ਆਫ ਹਿਊਮਨ ਬੀਇੰਗਸ, ਅਗਰ ਉਹਨੂੰ ਕਹਿ ਲਈਏ, ਤਾਂ ਉਹ ਅੱਜ ਯੂਰਪ 'ਚ ਵੀ ਲਿਖਿਆ ਜਾ ਰਿਹਾ, ਅਸੀਂ ਵੀ ਲਿਖ ਰਹੇ ਹਾਂ। ਆਰਟੀਫਿਸ਼ੀਅਲ ਇੰਟੈਲੀਜੈਂਸ 'ਤੇ ਵੀ ਲਿਖ ਰਹੇ ਹਾਂ, ਜਦੀਦ ਦੁਨੀਆ ਦੇ ਵਿੱਚ ਕੀ ਹੋ ਰਿਹਾ ਉਸ ਬਾਰੇ ਵੀ ਕਹਾਣੀਆਂ ਮੌਜੂਦ ਨੇ, ਜਬਰ ਬਾਰੇ ਵੀ ਨੇ, ਸਾਰਾ ਕੁਝ ਹੀ ਮੌਜੂਦ ਹੈਗਾ। ਲੇਕਿਨ ਸ਼ਾਇਦ ਉਹਦੀ ਤਾਦਾਦ ਘੱਟ ਹੈ। ਕਹਾਣੀਕਾਰ ਇੱਕ ਇੱਕ ਦੋ ਦੋ, ਉਹਨਾਂ ਦੀ ਅੱਗੋਂ ਇੱਕ ਇੱਕ ਦੋ ਦੋ ਕਹਾਣੀ। ਰੰਧਾਵਾ ਸਾਹਿਬ ਦਾ ਜ਼ਿਕਰ ਹੋਇਆ ਕਿ ਉਹਨਾਂ ਅਫਰੀਕਾ ਦੇ ਵਿੱਚ ਮਰਨ ਵਾਲੇ ਬੱਚੇ ਦੀ ਕਹਾਣੀ ਵੀ ਲਿਖੀ, ਜਿਹਦੀ ਤਸਵੀਰ ਤੁਸੀਂ ਸਾਰੀ ਵੇਖੀ ਹੋਣੀ ਹੈ ਕਿ ਇੱਕ ਗਿਰਜ ਬੈਠੀ ਹੈ ਅਤੇ ਇੱਕ ਬੱਚਾ ਮਰਦਾ ਪਿਆ। ਉਹਦੀ ਕਹਾਣੀ ਤੋਂ ਲੈ ਕੇ 84 ਦੇ ਘੱਲੂਘਾਰੇ ਤੱਕ ਦੀ ਗਾਥਾ ਉਹਨਾਂ ਨੇ ਆਪਣੇ ਫਿਕਸ਼ਨ ਵਿੱਚ ਔਰ ਸ਼ਾਇਰੀ ਵਿੱਚ ਸਾਨੂੰ ਦੱਸੀ। ਸੋ ਜ਼ਾਤੀ ਤੌਰ 'ਤੇ ਮੈਨੂੰ ਲੱਗਦਾ ਕਿ ਇਸ ਕਦਰ ਵੀ ਪਿੱਛੇ ਪੈਰ ਪੁੱਟਣ ਦੀ ਲੋੜ ਨਹੀਂ। ਮੈਨੂੰ ਲੱਗਦਾ ਕਿ ਉਹ ਕਹਾਣੀ ਜਦੋਂ ਟਰਾਂਸਲੇਟ ਹੋ ਕੇ ਜਾਏਗੀ ਤਾਂ ਲੋਕ ਦੱਸਣਗੇ ਕਿ ਇਸ ਫਿਕਸ਼ਨ ਦਾ ਭਾਰ ਜਾਂ ਥਾਂ ਕਿੰਨਾ। ਅਸੀਂ ਆਪਣੇ ਲੈਂਸ ਨਾਲ ਵੇਖ ਰਹੇ ਹਾਂ, ਉਹਨਾਂ ਦੇ ਲੈਂਸ ਨਾਲ ਸ਼ਾਇਦ ਨਹੀਂ ਵੇਖਦੇ ਪਏ। ਤਰਜਮੇ ਵੱਲ ਵਾਪਸ ਆਉਂਦੇ ਔਰ ਫਿਰ ਜ਼ੁਬੈਰ ਸਾਹਿਬ ਵੱਲ ਜਾਵਾਂਗੇ ਮੌਜ਼ੂਆਤ ਦੇ ਬਾਰੇ ਗੱਲ ਕਰਨ ਵਾਸਤੇ ਕਿ ਜਿਹੜਾ ਤਰਜਮਾ ਅਸੀਂ ਕਿਹਾ ਕਿ ਪੰਜਾਬੀ ਦਾ ਨਹੀਂ ਹੋ ਰਿਹਾ, ਉਹ ਤਾਂ ਚਲੋ ਬਿਲਕੁਲ ਹੀ ਉਹ ਖਾਲੀ ਹੈ। ਉੱਧਰੋਂ ਅਸੀਂ ਕੀ ਕੁਝ ਲੈ ਕੇ ਆਏ ਹਾਂ, ਦੂਜੇ ਜਿਹੜੇ ਫਿਕਸ਼ਨ ਨਿਗਾਰ ਨੇ ਦੁਨੀਆ ਦੇ, ਉਹਦੇ 'ਚ ਪੰਜਾਬੀ 'ਚ ਕਿੰਨੀ ਕੁ ਟਰਾਂਸਲੇਸ਼ਨ ਹੋਈ ਹੈ ਔਰ ਅੱਜ ਇੱਕ ਪੰਜਾਬੀ ਪੜ੍ਹਿਆਰ ਕਿੰਨਾ ਕੁ ਫਿਕਸ਼ਨ ਪੜ੍ਹ ਸਕਦਾ ਹੈ ਪੰਜਾਬੀ ਦੇ ਵਿੱਚ। ਹਮੀਦ ਰਾਜ਼ੀ ਸਾਹਿਬ, ਤੁਹਾਡੇ ਤੋਂ ਇਹ ਸਵਾਲ ਹੈ ਕਿ ਜਿਹੜਾ ਗਲੋਬਲ ਲਿਟਰੇਚਰ ਹੈ, ਫਿਕਸ਼ਨ ਹੈ, ਉਹ ਕਿੰਨਾ ਕੁ ਟਰਾਂਸਲੇਟ ਸਾਡੀ ਬੋਲੀ ਦੇ ਵਿੱਚ ਹੋਇਆ? ਬਾਜਵਾ ਸਾਹਿਬ, ਮੇਰਾ ਖਿਆਲ ਹੈ ਮੈਂ ਤੁਹਾਡੇ ਸਵਾਲ ਦਾ ਜਿਹੜਾ ਜਵਾਬ ਹੈ ਉਹ ਆਪਣੇ ਤੋਂ ਹੀ ਸ਼ੁਰੂ ਕਰਦਾ ਹਾਂ। ਮੇਰੇ ਵਾਸਤੇ ਉਹ ਜ਼ਿਆਦਾ ਆਸਾਨ ਹੈ, ਦੂਸਰਿਆਂ ਨੂੰ ਮੈਂ ਕਵਰ ਕਰਾਂਗਾ। ਜਿਸ ਵੇਲੇ ਮੈਂ ਲਿਖਣਾ ਸ਼ੁਰੂ ਕੀਤਾ ਤਾਂ ਉਹ ਮੈਨੂੰ ਅੰਦਾਜ਼ਾ ਹੋਇਆ ਕਿ ਪੰਜਾਬੀ 'ਚ ਅਗੇਨ ਮੈਂ ਲਫ਼ਜ਼ ਥੋੜ੍ਹਾ ਜਿਹਾ ਇਸਤੇਮਾਲ ਕਰ ਰਿਹਾ, ਕਿਸ ਚੀਜ਼ ਦੀ ਘਾਟ ਹੈ। ਉਹਦੇ ਤਰਜਮੇ ਦਾ ਵੀ ਜਿਹੜਾ ਪੱਖ ਹੈ ਉਹ ਬਹੁਤ ਉਹਦੇ 'ਚ ਮੈਨੂੰ ਘਾਟਾ ਫੀਲ ਹੋਇਆ ਜਿਹੜਾ। ਅਤੇ ਉਹ ਜਿਸ ਵੇਲੇ ਤੁਸੀਂ ਕੰਮ ਸ਼ੁਰੂ ਕਰਦੇ ਹੋ ਤਾਂ ਫਿਰ ਤੁਸੀਂ ਸੋਚਦੇ ਹੋ ਵੀ ਤੁਹਾਨੂੰ ਕੀ ਕੰਮ ਕਰਨਾ ਚਾਹੀਦਾ ਔਰ ਤੁਸੀਂ ਫਿਰ ਡਾਇਰੈਕਸ਼ਨਲ ਵੀ ਹੁੰਦੇ ਹੋ। ਅਤੇ ਪਹਿਲਾ ਮੈਂ ਜਿਹੜਾ ਤਰਜਮਾ ਮੇਰਾ ਛਪਿਆ ਉਹ 1999 ਛਪਿਆ, ਜਿਹੜਾ ਨਾਨ ਫਿਕਸ਼ਨ ਦਾ ਤਰਜਮਾ ਸੀ ਔਰ ਉਹਦੇ 'ਚ ਐਲਵਨ ਟੋਫਲਰ, ਸਟੀਫਨ ਹਾਕਿੰਗ, ਪੌਲ ਕੈਨੇਡੀ ਔਰ ਇਸ ਤਰ੍ਹਾਂ ਦੇ ਹੋਰ ਬਹੁਤ ਸਾਰੇ ਜਿਹੜੇ ਸਿਲੈਕਟਡ ਜਿਨ੍ਹਾਂ ਦੀਆਂ ਚੀਜ਼ਾਂ ਸੀ ਉਹ ਤਰਜਮਾ ਸੀ। ਮੈਂ ਇੱਕ ਮਜ਼ਮੂਨ ਦਾ ਪ੍ਰਾਈਡ ਹਮੇਸ਼ਾ ਲੈਂਦਾ ਹੁੰਦਾ, ਸ਼ਾਇਦ ਪਹਿਲੇ ਵੀ ਮੈਂ ਜ਼ਿਕਰ ਕੀਤਾ ਹੋਇਆ। ਉਹ ਪ੍ਰੋਫੈਸਰ ਆਸਿਫ ਖਾਨ ਸਾਹਿਬ ਨੇ ਮੈਨੂੰ ਇੱਕ ਮਜ਼ਮੂਨ ਘੱਲਿਆ ਸੀ, ਡੈਥ ਆਫ ਏ ਮਦਰ ਟੰਗ, ਮਾਂ ਬੋਲੀ ਦੀ ਮੌਤ। ਉਹ ਵੀ ਇਸ ਕਿਤਾਬ ਵਿੱਚ ਸ਼ਾਮਿਲ ਹੈ। ਅਤੇ ਇਹ ਮੈਂ ਜਿਹੜਾ ਪਹਿਲਾ ਸਟਾਰਟ ਸੀ ਨਾਨ ਫਿਕਸ਼ਨ ਦਾ ਜਿਹੜਾ 1999, ਉਹ ਤੁਸੀਂ ਸਹੀ ਕਹਿ ਰਹੇ ਹੋ 26 ਸਾਲ ਤੇ ਇਸ ਕੰਮ ਵਿੱਚ ਤਕਰੀਬਨ ਹੋ ਗਏ ਨੇ ਜਿਹੜਾ ਜੀ। ਉਸ ਤੋਂ ਬਾਅਦ ਫਿਰ ਮੈਂ ਜਿਹੜਾ ਆਪਣੇ ਆਪ ਨੂੰ ਫਿਕਸ਼ਨ ਦਾ ਉਧਰ ਸ਼ੁਰੂ ਹੋਇਆ ਔਰ ਉਸ ਤੋਂ ਬਾਅਦ ਅਫਰੀਕਨ ਸ਼ਾਰਟ ਸਟੋਰੀਜ਼ ਦਾ ਮੈਂ ਤਰਜਮਾ ਕੀਤਾ। ਅਫਰੀਕਾ ਦੇ ਕੋਈ 14 ਮੁਲਕ ਨੇ ਔਰ ਤਕਰੀਬਨ ਹਰ ਮੁਲਕ 14-15 ਉਹ ਕਹਾਣੀਆਂ ਨੇ ਜਿਹੜਾ ਮੈਂ ਉਹ ਤਰਜਮਾ ਹੈ, ਹਨੇਰੇ ਤੋਂ ਦੂਰ ਦੇ ਨਾਂ ਤੋਂ। ਉਸ ਤੋਂ ਬਾਅਦ ਫਿਰ ਉਹ ਤੁਸੀਂ ਬਿਲਕੁਲ ਸਹੀ ਕਹਿ ਰਹੇ ਸੀ ਕਿ ਜੀ ਪਿਛਲੇ ਅੱਛਾ ਇਹ ਸਾਡਾ ਨਾ ਕੋਈ ਬਾਰ ਰਿਹਾ, ਮਤਲਬ ਇੱਕ ਤਰ੍ਹਾਂ ਦਾ ਕਿ ਜੀ ਇਸ ਤੋਂ ਅੱਗੇ ਪਤਾ ਨਹੀਂ ਕੀ ਹੋ ਜਾਏਗਾ। ਜਿਹੜਾ ਇੱਕ ਜ਼ਮਾਨੇ 'ਚ ਨਾ ਜਿਹੜਾ ਜਿਸ ਵੇਲੇ ਜ਼ੁਬੈਰ ਸਾਹਿਬ ਵੀ ਸ਼ਾਇਦ ਇਸ ਨੂੰ ਇੰਡੋਰਸ ਕਰਨਗੇ, ਉਹ ਜੋ ਲਿਖਿਆ ਜਾਂਦਾ ਸੀ ਉਹ 80-85 'ਚ ਆ ਕੇ ਖ਼ਤਮ ਹੋ ਜਾਂਦਾ ਸੀ। 85 ਤੋਂ ਲੈ ਕੇ 2000 ਤੱਕ ਜਿਹੜਾ ਉਹ ਨਾ ਹੀ ਨਹੀਂ ਸੀ ਆਉਂਦਾ ਜਿਹੜਾ ਜੀ। ਹੁਣ ਲੋਕਾਂ ਨੇ ਥੋੜ੍ਹੀ ਜਿਹੀ ਹਿੰਮਤ ਕੀਤੀ ਹੈ, ਉਹ 2000 ਤੱਕ ਪਹੁੰਚੇ ਨੇ ਔਰ ਪਿਛਲਾ ਜਿਹੜਾ 2 ਡੈਕੇਡਸ ਜਿਹੜੇ ਨੇ ਉਹਨਾਂ ਦੇ ਬਾਰੇ ਗੱਲ ਕਰਨਾ ਉਹ ਜ਼ਾਹਿਰ ਹੈ ਉਹਦੇ ਬਾਰੇ ਲਿਖਣਾ ਇਸ ਵਾਸਤੇ ਔਖਾ ਹੈ ਕਿ ਉਹਨਾਂ ਦੇ ਬਾਰੇ ਪਹਿਲੇ ਲਿਖਿਆ ਨਹੀਂ ਗਿਆ ਜਿਹੜਾ ਜੀ। ਔਰ ਉਹਦਾ ਇੱਕ ਖਦਸ਼ਾ ਇਹ ਵੀ ਹੁੰਦਾ ਹੈ ਕਿ ਤੁਸੀਂ ਲਿਖੋਗੇ ਤੁਸੀਂ ਐਕਸਪੋਜ਼ ਹੋਣ ਦਾ ਵੀ ਤੁਹਾਡਾ ਖਤਰਾ ਹੁੰਦਾ ਹੈ ਕਿ ਬਾਕੀ ਤੇ ਜਿਨ੍ਹਾਂ ਚੀਜ਼ਾਂ ਦੇ ਬਾਰੇ ਆਲਰੇਡੀ ਲਿਖਿਆ ਗਿਆ ਹੈ ਉਹਨਾਂ ਦੇ ਬਾਰੇ ਤੁਹਾਡੇ ਵਾਸਤੇ ਤੁਹਾਨੂੰ ਬਹੁਤ ਆਸਾਨੀ ਹੁੰਦੀ ਹੈ ਕਿ ਤੁਸੀਂ ਉਹ ਲਿਖੋ ਜਿਹੜਾ ਜੀ। ਨਿਆ ਤਜਰਬਾ ਜਿਹੜਾ ਹੈ, ਨਈ ਗੱਲ ਕਰਨਾ ਜਿਹੜਾ ਹੈ ਉਹ ਬੜਾ ਔਖਾ ਕੰਮ ਹੈ। ਮੈਨੂੰ ਗੱਲ ਜ਼ਰਾ ਕਰ ਲੈਣ ਦਿਓ ਜ਼ਰਾ। ਅੱਛਾ, ਉਸ ਤੋਂ ਬਾਅਦ ਫਿਰ ਮੈਂ ਉਹਦਾ ਮੇਰੇ ਜ਼ਿਹਨ 'ਚ ਆਇਆ ਕਿ ਜੀ ਮੈਨੂੰ ਇੱਕ ਹੋਰ ਕੰਮ ਕਰਨਾ ਚਾਹੀਦਾ ਜਿਹੜਾ ਪੰਜਾਬੀ 'ਚ ਅੱਜ ਤੱਕ ਨਹੀਂ ਹੋਇਆ। ਔਰ ਅਫਜ਼ਲ ਹਸਨ ਰੰਧਾਵਾ ਸਾਹਿਬ ਦਾ ਜ਼ਿਕਰ ਹੋਇਆ। ਉਹਨਾਂ ਨੇ ਗਾਰਸ਼ੀਆ ਦਾ, ਕਿਸੇ ਜ਼ਮਾਨੇ ਗਾਰਸ਼ੀਆ ਦਾ ਹਾਲੀ ਵੀ ਬੜਾ ਕਰੇਜ਼ ਹੈ ਲੋਕਾਂ ਨੂੰ ਜਿਹੜਾ ਜੀ। ਔਰ ਉਹਨਾਂ ਨੇ ਉਹਦਾ ਇਹ ਨਾਵਲ ਦਾ ਤਰਜਮਾ ਕੀਤਾ ਜਿਹੜਾ ਡੈਥ ਕ੍ਰੋਨਿਕਲ ਆਫ ਏ ਡੈਥ ਫੋਰਟੋਲਡ, ਮੇਰੇ ਖਿਆਲ ਸ਼ਾਇਦ 1984 'ਚ ਉਹਨਾਂ ਦੀ ਛਪੀ ਜੀ। ਅਤੇ ਅਗਰ ਨੋਬਲ ਪ੍ਰਾਈਜ਼ ਵਿਨਰਸ ਦੀ ਅਸੀਂ ਗੱਲ ਕਰੀਏ ਤਾਂ ਸਾਡੇ ਇੱਥੇ ਬਹੁਤ ਘੱਟ ਉਹਨਾਂ ਦਾ ਤਰਜਮਾ ਕੀਤਾ ਗਿਆ। ਪਹਿਲਾਂ ਮੈਂ ਤਰਜਮਾ ਕੀਤਾ ਨਜੀਬ ਮਹਿਫੂਜ਼ ਦੇ ਨਾਵਲ ਦਾ,
ਜਿਹੜਾ ਸੀ ਡੈਥ ਆਫ ਏ ਮਦਰ ਟੰਗ, ਹੂ ਕਿਲਡ ਦ ਡੇ ਦ ਪ੍ਰੈਜ਼ੀਡੈਂਟ ਵਾਸ ਕਿਲਡ, ਆਈ ਐਮ ਸੌਰੀ, ਜਿਹੜਾ ਅਨਵਰ ਸਾਦਾਤ ਦੇ ਉਸ ਜ਼ਮਾਨੇ 'ਚ ਸਾਰਾ ਉਹ ਉਸ ਨੂੰ ਕਵਰ ਕਰਦਾ ਹੈ। ਔਰ ਉਹਦੇ 'ਚੋਂ ਸਪੈਸ਼ਲੀ ਜਦੋਂ ਤੁਹਾਡੇ ਜਿਹੜੇ ਮਾਲੀਆਤੀ ਅਦਾਰੇ ਨੇ ਜਦੋਂ ਤੁਹਾਡੇ ਮੁਲਕ 'ਚ ਉਹਦਾ ਇਨਫਲੂਐਂਸ ਹੁੰਦਾ ਹੈ, ਅਤੇ ਕਿਸ ਤਰ੍ਹਾਂ ਦਾ ਜਿਹੜਾ ਲੋਕਾਂ ਦੀ ਜ਼ਿੰਦਗੀ ਔਰ ਉਸ 'ਤੇ ਡਾਇਰੈਕਟ ਜਿਹੜਾ ਹੈ ਉਹ ਅਸਰ ਆਉਂਦਾ ਹੈ ਜਿਹੜਾ ਜੀ। ਔਰ ਦੂਜਾ ਮੇਰਾ ਨਾਵਲ ਮੈਂ ਤਰਜਮਾ ਇਹ ਸੀ ਜਿਹੜਾ ਜੀ। ਅੱਛਾ, ਤੀਜਾ ਜਿਹੜਾ ਤੁਸੀਂ ਤਜਰਬੇ ਦੀ ਗੱਲ ਕਰ ਰਹੇ ਸੀ ਨਾ ਕਿ ਜੀ ਮਤਲਬ ਨਵੇਂ ਤਜਰਬੇ ਨੇ ਦੁਨੀਆ 'ਚ ਹੋ ਰਹੇ ਨੇ ਜਿਹੜਾ, ਤੀਜਾ ਰੋਮਾਨੀਆ ਦੀ ਨੋਬਲ ਪ੍ਰਾਈਜ਼ ਵਿਨਰ ਹੈ ਹਰਤਾ ਮੁਲਰ, ਜਿਹਦੇ ਨਾਵਲ ਜਿਹੜਾ ਹੈ ਟਰੈਵਲਿੰਗ ਔਨ ਵਨ ਲੈਗ, ਜਿਹਦਾ ਮੈਂ ਤਰਜਮਾ ਕੀਤਾ ਹੈ ਔਖੇ ਪੈਂਡੇ। ਉਹਦੇ ਬਾਕੀ ਜਿਹੜੇ ਨਾਵਲ ਨੇ ਪਾਸਪੋਰਟ ਹੈ ਔਰ 2-4 ਇਸ ਤਰ੍ਹਾਂ ਦੇ ਹੋਰ ਨਾਵਲ ਨੇ ਜਿਹੜੇ ਉਸ ਵਕਤ ਦੇ ਰੋਮਾਨੀਆ ਜਦੋਂ ਚਾਓ ਸ਼ਿਸਕੋ ਦਾ ਜ਼ਮਾਨਾ ਸੀ ਉਸ ਨੂੰ ਉਹ ਕਵਰ ਕਰਦਾ ਹੈ। ਅਤੇ ਨਾਵਲ ਹੁਣ ਜਿਸ ਤਰ੍ਹਾਂ ਜ਼ਬੈਰ ਸਾਹਿਬ ਨੇ ਕਿਹਾ ਕਿ ਨਾਵਲ ਹੁਣ ਉਹ ਉਸ ਤਰ੍ਹਾਂ ਦਾ ਨਹੀਂ ਰਹਿ ਗਿਆ ਕਿ ਜੀ ਇੱਕ ਤੁਸੀਂ ਕਹਾਣੀ ਹੈ ਔਰ ਕਹਾਣੀ ਸ਼ੁਰੂ ਹੁੰਦੀ ਹੈ ਅਤੇ ਆਗਾਜ਼ ਹੈ ਅਤੇ ਉਹਦਾ ਅਰੂਜ ਹੈ ਅਤੇ ਦੈਨ ਜ਼ਵਾਲ ਹੈ। ਕਹਾਣੀ ਹੁਣ ਕਿਤੋਂ ਵੀ ਸ਼ੁਰੂ ਹੋ ਸਕਦੀ ਹੈ। ਹਰਤਾ ਮੁਲਰ ਨੇ ਜਿਹੜੇ ਨਾਵਲ ਲਿਖੇ ਨੇ ਉਹ ਉਸ ਤਰ੍ਹਾਂ ਦਾ ਉਹ ਪਲਾਟਲੈਸ ਨਾਵਲ ਨੇ ਜਿਹੜਾ ਜੀ, ਸੈਂਟਰਲ ਥੀਮ ਉਹਦੇ ਜ਼ਰੂਰ ਰਹਿੰਦਾ ਹੈ, ਲੇਕਿਨ ਉਹ ਮੈਂ ਸਮਝਦਾ ਕਿ ਆਪਣੇ ਟੈਕਨੀਕ ਦੇ ਹਵਾਲੇ ਨਾਲ ਉਹ ਬਿਲਕੁਲ ਇੱਕ ਨਿਆ ਤਜਰਬਾ ਹੈ। ਅੱਛਾ, ਉਸ ਤੋਂ ਬਾਅਦ ਫਿਰ ਹਰਤਾ ਮੁਲਰ ਤੋਂ ਬਾਅਦ ਜਿਹੜਾ ਹੈ ਉਹ ਫਿਰ ਮੈਂ ਜਿਹੜਾ ਤਰਜਮਾ ਕੀਤਾ ਉਹਦਾ ਮਾਰੀਓ ਵਰਗਸ ਯੂਸਾ ਪੇਰੋ ਦਾ ਜਿਹੜਾ, ਔਰ ਪੇਰੋ ਦਾ ਅਗੇਨ ਮੈਂ ਬੜਾ ਪ੍ਰਾਈਡ ਲੈਂਦਾ ਹੁੰਦਾ ਹਾਂ, ਉਸ ਨੂੰ ਛਪਿਆਂ 6 ਸਾਲ ਹੋ ਗਏ ਨੇ। ਔਰ ਪਾਕਿਸਤਾਨ ਦੀ ਕਿਸੇ ਵੀ ਜ਼ੁਬਾਨ ਵਿੱਚ ਔਰ ਉਹਦੇ ਕਿਸੇ ਵੀ ਨਾਵਲ ਦਾ ਪੰਜਾਬੀ 'ਚ ਪਹਿਲਾ ਤਰਜਮਾ ਹੈ ਜਿਹੜਾ ਜੀ, ਹਾਲੇ ਤੱਕ ਮਤਲਬ 2025 ਅਸੀਂ ਜਾ ਰਹੇ ਹਾਂ ਜਿਹੜਾ ਜੀ। ਅਤੇ ਉਸ ਤੋਂ ਬਾਅਦ ਜਿਹੜਾ ਲਾਸਟ ਤੁਸੀਂ ਜ਼ਿਕਰ ਕਰ ਰਹੇ ਸੀ ਜਿਹੜਾ ਨੋਬਲ ਪ੍ਰਾਈਜ਼ 22 'ਚ ਮਿਲਿਆ ਆਨੀ ਐਗਨੋ ਜਿਹੜੀ ਫਰਾਂਸ ਦੀ ਹੈ, ਉਹਦਾ ਸਾਰਾ ਜਿਹੜਾ ਕੰਮ ਹੈ ਉਹ ਤੁਸੀਂ ਆਟੋਬਾਇਓਗ੍ਰਾਫੀਕਲ ਦਾ ਵੀ ਜ਼ਿਕਰ ਕੀਤਾ, ਉਹਦਾ ਸਾਰਾ ਜਿਹੜਾ ਕੰਮ ਹੈ ਉਹ ਸਾਰਾ ਆਟੋਬਾਇਓਗ੍ਰਾਫੀਕਲ ਹੈ। ਜਿਹੜਾ ਮੈਂ ਤਰਜਮਾ ਕੀਤਾ ਹੈ ਉਹਦੀ ਡਾਇਰੀ ਹੈ ਜਿਹੜੀ ਉਹਦੀ ਮਾਂ ਦੇ ਬਾਰੇ 'ਚ, ਜਿਹੜੇ ਉਹਦੇ ਲਾਸਟ 2 ਇਅਰਸ ਨੇ ਉਹ ਹਸਪੀਟਲ ਰਹਿੰਦੀ ਹੈ, ਉਸ ਨੂੰ ਉਹਨੇ ਕਵਰ ਕੀਤਾ ਹੈ ਜਿਹੜਾ ਜੀ। ਉਹਦਾ ਨਾਂ ਸੀ ਆਈ ਰਿਮੇਨ ਇਨ ਡਾਰਕਨੈਸ, ਔਰ ਮੈਂ ਹਨੇਰ ਦੇ ਨਾਂ ਤੋਂ ਜਿਹੜਾ ਉਹਦਾ ਉਹ ਤਰਜਮਾ ਕੀਤਾ ਹੈ। ਔਰ ਇਹ ਉਹਦੇ ਲਾਸਟ ਰਿਟਨ ਵਰਡ ਸੀ। ਉਸਨੇ ਜਦੋਂ ਉਹਦੇ ਕੋਲ ਕਿਤੇ ਪੁੱਛਿਆ ਗਿਆ, ਉਹ ਬੋਲਣ ਦੇ ਕਾਬਲ ਨਹੀਂ ਸੀ, ਤਾਂ ਉਹਨੇ ਜੋ ਫ੍ਰੈਂਚ ਜੋ ਵਰਡ ਲਿਖੇ ਉਹਦਾ ਤਰਜਮਾ ਇਹ ਸੀ ਆਈ ਰਿਮੇਨ ਇਨ ਡਾਰਕਨੈਸ, ਕਿ ਜੀ ਮੇਰੇ ਅੱਗੇ ਪਿੱਛੇ ਤੇ ਪੂਰਾ ਜਿਹੜਾ ਉਹ ਹਨੇਰ ਹੀ ਹਨੇਰ ਹੈ ਜਿਹੜਾ ਜੀ। ਅਤੇ ਨੋਬਲ ਪ੍ਰਾਈਜ਼ ਵਿਨਰ ਜਿਹੜੇ ਨੇ ਉਹ ਮੈਂ 4 ਜਿਹੜੇ ਨੇ ਉਹਨਾਂ ਨੂੰ ਤਰਜਮਾ ਕਰ ਚੁੱਕੇ ਹਾਂ। ਦਿਸ ਇਜ਼ ਅਨਪ੍ਰੈਸੀਡੈਂਟਡ, ਔਰ ਮੇਰਾ ਖਿਆਲ ਹੈ ਪਾਕ ਪੰਜਾਬੀ ਜਿਹੜਾ ਪਹਿਲੀ ਦਫਾ ਹੋਇਆ ਹੈ ਕਿ ਜੀ ਇਤਨਾ ਮਤਲਬ ਕਿਸੇ ਨੇ ਜਿਹੜਾ ਉਹ 4 ਨਾਵਲ ਲੋਕਲ ਨੋਬਲ ਪ੍ਰਾਈਜ਼ ਵਿਨਰ ਨੇ ਤਰਜਮਾ ਕੀਤੇ ਨੇ। 5ਵਾਂ ਮੈਂ VS ਨੈਪਾਲ ਦਾ ਤਰਜਮਾ ਕੀਤਾ ਹੋਇਆ, ਉਹ ਦੇਖੋ ਕਦੋਂ ਜਿਹੜਾ ਛਾਇਆ ਹੁੰਦਾ ਹੈ। ਲੇਕਿਨ ਮੈਂ ਥੋੜ੍ਹਾ ਜਿਹਾ ਮਤਲਬ ਬਾਕੀ ਜਿਹੜੇ ਦੋਸਤਾਂ ਨੇ ਕੰਮ ਕੀਤਾ ਹੋਇਆ, ਅਫਜ਼ਲ ਹਸਨ ਰੰਧਾਵਾ ਸਾਹਿਬ ਦਾ ਜ਼ਿਕਰ ਕੀਤਾ ਹੈ, ਜਮੀਲ ਪਾਲ ਸਾਹਿਬ ਨੇ ਉਹਦੇ ਤਰਜਮਾ ਕੀਤਾ ਹੈ, ਮਕਸੂਦ ਸਾਕਿਬ ਸਾਹਿਬ ਨੇ ਤਰਜਮਾ ਕੀਤਾ ਹੋਇਆ ਜਿਹੜਾ ਜੀ। ਅੱਛਾ, ਨੌਜਵਾਨ ਹੈ ਇਰਫਾਨ, ਪਤਾ ਨਹੀਂ ਮੈਨੂੰ ਨਹੀਂ ਦੱਸ ਰਿਹਾ ਇੱਥੇ ਬੈਠਾ ਹੈ ਜਾਂ ਨਹੀਂ, ਉਸਨੇ ਬੜਾ ਜ਼ਬਰਦਸਤ ਤਰਜਮੇ ਕੀਤੇ ਨੇ, ਨੋਬਲ ਪ੍ਰਾਈਜ਼ ਵਿਨਰ ਦੇ ਕੀਤੇ ਨੇ। ਔਰ ਬਾਕੀ ਵੀ ਜਿਹੜੇ ਅਦਰਵਾਈਜ਼ ਲੋਕ ਦੁਨੀਆ ਦੇ ਅਹਿਮ ਲੋਕ ਨੇ ਉਹਨਾਂ ਦੇ ਉਹ, ਅਤੇ ਉਸ ਲਿਹਾਜ਼ ਨਾਲ ਖਾਲਿਦ ਫਰਹਾਦ ਨੇ ਜਿਹੜਾ ਉਹ ਨੋਬਲ ਪ੍ਰਾਈਜ਼ ਵਿਨਰ ਹੈ, ਜਾਨ ਫੋਸਾ ਦੇ ਨਾਵਲ ਦਾ ਸੀ ਐਲਿਸ ਆਨ ਫਾਇਰ, ਉਹਦਾ ਤਰਜਮਾ ਕੀਤਾ ਹੈ। ਹਾਂਜੀ, ਉਹਦਾ ਤਰਜਮਾ ਆਇਆ। ਅਤੇ ਮੈਂ ਸਮਝਦਾ ਕਿ ਜੀ ਤਰਜਮੇ ਦੇ ਹਵਾਲੇ ਨਾਲ ਜਿਹੜਾ ਉਹ ਕੋਈ ਐਸੀ ਮਾਯੂਸੀ ਦੀ ਕੋਈ ਜ਼ਰੂਰਤ ਨਹੀਂ ਹੈ। ਇਨਸ਼ਾਅੱਲਾ ਹਮ ਠੀਕ ਜਾ ਰਹੇ ਹਾਂ, ਅਸੀਂ ਬਿਲਕੁਲ ਸਹੀ ਹਾਂ। ਲੇਕਿਨ ਉਹਦਾ ਜਿਹੜਾ ਮੌਜ਼ੂ ਹੈ ਨਾ, ਮੈਂ ਉਹਦੇ ਹਵਾਲੇ ਨਾਲ ਜ਼ਰੂਰ ਅਰਜ਼ ਕਰਾਂਗਾ ਕਿ ਜੀ ਅੱਜ ਦਾ ਜਿਹੜਾ ਮੌਜ਼ੂ ਹੈ ਦੁਨੀਆ 'ਚ, ਲਾਸਟ ਟਾਈਮ ਮੈਂ ਇੱਕ ਡਾਇਲਾਗ ਪੜ੍ਹਿਆ ਉਹਦਾ, ਅਲਬਾਨੀਆ ਦੀ ਲੀ ਐਪੇ ਹੈ ਔਰ ਦੂਸਰੀ ਟਰਕੀ ਦੀ ਜਿਹੜੀ ਹੈ ਐਲਫ ਸ਼ਫਕ ਹੈ। ਇਹਨਾਂ ਦੇ ਦੁਆਵਾਂ ਦਾ ਜਿਹੜਾ ਉਹ ਇੱਕ ਡਾਇਲਾਗ ਹੋਇਆ ਕਿ ਜੀ ਦੁਨੀਆ 'ਚ ਅੱਜ ਕੱਲ੍ਹ ਜਿਹੜਾ ਉਹ ਕੀ ਲਿਖਿਆ ਜਾ ਰਿਹਾ ਔਰ ਉਹਦਾ ਕੀ ਮੌਜ਼ੂ ਹੈ। ਉਹਦੇ 'ਚ
ਜਿਹੜੀ ਖਾਤੂਨ ਹੈ ਅਲਬਾਨੀਆ ਦੀ, ਉਹਦੀ ਜਿਹੜੀ ਕਿਤਾਬ ਹੈ ਇਨਡਿਗਨਿਟੀ, ਉਹ ਪੂਰੇ ਫਿਰ ਜਿਤਨਾ ਰਿਪਰੈਸ਼ਨ ਹੈ ਉਹਦੇ ਉੱਤੇ ਔਰ ਜਿਤਨਾ ਉਹਨਾਂ ਨੂੰ ਜਬਰ ਹੈ ਉਸਦਾ ਉਹਨਾਂ ਨੇ ਜ਼ਿਕਰ ਕੀਤਾ ਹੈ। ਐਲਫ ਸ਼ਫਕ ਦੇ ਆਪਣਾ ਨਾਵਲ ਜਿਹੜਾ ਉਹਦਾ ਬਾਸਟਰਡ ਆਫ ਇਸਤੰਬੁਲ, ਉਹਦਾ ਜ਼ਿਕਰ ਕੀਤਾ ਹੈ ਕਿ ਕਿਸ ਤਰ੍ਹਾਂ ਉਹਦੇ ਜਿਹੜਾ ਹੈ ਉਹਦੇ ਨਾਵਲ ਦੇ ਫਿਕਸ਼ਨਲ ਜਿਹੜੇ ਕਰੈਕਟਰਸ ਨੇ ਉਹਨਾਂ ਨੂੰ ਉਹਦੇ ਖਿਲਾਫ ਪੇਸ਼ ਕੀਤਾ ਗਿਆ ਅਦਾਲਤ ਕਿ ਜੀ ਨੇ ਇਹ ਕਿਹਾ ਜਿਹੜਾ ਹੈ। ਤੋ ਕਹਿਣ ਦਾ ਮਕਸਦ ਹੈ ਕਿ ਜੀ ਅੱਜ ਕੱਲ੍ਹ ਦੇ ਜਿਹੜੇ ਬੜੇ ਮੌਜ਼ੂਆਤ ਨੇ ਉਹਦੇ ਜ਼ਾਹਿਰ ਹੈ ਤੁਹਾਡੇ ਜਿਹੜੇ ਮੁੱਢਲੇ ਹੱਕ ਨੇ, ਸੈਂਸਰਸ਼ਿਪ ਹੈ, ਰਿਪਰੈਸ਼ਨ ਹੈ, ਸੁਪਰੈਸ਼ਨ ਹੈ ਔਰ ਇਸ ਤਰ੍ਹਾਂ ਦੀਆਂ ਸਾਰੀਆਂ ਚੀਜ਼ਾਂ ਨੇ। ਉਹਨਾਂ ਦੋਵਾਂ ਦਾ ਜਿਹੜਾ ਫਿਰ ਕੰਸੈਂਸਸ ਸੀ ਉਹ ਇਹ ਸੀ ਕਿ ਜੀ ਅੱਜ ਦਾ ਜਿਹੜਾ ਫਿਕਸ਼ਨ ਹੈ ਇਟ ਇਜ਼ ਅ ਮੀਨਸ ਟੂ ਰੈਜ਼ਿਸਟੈਂਸ, ਕਿ ਅੱਜ ਦਾ ਜਿਹੜਾ ਅਦਬ ਹੈ ਉਹ ਜਿਤਨਾ ਤੁਸੀਂ ਜਿਹੜਾ ਰੈਜ਼ਿਸਟੈਂਸ 'ਤੇ ਲਿਖਿਆ ਜਾਂਦਾ ਹੈ ਉਹਦੀ ਉਹ ਮੰਗ ਜ਼ਿਆਦਾ ਹੈ। ਸੈਕਿੰਡ ਜਿਹੜੀ ਚੀਜ਼ ਮੈਨੂੰ ਮਤਲਬ ਸਮਝ ਆਈ ਹੈ ਇਸ ਪੂਰੇ ਪ੍ਰੋਸੈਸ ਜਿਹੜਾ ਹੈ, ਫਿਕਸ਼ਨ ਜਿਹੜਾ ਹੈ ਅਗਰ ਉਹਦਾ ਕੋਈ ਕਿਰਦਾਰ ਹੈ ਔਰ ਉਸ ਨੂੰ ਜਿਹੜਾ ਪੇਂਟ ਕੀਤਾ ਜਾਂਦਾ ਹੈ, ਪੇਂਟ ਕਰਨਾ ਚਾਹੀਦਾ ਹੈ, ਉਹ ਹੀ ਹੈ ਉਹ ਪਛੜੇ ਲੋਕਾਂ ਦਾ ਜਿਹੜਾ ਅਦਬ ਹੈ ਉਹ ਲਿਖਿਆ ਜਾਏ ਤੇ ਉਹ ਬਾਕੀ ਦੁਨੀਆ 'ਚ ਵੀ ਉਸ ਨੂੰ ਮੰਨਿਆ ਜਾਏਗਾ ਜਿਹੜਾ। ਬਾਕੀ ਅਗਰ ਤੁਸੀਂ ਗੱਲ ਕਰਦੇ ਹੋ ਕਿ ਜੀ ਤੁਸੀਂ ਲਿਖੀ ਜਾ ਰਹੇ ਹੋ ਔਰ ਤੁਸੀਂ ਸਟੇਟਸ ਕੋ ਦੀ ਗੱਲ ਕਰਦੇ ਹੋ ਔਰ ਇਨਡਾਇਰੈਕਟਲੀ ਤੁਸੀਂ ਸਟੇਟਸ ਕੋ ਨੂੰ ਮਤਲਬ ਸਪੋਰਟ ਕਰਦੇ ਹੋ, ਤੇ ਮੇਰਾ ਖਿਆਲ ਹੈ ਦੈਟ ਇਜ਼ ਨੋ ਫਿਕਸ਼ਨ। ਥੈਂਕ ਯੂ। ਬਹੁਤ ਸ਼ੁਕਰੀਆ, ਬਹੁਤ ਧੰਨਵਾਦ ਇੰਨੀ ਵਿਸਥਾਰ ਨਾਲ ਡਿਟੇਲ ਨਾਲ ਦੱਸਣ ਦਾ। ਬਿਲਕੁਲ ਨੌਜਵਾਨ ਤਰਜਮਾਕਾਰਾਂ ਦਾ ਵੀ ਜ਼ਿਕਰ ਕਰਨਾ ਚਾਹੀਦਾ ਕਿਉਂਕਿ ਸਾਹਮਣੇ ਦੋ ਬੈਠੇ ਨੇ, ਇੱਕ ਦਾ ਨਾਂ ਹੈ ਇਹਤਸ਼ਾਮ ਕਾਜ਼ਮ, ਦੂਸਰੇ ਦਾ ਨਾਂ ਹੈ ਅਦੀਲ ਅब्बास। ਇਹਤਸ਼ਾਮ ਕਾਜ਼ਮ ਨੇ ਹਨਕਾਂਗ ਨੂੰ ਤਰਜਮਾ ਕੀਤਾ ਕਿ ਜਿਹੜੀਆਂ ਕੋਰੀਅਨ 'ਚ ਲਿਖਦੀਆਂ ਨੇ, ਔਰ ਇੰਟਰਸਟਿੰਗਲੀ ਜਿਸ ਬੀਬੀ ਨੇ ਉਹਨਾਂ ਦਾ ਤਰਜਮਾ ਕੀਤਾ ਉਹਨੇ ਪਹਿਲੇ ਕੋਰੀਅਨ ਸਿੱਖੀ ਫਿਰ ਉਹਨੇ ਅੰਗਰੇਜ਼ੀ 'ਚ ਤਰਜਮਾ ਕੀਤਾ। ਸਾਡੀ ਕੋਈ ਬੋਲੀ ਸਿੱਖਣ ਆਵੇ ਗੋਰਾ ਪੰਜਾਬੀ ਫਿਰ ਤਰਜਮਾ ਕਰੇ ਤਾਂ ਸ਼ਾਇਦ ਕੋਈ ਬਿਹਤਰ ਰੂਪ ਸਰੂਪ ਨਿਕਲ ਵੀ ਸਕਦਾ। ਨਾਲ ਅਦੀਲ ਅब्बास ਨੇ ਉਹਨਾਂ ਐਨੀ ਐਗਨੋ ਨੂੰ ਤਰਜਮਾ ਕੀਤਾ, ਜਿਵੇਂ ਤੁਸੀਂ ਇੱਕ ਨਾਵਲ ਐਨੀ ਐਗਨੋ ਦਾ ਕੀਤਾ, ਇੱਕ ਉਹਨਾਂ ਨੇ ਕੀਤਾ। ਸੋ ਇਸ ਪੱਖੋਂ ਤੇ ਅਸੀਂ ਬਿਹਤਰ ਹੀ ਜਾ ਰਹੇ ਹਾਂ। ਜ਼ੁਬੈਰ ਸਾਹਿਬ ਵੱਲ ਆਉਂਦੇ ਹਾਂ। दोनों बहुत अच्छा लिखते हैं, किधर बैठे हैं जरा हाथ खड़ा कर दें ताकि मैं देख सका जरा। हाँ जी ओके। अदील इहतशाम दा ते मैं लास्ट टाइम भी संगत च कहा सी कि मैं तो इनू फॉलो करदा हाँ, माशाअल्लाह बहुत अच्छा लिख रहा। अदील नाल मेरा हुण ही तारफ होया और इन्हें उदा आनी एगनो दा जिहड़ा नावल है वो मैं जिक्र कर रहा सी कि वो सारा उदा ऑटोबायोग्राफिकल है, उदा वो हैपनिंग नावल है जी और ਉਹਦੀ ਪੂਰੀ ਡਿਟੇਲ ਹੈ। ਅੱਛਾ ਇਹਨਾਂ ਨੇ ਉਹਦਾ ਤਰਜਮਾ ਕੀਤਾ ਹੋਣੀ ਦੇ ਨਾਂ ਤੋਂ ਜੀ ਹਾਂ, ਔਰ ਉਹਦਾ ਜਸਟ 2-4 ਦਿਨ ਪਹਿਲੇ ਉਹਦਾ ਉਰਦੂ ਦਾ ਤਰਜਮਾ ਆਇਆ ਜੀ ਜੀ, ਅਨਵਰ ਸਿੰਘ ਰਾਏ ਸਾਹਿਬ ਨੇ ਉਹਦਾ ਤਰਜਮਾ ਕੀਤਾ। ਲੇਕਿਨ ਜਿਸ ਵੇਲੇ ਮੈਂ ਇਹਨਾਂ ਦਾ ਉਹ ਪੜ੍ਹਦਾ ਨਾ ਉਹਦਾ ਜਿਹੜਾ ਇਹਨਾਂ ਨੇ ਉਹਦਾ ਉਨਵਾਨ ਰੱਖਿਆ ਦਾ ਹੋਣੀ ਜਿਹੜਾ ਹੋਣੀ ਦਾ ਕੋਈ ਜਵਾਬ ਨਹੀਂ ਹੈ ਜਿਹੜਾ ਹੋਣੀ ਵਰਤ ਕੇ ਰਹਿੰਦੀ, ਹੋਣੀ ਦਾ ਜਿਹੜਾ ਹੈ ਨਾ ਉਹ ਹੋਣੀ ਹੋ ਕੇ ਰਹਿੰਦੀ। ਉਹ ਜਸਟ 1 ਮਿੰਟ 'ਚ ਮੈਂ ਚੁੱਕੇ ਤੁਸੀਂ ਮਾਸ਼ਾਅੱਲਾ ਦੋਨੋਂ ਬੜੇ ਜ਼ਬਰਦਸਤ ਨੇ। ਆਈ ਐਮ ਸੌਰੀ ਮੈਂ ਥੋੜ੍ਹਾ ਜ਼ਿਆਦਾ ਟਾਈਮ ਲੈ ਰਿਹਾ। ਅੱਛਾ ਉਹ ਜਿਹੜਾ ਮੈਂ ਜ਼ਿਕਰ ਕੀਤਾ ਕਿ ਉਹ ਆਨੀ ਅਗਲੋਂ ਦੇ ਜਿੰਨੇ ਨਾਵਲ ਨੇ ਉਹ ਸਾਰੇ ਆਟੋਬਾਇਓਗ੍ਰਾਫੀਕਲ ਨੇ ਔਰ ਕਿਸੇ ਜ਼ਮਾਨੇ 'ਚ ਫਰਾਂਸ ਵਿੱਚ ਜਿਹੜਾ ਹੈ ਉਹ ਬਾਰਸ਼ਨ 'ਤੇ ਚੁੱਕੇ ਕਾਨੂੰਨੀ ਤੌਰ 'ਤੇ ਪਾਬੰਦੀ ਲਗਾਈ ਗਈ ਸੀ ਜਿਹੜਾ ਜੀ, ਔਰ ਉਹਨੂੰ ਜਿੰਨਾ ਫਿਰ ਉਹ ਸਫ਼ਰ ਕਰਨਾ ਪਿਆ ਉਹਦਾ ਸਾਰਾ ਉਹ ਇਜ਼ਹਾਰ ਹੈ ਜੋ ਮੈਂ ਮਤਲਬ ਸਾਲ 1.5 ਸਾਲ ਪਹਿਲੇ ਪੜ੍ਹਿਆ ਸੀ ਜਿਹੜਾ ਜੀ। ਔਰ ਇਹਨਾਂ ਨੇ ਜੋ ਤਰਜਮਾ ਕੀਤਾ ਹੈ ਯਕੀਨਨ ਬਹੁਤ ਅੱਛਾ ਹੈ ਔਰ ਉਹਦਾ ਟਾਈਟਲ ਬੜਾ ਜ਼ਬਰਦਸਤ ਹੈ, ਮੈਨੂੰ ਬਹੁਤ ਅੱਛਾ ਲੱਗਾ। ਬਹੁਤ ਸ਼ੁਕਰੀਆ, ਬਹੁਤ ਧੰਨਵਾਦ। ਚਲੋ ਇਹ ਤਰਜਮਾਕਾਰ ਵੀ ਸਾਡੇ ਕੋਲ ਮੌਜੂਦ ਨੇ। ਗੱਲ ਹੋਈ ਕਿ ਜਨਾਬ ਪੰਜਾਬੀ ਫਿਕਸ਼ਨ ਜਿਹੜਾ ਉਹ ਬਿਹਤਰ ਲਿਖਿਆ ਜਾਣਾ ਚਾਹੀਦਾ, ਇੰਟਰਨੈਸ਼ਨਲ ਲੈਵਲ ਦਾ ਲਿਖਿਆ ਜਾਣਾ ਚਾਹੀਦਾ, ਗਲੋਬਲ ਲੈਵਲ ਦਾ ਲਿਖਿਆ ਜਾਣਾ ਚਾਹੀਦਾ। ਅਸੀਂ ਇਹ ਗੱਲ ਕਰਦੇ ਹਾਂ ਭੁੱਲ ਜਾਂਦੇ ਹਾਂ ਕਿ ਅਸੀਂ ਵੀ ਗਲੋਬਲ ਹਾਂ। ਸਾਨੂੰ ਕੱਢਿਓ ਬਗੈਰ ਸਾਨੂੰ ਕੱਢ ਦਿਓਗੇ ਤਾਂ ਗਲੋਬਲ ਪੂਰਾ ਨਹੀਂ ਹੁੰਦਾ। ਪੰਜਾਬੀ ਫਿਕਸ਼ਨ ਸਾਰੀ ਦੁਨੀਆ ਦੀਆਂ ਜ਼ੁਬਾਨਾਂ ਦੇ ਫਿਕਸ਼ਨ 'ਚ ਸ਼ਾਮਲ ਹੋਏਗਾ ਤੇ ਗਲੋਬਲ ਕਹਾਏਗਾ ਤਾਂ ਗਲੋਬਲ ਪੂਰਾ ਹੁੰਦਾ। ਇਹਨੂੰ ਗਲੋਬਲ ਵਿਲੇਜ ਕਿਹਾ ਜਾਂਦਾ। ਦੂਸਰਾ ਹੈ ਕਿ ਜ਼ੁਬੈਰ ਸਾਹਿਬ ਇੱਕ ਪੰਜਾਬੀ ਕਹਾਣੀਕਾਰ ਜਾਂ ਨਾਵਲਕਾਰ ਉਹਨੂੰ ਕਿੰਨੀ ਕੁ ਆਜ਼ਾਦੀ ਹੈ ਲਿਖਣ ਦੀ ਜਦੋਂ ਅਸੀਂ ਗਲੋਬਲ ਦੀ ਗੱਲ ਕਰਨੇ ਆ, ਉਹਨਾਂ ਦੇ ਮੌਜ਼ੂਆਤ ਦੀ ਗੱਲ ਕਰਨੇ ਆ, ਉਹਨਾਂ ਦੀ ਲੈਂਗੁਏਜ ਦੀ ਗੱਲ ਕਰਨੇ ਆ ਜਿਹੜੀ ਉਹ ਵਰਤਦੇ ਨੇ। ਕਿਉਂਕਿ ਸਾਡੇ ਸਾਹਮਣੇ ਨੈਣ ਸੁੱਖ ਸਾਹਿਬ ਇੱਥੇ ਮੌਜੂਦ ਨੇ। ਅਗਰ ਮਾਧੋ ਲਾਲ ਹੁਸੈਨ ਲਾਹੌਰ ਦੀ ਵੇਲ ਦੀ ਗੱਲ ਕਰੀਏ ਤੇ ਮਾਧੋ ਔਰ ਲਾਲ ਹੁਸੈਨ ਦੇ ਤਾਲੁਕ ਦੇ ਬਾਰੇ ਉਹਦੇ ਵਿੱਚ ਜਿਹੜੀਆਂ ਗੱਲਾਂ ਨੇ ਕੁਝ ਲੋਕਾਂ ਨੂੰ ਉਹਦੇ 'ਤੇ ਇਤਰਾਜ਼ ਆ ਗਿਆ। ਅਹਿਮਦੀ ਦਾ ਕਿਰਦਾਰ ਬਣਾਇਆ ਤੇ ਲੋਕਾਂ ਦੇ ਮੱਥੇ 'ਤੇ ਤਿਉੜੀ ਆ ਗਈ। ਮੈਂ ਆਪਣੀ ਚਲੋ ਗੱਲ ਕਰ ਦਿੰਦਾ ਵਿੱਚ ਇੱਕ ਕਹਾਣੀ ਲਿਖੀ ਤਪ ਦੀ ਛਾਂ ਦੇ ਨਾਂ ਤੋਂ ਜਿਹੜੀ ਕਿ ਇਨਸੈਸਟ ਦੇ ਬਾਰੇ ਵੇ, ਹੋਮੋਸੈਕਚੁਅਲਿਟੀ ਦੇ ਬਾਰੇ ਵੇ।
ਉਹ ਜਦੋਂ ਚੜ੍ਹਦੇ ਪੰਜਾਬ ਤੇ ਛਪੀ ਤੇ ਕਿਸੇ ਨੇ ਫੋਟੋ ਖਿੱਚ ਕੇ ਫੇਸਬੁੱਕ ਤੇ ਪਾ ਦਿੱਤੀ। ਥੱਲੇ ਲੋਕਾਂ ਨੇ ਜੋ ਲਿਖਣਾ ਸੀ ਉਹ ਤੇ ਲਿਖਿਆ, ਮੈਨੂੰ ਉਹਨਾਂ ਦਾ ਇਤਰਾਜ਼ ਵੀ ਨਹੀਂ ਸੀ, ਉਹ ਤੇ ਆਮ ਲੁਕਾਈ ਸੀ। ਜਿਹੜੇ ਫਿਕਸ਼ਨ ਨਿਗਾਰ ਸਨ, ਜਿਹੜੇ ਕਹਾਣੀ ਆਪ ਲਿਖਦੇ ਨੇ, ਨਾਵਲ ਲਿਖਦੇ ਨੇ, ਇਨਸੈਸਟ ਦੀਆਂ ਕਹਾਣੀਆਂ ਪੜ੍ਹਦੇ ਰਹੇ ਨੇ, ਹੋਮੋਸੈਕਚੁਅਲਿਟੀ ਦੀਆਂ ਪੜ੍ਹਦੇ ਰਹੇ ਨੇ, ਅਬੋਰਸ਼ਨ ਦੀਆਂ ਪੜ੍ਹਦੇ ਰਹੇ ਨੇ, ਉਹ ਥੱਲੇ ਆ ਕੇ ਕਹਿ ਰਹੇ ਨੇ ਕਿ ਇਹ ਤੇ ਸਾਡੇ ਪੰਜਾਬ 'ਚ ਹੁੰਦਾ ਹੀ ਨਹੀਂ। ਯਾਨੀ ਸਾਡੇ ਕਹਾਣੀਕਾਰ ਜਾਂ ਨਾਵਲਕਾਰ ਇਹ ਸਮਝਦੇ ਨੇ ਕਿ ਪੰਜਾਬ ਦੇ ਵਿੱਚ ਇਹ ਕਮਿਊਨਿਟੀ ਨਹੀਂ ਹੈ ਜਾਂ ਇਨਸੈਸਟ ਨਹੀਂ ਹੈ, ਇਹ ਕਿਸੇ ਹੋਰ ਯੂਰਪ ਅਮਰੀਕਾ ਦੀ ਗੱਲ ਹੈ, ਅਸੀਂ ਪਤਾ ਨਹੀਂ ਕੌਣ ਪਵਿੱਤਰ ਧਰਤੀ ਹਾਂ। ਵੀ ਆਰ ਐਜ਼ ਹਿਊਮਨ ਬੀਇੰਗਸ ਐਜ਼ ਅਦਰਸ, ਵੀ ਆਰ ਬਿਹੇਵਿੰਗ ਦ ਸੇਮ, ਵੀ ਆਰ ਪ੍ਰੈਕਟਿਸਿੰਗ ਦ ਸੇਮ। ਅਗਰ ਕੋਈ ਕਹਾਣੀਕਾਰ ਲਿਖਣ ਲੱਗੇ ਤੇ ਉਹਦੇ ਤੇ ਫਤਵੇ, ਰਾਈਟਰਾਂ ਵੱਲੋਂ ਖਾਸ ਕਰ, ਅਗਰ ਇਹ ਆਜ਼ਾਦੀ ਹੀ ਨਹੀਂ ਇੱਕ ਕਹਾਣੀਕਾਰ ਕੋਲ, ਨਾਵਲਕਾਰ ਕੋਲ, ਉਹ ਗਲੋਬਲ ਲਿਟਰੇਚਰ ਕਿਵੇਂ ਲਿਖੇਗਾ ਚੜ੍ਹਦੇ ਔਰ ਲੈਂਦੇ ਪੰਜਾਬ 'ਚ ਬਹਿ ਕੇ। ਬਹੁਤ ਸ਼ੁਕਰੀਆ ਜੀ। ਕਿਉਂਕਿ ਅਸੀਂ ਤਿੰਨੇ ਹੀ ਬੰਦੇ ਫਿਕਸ਼ਨ ਦੇ ਹੈਗੇ ਹਾਂ ਅਤੇ ਸ਼ਾਇਰੀ ਦੀ ਗੱਲ ਬਿਲਕੁਲ ਨਹੀਂ ਹੋ ਰਹੀ। ਰਾਜਾ ਸਾਹਿਬ ਮੇਰੇ ਸਿਰੇ ਸਾਹਮਣੇ ਬੈਠੇ ਹੋਏ ਨੇ। ਸਭ ਤੋਂ ਪਹਿਲੇ ਤਾਂ ਮੈਂ ਇਹਨਾਂ ਨੂੰ ਮੁਬਾਰਕਬਾਦ ਦੇਣਾ ਕਿਉਂਕਿ ਤਰਜਮਿਆਂ ਦੀ ਗੱਲ ਹੋ ਰਹੀ ਸੀ ਅਤੇ ਇਹਨਾਂ ਦੀ ਕਿਤਾਬ ਅੰਗਰੇਜ਼ੀ ਵਿੱਚ ਤਰਜਮਾ ਹੋਈ ਹੈ ਔਰ ਬਹੁਤ ਸ਼ਾਨਦਾਰ ਤਰਜਮਾ ਹੋਇਆ, ਮੈਂ ਦੇਖਿਆ ਹੈਗਾ। ਜਿਹੜੀ ਸਾਡੀ ਪੰਜਾਬੀ ਸ਼ਾਇਰੀ ਹੈਗੀ ਹੈ ਇਸ ਵੇਲੇ, ਸਾਡੀ ਲਹਿੰਦੇ ਪੰਜਾਬ ਦੀ ਸ਼ਾਇਰੀ, ਮੈਂ ਸਮਝਦਾ ਉਹ ਬਹੁਤ ਸ਼ਾਨਦਾਰ ਸ਼ਾਇਰੀ ਹੈ, ਦੁਨੀਆ ਦੀ ਕਿਸੇ ਵੀ ਜ਼ੁਬਾਨ ਦੇ ਸਾਹਮਣੇ ਰੱਖੀ ਜਾ ਸਕਦੀ ਹੈ। ਫਿਕਸ਼ਨ ਦੇ ਵਿੱਚ ਅਸੀਂ ਥੋੜ੍ਹਾ ਜਿਹਾ ਮਾੜੇ ਹਾਂ ਔਰ ਟਾਈਮ ਲੱਗੇਗਾ, ਉਹਦੇ 'ਚ ਵੀ ਅਸੀਂ ਆ ਜਾਵਾਂਗੇ, ਲੇਕਿਨ ਸ਼ਾਇਰੀ 'ਚ ਅਸੀਂ ਸ਼ੁਰੂ ਤੋਂ ਅਹਿਮਦ ਰਾਹੀ, ਉਸਤਾਦ ਦਾਮਨ ਔਰ ਉਹਦੇ ਬਾਅਦ ਜਿਹੜੀ ਨਵੀਂ ਮਾਡਰਨ ਲਿਟਰੇਚਰ ਦੀ ਮੂਵਮੈਂਟ ਸ਼ੁਰੂ ਹੋਈ 60s ਦੇ ਵਿੱਚ, ਜਿਸ 'ਚ ਬਹੁਤ ਵੱਡਾ ਨਾਂ ਨਜਮ ਹੁਸੈਨ ਸਈਦ ਹੈ। ਫਿਰ ਪੂਰੀ ਇੱਕ ਲੜੀ ਹੈ ਸ਼ਾਇਰਾਂ ਦੀ, ਮੁਸ਼ਤਾਕ ਸੂਫੀ ਹੈ, ਮਹਿਮੂਦ ਅਵਾਨ ਹੈ, ਰਾਜਾ ਸਾਹਿਬ ਨੇ, ਹੋਰ ਬੇਸ਼ੁਮਾਰ ਨਾਂ ਨੇ। ਸ਼ਾਇਰੀ ਸਾਡੀ ਬਹੁਤ ਤਗੜੀ ਹੈ ਇਸ ਵੇਲੇ। ਜਿਹੜੀ ਸਾਡੀ ਮਾਡਰਨ ਪੰਜਾਬੀ ਪੋਇਟਰੀ ਹੈ, ਮੈਂ ਜਿਵੇਂ ਕਹਾਣੀ ਦੀ ਕਿਹਾ ਸੀ ਕਿ 2 ਐਂਥੋਲੋਜੀ ਬਣ ਸਕਦੀਆਂ ਨੇ ਅੰਗਰੇਜ਼ੀ 'ਚ ਅਤੇ ਸ਼ਾਇਰੀ ਦੀਆਂ 5 ਬਣ ਸਕਦੀਆਂ ਨੇ, ਜਿਹੜਾ ਦੁਨੀਆ ਦੇ ਵਰਲਡ ਲਿਟਰੇਚਰ ਦੇ ਸਾਹਮਣੇ ਅਸੀਂ ਰੱਖ ਸਕਦੇ ਹਾਂ। ਹੁਣ ਜਿਹੜਾ ਤੁਹਾਡਾ ਸਵਾਲ ਹੈਗਾ, ਬੜਾ ਸਵਾਲ, TDS ਸਵਾਲ ਤੁਸੀਂ ਮੇਰੇ ਨਾਲ ਕਰ ਦਿੱਤਾ ਕਿ ਕਿੰਨਾ ਕੁਛ ਲਿਖਿਆ ਜਾ ਸਕਦਾ ਹੈ ਜਾਂ ਕਿੰਨਾ ਕੁਛ ਨਹੀਂ ਲਿਖਿਆ ਜਾ ਸਕਦਾ। ਮਸਲਾ ਮੈਂ ਸਮਝਦਾ ਉਹਦਾ ਜਵਾਬ ਜਿਹੜਾ ਉਹ ਸਾਡੀ ਸੁਸਾਇਟੀ ਹੈ। ਜਿਸ ਤਰ੍ਹਾਂ ਦੀ ਅਸੀਂ ਸੁਸਾਇਟੀ, ਮੈਂ ਨਾ D.H. ਲਾਰੈਂਸ ਦਾ ਨਾਵਲ ਜਿਹੜਾ ਲੇਡੀ ਚੈਟਲ ਇਜ਼ ਲਵਰ ਜਦੋਂ ਛਪਿਆ ਤੇ 50-60 ਸਾਲ ਬਰਤਾਨੀਆ 'ਚ ਨਹੀਂ ਛਪ ਸਕਿਆ, ਅਮਰੀਕਾ 'ਚ ਛਪ ਗਿਆ। ਹਾਲਾਂਕਿ ਉਸ ਨਾਵਲ 'ਚ ਕੁਛ ਵੀ ਨਹੀਂ ਹੈਗਾ। ਅੱਜ ਤੁਸੀਂ ਪੜ੍ਹੋਗੇ ਕਿ ਯਾਰ ਇਹ 'ਚ ਕੀ ਹੈਗਾ, ਜੋ YouTube 'ਤੇ ਚੱਲ ਰਿਹਾ, ਜੋ Facebook 'ਤੇ ਚੱਲ ਰਿਹਾ, ਉਸ ਹਿਸਾਬ ਨਾਲ ਤਾਂ ਕੁਛ ਵੀ ਨਹੀਂ ਹੈਗਾ ਉਹਦੇ 'ਚ। ਲੇਕਿਨ ਉਹ ਇੰਨੀ ਕੰਜ਼ਰਵੇਟਿਵ ਸੁਸਾਇਟੀ ਸੀ ਬਰਤਾਨੀਆ ਦੀ ਕਿ ਕਈ ਸਾਲ ਉਹ ਨਾਵਲ ਨਹੀਂ ਛਪ ਸਕਿਆ ਕਿ ਉਹਦੇ 'ਚ ਥੋੜ੍ਹਾ ਜਿਹਾ ਲਵ ਸੀਨ ਹੈਗੇ ਸੀ, ਬੜੇ ਬੋਲਡ ਜਿਹੇ ਕਰਕੇ ਜਿਹੜੇ ਉਹਨੇ ਲਿਖੇ ਹੋਏ ਸੀ। ਅਤੇ ਵੈਸੇ ਤਾਂ ਮੈਂ ਸਮਝਦਾ ਵਾਂ ਕਿ ਅੰਗਰੇਜ਼ੀ ਦੇ ਵਿੱਚ ਔਰ ਪੰਜਾਬੀ ਦੇ ਵਿੱਚ ਸਭ ਕੁਝ ਲਿਖਿਆ ਜਾ ਸਕਦਾ। ਅੰਗਰੇਜ਼ੀ 'ਚ ਇਸ ਲਈ ਲਿਖਿਆ ਜਾ ਸਕਦਾ ਕਿ ਉਹ ਮਾਈਂਡ ਹੀ ਨਹੀਂ ਕਰਦੇ, ਉਹ ਕਹਿੰਦੇ ਐਲੀਟ ਹੈਗੀ ਹੈ, ਇਹ ਕਿਹੜਾ ਆਵਾਮ ਨੇ ਪੜ੍ਹਨਾ। ਅਤੇ ਪੰਜਾਬੀ ਵਿੱਚ ਇਸ ਲਈ ਸਭ ਕੁਝ ਚੱਲ ਜਾਂਦਾ ਵਾ, ਕਿੰਨੇ ਪੜ੍ਹਨਾ ਹੀ ਕਿਸੇ ਨੇ। ਅਤੇ ਜਿਹੜੇ ਉਰਦੂ ਹੈ, ਦੇਖੋ ਹੁਣ ਮੁਹੰਮਦ ਹਨੀਫ ਦਾ ਨਾਵਲ ਸੀ ਐਕਸਪਲੋਡਿੰਗ ਮੈਂਗੋਜ਼, ਜਦੋਂ ਉਰਦੂ ਦੇ ਵਿੱਚ ਉਹ ਟਰਾਂਸਲੇਟ ਹੋਇਆ, ਰਾਤੋਂ ਰਾਤ ਹੀ ਉਹ ਕਾਪੀਆਂ ਸਾਰੀਆਂ ਗਾਇਬ ਕਰ ਦਿੱਤੀਆਂ, ਨਹੀਂ ਵਿਕਣ ਦਿੱਤਾ ਗਿਆ ਉਹਨੂੰ। ਖਾਲਦ ਸਾਹਿਬ ਦਾ ਜਿਹੜਾ ਨਾਵਲ ਹੈ, ਨੈਣ ਸੁਖ ਸਾਹਿਬ ਦਾ ਨਾਵਲ, ਉਹ 'ਚ ਕੁਛ ਵੀ ਨਹੀਂ ਹੈਗਾ, ਲੇਕਿਨ ਮੈਨੂੰ ਪਤਾ ਲੋਕਾਂ ਨੇ ਉਹਦੇ 'ਤੇ ਵੀ ਇਤਰਾਜ਼ ਕੀਤੇ ਨੇ। ਇਸ ਤਰ੍ਹਾਂ ਜਿਹੜਾ ਤੁਹਾਡਾ ਜਿਹੜਾ ਅਫਸਾਨਾ ਸੀ, ਜਿਹੜਾ ਤੁਸੀਂ ਜ਼ਿਕਰ ਕਰ ਰਹੇ ਹੋ, ਉਹ ਤੁਹਾਡਾ ਹੱਕ ਹੈਗਾ। ਤੁਸੀਂ ਅਗਰ ਤੁਹਾਡਾ ਕੋਈ ਐਕਸਪੀਰੀਅੰਸ ਹੈ, ਜਿਸ ਤਰ੍ਹਾਂ ਦਾ ਵੀ ਐਕਸਪੀਰੀਅੰਸ ਹੈ, ਚਾਹੇ ਉਹ ਜਿਹਨੂੰ ਅਸੀਂ ਕਹਿੰਦੇ ਹਾਂ ਜੀ ਉਹ ਹਟ ਕੇ ਹੈ ਆਮ ਰੂਟੀਨ ਤੋਂ, ਆਮ ਜਿਹੜਾ ਹੈ ਸਾਡੇ ਐਕਸਪੀਰੀਅੰਸਿਸ ਨੇ ਉਹਨਾਂ ਤੋਂ ਅਗਰ ਹਟ ਕੇ ਹੈ ਤਾਂ ਉਹ ਲਿਖਿਆ ਜਾ ਸਕਦਾ ਹੈ। ਮੈਂ ਨਹੀਂ ਸਮਝਦਾ ਕਿ ਉਹਦੇ ਵਿੱਚ, ਲੇਕਿਨ ਅਜੇ ਜਿਹੜੀ ਸਾਡੀ ਜਿਹੜਾ ਸਾਡਾ ਸਮਾਜ ਹੈ, ਜਿਹੜਾ ਸਾਡਾ ਵਸੇਬ ਹੈ, ਉਹ ਅਜੇ ਇੰਨਾ ਉੱਥੇ ਪਹੁੰਚਿਆ ਨਹੀਂ ਹੈ। ਲੇਕਿਨ ਸਾਡੇ ਜਿਹੜੇ ਸ਼ਾਇਰ ਹੈਗੇ ਨੇ, ਜਿਹੜੇ ਸਾਡੇ ਫਿਕਸ਼ਨ ਲਿਖਣ ਵਾਲੇ ਨੇ, ਕਹਾਣੀਕਾਰ ਅਤੇ ਨਾਵਲਕਾਰ, ਉਹਨਾਂ ਨੂੰ ਵੈਸੇ ਹੌਸਲਾ ਕਰਨਾ ਚਾਹੀਦਾ। ਮੈਂ ਵੀ ਅੱਜ ਕੱਲ੍ਹ ਇੱਕ ਨਾਵਲ ਲਿਖ ਰਿਹਾ ਜਿਸ 'ਚ ਮੈਂ ਕਾਫੀ ਕੁਛ ਲਿਖਿਆ, ਹੁਣ ਅੱਲਾ ਜਾਣੇ ਕੀ ਹੋਏਗਾ ਜਦੋਂ ਛਪੇਗਾ। ਅਤੇ ਉਹ ਲੇਕਿਨ ਹੈ ਕਿ ਮੈਂ ਵੀ ਹਿੰਮਤ ਕੀਤੀ ਹੈ ਅਤੇ ਮੈਨੂੰ ਤਾਂ ਕੋਈ ਇਹਦੇ 'ਤੇ ਓਬਜੈਕਸ਼ਨ ਨਹੀਂ ਹੈ। ਲਿਟਰੇਚਰ ਲਿਖਣਾ ਮੋਰਲ ਇਸ਼ੂ ਨਹੀਂ ਹੈ, ਉਹ ਇੱਕ ਲਿਟਰੇਚਰ ਹੈ, ਤੁਸੀਂ ਉਹਦੇ ਵਿੱਚ ਰੱਖ ਕੇ ਦੇਖੋ। ਮਤਲਬ ਅਗਰ ਕੋਈ ਐਰੋਟਿਕ ਸੀਨ ਹੈਗਾ, ਜਿਵੇਂ ਨਾਲ D.H. ਲਾਰੈਂਸ ਲਿਖਦਾ ਹੈ, ਅਤੇ ਸਵਾਲ ਹੈਗਾ ਉਹ 'ਚ ਲਿਟਰੇਰੀਨੈਸ ਹੈਗੀ ਹੈ,
ਉਹਦੇ ਚ ਲਿਟਰੇਚਰ ਦਾ ਟੱਚ ਹੈ ਜਾਂ ਉਹ ਵਲਗੈਰਿਟੀ ਦੇ ਵਿੱਚ ਚਲਾ ਗਿਆ। ਜੇ ਉਹ ਵਲਗੈਰਿਟੀ ਚਲਾ ਗਿਆ ਫਿਰ ਤਾਂ ਨਹੀਂ ਹੈ। ਜੀ ਹਾਂ, fiction ਲੇਕਿਨ ਔਰ ਅਗਰ pornography ਅਗਰ ਦੇ ਉਹ ਚ ਦਰਮਿਆਨ। ਇਮੈਜੀਨੇਸ਼ਨ ਹੈ, ਅਗਰ ਕ੍ਰੀਏਟਿਵਿਟੀ ਹੈ ਉਹਦੇ ਵਿੱਚ, ਔਰ ਸੋਹਣੀ ਵਰਤੋਂ ਕਰ ਰਿਹਾ, ਉਹ ਲਫ਼ਜ਼ਾਂ ਦੀ ਵਰਤੋਂ ਕਰ ਰਿਹਾ, ਉਹਦੇ 'ਚ ਦੇਖੋ ਸਿੰਬੋਲਿਕ ਹੋਣ ਦੀ ਬਹੁਤ ਜ਼ਿਆਦਾ ਲੋੜ ਹੈ। ਰਮਜ਼ ਦੇ ਵਿੱਚ ਤੁਹਾਨੂੰ ਲਿਖਣਾ ਪਏਗਾ, ਸਿੱਧੇ ਸਾਹਬ ਹੈ ਤੇ ਤੁਸੀਂ ਇਹ ਚੀਜ਼ਾਂ ਲਿਖ ਨਹੀਂ ਸਕਦੇ। ਬਿਲਕੁਲ ਤੇ ਉਹ ਰਮਜ਼ਾਲੀ ਲਿਆਣੀ ਪਏਗੀ ਤੁਹਾਨੂੰ। ਬਿਲਕੁਲ ਇਸੇ ਤਰ੍ਹਾਂ ਹੀ ਫਿਕਸ਼ਨ ਔਰ ਪੋਰਨੋਗ੍ਰਾਫੀ 'ਚ ਥੋੜਾ ਜਿਹਾ ਫਰਕ ਹੁੰਦਾ ਹੈ। ਬਾਕੀ ਮੈਂ ਉਹ ਗੱਲ ਜਿਹੜੀ ਤੁਸੀਂ ਐਕਸਪੀਰੀਅੰਸ ਦਾ ਲਫ਼ਜ਼ ਵਰਤਿਆ, ਕੋਈ ਵੀ ਕਹਾਣੀਕਾਰ ਜਿਹੜਾ ਨਾ, ਉਹ ਅਗਰ ਮੈਂ ਤਵਾਇਫ ਦੀ ਕਹਾਣੀ ਜਾਂ ਸੈਕਸ ਵਰਕਰ ਦੀ ਲਿਖਾਂਗਾ ਤੇ ਜ਼ਾਹਿਰ ਹੈ ਮੈਂ ਸੈਕਸ ਵਰਕਰ ਤੇ ਹੈ ਨਹੀਂ, ਮੇਰਾ ਫਸਟ ਹੈਂਡ ਐਕਸਪੀਰੀਅੰਸ ਤਾਂ ਉਹ ਸ਼ਾਇਦ ਦਾ ਨਹੀਂ ਹੈ, ਲੇਕਿਨ ਮੈਂ ਕਹਾਣੀ ਜ਼ਰੂਰ ਲਿਖ ਸਕਣਾ ਦੂਜਿਆਂ ਦੇ ਐਕਸਪੀਰੀਅੰਸ ਤੋਂ। ਸੋ ਇਟਸ ਨਾਟ ਅਬਾਊਟ ਮਾਈ ਐਕਸਪੀਰੀਅੰਸਿਸ, ਦੈਟਸ ਵਾਈ ਆਮ ਰਾਈਟਿੰਗ ਦੈਟ ਪਰਟੀਕੁਲਰ ਸ਼ਾਰਟ ਸਟੋਰੀ। ਐਕਸਪੀਰੀਅੰਸ ਦਾ ਲਫ਼ਜ਼ ਮੈਂ ਕਹਿ ਰਿਹਾ ਕਿ ਸ਼ਾਇਦ ਜ਼ਿਆਦਾ ਮੁਨਾਸਿਬ ਨਹੀਂ ਕਿਸੇ ਵੀ ਕਹਾਣੀਕਾਰ ਵਾਸਤੇ। ਉਹ ਦੁਨੀਆ 'ਤੇ ਜੋ ਵਾਪਰਦੀ ਹੈ, ਕਿਸੇ ਦੀ ਕਹਾਣੀ ਸੁਣਦਾ ਹੈ ਜਾਂ ਉਹਦੇ 'ਤੇ ਆਪਣੇ 'ਤੇ ਵੀ ਜੋ ਵਾਪਰਦੀ ਹੈ, ਉਹਨਾਂ ਨੂੰ ਮਿਲਾ ਕੇ ਉਹਦੇ 'ਚੋਂ ਇੱਕ ਫਿਕਸ਼ਨ ਕ੍ਰੀਏਟ ਕਰਦਾ। ਸੋ ਇਹ ਥੋੜ੍ਹਾ ਜਿਹਾ ਮੈਂ ਚਾਹ ਰਿਹਾ ਸੀ ਕਿ ਕਰੈਕਟ ਹੋ ਜਾਏ। ਦੋਸਤਾਂ ਦੇ ਦਿਲਾਂ 'ਚ ਮਨਾਂ 'ਚ ਬਹੁਤ ਜ਼ਿਆਦਾ ਸਵਾਲ ਨੇ, ਆਖਰੀ 10 ਮਿੰਟ ਨੇ, ਤੁਸੀਂ ਸਵਾਲ ਸਾਡੇ ਪੈਨਲਿਸਟ ਕੋ ਕਰ ਸਕਦੇ ਹੋ, ਇਹ ਭਰਵਾਂ ਜਵਾਬ ਦੇਣਗੇ। ਰਾਜਾ ਸਾਦੁਕੁਲਰ ਸਾਹਿਬ ਨੇ ਹੱਥ ਖੜਾ ਕਰ ਦਿੱਤਾ ਹੈ, ਦੋਸਤ ਅਗਰ ਮਾਈਕ ਉਹਨਾਂ ਤੱਕ ਪਹੁੰਚਾ ਦੇਣ ਤੇ ਉਹ ਸਵਾਲ ਕਰਨ ਜੀ। ਉਸ ਤੋਂ ਬਾਅਦ ਤੁਹਾਡੀ ਵਾਰੀ ਹੁਜ਼ੂਰ। ਰਾਜਾ ਸਾਹਿਬ ਨੂੰ ਪਹਿਲੇ ਦੇ ਦਿਓ ਔਰ ਨਾਲ ਬੋਲਣਾ। ਆਵਾਜ਼ ਆ ਰਹੀ ਹੈ ਜੀ? ਜੀ ਜੀ। ਸਲਾਮ ਵਾਲੇਕੁਮ। ਪਹਿਲੇ ਤਾਂ ਬੜਾ ਬਾਕਮਾਲ ਹੋ ਇਹ ਜਿਹੜਾ ਸੈਸ਼ਨ ਹੈ ਤੇ ਇਹਦੀ ਸਾਰਿਆਂ ਨੂੰ ਵਧਾਈ ਮੈਂ ਸਮਝਦਾ ਵਾ। ਅਹਿਮਦ ਰਜ਼ਾ ਤੋਂ ਲੈ ਸਾਰਿਆਂ ਤੁਹਾਡੇ ਦੂਸਰਾ ਮਾਈਕ ਲੈ ਲਓ ਜੀ। ਬੜੀ ਅੱਛੀ ਔਰ ਬੜੀ ਸੀਰੀਅਸ ਗੱਲਬਾਤ ਹੋਈ ਹੈ। ਮੈਂ ਇੱਕ ਦਰਖਾਸਤ ਕਰਨ ਲਗਾ, ਉਹ ਕੀ ਹੈ, ਗ੍ਰੈਗਰੀ ਰਬਾਸਾ ਇੱਕ ਬੰਦਾ ਹੈ ਜਿਹਨੇ 100 years of solitude ਕੀਤਾ ਨਾ ਜਿਸ ਵੇਲੇ ਜੀ, ਤੇ ਉਹਦੇ ਬਾਅਦ ਜਗ ਧੁੰਮਿਆ ਗਾਰਸ਼ੀਆ। ਲੋਕਾਂ ਨੂੰ ਪਤਾ ਕਿ ਗਾਰਸ਼ੀਆ ਮਾਰਕੀਜ਼ ਹੈ ਕੌਣ ਹੈ। ਗੱਲ ਸਮਝ ਰਹੇ ਹੋ? ਮੈਂ ਐਗਰੀ ਕਰਨਾ ਸ਼ਾਇਦ ਕਿਸੇ ਹੱਦ ਤੱਕ ਰਾਜੀ ਸਾਹਿਬ ਨਾਲ ਕਿ ਜਿਹੜੀ ਸਾਡੀ ਫਿਕਸ਼ਨ ਹੈ ਉਸ 'ਤੇ ਨਹੀਂ ਪਹੁੰਚੀ, ਲੇਕਿਨ ਮੈਂ ਦੂਜੇ ਪਾਸੇ ਵੀ ਵੇਖਣਾ, ਪ੍ਰੋਫੈਸਰ ਜ਼ੁਬੈਰ ਨੇ ਗੱਲ ਕਾਫੀ ਸਾਰੀ ਕਰ ਦਿੱਤੀ ਕਿ ਸਾਡੀ ਜਿਹੜੀ ਪੋਇਟਿਕ ਟ੍ਰੈਡੀਸ਼ਨ ਹੈ ਉਹ ਤਾਂ ਐਡੀ ਤਗੜੀ ਔਰ ਐਡੀ ਡਾਢੀ ਹੈ। ਔਰ ਫਿਰ ਇੱਕ ਹੋਰ ਹੈ, ਮੈਂ ਦਾਅਵੇ ਨਾਲ ਕਹਿਣਾ, ਦਾਅਵੇ ਨਾਲ ਕਹਿ ਰਿਹਾ, ਤੁਸੀਂ ਦੁਨੀਆ ਦੇ ਜਿਹੜੇ ਬੜੇ ਸ਼ਾਇਰੀ ਵਾਲੇ ਉਹ ਪੜ੍ਹ ਕੇ ਵੇਖ ਲਓ, ਪੜ੍ਹ ਲਿਓ। ਨਜ਼ਮਾਂ ਐਸੀਆਂ ਉਹਦੇ ਸਾਰਾ ਕੁਝ ਘੁੰਮਦਾ ਰਹਿੰਦਾ। ਕਹਿਣ ਦਾ ਮਤਲਬ ਹੈ 5 ਨੋਬਲ ਪ੍ਰਾਈਜ਼ਾਂ ਇਹਨਾਂ ਤਰਜਮਾ ਕੀਤਾ ਹੈ ਇਹ ਹਮੀਦ ਰਾਜੀ ਸਾਹਿਬ ਨੇ, ਇਹਨਾਂ ਖੂਹ ਗੇੜਿਆ ਹੈ। ਹਮੀਦ ਰਾਜੀ ਸਾਹਿਬ ਜਿਹਾ ਬੰਦਿਆਂ ਕੋਲੋਂ ਅਸਾਂ ਪੁੱਠਾ ਖੂਹ ਗੜਵਾਉਣਾ ਹੈ। ਇਹਨਾਂ ਸਾਡੇ ਪੰਜਾਬੀ ਦੇ ਸ਼ਾਇਰਾਂ ਨੂੰ ਵੀ, ਪੰਜਾਬੀ ਦੇ ਰਾਈਟਰਸ ਨੂੰ ਵੀ ਇਹਨਾਂ ਨੇ ਇੰਟਰਨੈਸ਼ਨਲ ਸੁੱਟਣਾ ਹੈ, ਪਤਾ ਲੱਗੇ ਅਸੀਂ ਖਲੋਤੇ ਕਿੱਥੇ ਹੋਏ ਹਾਂ। ਕੋਈ ਐਡੀ ਮਾੜੀ ਗੱਲ ਨਹੀਂ ਜੀ, ਕਿਸੇ ਕੰਪਲੈਕਸ ਦੀ ਗੱਲ ਕੋਈ ਨਹੀਂ। ਦੁਨੀਆ ਦਾ ਸਾਰਾ ਲਿਟਰੇਚਰ ਪੜ੍ਹ ਕੇ ਵੇਖ ਲਓ, ਤੁਸੀਂ ਕਿਉਂ ਨਹੀਂ ਕਰ ਸਕਦੇ ਤਜਰਬਾ ਸ਼ਾਇਰੀ ਦਾ? ਇਹ ਠੀਕ ਹੈ ਨਾ ਕਿ ਕੋਈ ਮੇਰੀ ਕਿਤਾਬ ਇੱਕ 40 ਸਾਲ ਪੜ੍ਹਾ ਕੇ ਅਮਰੀਕਾ ਤੋਂ ਆਇਆ ਪ੍ਰੋਫੈਸਰ ਨੇ ਆ ਕੇ ਉਹ ਕਿਤਾਬ ਪੂਰੀ ਮੇਰੀ ਕਰ ਛੱਡੀ ਅੰਗਰੇਜ਼ੀ ਸ਼ਾਇਰੀ ਦੀ। ਇਹ ਪ੍ਰੋਫੈਸਰ ਨੇ ਤੁਸੀਂ ਨਾਲ ਗੱਲ ਕੀਤੀ ਹੈ ਤੇ ਮੈਂ ਉਹਨੂੰ ਆਖਿਆ ਕਿਉਂ ਪੇ ਕਰਦੇ ਹੋ? ਉਹ ਆਪ ਹੁੰਦਾ ਤੇ ਆਪ ਗੱਲ ਕਰਦਾ। ਉਹਨੇ ਆਖਿਆ 2 ਵਜ੍ਹਾ ਤੇ, ਇੱਕ ਤੇ ਆਵੇ ਕਿ ਤੁਸੀਂ ਪੰਜਾਬੀ ਨਲਾਇਕ ਬਹੁਤ ਹੋ, ਉਹਦੇ ਕੋਲ 44,000 ਕਿਤਾਬਾਂ ਨੇ ਜਿਹੜੀਆਂ ਕਿ ਦੁਨੀਆ ਦੇ ਮੁਖਤਲਿਫ। ਉਹਨੇ ਕਿਹਾ ਤੁਹਾਡਾ ਪ੍ਰੈਜ਼ੈਂਸ ਹੀ ਕੋਈ ਨਹੀਂ ਉੱਧਰ, ਜੇ ਹੈ ਨੇ ਤੇ ਚੰਦ ਬਾਬੇ, ਉਹ ਬਾਬਿਆਂ ਤੋਂ ਸ਼ੁਰੂ ਹੁੰਦੀ ਹੈ ਬੁੱਲੇ ਸ਼ਾਹ ਤੋਂ, ਤੇ ਬੁੱਲੇ ਸ਼ਾਹ ਦੀ ਉਹ ਆ ਕੇ ਕਿੱਥੇ ਮੁੱਕ ਜਾਂਦੀ, ਅੱਗੇ ਤੁਹਾਡਾ ਸਮਝਦੇ ਹੋ ਕਿ ਜ਼ਿੰਦਗੀ ਖਤਮ ਹੋ ਗਈ। ਉਹਨੇ ਕਿਹਾ ਕਿ ਤੁਸੀਂ ਜਾਓ, ਤੁਹਾਨੂੰ ਸੁੱਟੋ ਉਹਦੇ ਵਿੱਚ। ਸੋ ਮੇਰੀ ਇਹ ਦਰਖਾਸਤ ਹੋਵੇਗੀ, ਜਿਹੜੇ ਤਰਜਮਾ ਕਰਨਾ, ਖਾਸ ਕਰ ਜਿਹੜੇ ਅੰਗਰੇਜ਼ੀ ਜਾਣਦੇ ਨੇ ਕਿ ਇਹ ਜਿਸ ਵੇਲੇ ਅਗਲੀ ਵਾਰ ਇਹ ਗੱਲ ਕਰਦੇ ਹੋਣ ਤੇ ਪਤਾ ਲੱਗੇ, ਮੈਂ ਆਪਣਾ ਨਹੀਂ ਮੈਂ ਕਹਿੰਦਾ, ਲੋਕਾਂ ਨੂੰ ਪਤਾ ਲੱਗਦਾ ਹੋਵੇ ਕਿ ਨੈਣ ਸੁਖ ਦਾ ਨਾਵਲ ਜਿਹੜਾ ਵੇ ਉਹ ਕਿਸੇ ਧਾਂ 'ਚ ਨਹੀਂ, ਉਹ ਧਾਨੇ ਕਿ ਧਾਂ ਹੈ ਮੈਨੂੰ ਕਦੀ ਨਹੀਂ ਸਮਝ ਆਈ, ਉਹਦੇ 'ਚ ਨਹੀਂ, ਕਿਸੇ ਹੋਰ ਥਾਂ 'ਤੇ ਪੜ੍ਹਿਆ ਹੋਇਆ। ਉਹ ਅਗਰ ਤਰਜਮਾ ਹੋਇਆ ਹੁੰਦਾ ਤਾਂ ਉੱਥੇ ਵੀ ਪੜ੍ਹਿਆ ਹੁੰਦਾ, ਜਿਹੜੇ ਬਹੁਤ ਸਾਰੇ ਇੰਟਰਨੈਸ਼ਨਲ ਪ੍ਰਾਈਜ਼ ਹੁੰਦੇ ਨੇ ਪੰਜਾਬੀ ਦੇ ਇਲਾਵਾ ਵੀ। ਸੋ ਤਰਜਮੇ ਦੀ ਜ਼ਰੂਰਤ ਹੈ ਤੇ ਇਹ ਰਾਜੀ ਸਾਹਿਬ ਜੇ ਬੰਦੇ ਕਰ ਸਕਦੇ ਨੇ, ਇਹ ਖੂਹ ਪੁੱਠਾ ਗੇੜ ਸਕਦੇ ਨੇ। ਚਲੋ ਜੀ, ਅਸੀਂ ਗੁਜ਼ਾਰਿਸ਼ ਹੀ ਕਰ ਸਕਦੇ ਹਾਂ ਕਿਉਂਕਿ ਰਾਜੀ ਸਾਹਿਬ ਇਕੱਲੇ ਬੰਦੇ ਨੇ। ਪੰਜਾਬੀਆਂ ਦਾ ਹੁੰਦਾ ਕਿਸੇ ਨੇ ਪੰਡ ਚੁੱਕੀ ਹੈ ਤੇ ਕਹਿੰਦਾ ਚੱਲ ਯਾਰ ਛਾਪਰ ਵੀ ਤੂੰ ਹੀ ਫੜ ਲੈ, ਤੂੰ ਤੇ ਅੱਗੇ ਹੀ ਚੁੱਕਿਆ ਨਾ।
ਇੱਥੇ ਇੱਕ ਅਦਾਰਾ ਅਕੈਡਮੀ ਆਫ ਲੈਟਰਸ ਜਿਹਦੇ ਰੂਲਸ ਐਂਡ ਰੈਗੂਲੇਸ਼ਨਸ 'ਚ ਲਿਖਿਆ ਕਿ ਪਾਕਿਸਤਾਨੀ ਜ਼ੁਬਾਨਾਂ ਦੇ ਲਿਟਰੇਚਰ ਨੂੰ ਅੰਗਰੇਜ਼ੀ 'ਚ ਟਰਾਂਸਲੇਟ ਕਰਕੇ ਦੁਨੀਆ ਦੀਆਂ ਲਾਇਬ੍ਰੇਰੀਆਂ ਤੱਕ ਪਹੁੰਚਾਉਣਾ ਲਿਖਿਆ ਹੋਇਆ। ਕਿੰਨਾ ਕੁ ਫਿਕਸ਼ਨ ਉਹਨਾਂ ਨੇ ਪੰਜਾਬੀ 'ਚ ਕੀਤਾ, ਥੋੜ੍ਹਾ ਬਹੁਤ ਉਹਨਾਂ ਨੇ ਪੋਇਟਰੀ ਸ਼ਾਇਦ ਪਹੁੰਚਾਈ ਹੋਵੇ। ਆਕਸਫੋਰਡ ਯੂਨੀਵਰਸਿਟੀ ਪ੍ਰੈਸ ਨੇ ਵੀ ਕੁਝ ਕੰਮ ਕੀਤਾ। ਇਹ ਅਦਾਰਾ ਜਿੱਥੇ ਅਸੀਂ ਬੈਠੇ ਹਾਂ, ਤੁਹਾਡੇ ਔਰ ਮੇਰੇ ਬੋਝੇ ਤੋਂ ਟੈਕਸ ਜਾ ਕੇ ਇਹ ਸਾਰਾ ਚੱਲਦਾ ਪਿਆ, ਲੇਕਿਨ ਇਹਨਾਂ ਨੇ ਕਿੰਨਾ ਟਰਾਂਸਲੇਟ ਕੀਤਾ ਫਰੋਮ ਪੰਜਾਬੀ ਟੂ ਇੰਗਲਿਸ਼, ਦੈਟ ਇਜ਼ ਦ ਕੁਐਸਚਨ। ਅਸੀਂ ਇਹਨਾਂ ਨੂੰ ਤੇ ਸਵਾਲ ਕਰ ਸਕਦੇ ਹਾਂ, ਰਾਜੀ ਸਾਹਿਬ ਨੂੰ ਗੁਜ਼ਾਰਿਸ਼ ਕਰ ਸਕਦੇ ਹਾਂ। ਸੋ ਇਨ ਐਨੀ ਕੇਸ ਜੀ ਮਾਈਕ ਦੇ ਦਿਓ ਜੀ, ਮਾਈਕ ਦੇ ਦਿਓ। ਕਿੱਧਰ ਲੈ ਗਏ ਹੋ ਵਾਪਸ? ਮੈਂ ਜ਼ਬਾਨ ਇੱਕ ਥੋੜ੍ਹਾ ਜਿਹਾ ਮਸਲਾ ਹੈ ਤੇ ਇਸ ਬਾਰੇ ਜੀ ਜੀ ਮੈਂ ਜ਼ੁਬੈਰ ਨੂੰ ਪੁੱਛਾਂਗਾ ਕਿ ਕਿਵੇਂ ਸ਼ਹੀਦ ਭੁੱਟਾਂ ਦੀ ਕਹਾਣੀਆਂ ਲਿਖੀਆਂ ਨੇ, ਕੈਂਪਰ ਨੇ ਵੀ ਪੰਜਾਬ ਦੀਆਂ ਫੌਜ ਕਹਾਣੀਆਂ ਲਿਖੀਆਂ ਸਨ ਤੇ ਜਮ੍ਹਾਂ ਕੀਤੀਆਂ ਸਨ। ਇਹਦੀਆਂ ਸਾਡੀਆਂ ਫੌਜ ਕਹਾਣੀਆਂ ਦੀਆਂ ਫਿਕਸ਼ਨ ਤੇ ਨਹੀਂ ਆਉਂਦੀਆਂ, ਮਤਲਬ ਸਾਡੇ ਫਿਕਸ਼ਨ ਦੀ ਰਵਾਇਤ ਹੈ ਉਹ ਤੋਂ ਨਹੀਂ ਸ਼ੁਰੂ ਹੁੰਦੀ। ਉਹ ਸਹੀ ਹੈ, ਬਿਲਕੁਲ ਹੈ। ਅਸੀਂ ਉਹਦਾ ਜ਼ਿਕਰ ਇਸ ਲਈ ਨਹੀਂ ਕੀਤਾ, ਅਸੀਂ ਮਾਡਰਨ ਕ੍ਰੀਏਟਿਵ ਰਾਈਟਰਸ ਦਾ ਜ਼ਿਕਰ ਕਰ ਰਹੇ ਹਾਂ। ਉਹ ਜਿਹੜੀ ਫੋਕ ਕਹਾਣੀਆਂ ਨੇ ਉਹ ਤਾਂ ਸਾਡਾ ਵਿਰਸਾ ਹੈ, ਉਹ ਤਾਂ ਸਾਡੀ ਹਿਸਟਰੀ ਹੈ, ਸਾਡਾ ਸੱਭਿਆਚਾਰ ਹੈ, ਕਲਚਰ ਹੈ ਸਾਡਾ, ਬਹੁਤ ਜ਼ਬਰਦਸਤ ਹੈ। ਔਰ ਉਹ ਨਾ ਤਾਂ ਇੱਕ ਬੰਦੇ ਦਾ ਆਉਂਦਾ ਹੈ ਕਿ ਫਲਾਨ ਬੰਦੇ ਕੋਲ ਕਮਾਲਦੀਨ ਕੋਲ ਸੁਣੀਆਂ, ਲੇਕਿਨ ਉਹ ਇਕੱਲੇ ਕਮਾਲਦੀਨ ਦੀਆਂ ਕਹਾਣੀਆਂ ਨਹੀਂ ਨੇ, ਉਹ ਸੀਨਾ ਬਸੀਨਾ ਚੱਲਦੀਆਂ ਆ ਰਹੀਆਂ ਨੇ। ਜਿਵੇਂ ਪੋਰਸ ਦੀ ਕਹਾਣੀ ਹੈ, ਉਹ ਉਹਦੇ ਵਿੱਚ ਆਉਂਦਾ ਹੈ ਆਪਣਾ, ਬਿਲਕੁਲ ਉਹਦੇ ਵਿੱਚ ਆਉਂਦਾ, ਲੇਕਿਨ ਉਹ ਉਸ ਤਰ੍ਹਾਂ ਦਾ ਲਿਟਰੇਚਰ ਬਹਿਰਹਾਲ ਨਹੀਂ ਹੈ ਜਿਵੇਂ ਨੈਣ ਸੁਖ ਸਾਹਿਬ ਨੇ ਲਿਖਿਆ ਹੈ, ਉਹਨਾਂ ਨੇ ਆਪ ਲਿਖਿਆ ਹੈ, ਆਪ ਸਾਰਾ ਕੁਛ ਹੈ। ਉਹ ਫੋਕ ਲਿਟਰੇਚਰ ਹੈ, ਉਹ ਸਾਡਾ ਹਿੱਸਾ ਹੈ, ਉਹ ਲਿਟਰੇਚਰ ਦਾ ਹਿੱਸਾ ਹੈ, ਲੇਕਿਨ ਉਸ ਤਰ੍ਹਾਂ ਅਸੀਂ ਉਹਨੂੰ ਜਿਹੜਾ ਨਾ ਥੋੜ੍ਹਾ ਜਿਹਾ ਨਹੀਂ ਕਰ ਸਕਦੇ। ਬਹੁਤ ਸ਼ੁਕਰੀਆ, ਬਹੁਤ ਧੰਨਵਾਦ ਦੋਸਤੋ। ਉਮੀਦ ਹੈ ਕਿ ਤੁਹਾਨੂੰ ਇਹ ਆਖਰੀ ਸਵਾਲ ਕਰ ਲਓ ਜਲਦੀ ਨਾਲ, 1 ਮਿੰਟ ਜੇ ਅਸੀਂ ਫਿਰ ਅਗਲੇ ਸੈਸ਼ਨ ਨਾਲ ਜਾਣਾ, ਸੈਲੈਬ੍ਰਿਟੀਜ਼ ਦੇ ਨਾਲ ਮਿਲਣਾ, ਉਹ ਦੇ ਦਿਓ ਸਵਾਲ। ਅਗਰ ਤੁਸੀਂ ਨਾਲ ਹੀ ਪਿੱਛੇ ਪੈਰ ਪੁੱਟ ਗਏ, ਸਵਾਲ ਹੀ ਕਰਨਾ ਨਾ, ਪੁੱਛ ਲਓ। ਚਲੋ ਜੀ, ਬਹੁਤ ਸ਼ੁਕਰੀਆ। ਇਸ ਤਰ੍ਹਾਂ ਹੀ ਪੁੱਛ ਲਓ। ਹਾਂ, ਦੋ ਮਿੰਟ 'ਚ ਸਲਾਮ ਹੀ ਕਰ ਦਿੱਤਾ, ਮੁਕਾ ਦਿਓ ਸਵਾਲ ਪੁੱਛ। ਚਲੋ ਰਹਿਣ ਦਿਓ, ਨਹੀਂ ਦਿਲ ਕਰਦਾ ਪਿਆ। ਬਹੁਤ ਸ਼ੁਕਰੀਆ ਜੀ ਤੁਹਾਡਾ ਸਭ ਦਾ, ਤੁਸੀਂ ਆਏ, ਤੁਸੀਂ ਗੱਲਬਾਤ ਸੁਣੀ ਔਰ ਸਵਾਲ ਜਵਾਬ ਜਿਹੜੇ ਨੇ ਉਹਨਾਂ ਦੇ ਨਾਲ ਗੱਲ ਨੂੰ ਇਸ ਪਾਸੇ ਮੋੜਿਆ ਕਿ ਪੰਜਾਬੀ ਫਿਕਸ਼ਨ ਵਿੱਚ ਥਾਂ ਹੈ ਵੇ। ਹੁਣ ਇਸ ਫੋਟੋ ਵਾਸਤੇ ਦੋਸਤ ਇੱਥੇ ਆ ਜਾਣ ਔਰ ਕਾਨਫਰੰਸ ਵੱਲੋਂ ਤੁਹਾਨੂੰ ਗਿਫਟ ਜਿਹੜੇ ਨੇ ਉਹ ਦਿੱਤੇ ਜਾਣਗੇ ਤਾਂ ਕਿ ਉਹ ਯਾਦਗਾਰੀ ਰਹਿ ਜਾਣ। ਬਹੁਤ ਸ਼ੁਕਰੀਆ ਜੀ, ਫਿਰ ਤੋਂ ਤਾਲੀਆਂ। ਮੇਰੀ ਮਜਬੂਰੀ ਹੈ ਕਿ ਬਾਰ-ਬਾਰ ਤੁਹਾਨੂੰ ਮੈਨੂੰ ਸੁਣਨਾ ਪੈਣਾ, ਮਾਈਕ ਨਾ ਬੰਦ ਕਰੋ ਜਨਾਬ। ਥੀਏਟਰੀਕਲ ਪਰਫਾਰਮੈਂਸ ਗਾਂ ਟੁਰੀ ਜਾਂਦੀ ਹੈ, ਹੁਣ ਉੱਥੋਂ ਅਸੀਂ ਮੁੜ ਕੇ ਇਸ ਸਟੇਜ 'ਤੇ ਆ ਗਏ ਹਾਂ। ਹੁਣ ਸਾਡਾ ਅਗਲਾ ਜਿਹੜਾ ਸੈਸ਼ਨ ਹੈ, ਅਗਲਾ ਜਿਹੜਾ ਇਵੈਂਟ ਹੈ, ਅਗਲਾ ਜਿਹੜਾ ਪੜਾਅ ਹੈ, ਉਹ ਬਹੁਤ ਥੀਏਟਰੀਕਲ ਹੈ ਕਿਉਂਕਿ ਉਹ ਹੈ ਹੀ ਥੀਏਟਰ। ਥੀਏਟਰ ਅਸੀਂ ਵੇਖਣਾ ਥੋੜ੍ਹੀ ਦੇਰ ਨੂੰ। ਅਫਜ਼ਾਲ ਨਬੀ ਸਾਹਿਬ ਬੜੇ ਵਧੀਆ ਸਾਡੇ ਕਲਾਕਾਰ ਨੇ, ਪੰਜਾਬੀ ਥੀਏਟਰ ਦੇ ਨਾਲ ਜੁੜੇ ਨੇ ਬੜੇ ਅਰਸੇ ਤੋਂ, ਉਰਦੂ ਥੀਏਟਰ ਵੀ ਉਹ ਕਰਦੇ ਰਹੇ ਨੇ। ਅੱਜ ਜਿਹੜਾ ਹੈ ਉਹ ਇੱਕ ਵਧੀਆ ਜਿਹਾ ਡਰਾਮਾ ਉਹਨਾਂ ਸਾਡੇ ਨਾਲ ਸਾਂਝਾ ਕਰਨਾ, ਬਾਂਝ ਦੇ ਨਾਂ ਤੋਂ। ਜਿਹੜੇ ਦੋਸਤ ਡਰਾਮਾ ਵੇਖਣਾ ਚਾਹੁੰਦੇ ਨੇ, ਉਹ 'ਚ ਇੰਟਰਸਟਿਡ ਨੇ, ਉਹ ਜ਼ਰੂਰ ਆਪਣੇ ਥਾਵਾਂ 'ਤੇ ਬੈਠੇ ਰਹਿਣ। ਇੱਕ ਵਧੀਆ ਜਿਹਾ ਪੰਜਾਬੀ ਨਾਟਕ ਤੁਹਾਨੂੰ ਵਿਖਾਵਾਂਗੇ। ਜਿੰਨੀ ਦੇਰ ਇਹ ਸੈਟਅਪ ਬਦਲਦਾ, ਮੈਂ ਤੁਹਾਨੂੰ ਇੱਕ ਪੰਜਾਬ ਗਵਰਨਮੈਂਟ ਦੀ ਕਹਾਣੀ ਸੁਣਾਉਣਾ। ਪੰਜਾਬ ਗਵਰਨਮੈਂਟ ਨੇ ਕੀ ਕੀਤਾ, ਮੈਂ ਕਹਾਣੀ ਹਰ ਜਗ੍ਹਾ ਸੁਣਾ ਦਿੰਦਾ ਕਿਉਂਕਿ ਹਰ ਕਿਸੇ ਤੱਕ ਪਹੁੰਚ ਜਾਏ। ਪੰਜਾਬੀ ਥੀਏਟਰ ਵਰਕਸ਼ਾਪ ਸ਼ੁਰੂ ਕੀਤੀ। ਕੋਸ਼ਿਸ਼ ਇਹ ਸੀ ਕਿ ਜਿਹੜਾ ਕਮਰਸ਼ੀਅਲ ਥੀਏਟਰ ਹੈ ਉਹਨੂੰ ਖ਼ਤਮ ਕਰਕੇ ਤੇ ਫੈਮਿਲੀ ਥੀਏਟਰ ਬਣਾਇਆ ਜਾਏ। ਇਫਤਖਾਰ ਠਾਕੁਰ ਸਾਹਿਬ ਨੂੰ ਬੁਲਾਇਆ ਗਿਆ, ਉਹਨਾਂ ਨੇ ਬੱਚਿਆਂ ਨੂੰ ਥੀਏਟਰ ਸਿਖਾਇਆ। 3 ਮਹੀਨੇ ਬਾਅਦ ਜਨਾਬ ਪੰਜਾਬੀ ਥੀਏਟਰ ਉਹਨਾਂ ਨੇ ਪਰਫਾਰਮ ਕਰਨਾ ਸੀ ਕਿ ਉਹਨਾਂ ਨੇ ਕੀ ਸਿੱਖਿਆ। ਤੇ ਜਦੋਂ ਪਰਫਾਰਮੈਂਸ ਦੀ ਵਾਰੀ ਆਈ ਤੇ ਉਹਨਾਂ ਨੇ ਇੱਕ ਉਰਦੂ ਡਰਾਮਾ ਪੇਸ਼ ਕੀਤਾ, ਪੈਸਾ ਬੋਲਤਾ ਹੈ, ਤੇ ਟਾਈਟਲ ਲਿਖਿਆ ਹੋਇਆ ਸੀ ਪੰਜਾਬੀ ਥੀਏਟਰ ਕੀ ਬਹਾਲੀ। ਸੋ ਜਦੋਂ ਐਡਾ
ਪੁੱਠਾ ਜਿਹਾ ਪੈਰ ਪੱਟੋਗੇ ਤੇ ਕਿਹੜੇ ਪੰਜਾਬੀ ਨਾਟਕ ਤੱਕ ਕੱਪੜੋਗੇ? ਇਹ ਬਹੁਤ ਵੱਡਾ ਸਵਾਲ ਹੈ ਸਰਕਾਰਾਂ ਅੱਗੇ। ਇਹ ਅਸੀਂ ਸਵਾਲ ਹੀ ਕਰ ਸਕਦੇ ਹਾਂ, ਬੇਨਤੀ ਕਰ ਸਕਦੇ ਹਾਂ, ਹੋਰ ਕੁਝ ਨਹੀਂ ਕਰ ਸਕਦੇ। ਇੱਥੇ ਤੁਹਾਨੂੰ ਬੜਾ ਵਧੀਆ ਡਰਾਮਾ ਵਿਖਾਇਆ ਜਾਏਗਾ ਜਨਾਬ। ਬਾਂਝ ਦੇ ਨਾਂ ਤੋਂ ਡਰਾਮਾ ਤੁਹਾਨੂੰ ਵਿਖਾਇਆ ਜਾ ਰਿਹਾ। ਉਹਦਾ ਸੈਟਅਪ ਜਿਹੜਾ ਫਿਲਹਾਲ ਲੱਗ ਰਿਹਾ। ਪਿਲਾਕ ਇਦਾਰਾ ਜਿਹੜਾ ਇਹ ਵੀ ਨਾਟਕ ਕੰਪੀਟੀਸ਼ਨ ਕਰਾਉਂਦਾ ਬਾਲਾਂ ਦਾ, ਤੀਸਰਾ ਸਾਲ ਉਹਨਾਂ ਨੂੰ ਵੀ ਸੀ ਇਸ ਵਾਰੀ, ਔਰ ਬੜੇ ਵਧੀਆ ਨਾਟਕ ਬਾਲਾਂ ਨੇ ਪੇਸ਼ ਕੀਤੇ ਯੂਨੀਵਰਸਿਟੀਆਂ ਦੇ। ਉਧਰੋਂ ਇੱਕ ਥੋੜ੍ਹਾ ਜਿਹਾ ਚਾਨਣ ਸਾਡੇ ਤੱਕ ਆਇਆ, ਲੇਕਿਨ ਕਮਰਸ਼ਲੀ ਪੰਜਾਬੀ ਥੀਏਟਰ ਦਾ ਵਾਪਸ ਆਉਣਾ ਬਹੁਤ ਜ਼ਰੂਰੀ ਹੈ। ਨਾਚ ਗਾਣੇ ਨੂੰ ਥੀਏਟਰ ਕਹਿ ਦਿੱਤਾ ਗਿਆ, ਜਿਹੜਾ ਕਮਰਸ਼ਲ ਨੱਚਦੇ ਨੇ ਉਹ ਡਾਂਸ ਸ਼ੋਜ਼ ਹੁੰਦੇ ਨੇ, ਉਹਨਾਂ ਨੂੰ ਥੀਏਟਰ ਕਹਿ ਕੇ ਵਿਖਾ ਰਹੇ ਨੇ ਲੋਕ ਇੱਥੇ। ਸੋ ਮੇਰਾ ਜ਼ਾਤੀ ਤੌਰ 'ਤੇ ਵੀ ਥੀਏਟਰ ਫੇਵਰੇਟ ਜੌਨਰ ਹੈ, ਇਸ ਕਰਕੇ ਕਿਉਂਕਿ ਮੈਂ ਆਪ ਥੀਏਟਰ ਕੀਤਾ, ਕਰਨਾ ਵੀ ਹਾਂ, ਲਿਖਦਾ ਵੀ ਹਾਂ, ਅਤੇ ਮੈਨੂੰ ਆਪਣੇ ਟੱਬਰ ਦੇ ਜੀ ਲੱਗਦੇ ਨੇ ਹਰ ਉਹ ਬੰਦਾ ਜਿਹੜਾ ਥੀਏਟਰ ਕਰੇ ਜਾਂ ਥੀਏਟਰ ਲਿਖੇ। ਸੋ ਅਫਜ਼ਾਲ ਨਬੀ ਸਾਹਿਬ ਵੇਖੋ ਕੈਸਾ ਨਾਟਕ ਤੁਹਾਡੇ ਵਾਸਤੇ ਲੈ ਕੇ ਆਏ ਨੇ, ਤਾਂ ਕੁਇਕਲੀ ਇਹਦਾ ਸੈਟਅਪ ਬਣਾ ਦਿੱਤਾ ਜਾਏ ਤਾਂ ਕਿ ਅਸੀਂ ਜਨਾਬ ਬਾਂਝ ਨਾਂ ਦਾ ਡਰਾਮਾ ਜਿਹੜਾ ਹੈ ਉਹ ਵੇਖ ਸਕੀਏ। ਇਸ ਤੋਂ ਬਾਅਦ ਜਨਾਬ ਸਿੰਗਿੰਗ ਵੀ ਹੋਏਗੀ, ਗਾਇਕੀ ਵੀ ਹੈ ਵੇ ਹਲੇ, ਉਸ 'ਤੇ ਅਸੀਂ ਇਖਤਤਾਮ ਕਰਾਂਗੇ ਅੱਜ ਦੇ ਪਹਿਲੇ ਦਿਨ ਦਾ, ਤੀਸਰੀ ਇੰਟਰਨੈਸ਼ਨਲ ਪੰਜਾਬੀ ਕਾਨਫਰੰਸ ਦਾ। ਇਹਦੀ ਯੂਨੀਕਨੈਸ ਬਾਰੇ ਵੀ ਗੱਲ ਕਰਨ ਦੀ ਲੋੜ ਹੈ ਕਿ ਕਿਉਂ ਇਹ ਬਾਕੀ ਕਾਨਫਰੰਸਿਸ ਤੋਂ ਯੂਨੀਕ ਹੈ, ਲਾਹੌਰ 'ਚ ਹੋਣ ਵਾਲੀਆਂ ਤੋਂ। ਦੂਜੀਆਂ ਸਾਰੀਆਂ ਕਾਨਫਰੰਸਿਸ ਉਰਦੂ ਔਰ ਅੰਗਰੇਜ਼ੀ ਵਿੱਚ ਹੁੰਦੀਆਂ ਨੇ, ਉਹਦੇ 'ਚ ਇੱਕ ਅੱਧਾ ਸੈਸ਼ਨ ਪੰਜਾਬੀ ਦਾ ਹੁੰਦਾ ਜਿਹੜਾ ਕਿ ਜ਼ਿਆਦਾਤਰ ਮੁਸ਼ਾਇਰਾ ਹੁੰਦਾ। ਇਹ ਸਾਰੀ ਕਾਨਫਰੰਸ ਇੱਕ ਤਾਂ ਪੰਜਾਬੀ ਦੀ ਹੁੰਦੀ ਹੈ, ਦੂਸਰਾ ਇੱਥੇ ਤੁਸੀਂ ਵੇਖੋ ਕਿ ਨੌਜਵਾਨ ਕਿੰਨੇ ਇਸ ਹਾਲ 'ਚ ਬੈਠੇ ਨੇ, ਬਾਹਰ ਕਿੰਨੇ ਖਲੋਤੇ ਨੇ। ਬਾਕੀ ਕਾਨਫਰੰਸਿਸ 'ਚ ਵੇਖੋਗੇ ਕਿ ਇੱਕ ਖਾਸ ਉਮਰ ਦੇ ਲੋਕ ਤੁਹਾਨੂੰ ਜ਼ਿਆਦਾ ਮਿਲਣਗੇ, ਉੱਤੇ ਬੈਠੇ ਵੀ ਔਰ ਈਵਨ ਸਾਹਮਣੇ ਬੈਠੇ ਹੋਏ ਵੀ 40 ਸਾਲ ਤੋਂ ਉੱਤੇ ਦੇ ਲੋਕ ਜ਼ਿਆਦਾ ਹੋਣਗੇ। ਪਰ ਇੱਥੇ ਕੁੜੀਆਂ ਚਿੜੀਆਂ ਤੁਸੀਂ ਵੇਖੀਆਂ, ਮੁੰਡੇ ਵੇਖੇ, ਬਾਲ ਵੇਖੇ ਨੇ। ਇਹ ਸਾਡਾ ਕੱਲ੍ਹ ਹੈ, ਪੰਜਾਬ ਦਾ ਕੱਲ੍ਹ ਹੈ, ਇਸ ਲਈ ਵੀ ਇਹ ਕਾਨਫਰੰਸ ਵੱਖਰੀ ਹੈ। ਦੂਸਰਾ ਹੈ ਕਿ ਪੰਜਾਬ ਦੇ ਮੁੱਦਿਆਂ ਉੱਤੇ ਕਿਸੇ ਕਾਨਫਰੰਸ 'ਚ ਗੱਲ ਨਹੀਂ ਹੁੰਦੀ। ਦਿੱਲੀ ਦੀਆਂ ਗਲੀਆਂ ਦੀ ਗੱਲ ਸਾਨੂੰ ਦੱਸੀ ਜਾਂਦੀ ਹੈ, ਲਖਨਵੀ ਤਹਿਜ਼ੀਬ ਬੜੀ ਸੋਹਣੀ ਹੈ, ਉਰਦੂ ਜ਼ੁਬਾਨ ਸੇ ਖੁਸ਼ਬੂ ਆਤੀ ਹੈ, ਉਹ ਵੀ ਸਾਨੂੰ ਪੜ੍ਹਾਇਆ ਜਾਂਦਾ ਸਕੂਲਾਂ 'ਚ, ਕਾਨਫਰੰਸ 'ਚ ਵੀ ਦੱਸਿਆ ਜਾਂਦਾ। ਲੇਕਿਨ ਕਿਸਾਨੀ ਮੁੱਦੇ ਬਾਰੇ ਗੱਲ ਕੋਈ ਨਹੀਂ ਕਰਦਾ, ਮਜ਼ਦੂਰ ਦੀ ਗੱਲ ਕੋਈ ਨਹੀਂ ਕਰਦਾ, ਹੜ੍ਹ ਦੀ ਗੱਲ ਕੋਈ ਨਹੀਂ ਕਰਦਾ, ਮਾਂ ਬੋਲੀ ਦੀ ਗੱਲ, ਉਹਦੇ 'ਚ ਪੜ੍ਹਾਈ ਦੀ ਗੱਲ। ਇਹ ਸਾਰਾ ਕੁਝ 3 ਦਿਨ ਇਸ ਕਾਨਫਰੰਸ ਦੇ ਵਿੱਚ ਹੋਏਗਾ। ਅੱਜ ਵੀ ਤੁਸੀਂ ਵੇਖਿਆ, ਅਗਲੇ ਆਉਣ ਵਾਲੇ 2 ਦਿਨਾਂ 'ਚ ਵੀ ਵੇਖੋਗੇ। ਮੀਨਵਾਈਲ ਜਨਾਬ ਸੈਟਅਪ ਤੁਹਾਡੇ ਸਾਹਮਣੇ ਨਾਟਕ ਹੁੰਦਾ ਪਿਆ। ਸ਼ੇਕਸਪੀਅਰ ਨੇ ਕਿਹਾ ਸੀ ਆਲ ਦ ਵਰਡਸ ਇਜ਼ ਅ ਸਟੇਜ, ਔਰ ਅਸੀਂ ਸਾਰੇ ਪਾਤਰ ਹਾਂ, ਆਪਣੀ ਆਪਣੀ ਜ਼ਿੰਦਗੀ 'ਚ ਕੋਈ ਨਾ ਕੋਈ ਕਿਰਦਾਰ ਨਿਭਾਉਂਦੇ ਹਾਂ, ਕਦੇ ਚੰਗਾ ਨਿਭਾਉਂਦੇ ਹਾਂ, ਕਦੇ ਮਾੜਾ ਨਿਭਾਉਂਦੇ ਹਾਂ, ਔਰ ਫਿਰ ਪਰਮਾਤਮਾ ਕੋਲ ਟੁਰ ਜਾਂਦੇ ਹਾਂ। ਇਹ ਸਾਡੇ ਸਾਰਿਆਂ ਦੀ ਪਰਫਾਰਮੈਂਸ ਹੈ ਇਸ ਦੁਨੀਆ ਦੇ ਵਿੱਚ। ਸੋ ਉਹਦਾ ਹੀ ਇੱਕ ਰੂਪ ਸਰੂਪ, ਉਹਦਾ ਹੀ ਇੱਕ ਕਹਿ ਲਓ ਕਿ ਪਰਤੋ ਉਰਦੂ ਵਾਲੇ ਕਹਿੰਦੇ ਨੇ, ਛਵੀ ਕਹਿੰਦੇ ਨੇ, ਇਮੇਜ ਕਹਿੰਦੇ ਨੇ, ਉਹ ਤੁਸੀਂ ਥੀਏਟਰ 'ਤੇ ਵੇਖੋਗੇ। ਆਸ ਉਮੀਦ ਰੱਖਦੇ ਹਾਂ ਕਿ ਵਧੀਆ ਪਰਫਾਰਮੈਂਸ ਤੁਹਾਡੇ ਸਾਹਮਣੇ ਆਏਗੀ ਔਰ ਤੁਸੀਂ ਇਹਨੂੰ ਇੰਜੋਏ ਕਰੋਗੇ। ਅਫਜ਼ਾਲ ਸਾਹਿਬ ਕਿੰਨੇ ਮਿੰਟ ਹੋ ਰਹੇ ਨੇ ਤੁਹਾਡੀ? 2 ਮਿੰਟ, ਚਲੋ ਠੀਕ ਹੈ, 2 ਮਿੰਟ। ਜੀ ਪਿਲਾਕ ਦੇ ਰਿਪਰੈਜ਼ੈਂਟੇਟਿਵ ਜਾਂ ਉਹਨਾਂ ਦੇ ਕੋਈ ਬੰਦੇ ਇੱਥੇ ਮੌਜੂਦ ਨੇ, ਅਤੇ ਕੁਝ ਲਾਈਟਸ ਅਸੀਂ ਆਫ ਕਰਨੀਆਂ ਨੇ ਜੋ ਕਿ ਥੀਏਟਰ ਦੀ ਰਿਕੁਆਇਰਮੈਂਟ ਹੈ। ਅਗਰ ਇੱਥੇ ਮੌਜੂਦ ਨੇ ਜਾਂ ਉਹਨਾਂ ਤੱਕ ਕੋਈ ਖਬਰ ਪਹੁੰਚਾ ਸਕਦਾ, ਜਾਂ ਸਾਡੇ ਵੋਲੰਟੀਅਰ ਉਹਨਾਂ 'ਚੋਂ ਕਿਸੇ ਬੰਦੇ ਨੂੰ ਲੱਭ ਲਿਆਉਣ ਜਾਂ ਉਹਨਾਂ ਤੱਕ ਸੁਨੇਹਾ ਪਹੁੰਚਾ ਦੇਣ। ਪਹਿਲੇ ਜ਼ਮਾਨੇ 'ਚ ਤਾਂ ਕਬੂਤਰ ਨੂੰ ਘੱਲੀਦਾ ਸੀ, ਉੱਡ ਕੇ ਚਿੱਠੀ ਫੜਾ ਹੁੰਦਾ ਸੀ, ਹੁਣ ਜ਼ਰਾ ਟੈਕਨੋਲੋਜੀ ਬਦਲ ਗਈ ਹੈ, ਇਸ ਲਈ ਅਗਰ ਕੋਈ ਦੋਸਤ ਹੈ ਲਾਈਟਾਂ ਦਾ ਕੁਝ ਕੰਮ ਸਾਡਾ ਕਰ ਦੇਣ। ਆਫ ਕਰਾਉਣ ਪੱਥਰ ਤਾਂ ਨਹੀਂ ਵੱਜ ਸਕਦਾ, ਅਸੀਂ ਪੱਥਰ ਮਾਰਨ ਵਾਲੇ ਨਹੀਂ ਹਾਂ, ਸਾਨੂੰ ਮਾਰੇ ਜਾਂਦੇ ਨੇ, ਔਰ ਅਸੀਂ ਉਹ ਪੱਥਰ ਇਕੱਠੇ ਕਰਕੇ ਉਸਾਰਨ ਦੀ ਕੋਸ਼ਿਸ਼ ਕਰ ਰਹੇ ਹਾਂ ਪੰਜਾਬ ਨੂੰ, ਔਰ ਕਹਿੰਦੇ ਹਾਂ ਕਿ ਪੱਥਰ ਨਾ ਮਾਰੋ। ਅਸੀਂ ਪੱਥਰਾਂ ਵਾਲੇ ਹੈ ਨਹੀਂ, ਅਮਨ ਵਾਲੇ ਹਾਂ। ਬਹੁਤ ਸ਼ੁਕਰੀਆ ਜੀ। ਮੈਂ ਤੇ ਚੂँकि ਰੇਡੀਓ ਨਾਲ ਤਾਲੁਕ ਹੈ, 2-3 ਘੰਟੇ ਤੁਹਾਨੂੰ ਮਜ਼ੀਦ ਇਸੇ ਤਰ੍ਹਾਂ ਹੀ ਆਰੇ ਲਾਈ ਰੱਖਣਾ, ਲੇਕਿਨ ਇਹ ਹੋ ਗਿਆ ਕੰਮ ਹੁਣ ਸਾਡਾ, ਮੇਰੀ ਵੀ ਬਚਤ ਹੋ ਗਈ। ਇਹ ਫਿਲਹਾਲ ਕੀ ਦਰਕਾਰ ਹੈ? ਸਾਰੀਆਂ ਬੰਦ ਕਰ ਦਈਏ? ਲਾਈਟ ਵਾਲਾ ਬੰਦਾ ਅਗਰ ਪਹੁੰਚ ਜਾਏ, ਸਾਰੀਆਂ ਲਾਈਟਾਂ ਆਫ ਕਰ ਦੇ। ਮੇਰਾ ਖਿਆਲ ਹੈ ਪਿੱਛੇ ਕੋਈ ਬਟਨ ਐਮਰਜੈਂਸੀ ਸਾਨੂੰ ਆਪ ਹੀ ਕੋਸ਼ਿਸ਼ ਕਰਨੀ ਪੈਣੀ ਹੈ, ਜਿੱਥੇ ਤੱਕ ਮੈਨੂੰ ਯਾਦ ਹੈ ਇਸ ਹਾਲ ਦਾ। ਕੋਈ ਵਾਲੰਟੀਅਰ ਹੈ? ਕਿਉਂਕਿ ਪਿਲਾਕ ਵਾਲੇ ਦੋਸਤ ਨਹੀਂ ਇੱਥੇ ਕੋਈ ਵੀ ਮੌਜੂਦ ਮੇਰਾ ਖਿਆਲ ਹੈ, ਤੇ ਆਪ ਹੀ ਕੋਸ਼ਿਸ਼ ਕਰਨੀ ਪੈਣੀ। ਸ਼ਾਹ ਇੱਥੇ ਮੌਜੂਦ ਹੈ, ਰਿਜ਼ਵਾਨ ਅਗਰ ਮੌਜੂਦ ਹੈ,
ਇਹ ਸਾਰੀਆਂ ਲਾਈਟਾਂ ਆਫ ਕਰੋ ਤਾਂ ਕਿ ਅਸੀਂ ਥੀਏਟਰ ਦੀ ਦੁਨੀਆ 'ਚ ਵੜ ਸਕੀਏ। ਚਲੋ ਜੀ, ਬਿਜਲੀ ਦਾ ਤਾਂ ਹਮੇਸ਼ਾ ਹੀ ਮਸਲਾ ਰਿਹਾ। ਉਮੀਦ ਕਰ ਰਹੇ ਹਾਂ ਕਿ ਬੱਤੀਆਂ ਬੁੱਝ ਜਾਣ।
पैदल सफर किया है, अगू आया ते बर्फ ही बर्फ हर पासे, फिर ये बड़ा ही औखा सफर सी। ओए अल्लाह भला करे ओदा यार, और जिन्ने साडे वास्ते इग्लू बनाया है, और जेड़ा सानू मनफी 18 डिग्री दे विच भी गर्म रखदा है, बिल्कुल मां दी कुछड़ वर्गा। गुलाब दी ना चाय बना रही है यार। उफ ओए तौबा भाई तौबा, इतनी भैड़ी पत्ती जम खाऊं तो मैं पूछना अल्फा वन यस अल्फा। ओ यार रहमत खान, ओ यार राशन दे विच मैनू इन्नी भैड़ी पत्ती दे के तू कोई चंगा काम नहीं कीता, ओ विचों मरे चूहे दी बो आंदी पई है यार। ओए आहो यार होर थां तो भी शिकायत आई है, तू बस ਉਹਨੂੰ ਮਰਿਆ ਚੂਹਾ ਨਾ ਸਮਝ, ਬੱਚਾ ਸਮਝ ਕੇ ਪੀ ਜਾ। वाह बड़ी गल है भाई, ठीक है भाइया, मजबूरी का नाम शुक्रिया है, मैनू मरिया चूहा नहीं चाय समझ के पी लेना अदा वे। ओए होए कितनी गहरी ते डूंगी खाई है, नजर किते जाके खलोंदी नहीं, पर दुश्मन दा इग्लू मेरी बंदूक ते निशाने तो दूर नहीं, जे कदी सीओ साहब आर्डर दे देना ते दुश्मन दी तो मैं तीतरी बजा दिया। अच्छा मेरे मखना, अच्छा मेरे मखना के हंस के एक पल इधर तक ना कि नजरा रसने ना दा चकना, ओ चल मेरे मखना, ओ चल भी ताश दे पत्ते खेड़ लइए, ओ चल मेरे मखना। जसपाल सिंह भी खच दा खच ही आ, और मैनू एहो आके वायरलेस बंद कर दी सू भी तेरे लिए कोई खबर आ, खोली की खबर आ? लगदा आ मेरा ब्याह होने लगा आ, मेरे ब्याह की तरीक पक्की हो गई आ, तो जसपाल सिंह मैनू तंग करना है। चलो जसपाल सिंह नाल गल करने आ, तो तेनू भुल गईया सजना तरीका, अद्धी रातों रात लंघ गई। गुड़ाकवान मेरे किदी बैठ दे से गुड़ाकवान यस अल्फावान। और जसपाल सिंह हुण चरिया नहीं जांदा, और जट्टी दस की खबर आ? ओ किते मेरे ब्याह दी तरीक तो नहीं पक्की हो गई? की पक्की हो गई? ओ मेरे ब्याह दी तरीक हो हैं, ओ लगदा है दुश्मन दी बैठ दे से। चलो इनका चेता करने अभी। ओ भैया हो, ओ तरीक पक्की हो गई है, बे पूरे 2 दिन बाद तेरी बुआ ने घरों मेरे नाल नस जाना है। कौन है तू? अज ना तेरी बुआ ने नसना है ओ। और तू जेड़ा भी आ, अब मैं तेरे चीथा बंद कर दूं। ना भैया ना, चीथा ना बंद करी बे, जो जे तू मेरी चीथा बंद करती हो तो तेरी बुआ साथ तू लो। तेरी बुआ दियां चीथा दा नहीं, वाहेगुरु दी सौं, जे तू मेरे सामने होवे ना तो मैं तेरी मां नू साइकिल ते बिठा के गुरुद्वारे दे इन्ने चक्कर लवावां, तेरी मां चक्कर खा खा के डिग पऊ। गुरुद्वारे दे ओए तू सरदार ते नहीं? आहो वाहेगुरु जी दा सच्चा खालसा, तब तेरे घर वाले दा यार। ओ वाह सरदारा, ओ गाला बढ़िया चढ़ना है, तू सरदार नहीं लगदा, तू कुछ हो रही है। सॉरी दिया बांदर पटोसियां को मारी जाना आ। ओ नहीं भाई तू सरदार नहीं हैगा, सही दस तू कौन है? घड़ी घड़ी सरदार कीती जाना आ, किसी सरदार ने तेरे नाल बुलंद करदा नहीं कीता, अब तां तेरे थल्लियों को हादसे पे निकल गया। अबे तौबा बे तौबा, ओ सरदार ने बढ़िया गाला कढ़िया ने बे, लेकिन चस बड़ी आई है, मैं इस बोरियत दे माहौल च चलो गाला ही सही। यार मैनू ना पूरे महीने बाद लग्या भी मैं जिंदा हाँ, और चलो कुछ तो होया, दोबारा मैनू कॉल कर वायरलेस कर दे, की सी सरदार दा कोड की सी? हाँ गुरदक गुरदकवान। ओ यार दस दे यार तू सरदार है?
ਉਹ ਤੇਰੇ ਪਿਓ ਦੀਆਂ ਮੁੱਛਾਂ ਦਾ ਬੁਰਸ਼ ਬਣਾ ਕੇ ਉਹਦੇ ਨਾਲ ਪੀਂਘਾਂ ਰੰਗਾ ਉਹ ਨਾਟੂ ਖਾਂਦਾ ਸਾਲਿਆ ਅਧਰਗਾਂ ਦਾ ਭਾਗੀ ਸਾਲਾ ਸਾਰੇ ਉੱਤਰ ਪ੍ਰਦੇਸ਼ ਦਾ ਤੇ ਨਾਲੇ ਲੁਧਿਆਣੇ ਦਾ। ਦਿਲ ਨੂੰ ਹੁਣ ਸਮਝਾਣਾ ਪੈਗਾ, ਪਿਆਰ ਦਾ ਗੀਤ ਗਾਣਾ ਪੈਗਾ, ਬਰਫ਼ ਨੂੰ ਹੁਣ ਪਿਘਲਾਣਾ ਪੈਗਾ, ਬਰਫ਼ ਨੂੰ ਹੁਣ ਪਿਘਲਾਣਾ ਪੈਗਾ। ਯਾਰ ਇੱਥੇ ਤੇ ਬੜੀ ਬੋਰੀਅਤ ਹੈ ਯਾਰ, ਕੋਈ ਕੰਮਕਾਜ ਹੀ ਨਹੀਂ, ਬੰਦਾ ਕੀ ਕਰੇ। ਉਹ ਹਾਂ, ਉਹ ਸਰਦਾਰ ਨੂੰ ਤੰਗ ਕੀਤਿਆਂ ਬੜੇ ਦਿਨ ਹੋ ਗਏ ਨੇ। ਉਹ ਚਲੋ ਫਿਰ ਸਰਦਾਰ ਨੂੰ ਤੰਗ ਕਰਦੇ ਆ। ਗੁਰਦਾ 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 ਬਾਨ ਗੁਰਦਾ ਖਾਨ। ਉਹ ਤੂੰ ਸਰਦਾਰ ਹੀ ਹੈ? ਉਹ ਤੂੰ, ਤੇਰੀ ਮੈਂ ਮਾਂ ਨੂੰ ਤੇਰੀ ਨੂੰ ਹੈ ਸਰਦਾਰ ਦੀਆਂ ਪੂਰੀਆਂ ਗਾਲਾਂ ਨਹੀਂ ਕੱਢੀਆਂ, ਵਿੱਚੋਂ ਹੀ ਬੰਦ ਕਰਤਾ। ਦੁਬਾਰਾ ਕਰਨੇ ਆ। ਗੁਰਦਾ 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 ਬਾਨ ਨਾ ਸਰਦਾਰਾ। ਓਏ ਅੱਜ ਤੱਕ ਬੋਲਦਾ ਨਹੀਂ, ਉਹ ਕੀ ਤੇਰੀ ਮਾਂ ਤੇ ਨਹੀਂ ਮਰ ਗਈ? ਉਹ ਮੈਂ ਤੇਰੇ ਦੰਦ ਭੰਨ ਦਊਂ। ਉਹ ਤੂੰ ਮੇਰੀ ਮਾਂ ਦਾ ਨਾਂ ਲਿਆ ਤਾ ਨਾ, ਕਿਉਂ ਨਾ ਲਵਾਂ ਵੀ ਤੇਰੀ ਮਾਂ ਦਾ ਨਾਂ ਹੈ? ਉਹ ਤੂੰ ਗਾਲਾਂ ਕੱਢ ਕੱਢ ਮੇਰੇ ਅਗਲੇ ਪਿਛਲੇ ਸਾਰੇ ਭੁੱਲ ਦੇਵੇਂ ਤੇ ਮੈਂ ਤੇਰੀ ਮਾਂ ਦਾ ਨਾਂ ਨਾ ਲਵਾਂ। ਉਹ ਖਲੋ ਤੇਰੀ ਮੈਂ ਮਾਂ ਨੂੰ। ਬਸ ਜੇ ਤੂੰ ਮੇਰੀ ਮਾਂ ਦੀ ਗੱਲ ਕੀਤੀ ਤਾਂ ਹੁਣ ਨਾ ਮੇਰੀ ਮਾਂ ਦੀ ਗੱਲ ਕਰੀ। ਮੇਰੀ ਮਾਂ ਬਿਮਾਰ ਆ ਤਾਂ ਮੈਂ ਇੱਥੇ ਬੈਠਾ। ਕੀ ਆਖੇ? ਤੇਰੀ ਮਾਂ ਬਿਮਾਰ ਆ? जिथे मेरी ड्यूटी लगी ना उसे बड़ी ठंड है, मैं आख्या शेव ना करो। शेव ना करो देवा हो जाऊंगिया बनाए फिरो है नाले पुत्रा। मैनू याद आया कि मैं सुनिया उत्ते पहाड़ा उत्ते जंग लगी हुई है। जट्टा दा मुंडा दसन दिया सी कि कोई कार ते गल दी पारी है, उत्ते ते जंग लगी है। तू भी तो उत्थे ही सै। मैं सोच सोच के तो मेरा तो जी बड़ा ही डरिया। मैं तेरा अगे रो रो के अर्जा कीतियां कि या अल्लाह सारे पुत्रा दी खैर करी। फिर जदों तेरा पैर
कारगिल की जंग बड़ी खौफनाक जंग, आमने सामने की जंग, गोलियां तोपां की जंग। बेबे दुश्मन ने साढ़े कई जवान शहीद कर दिते ते असीं भी दुश्मन का डाढा नुकसान किया। एक थां ते मेरिया गोलियां मुक गईयां ते दुश्मन आन मेरे सिर के उत्ते आ खलो गया। फिर बेबे मैं नाल दे मोर्चे च रहीम खान दे मोर्चे च छाल मार दी ते उनकी बंदूक के नाल दुश्मन नूं ढेर कर दिता ते सरकार ने खुश होके मेरी बहादुरी ते मैनू इनाम भी दिता सी। बेबे पुत्रा मां सदके जाई, मां सदके जाई। ये जग बड़ी डाढी शै होंदी है, मरन वाले भावें इधर दे हो तो भावें उधर दे होंदे ते मावां दे पुत्तर ही ने ना। बेबे नी मेरी भोली है बेबे, इत्थे बैठ नाले गल सुन। बेबे जंग होंदी है और जंग में रिश्तेदारियां नहीं रखियां जांदियां। अब छिमो और इमाम दीन नूं तो बुला के लिया। सुता है क्या आया जा दस क्यों नी इधर खलो, मेरी सुन। सुता रहंदी ओनू बड़ा ही कमजोर थी, जो कच्ची नींदे उठ जाता ना तो रो रो के सारा बेड़ा सिर ते चुक लेंदा, कहंदा है कि बस मैनू हुण पुछा नहीं चक्की रखो। जा तबीयत तो ठीक है ना तेरी? नहीं पुत्रा मेरी गल सुन, इधर मेरे नेड़े आ। हुण ना मेरे साह जेड़े ने ना वो थोड़े थोड़े जिवें बंदा खिच के साह लेंदा ना, हुण सारी याती इत्थे थोड़ी बैठी रहना, जी ले जिन्नी देर जीना बस। ना बेबे ना इंज ना, अजे तू बड़ी लंबी जिंदगी जीनी है, तू अपने पोतरे इमाम दीन दा ब्याह करके किते जाएगी। भैया ना एडी लंबी यादी नहीं चाहिए, बस हुण ते रब दे अगे दुआ है कि मैं अपने पुत्तर दा मुंह वेख लिया ना ते हुण भावें मैनू लै जा, हुण कोई परवाह नहीं दी मैनू। नाले नाले यकीन नहीं अपना, ਉਹਨੇ ਕੋਲੋਂ ਜਾ ਕੇ ਮੈਂ ਦਵਾਈ ਲੈ ਆਂਦੀ ਸੀ, ਉਹਨੇ ਮੈਨੂੰ ਦਵਾਈ ਦੇ ਦਿੱਤੀ। अब कहता 4 ਦਿਹਾੜੇ ਖਾ ਲੈ ਤੂੰ ਆਪੇ ਠੀਕ ਹੋ ਜਾਵੇਗੀ, ਮੇਰੀ ਫਿਕਰ ਨਾ ਕਰ ਤੂੰ। हकीम को दवाई क्यों बेबे? छिमो तू बेबे को शायद डॉक्टर दे क्यों नहीं लेके जाती? मैं तो बेबे ਨੂੰ ਕਿੰਨੀ ਵਾਰੀ ਕਿਹਾ ਪਰ ਬੇਬੇ ਜਾਂਦੀ ਹੀ ਨਹੀਂ, ਮੈਂ ਕੀ ਕਰਾਂ? ਬੇਬੇ ਨੂੰ ਤੇ ਉਹ ਇੱਕੋ ਹੀ ਹਕੀਮ ਪਸੰਦ ਹੈ ਜਿਹੜੇ ਹਰ ਮਰਜ਼ ਦੀ ਇੱਕੋ ਹੀ ਪੁੜੀ ਦਿੰਦਾ ਹੈ। ਵੇ ਪੁੱਤਰਾ ਉਮੀਦਾ ਕੀ ਬੜਾ ਹੀ ਚੰਗਾ, ਉਹ ਇੱਕ ਪੁੜੀ ਦੇ ਦਿੰਦਾ ਤੇ ਮੈਨੂੰ ਆਰਾਮ ਆ ਜਾਂਦਾ। अब मैं शायद डॉक्टरा ते कोई नहीं जाना, वो एडी लंबी सुई ला देंदे ने। ओ बेबे उठ बेबे अंदर चल जाके आराम कर ते नाले ना सुबह डॉक्टर दे जाना टांगे दे बैठ के चल आगे ला। कोई नहीं जाना ही जाना है क्यों नहीं जाना? तू मेनू नींद ना लावेगा। कुछ नहीं होता बेबे। जंग करदियां मैनू हर वेले तेरी फिक्र रहिंदी, नाले जंग विच हर मौके ते तू मेरे नाल ते सैं। अच्छा जी वो किवें? ओ इवें जो दुश्मन मेरे सिर ते आन खलोता ना ते मेरिया गोलियां मुक गईयां, उदों तू ही तो आखिया सी इमाम दीन दे अब्बा रहीम खान दे मोर्चे च छाल मार दिओ। मैं छाल मार दित्ती ते रहीम खान दी बंदूक नाल सारे दुश्मन ढेर कर दित्ते। फिर की होया? फिर की होना सी? और नाले ना एक मौके तो तू मेरी जान भी बचाई सी। वो
ਉਹ ਕਿਵੇਂ? ਅੱਛੀ ਮੈਂ ਤੈਨੂੰ ਯਾਦ ਹੈ ਤੂੰ ਮੈਨੂੰ ਇੱਕ ਰੁਮਾਲ ਦਿੱਤਾ ਸੀ। ਆਹੋ ਜਿਹੜਾ ਰਾਹ ਰੱਖਦਾ ਸੀ ਨਾ, ਮੈਂ ਆਪਣੇ ਹੱਥਾਂ ਨਾਲ ਕੱਢਿਆ ਸੀ ਤੁਹਾਡੇ ਵਾਸਤੇ। ਆਹੋ ਉਹ ਰੁਮਾਲ ਨਾ ਪਹਾੜੀ ਚੜ੍ਹਦੇ ਹੋਇਆ ਮੇਰੇ ਹੱਥੋਂ ਡਿੱਗ ਗਿਆ। ਮੈਂ ਰੁਮਾਲ ਚੁੱਕਣ ਲਈ ਝੁਕਿਆ ਤੇ ਗੋਲੀਆਂ ਦੁਸ਼ਮਣ ਦੀਆਂ ਮੇਰੇ ਸਿਰ ਤੋਂ ਲੰਘ ਗਈਆਂ। ਮਾਮਦੀਨ ਦਿਲਬਾ, ਮੈਂ ਸੋਚਦੀ ਆ ਕਿ ਜੇ ਦੁਨੀਆ ਤੇ ਜੰਗ ਨਾ ਹੁੰਦੀ ਤੇ ਦੁਨੀਆ ਕਿੱਡੀ ਸੋਹਣੀ ਹੋਣੀ ਸੀ ਨਾ। ਉਹ ਤੂੰ ਸੋਚਣ ਕਿਦੋਂ ਦਾ ਲੱਗ ਗਈ ਏ? ਜਦੋਂ ਦੇ ਤੁਸੀਂ ਘਰੋਂ ਬਾਹਰ ਰਹਿਣ ਲੱਗ ਗਏ ਜੇ। ਚੱਲ ਦੀ ਵੱਡੀ ਫਲਾਸਫਰ ਨਾ ਬਣ। ਉੱਠ ਤੇ ਜਾ ਕੇ ਨਾ ਬਿਸਤਰਾ ਲਾ ਕੇ ਸੌਣ ਦਾ ਇੰਤਜ਼ਾਮ ਕਰ। ਉੱਠ ਬੈ। ਜੀ ਅੱਛਾ, ਮੈਂ ਹੁਣੇ ਕਰਕੇ ਆਉਂਦੀ ਹਾਂ। ਚੱਲ ਮੇਰੇ ਮੱਖਣਾ, ਚੱਲ ਮੇਰੇ ਮੱਖਣਾ ਕਿਆ ਅੱਜ ਲਵੇਗਾ। ਸਰਦਾਰ ਦੀ ਮਾਂ ਬਿਮਾਰ ਹੈ। ਘਰੇ ਕੀ ਹੋਇਆ ਉਹਦੀ ਮਾਂ ਨੂੰ? ਚਲੋ ਪੁੱਛਦੇ ਆ। ਗੁਰਦਾ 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 ਉਹ ਸਰਦਾਰਾ ਕੀ ਹੋਇਆ ਤੇਰੀ ਮਾਂ ਨੂੰ? ਤੂੰ ਤੇਰੀ ਮੈਂ ਮਾਂ ਨੂੰ ਤੇਰੀ। ਉਹ ਸਰਦਾਰਾ ਹੌਸਲਾ ਹੌਸਲਾ। ਉਹ ਯਾਰ ਮੈਂ ਤੇਰੀ ਮਾਂ ਦਾ ਪੁੱਛਣ ਡਿਆ ਵਾਂ ਤੇ ਤੂੰ ਮੈਨੂੰ ਗਾਲਾਂ ਕੱਢੀ ਜਾਂਦਾ। ਤੂੰ ਮੇਰਾ ਦੁਸ਼ਮਣ ਆ ਤਾਂ ਵਾਹਿਗੁਰੂ ਦੀ ਸਹੁੰ ਕਿਤੇ ਤੂੰ ਮੇਰੇ ਸਾਹਮਣੇ ਹੋਵੇ ਨਾ ਤਾਂ ਮੈਂ ਤੈਨੂੰ ਪ੍ਰਸ਼ਾਦ ਦੇ ਕੜਾਹ 'ਚ ਪਾ ਕੇ ਸਾੜ ਦਊਂ ਸਾਲਾ ਪਟਿਆਲੇ ਦਾ। ਉਹ ਸਰਦਾਰਾ ਉਹ ਮੰਨਿਆ ਮੈਂ ਤੇਰਾ ਦੁਸ਼ਮਣ ਆ ਤੇ ਜਦੋਂ ਤੇਰੇ ਸਾਹਮਣੇ ਆ ਜਾਵਾਂ ਨਾ ਤੇ ਕੜਾਹ 'ਚ ਪਾ ਕੇ ਭਾਵੇਂ ਸਾੜ ਦੇ। ਪਰ ਮੈਨੂੰ ਇਹ ਦੱਸ ਦੇ ਯਾਰ ਤੇਰੀ ਮਾਂ ਨੂੰ ਕੀ ਹੋਇਆ ਸੀ? ਓਏ ਮਾਵਾਂ ਤੇ ਸਭ ਦੀਆਂ ਸਾਂਝੀਆਂ ਹੁੰਦੀਆਂ ਨੇ ਨਾ। ਉਹ ਦੱਸ ਦੇ ਕੀ ਹੋਇਆ ਤੇਰੀ ਮਾਂ ਨੂੰ? ਪਤਾ ਨਹੀਂ। ਬੇਸ ਕੈਂਪ ਤੋਂ ਵਾਇਰਲੈਸ ਆਈ ਆ। ਮੇਰੀ ਮਾਂ ਹਸਪਤਾਲ ਦਾਖਲ ਆ। ਪਰ ਤੂੰ ਕਿਉਂ ਪੁੱਛ ਰਿਹਾ? ਸਰਦਾਰਾ ਉਹ ਤੇਰਾ ਤੇ ਮੇਰਾ ਦੁੱਖ ਸਾਂਝਾ ਹੈ। ਕੀ ਮਤਲਬ? ਮਤਲਬ ਇਹ ਕਿ ਜਦੋਂ ਮੈਂ ਘਰੋਂ ਆਇਆ ਸੀ ਨਾ ਤੇ ਮੇਰੀ ਮਾਂ ਵੀ ਡਾਢੀ ਪਰੇਸ਼ਾਨ ਸੀ, ਬਿਮਾਰ ਸੀ, ਅਜੀਬ ਅਜੀਬ ਜੀਆਂ ਗੱਲਾਂ ਵੀ ਕਰਦੀ ਸੀ। ਵਾਹਿਗੁਰੂ ਜੀ ਕੁੱਲ ਜਹਾਨ ਦੀਆਂ ਮਾਵਾਂ ਨੂੰ ਸਲਾਮਤ ਰੱਖੀ। ਆਮੀਨ। ਉਹ ਸਰਦਾਰਾ ਉਹ ਕੀ ਨਾਂ ਹੈ ਤੇਰਾ? ਹਰਨਾਮ ਸਿਆ। ਤਾਂ ਤੇਰਾ? ਗੁਲਾਬ ਦੀ। ਤੇ ਸਰਦਾਰਾ ਕਿੱਥੋਂ ਦਾ ਰਹਿਣ ਵਾਲਾ ਹੈ? ਅੰਮ੍ਰਿਤਸਰ ਦਾ। ਤਾਂ ਤੂੰ? ਮੈਂ ਗੁਜਰਾਤ ਦਾ ਰਹਿਣ ਵਾਲਾ। ਗੁਜਰਾਤ ਵਾਲੇ ਦਾ? ਗੁਜਰਾਤ ਵਾਲੇ ਦਾ ਤਾਂ ਮੇਰਾ ਦਾਦਾ ਵੀ ਸੀ। ਸਾਰੀ ਉਮਰ ਆਪਣੇ ਯਾਰਾਂ ਨੂੰ ਦੱਸਦਾ ਰਿਹਾ। ਕੀ ਮਤਲਬ? ਗੁਜਰਾਤ ਵਾਲੇ ਵਿੱਚ ਮੇਰੇ ਦਾਦੇ ਦੇ 4 ਯਾਰ ਸਨ। ਰਮਜ਼ਾਨ ਆਰਤੀ, ਤਾਰਿਕ ਲੋਹਾਰ, ਮਾਮਦੀਨ ਤਾਂ ਸ਼ਕੂਰਾ ਮੋਚੀ। ਦਾਦਾ ਮੇਰਾ ਸਾਰੀ ਉਮਰ ਉਹਨਾਂ ਦੀਆਂ ਗੱਲਾਂ ਕਰਦਾ ਰਿਹਾ ਤੇ ਜਦੋਂ ਮੈਂ ਨਿੱਕਾ ਜਿਹਾ ਹੁੰਦਾ ਸੀ ਨਾ ਤਾਂ ਮੈਨੂੰ ਆਪਣੀ ਝੋਲੀ 'ਚ ਪਾ ਕੇ ਉਹਨਾਂ ਦੇ ਕਿੱਸੇ ਸੁਣਾਉਂਦਾ ਹੁੰਦਾ ਸੀ। ਅੱਛਾ ਵੀ ਸਰਦਾਰਾ ਉਹ ਦਾਦੇ ਦਾ ਮੇਰੇ ਦਾ ਨਾਮ ਹੀ ਇਮਾਮਦੀਨ ਹੀ ਸੀ। ਪਰ ਇਹ ਨਹੀਂ ਪਤਾ ਕਿ ਉਹ ਤੇਰੇ ਦਾਦੇ ਦਾ ਯਾਰ ਸੀ ਜਾਂ ਨਹੀਂ। ਕਿਉਂ ਜੇ ਮੇਰਾ ਅੱਬਾ 14 ਸਾਲਾਂ ਦਾ ਸੀ ਜਦੋਂ ਮੇਰਾ ਦਾਦਾ ਟਰੱਕ ਥੱਲੇ ਆ ਕੇ ਮਰ ਗਿਆ ਤੇ ਮੈਂ ਅੱਜ 4 ਸਾਲਾਂ ਦਾ ਸਾਂ ਉਹ ਜਦੋਂ ਮੇਰਾ ਅੱਬਾ ਵੀ ਟੁਰ ਗਿਆ। ਕੀ ਪਤਾ ਹੈ ਯਾਰ, ਤੇਰਾ ਦਾਦਾ ਤਾਂ ਮੇਰਾ ਦਾਦਾ ਆਪਸ ਵਿੱਚ ਯਾਰ ਹੀ ਹੋਣਾ। ਤੇਰੀ ਕੀ ਸਲਾਹ ਹੈ ਸਰਦਾਰਾ ਵੀ ਹੁਣ ਆਪਾਂ ਦੋਵੇਂ ਯਾਰ ਬਣ ਜਾਈਏ? ਉਹ ਸੋਹਣਿਆ ਓਏ ਆਪਾਂ ਇੱਕ ਦੂਜੇ ਦੇ ਦੁਸ਼ਮਣ ਆ, ਦੁਸ਼ਮਣ। ਉਹ ਠੀਕ ਆ ਆਪਾਂ ਦੁਸ਼ਮਣ ਹੀ ਸਹੀ ਪਰ ਸਾਡੀਆਂ ਸਰਕਾਰਾਂ ਸਾਨੂੰ ਇੱਕ ਦੂਜੇ ਉੱਤੇ ਗੋਲੀ ਚਲਾਉਣ ਦੇ ਪੈਸੇ ਦਿੰਦੀਆਂ ਨੇ। ਦੁਸ਼ਮਣੀ ਆਪਣੀ ਥਾਂ ਤੇ ਵੇਖਣਾ ਕੀ ਪਤਾ ਹੈ ਤੂੰ ਮੇਰੇ ਦਾਦੇ ਦੇ ਯਾਰ ਦਾ ਪੋਤਰਾ ਹੋਵੇਂ ਤੇ ਹਾਲਾਤ ਨੇ ਸਾਨੂੰ ਤੁਝੇ ਸਾਹਮਣੇ ਲਿਆ ਖੜਾ ਕੀਤਾ ਆ।
ਕੋਈ ਦੋ ਗੱਲਾਂ ਕਰਕੇ ਆਪਣੇ ਦਾਦੇ ਦੀ ਰੂਹਾਂ ਨੂੰ ਖੁਸ਼ ਨਹੀਂ ਕਰ ਸਕਦੇ? ਉਹ ਸਰਦਾਰਾ, ਉਹ ਜੇ ਰੂਹਾਂ ਨੂੰ ਖੁਸ਼ ਕਰਨ ਦੀ ਗੱਲ ਹੀ ਆ ਨਾ, ਤੇ ਫਿਰ ਦੱਸ ਭਾਈਆ, ਪਿੰਡ ਵਿੱਚ ਘਰ ਕੌਣ ਕੌਣ ਆ? ਘਰ ਭਾਈਆ, ਭਾਬੋ, ਬੇਬੇ ਦਾ ਕਿ ਨਿੱਕੀ ਭੈਣ ਸੀਗੀ ਜਿਹਦਾ ਵਿਆਹ ਕਰ ਦਿੱਤਾ ਆ। ਅੱਛਾ, ਉਹ ਤੇ ਸਰਦਾਰਾ ਤੇਰਾ ਵਿਆਹ ਨਹੀਂ ਹੋਇਆ? ਓ ਯਾਰ ਇਹ ਬੜੀ ਦੁੱਖ ਭਰੀ ਕਹਾਣੀ ਆ। ਕਿਉਂ? ਉਹ ਹਕੀਮ ਨੇ ਇਲਾਜ ਕਰਨ ਤੋਂ ਇਨਕਾਰ ਕਰਤਾ ਸੀ। ਓ ਯਾਰ ਮਜ਼ਾਕ ਨਾ ਡਾ। ਆ 2 ਵਰੇ ਪਹਿਲਾਂ ਨਾ ਮੈਂ ਛੁੱਟੀ ਲੈ ਕੇ ਵਿਆਹ ਵਾਸਤੇ ਤੇ ਘਰ ਗਿਆ ਸਾਂ, ਤਾਂ ਮੇਰਾ ਸਹੁਰਾ ਪੁਰ ਹੋ ਗਿਆ। ਤਾਂ ਪਿਛਲੇ ਸਾਲ ਜਦੋਂ ਮੈਂ ਛੁੱਟੀ ਲੈ ਕੇ ਵਿਆਹ ਵਾਸਤੇ ਘਰ ਗਿਆ ਨਾ, ਤਾਂ ਮੇਰੀ ਸੱਸ ਹਸਪਤਾਲ ਦਾ ਸਹੁਰੀ ਦੀ ਹਾਲਤ ਤਾਂ ਬਚ ਗਈ, ਪਰ ਮੇਰਾ ਵਿਆਹ ਲਮਕਾ ਗਈ। ਤਾਂ ਮੈਂ ਵੀ ਹੁਣ ਘਰ ਕਹਿ ਕੇ ਆਇਆ, ਭਾਈ ਭਾਵੇਂ ਕਿਆਮਤ ਆ ਜਾਏ, ਹੁਣ ਮੈਂ ਜਦੋਂ ਛੁੱਟੀ ਤੇ ਆਇਆ ਨਾ, ਤਾਂ ਮੈਂ ਵਿਆਹ ਕਰਾ ਕੇ ਜਾਊਂਗਾ। ਉਹ ਮੇਰੇ ਯਾਰ ਮਜ਼ਾਕ ਕਰਦੇ ਨੇ ਸਹੁਰੀ ਦੇ। ਤਾਂ ਤੂੰ ਦੱਸ, ਪਿੰਡ 'ਚ ਕੋਈ ਜ਼ਮੀਨ ਭੋਏ ਹੈ? ਓਏ ਆਓ ਸਰਦਾਰਾ, ਆ ਪੂਰੇ 7 ਕਿੱਲੇ ਜ਼ਮੀਨ ਏ। ਸੋਚਣਾ ਵਾ ਜਦੋਂ ਫੌਜ ਤੋਂ ਰਿਟਾਇਰ ਹੋ ਜਾਵਾਂਗੇ ਨਾ, ਤੇ ਉੱਥੇ ਮੱਝਾਂ ਤੇ ਗਾਵਾਂ ਦਾ ਫਾਰਮ ਬਣਾਵਾਂਗਾ। ਤੇ ਦੱਸ, ਤੇਰੀ ਕੋਈ ਜ਼ਮੀਨ ਹੈਗੀ ਏ? ਉਹ ਵਾਹਿਗੁਰੂ ਜੀ ਦੀ ਕਿਰਪਾ ਨਾਲ ਪੂਰੇ 10 ਕਿੱਲੇ ਆ। ਭਾਈਆ ਉਸੇ ਜ਼ਮੀਨ ਤੇ ਜ਼ਿਮੀਂਦਾਰਾ ਕਰਦਾ ਆ। ਤਾਂ ਨਾਲੇ ਤੈਨੂੰ ਹੋਰ ਗੱਲ ਦੱਸਾਂ, ਭਾਈਆ ਪਿੰਡ ਦੀ ਕਬੱਡੀ ਟੀਮ ਦਾ ਕਪਤਾਨ ਆ। ਉਹ ਕਬੱਡੀ? ਉਹ ਅਸ਼ਕੇ ਵੀ ਅਸ਼ਕੇ, ਉਹ ਕਬੱਡੀ ਤਾਂ ਆਪਾਂ ਵੀ ਬੜੀ ਖੇਡੀ ਆ। ਆ ਤੈਨੂੰ ਇੱਕ ਸਵਾਦੀ ਗੱਲ ਸੁਣਾਵਾਂ। ਸੁਣਾ। ਤੇਰੀ ਭਾਬੋ ਨਾ ਮੈਨੂੰ ਕਬੱਡੀ ਦੇ ਮੈਚ 'ਚ ਹੀ ਲੱਭੀ ਸੀ। ਕੀ ਭਾਬੋ ਹੀ ਕਬੱਡੀ ਖੇਡਦੀ ਸੀ? ਓਏ ਸਰਦਾਰਾ, ਯਾਰ ਇੰਜ ਨਾ ਆ ਯਾਰ। ਉਹ ਨਾ ਅਗਰ ਤੈਨੂੰ ਲੱਭੀ ਕਿੱਥੋਂ? ਦੱਸਣਾ ਨਾ। ਉਹ ਮੈਂ ਵਜ਼ੀਰਾਬਾਦ ਕਬੱਡੀ ਖੇਡਣ ਗਿਆ ਹੈ। ਉੱਥੇ ਨਾ ਜਦੋਂ ਮੈਂ ਕਬੱਡੀ ਪਾਉਣ ਗਿਆ ਨਾ, ਕਬੱਡੀ ਆ ਗੱਲ ਤੇ ਸੁਣ ਲੈ। और ਜਦੋਂ मैं कोटी पान गया ना, तो ਉੱਥੇ मेरी नजर पई सामने पंगूरे थे। ਉਹ ਪੰਗੂਰੇ ਤੇ ਤੇਰੀ ਭਰਜਾਈ ਬੈਠੀ ਸੀ। ਹਾਂ ਬਈ, और मेरी तेरी भरजाई ਨਾਲ ਨਜ਼ਰ ਮਿਲੀ ਤੇ ਬਸ ਫਿਰ ਨਾ ਕੋਟੀ ਦੀ ਹੋਸ਼ ਰਹੀ ਤੇ ਨਾ ਹੀ ਆਪਣੀ। ਬੱਲੇ ਬਈ ਬੱਲੇ। ਅੱਗੇ ਦੱਸ ਫਿਰ ਕੀ ਹੋਇਆ? ਓਏ ਅੱਗੇ ਕੀ ਹੋਣਾ ਸੀ? ਓ ਯਾਰ ਮੇਰਾ ਸੋਹਰਾ ਨਹੀਂ ਸੀ ਮੰਨਦਾ। ਉਹ ਬੜੀਆਂ ਮਿੰਨਤਾਂ ਕੀਤੀਆਂ, ਬੜੇ ਹੀ ਤਰਦੇ ਪਾਏ, ਲੇਕਿਨ ਭਾਈ ਸੋਹਰਾ ਨਾ ਮੰਨਿਆ। ਉਹ ਫਿਰ ਇੱਕ ਦਿਨ ਕੀ ਕੀਤਾ, ਉਹ ਮੇਰੇ ਖੂਨ ਨੇ ਜੋਸ਼ ਮਾਰਿਆ ਤੇ ਮੈਂ ਤੇਰੀ ਭਰਜਾਈ ਨੂੰ ਨਸਾ ਕੇ ਘਰ ਲਿਆ ਆਇਆ। ਅਸ਼ਕੇ ਬਈ ਅਸ਼ਕੇ। ਓਏ ਆ ਕੀਤਾ ਹੀ ਜਵਾਨਾਂ ਵਾਲਾ ਕੰਮ। ਉਹ ਨਾ ਫਿਰ ਕੀ ਹੋਣਾ ਸੀ ਭਰਾਵਾ? ਬੜੀਆਂ ਪਰੇ ਪਚਾਤਾ ਬੈਠੀਆਂ, ਬੜੇ ਰੋਦੇ ਪਏ। ਔਰ ਤੇਰੀ ਭਾਬੋ ਛਿਮੋ ਦਾ ਇੱਕੋ ਹੀ ਕਹਿਣਾ ਸੀ ਕਿ ਮੈਂ ਤੇ ਆਪਣੇ ਗੁਲਾਬਦੀਨ ਦੇ ਨਾਲ ਹੀ ਰਹਿਣਾ। ਬੱਲੇ ਬਈ ਬੱਲੇ। ਉਹ ਬੱਲੇ ਬਈ ਸਲੇਟੀ ਦੇ। ਉਹ ਭਾਪੋ ਦਾ ਬੜਾ ਜਿਗਰੇ ਵਾਲੀ ਨਿਕਲੀ ਬਈ। ਸਰਦਾਰਾ ਤੇਰਾ ਇਗਲੂ ਕਿੱਥੇ ਵੇ? ਮੇਰਾ ਇਗਲੂ ਸਭ ਤੋਂ ਉੱਚੀ ਚੋਟੀ ਤੇ। ਸਭ ਤੋਂ ਉੱਚੀ ਚੋਟੀ? ਆਓ। ਉਹ ਉੱਤੇ ਲਾਲ ਰੰਗ ਦਾ ਝੰਡਾ ਲੱਗਾ ਹੈ ਉੱਥੇ। ਆਹੋ। ਤਾਂ ਤੇਰਾ ਇਗਲੂ ਕਿੱਥੇ ਆ? ਸਰਦਾਰਾ ਉਹ ਤੇਰੇ ਬਿਲਕੁਲ ਸਾਹਮਣੇ ਅੱਜ ਤੇ ਹਰੇ ਰੰਗ ਦਾ ਝੰਡਾ ਲੱਗਾ ਹੈ। ਅੱਛਾ ਅੱਛਾ, ਬਿਲਕੁਲ ਤੂੰ ਸਾਹਮਣੇ ਆ ਬਈ। ਸਰਦਾਰਾ ਯਾਰ ਇੱਕ ਗੱਲ ਤੇ ਦੱਸ, ਜੇ ਤੇਰੇ ਸੀਓ ਸਾਹਿਬ ਨੇ ਤੈਨੂੰ ਹੁਕਮ ਦੇ ਦਿੱਤਾ ਵੀ ਗੋਲੀ ਚਲਾ ਦਿਓ ਤੇ ਫਿਰ ਕੀ ਕਰੇਗਾ? ਸੋਹਣਿਆ ਸੋਹਣਿਆ, ਗੋਲੀ ਤਾਂ ਆਪਾਂ ਜ਼ਰੂਰ ਚਲਾਉਂਗੇ, ਹੁਕਮ ਵੀ ਆਪਾਂ ਮੰਨੂਗੇ, ਪਰ ਗੋਲੀਆਂ ਜਾਣਗੀਆਂ ਤੇਰੇ ਇਗਲੂ ਦੇ ਸੱਜੇ ਖੱਬੇ। ਅੱਛਾ, ਪਰ ਜੇ ਤੇਰਾ ਟਾਈਮ ਆਊਟ ਹੋ ਗਿਆ ਤਾਂ ਫਿਰ? ਨਹੀਂ ਟਾਈਮ ਆਊਟ ਹੁੰਦਾ ਯਾਰ, ਫਿਕਰ ਨਾ ਕਰ। ਓਏ ਆਪਾਂ ਯਾਰਾਂ ਦੇ ਯਾਰ ਆ। ਉਹ ਯਾਰ ਮਾਰ ਲਈਏ। ਹਾਂ ਉਹ ਸਰਦਾਰਾ ਆਪਾਂ ਯਾਰ ਬਣ ਗਏ ਆ। ਆਹੋ, ਪੱਕੇ ਤੇ ਗੂੜੇ ਯਾਰ। ਲੈ ਵੀ ਸਰਦਾਰਾ ਜੇ ਆਪਾਂ ਯਾਰ ਬਣ ਨਹੀਂ ਗਏ ਆ ਤੇ ਫਿਰ ਆਪਾਂ ਆਪਣੇ ਵਾਇਰਲੈਸ ਦਾ ਕੋਡ ਵੀ ਬਦਲ ਲਈਏ। ਉਹ ਦੱਸ ਕਾ ਭਲਾ ਕੀ ਕੋਡ ਹੋਣਾ ਚਾਹੀਦਾ? ਆਹੋ ਯਾਰ, ਆ ਤਾਂ ਗੱਲ ਬੜੀ ਜ਼ਰੂਰੀ ਆ। ਤਾਂ ਮੈਂ ਤੈਨੂੰ ਕੀ ਦੱਸਾਂ, ਤੂੰ ਹੀ ਦੱਸ। ਆ ਵਾਇਰਲੈਸ ਦਾ ਕੋਡ ਹੋਣਾ ਚਾਹੀਦਾ ਹੈ
ਲੱਕ ਤੇ ਉਹਦੇ ਨਾਲ ਆਪਾਂ ਰਲਾ ਦਿੰਦੇ ਆ ਬੈਡ ਲੱਕ ਤੇ ਕੋਡ ਬਣ ਜਾਏਗਾ ਗੁੱਡ ਲੱਕ ਬੈਡ ਲੱਕ। ਆ ਠੀਕ ਆ ਬਈ। ਗੁੱਡ ਲੱਕ ਦਾ ਮਤਲਬ ਯਾਰ ਕਿ ਆਪਾਂ ਦੋਵੇਂ ਯਾਰ ਆ, ਤਾਂ ਬੈਡ ਲੱਕ ਦਾ ਮਤਲਬ ਆ ਕਿ ਸਾਡੇ ਦੋਵਾਂ ਦੇ ਮਿਲਣ ਵਿਚਕਾਰ ਆ ਡੂੰਗੀ ਖਾਈ ਆ। ਓਏ ਹਾਂ ਸਰਦਾਰਾ, ਉਹ ਬੜੀ ਗੱਲ ਕੀਤੀ ਹੋ ਯਾਰ। ਆਪਾਂ ਦੋਵਾਂ ਦੇ ਮਿਲਣ 'ਚ ਰੁਕਾਵਟ ਇਹ ਹਜ਼ਾਰਾਂ ਫੁੱਟ ਡੂੰਗੀ ਖਾਈ ਏ। प्यार दे जज्बे मर ना जावन, प्यार दे गीत मर ना जावन। बर्फ नूं तोड़ो, दिलां नूं जोड़ो, छड्डो छड्डो ये गुस्सा छड्डो, छड्डो छड्डो ये गुस्सा छड्डो। तोबा तोबा तोबा। बड़ा जाम तूफान सी, बड़ा जाम तूफान सी। गुड लक बैड लक, गुड लक बैड लक। यस गुड लक बैड लक। ਆ ਮੁਸਲਿਆ ਆ ਤੱਕਿਆ ਹੀ ਕਿੱਡਾ ਜਾਮ ਤੂਫਾਨ ਸੀ। ਆਹੋ ਯਾਰ ਮੈਂ ਤਾਂ ਉਹਨਾਂ ਦੀ ਅਜਮਤ ਨੂੰ ਸਲਾਮ ਕਰਨਾ ਆ ਤੇ ਉਹਨਾਂ ਦੇ ਅਗਲਿਆਂ ਪਿਛਲਿਆਂ ਨੂੰ ਸਲਾਮ ਕਰਨਾ ਆ ਤੇ ਉਹਨਾਂ ਦੇ ਨਿੱਕਿਆਂ ਵੱਡਿਆਂ ਨੂੰ ਸਲਾਮ ਕਰਨਾ ਆ। ਉਹ ਸਰਦਾਰਾ, ਉਹ ਠੰਡ ਸਿਰ ਨੂੰ ਤਾਂ ਨਹੀਂ ਚੜ ਗਈ? ਉਹ ਕਿੰਨਾਂ ਨੂੰ ਸਲਾਮ ਕਰੀ ਜਾਂਦਾ ਹੈ? ਜਰਨੈਲਾਂ ਦੀ ਅਜਮਤ ਨੂੰ ਸਲਾਮ ਕਰਨਾ ਆ। ਜਿੰਨਾ ਫੌਜਾਂ ਨੂੰ ਇੱਥੇ ਐਡਵਾਂਸ ਕਰਾਇਆ ਤਾਂ ਆਪ ਸੌਰੀ ਦੇ ਗਰਮ ਕਮਰਿਆਂ ਦੇ ਵਿੱਚ ਰਜਾਈਆਂ ਲੈ ਕੇ ਆਪਣੀਆਂ ਜਨਾਨੀਆਂ ਸੁੱਤੇ ਆ। ਸਾਨੂੰ ਇੱਥੇ ਸੁਪਨੇ ਪਾਇਆ ਆ। ਤੋਬਾ ਤੋਬਾ ਤੋਬਾ, ਬੜਾ ਜਾਮ ਤੂਫਾਨ ਸੀ ਵੀ ਵਾਹਿਗੁਰੂ ਦੀ ਸੌ ਅੱਜ ਤੱਕ ਇਹੋ ਜਿਹਾ ਤੂਫਾਨ ਨਹੀਂ ਤੱਕਿਆ। ਸਰਦਾਰਾ, ਉਹ ਯਾਰ ਤੂੰ ਬੜੀ ਸਿਆਣੀ ਗੱਲ ਕੀਤੀ ਹੈ ਯਾਰ। ਯਾਰ ਮੈਂ ਸੋਚਣਾ ਵਾ ਵੀ ਜੇ ਐ ਸਿਗਨੂ ਦੇ ਵਿੱਚ ਨਾ ਨਾਲ ਜਨਾਨੀ ਹੁੰਦੀ ਨਾ ਤੇ ਹਾਏ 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 ਕੀ ਜਨਾਨੀ। ਆਹੋ ਯਾਰ ਸੋਚ ਕਿਤੇ ਨਾਲ ਜਨਾਨੀ ਹੁੰਦੀ ਨਾ ਤੇ ਕਸਮੇ ਚਾਸੀ ਆ ਜਾਣੀ ਸੀ। ਉਹ ਮੇਰਾ ਬਾਪੂ ਸਹੀ ਕਹਿੰਦਾ ਸੀ। ਬਾਪੂ ਤੂੰ ਵਾਹਿਗੁਰੂ ਜੀ ਦਾ ਸੱਚਾ ਖਾਲਸਾ ਆ। ਨਾ ਕੀ ਕਹਿੰਦਾ ਸੀ ਤੇਰਾ ਬਾਪੂ? ਭਾਈ ਮੇਰਾ ਬਾਪੂ ਕਹਿੰਦਾ ਸੀ ਵੀ ਮੁਸਲਾ ਜਿੱਥੇ ਵੀ ਹੋਵੇ ਨਾ ਤਾਂ ਜਨਾਨੀ ਤੋਂ ਬਗੈਰ ਨਹੀਂ ਰਹਿ ਸਕਦਾ। ਕੀ ਗੱਲ ਆ? ਭਾਬੋ ਯਾਦ ਆਉਣ ਲਈ ਆ। ਡਾਡੀ ਯਾਦ ਆਉਣ ਡਈ ਹੈ ਯਾਰ। ਯਾਦ ਤੇਰੀ ਆਊਗੀ ਸਾਨੂੰ ਬੜਾ ਸਤਾਊਗੀ। ਆ ਚੁੱਪ ਕਰ ਬੇਸੁਰਿਆ। ਉਹ ਭਾਵੇਂ ਮੈਂ ਬੇਸੁਰਾਈਆਂ ਪਰ ਯਾਦ ਤੇਰੀ ਆਊਗੀ ਸਾਨੂੰ ਬੜਾ ਸਤਾਊਗੀ। ਯਾਦ ਚੁੱਪ ਕਰ ਜਾ ਯਾਰ। ਐ ਸਰਦਾਰਾ ਯਾਰ ਭਾਬੋ ਤੇ ਤੇਰੀ ਯਾਦ ਆਉਂਦੀ ਏ, ਪਰ ਇੱਕ ਦਿਨ ਹੋਰ ਗੱਲ ਦੱਸਾਂ ਯਾਰ, ਮੈਨੂੰ ਨਾ ਅੱਜ ਉਹ ਮੇਰਾ ਬਚਪਨ ਦਾ ਯਾਰ ਵੀ ਯਾਦ ਆ ਗਿਆ ਹੈ। ਖੁਸ਼ੀ ਮੁਹੰਮਦ। ਏ ਆਹੋ ਮੇਰਾ ਸੱਚਾ ਤੇ ਗੂੜਾ ਯਾਰ ਇਸ ਵੇਲੇ ਨਾ ਮੁੰਜੀ ਬੀਜਦਾ ਹੋਣਾ। ਇਹਦਾ ਮਤਲਬ ਆ ਕਿ ਤੇਰਾ ਡੂੰਘਾ ਯਾਰ ਆ। ਏ ਆਹੋ ਆ ਸਮੁੰਦਰ ਤੋਂ ਵੀ ਡੂੰਘਾ ਯਾਰ ਆ। ਓ ਯਾਰ ਅਸੀਂ ਬੜੀਆਂ ਸ਼ਰਾਰਤਾਂ ਕਰਦੇ ਹੁੰਦੇ ਸਾਂ। ਓਏ ਹੋਏ ਹੋਏ, ਮੈਂ ਤੇ ਖੁਸ਼ੀ ਮੁਹੰਮਦ ਇੱਕੋ ਸਕੂਲੇ ਪੜ੍ਹਦੇ ਸਾਂ।
इकट्ठे खाना, इकट्ठे पीना, इकट्ठे खेलना, सारा दिन आवारागर्दी करनी ते बड़े मजे करने। एक दिन की होया कि मेरे चाचे ने खुशी मोहम्मद के प्यो का पानी वड़ लिया। की वड़ लिया? आप पैलियां दा पानी वड़ लिया। और फिर की होया सी, और डांगा सोटे चल गए, सिर खुल गए, लड़ाइयां पै गईयां ते लड़ाइयां वादियां थाने कोर्ट कचहरियां तक पहुंच गई। घर वालियां ने ना मेरा ते खुशी मोहम्मद दा मिलना भी अलग करता सानू। हाँ, मिलन नहीं सी देंदे फिर, पर असी की करना, सानू घरदियां ने करना स्कूले ते मैं ते खुशी मोहम्मद ने जाना मोहम्मद दी इंडिया पैलियां दे विच, उत्थे गागरा बांटे खेडने, लुकन मिट्टी खेडनी, कबड्डी खेडनी ते फिर जदों थक जाना ना फिर एक दूजे दे घरों आई रोटी खानी रल मिल के। यार बड़ा ही मजा आंदा सी। और एंड ते ना ਉਹ ਕੀ ਹੋਇਆ ਵੀ ਨਾ ਮੈਂ ਇੱਕ ਵਾਰ ਨਾ ਸਾਡੇ ਪਿੰਡ ਪਰਿਆ ਬੈਠੀ ਤੇ ਉਹਨਾਂ ਨਾ ਮੇਰੇ ਚਾਚੇ ਤੇ ਖੁਸ਼ੀ ਮੁਹੰਮਦ ਦੇ ਪਿਓ ਦੀ ਸੁਲ੍ਹਾ ਕਰਾਤੀ ਤੇ ਬਸ ਫਿਰ ਅਸੀਂ ਸਾਰੇ ਫਿਰ ਇੱਕੋ ਮਿੱਕ ਹੋ ਗਏ। ਓਏ ਹੋਏ ਬੜਾ ਮਜ਼ਾ ਯਾਰ, ਬੜੇ ਮਜ਼ੇ ਕੀਤੇ। ਆਏ ਹਾਏ ਹਾਏ ਵਾਹ ਸਰਦਾਰਾ ਵਾਹ ਯਾਰ, ਅੱਜ ਤੇ ਤੂੰ ਮੈਨੂੰ ਨਾ ਮੇਰਾ ਬਚਪਨ ਯਾਦ ਕਰਾਤਾ ਤੇ ਨਾਲੇ ਮੇਰੇ ਬਚਪਨ ਦਾ ਯਾਰ ਖੁਸ਼ੀ ਮੁਹੰਮਦ ਵੀ ਯਾਦ ਕਰਾਤਾ। वाह भाई वाह सरदार सरदारा बोलता नहीं। और नाम सिंह यार मैं सोचन दिया। हाँ तुम ही सोचना यार मैं सोच रहा कि जिवें तेरा चाचा ते खुशी मोहम्मद आपस में लड़े उसी तरह ही असी भी अपने अपने मुल्कों वास्ते उधर उधर ही डांगा सोटे लैके खलोते हैं। इस लड़ाई के मसले साढ़े वास्ते कोई परिया क्यों नहीं पैंदी? हालांकि असीं एक दूजे को मिलना भी चाहते हैं, कट्ठे खेलना भी चाहते हैं, हसना भी चाहते हैं, लेकिन साड़ी किसी को कोई फिक्र नहीं। साढ़े वास्ते क्यों नहीं कोई परिया पैंदी यार? वाह सरदारा बड़ी सोहनी गल की, पर मैनू समझ नहीं आती भी हुण मैं तेरी मन्ना या क्या पर। जज्बे झूठे पै जाएंगे, मरण वाले मर जाएंगे, ए बर्फ फिर भी जमी रहे, ए बर्फ फिर भी जमी रहे। गुड लक गुड लक। हरनाम सिंह सर, मैं तुम्हारा कमांडिंग अफसर बोल रहा हूं। सर। हरनाम सिंह तुम भारतीय सेना के एक बहादुर सपूत हो। सर। मैं तुमसे जो बात करने लगा हूं इसको हौसले से सुनना। सर। तुम्हारे भाई का भी फोन आया था, तुम्हारी मां का देहांत हो गया है। इस मुश्किल घड़ी में पूरी भारतीय सेना तुम्हारे साथ है। साहब मेरी मां मर गई? नहीं, नहीं हो सकता नहीं साहब। मेरी मां मर गई, मेरी मां मर गई। गुड लक बैड लक। यस गुड लक बैड लक। की गल है सरदारा? गुलाबिया अब मेरी मां मर गई वे। की मां मर गई? अब मैनू जम्मन वाली जग गई वे। अब मेरा मत्था चुम्मन वाली अज मर गई है। हौसला हौसला कर सरदारा, हौसला किवें हौसला करा जिन्ना दियां मावां मर जाण उन्हां नूं हौसले नहीं हुंदे। हौसला कर सरदारा, तू एक फौजी जवान है सरदारा।
हे धरती मेरी माँ नहीं हो सकती। हे धरती बांझे बांझे धरती बांझे। हम मेरी धरती माँ ते होए जिथे कणक उगदी है, सरों उगदी है, जिथे फुल खिलदे ने। हे धरती बांझे, ए मैनू कुछ नहीं दे सकती है धरती बांझे, धरती बांझे। मैं भी दुनिया का किड्डा बदनसीब हाँ। मैं जिथे बैठा इत्थे तक कोई ऐसा सिर भी नहीं है, ऐसा मोटा भी नहीं है जिथे मैं सिर रख के रो सका। मेले नो चली मल्ला कद कुड़ते दे वक्त चल मेले नो चली चल मेले नो चली अल्लाह फड़ कुंजिया ते सामने जोरिया अल्लाह फड़ कुंजिया ते सामने जोरिया खसमानू खदाई तेरा घर चल मेले नू चलिए चल मेले नू चलिए मेरी सुरत बुलाती और नादे अखर ने मेरी सुरत बुलाती और नादे अखर ने मंजली बजा मंजली बजा तेरे नालों सोना कोई नहीं देखा ना सूरज कब्बा ते चढ़ता की तारे पत्थर में कोई भूल नहीं थी खाता रुलदे फिरदे सी लोहा बार दिता एक चंदन दी लकड़ ने लोहा बार दिता एक चंदन दी लकड़ ने हाथ लिखिया नाले देखा नाले तुमा मैं मेरी सुरत बुलाती तेरे नादे अखर ने मेरी सुरत बुलाती तेरे नादे
वंजली लगा सोना लम्बे पिया वंजली लगा सोना लम्बे पिया। यार इदा मजा नहीं आ रहा। ओ चिंता चोला थी मैं दर्दी नहीं भूलेगा डोले दी बन के चिंता चोला थी मैं दर्दी नहीं भूलेगा डोले दी मर्जी नहीं भूलेगा डोले दी मर्जी। चिट्टा चोला सी में दर्दी नहीं भूलेगा डोले दी मर्जी चिट्टा चोला सी में दर्दी नहीं भूलेगा डोले दी मर्जी नहीं भूलेगा डोले दी मर्जी। चिट्टा चोला चिट्टा चिट्टा चोला जीवन दर्दी नहीं भूलेगा डोले दी मर्जी नहीं भूलेगा डोले दी मर्जी हेलो हेलो यार माइक बंद हो जाता विच। हेलो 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 लगता मजा नहीं आ रहा बोर हो रहे हो। पंजाबी आ गए कहते चक दे फटे नप दे किली लाहौर तो लैके दिल्ली। लो जी मैनू कुर्ता सिਉਂਦੇ सूहा मजा उदों आना जदों सारे नचण। थोड़ा थोड़ा पंडाल खाली कर दो पीछे भी मां है। हेलो हेलो तलियां ते मेहंदी ना मोर पौंदी पानी पिया दियो। चक दे बिछुड़ियां नू गोटे
लगवाउंदी होनियां गलियां ते मेहंदी ना मोर पाउंदी होनियां मेरी चढ़ के जंज जानी यार ने खोलिया प्यार दा बूहा गल सुन ला दर्जिया वे मैनू कुड़ता चूंदे सूहा गल सुन ला दर्जिया वे मैनू कुड़ता चूंदे सूहा गोटे लगवाउंदी होनियां गलियां ते मेहंदी ना मोर पाउंदी होनियां मेरी चढ़ के जम जानी यार ने खोलिया प्यार दा बूहा गल सुन लगर जिया वे मैनू कुड़ता छूंदे सूहा।
ਆ ਬੰਦੇ ਉਹ ਮੁਲਤੀ ਜ਼ੋਰ ਲੱਗੀ ਜਾਂਦਾ ਜੀ, ਆਵਾਜ਼ ਆ ਰਹੀ ਕਿਸੇ ਨੂੰ ਦੱਸੋ ਜਰਾ। ਖੋਲ ਖੋਲ ਯਾਰ ਮਾਈਕ ਖੋਲ ਖੋਲ। ਉਹ ਸੋਹਣੀ ਮਾਂ ਦੀ ਪਾਲੀਏ ਨੀ ਫੁੱਲਾਂ ਦੀ ਇਹ ਜਾਲੀਏ ਨੀ ਖੁਸ਼ੀਆਂ ਹੰਡਾਵੇਂ ਹਰ ਪਲ ਤੂੰ। ਕਾਲਾ ਤੇ ਕਾਲਾ ਕੇ ਰੱਖ ਖੁਦ ਨੂੰ ਬਚਾ ਕੇ ਰੱਖ ਹਰ ਥਾਂ ਤੋਂ ਬਚ ਬਚ ਚੱਲ ਤੂੰ। ਉਹ ਮੁੰਡਾ ਲੋਕ ਬੋਲੀਆਂ ਵਰਗਾ, ਮੁੰਡਾ ਲੋਕ ਲੋਕ ਬੋਲੀਆਂ ਵਰਗਾ ਮੰਗਦਾ ਏ ਦਿਲ ਸੋਹਣੀਏ ਨੀ ਜੱਟ ਕੇ ਜੱਟ ਕੇ ਉਹ ਜੱਟ ਕੇ ਜੱਟ ਕੇ ਨੀ ਮੁੰਡਿਆਂ ਦੀ ਨਜ਼ਰ ਬੁਰੀ ਰਹਿ ਬਚ ਕੇ। ਹਾਂ ਮੁੰਡਿਆਂ ਦੀ ਨਜ਼ਰ ਬੁਰੀ ਰਹਿ ਬਚ, ਹਾਂ ਮੁੰਡਿਆਂ ਦੀ ਨਜ਼ਰ ਬੁਰੀ ਰਹਿ ਬਚ ਕੇ ਹੋ। ਤੇਰੇ ਲਈ ਹੀ ਜੱਜਦਾ ਨਹੀਂ, ਹੋਰਾਂ ਨੂੰ ਨਾ ਤੱਕਦਾ ਨਹੀਂ, ਤੂੰ ਹੀ ਸਾਡੀ ਜਿੰਦ ਸਾਡੀ ਜਾਨ ਨੀ, ਸਾਡੀ ਜਾਨ ਨੀ, ਤੂੰ ਹੀ ਸਾਡੀ ਜਿੰਦ ਸਾਡੀ ਜਾਨ ਨੀ। ਉਹ ਤੇਰੇ ਬਿਨਾ ਬਚਦਾ ਨਹੀਂ, ਫੈਨ ਤੇਰੀ ਅੱਖ ਦਾ ਨਹੀਂ, ਜੱਜਦਾ ਏ ਹਾਨ ਨੂੰ ਹੀ ਹਾਨ ਨੀ, ਜੱਜਦਾ ਏ ਹਾਨ ਨੂੰ ਹੀ ਹਾਨ ਨੀ, ਜੱਜਦਾ ਏ ਹਾਨ ਨੂੰ ਹੀ ਹਾਨ ਨੀ। ਉਹ ਤੇਰੇ ਲਈ ਹੀ ਜੱਜਦਾ ਨਹੀਂ, ਹੋਰਾਂ ਨੂੰ ਨਾ ਤੱਕਦਾ ਨਹੀਂ, ਤੂੰ ਹੀ ਸਾਡੀ ਜਿੰਦ ਸਾਡੀ ਜਾਨ ਨੀ। ਤੇਰੇ ਬਿਨਾ ਬਚਦਾ ਨਹੀਂ, ਫੈਨ ਤੇਰੀ ਅੱਖ ਦਾ ਨਹੀਂ, ਜੱਜਦਾ ਏ ਹਾਨ ਨੂੰ ਹੀ ਹਾਨ। ਉਹ ਬੰਦਾ ਪਾ ਦੇਵੇ ਨਾ ਗੁੱਤ ਸੱਪ ਵਰਗੀ, ਪੰਗਾ ਪਾ ਦੇਵੇ ਪਾ ਦੇਵੇ ਨਾ ਗੁੱਤ ਸੱਪ ਵਰਗੀ। ਤੇਰੀ ਹੀ ਜਵਾਨੀ ਘੜੀ ਨੂੰ ਦੱਸ ਕੇ ਦੱਸ ਕੇ ਉਹ ਦੱਸ ਕੇ ਦੱਸ ਕੇ ਨੀ ਮੁੰਡਿਆਂ ਦੀ ਨਜ਼ਰ ਬੁਰੀ ਰਹਿ ਬਚ ਕੇ। ਹਾਂ ਮੁੰਡਿਆਂ ਦੀ ਨਜ਼ਰ ਬੁਰੀ ਰਹਿ ਬਚ, ਹਾਂ ਮੁੰਡਿਆਂ ਦੀ ਨਜ਼ਰ ਬੁਰੀ ਰਹਿ ਬਚ ਕੇ ਹੋ। ਹਜ਼ੂਰ ਤੈਨੂੰ ਲੈ ਜੂ ਛੇਤੀ ਦੂਰ, ਤੈਨੂੰ ਖੁਸ਼ੀਆਂ ਦੇ ਵਾਜੇ ਜਾਣੇ ਵੱਜਣੀ, ਖੁਸ਼ੀਆਂ ਦੇ ਵਾਜੇ ਜਾਣੇ ਵੱਜਣੀ, ਖੁਸ਼ੀਆਂ ਦੇ ਵਾਜੇ ਜਾਣੇ ਵੱਜਣੀ। ਉਹ ਗੁੱਸਾ ਪਰੇ ਸੁੱਟ ਹੁਣ ਵੈਰ ਅੱਗੇ ਪੁੱਟ ਹੁਣ, ਸਿੱਖ ਲੈ ਮੁਹੱਬਤਾਂ ਦੇ ਚੱਜਣੀ, ਸਿੱਖ ਲੈ ਮੁਹੱਬਤਾਂ ਦੇ ਚੱਜਣੀ, ਸਿੱਖ ਲੈ ਮੁਹੱਬਤਾਂ। ਉਹ ਮੰਗਲੇ ਹਜ਼ੂਰ ਤੈਨੂੰ ਲੈ ਜੂ ਛੇਤੀ ਦੂਰ, ਤੈਨੂੰ ਖੁਸ਼ੀਆਂ ਦੇ ਵਾਜੇ ਜਾਣੇ ਵੱਜਣੀ। ਗੁੱਸਾ ਪਰੇ ਸੁੱਟ ਹੁਣ ਵੈਰ ਅੱਗੇ ਪੁੱਟ ਹੁਣ, ਸਿੱਖ ਲੈ ਮੁਹੱਬਤਾਂ ਦੇ ਚੱਜਣੀ। ਉਹ ਤੇਰੇ ਨਾਂ ਤੇ ਬੋਲੀਆਂ ਪਾਉਂਦਾ, ਤੇਰੇ ਨਾਂ ਤੇ ਨਾਂ ਤੇ ਬੋਲੀਆਂ ਪਾਉਂਦਾ, ਮੰਗਦਾ ਏ ਦਿਲ ਸੋਹਣੀਏ ਨੱਚ ਕੇ ਨੱਚ ਕੇ ਉਹ ਨੱਚ ਕੇ ਨੱਚ ਕੇ। ਉਹ ਮੁੰਡਿਆਂ ਦੀ ਨਜ਼ਰ ਬੁਰੀ ਰਹਿ ਬਚ ਕੇ, ਉਹ ਮੁੰਡਿਆਂ ਦੀ ਨਜ਼ਰ ਬੁਰੀ ਰਹਿ ਬਚ, ਉਹ ਮੁੰਡਿਆਂ ਦੀ ਨਜ਼ਰ ਬੁਰੀ ਰਹਿ, ਉਹ ਮੁੰਡਿਆਂ ਦੀ ਨਜ਼ਰ ਬੁਰੀ ਰਹਿ ਬਚ, ਉਹ ਮੁੰਡਿਆਂ ਦੀ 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 ਨਜ਼ਰ ਬੁਰੀ ਰਹਿ ਬਚ ਕੇ ਹੋ। ਆਵੀ ਸਵਾਦ ਆ ਰਿਹਾ, ਤਾੜੀ ਮਾਰ ਦੇ ਇੱਕ ਵਾਰੀ ਸਾਰੇ ਜਣੇ, ਆਪਦੇ ਆਪਦੇ ਨਾਲ ਹੀ ਮਾਰ ਦੇ ਭਾਵੇਂ। ਨਹੀਂ ਨਹੀਂ ਭਾ ਹਾਂ ਲਓ ਵੀ ਬਾਈ ਹੁਣ ਜਿਹੜਾ ਨਾ ਜਿਹੜਾ ਗੀਤ ਸੁਣਾਉਣ ਲੱਗੇ ਆ ਇਹਨੂੰ ਆਪਾਂ ਵਾਰ ਕਹਿ ਲੈਨੇ, ਵਾਰ ਜਿਵੇਂ ਕਿਸੇ ਵੀ ਪੰਜਾਬ ਦੇ ਯੋਧੇ ਤੇ ਆਪਾਂ ਵਾਰ ਗਾਈ ਦੀ ਆ, ਉਹਦੀਆਂ ਗੱਲਾਂ ਬਿਆਨ ਕਰੀ ਦੀਆਂ ਵਾਰ ਦੇ ਰਾਹੀਂ ਵੀ ਇਹ ਬੰਦਾ ਕੀ ਸੀ। ਇਹ ਮੇਰੀ ਵਾਰ ਕਿਉਂਕਿ ਪੰਜਾਬ ਦਾ ਆਪਣੇ ਪੰਜਾਬੀਆਂ ਦਾ ਇਵੈਂਟ ਆ ਤੇ ਦੁੱਲੇ ਭੱਟੀ ਦੀ ਵਾਰ ਆਏ। ਭੱਟੀ ਕਿਹੜੇ ਕਿਹੜੇ ਆ? ਦੁੱਲੇ ਭੱਟੀ ਦੀ ਵਾਰ ਆ, ਸੁਣ ਕੇ ਜ਼ਰਾ। ਤੇ ਜਦੋਂ ਕਰਨਾ ਨਾ ਇਹ ਹਾ ਇਹ ਹਾ ਇਹ ਹਾ 3 ਵਾਰੀ ਕਰਨਾ, ਸਾਰਿਆਂ ਨੇ ਇਕੱਠਿਆ ਕਰਨਾ, ਠੀਕ ਹੈ? ਵਾਹ ਹੁੰਨੇ ਅਸੀਂ ਆ ਬੱਲੇ ਆ ਕੀ ਕਹਿੰਦਾ ਪੰਜਾਬ ਸਾਡਾ। ਭਾਈ ਇੱਕ ਮਿੰਟ ਭਾਜੀ, ਇੱਕ ਤੇ ਮੇਰੇ ਬੰਦਿਆਂ ਦੀ ਆਵਾਜ਼ ਨਹੀਂ ਆ ਰਹੀ, ਐਦਾਂ ਜਿਵੇਂ ਪਿੱਛੋਂ ਬਿੱਲੀਆਂ ਬੋਲਣ ਡਈਆਂ ਆਉਂ ਆਉਂ ਕਰਕੇ।
ओके ओके सर ओके या मैं की बदल दो हेलो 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 यारो दुल्ला चलिया जंग नू कुछ दिन खेड़ लै मौजा मार लै होते भज जामना कंगना कच दिया ए हा ए हा ए हा
ਕਿਸੇ ਤੋਂ ਹਾਰ ਏ ਹਾ ਏ ਹਾ ਏ ਹਾ ਤੂੰ ਪਾਸੀਆਂ ਇੱਕ ਗਾਣਾ ਪੰਜਾਬ ਦੀ ਖੂਬਸੂਰਤੀ ਦੇ ਪੰਜਾਬ ਦੀਆਂ ਗੱਲਾਂ ਤੇ ਪੰਜਾਬੀਆਂ ਦੇ ਦਿਲ ਦੀ ਗੱਲ। ਪੰਜਾਬੀ ਜਿੰਨੇ ਵੀ ਉੜੇ ਥੁੜੇ ਹੋਣ ਚਿਹਰੇ ਤੇ ਹਾਸਾ ਹੀ ਰਹਿੰਦਾ ਕਿ ਨਹੀਂ ਭਾਈ? ਤੇ ਗਾਣਾ ਵੀ ਹੱਸਦੇ ਹੀ ਰਹਿੰਦੇ ਆ ਹੈਂ ਖਾਨ ਸਾਹਿਬ ਇੱਧਰ ਧਿਆਨ ਦਿਓ ਜ਼ਰਾ। ਹਾਂਜੀ ਹਾਂਜੀ ਥੋੜਾ ਜਿਹਾ ਅੱਗੇ ਆਓ ਭਾਈ। ਜਈਆ ਉਹ ਮੇਰਾ ਯਾਰ ਉਹ ਮੇਰਾ ਅੰਤਾ ਵਾਲਾ ਭੰਗੜਾ ਕਿੱਥੇ ਆ? ਉਹ ਮੇਰਾ ਕਮੇਲੀ ਕਿੱਥੇ ਆ? ਜਈਏ ਕਿੱਥੇ ਆ ਯਾਰ? ਇਧਰ ਆ ਮੇਰੇ ਸਾਹਮਣੇ। ਅੱਖਾਂ ਤਰਸ ਗਈਆਂ ਤੇਰੀ ਦੀਦ ਵਾਸਤੇ ਸੱਜਣਾ। ਕਿਨੂੰ ਅਲੀ ਵਕਾਰ ਉਹ ਵਕਾਰ ਕਿੱਧਰ ਗਿਆ? ਓ ਇੱਧਰ ਆ ਯਾਰ ਤੁਹਾਡੇ ਘਰ ਮੈਂ ਆਇਆ ਐਡੀ ਦੂਰ। ਆਉਂਦੀ ਆ ਵੀ ਆਉਂਦੀ ਹੈ ਬਈ ਭਾਜੀ ਮਾੜਾ ਯਾਰ ਰਸ਼ ਘੱਟ ਕਰ ਦੇ ਥੋੜਾ ਜਿਹਾ ਮਾਹੌਲ ਜਿਹਾ ਬਣ ਦੇ। ਥੋੜਾ ਜਿਹਾ ਡਰਮ ਚੱਕਦੇ ਆ ਭਾਜੀ ਗੁੱਸਾ ਨਾ ਕਰਨਾ। ਹਾਂਜੀ ਆਉਂਦੀ ਹੈ ਖਾਨ ਸਾਹਿਬ। ਥੋੜਾ ਜਿਹਾ ਬਾਜਾ ਵੀ ਚੱਕ ਦੇਣਾ ਭਾਈ। ਬਾਜਾ ਚੱਕ ਦੇਣਾ ਇੱਥੇ ਆ ਕੇ ਨਾ ਚੱਕ ਦੇਣਾ। ਚਲਿਏ ਜੀ ਚਲਿਏ ਬਈ। ਹੁਣ ਢੋਲਕੀ ਤਾਂ ਨਾ ਕਹਿ ਦੇਣਾ ਉਹਨੇ ਇੱਥੇ ਆ ਜਾਣਾ ਬੰਦ ਕਰਕੇ। ਹੋ ਸੱਥਾਂ ਤੋਂ ਸ਼ੁਰੂ ਹੁੰਦੇ ਨੇ ਪਿੰਡਾਂ ਦੀ ਰੂਹ ਵਿੱਚ ਵਸਦੇ। ਜਿੰਨਾ ਕਦ ਉੱਚਾ ਹੁੰਦਾ ਉਦੋਂ ਵੀ ਉੱਚਾ ਹੱਸਦੇ। ਗੱਲਾਂ ਹੀ ਗੀਤ ਰਕਾਣੇ ਜਦ ਫੜ ਸੱਦ ਲੈਨੇ ਆ। ਜਦ ਮਰਜੀ ਦੇਖ ਲਿਆ ਕੇ ਹੱਸਦੇ ਹੀ ਰਹਿੰਦੇ ਆ। ਜਦ ਮਰਜੀ ਦੇਖ ਲਿਆ ਕੇ ਹੱਸਦੇ ਹੀ ਰਹਿੰਦੇ ਆ। ਜਦ ਮਰਜੀ ਦੇਖ ਲਿਆ ਕੇ ਹੱਸਦੇ ਹੀ ਰਹਿੰਦੇ ਆ। ਖੇਤਰ ਦੀਆਂ ਧੁੱਪਾਂ ਦਾ ਗੱਲਾਂ ਵੀ ਸੁਣਨ ਵਾਲੀਆਂ ਬਈ। ਹਾਲੇ ਤੋਂ ਰੰਗ ਨਹੀਂ ਤੱਕਿਆ ਖੇਤਰ ਦੀਆਂ ਧੁੱਪਾਂ ਦਾ। ਤੈਨੂੰ ਵੀ ਮੋਹ ਤੂੜੀ ਦੀਆਂ ਧੁੱਪਾਂ ਦਾ। ਕਿੰਨਾ ਹੀ ਵੱਡਾ ਮੰਨਦੇ ਕੇਸਾਂ ਵਿੱਚ ਕੰਗੀਆਂ ਨੂੰ। ਸਾਫੇ ਵਿੱਚ ਬੰਨ ਕੇ ਰੱਖੀਏ ਜ਼ਿੰਦਗੀ ਦੀਆਂ ਤੰਗੀਆਂ ਨੂੰ। ਫਿਕਰਾਂ ਨੂੰ ਖਾਰਾ ਮੰਨ ਕੇ ਫਿਕਰਾਂ ਨੂੰ ਚਾਹ ਮੰਨ ਕੇ ਸ਼ਾਮੀ ਪੀ ਲੈਂਦੇ ਆ। ਜਦ ਮਰਜੀ ਦੇਖ ਲਿਆ ਕੇ ਹੱਸਦੇ ਹੀ ਰਹਿੰਦੇ ਆ। ਜਦ
जद मर्जी देख लिया के हंसदे ही रहने जद मर्जी देख लिया के हंसदे ही रहने जद मर्जी देख लिया के हंसदे ही रहने रब थले आ जांदा नी सोहा जब चकदे ओ साडा पिंड टकाना मूरे हो दसदे रब थले आ जांदा नी सोहा जब चकदे सानू आ लगनी हसे लगदे आ लहर कुड़े पिंडां दे हत्थ नहीं आने सानू आ लगनी हसे लगदे आ लहर कुड़े शहरां दे हत्थ नहीं आने शहरां दे हत्थ नहीं आने पिंडां दे पैर कुड़े फिकरां नूं खारा मन के फिकरां नूं काजे मन के शामी भी लैने जद मर्जी जद मर्जी देख लिया के हसदे ही रहने जद मर्जी देख लिया के हसदे ही रहने जद मर्जी देख लिया के हसदे ही रहने हसदे ही रहने हसदे ही रहने खच के बोला ने पक्के कुड़िए हिलदे ना थां तो नहीं यारां नूं वजण हाथां पिंडां दे ना तो नहीं नजरां चों ला के रखिए नजरां चों ला के रखिए सिर उत्ते चढ़ियां नूं बाहां दा जोर लगाने पछली कले करियां नूं यां तां गल लग जाने यां तां गल लग जाने या फिर गल कहने जद मर्जी जद मर्जी देख लिया के हसदे ही रहने जद मर्जी देख लिया के हसदे ही रहने जद मर्जी देख लिया के हसदे ही रहने हसदे ही रहने जद मर्जी देख लिया के हसदे ही रहने हाँ जी ताड़ी मार दो एक एक अपने नाम दी ताड़ी मार दो ताड़ी मार दो ताड़ी मार दो तू मेरा मिल दी भाजी टाइम हैगा ते होर आउंदी किधर गया अपने सरबरा आऊगा आऊगा भाजी आऊगा आऊगा ओ हैप्पी हैप्पी किथे आ हैप्पी मेरा एक गाना गाने दिल कर रहा भरा सॉरी तू गा लिया पर मैं दोबारा गाना चाहना मेले में चलिए ठीक है एक बार फिर माहौल बनाने ठीक है एक बार फिर माहौल बनाने ठीक है मेले नूं चलिए थैंक यू हैप्पी आउन लगा ही आ जा इत्थे आ सामने इत्थे सामने आ रौनक हो जू घट वे चल मेले नूं चलीए रौनक हो जू घट वे चल मेले नूं चलीए बंदा कद कुड़ते मेले नूं चलीए कुंडियां पे सामने बजोरियां अल फर कुंडियां पे सामने बजोरियां खसमान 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 खांदा ही तेरा घर चल मेले नूं चलीए
ਚੱਲ ਚੱਲ ਮੇਲੇ ਨੂੰ ਚੱਲੀਏ ਵੰਜਦੀ ਵਜ੍ਹਾ ਛੋਰਾ ਲੰਮੇ ਦਿਆ ਵਗਦੀ ਏ ਰਾਵੀ ਵਿੱਚ ਜੁਗਰੂ ਜਾ ਜਗਦਾ ਕਮਲਾ ਦਾ ਦਿਲ ਤੇਰੇ ਬਿਨਾ ਨਹੀਂ ਲੱਗਦਾ ਕਮਲਾ ਦਾ ਦਿਲ ਤੇਰੇ ਬਿਨਾ ਨਹੀਂ ਲੱਗਦਾ ਰੌਣਕ ਹੋ ਛੱਡ ਵੇ ਮੇਲੇ ਨੂੰ ਚੱਲੀਏ ਮੱਲਾ ਕੱਟ ਗੁੜ ਤੇ ਵੱਟ ਵੇ ਮੇਲੇ ਨੂੰ ਚੱਲੀਏ ਆਲਾ ਫੁਰ ਕੁੰਜੀਆਂ ਤੇ ਹੰਬਲੇ ਤਜੋਰ ਆਲਾ ਫੁਰ ਕੁੰਜੀਆਂ ਤੇ ਹੰਬਲੇ ਤਜੋਰ ਖਸਮਾਨ ਖਾਂਦਾ ਈ ਤੇਰਾ ਘਰ ਵੇ ਚੱਲ ਮੇਲੇ ਨੂੰ ਚੱਲੀਏ ਰੌਣਕ ਹੋ ਘੱਟ ਵੇ ਚੱਲ ਮੇਲੇ ਨੂੰ ਚੱਲੀਏ ਮੱਲਾ ਕੱਢ ਕੁੜਤੇ ਵੱਟ ਵੇ ਚੱਲ ਮੇਲੇ ਨੂੰ ਚੱਲੀਏ ਹੋ ਚੱਲ ਵੰਜਦੀ ਵਜ੍ਹਾ ਛੋਰਾ ਲੰਮੇ ਦਿਆ ਵਗਦੀ ਏ ਰਾਵੀ ਰਾਹੀ ਆਉਂਦੇ ਜਾਂਦੇ ਬਾਰ ਦੇ ਮੈਂ ਗਿਰੇ ਗੁਲਾਬ ਮੇਰੇ ਸੱਜਣਾ ਦੇ ਪਿਆਰ ਦੇ ਮੈਂ ਗਿਰੇ ਗੁਲਾਬ ਮੇਰੇ ਸੱਜਣਾ ਦੇ ਪਿਆਰ ਦੇ ਰੌਣਕ ਹੋ ਘੱਟ ਵੇ ਮੇਲੇ ਨੂੰ ਚੱਲੀਏ ਮੱਲਾ ਕੱਢ ਗੁੜ ਤੇ ਵੱਟ ਵੇ ਚੱਲ ਮੇਲੇ ਨੂੰ ਚੱਲੀਏ ਆਲਾ ਫੁਰ ਕੁੰਜੀਆਂ ਤੇ ਹੰਬਲੇ ਤਜੋਰ ਆਲਾ ਫੁਰ ਕੁੰਜੀਆਂ ਤੇ ਹੰਬਲੇ ਤਜੋਰ ਖਸਮਾਨ ਖਾਂਦਾ ਈ ਤੇਰਾ ਘਰ ਵੇ ਚੱਲ ਮੇਲੇ ਨੂੰ ਚੱਲੀਏ ਰੌਣਕ ਹੋ ਘੱਟ ਵੇ ਚੱਲ ਮੇਲੇ ਨੂੰ ਚੱਲੀਏ ਮੱਲਾ ਕੱਢ ਕੁੜ ਤੇਰੇ ਵੱਟ ਵੇ ਚੱਲ ਚੱਲੀਏ ਮੇਲੇ ਨੂੰ ਚੱਲੀਏ ਹੋਣੀ ਮੈਂ ਤੇਰੇ ਸੋਹਣਾ ਕੋਈ ਵੀ ਵੇਖਿਆ ਨਾ ਸੂਰਜ ਪਰਦਾ ਤੇ ਚੰਦਾ ਕੀ ਤਾਰੇ ਪੱਥਰ ਨੇ ਕੋਈ ਮੁੱਲ ਨਹੀਂ ਸੀ ਫਰ ਉੜਦੇ ਫੇਰੇ ਸੀ ਰੋਲਾ ਪਾਰ ਦਿੱਤਾ ਇੱਕ ਚੰਦਨ ਦੀ ਲੱਕੜ ਨੇ ਬਾਤੇ ਲਿਖਿਆ ਨਾਲੇ ਵੇਖਾਂ ਨਾਲੇ ਤੁਮਾ ਮੈਂ ਵੀ ਮੇਰੀ ਸੁੱਤ ਭੁਲਾਤੀ ਤੇਰੇ ਨਾਂ ਦੇ ਅੱਖਰ ਨੇ ਮੇਰੀ ਸੁੱਤ ਭੁਲਾਤੀ ਤੇਰੇ ਨਾਂ ਦੇ ਅੱਖਰ ਨੇ ਹਾਏ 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 ਰੌਣਕ ਹੋ ਘੱਟ ਵੇ ਚੱਲ ਮੇਲੇ ਨੂੰ ਚੱਲੀਏ ਮੱਲਾ ਕੱਢ ਗੁੜ ਤੇ ਵੱਟ ਵੇ ਚੱਲ ਮੇਲੇ ਨੂੰ ਚੱਲੀਏ ਆਲਾ ਫੜ ਕੁੰਜੀਆਂ ਤੇ ਹੰਬਲੇ ਤਜੋਰੀਆਂ ਆਲਾ ਕੁੰਜੀਆਂ ਤੇ ਹੰਬਲੇ ਤਜੋਰੀਆਂ ਖਸਮਾਂ ਨੂੰ ਖਾਂਦਾ ਈ ਤੇਰਾ ਘਰ ਵੇ ਮੇਲੇ ਨੂੰ ਚੱਲੀਏ ਚੱਲ ਮੇਲੇ ਨੂੰ ਚੱਲੀਏ ਰੌਣਕ ਹੋ ਘੱਟ ਵੇ ਚੱਲ ਮੇਲੇ ਨੂੰ ਚੱਲੀਏ
भाई ਉਹਨਾਂ ਦਾ ਇੱਕ ਵਾਰੀ ਸਾਰੇ ਵੀਰ ਮਾਰੇ ਜੇ ਥੱਲੇ ਹੋ ਜਾਓ ਕਹਿੰਦਾ ਐਲਸੀਡੀ ਚੱਕੀ ਨਹੀਂ ਬੰਦਾ ਕਹਿੰਦਾ ਵੀਡੀਓ ਬਣਾਣੀ ਹਾਂ ਚੱਲ ਠੀਕ ਠੀਕ ਭਾਈ ਇੱਕ ਵੀਡੀਓ ਬਣਾਉਣੀ ਸਿਰ ਚੱਲੇ ਮੁੰਡੇ ਭਾਈ ਖੱਬਾ ਹੱਥ ਉਹ ਭਰਾਵਾ खब्बा हाथ मुछाते रखीदा खब्बा हाथ मुछाते रखीदा खब्बा हाथ मुछाते रखीदा वाजा थोड़ा खोलिया जी आंदी है भाई खान साहब बस एक वीडियो बनाने लगे बस हुणी चल जाना एक वीडियो बनानी मेरे भरा चल हो चिट्टा कुर्ता भाईए कॉटन दा ਜਾਂ ਜੱਟ ਸ਼ੌਂਕੀ ਬੈਲ ਬੋਟਮ ਦਾ ਬਬਲੋ ਨੇ ਹੱਥੀ ਵਾਂਗੂ ਚੱਕੀ ਦਾਣੀ ਖੱਬਾ ਹੱਥ ਮੁੱਛਾਂ ਤੇ ਖੱਬਾ ਮੁੱਛਾਂ ਤੇ ਰੱਖੀਦਾ ਖੱਬਾ ਮੁੱਛਾਂ ਤੇ ਰੱਖੀਦਾ ਖੱਬਾ ਮੁੱਛਾਂ ਤੇ ਰੱਖੀਦਾ ਹੋ ਚਿੱਟਾ ਕੁਰਤਾ ਭਾਈਏ ਕੋਟਨ ਦਾ ਜਾਂ ਜੱਟ ਸ਼ੌਂਕੀ ਬੈਲ ਬੋਟਮ ਦਾ ਬਬਲੋ ਨੇ ਹੱਥੀ ਵਾਂਗੂ ਚੱਕੀ ਦਾਣੀ ਖੱਬਾ ਹੱਥ ਮੁੱਛਾਂ ਤੇ ਰੱਖੀਦਾ कुर्ता भाईए कॉटन दा ਜਾਂ ਜੱਟ ਸ਼ੌਂਕੀ ਬੈਲ ਬੋਟਮ ਦਾ ਬਬਲੋ ਦੇ ਹੱਥੀ ਵਾਂਗੂ ਚੱਕੀ ਦਾਣੀ ਖੱਬਾ ਹੱਥ ਮੁੱਛਾਂ ਤੇ ਰੱਖੀਦਾ ਖੱਬਾ ਹੱਥ ਮੁੱਛਾਂ ਤੇ ਰੱਖੀਦਾ ਖੱਬਾ ਹੱਥ ਮੁੱਛਾਂ ਤੇ ਰੱਖੀਦਾ ਗੁੱਲੀ ਪਹਿਲੀ ਰਜੀਆਂ ਨੀਤਾਂ ਨੇ ਫਿਰਦੇ ਜੱਟ ਕੋਲ ਹੁੰਦੇ ਫਿਰਦੇ ਜੱਟ ਕੋਲ ਹੁੰਦੇ ਚੀਕਾਂ ਨੇ ਰੇਂਜਾਂ ਤੇ ਰੰਡੀਆਂ ਜੀਪਾਂ ਨੇ ਇੱਕ ਕਸਕਾ ਨੁਕਰੀ ਬਰੀ ਦਾਈ ਖੱਬਾ ਹੱਥ ਮੁੱਛਾਂ ਤੇ ਰੱਖੀਦਾ ਖੱਬਾ ਹੱਥ ਮੁੱਛਾਂ ਤੇ ਰੱਖੀਦਾ ਖੱਬਾ ਹੱਥ ਮੁੱਛਾਂ ਤੇ ਰੱਖੀਦਾ ਉੱਤੇ ਨੇ ਸਿੱਧੀਆਂ ਤਾਰਾਂ ਜੁੜੀਆਂ ਸਿੱਧੀਆਂ ਤਾਰਾਂ ਜੁੜੀਆਂ ਉੱਤੇ ਨੇ ਸਿੱਧੀਆਂ ਤਾਰਾਂ ਜੁੜੀਆਂ ਸਿੱਧੀਆਂ ਤਾਰਾਂ ਜੁੜੀਆਂ ਉੱਤੇ ਨੇ ਲੰਡੀਆਂ ਢੀਠਾਂ ਵਾਲੇ ਕੁੱਤੇ ਨੇ ਗਿੱਟਾ ਚੱਕਦੇ ਛੱਡੀ ਦਾਣੀ ਖੱਬਾ ਹੱਥ ਮੁੱਛਾਂ ਤੇ ਖੱਬਾ ਹੱਥ ਮੁੱਛਾਂ ਤੇ ਰੱਖੀਦਾ ਖੱਬਾ ਹੱਥ ਮੁੱਛਾਂ ਤੇ ਰੱਖੀਦਾ भाई जी भाई हम सारे रिक्वेस्ट कर थले चल जाओ यार वो बंदा बार-बार कह रहा है एलसीडी लेके जाए थले चल जाओ पीछे एलसीडी लेके जाए प्रोग्राम मर जाना फनी क्लिप बन जाना ये हैं एक डायलॉग बोल दे जरा कहना नहीं ਅਸੀਂ ਆਪਣੇ ਸਿਰ ਤੇ इंशाल्लाह अल्लाह से ऐसा वक्त देखेंगे कि मलोरे सही राज पकड़ोगे वेला कहता चक्कर मशहूरे अपने सिर ते मशहूरे बाकी लवी आ गया जिन्ना भरावां ने सानू सपोर्ट कीती है बहुत शुक्रिया उन्हां दा ये बबन शेर खेड़ा यार एक मिनट
एक मिनट यार चले जाओ यार भाई चले जाओ यार थल्ले यार चले जाओ यार मेहरबानी जेडे बंदे खड़े ना एवें भाई रश घटाओ यार थोड़ा पीछे हो रश घटाओ यार रश घटाओ थोड़ा पीछे पीछे हो जाओ भाई उत्थे ठीक है बारियां नी सम्मीए भाई थोड़ा जा वाजा खोले सम्मी सम्मी पा सम्मी मेरी वार मैं वारियां नी सम्मी पहली पहली वार दिल हारियां नी सम्मी सम्मी मेरी वार मैं वारियां नी सम्मी खत गया सच्चियां मच्छियां गल्ला करिए सच्चियां बिच दरिया तरदियां मच्छियां गल्ला करिए सच्चियां सम्मी मेरी वार मैं वारी पहली पहली वार दिल हारियां नी सम्मी मेरी वार मैं वारियां नी सम्मी पहली पहली वार दिल हारियां ने सम्मी सम्मी मेरी वार मैं वारियां ने सम्मी चन दी रात दा चानन नी सम्मीए अखा दा दिल नहीं लावना नी सम्मीए चनती रात दा चानन नी सम्मीए अखा दा दिल नहीं लावना नी सम्मी मेरी वार मैं वारियां नी सम्मीए पहली वार दिल हारियां नी सम्मी मेरी वार मैं वारियां नी सम्मी पहली पहली वार दिल हारियां नी सम्मी मेरी वार मैं वारियां नी सम्मी लो भी दोस्तों सारिਆਂ ਦਾ ਬਹੁਤ ਬਹੁਤ ਸ਼ੁਕਰੀਆ ਤੁਸੀਂ ਆਏ ਸਾਡਾ ਮਾਣ ਵਧਾਇਆ ਮੈਨੂੰ ਲੱਗਦਾ ਕਿ ਇਦਾਂ ਦੇ ਇਕੱਠ ਹੋਣੇ ਚਾਹੀਦੇ ਆ ਤੇ ਬਹੁਤ ਸ਼ੁਕਰੀਆ ਮੇਰੇ ਵੀਰਾਂ ਦਾ
ਜਿਹੜੇ ਅੱਗੇ ਲੱਗ ਕੇ ਤੁਰੇ ਤੇ ਪਿੱਛੇ ਅੱਜ ਵੇਖ ਲਓ ਕਿੰਨੇ ਸਾਡੇ ਪੰਜਾਬੀ ਭਰਾ ਵਾ। ਭਾਈ ਨਾਸਰ ਢਿੱਲੋਂ, ਸਾਡੇ ਅਹਿਮਦ ਰਜ਼ਾ ਸਾਹਿਬ ਪੰਜਾਬੀ, ਅੰਜਮ ਗਿੱਲ ਤੇ ਸਾਰੇ ਮੇਰੇ ਵੀਰ ਜਿਹੜੇ ਮੇਰੇ ਨਾਲ ਹੁੰਦੇ ਆ, ਮੇਰੇ ਸਰਕਲ ਦੇ, ਡੇਰੇ ਵਾਲਾ, ਵਕਾਰ, ਮਨਸੂਰ, ਸਾਰੇ ਜਿੰਨੇ ਵੀ ਮੇਰੇ ਸਰਕਲ ਦੇ ਯਾਰ ਮਿੱਤਰ ਆ, ਅਸੀਂ ਸਾਰਿਆਂ ਦੀ ਕੋਸ਼ਿਸ਼ ਇਹੀ ਆ ਕਿ ਜਿੱਥੇ ਵੀ ਅਸੀਂ ਜਾਈਏ ਸਾਡੀ ਪੰਜਾਬੀ ਦਾ ਨਾਮ ਬੋਲੇ, ਸਾਡੇ ਪੰਜਾਬ ਦਾ ਨਾਮ ਬੋਲੇ। ਠੀਕ ਹੈ। ਸਾਰੇ ਦੋਸਤ ਜਿੰਨੇ ਵੀ ਆ ਇੱਥੇ ਹੁਣ ਇਸ ਵੇਲੇ ਮੌਜੂਦ ਹੈ ਜਾਂ ਲਾਈਵ ਵੇਖਣ ਦੇ ਵੀ ਕੱਲ ਇਸ ਤੋਂ ਵੱਧ ਰੌਣਕਾਂ ਲੱਗਣ ਵਾਲੀਆਂ ਤੇ ਕਿਤੇ ਰਹਿ ਨਾ ਜਾਣਾ ਘਰਾਂ ਦੇ ਵਿੱਚ ਬੈਠੇ ਤੇ ਆ ਜਾਓ। ਕੱਲ ਇਦਾਂ ਹੀ ਸਮਝ ਦਾ ਵੀ ਖਾੜਾ ਦੁਬਾਰਾ ਫੇਰ ਹੋਊਗਾ ਤੇ ਹੋਰ ਵੀ ਬਹੁਤ ਸਾਰੇ ਸੋਹਣੇ ਸੋਹਣੇ ਆਰਟਿਸਟ ਜਿਹੜੇ ਆ ਰਹੇ ਆ ਤੇ ਸਾਰਿਆਂ ਦੀ ਕੱਲ ਸਾਨੂੰ ਤੁਹਾਡੇ ਸਾਰਿਆਂ ਦੀ ਉਡੀਕ ਰਹੂਗੀ। ਇਨਸ਼ਾਅੱਲਾ ਇਨਸ਼ਾਅੱਲਾ। ਲਓ ਜੀ, ਰੱਬ ਰੱਖਾ, ਕਰੋ ਇੰਜੋਏ। ਉਹ ਪੰਜਾਬੀ ਆ ਗਏ। ਬਸ ਬਈ ਬੰਦ ਕਰ ਦਿਓ ਜੀ। ਹੁਣੇ ਆਪਾਂ ਲੈ ਹੁਣੇ ਵੇਲੇ